बिल हत्थां 'च फड़िया किन्ना बिल आया किन्ना भर के आए 2100 रुपये ਦਾ ਭਰਿਆ ਮੈਂ 2110 ਵੀ ਪਿਛਲੇ ਮਹੀਨੇ ਆ ਹੁਣ ਮੈਨੂੰ 5.5 ਭੇਜਤਾ ਜੀ ਨਾ ਕੋਈ ਸਾਡੇ ਮੋਟਰ ਹੈ ਨਾ ਕੋਈ ਸਾਡੇ ਏਸੀ ਲੱਗਿਆ ਹੋਇਆ ਜਿਆਦਾ ਕੋਈ ਹੋਵੇ ਨਾ ਤਾਂ ਨਾ ਕੋਈ ਮੋਟਰ ਹੈ ਸਾਡੇ ਆ ਬਲਬ ਚੱਲਦੇ ਆ ਜਾਂ ਪੱਕੇ ਜੀ ਸਾਡੇ ਇਹਨਾਂ ਨੂੰ ਬਿੱਲ ਆਇਆਗਾ 19820 रुपए मुंडा जी गभरू नौजवान वो भी गुजर गया छोटे छोटे पोते जी पोते जी वो भी भज गए घरों जी भाग के जो भुख ते जो कोई काम ही नहीं करने वाला कोई मेरे ਜਿਹੜਾ ਬਿੱਲ ਆਏ ਭਰੋਂਗੇ ਕਿਵੇਂ ਇੰਨਾ ਬਿੱਲ ਆ ਗਿਆ कमाई ये नहीं मैं भरूँ भी कितों जी भी बंदे तो कमाई नहीं होती मुंडा नौजवान सी करने वाला वो मर गया बहू भी भज गई पोते जी छोटे छोटे 2-2 3 साल दे वो भी भाग के जो काम वाला ही है नहीं मैं कितों भरूँ ਤੁਹਾਨੂੰ ਵੀ ਬਿੱਲ ਆਇਆ ਜੀ ਕਿੰਨਾ ਕੁ ਆ ਗਿਆ ਤੁਹਾਨੂੰ ਬਿੱਲ 18000 ਹੁਣ ਫਿਰ ਭਰੋਂਗੇ ਕਿਵੇਂ पर जांदर माता ढिला मैं 2 साल हो गए ਪੰਜਾਬ ਦੇ ਵਿੱਚ ਪੰਜਾਬ ਸਰਕਾਰ ਬਣੀ ਤਾਂ ਬਦਲਾਅ ਦਾ ਨਾਰਾ ਦਿੱਤਾ ਪੰਜਾਬ ਦੇ ਵਿੱਚ ਕਿਹਾ ਗਿਆ ਕਿ ਇਹ ਸਰਕਾਰ ਸੱਥਾਂ ਤੋਂ ਚੱਲੇਗੀ ਇਸ ਸਰਕਾਰ ਨੂੰ ਵੋਟਾਂ ਪਾਓ ਅਸੀਂ ਤੁਹਾਡੇ ਆ ਤੁਹਾਡੇ ਵਿੱਚੋਂ ਆ ਤੇ ਤੁਹਾਡੇ ਵਰਗੇ ਆ ਪਰ ਪਿਛਲੇ ਦਿਨਾਂ ਤੋਂ ਇੱਕ ਚਰਚਾ ਕੀ ਜਿਹੜੀ ਕਿ ਉਹ ਬਣੀ ਹੋਈ ਆ ਉਹ ਚਰਚਾ ਕੀ ਆ ਕਿ ਪੰਜਾਬ ਸਰਕਾਰ ਨੇ 600 ਯੂਨਿਟ ਸੀ ਜਿਹੜੀ ਉਹ ਮਾਫ ਕੀਤੀ ਸੀ ਪਰ ਮਾਫ ਕਿੰਨਾਂ ਨੂੰ ਕੀਤੀ ਆ ਇਹ ਤਾਂ ਹੁਣ ਲੋਕ ਦੱਸਣਗੇ ਹੱਥਾਂ ਦੇ ਵਿੱਚ ਬਿੱਲ ਫੜੀ ਖੜੇ ਨੇ ਕਿਸੇ ਨੂੰ 5000 ਆਇਆ ਕਿਸੇ ਨੂੰ 4000 ਬਿੱਲ ਦਾ ਆਇਆ ਤੇ ਕਿਸੇ ਨੂੰ 18000 ਆਇਆ ਤੇ ਕਿਸੇ ਨੂੰ 22000 ਆਇਆ ਇਹ ਪਿੰਡ ਭਗਤਪੁਰਾ ਮੋੜ ਆ ਭਦੌੜ ਹਲਕੇ ਦਾ ਪਿੰਡ ਆ ਜ਼ਿਲ੍ਹਾ ਬਰਨਾਲਾ ਪੈ ਜਾਂਦਾ ਤਾਂ ਇੱਥੇ ਅੱਜ ਅਸੀਂ ਖਬਰ ਕਰਨ ਦੇ ਲਈ ਪਹੁੰਚੇ ਹਾਂ ਕੋਸ਼ਿਸ਼ ਰਹਿੰਦੀ ਹੈ ਕਿ ਆਮ ਲੋਕਾਂ ਦੇ ਜਿਹੜੇ ਦੁੱਖ ਨੇ ਉਹ ਸੁਣੇ ਜਾਣ ਆਮ ਲੋਕਾਂ ਨੂੰ ਜੋ ਸਹੂਲਤਾਂ ਮਿਲਦੀਆਂ ਨੇ ਉਹਨਾਂ ਦੇ ਉੱਪਰ ਸਰਕਾਰ ਕਿੰਨਾ ਕੁ ਪਹਿਰੇ ਦਿੰਦੀ ਆ ਕਿੰਨਾ ਕੁ ਠੋਸ ਕਦਮ ਚੁੱਕਦੀ ਆ ਉਹਨਾਂ ਦੇ ਉੱਪਰ ਵਿਚਾਰ ਚਰਚਾ ਕੀਤੀ ਜਾਵੇ ਜਿਵੇਂ ਪਿਛਲੇ ਦਿਨਾਂ ਦੇ ਦੌਰਾਨ ਇੱਕ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਆ ਕਿ ਹੰਡਿਆਏ ਦੇ ਵਿੱਚ ਇੱਕ ਸਪੈਸ਼ਲਿਸਟੀ ਹਸਪੀਟਲ ਬਣਨਾ ਸੀ ਪਰ ਉਹਦਾ ਨੀਂਹ ਪੱਥਰ ਧਰਿਆ ਹੋਇਆ ਤੇ ਹਸਪੀਟਲ ਹਵਾ ਦੇ ਵਿੱਚ ਗਾਇਬ ਆ ਤਾਂ ਅਜਿਹੀ ਇੱਕ ਖਬਰ ਅੱਜ ਮੈਂ ਤੁਹਾਡੇ ਨਾਲ ਹੋਰ ਸਾਂਝੀ ਕਰਨ ਲੱਗਿਆ ਇੰਡੋਜ਼ ਟੀਵੀ ਤੇ ਜੀ ਬਹੁਤ ਸਵਾਗਤ ਆ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਇਹ ਬਿੱਲ ਹੱਥਾਂ 'ਚ ਫੜਿਆ ਕਿੰਨਾ ਬਿੱਲ ਆਇਆ ਕਿੰਨਾ ਭਰ ਕੇ ਆਏ ਹੋ ਅੱਜ 2100 ਰੁਪये ਦਾ ਭਰਿਆ ਮੈਂ 2110 ਵੀ ਪਿਛਲੇ ਮਹੀਨੇ ਜੀ ਆ ਹੁਣ ਮੈਨੂੰ 5.5 ਭੇਜਤਾ ਜਦੋਂ ਅੱਗੇ ਇੰਨਾ ਬਿੱਲ ਆਇਆ ਨਹੀਂ ਕਦੇ ਆ ਦੇਖ ਲਓ ਜੀ 2110 ਰੁਪਏ ਪਿਛਲੇ ਮਹੀਨੇ 'ਚ ਭਰ ਕੇ ਆਇਆ ਮੈਂ ਉਦੋਂ ਬਾਅਦ ਮੈਨੂੰ ਕਹਿੰਦੇ ਮੈਡਮ ਕਹਿੰਦਾ ਵੀ ਇਦੋਂ ਬਾਅਦ ਤੈਨੂੰ ਬਿੱਲ ਨਹੀਂ ਆਉਂਦਾ ਜਿੱਦੇ ਮੈਂ ਭਰ ਕੇ ਆਇਆ ਆ ਹੁਣ 2110 ਭਰੇ ਜੀ ਆ ਹੁਣ 5000 ਭੇਜਤਾ ਇੰਨਾ ਬਿੱਲ ਮੈਨੂੰ ਕਦੇ ਆਇਆ ਨਹੀਂ ਨਾ ਕੋਈ ਸਾਡੇ ਮੋਟਰ ਹੈ ਨਾ ਕੋਈ ਸਾਡੇ ਏਸੀ ਲੱਗਿਆ ਹੋਇਆ ਜਿਆਦਾ ਕੋਈ ਹੋਵੇ ਨਾ ਤਾਂ ਨਾ ਕੋਈ ਮੋਟਰ ਹੈ ਸਾਡੇ ਆ ਬਲਬ ਚੱਲਦੇ ਆ ਜਾਂ ਪੱਖੇ ਜੀ ਸਾਡੇ ਸੰਗ ਚੈੱਕ ਕਰ ਲੈਣ ਆ ਕੇ ਕੋਈ ਇਹੋ ਜਿਹੀ ਗੱਲ ਨਹੀਂ ਜਦੋਂ ਬਿੱਲ ਲੈ ਕੇ ਆਉਂਦੇ ਆ ਜਦੋਂ ਤੁਹਾਡਾ ਬਿੱਲ ਕੱਢ ਕੇ ਜਾਂਦੇ ਆ ਤੁਸੀਂ ਕਿਹਾ ਕਿ ਕੱਲ ਹੀ ਆਏ ਨੇ ਇਹ ਜੇ ਬਿੱਲ ਇਹ ਮੈਂ ਹੈ ਨਹੀਂ ਜੀ ਘਰੇ ਜੀ ਘਰੇ ਹੈ ਨਹੀਂ ਜੀ ਮੈਂ ਘਰੇ ਉਹ ਦੁਆਕਾਂ ਨੂੰ ਫੜਾ ਕੇ ਉਹ ਕੱਢ ਕੇ ਬਿੱਲ ਕੰਮ ਕੀ ਕਰਦੇ ਹੋ ਤੁਸੀਂ ਕੰਮ ਜੀ ਮੈਥੋਂ ਤਾਂ ਕੁਛ ਵੀ ਨਹੀਂ ਹੁੰਦਾ ਮੈਂ ਤਾਂ ਜੀ ਨਾ ਮੇਰੀ ਨਿਗਾਹ ਕੰਮ ਕਰਦੀ ਹੈ ਨਾ ਮੈਥੋਂ ਕੋਈ ਦਿਹਾੜੀ ਮਿਹਨਤ ਹੁੰਦੀ ਹੈ ਮੈਂ ਤਾਂ ਜੀ ਹੁਣ ਢਿੱਲਾ ਮੱਠਾ ਰਹਿਣਾ ਦਵਾਈ ਬੂਟੀ ਚੱਲਦੀ ਹੈ ਹਸਪਤਾਲ ਤੋਂ ਸਰਕਾਰੀ ਤੋਂ ਬਿਲਕੁਲ ਹਾਂ ਤਾਂ ਇਸੇ ਤਰ੍ਹਾਂ ਅਸੀਂ ਇਕੱਲੇ ਇਨਸਾਨ ਨੂੰ ਪੁੱਛਾਂਗੇ ਕਿ ਤੁਹਾਡਾ ਕਿੱਤਾ ਕੀ ਆ ਕਿਹੜੇ ਕਿੱਤੇ ਦੇ ਨਾਲ ਜੁੜੇ ਹੋ ਤੇ ਬਿੱਲ ਇੰਨਾ ਆਖਰ ਆਇਆ ਕਿਉਂ ਆ ਕਿੰਨਾ ਬਿੱਲ ਆ ਗਿਆ ਜੀ ਤੁਹਾਨੂੰ ਇਹ ਜੀ ਆਪਣਾ 1900 ਪਤਾ ਨਹੀਂ ਇੱਕ ਮਿੰਟ ਮੈਂ ਦੇਖ ਲੈਂਦਾ ਜੀ ਇਹਨਾਂ ਨੂੰ ਬਿੱਲ ਆਇਆਗਾ 19820 रुपए ਇਹ ਅਮਾਊਂਟ ਆ 19820 रुपए ਦੀ ਅਮਾਊਂਟ ਆ ਇਹ ਬਿੱਲ ਆ ਜਿਹੜਾ ਇਹਨਾਂ ਨੂੰ ਆਇਆ ਹੋਇਆ ਜਦੋਂ ਘਰੇ ਸੀ ਜਦੋਂ ਤੁਹਾਨੂੰ ਪਤਾ ਲੱਗਿਆ ਵੀ 19000 ਰੁਪਇਆ ਬਿੱਲ ਦਾ ਆ ਗਿਆ ਤਾਂ ਫਿਰ ਸਾਨੂੰ ਤਾਂ ਪਤਾ ਹੀ ਨਹੀਂ ਜੀ ਤਾਂ ਘਰੇ ਹੀ ਨਹੀਂ ਸੀ ਜੀ ਤਾਂ ਬਾਹਰ ਕੰਮ ਤੇ ਗਏ ਹੋਏ ਸੀਗੇ ਜੀ ਕਿਸੇ ਪਾਸੇ ਕਿਹਨੇ ਫੜਿਆ ਇਹ ਪਤਾ ਨਹੀਂ ਕਿਸੇ ਨੂੰ ਫੜਾ ਕੇ ਗਿਆ ਸਾਡੇ ਆਂਢ ਗੁਆਂਢ 'ਚ ਹਾਂਜੀ ਬਾਕੀ ਹੋਰ ਗੱਲ ਆ ਜੀ ਸਾਰੇ ਲੋਕਾਂ ਨੂੰ ਵੀ ਪਤਾ ਮੇਰੇ ਬਾਰੇ ਜੀ ਸਭ ਨੂੰ ਪਤਾ ਸਰਕਾਰ ਨੂੰ ਵੀ ਪਤਾ ਇਹਨਾਂ ਨੂੰ ਵੀ ਇਹਦੇ ਨਾਲ ਕੀ ਹਾਲ ਹੋਇਆ ਦੋਨੇ ਜੀ ਅਸੀਂ ਪਿਛਲੇ ਸਾਲ 2 ਸਾਲ ਹੋ ਗਏ ਜੀ ਮੱਚ ਗਏ ਜੀ ਸਿਲੰਡਰ ਫਟ ਗਿਆ ਜੀ ਸਾਡੇ ਤੇ ਜੀ ਉਦੋਂ ਬਾਅਦ ਦੇ ਵਿੱਚ ਬੱਚੇ ਕੋਈ ਰੁਪਈਏ ਹੋ ਗਿਆ ਸਾਡੇ ਸਿਰ ਸਰਕਾਰ ਕਹਿੰਦਾ ਤੁਹਾਨੂੰ ਮਾਫ ਕਰਾਂਗੇ ਉਹ ਵੀ ਨਹੀਂ ਸਾਨੂੰ ਰੁਪਈਆ ਮਿਲਿਆ ਫਿਰ ਬੱਚਾ ਮਰ ਗਿਆ ਮੇਰਾ ਸਾਲ ਹੋ ਗਿਆ ਮੁੰਡਾ ਜੀ ਗੱਭਰੂ ਨੌਜਵਾਨ ਉਹ ਵੀ ਗੁਜ਼ਰ ਗਿਆ ਕੋਈ ਮੇਰਾ ਕੋਈ ਸੁਣਾਈ ਨਹੀਂ ਕਰਦਾ ਕੋਈ ਮੇਰੀ ਸੁਣਦਾ ਨਹੀਂ ਵੀ ਆ ਗਰੀਬ ਬੰਦਾ ਜੀ ਫਿਰਦਾ ਛੋਟੇ ਛੋਟੇ ਪੋਤੇ ਜੀ ਪੋਤੇ ਜੀ ਉਹ ਵੀ ਭੱਜ ਗਏ ਘਰੋਂ ਜੀ ਭਾਗ ਕੇ ਜਦੋਂ ਕੋਈ ਭੁੱਖ ਤੇ ਜਦੋਂ ਕੋਈ ਕੰਮ ਹੀ ਨਹੀਂ ਕਰਨ ਵਾਲਾ ਕੋਈ ਮੇਰੇ ਭੁੱਖੇ ਮਰਦੇ ਆ ਜੀ ਕੋਈ ਪਿੰਡ ਨੂੰ ਸਾਰਿਆਂ ਨੂੰ ਪਤਾ ਵੀ ਇਹਦੇ ਕੋਲੇ ਕੀ ਆ ਕੀ ਨਹੀਂ ਮੈਨੂੰ ਤਾਂ ਲੋਕ ਸਮਾਂ ਆਪ ਕੋਈ 10 ਆ 20 ਕੋਈ ਕਣਕ ਮੈਨੂੰ ਮੰਗਮੀ ਦੇ ਕੇ ਜਾਂਦੇ ਆ ਲੋਕ ਮੇਰੇ ਕੋਲੇ ਕੁਛ ਨਹੀਂ ਨਾਲੇ ਮੈਨੂੰ ਬਿੱਲ ਵੀ 20000 ਆਉਂਦਾ ਮੇਰਾ ਜਾ ਕੇ ਨਸਾ ਵੀ ਕਰ ਸਕਦੇ ਵੀ ਇਹਦੇ ਕੀ ਘਰੇ ਲੱਗਿਆ ਪਿਆ ਇਹਦੇ
ਤੇ ਫਿਰ ਹੁਣ ਜਿਹੜਾ ਇਹ ਬਿੱਲ ਆਏ ਭਰੋਗੇ ਕਿਵੇਂ? ਇੰਨਾ ਬਿੱਲ ਆ ਗਿਆ। ਕਮਾਈ ਇਹ ਨਹੀਂ, ਮੈਂ ਭਰੂੰ ਵੀ ਕਿੱਥੋਂ ਜੀ? ਮੇਰਾ ਕੰਮ ਵਾਲਾ ਵੀ ਨਹੀਂ ਤਾਂ ਦੁਨੀਆ ਜੀ ਮਰਿਆ ਬੈਠੇ ਆ, ਸਭ ਨੂੰ ਪਤਾ ਪਿੰਡ ਦੇ ਵਿੱਚ ਵੀ ਬੰਦੇ ਤੋਂ ਕਮਾਈ ਨਹੀਂ ਹੁੰਦੀ। ਮੁੰਡਾ ਨੌਜਵਾਨ ਸੀ ਕਰਨ ਵਾਲਾ, ਉਹ ਮਰ ਗਿਆ। ਬਹੂ ਵੀ ਭੱਜ ਗਈ, ਪੋਤੇ ਜੀ ਛੋਟੇ ਛੋਟੇ 2-2 3 ਸਾਲਾਂ ਦੇ, ਉਹ ਵੀ ਵਾਗੇ। ਜਦੋਂ ਕੋਈ ਕੰਮ ਵਾਲਾ ਹੀ ਹੈ ਨਹੀਂ, ਮੈਂ ਕਿੱਥੋਂ ਭਰੂੰ? ਕੀ ਕੁਛ ਕਰੂੰ? ਟਾਈਮ ਦਾ ਮੇਰਾ ਆਪਦਾ ਪਾਸ ਨਹੀਂ ਹੋ ਰਿਹਾ ਜੀ। ਲੋਕ ਮੈਨੂੰ ਢਿੱਲੇ ਮੱਠੇ ਰਹਿੰਦੇ ਆ, ਜਿਹਦਾ ਮੱਚੇ ਮੈਂ ਸਾਰਾ, ਮੇਰਾ ਸਰੀਰ ਸਾਰਾ ਜਲਿਆ ਪਿਆ ਦੇਖੋ ਜੀ। ਬਿਲਕੁਲ। ਤਾਂ ਇਹ ਤਸਵੀਰ ਇੱਕ ਬੜੀ ਭਾਵੁਕ ਕਰਦੀ ਆ। ਤੁਸੀਂ ਦੇਖ, ਜੇ ਘਰ ਦੇ ਵੀ ਦੇਖਣੇ ਨੂੰ ਵੀ ਬੁਰਾ ਹਾਲ ਆ, ਸਾਡਾ ਘਰ ਦਾ ਵੀ ਬੁਰਾ ਹਾਲ ਆ ਜੀ, ਬਹੁਤ ਜ਼ਿਆਦਾ ਬੁਰਾ ਹਾਲ ਆ। ਸਰਪੰਚਾਂ ਮੈਂਬਰਾਂ ਨੂੰ ਵੀ ਪਤਾ ਵੀ ਇਹਦਾ ਕੀ ਹਾਲ ਆ ਕੀ ਨਹੀਂ, ਸਭ ਨੂੰ ਪਤਾ ਪਿੰਡ ਦੇ ਵਿੱਚ। ਕੱਲੇ ਕੱਲੇ ਬੱਚੇ ਨੂੰ ਵੀ ਪੁੱਛ ਸਕਦੇ ਵੀ ਇਹ ਬੰਦੇ ਦਾ ਕੀ ਹਾਲ ਹੈਗਾ। ਬਹੁਤ ਬੁਰਾ ਹਾਲ ਆ। ਮੇਰੇ ਕੋਲ ਤਾਂ 1 ਰੁਪਈਆ ਵੀ ਨਹੀਂ ਹੁੰਦਾ ਖਾਣ ਨੂੰ, ਜ਼ਹਿਰ ਖਾਣ ਨੂੰ ਵੀ। ਜੇ 50 ਮਿਲ ਜਾਣ ਵੀ, ਜੇ ਤੂੰ ਦਵਾਈ ਪੀ ਕੇ ਮਰ ਜੀ, ਉਹ ਚੰਗਾ ਜੀ। ਆਹ ਕਿੱਥੋਂ ਭਰੂੰ ਮੈਂ ਜੀ? ਬਿਲਕੁਲ। ਤਾਂ ਇਹ ਬੋਲ ਨੇ ਜਿਹੜੇ, ਜਿਵੇਂ ਮੈਂ ਪਹਿਲਾਂ ਹੀ ਕਿਹਾ ਕਿ ਕੱਲੇ ਕੱਲੇ ਬੰਦੇ ਨੂੰ ਪੁੱਛਾਂਗੇ। ਅੱਜ ਇਹ ਕੋਸ਼ਿਸ਼ ਆ ਕਿ ਅਸੀਂ ਉਹਨਾਂ ਪਿੰਡਾਂ ਦੇ ਵਿੱਚ ਪਹੁੰਚੀਏ ਜਦੋਂ ਕਿ 2024 ਆਵੇ ਤਾਂ ਇਹ ਲੋਕ ਅੱਗੇ ਖੜੇ ਉਹਨਾਂ ਨੂੰ ਦਿਖਾਈ ਦੇਣ। 2024 ਦੀ ਇਲੈਕਸ਼ਨ ਆ ਨੇੜੇ ਆ, ਪਰ ਇਹ ਲੋਕਾਂ ਦੀ ਸਾਰ ਆਖਰ ਕਿਉਂ ਨਹੀਂ ਲਈ ਗਈ? ਇਹ ਪੰਜਾਬ ਦੀ ਇੱਕ ਜਿਹੜੀ ਤਸਵੀਰ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਆ। ਤੁਹਾਨੂੰ ਵੀ ਬਿੱਲ ਆਇਆ ਜੀ? ਕਿੰਨਾ ਕੁ ਆ ਗਿਆ ਤੁਹਾਨੂੰ ਬਿੱਲ? 18,000। ਭਰੋਗੇ ਕਿਵੇਂ ਇਹ? ਬਾ ਮਾਫੀ ਵਾਲਾ ਬਿੱਲ ਆ ਮੇਰੇ। ਆ ਸਾਰੇ ਆ ਸਾਰੇ ਬਿੱਲ ਇੰਨੇ ਨਹੀਂ ਆਏ ਹੋਏ ਨੇ। ਮਾਫੀ ਵਾਲੇ ਆ ਜੀ। ਮਾਫੀ ਵਾਲੇ ਆ। ਪਹਿਲਾਂ ਆਇਆ ਨਹੀਂ ਆ। ਹੁਣ 2-3 ਵਾਰੀ ਇਹ ਆ ਗਿਆ। ਅੱਛਾ, ਇਹ ਵੀ ਦਿਖਾ ਦੇ ਯਾਰ ਬਿੱਲ, ਮੈਂ ਦੇਖਣਾ 1 ਮਿੰਟ। 18,710 ਰੁਪਏ ਆ ਇਹ ਬਿੱਲ ਦਾ। ਇਹ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਗਾ। 2-3 ਦਿਨਾਂ ਤੋਂ ਫੋਨ ਜਾ ਰਹੇ ਸੀ ਕਿ ਇਹਨਾਂ ਨੂੰ ਆ ਕੇ ਸਾਡੇ ਪਿੰਡ ਦੀ ਇੱਕ ਖਬਰ ਆ ਜਿਹੜੀ ਉਹ ਲੈਤੀ ਜਾਵੇ। ਪੱਤਰਕਾਰ ਦਾ ਕੰਮ ਹੁੰਦਾ ਵੀ ਇਹਨਾਂ ਲੋਕਾਂ ਦੇ ਨਾਲ ਖੜਿਆ ਜਾਵੇ, ਜਿਹੜੇ ਆਮ ਲੋਕ ਹੁੰਦੇ ਨੇ, ਰੱਬ ਦਾ ਰੂਪ ਹੁੰਦੇ ਨੇ। ਹੁਣ ਫਿਰ ਭਰੋਗੇ ਕਿਵੇਂ? ਭਰਿਆ ਜਾਂਦਾ ਨੇ, ਮਾਤਾ ਢਿੱਲਾ ਰਹਿਣਾ। 1.5 ਸਾਲ ਹੋ ਗਿਆ ਜੀ ਬਲੱਡ ਨਾਲ। ਜੇ ਲਾਈਟ ਕੱਟ ਗਏ ਫਿਰ? ਲਾਈਟ ਕੱਟ ਦੇਣ ਦੇ, ਮੀਟਰ ਲਾ ਜਾਣਗੇ ਪੱਟ ਕੇ। ਬਿਲਕੁਲ। ਪਟਾ ਕੇ ਵਧੀਆ ਭਰਾਂਗੇ ਕਿੱਥੋਂ ਅਸੀਂ? ਕਿ ਨਹੀਂ? ਆਹ ਸਾਰਿਆਂ ਨੂੰ ਪੁੱਛ ਲਾ, ਮੈਨੂੰ ਤਾਂ 1.5 ਸਾਲ ਹੋ ਗਿਆ ਵਿਹਲੇ ਨੂੰ। ਕਿਹੜੀ ਪੈਨਸ਼ਨ ਆ ਗਈ? ਉਹ ਬਸ ਦਵਾਈ ਤੇ ਲੱਗ ਜਾਂਦੀ। ਕਿੰਨੀ ਮਿਲਦੀ ਹੈ ਪੈਨਸ਼ਨ? 1500। ਠੀਕ ਹੈ। ਇਹ ਤੁਸੀਂ ਦੇਖ ਸਕਦੇ ਹੋ ਕਿ ਪੈਨਸ਼ਨ ਆ ਜਿਹੜੀ ਉਹ 1500 ਆ ਤੇ ਬਿੱਲ ਆ ਜਿਹੜਾ ਉਹ 18,000 ਆਇਆ ਹੋਇਆ। ਘਰ ਦੇ ਵਿੱਚ ਕੀ ਕੀ ਚੱਲਦਾ? ਪੱਖਾ? ਪੱਖੇ ਹੀ ਚੱਲਦੇ ਆ ਜੀ, 2 ਪੱਖੇ। ਅਸੀਂ ਅੱਡਾ ਇਕੱਲੇ, ਬੁੜਾ ਬੁੜੀ ਅੱਡਾ, ਮੁੰਡੇ ਅੱਡਾ। ਬਿਲਕੁਲ। ਕਿੰਨੇ ਮੁੰਡੇ ਆ ਤੁਹਾਡੇ? 2 ਆ ਜੀ। ਹੁੰਦੀ ਨਹੀਂ ਗੱਲਬਾਤ ਮਾੜੀ ਮੋਟੀ ਵੀ ਉਹਨਾਂ ਨਾਲ? ਹਾਂ, ਇਹ ਤਾਂ ਹੁੰਦੀ ਅੱਡੋ ਅੱਡੀ ਨੇ। ਅੱਡੋ ਅੱਡੀ ਆ। ਤਾਂ ਇਹ ਵੀ ਇੱਕ ਬੜੀ ਵੱਡੀ ਤਰਾਸਦੀ ਆ ਕਿ ਜਿਹੜਾ ਮਾਂ ਪਿਓ ਜੰਮਦਾ ਪਾਲਦਾ, ਬੁੱਢੇ ਵੇਲੇ ਉਹਨਾਂ ਨੂੰ ਰੋਲਣ ਦੇ ਲਈ ਛੱਡ ਦਿੱਤਾ ਜਾਂਦਾ। ਇਹ ਵੀ ਇੱਕ ਬੜੀ ਵੱਡੀ ਤਰਾਸਦੀ ਆ। ਤੁਹਾਨੂੰ ਬਜ਼ੁਰਗੋ ਕਿੰਨਾ ਬਿੱਲ ਆ ਗਿਆ? ਸਾਨੂੰ ਜੀ 5000। 5000। 8 ਕਹੇ ਤੂੰ 8 ਦਾ ਲਿਖਿਆ। ਸਰਕਾਰ ਕਹਿੰਦੀ ਸੀ ਕਿ 600 ਯੂਨਿਟ ਮਾਫ ਆ ਗਈ। ਮਾਫ ਤਾਂ ਕਿਹੜੀ ਹੈ ਜੀ? 8100 ਰੁਪਇਆ ਬੋਲ। 8100 ਆ ਦੇਖੀਏ। ਉਹਦਾ ਜੀ ਪਿਛਲਾ 3000 ਪਿਛਲਾ ਸੀ। 3000 ਪਿਛਲਾ ਹਾਂਜੀ। ਤੇ 5000 ਹੁਣ ਆਇਆ, ਜੁੜ ਕੇ ਆ ਗਿਆ, ਮਤਲਬ 8100 ਹੋ ਗਿਆ। ਹਾਂ 8100। 8100 ਹੀ ਬੋਲ। 8100 ਹੋ ਗਿਆ। ਬਿਲਕੁਲ ਠੀਕ ਹੈ ਜੀ। ਤੇ ਭਰੋਗੇ ਕਿਵੇਂ? ਤੁਸੀਂ ਸਾਰੇ ਹੀ ਪਿੰਡ ਆਇਆ ਪਿਆ ਇੱਥੇ ਨਾ, ਸਾਰਾ ਪਿੰਡ ਕੋਈ ਖੜੇ ਆ। ਭਰੋਗੇ ਕਿਵੇਂ? ਭਰਨਾ ਤਾਂ ਕਾਹਦਾ ਜੀ, ਹੌਲੀ ਹੌਲੀ ਦੇਖਾਂਗੇ, ਥੋੜਾ ਥੋੜਾ ਕਰਕੇ ਭਰਾਂਗੇ। ਹਾਂ, ਕੰਮ ਕੀ ਕਰਦੇ ਹੋ? ਕੰਮ ਤਾਂ ਬਸ ਆਹੀ ਆਪਣਾ ਹੀ, ਦਿਹਾੜੀ ਦੱਪੇ ਵਾਲੇ ਹੀ ਆ। ਦਿਹਾੜੀ ਦੱਪੇ ਵਾਲੇ। ਸਾਰੇ ਦਿਹਾੜੀ ਦੱਪੇ ਵਾਲੇ ਆ ਜੀ। ਇਹਨਾਂ ਨੇ ਬਿੱਲ ਕਿਵੇਂ ਭਰਾਂਗੇ? ਆ ਦੇਖੋ 26800 ਆਇਆ ਪਿਆ ਸਾਨੂੰ। 26800। ਇਹ ਹੁਣ ਦੱਸੋ ਕਿੱਥੋਂ ਭਰਾਂਗੇ ਅਸੀਂ ਜੀ? ਦਿਹਾੜੀ ਮਿਹਨਤ ਕਰਨ ਵਾਲੇ ਬੰਦੇ ਆ ਅਸੀਂ ਜੀ, ਠੀਕ ਹੈ ਕਿ ਨਹੀਂ? ਤੇ ਸਰਕਾਰ ਇੱਕ ਪਾਸੇ ਤਾਂ ਕਹਿੰਦੀ ਅਸੀਂ ਮਾਫ ਕਰਦੇ ਆ, ਮਾਫ ਕਰਦੇ ਆ। ਕੀ ਮਾਫ ਕਰਿਆ ਸਾਨੂੰ ਸਰਕਾਰਾਂ ਨੇ? ਕੇਜਰੀਵਾਲ ਸਾਹਿਬ ਆਏ ਸੀ, ਉਹ ਕਹਿੰਦੇ ਅਸੀਂ 1000 ਰੁਪਏ ਵਾਲੀ ਗਾਰੰਟੀ ਵੀ ਪੂਰੀ ਕਰਨ ਚੱਲਿਆ ਹੁਣ ਬੁੜੀਆਂ ਦੀ। ਬਿਜਲੀ ਦੇ ਬਿੱਲ ਤਾਂ ਮਾਫ ਨਹੀਂ ਕਰ ਸਕਦੇ ਜੀ। ਹੁਣ ਇਹਨਾਂ ਨੇ 300 ਯੂਨਿਟ ਮਾਫ ਕਰੀ ਵੀ ਹੈ। ਹਾਂ ਦੇਖ ਲਓ, ਹੁਣ 26000 ਰੁਪਇਆ ਆਇਆ ਵਾ 2 ਮਹੀਨਿਆਂ 4 ਮਹੀਨਿਆਂ ਦਾ। ਹੁਣ ਕਿੱਥੋਂ ਭਰਾਂਗੇ ਅਸੀਂ? ਨਹੀਂ ਭਰਿਆ ਜਾਂਦਾ ਸਾਥੋਂ ਕਿ ਨਹੀਂ? ਇਦੋਂ ਤਾਂ ਪਿਛਲੀਆਂ ਸਰਕਾਰਾਂ ਚੰਗੀਆਂ ਸੀਗੀਆਂ, ਜਦੋਂ ਬਿੱਲ ਹੀ ਨਹੀਂ ਆਉਂਦੇ ਸੀ। ਆ ਸਰਕਾਰ ਆਈ ਹੈ ਤੇ ਬਿੱਲ ਆਉਣ ਲੱਗ ਗਏ ਸਾਨੂੰ। ਨਾਲੇ 300 ਰੁਪਇਆ ਯੂਨਿਟ ਮਾਫ ਕਰ ਦਿਆ। 300 ਪਿਛਲੀ ਸਰਕਾਰ ਵੇਲੇ ਆਇਆ ਨਹੀਂ ਬਿੱਲ? ਨਾ, ਜਮੇ ਨਹੀਂ ਆਉਂਦਾ ਰਿਹਾ ਬਿੱਲ, 0 ਬਿੱਲ ਆਉਂਦੇ ਰਿਹਾ ਜੀ। ਕਿਹੜੀ ਸਰਕਾਰ ਚੰਗੀ ਮੰਨਦੇ ਸੀਗੇ ਹੁਣ ਅਸੀਂ ਤਾਂ ਤੱਕ? ਜੀ ਅਕਾਲੀ ਤੇ ਕਾਂਗਰਸ ਚੰਗੀ ਮੰਨਦੇ ਆ। ਇਹਨਾਂ ਨੇ ਸਾਡੇ ਪੱਠਾ ਬਹਾਤਾ, ਇਹਨਾਂ ਨੇ ਤਾਂ ਸਾਡਾ ਹਰ ਇੱਕ ਚੀਜ਼ ਮਹਿੰਗਾਈ ਕਰਤੀ। ਦੱਸੋ ਕਿ ਗਰੀਬ ਕੀ ਕਰੂਗਾ? ਦਿਹਾੜੀ 300 ਰੁਪਏ ਹੈਗੀ।
ਪੈਨਸ਼ਨ ਹੁਣ 1500 ਦਿੰਦੇ ਆ, ਦੱਸੋ 1500 ਨੂੰ ਅਸੀਂ ਕਿੱਥੋਂ ਇਹ 28000 ਰੁਪਇਆ ਭਰ ਦਿਆਂਗੇ? ਭਰਿਆ ਜਾਊ ਸਾਥੋਂ? ਨਹੀਂ ਭਰਿਆ ਜਾਂਦਾ। ਸਿਲੰਡਰ ਵੀ ਮਹਿੰਗਾ ਕਰਤਾ ਕਹਿੰਦੇ। ਸਿਲੰਡਰ ਪਹਿਲਾਂ ਮਹਿੰਗਾ ਕਰਤਾ ਸੀ, ਹੁਣ 900 ਤੇ ਕੁਛ ਰੁਪਏ 33 ਰੁਪਏ ਕਰਤਾ, 200 ਰੁਪਏ ਤੋੜਤਾ। ਪਹਿਲਾਂ 1100 ਨੂੰ ਦਿੰਦੇ ਰਹੇ। ਦੱਸੋ ਗਰੀਬ ਜਾਵੇ ਕਿੱਥੇ? ਮਿਹਨਤ ਕੋਈ ਹੈ ਨਹੀਂ ਗਰੀਬ ਨੂੰ, ਸਭ ਮਸ਼ੀਨਰੀ ਦਾ ਯੁੱਗ ਹੋ ਗਿਆ ਜੀ। ਹੁਣ ਅਸੀਂ ਦੱਸੋ ਭਰੀ ਵੀ ਕਿੱਥੋਂ? ਬਾਹਲਾ ਕਰਨਗੇ, ਆਪਦਾ ਮੀਟਰ ਲੈ ਜਾਣਗੇ ਲਾ ਕੇ, ਹੋਰ ਕੀ ਹੈ? ਕੁੰਡੀਆਂ ਲਾਵਾਂਗੇ, ਫਿਰ ਹੋਰ ਕੀ ਹੈ? ਫਿਰ ਕੁੰਡੀਆਂ ਫੜ ਕੇ ਲੈ ਜਾਣਗੇ, ਤਾਰਾਂ ਲੈ ਜਾਣਗੇ, ਕੁੱਟਾਂਗੇ ਜਿਹੜੇ ਆਉਣਗੇ, ਫਿਰ ਕੁੱਟ ਖਾਣਗੇ। ਹੋਰ ਕੀ ਕਰੀਏ ਜਦੋਂ ਪਿਛਲੀ ਸਰਕਾਰ ਨੇ ਤਾਂ ਸਾਡੇ ਕੋਈ ਬਿੱਲ ਨਹੀਂ ਭੇਜਿਆ, ਐਤੀ ਵਾਲਿਆਂ ਨੇ ਬਿੱਲ ਭੇਜੀ ਜਾਂਦੇ ਆ। ਇਹ ਬਾਈ ਨੂੰ ਦਿਖਾਈ ਜਾਂਦੇ ਆ। ਬਾਈ ਤੁਹਾਨੂੰ ਬਿੱਲ ਦਿਖਾਈ ਜਾਂਦੇ ਆ ਸਾਰੇ ਜਣੇ, ਕਿੰਨਾ ਬਿੱਲ ਆਇਆਗਾ? 20,000 ਰੁਪਇਆ ਬਿੱਲ ਆਇਆ ਪਿਆ ਜੀ ਇਹਨਾਂ ਨੂੰ, 38,000 ਰੁਪਇਆ ਆਇਆ ਪਿਆ। ਹੁਣ ਦੇਖ ਲਓ ਇੱਕ ਗਰੀਬ ਤਬਕਾ, ਇਹ ਬਾਜੀਗਰ ਬਸਤੀ ਆ ਸਾਰੀ। ਇਹ ਦੇਖੋ ਇਹਨਾਂ ਕੋਲੇ ਨਹੀਂ ਕਿੰਨੀ ਆਮਦਨ ਆ ਗਈ, ਸਾਰੇ ਦਿਹਾੜੀਦਾਰ ਹੈਗੇ ਨੇ। 40,000 ਰੁਪਏ ਦਾ ਬਿੱਲ ਤੁਹਾਡੇ ਸਾਹਮਣੇ ਦੇਖ ਲਓ ਇੱਧਰ। ਇਹ ਕਿਵੇਂ ਭਰਨਗੇ ਸਾਰੇ? ਆਹ ਸੀਗਾ 38,000 ਰੁਪਏ ਦਾ ਬਿੱਲ। ਇਹਨਾਂ ਦੇ ਘਰੇ 2-2 ਬਲਬ ਚੱਲਦੇ ਆ ਸਾਰੇ, ਤੇ ਜਾਂ ਇੱਕ ਪੱਖਾ ਹੈ। ਇਹਨਾਂ ਨੂੰ ਮਤਲਬ ਕੋਈ ਆਮਦਨੀ ਕੋਈ ਹੋਰ ਨਹੀਂ। 38,000 ਰੁਪਇਆ ਬੰਦਾ ਕਿਵੇਂ ਭਰੂਗਾ ਆਮ ਬੰਦਾ? ਕਦੇ ਮਿਲੇ ਨਹੀਂ ਹੈਗੇ ਲੀਡਰ ਨੂੰ ਜਾ ਕੇ? ਲਾਭ ਸਿੰਘ ਉਗੋ ਕੇ ਤਾਂ ਇੱਥੋਂ ਉਗੋ ਪਿੰਡ ਆ, ਥੋੜੀ ਦੂਰੀ ਆ, ਉੱਥੇ ਬੈਠ ਮਿਲਦੇ ਜੀ, ਹੁਣ ਨਹੀਂ ਮਿਲਦੇ। ਪਹਿਲਾਂ ਮਿਲਦੇ ਸੀਗੇ, ਹੁਣ ਜਦੋਂ ਐਮਐਲਏ ਬਣ ਗਏ ਹੁਣ ਸਾਡੇ ਕੋਈ ਸਾਰ ਨਹੀਂ ਲੈਂਦਾ ਇੱਥੇ, ਨਾ ਹੀ ਕੋਈ ਅੰਦਰ ਵੜਨ ਦਿੰਦੇ ਆ। ਉਹ ਕਿਸੇ ਨੂੰ ਨਹੀਂ ਵੜਨ ਦਿੰਦੇ, ਬਸ ਕੋਈ ਆਪ ਦੇ ਜਿਹੜੇ ਬੰਦੇ ਮੂਹਰੇ ਹੈਗੇ ਉਹ ਮਾੜਾ ਮੋਟਾ ਕਰਾ ਜਾਂਦੇ ਆ। ਸਾਡੇ ਵਰਗੇ ਨੂੰ ਕਿਹੜਾ ਪੁੱਛਦਾ ਉੱਥੇ ਮਾੜੇ ਬੰਦਿਆਂ ਨੂੰ? ਬਿਲਕੁਲ। ਹਾਂਜੀ। ਤੁਹਾਨੂੰ ਕਿੰਨਾ ਕੁ ਬਿੱਲ ਆ ਗਿਆ ਬਜ਼ੁਰਗੋ? ਸਾਡਾ ਜੀ ਐਟੋ ਜਿੱਦ ਅਸੀਂ ਕਿਤੇ ਬਿੱਲ ਨਹੀਂ ਖੋਜਿਆ। ਹੁਣ ਪਹਿਲੇ ਦੇ ਯੂਨਿਟ 400 ਕੁਛ ਹੈ, ਹੁਣ 332 ਹੈ ਯੂਨਿਟ ਮੇਰੀ ਮੱਛੀ, ਤੇ ਬਿੱਲ ਆਉਂਦਾ ਜੀ 4200 ਰੁਪਇਆ। 4200? ਹਾਂਜੀ ਯੂਨਿਟ 300 ਬੱਚੇ, 2 ਮੈਂਬਰਾਂ ਘਰ ਦੇ ਬੱਚਿਆਂ ਦੀ ਡੈਥ ਹੋਈ ਹੈ ਦੋਨਾਂ ਦੀ। ਠੀਕ ਹੈ ਜੀ। ਇੱਕ ਪੱਖਾ ਚੱਲਦਾ ਛੱਤ ਵਾਲਾ, ਬਿਲਕੁਲ ਜ਼ਿੰਦਗੀ 'ਚ ਬਿੱਲ। ਤੇ ਆਹ ਦੇਖੋ ਜੀ, ਇਸ ਸਰਕਾਰ ਦੇ ਬਣਨ ਤੋਂ ਬਾਅਦ ਬਿੱਲ ਆਉਣਾ ਸ਼ੁਰੂ ਹੋਇਆ ਕਿ ਪਹਿਲਾਂ ਵਾਲੀਆਂ ਸਰਕਾਰਾਂ ਵੇਲੇ ਵੀ? ਜੀ ਪਹਿਲਾਂ ਨਹੀਂ ਆਇਆ ਜੀ, ਪਹਿਲਾਂ ਬਿਲਕੁਲ ਨਹੀਂ ਆਇਆ। ਆਹ ਸਰਕਾਰ ਜਿਹੜੀ ਬਣੀ ਆ ਹੁਣ ਜਦ ਯੂਨਿਟ ਘੱਟ ਮਾਜਦੀ ਆ, ਬਿੱਲ ਕਿਉਂ ਆ ਰਿਹਾ ਜੀ? ਯੂਨਿਟ ਬਿਲਕੁਲ 332 ਹੈ ਜੀ, 600 ਮਾਫੀ ਆ, ਤੇ ਫਿਰ ਇਹ ਕਾਹਦਾ ਬਿੱਲ ਆ ਰਿਹਾ ਜੀ ਸਾਨੂੰ? ਕਹਿੰਦੇ ਪਹਿਲਾਂ ਖੜਾ, ਪਹਿਲਾਂ ਆ ਟੋਟਲ A to Z ਮੇਰੇ ਕੋਲ ਰਿਕਾਰਡ ਆ। ਆਹ ਦੇਖੋ, ਜਿੱਦਾਂ ਦਾ ਮੀਟਰ ਲੱਗਿਆ ਉਦੋਂ ਦਾ ਰਿਕਾਰਡ ਆ। ਕੋਈ ਬਿੱਲ ਕਹਦੇ ਵੀ ਖੁੰਝਿਆ ਮੇਰਾ, ਬਿਲਕੁਲ ਤਰੀਕ ਨਗਾਈ ਨਹੀਂ ਮੈਂ। ਤੇ ਆਹ ਦੇਖੋ ਜੀ, ਦੁਬਾਰੇ ਫੇਰ ਕਹਿੰਦੇ ਤੇਰਾ ਪਹਿਲਾ ਬਿੱਲ। ਮਾਹੀ ਪਹਿਲਾ ਖੜਾ ਕਾਹਦਾ? ਆਹ ਦੇਖੋ, ਚੈੱਕ ਕਰੋ ਤੁਸੀਂ। ਕੋਈ ਇਹੋ ਜਿਹੇ ਬਿੱਲ ਹਾਂਜੀ। ਤੁਹਾਨੂੰ ਵੀ ਆਇਆ ਬਿੱਲ ਕੋਈ ਪਿੰਡ ਦੇ ਵਿੱਚੋਂ? ਨਹੀਂ ਹਜੇ ਤੱਕ ਜਿਵੇਂ ਇਹਨਾਂ ਦਾ ਕੋਈ ਹਾਲਾਤ ਬਣੇ ਹੋਏ ਨੇ ਪਿੰਡ ਦੇ ਵਿੱਚ? ਪਿੰਡ 'ਚ ਬਿੱਲ ਆਏ ਐ, ਜਿਹੜੇ ਬਿੱਲਾਂ ਦੇ ਮਤਲਬ ਯੂਨਿਟ 500 ਕੁਛ ਯੂਨਿਟ ਸੀਗੀ, ਉਹਨਾਂ ਦਾ 5 ਦਿਨ ਪਹਿਲਾਂ ਮਤਲਬ ਰੀਡਿੰਗ ਹੋ ਗਈ। ਉਹਨਾਂ ਦਾ ਕਹਿੰਦੇ ਵੀ ਅਸੀਂ ਐਵਰੇਜ ਪਾ ਕੇ ਉਹ 600 ਤੋਂ ਯੂਨਿਟ ਟਪਾਤੀ ਉਹਨਾਂ ਨੇ, ਪਰ ਬਿੱਲ ਦੇ ਉੱਤੇ ਯੂਨਿਟ 575 ਹੈ। ਤੇ ਜਿਹੜਾ ਬਿੱਲ ਆਇਆ ਉਹ 600 ਯੂਨਿਟ ਤੋਂ ਉੱਪਰ ਪਾ ਕੇ, ਇੱਕ ਯੂਨਿਟ ਵੀ ਉੱਪਰ ਟਪਾ ਕੇ ਤਾਂ ਉਹ ਸਾਰੀ ਯੂਨਿਟ ਦਾ ਬਿੱਲ ਆਇਆ। ਜਦੋਂ ਕਿ ਸਰਕਾਰ ਕਹਿੰਦੀ ਸੀ ਵੀ ਅਸੀਂ 600 ਯੂਨਿਟ ਨੂੰ ਕੱਟ ਕੇ ਤਾਂ ਬਾਕੀ ਪੈਸੇ ਅਸੀਂ ਮਤਲਬ ਲਿਆ ਕਰਾਂਗੇ ਉੱਪਰਲੀ ਜਿੰਨੀ ਬਿਜਲੀ ਮੱਚੂਗੀ। ਪਰ ਆ ਰਹੇ ਆ ਲੋਕਾਂ ਨੂੰ, ਜੇ 600 ਤੋਂ ਇੱਕ ਯੂਨਿਟ ਟੱਪ ਜਾਂਦੀ ਹੈ ਮੰਨ ਕੇ ਚੱਲੋ, ਤਾਂ ਬਿੱਲ ਸਾਰਾ ਪਾਉਂਦੇ ਆ। ਪਤਾ ਨਹੀਂ ਤਾਂ ਇਹ ਇਕੱਲਾ ਸ਼ਹਿਣਾ ਦਫ਼ਤਰ ਪਾ ਰਿਹਾ ਹੈ ਜਾਂ ਕੀ ਇਹ ਗੱਲ ਹੈ, ਕਿਉਂ ਪਾ ਰਹੇ ਹੈ? ਨਹੀਂ ਹੁਣ ਇਹਨਾਂ ਦੀ ਯੂਨਿਟ ਹੀ 300 ਮੱਚੀ ਹੈ, ਕਹਿੰਦੇ 300 ਤੋਂ ਇਹ ਕਰੀਬ ਮੱਚੀ ਹੈ ਯੂਨਿਟ ਹੀ। ਕਹਿੰਦੇ ਉਹ ਵੀ ਜਿਹੜੀਆਂ 600 ਤੋਂ ਯੂਨਿਟਾਂ ਘੱਟ ਮੱਚੀਆਂ ਉਹਨਾਂ ਦੇ ਵੀ ਬਿੱਲ ਆਏ ਆ। 332 ਕੁਝ ਲੋਕਾਂ ਨੂੰ 20,000 ਬਿੱਲ ਦਾ ਆ ਜਾਣਾ, ਇਹ ਜਾਇਜ਼ ਹੈਗਾ? ਐਦੋਂ ਪਿਛਲੇ ਬਿੱਲ ਜਾਇਜ਼ ਤਾਂ ਜੀ ਕੁਝ ਵੀ ਨਹੀਂ ਹੈ। ਜਦੋਂ ਸਰਕਾਰ ਨੇ ਜਾਂ ਤਾਂ ਮਾਫ ਹੀ ਨਾ ਕਰਦੀ। ਮੈਂ ਤਾਂ ਕਹਿੰਦਾ ਵੀ ਸਰਕਾਰ ਨੂੰ ਬਿੱਲ ਮਾਫ ਹੀ ਨਹੀਂ ਕਰਨੇ ਚਾਹੀਦੇ। ਯੂਨਿਟ ਦਾ ਰੇਟ ਘੱਟ ਕਰਕੇ 2-2.5 ਰੁਪਏ ਯੂਨਿਟ ਜਾਂ 3 ਰੁਪਏ ਯੂਨਿਟ ਸਾਨੂੰ ਬਿਜਲੀ ਦੇਵੇ, ਹਰ ਇੱਕ ਤੋਂ ਬਿੱਲ ਲਵੇ। ਕੋਈ ਮੈਂ ਤਾਂ ਕਹਿੰਦਾ ਮੀਟਰਾਂ ਦੀ ਵੀ ਲੋੜ ਨਹੀਂ, ਜਾਂ ਸਿੱਧਾ ਹੀ ਪਾ ਦੇ, ਉੱਕਾ ਪੁੱਕਾ ਹੀ ਪਾ ਦੇ ਬਿੱਲ। 1000 ਰੁਪਇਆ ਇੱਕ ਘਰ ਨੂੰ ਕਹਦੇ ਵੀ ਕੋਈ ਮਿੱਟਰੀ ਲਾ ਕੇ ਲੈ ਜਾਣਾ ਆਪਦੇ ਸਾਰੇ। ਧੱਕਾ ਕਰੀ ਜਾਂਦੇ ਆ ਇਹ। ਮੈਂ ਕਹਿੰਦਾ ਵੀ ਕੋਈ ਚੀਜ਼ ਮੁਫਤ ਨਹੀਂ ਚਾਹੀਦੀ। ਜੇ ਮਤਲਬ ਜਾਂ ਫਿਰ ਮੁਫਤ ਕਰਨ ਜਾਂ ਮੁਫਤ ਕਰਨ ਹੀ ਨਾ। ਹੁਣ ਤਾਂ ਇਹ ਵੀ ਕਹਿਤਾ ਕਹਿੰਦੇ ਆਧਾਰ ਕਾਰਡ ਵਾਲੀਆਂ ਬੱਸਾਂ ਦੇ ਪਹਿਲਾਂ ਕਿੰਨੀਆਂ ਜਨਾਨੀਆਂ ਨੇ, ਹੁਣ 50 ਸਾਲ ਤੋਂ ਜਿਹਦੀ ਉਮਰ ਜ਼ਿਆਦਾ ਆ ਉਹ ਵੀ ਜਾ ਸਕਦਾ ਫ੍ਰੀ 'ਚ। ਕੋਈ ਨਹੀਂ ਲਿਜਾਂਦਾ ਜੀ। ਉਹ ਤਾਂ ਜਨਾਨੀਆਂ ਨੂੰ ਜੀ ਲਿਜਾਣ ਨੂੰ ਤਿਆਰ ਨਹੀਂ, ਜਨਾਨੀਆਂ ਨੂੰ ਵੀ ਲਿਜਾਣ ਨੂੰ ਤਿਆਰ ਨਹੀਂ। ਕੋਈ ਤੁਸੀਂ ਕਨੈਕਟਰ ਰਹੇ ਲੱਗਦਾ ਹਨਾ? ਹਾਂ। ਤੇ ਡਿਪੂ ਬੰਦ ਹੋ ਗਿਆ, ਭੈਣ ਦਾ ਬਲਾਡਾ ਡਿਪੂ ਬੰਦ ਹੋ ਗਿਆ, ਬਠਿੰਡਾ ਡਿਪੂ 2 ਡਿਪੂ ਸੀ, ਉਹ ਏ ਡਿਪੂ ਸੀ, ਹੁਣ ਇੱਕ ਰਹਿ ਗਿਆ ਇਕੱਲਾ। ਏ ਤੇ B 2 ਸੀ। ਤੇਲ ਤਾਂ ਇਹਨਾਂ ਤੋਂ ਪੂਰਾ ਨਹੀਂ ਹੁੰਦਾ। ਬਲਾਡਾ ਡਿਪੂ ਜਮਾ ਸਾਰਾ ਖੜਾ ਹੈਗਾ। ਤੇ ਜਦੋਂ ਆ ਜਾਂਦੀ ਹੈ ਗੱਡੀ, ਇਹ ਤਾਂ ਬੁੜੀਆਂ ਤਾਂ ਥੱਲੇ ਆਉਣ ਤੱਕ ਜਾਂਦੀਆਂ ਨੇ। ਇਹਨਾਂ ਨੂੰ ਮੌਤ ਦੀ ਕੋਈ ਪਰਵਾਹ ਨਹੀਂ, ਚਾਹੇ ਸਾਰਾ ਦਿਨ ਖੜਾ ਰਹਿਣ, ਪਰ ਇਹਨਾਂ ਨੇ ਜਾਣਾ ਫਰੀ ਵਾਲੀ ਤੇ ਆ। ਲੌਂਕ ਵੀ ਜਾਂਦੀਆਂ ਨੇ। ਪੁੱਛਣਾ ਇਹ ਤਾਂ ਬੁਰਾ ਹਾਲ ਕਰਦੀਆਂ, ਵਿੱਚ ਲੜਦੀਆਂ ਵੀ ਹੈ। ਕਨੈਕਟਰਾਂ ਨਾਲ ਬਹੁਤ ਬੁਰੀ ਹੁੰਦੀ ਆ। ਚਲੋ ਬਿੱਲ ਵਾਲੀ ਗੱਲ ਆਪਾਂ ਬਾਅਦ ਚੋਂ ਕਰਦੇ ਹਾਂ। ਕਨੈਕਟਰਾਂ ਨਾਲ ਬਹੁਤ ਬੁਰੀ ਹੁੰਦੀ ਆ ਨਾ ਕੁਛ ਲੈਣ ਨੂੰ ਨਾ ਕੁਛ ਦੇਣ ਨੂੰ, ਪੈਰ ਵਧਾਉਣ ਨੂੰ, ਬਸ ਗੱਲ ਪੈਣ ਨੂੰ ਹੈ ਬਸ ਇਹ ਗੱਲਾਂ। ਕੀ ਜਾਂਦੀਆਂ ਨੇ ਜਿਵੇਂ ਇੱਥੋਂ ਚੜ੍ਹਦੀਆਂ ਬਰਨਾਲੇ ਤੋਂ ਫਿਰ ਵਾਪਸ ਆ ਜਾਂਦੀਆਂ ਨੇ। ਉਹ ਦੇਖੋ ਜੀ
95 ਰੁਪਏ ਕਿਰਾਇਆ ਲੱਗਦਾ ਆਪਣਾ ਬਠਿੰਡੇ ਤੋਂ ਲੁਧਿਆਣੇ ਦੇ। ਇਹ ਕੀ ਕਰਦੀਆਂ, ਇਹਨਾਂ ਦਾ ਕਿਹੜਾ ਕੋਈ ਕਿਰਾਇਆ ਲੱਗਣਾ, ਉਹ 'ਚ ਬਹਿ ਜਾਂਦੀਆਂ। ਪਟਿਆਲੇ ਦਾ 230-35 ਰੁਪਏ ਕਿਰਾਇਆ ਲੱਗਦਾ, ਉਹ 'ਚ ਬਹਿ ਕੇ ਦੁਖਲ ਮਾਰਨ ਵਗ ਜਾਂਦੀਆਂ। ਇੱਥੋਂ ਅੰਮ੍ਰਿਤਸਰ ਦਾ 185 ਰੁਪਏ ਕਿ ਲੱਗਦਾ ਗਾ ਕੈਂਚੀਆਂ ਤੋਂ, ਉਹ 'ਚ ਮੁਫਤ ਲੈ ਕੇ ਆਧਾਰ ਕਾਰਡ ਬਹਿ ਜਾਂਦੀਆਂ। ਕਿਹੜਾ ਕੋਈ ਪੈਸੇ ਲੱਗਦੇ। ਬਸ ਸਾਨੂੰ ਇਹ ਜਿਹੜੇ ਫਰੀ ਦੀਆਂ ਚੀਜ਼ਾਂ ਨੇ ਇਹਨਾਂ ਨੇ ਮਾਰਤਾ ਸਭ ਕੁਝ। ਸਹੀ ਗੱਲ ਆ ਬਾਈ ਦੀ। ਗੱਡੀ ਤਾਂ ਸਾਡੀ ਕੰਪਨੀ ਦੀ ਖੜੀ ਆ, ਜਿਹੜੇ ਬੇਰੁਜ਼ਗਾਰ ਹੋਏ ਫਿਰਦੇ ਬੰਦੇ ਅਸੀਂ। ਕਿਹੜੀ ਕੰਪਨੀ? ਔਰਬਿਟ। ਹਾਂ 400 ਨਵੀਂ ਗੱਡੀ ਖੜੀ ਆ 2022 ਮਾਡਲ। ਇਹ ਆਧਾਰ ਕਾਰਡ ਦੇ ਕਾਰਨ ਉਹ ਤੇਲ ਵੀ ਨਹੀਂ ਪੂਰਾ ਕਰ ਰਹੀਆਂ। ਕੀ ਲੱਗਦਾ ਸਰਕਾਰਾਂ ਸਰਕਾਰ ਦੇ ਆਉਣ ਦੇ ਨਾਲ ਕਿੰਨਾ ਕਿਹੜਾ ਪੰਜਾਬ ਨੂੰ ਘਾਟਾ ਪਿਆ? ਸਰਕਾਰ ਆਉਣ ਦੇ ਨਾਲ ਹੋਰ ਗਰੀਬੀ ਆਊਗੀ। ਇਹ ਨਹੀਂ ਹੈ ਵੀ ਕੋਈ ਜਾਣ ਕੇ ਕੋਈ ਰਾਹਤ ਮਿਲੂ, ਗਰੀਬੀ ਹੋਰ ਆਊਗੀ ਇਹਦੇ ਨਾਲ। ਹਾਂ ਇਹ ਕੱਲੀਆਂ ਆਉਂਦੀਆਂ ਵੋਟਾਂ ਦੀ ਖਾਤਰ ਐਵੇਂ ਸ਼ੋਸ਼ੇ ਛੱਡ ਜਾਂਦੇ ਆ ਲੋਕ, ਉਹਦੇ ਪੱਕੇ ਹੋ ਜਾਂਦੇ ਆ, ਪਰ ਇਹਨਾਂ ਤੋਂ ਹੋਣਾ ਕੁਛ ਨਹੀਂ। ਭਗਵੰਤ ਮਾਨ ਤਾਂ ਕਹਿੰਦਾ ਮੈਂ ਮਹਿੰਦਰ ਮਾਸਟਰ ਦਾ ਮੁੰਡਾ ਤੁਹਾਡੇ ਵਰਗਾ। ਉਹਦਾ ਜੀ ਹੁਣ ਪਹਿਲਾਂ ਕਹਿੰਦਾ ਸੀ, ਹੁਣ ਤਾਂ ਕੋਈ ਮਹਿੰਦਰ ਮਾਸਟਰ ਦਾ ਮੁੰਡਾ ਨਹੀਂ। ਹੁਣ ਤਾਂ ਕੁਰਸੀ ਤੇ ਬਹਿ ਗਿਆ, ਕੋਈ ਮਹਿੰਦਰ ਮਾਸਟਰ ਦਾ ਮੁੰਡਾ ਨਹੀਂ ਰਹਿੰਦਾ ਉੱਥੇ। ਉਹ ਤਾਂ ਪਹਿਲਾਂ ਦੀਆਂ ਗੱਲਾਂ ਸੀ ਜੀ, ਜਿਹੜਾ ਕੰਮ ਸੀ ਬਣ ਗਿਆ। ਹੁਣ ਤਾਂ ਕਿਸੇ ਨੂੰ ਨਹੀਂ ਪੁੱਛਦਾ ਕੋਈ ਉੱਥੇ। ਮਾਤਾ ਤੂੰ ਕਿਵੇਂ ਘੁੰਡ ਕੱਢੀ ਖੜੀ ਆ? ਇੱਕ ਮਿੰਟ ਆਪਾਂ ਫੇਰ ਕਰਦੇ ਆਂ ਗੱਲ। ਅੱਛਾ ਘੁੰਡ ਕੱਢਣ ਵਾਲੀ ਹੈਗੀ। ਕਿੰਨਾ ਕੁ ਬਿੱਲ ਆ ਗਿਆ ਤੁਹਾਨੂੰ? ਇਹ ਬਿੱਲ ਨਾ ਆਇਆ, ਇਹ ਵੇਖ ਲਓ। ਅਸੀਂ ਤਾਂ ਅਨਪੜ੍ਹ ਹੈਗੇ, ਮਿਹਨਤ ਕਰਦੇ ਆ, ਕੱਖ ਪੱਠਾ ਕੋਈ ਮਾੜਾ ਮੋਟਾ ਰੱਖਦੇ ਆ। ਇੱਕ ਮਿੰਟ ਇਹਨਾਂ ਦਾ ਬਿੱਲ ਦੇਖਦੇ ਆ ਕਿੰਨਾ ਕੁ ਆ ਗਿਆ। ਹਾਂ ਇਹਨਾਂ ਨੂੰ ਵੀ 4000 ਕੁਛ ਰੁਪਏ ਆਇਆ ਹੋਇਆ ਬਿੱਲ। ਹਾਂ ਪਹਿਲਾਂ ਵੀ ਆਏ ਸੀਗੇ ਕੁਛ, ਹੁਣ ਵੀ ਆਇਆ। ਤੇ 2 ਪੱਖੇ ਚੱਲਦੇ ਨੇ ਤੇ ਬਸ 1-2 ਬਲਬ ਚੱਲਦੇ ਨੇ, ਕੁਛ ਨਹੀਂ ਚੱਲਦਾ। ਜਾ ਕੇ ਵੇਖਿਆ ਜਾਵੇ ਤੇ ਇਹਨਾਂ ਨਾਲ ਬਿੱਲ ਦੇਤਾ, ਅਸੀਂ ਵੀ ਕਿੱਥੋਂ ਦੇਈਏ? ਖੱਬਲ ਘਾਹ ਵੱਢ ਕੇ ਤੇ ਦਿਹਾੜੀ ਕਰਕੇ ਰੋਟੀ ਨਿਗਾਉਣੇ ਆ। ਬੱਚੇ ਛੋਟੇ ਛੋਟੇ ਹੈਗੇ। ਆਖਿਆ ਜਾਵੇ ਗੌਰਮੈਂਟ ਨੂੰ ਸਾਡਾ ਹੱਲ ਕਰਨਗੇ, ਵੋਟਾਂ ਪਾਵਾਂਗੇ, ਨਹੀਂ ਤਾਂ ਪਾਉਂਦੇ ਨਹੀਂ। ਸਾਡੇ ਕੋਲ ਤਾਂ ਇਹ ਬੇਨਤੀ ਹੈਗੀ। ਤੁਸੀਂ ਜਿੱਦਾਂ ਦੇ ਮੀਟਰ ਲੱਗਿਆ ਮੇਰੇ ਕਿਤੇ ਬਿੱਲ ਨਹੀਂ ਆਇਆ। ਪਹਿਲਾਂ ਕਾਲੀ ਸਰਕਾਰ ਸੀ, ਉਦੋਂ ਬਾਅਦ ਕਾਂਗਰਸ ਸੀ, ਪੂਰਾ ਬਿੱਲ ਨਹੀਂ ਆਇਆ ਕਿਤੇ ਵੀ। 200-150 ਰੁਪਇਆ ਮਿਹਨਤ ਹੀ ਰਹਿੰਦਾ ਸੀ। ਆ ਪਹਿਲੀ ਵਾਰ 3000 ਰੁਪਇਆ ਆਇਆ। ਕਿੰਨਾ ਬਿੱਲ ਆ ਗਿਆ? 3000। ਹਾਂ ਕਿਤੇ ਅੱਗੇ ਜਮੀ ਨਹੀਂ ਆਇਆ ਸੀ। ਇੱਕ ਬਾਹਾਂ ਟੁੱਟੀਆਂ ਦੋਵੇਂ, ਨਿਗਾਹ ਬਣਵਾਈ ਵੀ ਕੰਮ ਧੰਦਾ ਹੁੰਦਾ ਨਹੀਂ ਕੋਈ ਵੀ। ਆਹ ਬਾਹਾਂ ਦਾ ਦੋਵਾਂ ਦਾ ਬੁਰਾ ਹਾਲ, ਦਿਹਾੜੀ ਦੂੜੀ ਨਹੀਂ। ਤੁਹਾਨੂੰ ਵੀ ਆਇਆ ਬਿੱਲ? ਹਾਂਜੀ 15000। 15000। ਕੰਮ ਕੀ ਕਰਦੇ ਹੋ? ਦਿਹਾੜੀ ਮਿਹਨਤੀ ਬਸ। ਹੁਣ ਤਾਂ ਦਿਹਾੜੀ ਮਿਹਨਤ ਵੀ ਨਹੀਂ, ਜਿਹੜਾ ਗੁੱਡੇ ਆਪਰੇਸ਼ਨ ਕਰਾਇਆ ਹੈ, ਘਰੇ ਬੈਠੇ ਹੋਰ ਐਂ ਕਰਦਾ ਵੀ ਸਾਡਾ ਕੋਈ ਹੱਲ ਹੋ ਕਰਿਆ ਜਾਵੇ। 15000 ਕਿੱਥੋਂ ਭਰੀਏ ਹੁਣ? ਗਰੀਬ ਬੰਦੇ ਆ, ਟਾਈਮ ਪਾਸ ਕਰਦੇ ਆ। ਕਿੰਨੀ ਉਮਰ ਆ ਬੇਬੇ? ਉਮਰ ਤੇ ਮੇਰੀ 60 ਤੋਂ ਟੱਪੀ ਹੋਈ ਹੈ। ਦੇਖਾਂ ਤੈਨੂੰ ਕਿੰਨਾ ਬਿੱਲ ਆ ਗਿਆ? ਲਓ ਜੀ 40,722 ਰੁਪਏ। ਆ ਦਿਖਾ ਦੇ। ਹੋਰ ਪਾ ਦਿਓਗਾ। ਲਓ ਜੀ ਹੋਰ ਪਾ ਦਿਓ। ਕਿੰਨਾ ਕੁ ਖੜਾ ਜੀ ਬਿੱਲ? ਪੁਰਾਣਾ ਤਾਂ ਨਹੀਂ ਕਿਤੇ ਹੁਣੀ ਆਇਆ ਇਹ? ਹਾਂ ਹੁਣ ਆਇਆ ਹੁਣ। ਹਾਂ ਕੱਲ ਪਰਸੋਂ ਪੜਾ ਕੇ ਗਿਆ ਹੈਗਾ ਉਹ। ਇਹ ਸਰਕਾਰ ਨੂੰ ਮਿਲੇ ਨਹੀਂ ਕਦੇ? ਇੱਥੇ ਤੁਹਾਡੇ ਪਿੰਡ ਦਾ ਮੁੰਡਾ ਜਾਂਦਾ ਸਰਕਾਰ ਦੇ ਨਾਲ? ਨਹੀਂ ਪੁੱਤ ਮਿਲਦੇ, ਠੀਕ ਹੈ ਨਾ। ਆਪਦਾ ਟਾਈਮ ਪਾਸ ਕਰਦੇ ਆ, ਸੂਈਆਂ ਸੱਪਾਂ ਵੇਚ ਕੇ ਆਪਦਾ ਦਿਨ ਲੰਘਾਉਂਦੇ ਆ ਅਸੀਂ। ਤੇ ਹੁਣ ਹੋਰ ਟੋਕਰੀ ਬੁੜੀਆਂ ਵਾਲਾ ਮੇਕਅਪ ਦਾ ਸਮਾਨ ਵੇਚਦੀਆਂ, ਟਾਈਮ ਲੰਘਾਉਂਦੇ ਆ। ਕਿੱਥੋਂ ਭਰੀਏ ਦੱਸੋ ਹੁਣ? ਤੁਹਾਨੂੰ ਵੀ ਆਇਆ ਬਈ ਬਿੱਲ? 15000 ਆਇਆ ਬਈ। 14700 ਕੁਛ ਰੁਪਏ ਹੈ ਜੀ। ਇਹ ਮੇਰਾ 600 ਯੂਨਿਟ ਮੱਛੀ ਸੀ ਪਹਿਲਾਂ। 600 ਕਹਿੰਦੇ ਮਾਫ ਆਊਗੀ, ਮਾਫ ਕਰੀ ਨਹੀਂ ਉਹਨਾਂ ਨੇ। ਦੁਬਾਰੇ ਉਹ 600 ਯੂਨਿਟ ਦਾ ਬਿੱਲ ਆਤਾ। ਪਿਛਲਾ ਬਿੱਲ ਵੀ ਆਇਆ, ਹੁਣ ਵਾਲਾ ਵੀ ਆਇਆ। 14600 ਕੁਛ ਰੁਪਏ ਹੈ ਜੀ। ਤੁਹਾਨੂੰ ਬਜ਼ੁਰਗੋ ਆਇਆ ਕੋਈ ਬਿੱਲ? ਕਿੰਨਾ ਆ ਗਿਆ? ਦੇਖਿਓ ਕਿੰਨਾ ਇਹਨਾਂ ਨੂੰ ਜੀ 10000 ਦੇ ਨੇੜੇ ਬਿੱਲ ਆਇਆ ਹੈਗਾ। ਇਹ 9622 ਰੁਪਏ ਬਿੱਲ ਆ ਇਹਨਾਂ ਨੂੰ। ਮੈਂ ਅੱਜ ਇਸੇ ਕਰਕੇ ਇੱਥੇ ਖੜਾ ਪਿੰਡ ਦੇ ਵਿੱਚ। ਕੰਮ ਹੋਰ ਬਥੇਰੇ ਹੁੰਦੇ ਨੇ, ਪਰ ਇਹਨਾਂ ਲੋਕਾਂ ਦੇ ਨਾਲ ਜਿਹੜੀ ਗੱਲਬਾਤ ਕਰਨੀ ਆ, ਉਹ ਗੱਲਬਾਤ ਜ਼ਰੂਰੀ ਆ ਕਿ ਸਰਕਾਰ ਦੇ ਕੰਨਾਂ ਤੱਕ ਜਿਹੜੀ ਇਹ ਆਵਾਜ਼ ਆ ਉਹ ਪਹੁੰਚ ਸਕੇ। ਜਦੋਂ ਕਿਸੇ ਵੀ ਅਦਾਰੇ, ਕਿਸੇ ਵੀ ਕੰਪਨੀ ਦੇ ਨਾਲ ਗੱਲ ਕਰਦੇ ਆ ਤਾਂ ਉਹ ਕਹਿੰਦੇ ਸਾਨੂੰ ਮੁਫਤ ਵਾਲੀਆਂ ਚੀਜ਼ਾਂ ਨੇ ਮਾਰਤਾ। ਜਿਵੇਂ ਬਾਈ ਨੇ ਦੱਸਿਆ ਕਿ ਅਸੀਂ ਔਰਬਿਟ ਦੇ ਵਿੱਚ ਕੰਮ ਕਰਦੇ ਸੀ ਤਾਂ ਸਾਡੀ ਜਿਹੜੀ ਕੰਪਨੀ ਆ ਉਹ ਖੂੰਜੇ ਲੱਗ ਗਈ ਤੇ ਅਸੀਂ ਸਾਰੇ ਦੇ ਸਾਰੇ ਜਿਹੜੇ ਬੇਰੁਜ਼ਗਾਰ ਹੋ ਗਏ। ਆਧਾਰ ਕਾਰਡ ਵਾਲੀਆਂ ਬੱਸਾਂ ਚੱਲੀਆਂ, ਆਧਾਰ ਕਾਰਡ ਤੇ ਸਫ਼ਰ ਫ੍ਰੀ ਹੋਇਆ, ਪਰ ਉਸ ਤੋਂ ਬਾਅਦ ਸਰਕਾਰ ਨੇ ਕਿਹਾ ਕਿ ਅਸੀਂ 600 ਜਿਹੜੀ ਯੂਨਿਟ ਆ ਉਹ ਮਾਫ ਕਰਾਂਗੇ। 600 ਯੂਨਿਟ ਤੱਕ ਦਾ ਕੋਈ ਬਿੱਲ ਨਹੀਂ ਆਊਗਾ। ਤੇ ਇੱਥੇ ਕਈਆਂ ਦੀ 300 ਯੂਨਿਟ ਮੱਚੀ ਆ, ਕਈਆਂ ਦੀ 400 ਯੂਨਿਟ ਮੱਚੀ ਆ। ਹਲਕਾ ਭਦੌੜ ਦਾ ਪਿੰਡ ਭਗਤਪੁਰਾ ਮੋੜ ਆ। ਅਜਿਹੇ ਪਤਾ ਨਹੀਂ ਕਿੰਨੇ ਕੁ ਪਿੰਡ ਹੋਣੇ ਆ ਜਿਹੜੇ ਪਿੰਡਾਂ ਦੇ ਵਿੱਚ ਇਹ ਬਿੱਲ ਆ ਜਿਹੜਾ ਧੜੱਲੇਦਾਰ ਆ ਰਿਹਾ ਗਾ। ਜਿਹੜਾ ਕਿ ਬਿੱਲ ਦੀਆਂ ਜਿਹੜੀਆਂ ਰਕਮਾਂ ਨੇ, ਕੀਮਤਾਂ ਨੇ, ਜਿਹੜੀਆਂ ਵੱਧ ਚੜ੍ਹ ਕੇ ਆ ਰਹੀਆਂ ਨੇ। ਕਿਸੇ ਨੂੰ ਮਰਜ਼ੀ ਪੁੱਛ ਲਈਏ ਇਸ ਪਿੰਡ ਦੇ ਵਿੱਚ ਵੀ ਕਿੰਨਾ ਬਿੱਲ ਆਇਆ। ਕਿਸੇ ਨੂੰ 10000, ਕਿਸੇ ਨੂੰ 5000, ਕਿਸੇ ਨੂੰ 40000 ਤੇ ਕਿਸੇ ਨੂੰ 20000।
ਇਹ ਤਸਵੀਰ ਇਸ ਪਿੰਡ ਦੀ ਆ, ਭਗਤਪੁਰਾ ਮੋੜ ਦੀ ਤਸਵੀਰ ਆ। ਅਸੀਂ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਖੜੇ ਆ। ਗੁਰਦੁਆਰਾ ਸਾਹਿਬ ਦੇ ਵਿੱਚ ਖੜ ਕੇ ਮੈਨੂੰ ਨਹੀਂ ਲੱਗਦਾ ਕਿ ਕੋਈ ਬੰਦਾ ਝੂਠ ਬੋਲਦਾ ਹੋਊਗਾ, ਕਿਉਂਕਿ ਸਾਹਮਣੇ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਕਿ ਭੀੜ ਪਈ ਆ ਇਸ ਦਰਬਾਰ ਸਾਹਿਬ ਦੇ ਅੰਦਰ। ਤੇ ਜਿਹੜੇ ਇੱਥੇ ਲੋਕ ਪਹੁੰਚੇ ਨੇ ਉਹ ਲੋਕ ਇਹ ਕਹਿ ਰਹੇ ਨੇ ਕਿ ਸਾਡੇ ਨਾਲ ਧੋਖਾ ਹੋਇਆ, ਸਾਡੇ ਨਾਲ ਫਰੇਬ ਹੋਇਆ। ਬਾਈ ਤੁਹਾਨੂੰ, ਤੁਸੀਂ ਕਾਫੀ ਰਸੀਤਾਂ ਚੱਕੀ ਫਿਰਦੇ ਹੋ, ਕੀ ਆ ਇਹਦਾ? ਦੇਖੋ ਜੀ 48,640 ਰੁਪਏ ਜੀ। ਤੁਹਾਨੂੰ 48,000 ਪੂਰਾ ਅੱਧਾ ਲੱਖ ਆ ਗਿਆ। ਅੱਧਾ ਲੱਖ ਰੁਪਏ ਆ ਗਿਆ ਜੀ। ਦੱਸੋ ਉਹਨੇ ਕੀ ਇਹਦਾ ਕੋਈ ਮਸਲਾ ਹੱਲ ਕਰੀ? ਦਿਹਾੜੀ ਮਜ਼ਦੂਰ ਮਿਹਨਤ ਕਰਦੇ ਆ ਜੀ। ਮੰਨ ਕੇ ਚੱਲੋ ਵੀ ਇੱਕ ਮਹੀਂ ਸਾਡੀ ਮਰ ਗਈ, ਐ ਮੰਨ ਲਓ ਤੁਸੀਂ। ਦੱਸੋ ਉਹਨੇ ਮਸਲਾ ਇਹਦਾ ਕੀ ਹੋਣਾ, ਹੱਲ ਹੋਣਾ ਚਾਹੀਦਾ ਜੀ। ਮੁੱਖ ਮੰਤਰੀ ਨੂੰ ਕਹਿ ਦਿਓ ਵੀ ਇੱਕ ਮੱਝ ਲੈ ਦੇ ਸਾਨੂੰ। ਉਹ ਤਾਂ ਸਾਡੇ ਕੋਲੋਂ ਖੋਈ ਜਾਂਦਾ ਜੀ, ਉਹਨਾਂ ਨੇ ਸਾਨੂੰ ਕੀ ਦੇਣੀ ਆ? ਵੀ ਰੁਜ਼ਗਾਰ ਬੰਦਿਆਂ ਦਿਹਾੜੀ ਮਿਹਨਤ ਕਰ ਰਹੇ। ਦੱਸੋ ਇਹਦਾ ਮਸਲਾ ਹੁਣ ਕਿਆ ਹੱਲ ਹੋਣਾ ਚਾਹੀਦਾ? ਕਿਆ ਇਹਨੂੰ ਕਰਾਂ, ਕਿੱਥੋਂ ਭਰਾਂਗੇ ਜੀ? ਇਹ ਤਾਂ ਹੁਣ ਹੱਲ ਭਗਵੰਤ ਮਾਨ ਜੀ ਦੱਸਣਗੇ, ਪੰਜਾਬ ਦੇ ਮੁੱਖ ਮੰਤਰੀ ਨੇ, ਜਾਂ ਕੇਜਰੀਵਾਲ ਜੀ ਦੱਸਣਗੇ, ਜਿਹੜੇ ਪੰਜਾਬ 'ਚ ਆ ਕੇ ਕਹਿੰਦੇ ਬੁੜੀਆਂ ਨੂੰ 1000 ਰੁਪਇਆ ਮਿਲੂਗਾ। ਕਾਹਨੂੰ ਕੁਛ ਨਹੀਂ, ਕੋਈ ਕਿਸੇ ਨੂੰ ਦਿੰਦੇ ਨਹੀਂ ਜੀ, ਬਿਲਕੁਲ ਨਹੀਂ ਦੇ ਰਹੇ ਜੀ। ਝੂਠੇ ਵਾਅਦੇ ਇਹਨਾਂ ਦੇ ਸਰਕਾਰਾਂ ਦੇ। ਅਜੇ ਇਸ ਵੇਲੇ ਕਾਲੀ ਸਰਕਾਰ ਸਾਨੂੰ ਬਹੁਤ ਵਧੀਆ ਰਹੀ ਹੈ ਜੀ। ਕਾਲੀ ਸਰਕਾਰ ਦਾ ਰਾਜ ਨਹੀਂ ਹੈਗਾ। ਕਾਲੀ ਸਰਕਾਰ ਤਾਂ ਰਾਜ ਬਹੁਤ ਵਧੀਆ ਸੀ, ਤੂੰ 100 ਗੁਣੇ ਚੰਗਾ ਸੀਗਾ। ਉਹ ਗੱਲ ਵੀ ਸੁਣਦੇ ਸੀ, ਚਾਹੇ ਕਿਵੇਂ ਸੀ। ਆਮ ਜੱਟਾਂ ਵਾਸਤੇ, ਛੋਟੇ ਲੋਕਾਂ ਵਾਸਤੇ ਬਹੁਤ ਵਧੀਆ ਚੀਜ਼ ਸੀ। ਇਹਨਾਂ ਨੇ ਤਾਂ ਜਮਾਂ ਬੇੜਾ ਵਾਹ ਕੇ ਰੱਖਿਆ। ਬਦਲਾਅ ਦੇ ਨਾਂ ਤੇ ਵੋਟਾਂ ਤੁਸੀਂ ਪਾਈਆਂ ਹੋਣੀਆਂ ਸਾਰਿਆਂ ਨੇ। ਠੱਗੀ ਮਾਰ ਕੇ ਲੈ ਗਏ ਲੋਕਾਂ ਨਾਲ, ਬਸ ਠੱਗੀ ਵੱਜ ਗਈ। ਲੋਕ ਲੁੱਟੇ ਮਹਿਸੂਸ ਕਰ ਰਹੇ ਆ ਆਪ ਨੂੰ। ਕਣਕ ਵੀ ਨਹੀਂ ਮਿਲਦੀ। ਕਣਕ ਵੀ ਮਿਲਦੀ ਨਹੀਂ, ਮੁਫਤ ਵਾਲੀ ਮਿਲਦੀ ਹੈ, ਦੂਜੀ ਮਿਲਣੀ ਬੰਦ ਕਰਤੀ। ਜਿਹੜੀ 2 ਰੁਪਏ ਕਿਲੋ ਵਾਲੀ ਆਉਂਦੀ ਸੀ ਉਹ ਆਈ ਨਹੀਂ ਹੈਗੀ। ਹਾਂਜੀ, ਪਹਿਲਾਂ ਫਰੀ ਮਿਲਦੀ ਰਹੀ ਹੈ। ਤੇ ਹਾਂ 30 ਕਿਲੋ ਵਾਲੀ 30 ਕਿਲੋ ਮਿਲਦੀ ਸੀ ਮੈਂਬਰ ਨੂੰ। ਹਾਂਜੀ, ਉਹ ਵੀ ਬੰਦ ਕਰਤੀ ਜੀ। ਤਹਿਸੀਲਦਾਰ ਦੇ ਵਗ ਜੋ ਕੋਈ ਬੰਦਾ ਕੌਣ ਕਹੇ ਵੀ ਮੈਂ ਮੁਫਤ ਕੰਮ ਕਰਾ ਕੇ ਲਿਆ, ਕੋਈ ਨਹੀਂ। ਅਸੀਂ ਵਸੀਅਤ ਕਰਾਉਣੀ ਸੀਗੀ, ਇਹੋ ਜਿਹੇ ਚਮਚੇ ਰੱਖੇ ਹੋਏ ਮੂਹਰੇ। ਮੇਰੀ ਭੂਆ ਦੇ ਮਾੜੀ 6 ਵੱਜ ਗਈ ਸੀਗੀ, ਉਹਦੇ ਨਾਲ ਥੋੜਾ ਜ਼ਮੀਨ ਸੀਗੀ 11-12 ਕਨਾਲਾਂ। ਅਸੀਂ ਮੈਂ ਕਿਹਾ ਚੱਲ ਰਜਿਸਟਰਡ ਵਸੀਅਤ ਕਰਾ ਲੈਂਦੇ ਹਾਂ। ਚਲੋ ਜੀ ਬਾਗੇ, ਉਹਦੇ ਮਾੜੀ 6 ਵਜੇ ਥੋੜੀ ਬੋਲਦੀ ਘੱਟ ਸੀ। ਚਲੋ ਉਹ ਕਹਿੰਦੇ ਵੀ ਇਹਦੀ ਨਹੀਂ ਹੋਣੀ। ਮੈਂ ਕਿਹਾ ਯਾਰ ਇਹ ਤਾਂ ਕੰਮ ਖਰਾਬ ਹੋ ਜੂ। ਮੈਂ ਕਿਹਾ ਮੇਰੇ ਭੂਆ ਦੇ ਮੁੰਡਿਆਂ ਨੂੰ ਚੜ੍ਹ ਜੂ ਵੀ ਤੁਸੀਂ ਤਾਂ ਕੰਮ, ਸਾਡਾ ਆਹੀ ਜ਼ਮੀਨ ਆ ਸਾਡੇ ਕੋਲ ਥੋੜੀ। ਮੁੜ ਕੇ 10,000 ਰੁਪਇਆ ਲੈ ਕੇ ਸਾਡੇ ਨਾਲ ਵਸੀਅਤ ਕਰ ਦਿੰਦੇ ਆ। 10,000 ਰੁਪਇਆ ਲੈ ਕੇ ਭੂਆ ਬੋਲਣ ਲੱਗ ਗਈ। ਹਾਂ, ਉਦੋਂ ਭੂਆ ਵੀ ਬੋਲਣ ਲੱਗ ਗਈ, ਤੁਰਨ ਵੀ ਲੱਗ ਗਈ, ਤੁਰ ਕੇ ਅੰਦਰ ਫੋਟੋ ਵੀ ਖਿੱਚ ਕੇ ਵਸੀਅਤ ਵੀ ਹੋ ਗਈ, ਸਾਰਾ ਕੁਝ। ਆਹ ਹਾਲ ਹੈ ਸਰਕਾਰਾਂ ਦਾ। ਬਿਲਕੁਲ ਵੱਧ ਗਿਆ ਕੰਮ। ਇਹ ਤਸਵੀਰ ਵਸੀਅਤ ਤੇ ਲੱਗਿਆ ਹੈਗਾ, 10,000 ਰੁਪਇਆ ਉਹਨਾਂ ਨੇ ਉਹ ਲਿਆ, ਲੈ ਲਿਆ। 20,000 ਰੁਪਇਆ ਲੱਗ ਗਿਆ, 6500 ਰੁਪਏ ਦਾ। 5-4 ਰੁਪਇਆ ਖਾਣ ਪੀਣ ਵਾਲਿਆਂ ਨੂੰ ਵੀ ਦਿੱਤਾ ਹੋ ਵੀ ਚਲੋ ਯਾਰ ਤੁਸੀਂ ਚਾਹ ਪੀ ਲਓ, ਜਾਂ ਗੱਡੀ ਗੁੱਡੀ ਲੈ ਕੇ ਗਏ 15-25-30,000 ਰੁਪਏ 'ਚ ਕੰਮ ਪੈ ਗਿਆ ਸਾਨੂੰ। ਇਹ ਨਿਕਾਇਆ ਨਾਲੇ ਸਾਡੀ ਸਗੀ ਭੂਆ ਸੀ, ਕੋਈ ਆਪਾਂ ਗਲਤ ਨਹੀਂ ਸੀ ਕਰਾ ਰਹੇ। ਪਿੰਡ ਦਾ ਨੰਬਰਦਾਰ ਨਾਲ ਸੀ, ਸਭ ਕੁਝ ਸੀ, ਪਰ ਨਹੀਂ, ਕਹਿੰਦੇ ਹੋਣਾ ਹੀ ਨਹੀਂ ਤੁਹਾਡਾ, ਇਹ ਕਾਮਲੀ ਹੈ ਜੀ ਫਲਾਨਾ। ਤਾਂ ਜਦੋਂ ਪੈਸੇ ਦੇ ਤੇ ਫਿਰ ਕੋਈ ਕਾਮਲਾ ਨਹੀਂ, ਕੋਈ ਕੁਛ ਨਹੀਂ ਕਰਤੀ। ਤੁਹਾਨੂੰ ਬਿੱਲ ਆਇਆ ਹੈਗਾ। ਇੱਕ ਵੀਡੀਓ ਮੈਨੂੰ ਆ ਯਾਦ ਆ ਗਿਆ ਹੁਣ ਖੜੇ ਨੂੰ। ਇੱਕ ਵੀਡੀਓ ਦੇਖੀ ਹੋਣੀ ਕੱਲ, ਸਾਰਿਆਂ ਨੇ ਵਾਇਰਲ ਹੋਈ ਹੈਗੀ, ਦੇਖੀ ਆ ਸਾਰਿਆਂ ਨੇ ਵੀਡੀਓ? ਉਹ ਇੱਕ ਹਾਂਜੀ ਸਾਨੂੰ ਵੀ ਆ ਗਿਆ ਜੀ। ਕਿੰਨਾ ਆ ਗਿਆ ਤੁਹਾਨੂੰ? ਆ ਗਿਆ ਸਾਨੂੰ ਮਾਫ ਸੀਗਾ BPL ਕਰਕੇ। ਹਾਂ, ਤੇ ਹੁਣ ਸਾਨੂੰ ਇਹ 3-4 ਮਹੀਨੇ ਆ ਗਏ, ਮੁੜ ਕੇ ਫਿਰ ਹੁਣ ਨਹੀਂ ਆਈ ਜਾਂਦਾ। ਮਾਫ ਕਰਕੇ ਮਗਰੋਂ ਫੇਰ ਲੈ ਜਾਂਦੇ ਨੇ। ਮੈਂ ਬਿਮਾਰ ਰਹਿਣਾ, ਡੱਬੀ ਜੀ ਪਾਈ ਆ ਮੇਰੇ ਪੇਸਮੈਂਟ ਜੀ, ਹੋ ਰਿਹਾ ਤਾਂ ਤੇ ਹੁਣ ਭਰੀਏ ਕਿੱਥੋਂ? ਮਾਫੀ ਦੇ ਕੇ ਲੋਕਾਂ ਨੂੰ ਤਾਂ ਲੁੱਟ ਲਾ ਕੇ ਨਾ। ਤੁਹਾਨੂੰ ਵੀ ਆਇਆ ਸੀ ਬਿੱਲ, ਤੁਸੀਂ ਕਹਿੰਦੇ ਸੀ? ਅੱਛਾ, ਇਹ ਜਦੋਂ ਆਉਂਦਾ ਨਾ ਬਿੱਲ, ਹਾਂਜੀ ਹਾਂ, ਜਦੋਂ ਬਿੱਲ ਆਉਂਦਾ ਅੱਧੇ ਬੰਦੇ ਤਾਂ ਉਹੀ ਦੌਰਾ ਪੈ ਕੇ ਮਰ ਜਾਂਦੇ ਨੇ। ਕਿਸੇ ਨੂੰ ਜਿਹਨੂੰ 200-300 ਰੁਪਈਆ ਦਿਹਾੜੀ ਹੈ, ਉਹਨੂੰ 40,000 ਤੋਂ ਘੱਟ ਬਿੱਲ ਆਉਂਦਾ ਨਹੀਂ। ਉਹ ਅੱਧਿਆਂ ਦਾ ਉਹੀ ਅਟੈਕ ਹੋ ਜਾਂਦਾ, ਕਈ ਉਹੀ ਮਰਨ ਵਾਲੀ ਹੋ ਜਾਂਦੇ ਆ ਵੀ ਹੁਣ ਕਿੱਥੋਂ ਭਰਾਂਗੇ। ਜੇ ਨਹੀਂ ਭਰਦੇ ਤਾਂ ਉਹ ਲਾ ਕੇ ਲੈ ਜਾਂਦੇ ਆ ਵੀ ਮੀਟਰ ਲਾਉਣੇ ਆ। ਅਗਲਾ ਫਿਰ ਕੀ ਕਰੇ ਜੀ? ਇਹਨਾਂ ਨੇ ਤਾਂ ਇਹ ਦੇਖੋ ਕੋਈ ਸਮਝ ਨਹੀਂ ਆਉਂਦੀ। ਸਾਰੀ ਦੁਨੀਆ ਨੂੰ ਜਿਹੜੇ ਆਗੂਕਾਰ ਹੈ ਉਲਝਾਅ 'ਚ ਪਾਈ ਫਿਰਦੇ ਆ ਵੀ ਇਹ ਦੁਨੀਆ ਨਾਲ, ਪਬਲਿਕ ਨਾਲ ਕਿਉਂ ਠੱਗੀ ਮਾਰਦੇ ਆ। ਪਹਿਲਾਂ 1000 ਰੁਪਈਆ ਕਿਹਾ ਸੀ, ਕਹਿੰਦਾ ਲੱਗਾ ਮਹਿਲਾ, ਜਿਹੜੀ ਮਹਿਲਾ ਸਾਨੂੰ ਤਾਂ ਪਤਾ ਨਹੀਂ, ਬੁੜੀਆਂ ਨੂੰ ਬਈ ਬੁੜੀਆਂ ਨੂੰ 1000 ਰੁਪਈਆ ਮਹੀਨੇ ਦਾ ਮਿਲਿਆ ਕਰੂਗਾ ਨਾ, ਤੇ ਉਹ ਮਿਲਿਆ। ਇਹਨਾਂ ਨੇ ਪੰਜੀ ਨਹੀਂ ਦਿੱਤੀ। ਕਿਸੇ ਨੂੰ 50,000, ਕਿਸੇ ਨੂੰ 60,000, ਕਿਸੇ ਨੂੰ 40,000 ਰੁਪਈਏ ਤੋਂ ਬਿੱਲ ਘੱਟ ਨਹੀਂ। ਅੱਧੇ ਬੰਦੇ ਤਾਂ ਉਦੋਂ ਹੀ ਦਿਲ ਛੱਡ ਜਾਂਦੇ ਆ ਵੀ ਹੁਣ ਕਿਵੇਂ ਕੀ ਬਣੂ। ਜੇ ਨਹੀਂ ਬਿੱਲ ਭਰਦੇ ਤਾਂ ਉਹ ਮੀਟਰ ਪੱਟ ਕੇ ਲੈ ਜਾਂਦੇ ਆ। ਜੇ ਕੁੰਡੀ ਲਾਉਂਦੇ ਆ ਤਾਂ ਦੂਏ ਤੀਏ ਦਿਨ ਆਉਂਦੇ ਆ, ਉਹ ਤਾਰਾਂ ਲਾ ਕੇ ਲੈ ਜਾਂਦੇ ਆ। ਵੀ ਲੋਕ ਇਹ ਇੰਨੇ ਪਰੇਸ਼ਾਨ, ਇਹਨਾਂ ਲੋਕਾਂ ਨੂੰ ਠੱਗੀ ਕਿਉਂ ਮਾਰਦੇ ਆ ਤੇ ਕਿਉਂ ਇੰਨੇ ਇਹ ਕਰਦੇ ਆ। 420 ਕੋਈ ਵੀ ਬਣ ਜੇ, 420 ਤੋਂ ਬਿਨਾਂ ਇਹਨਾਂ ਤੋਂ ਰਿਹਾ ਹੀ ਨਹੀਂ ਜਾਂਦਾ।
ਵੀ ਮਹਿਲ ਉਸਰੇ ਪਏ ਆ, ਤੂੰ ਗਰੀਬਾਂ ਕਿੰਨੀ ਤੇ ਨਿਗਾਹ ਮਾਰੋ ਮਾੜੀ ਮੋਟੀ ਵੀ ਇਹਨਾਂ ਤੋਂ ਕਿੱਥੋਂ ਭਰਨ ਵੀ ਬਿੱਲ। ਤੁਹਾਡਾ ਐਮਐਲਏ ਤਾਂ ਆਪ ਗਰੀਬ ਆ, ਉਹ ਕਹਿੰਦਾ ਮੈਂ ਤਾਂ ਆਪ ਆਮ ਘਰ ਚੋਂ ਉੱਠਿਆ ਮੋਬਾਈਲ ਵੇਚਦਾ ਰਿਹਾ, ਕਹਿੰਦਾ ਮੈਂ। ਸਾਨੂੰ ਜੀ ਅਸੀਂ ਕੋਈ ਪੜ੍ਹੇ ਲਿਖੇ ਤਾਂ ਬੰਦੇ ਹੈ ਨਹੀਂ, ਸਾਨੂੰ ਤਾਂ ਇੰਨਾ ਪਤਾ ਨਹੀਂ। ਜਦੋਂ ਅਸੀਂ ਤਾਂ ਆਏ ਆ ਵੀ ਜਦੋਂ ਦੁਨੀਆ ਕਹਿ ਦਿੰਦੀ ਆ ਵੀ ਐਕਟੀ ਇਹਨੂੰ ਝਾੜੂ ਵਾਲੇ ਨੂੰ ਦੇਖੀਏ ਵੀ ਕੀ ਕਰਦਾ ਹੈ। ਝਾੜੂ ਵਾਲੇ ਕੰਨੀ ਸਾਰਾ ਮੁਲਕ ਹੀ ਹੋ ਗਿਆ। ਉਹਨੂੰ ਹਾਂਜੀ ਉਹਨੂੰ ਜਿਤਾਤਾ, ਉਹ ਪਤੰਦਰ 50,000 ਤੋਂ ਕਿਸੇ ਨੂੰ ਬਿੱਲ ਹੀ ਨਹੀਂ ਘੱਟ ਭੇਜਦਾ। ਆ ਗਿਆ ਨਜ਼ਾਰਾ ਦੇਖ ਕੇ, ਬਦਲਾਅ ਆ ਗਿਆ ਪੂਰਾ। ਨਜ਼ਾਰਾ ਤਾਂ ਹੁਣ ਆਪ ਹੀ ਆਈ ਜਾਂਦਾ। ਹੁਣ ਬਿੱਲ ਤਾਂ ਭਰੇ ਨਹੀਂ ਜਾਂਦੇ, ਕਿਹੜਾ ਬਿੱਲ ਤਾਂ ਮਾਫ ਕਰਾਓ ਨਾ। ਹੁਣ ਗੱਲ ਕੀ ਕਰਦੇ ਹੋ ਜਦੋਂ ਖੁੰਡ ਤੇ ਬੈਠਦੇ ਹੋ? ਪਹਿਲਾਂ ਤਾਂ ਚਲੋ ਗੱਲ ਹੁੰਦੀ ਸੀ ਵੀ ਆਹ ਮੱਝ ਖਰੀਦ ਲਈ, ਆਹ ਕੱਟਾ ਖਰੀਦ ਲਿਆ, ਵੇਚਤਾ। ਹੁਣ ਕੀ ਗੱਲਾਂ ਕਰਦੇ ਹੋ? ਹੁਣ ਕਹਿੰਦੇ ਵੀ ਇਹਨੂੰ ਗਾਹਾਂ ਵਾਸਤੇ ਨੂੰ ਭਾਈ ਜਾਵਾਂ ਵੋਟ ਨਹੀਂ ਪਾਉਣੀ ਯਾਰ, ਸਿੱਧੀ ਗੱਲ ਹੈ। ਇਹਦੇ 'ਚ ਕੀ ਆ ਹੁਣ ਵੀ ਇਹਨੇ ਤਾਂ ਪੱਠਾ ਬਹਾਤਾ, ਲੋਕਾਂ ਨੂੰ 50-50,000 ਬਿੱਲ ਆਈ ਜਾਂਦਾ ਤੇ ਇੱਥੋਂ ਕੁ ਤੱਕ ਹੀ ਹੁੰਦਾ ਵੀ ਜਿਹੜਾ ਸਿਲੰਡਰ ਹੈ ਉਹ ਪਹਿਲਾਂ ਤਾਂ 5 ਸਾਲ ਪੂਰਾ ਤੇਜ਼ ਰੱਖਦੇ ਆ, ਜਦੋਂ ਵੋਟਾਂ ਦਾ ਟਾਈਮ ਆ ਜਾਂਦੇ ਆ ਉਦੋਂ 2-4-500 ਰੁਪਈਆ ਮੰਦਾ ਕਰ ਦਿੰਦੇ ਆ, 10-20 ਦਿਨ ਚ ਮਹੀਨਾ ਕਰ ਦੇਣ ਤੇ ਚਲੋ ਫਿਰ ਉਹੀ ਬਹਾਂ ਕੁਹਾੜੀ ਫੇਰ ਹੋ ਜਾਂਦਾ ਇਹਨਾਂ ਦਾ। 900 ਦਾ ਕਰੇ, ਕੱਲ 200 ਫਿਰ ਵਧਾਤਾ ਸਿਲੰਡਰ ਦਾ। ਕਿਵੇਂ ਬਾਈ? ਪਹਿਲਾਂ 900 ਸਿਲੰਡਰ ਕਰਤਾ ਸੀ ਜੀ, ਕੱਲ 200 ਰੁਪਿਆ ਫਿਰ ਵਧਾਤਾ ਸਿਲੰਡਰ, 1100 ਦਾ ਫਿਰ ਕਰਤਾ ਦੁਬਾਰੇ। 1100 ਦਾ? ਹਾਂ 1135 ਰੁਪਏ ਦਾ ਜੀ। ਕਿੰਨੇ ਬੰਦੇ ਆ ਜਿਹੜੇ, ਇੱਕ ਮਿੰਟ ਪਿੱਛੇ ਨੂੰ ਕੈਮਰਾ ਕਰ ਲਾ ਮਾੜਾ ਜਿਹਾ, ਆਪਾਂ ਸਾਰਿਆਂ ਨੂੰ ਪੁੱਛਦੇ ਆ, ਹੱਥ ਖੜੇ ਕਰ ਦੇਣਗੇ ਇਹ, ਮੈਨੂੰ ਹੱਥ ਖੜਾ ਕਰਕੇ ਜਵਾਬ ਦੇ ਦਿਓ ਹਨਾ। ਹਾਂ 600 ਯੂਨਿਟ ਮਾਫ ਆ ਤੇ 300 ਜਿਹਦਾ 32 ਆਇਆ ਉਹਨੂੰ ਬਿੱਲ ਕਾਹਦਾ ਭੇਜਦੇ ਆ? 300 250 300 250 ਯੂਨਿਟ ਆਈ ਹੈ, ਉਹ ਬਿੱਲ ਕਾਹਦਾ ਭੇਜ ਰਹੇ ਆ? ਇਹ ਸਰਕਾਰ ਨੂੰ ਸਾਨੂੰ ਜਵਾਬ ਤਾਂ ਦੇਣ ਵੀ ਉਹ ਬਿੱਲ ਕਾਹਦਾ ਆਉਂਦਾ। ਜੇ ਬਿੱਲ ਖੜਾ ਹੋਵੇ ਫਿਰ ਤਾਂ ਪਾ ਸਕਦੇ ਆ, ਜਦੋਂ ਖੜਾ ਹੀ ਨਹੀਂ ਕਲੀਅਰ ਬਿੱਲ, ਇਹ ਦੁਬਾਰੇ ਕਿਉਂ ਪਾਉਂਦੇ ਆ ਜੀ? ਕਾਹਦਾ ਪਾਉਂਦੇ ਆ? ਫਿਰ 600 ਕਾਹਦਾ ਮਾਫ? 250 ਦਾ 300 ਦਾ ਬਿੱਲ ਭੇਜੀ ਜਾਂਦੇ, 250 ਯੂਨਿਟ ਮੱਚੇ, 300 ਯੂਨਿਟ ਮੱਚੇ, ਬਿੱਲ ਆਉਂਦਾ 5-5 ਹਜ਼ਾਰ। ਇਹ ਕਾਹਦਾ ਭੇਜਦੇ ਆ ਜੀ? ਗੌਰਮੈਂਟ ਨੂੰ ਇਹੀ ਬੇਨਤੀ ਕਰਦੇ ਆ ਵੀ ਲੁੱਟ ਮਚਾ ਰਹੀ ਹੈ ਗੌਰਮੈਂਟ, ਸਰਕਾਰ ਜਿਹੜੀ ਆਈ ਆ ਬਿਲਕੁਲ ਲੁੱਟ ਮਚਾਉਂਦੀ ਆ। ਹਾਂਜੀ ਇੱਕ ਮਿੰਟ, ਕਿੰਨੇ ਬੰਦੇ ਆ ਜਿਹੜੇ ਲਾਭ ਸਿੰਘ ਉਗੋਕੇ ਨੂੰ ਵੋਟਾਂ ਤੋਂ ਬਾਅਦ ਮਿਲੇ ਆ? ਕੋਈ ਨਹੀਂ ਮਿਲਿਆ ਜੀ। ਆਇਆ ਨਹੀਂ? ਨਾ ਜਮਾ ਨਹੀਂ ਆਇਆ ਲਾਭ ਸਿੰਘ, ਵੋਟਾਂ ਪਵਾ ਕੇ ਮੁੜ ਕੇ ਜਮਾ ਠੱਗੀ ਮਾਰ ਕੇ ਭੱਜ ਗਏ, ਕਿਸੇ ਨੇ ਬਖਾਲੀ ਵੀ ਨਹੀਂ ਦਿੱਤੀ ਸਾਨੂੰ। ਇੱਥੇ ਕੋਈ ਬਰੇ ਖੱਪੇ ਤੇ ਵੀ ਨਹੀਂ ਆਉਂਦੇ। ਵੋਟਾਂ ਪਾਈਆਂ ਨੇ, ਜਿਤਾਇਆ ਹੈਗਾ, ਸਪੋਰਟ ਕਰੀਏ ਉਹਦੀ, ਆ ਨਾਲ ਲੱਭੀ ਵੀ ਸੀ ਉਹਦੇ, ਤੇ ਮੁੜ ਕੇ ਸਾਡੇ ਨੂੰ ਯਾਦ ਨਹੀਂ ਪੁੱਛੀ। ਕੋਈ ਵੀ ਸਾਡੇ ਆਦੇ ਦੁੱਖ ਸੁੱਖ ਦੇ ਵਿੱਚ ਆਇਆ ਹੋਵੇ, ਚਾਹੇ ਕੋਈ ਸਾਡਾ ਵੀ ਕੀ ਇਹਨਾਂ ਦਾ ਵਿਚਾਰਾ ਗਰੀਬਾਂ ਦਾ ਰੱਖਿਆ ਨਹੀਂ ਪੈਰ? ਨਹੀਂ ਜੀ ਪੈਰ ਹੀ ਨਹੀਂ ਰੱਖਿਆ, ਜਿੱਦੇ ਦੇ ਜੁੱਤੇ ਆ ਉਦੋਂ ਬਾਅਦ ਇਹਨਾਂ ਨੇ ਪੈਰ ਹੀ ਨਹੀਂ ਰੱਖਿਆ ਪਿੰਡ 'ਚ। ਉਹ ਤਾਂ ਕਹਿੰਦੇ ਜੀ ਸੱਥਾਂ ਜੋ ਸਰਕਾਰ ਚੱਲੂ ਇੰਨੇ ਕ ਬੰਦਿਆਂ ਨੂੰ ਅਸੀਂ ਮਿਲ ਲਿਆ ਕਰਾਂਗੇ। ਨਹੀਂ ਜੀ ਕੋਈ ਨਹੀਂ ਆਉਂਦਾ ਜੀ, ਕੋਈ ਨਹੀਂ ਆਉਂਦਾ, ਗੱਲਾਂ ਨੇ ਉਹਨਾਂ ਦੀਆਂ। ਹੁਣ ਸਾਨੂੰ ਬਾਦਲ ਵਰਗੀ ਸਰਕਾਰ ਕਾਹਨੂੰ ਆਉਂਦੀ ਹੈ? ਦੇਖ ਲੈ 25 ਸਾਲ ਮੁੱਖ ਮੰਤਰੀ ਜਿਹੜਾ ਬਾਦਲ ਨਜ਼ਾਰੇ ਦੇ ਗਿਆ ਗਰੀਬਾਂ ਨੂੰ, ਕੁੜੀਆਂ ਨੂੰ ਜਿਹੜਾ ਵਿਆਹ ਵਾਲੇ ਸਕਣ ਸਕੀਮ ਦਿੱਤੀ, ਉਹ ਨਾਲ ਦੀ ਨਾਲ ਹੀ ਉਹਦੇ ਦੂਜੇ ਦਿਨ ਹੀ ਖਾਤੇ 'ਚ ਪੈ ਜਾਂਦੇ ਜੀ। ਕੋਈ ਕੰਮ ਕਰਨਾ ਦੂਜੇ ਹੱਥ ਕੋਈ ਰਸਮ ਨਹੀਂ, ਸਿੱਧਾ ਹੀ ਕੰਮ ਹੋ ਜਾਂਦਾ ਜੀ। ਇਹ ਤਾਂ ਲੁੱਟ ਮਚਾਈ ਬੈਠੇ ਸਾਰੇ ਠੱਗ ਨੇ। ਯਾਦ ਆਉਂਦੀ ਆ ਬਾਦਲ ਸਾਹਿਬ ਦੀ? ਆ ਗਈ ਪਿੰਡਾਂ ਦੇ ਵਿੱਚ ਰੋਈ ਜਾਂਦੇ ਹੁਣ ਜੀ, ਬਾਦਲ ਨੂੰ ਯਾਦ ਕਰਦੇ ਜੇ ਬਿੱਲ ਆਏ। ਹੁਣ ਗਰੀਬ ਬੰਦਾ ਉਹ 50,000 ਭਰਨਾ, ਬੁੜੀ ਵੇਚ ਕੇ ਲਿਆ ਕੇ ਭਰੂ, ਡੱਕਾ ਨਹੀਂ ਉਹਦੇ ਕੋਲ, ਟਾਈਮ ਪਾਸ ਕਰਨ ਵਾਲੇ ਬੰਦੇ ਗਰੀਬ। ਹੁਣ ਕਿੱਥੋਂ ਦੇ? ਸਾਡੇ ਕੋਲ ਕਿਸੇ ਕੋਲ ਜਾਇਦਾਦ ਹੈ ਨਹੀਂ ਵੀ ਭਰ ਦਿਆਂਗੇ। ਇਹ ਜਿਹੜੀ ਬਾਦਲ ਸਰਕਾਰ ਬਹੁਤ ਚੰਗੀ ਜੀ, ਆਹ ਜਿਹੜੇ ਲਟੇਰੇ ਨੇ ਸਾਰੇ ਖਾਣ ਵਾਲੇ ਠੱਗ ਸਾਰੇ ਰਲੇ ਹੋਏ। ਬਿਲਕੁਲ। ਤਾਂ ਇਹ ਤਸਵੀਰ ਮੈਂ ਤੁਹਾਡੇ ਨਾਲ ਇਸੇ ਕਰਕੇ ਸਾਂਝੀ ਕੀਤੀ ਅੱਜ ਕਿ ਬਿੱਲ ਆ ਜਿਹੜਾ 40 ਤੋਂ 50,000 ਆਇਆ, ਪਰ ਲੋਕ ਕਹਿ ਰਹੇ ਨੇ ਕਿ ਪਹਿਲਾਂ ਵਾਲੀਆਂ ਸਰਕਾਰਾਂ ਬਹੁਤ ਚੰਗੀਆਂ ਸੀ, ਪਹਿਲਾਂ ਵਾਲੀਆਂ ਸਰਕਾਰਾਂ ਦੇ ਹੁੰਦੇ ਹੋਏ ਸਾਨੂੰ 1 ਰੁਪਿਆ ਬਿੱਲ ਦਾ ਨਹੀਂ ਸੀ ਭਰਨਾ ਪੈਂਦਾ। ਬੇਸ਼ੱਕ ਉਹ ਕਹਿੰਦੇ ਅਕਾਲੀਆਂ ਦੀ ਸਰਕਾਰ ਸੀ, ਬੇਸ਼ੱਕ ਉਹ ਕਾਂਗਰਸੀਆਂ ਦੀ ਸਰਕਾਰ ਸੀ, ਪਰ ਸਰਕਾਰ ਸੀ ਜਿਹੜੀ ਉਹ ਪਹਿਲਾਂ ਵਾਲੀ ਚੰਗੀ ਸੀ, ਇਹਨਾਂ ਲੋਕਾਂ ਦਾ ਇਹ ਕਹਿਣਾ ਹੈਗਾ। ਤੇ ਤਸਵੀਰ ਮੈਂ ਸਾਂਝੀ ਕਰਨ ਦੀ ਕੋਸ਼ਿਸ਼ ਕੀਤੀ ਆ। ਕੋਸ਼ਿਸ਼ ਇਹ ਵੀ ਰਹੇਗੀ ਕਿ ਅਗਲੇ ਪਿੰਡਾਂ ਦੇ ਵਿੱਚ ਵੀ ਜਾਇਆ ਜਾਵੇ, ਉਹਨਾਂ ਪਿੰਡਾਂ ਦੇ ਵਿੱਚ ਵੀ ਜਿਹੜੀ ਕਿ ਗੱਲਬਾਤ ਕੀਤੀ ਜਾਵੇ। ਇੱਕ ਗੱਲ ਮੈਨੂੰ ਹੋਰ ਦੱਸੋ, ਤੁਹਾਡੇ ਪਿੰਡ ਦੇ ਵਿੱਚ ਡਿਸਪੈਂਸਰੀ ਹੈ, ਕੋਈ ਹਸਪੀਟਲ? ਕੋਈ ਨਹੀਂ ਹੈਗਾ ਜੀ, ਕੁਛ ਵੀ ਹੈ ਨਹੀਂ ਪਿੰਡ 'ਚ। ਸਾਡੇ ਨਹੀਂ ਹੈਗਾ ਜੀ, ਕੋਈ ਸਹੂਲਤ ਹੈ ਨਹੀਂ ਜੀ, ਕੋਈ ਸਹੂਲਤ ਹੈ ਨਹੀਂ ਸਾਡੇ ਪਿੰਡ 'ਚ। ਛੱਪੜ ਵੀ ਹੈ ਨਹੀਂ, ਪਾਣੀ ਦਾ ਵਿਕਾਸ ਹੈ ਨਹੀਂ। ਇੱਥੇ ਆ ਸਾਰਾ ਨਰਕ ਲੱਗਿਆ ਪਿਆ ਪਿੰਡ 'ਚ, ਕੋਈ ਸਹੂਲਤ ਹੈ ਨਹੀਂ ਪਿੰਡ 'ਚ। ਕੋਈ ਸਹੂਲਤ ਨਹੀਂ ਆ। ਬੱਟੇ ਦਾ ਪਾਏ ਪਏ ਸੀ ਪਰਲੇ ਪਾਸੇ। ਹਾਂਜੀ ਉਹ ਮੰਡੀ ਦੀ ਸੜਕ ਬਣਦੀ ਹੈ ਜੀ, ਮੰਡੀ ਵਾਲੀ ਮੰਡੀ ਸੜਕ ਬਣਦੀ ਹੈ। ਵਾਟਰ ਬਾਕਸ ਦਾ ਨਹੀਂ ਕੋਈ ਸਾਂਭ ਰਿਹਾ ਉਹਨੂੰ, ਨਾ ਕੋਈ ਸਰਕਾਰ ਸਾਂਭਦੀ ਆ, ਨਾ ਕੋਈ ਪੰਚਾਇਤ ਸਾਂਭ ਰਹੀ ਆ ਵਾਟਰ ਬਾਕਸ ਨੂੰ ਵੀ ਜੀ। ਬਸ ਉਹ ਤੇਰੇ ਮੇਰੇ ਵਰਗੇ ਲੋਕ ਜੋ ਵਿਗੜ ਤਿਗੜ ਹੋ ਜਾਂਦੇ, ਤੇਰੇ ਮੇਰੇ ਵਰਗੇ ਲੋਡ ਕਰਾ ਕੇ ਪਾਣੀ ਵਰਤਦੇ ਆ ਜੀ ਉਹਨੂੰ, ਉਹ ਵੀ ਸਹੀ ਨਹੀਂ ਪਾਣੀ ਸਾਨੂੰ ਆ ਰਿਹਾ ਜੀ। 5 ਸਾਲਾਂ ਬਾਅਦ ਉਹ ਸੜਕ ਹੁਣ ਬਣ ਰਹੀ ਆ, ਉਹ ਵੀ ਹਜੇ ਬੱਟੇ ਹੀ ਪਾਏ ਹੋਏ ਆ, ਸਿਰੇ ਨਹੀਂ ਚੜੀ ਹੋਈ। ਹਾਂਜੀ
ਸਾਡੀ ਇਹੀ ਬੇਨਤੀ ਹੈ ਜੀ ਸਰਕਾਰ ਮੂਰੇ ਵੀ ਅਸੀਂ ਜਿਤਾਇਆ ਵੀ ਜਿੱਤਿਆ ਵੀ ਹੈ, ਪਿੰਡਾਂ ਦੇ ਭੈਣ ਭਾਈ ਦੇ ਸਹਾਰੇ ਨਾਲ ਜਿੱਤਿਆ। ਸਾਨੂੰ ਇੰਨੀ ਪਰੇਸ਼ਾਨੀ ਆਉਣੀ ਨਹੀਂ ਚਾਹੀਦੀ। ਅੱਗੇ ਨਾਲ ਵੀ ਤੰਗ ਕਰਤਾ ਜੀ ਸਾਨੂੰ ਬਹੁਤ ਜ਼ਿਆਦਾ। ਹਾਂਜੀ ਹਾਂਜੀ 3 ਵਾਰੀ ਜਿੱਤਿਆ ਜੀ ਇੱਥੋਂ ਅਸੀਂ, ਇਹ ਆਮ ਪਾਰਟੀ ਹਾਂ 3 ਵਾਰੀ ਜਿਤਾਏ ਨੇ ਇੱਥੋਂ, ਇੱਕ ਵਾਰੀ ਨਹੀਂ ਜਿਤਾਏ, ਹੁਣ ਵੀ ਜਿਤਾਏ ਨੇ ਇਹ। ਆ ਸਾਡੀ ਫੱਟੀ ਸੰਭਾਲ ਕੇ ਪਹੁੰਚਦਾ ਇਹ। ਜੋ ਭਗਵੰਤ ਮਾਨ ਕਹਿੰਦੇ ਹੁੰਦੇ ਸੀ ਆ ਕੇ ਇੱਥੇ ਵੀ 4 ਵਜੇ ਨੂੰ ਕੰਮ ਹੋ ਜੇ, ਫਿਰ ਕਹਿੰਦੇ ਹਾਂ ਇਹ ਗੱਲ ਸੁਣੀ ਹੋਣੀ ਆ। ਬਥੇਰੀ ਸੁਣੀਆਂ ਜੀ ਗੱਲਾਂ, ਕਹਿੰਦੇ 4 ਵਜੇ ਤੁਹਾਡਾ ਕੰਮ ਹੋਊਗਾ, ਫਿਕਰ ਨਾ ਕਰੋ ਤੁਸੀਂ। ਸਭ ਕਾ ਇੱਥੇ ਕਹਿ ਕਰੇ ਮੈਂ ਮਾਨ ਕੋ ਤਾਂ ਸਾਡੀਆਂ ਬੁੜੀਆਂ ਨੂੰ ਭਰਜਾਈਆਂ ਬਣਾ ਲਿਆ ਕਰੇ। ਹਾਂ ਲਾ ਕੌਣ ਬਣਾਇਆ ਕਰੇ? ਮਾਨ, ਭਗਵੰਤ ਮਾਨ। ਹਾਂ ਮੈਂ ਜੀ ਆਪਣਾ ਮਾਨ ਕੋ ਤਾਂ ਸਾਰੀਆਂ ਮੇਰੀਆਂ ਭਰਜਾਈਆਂ ਹੀ ਲੱਗਦੀਆਂ। ਹੁਣ ਭਰਜਾਈਆਂ ਨੂੰ ਘਲਤਾ 20-40 ਹਜ਼ਾਰ ਬਿੱਲ, ਆਪਾਂ ਬੰਨਤੀ ਪੱਗ। ਹਾਂ ਇੱਥੇ ਕਿਹੜਾ ਗੁਰਦੁਆਰੇ ਉਹਨਾਂ ਨੂੰ ਕਹਿੰਦਾ ਸਾਡਾ ਮਾਨ ਗੋਤ ਆ, ਉਹਨਾਂ ਨੂੰ ਜਿੰਨੀਆਂ ਬੁੜੀਆਂ ਸਾਰਿਆਂ ਨੂੰ ਭਰਜਾਈ ਬਣਾ ਦੇ, ਜਾ ਕੇ ਉੱਥੇ ਵਿਆਹ ਕਰਾ ਲਿਆ। ਆਪਾਂ ਨੂੰ ਦੇਖ ਲੈ ਦੁਬਾਰੇ। ਹਾਂ ਆਪਾਂ ਇਹਨੇ ਕਿਹਾ ਵਿਆਹ ਤੁਹਾਡੀ ਭਰਜਾਈ ਆ ਗਈ, ਵਿਆਹ ਨਵਾਂ ਵਿਆਹ ਕਰਵਾਇਆ ਮੈਂ ਵੀ ਇਹਦੇ ਨਾਲ ਵੀ ਉਹ ਹੋਣੀ ਚਾਹੀਦੀ ਆ। ਤੁਹਾਨੂੰ ਮਾਰ ਕੇ ਨਹੀਂ ਗਿਆ ਸੀ? ਨਾ ਸਾਨੂੰ ਬਰਾਤ ਲਗਿਆ, ਨਾ ਸਾਨੂੰ ਖਵਾਇਆ ਪਿਆ, ਕੁਝ ਨਹੀਂ ਕਰਿਆ। ਇੱਥੇ ਹੀ ਲਾ ਗਿਆ ਰੱਥੇ, ਇੱਥੇ ਕਰ ਗਿਆ ਕੰਮ ਦੀ ਯਾਰ। ਸਾਡੀ ਜਾਤ ਵੀ ਨਹੀਂ ਪੁੱਛੀ ਕਦੇ। ਮਿੱਠੀਆਂ ਝੇਟਾ ਕਰਕੇ ਸਭ ਤੋਂ ਜੀ ਮਿੱਠੀਆਂ ਝੇਟਾ ਕਰਕੇ ਨਾ ਇਹ ਕੰਮ ਕੀਤਾ ਬਈ, ਹੋਰ ਕੱਖ ਨਹੀਂ। ਬਸ ਤਾਂ ਦੇਰਾ ਤੇਰੇ ਸਾਹਮਣੇ ਬਿੱਲ ਤੈਨੂੰ ਦਿਖਾਤੇ 20-20 ਹਜ਼ਾਰ ਹਰੇਕ ਨੂੰ ਆ ਗਿਆ। ਹਾਂ ਬਣਾ ਕੇ ਜੀ ਵਿਆਹ ਕਰਾਉਣਾ ਜੀ, ਉਹ ਵਿਆਹ ਕਰਾ ਗਿਆ, ਭਰਜਾਈਆਂ ਬਣਾ ਕੇ ਵੀ ਨਾਲ ਵਿਚੋਲੇ ਵਿਚਾਲੇ ਬਣ ਜਾਣਗੇ। ਕੋਈ ਖੜਾ ਤਾਂ ਹੀ ਨਹੀਂ ਬਰਾਬਰ ਉਹਦੇ ਕੋਈ। ਕਿਉਂ ਵਿਚੋਲੇ ਬਣਾ ਗਿਆ, ਸਾਰੀਆਂ ਬੁੜੀਆਂ ਨੂੰ ਨਾਲ ਰੱਖ ਲਿਆ। ਕੋਈ ਭੈਣ ਸੀ ਉਹਨੂੰ ਵੀ ਭਰਜਾਈ ਬਣਾ ਗਿਆ, ਜੇ ਬੁੜੀ ਸੀ ਉਹਨੂੰ ਵੀ ਭਰਜਾਈ ਬਣਾ ਗਿਆ। ਬਸ ਵਿਆਹ ਕਰਾਉਣਾ ਸੀ, ਵਿਆਹ ਕਰਾ ਗਿਆ ਉਹ ਬਹਾਨੇ ਨਾਲ, ਇੰਨੇ ਨਾਲ ਹੈ ਹੁਣ ਵਿਆਹ ਹੁੰਦਾ ਨਹੀਂ ਸੀਗਾ। ਇਹ ਸਾਰੀ ਸਰਕਾਰਾਂ ਹੀ 25-2500 ਰੁਪਇਆ ਕਰੂੰ, ਹਾਲੇ ਉੱਥੇ ਹੀ ਖੜਾਗਾ। ਦੂਜੀ ਵੀ ਰੁਕੀ ਪਈ ਆ, ਆਉਂਦੀ ਨਹੀਂ ਉਹ ਟਾਈਮ ਨਾਲ। ਸਾਨੂੰ 5 ਘੱਟ ਤੱਕ ਇੱਥੋਂ ਲੈ ਲੈਂਦੇ ਸੀ, ਸਾਨੂੰ ਕਹਿੰਦਾ ਕਿ ਉੱਥੋਂ ਬੈਂਕ 'ਚ ਲਿਆ ਕਰੋ। ਉੱਥੇ 2 ਦਿਨ ਦੇ ਤੇ ਲਾਤਰੀ ਦੀ ਮਰਦੀ ਦੁਨੀਆ, 1-2 ਤਾਂ ਮੈਂ ਕਹਿੰਦਾ ਦੌਰੇ ਪੈ ਗਏ ਹੋਣਗੇ, 1-2 ਦੇ ਪੈਨਸ਼ਨ ਲੈਣ ਗਏ। ਪੈਨਸ਼ਨ ਲੈਣ ਇਹ ਤੋਂ ਬਾਅਦ ਉੱਤੇ ਲੱਗ ਗਏ ਹੋਣੇ ਨਾ। ਉੱਤੇ ਤਾਂ ਲੱਗਣੇ ਹੀ ਆ ਫਿਰ ਉਹ ਤਾਂ ਸਾਰਾ। ਹੁਣ ਤਾਂ ਸਾਨੂੰ ਇੱਥੇ ਪਿੰਡ 'ਚੋਂ ਲੈਂਦੇ ਸੀਗੇ ਚੰਗੇ, ਕਿ ਉੱਥੇ ਅਸੀਂ ਬੈਂਕ ਜਾਇਆ ਕਰਕੇ ਹੁਣ ਕਿੱਥੋਂ ਜਾ ਤੁਰਿਆ ਮੇਤੋਂ ਨਹੀਂ ਜਾਂਦਾ। ਜਦੋਂ ਹੁਣ ਭਗਵੰਤ ਮਾਨ ਆਉਣਗੇ, ਰੱਬ ਸੁੱਖ ਰੱਖੇ ਵੀ ਇੱਥੇ ਆਉਣ ਤੁਹਾਡੇ ਪਿੰਡ ਦੇ ਵਿੱਚ, ਉਹਨਾਂ ਨੂੰ ਪੁੱਛੋਗੇ ਵੀ ਤੂੰ ਤਾਂ ਸਾਨੂੰ ਬਰਾਤ ਵੀ ਨਹੀਂ ਲੈ ਕੇ ਗਿਆ? ਹਾਂ ਵੀ ਸਾਨੂੰ ਕੀ ਨਹੀਂ ਗਾ, ਫਿਰ ਸਾਰਾ ਕੁਝ ਪੁੱਛਾਂਗੇ ਵੀ ਸਾਨੂੰ ਉੱਥੇ ਤੋੜ ਦਿੰਦਾ। 25-2500 ਰੁਪਇਆ ਕਰਿਆ, ਕਿੱਧਰ ਗਿਆ ਸਾਡਾ ਉਹ? ਉਹੀ ਸਾਡਾ 1500 ਰੁਪਇਆ ਖੜਾ ਜਿਹੜਾ ਪਿੱਛੇ ਕਰਿਆ ਵਾ ਸੀਗਾ ਉਹਨਾਂ ਦਾ। ਅਫਸੋਸ ਹੁੰਦਾ ਵੀ ਅਸੀਂ ਭਗਵੰਤ ਮਾਨ ਨੂੰ ਵੋਟਾਂ ਪਾਈਆਂ, ਉਹਨੇ ਸਾਨੂੰ ਮਾਨ ਦੇ ਗੋਤ ਤੇ ਅਸੀਂ ਵੋਟਾਂ ਪਾਤੀਆਂ। ਮਾਨ ਦੇ ਗੋਤ ਤੇ ਵੋਟਾਂ ਪਾਤੀਆਂ, ਸਾਡਾ ਬੰਦਾ ਇਹ ਜਿੱਥੇ ਆ ਕੇ ਦੇਖ ਲਿਆ, ਇਹਨੂੰ ਦੂਜਿਆਂ ਨੂੰ ਤਾਂ ਦੇਖ ਲਿਆ ਵੀ ਇਹ ਵੀ ਦੇਖ ਲਈਏ, ਹੁਣ ਇਹ ਵੀ ਦੇਖ ਲਿਆ। ਇਹ ਸੀਟ ਤੋਂ ਬਈ 3 ਵਾਰੀ ਜਿੱਤਿਆ, ਤਾਂ ਇਹ ਸੀਟ ਤੋਂ ਭਦੌੜ ਸੀਟ ਤੋਂ 3 ਵਾਰੀ ਜਿੱਤਿਆ, ਇੱਕ ਵਾਰੀ ਜਿੱਤਿਆ ਵੀ ਇੱਕ ਵਾਰੀ ਜਿੱਤਿਆ ਆਪਾਂ। ਇਸ ਵਾਰ ਤਾਂ ਸਿਮਰਜੀਤ ਮਾਨ ਨੂੰ ਜਿਤਾਦਾ, ਫਿਰ ਕਿਤੇ ਇਸ ਭਦੌੜ ਹਲਕੇ ਚੋਂ ਸਿਮਰਜੀਤ ਮਾਨ ਵੀ ਜਿੱਤਿਆ, ਸੰਗਰੂਰ ਹਲਕੇ ਚੋਂ ਜਿੱਤੇ ਨੇ ਸਿਮਰਜੀਤ। ਹੁਣ ਤਾਂ ਉਹ ਤਾਂ ਹੋਣਾ ਹੀ ਹੈ ਭਾਈ, ਬਸ ਦੇਖ ਲੈਂਦਾ ਵੀ ਕੱਢਣ ਪਾਉਣ। ਹਾਂ ਮਾਨ ਵੀ ਪੂਰਾ ਚੋਟੀ ਦਾ ਲੀਡਰ ਹੈ, ਪੂਰਾ ਵਧੀਆ ਸਹੀ ਬੰਦਾ ਜੀ। ਉਹ ਜਿਹੜੀ ਗੱਲ ਕਹਿ ਦਿੰਦਾ ਜੀ ਉਹ ਲਿਖ ਦਿੰਦਾ ਵੀ ਆਹ ਕੰਮ ਹੋ ਗਿਆ। ਜਿਹੜੀ ਗੱਲ ਕਹਿ ਦਿੰਦੇ ਮਾਨ ਸਾਹਿਬ ਉਹ ਬਹੁਤ ਸਹੀ ਕਰਦਾ ਜੀ ਗੱਲਾਂ ਮਾਨ ਸਾਹਿਬ। ਆ ਜਿਹੜੇ ਦੂਜੇ ਲੰਗਾੜੇ ਵੜ ਗਏ ਤੇ ਆ ਕੇ ਮੁੜ ਕੇ ਕਿਸੇ ਦੇ ਮਰੇ ਤੇ ਨਹੀਂ ਆਉਂਦੇ, ਕਿ ਵਿਆਹ ਸ਼ਾਦੀ ਵਿੱਚ ਕੋਈ ਬੰਦਾ ਨਹੀਂ ਆ ਰਿਹਾ। ਇਹੋ ਜਿਹੇ ਬੰਦੇ ਨੇ ਤੰਗ ਕਰੀ ਬੈਠੇ ਗਰੀਬਾਂ ਨੂੰ, ਸਭ ਨੂੰ ਹੁਣ ਦੁਖੀ ਹੈ ਇਸ ਟਾਈਮ। ਸ਼ੁਕਰੀਆ ਜੀ। ਤਾਂ ਅਸੀਂ ਇਸ ਵਕਤ ਇਸ ਪਿੰਡ ਦੇ ਵਿੱਚ ਖੜੇ ਸੀ, ਤਾਂ ਇਸ ਪਿੰਡ ਦੇ ਨਾਲ ਜਿੰਨੇ ਕੁ ਲੋਕ ਆਏ ਨੇ ਉਹਨਾਂ ਨਾਲ ਗੱਲ ਕੀਤੀ ਆ, ਕਿਉਂਕਿ ਇਹ ਲੋਕ ਉਹ ਆਏ ਨੇ ਜਿਨ੍ਹਾਂ ਨੂੰ 40,000 50,000 20,000 26,000 22,000 4,000 5,000 ਕਿਸੇ ਨੂੰ 5,000 ਤੋਂ ਘੱਟ ਜਿਹੜਾ ਇਸ ਪਿੰਡ ਦੇ ਵਿੱਚ ਬਿੱਲ ਨਹੀਂ ਆਇਆ ਹੋਣਾ, ਕਿਉਂਕਿ ਇਹ ਲੋਕਾਂ ਨੇ ਬਿੱਲ ਵੀ ਆਪਣੇ ਨਾਲ ਚੱਕੀ ਫਿਰਦੇ ਨੇ। ਇੱਕ ਬਾਪੂ ਦਾ ਪੂਰਾ ਲਿਫਾਫਾ ਭਰੀ ਫਿਰਦਾ, ਕਹਿੰਦਾ ਅਕਾਲੀ ਦਲ ਦੇ ਵੇਲੇ ਨਹੀਂ ਬਿੱਲ ਆਇਆ, ਕਾਂਗਰਸ ਦੇ ਵੇਲੇ ਨਹੀਂ ਬਿੱਲ ਆਇਆ, ਤੇ ਹੁਣ ਆ ਜਿਹੜਾ ਉਹ ਬਿੱਲ ਆਉਣਾ ਸ਼ੁਰੂ ਹੋ ਗਿਆ। ਉਹ ਲਿਫਾਫਾ ਦਿਖਾ ਦਿਓ, ਉਹ ਲਿਫਾਫਾ ਭਰਿਆ ਹੋਇਆ ਹੈਗਾ ਬਾਪੂ ਦੇ ਕੋਲੇ, ਪੂਰਾ ਲਿਫਾਫਾ। ਇੱਕ ਇਹ ਸੀ, ਇਹ ਦੇਖੋ ਇਹ ਲਿਫਾਫੇ ਆ ਜਿਹੜੇ ਭਰੇ ਹੋਏ ਨੇ। ਜਿੱਦੇ ਦੇ ਮੇਰੇ ਮੀਟਰ ਲੱਗਿਆ ਆ ਗੁਰੂ ਘਰ ਦੇ ਵਿੱਚ ਖੜਿਆ ਸੀ, ਨਾ ਝੂਠ ਮਾਰੀਏ ਨਾ ਮਾਰਨ ਦੀ ਲੋੜ ਆ। ਪਰ ਹੁਣ ਬੋਰਡ ਦਾ ਐਂ ਦੁੱਖ ਆਉਂਦਾ ਜਿਵੇਂ ਭਖਰਾ ਵੱਜ ਕੇ ਜ਼ਹਿਰ ਕੰਡਾ ਵੱਜਦਾ ਨੇ, ਐਂ ਵੱਜਦਾ ਹੁਣ ਸਾਨੂੰ ਦੁੱਖ ਆਉਂਦਾ ਬੋਰਡ ਦਾ, ਵੀ ਸਾਡੀ ਕੋਈ ਕਦਰ ਨਹੀਂ ਪਾਈ ਬੋਰਡ ਦੀ। ਬਿਲਕੁਲ ਵੋਟਾਂ ਅਸੀਂ ਪਾਈਆਂ ਤੇ ਸਾਨੂੰ ਉਦੋਂ ਵੀ ਤੰਗ ਕਰਤਾ, ਨਜਾਇਜ਼ ਬਿੱਲ ਆਉਣ ਲੱਗ ਗਏ, ਨਜਾਇਜ਼ ਖਰਚੇ ਪੈਣ ਲੱਗ ਗਏ। ਸਾਡੀ ਇਹੀ ਬੇਨਤੀ ਹੈ, ਸਾਡਾ ਇਨਸਾਫ ਹੋਣਾ ਚਾਹੀਦਾ। ਜੇ ਗੌਰਮੈਂਟ ਜਿੱਤੀ ਆ ਤੇ ਭਗਵੰਤ ਮਾਨ ਮੂਹਰੇ ਇਹੀ ਬੇਨਤੀ ਹੈ, ਤੇ ਨਹੀਂ ਗਾਹਾਂ ਨੂੰ ਤੇ ਅਸੀਂ ਫਿਰ ਜਿਹੋ ਜਿਹਾ ਕੁਛ ਹੋਊ ਉਹ ਜਿਹਾ ਕਰਾਂਗੇ ਜੀ। ਹਾਂਜੀ ਹਾਂਜੀ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਖਬਰ ਬਹੁਤ ਲੰਬੀ ਹੋ ਗਈ ਆ, ਕਿਉਂਕਿ ਲੋਕਾਂ ਦੇ ਨਾਲ ਥੋੜਾ ਬਹੁਤਾ ਹਾਸਾ ਮਜ਼ਾਕ ਵੀ ਹੋਇਆ, ਤੇ ਹਾਸੇ ਮਜ਼ਾਕ ਦੇ ਵਿੱਚ ਜਿਹੜਾ ਗੱਲਾਂ ਨੇ ਉਹ ਸੱਚੀਆਂ ਨੇ। ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜੇ ਰਹਿਣਾ। ਅਸੀਂ ਕੋਸ਼ਿਸ਼ ਕਰਦੇ ਰਵਾਂਗੇ ਕਿ ਅਸੀਂ ਹਰ ਇੱਕ ਪਿੰਡ ਦੇ ਵਿੱਚ ਪਹੁੰਚ ਸਕੀਏ, ਜਿਹੜੇ ਪਿੰਡ ਦੇ ਲੋਕਾਂ ਨੂੰ ਕੋਈ ਵੀ ਦੁੱਖ ਤਕਲੀਫ ਆਉਂਦੀ ਆ
ਤੇ ਮੇਰੇ ਸਹਿਯੋਗੀ ਸਾਥੀ ਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਇਹ ਬਿੱਲ ਹੱਥਾਂ 'ਚ ਫੜਿਆ, ਕਿੰਨਾ ਬਿੱਲ ਆਇਆ, ਕਿੰਨਾ ਭਰ ਕੇ ਆਏ? 2100 ਰੁਪਏ ਦਾ ਭਰਿਆ ਮੈਂ, 2110 ਵੀ ਪਿਛਲੇ ਮਹੀਨੇ। ਆ ਹੁਣ ਮੈਨੂੰ 5.5 ਭੇਜਤਾ ਜੀ। ਨਾ ਕੋਈ ਸਾਡੇ ਮੋਟਰ ਹੈ, ਨਾ ਕੋਈ ਸਾਡੇ ਏਸੀ ਲੱਗਿਆ ਹੋਇਆ। ਜਾਂ ਤਾਂ ਕੋਈ ਹੋਵੇ ਨਾ, ਤਾਂ ਨਾ ਕੋਈ ਮੋਟਰ ਹੈ ਸਾਡੇ। ਆ ਬਲਬ ਚੱਲਦੇ ਆ ਜਾਂ ਪੱਖੇ ਜੀ ਸਾਡੇ। ਇਹਨਾਂ ਨੂੰ ਬਿੱਲ ਆਏਗਾ 19,820 ਰੁਪਏ। ਮੁੰਡਾ ਜੀ ਗੱਭਰੂ ਨੌਜਵਾਨ, ਉਹ ਵੀ ਗੁਜ਼ਰ ਗਿਆ। ਛੋਟੇ ਛੋਟੇ ਪੋਤੇ ਜੀ, ਪੋਤੇ ਜੀ, ਉਹ ਵੀ ਭੱਜ ਗਏ ਘਰੋਂ ਜੀ ਬਾਗ ਕੇ। ਜਦੋਂ ਕੋਈ ਭੁੱਖ ਤੇ ਜਦੋਂ ਕੋਈ ਕੰਮ ਹੀ ਨਹੀਂ ਕਰਨ ਵਾਲਾ ਕੋਈ ਕਰੇ। ਜਿਹੜਾ ਬਿੱਲ ਆਏ ਭਰੋਂਗੇ ਕਿਵੇਂ? ਇੰਨਾ ਬਿੱਲ ਆ ਗਿਆ। ਕਮਾਈ ਇਹ ਨਹੀਂ, ਮੈਂ ਭਰੂ ਵੀ ਕਿੱਥੋਂ ਜੀ? ਵੀ ਬੰਦੇ ਤੋਂ ਕਮਾਈ ਨਹੀਂ ਹੁੰਦੀ। ਮੁੰਡਾ ਨੌਜਵਾਨ ਸੀ ਕਰਨ ਵਾਲਾ, ਉਹ ਮਰ ਗਿਆ। ਬਹੂ ਵੀ ਭੱਜ ਗਈ, ਪੋਤੇ ਜੀ ਛੋਟੇ ਛੋਟੇ 2-3 ਸਾਲਾਂ ਦੇ, ਉਹ ਵੀ ਬਾਗ ਕੇ। ਜਦੋਂ ਕੰਮ ਵਾਲਾ ਹੀ ਹੈ ਨਹੀਂ, ਮੈਂ ਕਿੱਥੋਂ ਭਰੂੰ? ਤੁਹਾਨੂੰ ਵੀ ਬਿੱਲ ਆਇਆ ਜੀ? ਕਿੰਨਾ ਕੁ ਆ ਗਿਆ ਤੁਹਾਨੂੰ ਬਿੱਲ? 18,000। ਹੁਣ ਫਿਰ ਭਰੋਂਗੇ ਕਿਵੇਂ? ਭਰਿਆ ਜਾਂਦਾ ਮੈਂ ਤਾਂ ਢਿੱਲਾ ਰਹਿਣਾ, 2 ਸਾਲ ਹੋ ਗਏ। ਪੰਜਾਬ ਦੇ ਵਿੱਚ ਪੰਜਾਬ ਸਰਕਾਰ ਬਣੀ ਤਾਂ ਬਦਲਾਅ ਦਾ ਨਾਅਰਾ ਦਿੱਤਾ। ਪੰਜਾਬ ਦੇ ਵਿੱਚ ਕਿਹਾ ਗਿਆ ਕਿ ਇਹ ਸਰਕਾਰ ਸੱਥਾਂ ਤੋਂ ਚੱਲੇਗੀ। ਇਸ ਸਰਕਾਰ ਨੂੰ ਵੋਟਾਂ ਪਾਓ, ਅਸੀਂ ਤੁਹਾਡੇ ਆ, ਤੁਹਾਡੇ ਵਿੱਚੋਂ ਆ ਤੇ ਤੁਹਾਡੇ ਵਰਗੇ ਆ। ਪਰ ਪਿਛਲੇ ਦਿਨਾਂ ਤੋਂ ਇੱਕ ਚਰਚਾ ਗਈ ਜਿਹੜੀ ਕਿ ਉਹ ਬਣੀ ਹੋਈ ਆ। ਉਹ ਚਰਚਾ ਕੀ ਆ ਕਿ ਪੰਜਾਬ ਸਰਕਾਰ ਨੇ 600 ਯੂਨਿਟ ਸੀ ਜਿਹੜੀ ਉਹ ਮਾਫ ਕੀਤੀ ਸੀ। ਪਰ ਮਾਫ ਕਿੰਨਾਂ ਨੂੰ ਕੀਤੀ ਆ ਇਹ ਤਾਂ ਹੁਣ ਲੋਕ ਦੱਸਣਗੇ। ਹੱਥਾਂ ਦੇ ਵਿੱਚ ਬਿੱਲ ਫੜੀ ਖੜੇ ਨੇ। ਕਿਸੇ ਨੂੰ 5000 ਆਇਆ, ਕਿਸੇ ਨੂੰ 4000 ਬਿੱਲ ਦਾ ਆਇਆ, ਤੇ ਕਿਸੇ ਨੂੰ 18000 ਆਇਆ, ਤੇ ਕਿਸੇ ਨੂੰ 22000 ਆਇਆ। ਇਹ ਪਿੰਡ ਭਗਤਪੁਰਾ ਮੋੜ ਆ, ਭਦੌੜ ਹਲਕੇ ਦਾ ਪਿੰਡ ਆ, ਜ਼ਿਲ੍ਹਾ ਬਰਨਾਲਾ ਪੈ ਜਾਂਦਾ। ਤਾਂ ਇੱਥੇ ਅੱਜ ਅਸੀਂ ਖਬਰ ਕਰਨ ਦੇ ਲਈ ਪਹੁੰਚੇ ਹਾਂ। ਕੋਸ਼ਿਸ਼ ਰਹਿੰਦੀ ਹੈ ਕਿ ਆਮ ਲੋਕਾਂ ਦੇ ਜਿਹੜੇ ਦੁੱਖ ਨੇ ਉਹ ਸੁਣੇ ਜਾਣ। ਆਮ ਲੋਕਾਂ ਨੂੰ ਜੋ ਸਹੂਲਤਾਂ ਮਿਲਦੀਆਂ ਨੇ ਉਹਨਾਂ ਦੇ ਉੱਪਰ ਸਰਕਾਰ ਕਿੰਨਾ ਕੁ ਪਹਿਰੇ ਦਿੰਦੀ ਆ, ਕਿੰਨਾ ਕੁ ਠੋਸ ਕਦਮ ਚੁੱਕਦੀ ਆ, ਉਹਨਾਂ ਦੇ ਉੱਪਰ ਵਿਚਾਰ ਚਰਚਾ ਕੀਤੀ ਜਾਵੇ। ਜਿਵੇਂ ਪਿਛਲੇ ਦਿਨਾਂ ਦੇ ਦੌਰਾਨ ਇੱਕ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਆ ਕਿ ਹੰਡਿਆਏ ਦੇ ਵਿੱਚ ਇੱਕ ਸਪੈਸ਼ਲਿਸਟ ਹਸਪੀਟਲ ਬਣਨਾ ਸੀ, ਪਰ ਉਹਦਾ ਨੀਂਹ ਪੱਥਰ ਧਰਿਆ ਹੋਇਆ ਤੇ ਹਸਪੀਟਲ ਹਵਾ ਦੇ ਵਿੱਚ ਗਾਇਬ ਆ। ਤਾਂ ਅਜਿਹੀ ਇੱਕ ਖਬਰ ਅੱਜ ਮੈਂ ਤੁਹਾਡੇ ਨਾਲ ਹੋਰ ਸਾਂਝੀ ਕਰਨ ਲੱਗਿਆ ਇੰਡੋਜ਼ ਟੀਵੀ ਤੇ ਜੀ। ਬਹੁਤ ਬਹੁਤ ਸਵਾਗਤ ਆ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਬਿੱਲ ਹੱਥਾਂ 'ਚ ਫੜਿਆ, ਕਿੰਨਾ ਬਿੱਲ ਆਇਆ, ਕਿੰਨਾ ਭਰ ਕੇ ਆਏ ਹੋ? ਅੱਜ 2100 ਰੁਪਏ ਦਾ ਭਰਿਆ ਮੈਂ, 2110 ਵੀ ਪਿਛਲੇ ਮਹੀਨੇ। ਆ ਹੁਣ ਮੈਨੂੰ 5.5 ਭੇਜਤਾ ਜੀ। ਅੱਗੇ ਇੰਨਾ ਬਿੱਲ ਆਇਆ ਨਹੀਂ ਕਦੇ। ਆ ਦੇਖ ਲਓ ਜੀ, 2110 ਰੁਪਏ ਪਿਛਲੇ ਮਹੀਨੇ 'ਚ ਭਰ ਕੇ ਆਇਆ ਮੈਂ। ਉਸ ਤੋਂ ਬਾਅਦ ਮੈਨੂੰ ਕਹਿੰਦੇ ਮੈਡਮ ਕਹਿੰਦਾ ਵੀ ਇਸ ਤੋਂ ਬਾਅਦ ਤੈਨੂੰ ਬਿੱਲ ਨਹੀਂ ਆਉਂਦਾ ਜਿੱਦੇ ਮੈਂ ਭਰ ਕੇ ਆਇਆ। ਆ ਹੁਣ 2110 ਭਰੇ ਜੀ। ਆ ਹੁਣ 5000 ਭੇਜਤਾ। ਇੰਨਾ ਬਿੱਲ ਮੈਨੂੰ ਕਦੇ ਆਇਆ ਨਹੀਂ। ਨਾ ਕੋਈ ਸਾਡੇ ਮੋਟਰ ਹੈ, ਨਾ ਕੋਈ ਸਾਡੇ ਏਸੀ ਲੱਗਿਆ ਹੋਇਆ। ਜਾਂ ਤਾਂ ਕੋਈ ਹੋਵੇ ਨਾ, ਤਾਂ ਨਾ ਕੋਈ ਮੋਟਰ ਹੈ ਸਾਡੇ। ਆ ਬਲਬ ਚੱਲਦੇ ਆ ਜਾਂ ਪੱਖੇ ਜੀ ਸਾਡੇ। ਸੰਗ ਚੈੱਕ ਕਰ ਲੈਣ ਆ ਕੇ, ਕੋਈ ਇਹੋ ਜਿਹੀ ਗੱਲ ਨਹੀਂ। ਜਦੋਂ ਬਿੱਲ ਲੈ ਕੇ ਆਉਂਦੇ ਆ, ਜਦੋਂ ਤੁਹਾਡਾ ਬਿੱਲ ਕੱਢ ਕੇ ਜਾਂਦੇ ਆ, ਤੁਸੀਂ ਕਹਿ ਕੇ ਕੱਲ ਹੀ ਆਏ ਨੇ ਇਹ ਜੇ ਬਿੱਲ? ਇਹ ਮੈਂ ਹੈ ਨਹੀਂ ਜੀ ਘਰੇ ਜੀ, ਘਰੇ ਹੈ ਨਹੀਂ ਜੀ। ਮੈਂ ਘਰੇ ਉਹ ਦੁਆਕਾਂ ਨੂੰ ਫੜਾ ਕੇ ਉਹ ਕੱਢ ਕੇ ਬਿੱਲ। ਕੰਮ ਕੀ ਕਰਦੇ ਹੋ ਤੁਸੀਂ? ਕੰਮ ਜੀ ਮੈਥੋਂ ਤਾਂ ਕੁਛ ਵੀ ਨਹੀਂ ਹੁੰਦਾ। ਮੈਂ ਤਾਂ ਜੀ ਨਾ ਮੇਰੀ ਨਿਗਾਹ ਕੰਮ ਕਰਦੀ ਹੈ, ਨਾ ਮੈਥੋਂ ਕੋਈ ਦਿਹਾੜੀ ਮਿਹਨਤ ਹੁੰਦੀ ਹੈ। ਮੈਂ ਤਾਂ ਜੀ ਹੁਣ ਢਿੱਲਾ ਮੱਠਾ ਰਹਿਣਾ, ਦਵਾਈ ਬੂਟੀ ਚੱਲਦੀ ਆ ਹਸਪਤਾਲ ਤੋਂ, ਸਰਕਾਰੀ ਤੋਂ। ਬਿਲਕੁਲ ਹਾਂ। ਤਾਂ ਇਸੇ ਤਰ੍ਹਾਂ ਅਸੀਂ ਇਕੱਲੇ ਇਨਸਾਨ ਨੂੰ ਪੁੱਛਾਂਗੇ ਕਿ ਤੁਹਾਡਾ ਕਿੱਤਾ ਕੀ ਆ, ਕਿਹੜੇ ਕਿੱਤੇ ਦੇ ਨਾਲ ਜੁੜੇ ਹੋ, ਤੇ ਬਿੱਲ ਇੰਨਾ ਆਖਰ ਆਇਆ ਕਿਉਂ ਆ? ਕਿੰਨਾ ਬਿੱਲ ਆ ਗਿਆ ਜੀ ਤੁਹਾਨੂੰ? ਇਹ ਜੀ ਆਪਣਾ 1900 ਪਤਾ ਨਹੀਂ, 1 ਮਿੰਟ ਮੈਂ ਦੇਖ ਲੈਂਦਾ ਜੀ। ਇਹਨਾਂ ਨੂੰ ਬਿੱਲ ਆਏਗਾ 19,820 ਰੁਪਏ। ਇਹ ਅਮਾਊਂਟ ਆ 19,820 ਰੁਪਏ ਦੀ ਅਮਾਊਂਟ ਆ। ਇਹ ਬਿੱਲ ਆ ਜਿਹੜਾ ਇਹਨਾਂ ਨੂੰ ਆਇਆ ਹੋਇਆ। ਜਦੋਂ ਘਰੇ ਸੀ, ਜਦੋਂ ਤੁਹਾਨੂੰ ਪਤਾ ਲੱਗਿਆ ਵੀ 19,000 ਰੁਪਇਆ ਬਿੱਲ ਦਾ ਆ ਗਿਆ, ਤਾਂ ਫਿਰ ਸਾਨੂੰ ਤਾਂ ਪਤਾ ਹੀ ਨਹੀਂ। ਅਸੀਂ ਤਾਂ ਘਰੇ ਹੀ ਨਹੀਂ ਸੀ ਜੀ, ਅਸੀਂ ਤਾਂ ਬਾਹਰ ਕੰਮ ਤੇ ਗਏ ਹੋਏ ਸੀਗੇ ਜੀ ਕਿਸੇ ਪਾਸੇ। ਕਿਹਨੇ ਫੜਿਆ? ਇਹ ਪਤਾ ਨਹੀਂ ਕਿਸੇ ਨੂੰ ਫੜਾ ਕੇ ਗਿਆ ਸਾਡੇ ਆਂਢ ਗੁਆਂਢ 'ਚ। ਹਾਂਜੀ। ਬਾਕੀ ਹੋਰ ਗੱਲ ਆ ਜੀ, ਸਾਰੇ ਲੋਕਾਂ ਨੂੰ ਵੀ ਪਤਾ ਮੇਰੇ ਬਾਰੇ ਜੀ, ਸਭ ਨੂੰ ਪਤਾ, ਸਰਕਾਰ ਨੂੰ ਵੀ ਪਤਾ, ਇਹਨਾਂ ਨੂੰ ਵੀ ਇਹਦੇ ਨਾਲ ਕੀ ਹਾਲ ਹੋਇਆ। ਦੋਨੇ ਜੀ ਅਸੀਂ ਪਿਛਲੇ ਸਾਲ 2 ਸਾਲ ਹੋ ਗਏ ਸੀ, ਮੱਚ ਗਏ ਜੀ, ਸਿਲੰਡਰ ਫਟ ਗਿਆ ਜੀ ਸਾਡੇ ਤੇ ਜੀ। ਉਦੋਂ ਬਾਅਦ ਦੇ ਵਿੱਚ ਬੱਚੇ ਕੋਈ ਰੁਪਈਏ ਹੋ ਗਿਆ ਸਾਡੇ ਸਿਰ। ਸਰਕਾਰ ਕਹਿੰਦਾ ਤੁਹਾਨੂੰ ਮਾਫ ਕਰਾਂਗੇ, ਉਹ ਵੀ ਨਹੀਂ ਸਾਨੂੰ ਰੁਪਈਆ ਮਿਲਿਆ। ਫਿਰ ਬੱਚਾ ਮਰ ਗਿਆ ਮੇਰਾ, ਸਾਲ ਹੋ ਗਿਆ। ਮੁੰਡਾ ਜੀ ਗੱਭਰੂ ਨੌਜਵਾਨ, ਉਹ ਵੀ ਗੁਜ਼ਰ ਗਿਆ।
ਕੋਈ ਮੇਰਾ ਕੋਈ ਸੁਣਾਈ ਨਹੀਂ ਕਰਦਾ, ਕੋਈ ਮੇਰੀ ਸੁਣਦਾ ਨਹੀਂ ਵੀ ਆ ਗਰੀਬ ਬੰਦਾ ਜੀ ਫਿਰਦਾ। ਛੋਟੇ ਛੋਟੇ ਪੋਤੇ ਜੀ ਪੋਤੇ ਸੀ ਉਹ ਵੀ ਭੱਜ ਗਏ ਘਰੋਂ ਜੀ ਬਾਗ ਕੇ, ਜਦੋਂ ਕੋਈ ਭੁੱਖ ਤੇ ਜਦੋਂ ਕੋਈ ਕੰਮ ਹੀ ਨਹੀਂ ਕਰਨ ਵਾਲਾ ਕੋਈ ਮੇਰੇ ਭੁੱਖੇ ਮਰਦੇ ਆ ਜੀ। ਕੋਈ ਪਿੰਡ ਨੂੰ ਸਾਰਿਆਂ ਨੂੰ ਪਤਾ ਵੀ ਇਹਦੇ ਕੋਲੇ ਕੀ ਆ ਕੀ ਨਹੀਂ। ਮੈਨੂੰ ਤਾਂ ਲੋਕ ਸਮਾਂ ਆਪ ਕੋਈ 10 ਆ 20 ਕੋਈ ਕਣਕ ਮੈਨੂੰ ਮੰਗਮੀ ਦੇ ਕੇ ਜਾਂਦੇ ਆ ਲੋਕ, ਮੇਰੇ ਕੋਲੇ ਕੁਛ ਨਹੀਂ। ਨਾਲੇ ਮੈਨੂੰ ਬਿੱਲ ਵੀ 20,000 ਆਉਂਦਾ, ਮੇਰਾ ਜਾ ਕੇ ਇਨਸਾਫ ਵੀ ਕਰ ਸਕਦੇ ਵੀ ਇਹਦੇ ਕੀ ਘਰੇ ਲੱਗਿਆ ਪਿਆ ਇਹਦੇ। ਤੇ ਫਿਰ ਹੁਣ ਜਿਹੜਾ ਬਿੱਲ ਆਏ ਭਰੋਂਗੇ ਕਿਵੇਂ? ਇੰਨਾ ਬਿੱਲ ਆ ਗਿਆ, ਕਮਾਈ ਇਹ ਨਹੀਂ, ਮੈਂ ਭਰੂੰ ਵੀ ਕਿੱਥੋਂ ਜੀ? ਮੇਰਾ ਕੰਮ ਵਾਲਾ ਵੀ ਨਹੀਂ ਤਾਂ ਦੁਨੀਆ ਜੀ ਮਰਿਆ ਬੈਠੇ ਆ, ਸਭ ਨੂੰ ਪਤਾ ਪਿੰਡ ਦੇ ਵਿੱਚ ਵੀ ਬੰਦਿਆਂ ਤੋਂ ਕਮਾਈ ਨਹੀਂ ਹੁੰਦੀ। ਮੁੰਡਾ ਨੌਜਵਾਨ ਸੀ ਕਰਨ ਵਾਲਾ ਉਹ ਮਰ ਗਿਆ, ਬਹੂ ਵੀ ਭੱਜ ਗਈ, ਪੋਤੇ ਜੀ ਛੋਟੇ ਛੋਟੇ 2-3 ਸਾਲਾਂ ਦੇ ਉਹ ਵੀ ਵਾਗੇ। ਜਦੋਂ ਕੋਈ ਕੰਮ ਵਾਲਾ ਹੀ ਹੈ ਨਹੀਂ, ਮੈਂ ਕਿੱਥੋਂ ਭਰੂੰ? ਕੀ ਕੁਛ ਕਰੂੰ? ਟਾਈਮ ਦਾ ਮੇਰਾ ਆਪਦਾ ਪਾਸ ਨਹੀਂ ਹੋ ਰਿਹਾ ਜੀ। ਲੋਕ ਮੈਨੂੰ ਢਿੱਲੇ ਮੱਠੇ ਰਹਿੰਦੇ ਆ ਜਿਹਦਾ ਮੱਚੇ ਪਿਆ ਸਾਰਾ, ਮੇਰਾ ਸਰੀਰ ਸਾਰਾ ਜਲਿਆ ਪਿਆ ਦੇਖੋ ਜੀ। ਬਿਲਕੁਲ ਤਾਂ ਇਹ ਤਸਵੀਰ ਇੱਕ ਬੜੀ ਭਾਵੁਕ ਕਰਦੀ ਆ। ਤੁਸੀਂ ਦੇਖ ਜੇ ਘਰ ਦੇ ਵੀ ਦੇਖਣੇ ਨੂੰ ਵੀ ਬੁਰਾ ਹਾਲ ਆ, ਸਾਡਾ ਘਰ ਦਾ ਵੀ ਬੁਰਾ ਹਾਲ ਆ ਜੀ, ਬਹੁਤ ਜ਼ਿਆਦਾ ਬੁਰਾ ਹਾਲ ਆ। ਸਰਪੰਚਾਂ ਮੈਂਬਰਾਂ ਨੂੰ ਵੀ ਪਤਾ ਵੀ ਇਹਦਾ ਕੀ ਹਾਲ ਆ ਕੀ ਨਹੀਂ, ਸਭ ਨੂੰ ਪਤਾ ਪਿੰਡ ਦੇ ਵਿੱਚ। ਕੱਲੇ ਬੱਚੇ ਨੂੰ ਵੀ ਪੁੱਛ ਸਕਦੇ ਵੀ ਇਹ ਬੰਦੇ ਦਾ ਕੀ ਹਾਲ ਹੈਗਾ। ਬਹੁਤ ਬੁਰਾ ਹਾਲ ਆ। ਮੇਰੇ ਕੋਲ ਤਾਂ 1 ਰੁਪਈਆ ਵੀ ਨਹੀਂ ਹੁੰਦਾ ਖਾਣ ਨੂੰ, ਜ਼ਹਿਰ ਖਾਣ ਨੂੰ ਵੀ। ਜੇ 50 ਮਿਲ ਜਾਣ ਵੀ ਜੇ ਤੂੰ ਦਵਾਈ ਪੀ ਕੇ ਮਰ ਜੀ ਉਹ ਚੰਗਾ ਜੀ। ਆ ਕਿੱਥੋਂ ਭਰੂੰ ਮੈਂ ਜੀ? ਬਿਲਕੁਲ ਤਾਂ ਇਹ ਬੋਲ ਨੇ ਜਿਹੜੇ, ਜਿਵੇਂ ਮੈਂ ਪਹਿਲਾਂ ਹੀ ਕਿਹਾ ਕਿ ਕੱਲੇ ਬੰਦੇ ਨੂੰ ਪੁੱਛਾਂਗੇ। ਅੱਜ ਇਹ ਕੋਸ਼ਿਸ਼ ਆ ਕਿ ਅਸੀਂ ਉਹਨਾਂ ਪਿੰਡਾਂ ਦੇ ਵਿੱਚ ਪਹੁੰਚੀਏ ਜਦੋਂ ਕਿ 2024 ਆਵੇ ਤਾਂ ਇਹ ਲੋਕ ਅੱਗੇ ਖੜੇ ਉਹਨਾਂ ਨੂੰ ਦਿਖਾਈ ਦੇਣ। 2024 ਦੀ ਇਲੈਕਸ਼ਨ ਆ ਨੇੜੇ ਆ, ਪਰ ਇਹ ਲੋਕਾਂ ਦੀ ਸਾਰ ਆਖਰ ਕਿਉਂ ਨਹੀਂ ਲਈ ਗਈ? ਇਹ ਪੰਜਾਬ ਦੀ ਇੱਕ ਜਿਹੜੀ ਤਸਵੀਰ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਆ। ਤੁਹਾਨੂੰ ਵੀ ਬਿੱਲ ਆਇਆ ਜੀ? ਕਿੰਨਾ ਕੁ ਆ ਗਿਆ ਤੁਹਾਨੂੰ ਬਿੱਲ? 18,000। ਭਰੋਂਗੇ ਕਿਵੇਂ ਇਹ? ਬਾ ਮਾਫੀ ਵਾਲਾ ਬਿੱਲ ਆ ਮੇਰੇ ਆ ਸਾਰੇ ਆ ਸਾਰੇ ਬਿੱਲ ਇੰਨੇ ਨਹੀਂ ਆਏ ਹੋਏ ਨੇ? ਮਾਫੀ ਵਾਲੇ ਆ ਜੀ। ਮਾਫੀ ਵਾਲੇ ਆ, ਪਹਿਲਾਂ ਆਇਆ ਨਹੀਂ। ਆ ਹੁਣ 2-3 ਵਾਰੀ ਇਹ ਆ ਗਿਆ। ਅੱਛਾ, ਇਹ ਵੀ ਦਿਖਾ ਦੇ ਯਾਰ ਬਿੱਲ, ਮੈਂ ਦੇਖਣਾ 1 ਮਿੰਟ। 18,710 ਰੁਪਏ ਆ ਇਹ ਬਿੱਲ ਦਾ। ਇਹ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਗਾ। 2-3 ਦਿਨਾਂ ਤੋਂ ਫੋਨ ਜਾ ਰਹੇ ਸੀ ਕਿ ਇਹਨਾਂ ਨੂੰ ਆ ਕੇ ਸਾਡੇ ਪਿੰਡ ਦੀ ਇੱਕ ਖਬਰ ਆ ਜਿਹੜੀ ਉਹ ਲੈਤੀ ਜਾਵੇ। ਪੱਤਰਕਾਰ ਦਾ ਕੰਮ ਹੁੰਦਾ ਵੀ ਇਹਨਾਂ ਲੋਕਾਂ ਦੇ ਨਾਲ ਖੜਿਆ ਜਾਵੇ, ਜਿਹੜੇ ਆਮ ਲੋਕ ਹੁੰਦੇ ਨੇ, ਰੱਬ ਦਾ ਰੂਪ ਹੁੰਦੇ ਨੇ। ਹੁਣ ਫਿਰ ਭਰੋਂਗੇ ਕਿਵੇਂ? ਭਰਿਆ ਜਾਂਦਾ ਨੇ, ਮਾਤਾ ਢਿੱਲਾ ਰਹਿਣਾ, 1.5 ਸਾਲ ਹੋ ਗਿਆ ਜੀ ਬਲੱਡ ਨਾਲ। ਜੇ ਲਾਈਟ ਕੱਟ ਗਏ ਫਿਰ? ਲਾਈਟ ਕੱਟ ਦੇਣ ਦੇ ਮੀਟਰ ਲਾ ਜਾਣਗੇ ਪੱਟ ਕੇ। ਬਿਲਕੁਲ ਪਟਾ ਕੇ ਵਧੀਆ ਭਰਾਂਗੇ ਕਿੱਥੋਂ ਅਸੀਂ? ਕਰੇ ਆ ਸਾਰਿਆਂ ਨੂੰ ਪੁੱਛ ਲਾ, ਮੈਨੂੰ ਤਾਂ 1.5 ਸਾਲ ਹੋ ਗਿਆ ਵਿਹਲੇ ਨੂੰ। ਕਿਹੜੀ ਪੈਨਸ਼ਨ ਆ ਗਈ? ਉਹ ਬਸ ਦਵਾਈ ਤੇ ਲੱਗ ਜਾਂਦੀ। ਕਿੰਨੀ ਮਿਲਦੀ ਹੈ ਪੈਨਸ਼ਨ? 1500। ਠੀਕ ਹੈ, ਇਹ ਤੁਸੀਂ ਦੇਖ ਸਕਦੇ ਹੋ ਕਿ ਪੈਨਸ਼ਨ ਆ ਜਿਹੜੀ ਉਹ 1500 ਆ ਤੇ ਬਿੱਲ ਆ ਜਿਹੜਾ ਉਹ 18,000 ਆਇਆ ਹੋਇਆ। ਘਰ ਦੇ ਵਿੱਚ ਕੀ ਕੀ ਚੱਲਦਾ? ਪੱਖਾ ਹੀ ਚੱਲਦੇ ਆ ਜੀ, 2 ਪੱਖੇ। ਅਸੀਂ ਅੱਡਾ ਇਕੱਲੇ ਬੁੜੀ ਅੱਡਾ ਮੁੰਡੇ ਅੱਡਾ। ਬਿਲਕੁਲ। ਕਿੰਨੇ ਮੁੰਡੇ ਆ ਤੁਹਾਡੇ? 2 ਆ ਜੀ। ਹੁੰਦੀ ਨਹੀਂ ਗੱਲਬਾਤ ਮਾੜੀ ਮੋਟੀ ਵੀ ਉਹਨਾਂ ਨਾਲ? ਐ ਤਾਂ ਹੁੰਦੀ ਅੱਡੋ ਅੱਡੀ ਨੇ। ਅੱਡੋ ਅੱਡੀ ਆ। ਤਾਂ ਇਹ ਵੀ ਇੱਕ ਬੜੀ ਵੱਡੀ ਤਰਾਸਦੀ ਆ ਕਿ ਜਿਹੜਾ ਮਾਂ ਪਿਓ ਜੰਮਦਾ ਪਾਲਦਾ, ਬੁੱਢੇ ਵੇਲੇ ਉਹਨਾਂ ਨੂੰ ਰੋਲਣ ਦੇ ਲਈ ਛੱਡ ਦਿੱਤਾ ਜਾਂਦਾ। ਇਹ ਵੀ ਇੱਕ ਬੜੀ ਵੱਡੀ ਤਰਾਸਦੀ ਆ। ਤੁਹਾਨੂੰ ਬਜ਼ੁਰਗੋ ਕਿੰਨਾ ਬਿੱਲ ਆ ਗਿਆ? ਸਾਨੂੰ ਜੀ 5000। 5000? 8 ਕਹੇ ਤੂੰ 8 ਦਾ ਲਿਖਿਆ। ਸਰਕਾਰ ਕਹਿੰਦੀ ਸੀਗੀ 600 ਯੂਨਿਟ ਮਾਫ ਆ ਗਈ। ਮਾਫ ਤਾਂ ਕਿਹੜੀ ਹੈ ਜੀ? 8100 ਰੁਪਇਆ ਬੋਲ। 8100 ਆ ਦੇਖੀਏ। ਉਹਦਾ ਜੀ ਪਿਛਲਾ 3000 ਪਿਛਲਾ ਸੀ। 3000 ਪਿਛਲਾ? ਹਾਂਜੀ। ਤੇ 5000 ਹੁਣ ਆਇਆ, ਜੁੜ ਕੇ ਆ ਗਿਆ, ਮਤਲਬ 8100 ਹੋ ਗਿਆ। ਹਾਂ 8100। 8100 ਹੀ ਬੋਲ। 8100 ਹੋ ਗਿਆ। ਬਿਲਕੁਲ ਠੀਕ ਹੈ ਜੀ। ਤੇ ਭਰੋਂਗੇ ਕਿਵੇਂ? ਤੁਸੀਂ ਸਾਰੇ ਹੀ ਪਿੰਡ ਆਇਆ ਪਿਆ ਇੱਥੇ ਨਾ, ਸਾਰਾ ਪਿੰਡ ਵਾਂਗੂ ਹੀ ਖੜੇ ਆ। ਭਰੋਂਗੇ ਕਿਵੇਂ? ਭਰਨਾ ਤਾਂ ਕਾਹਦਾ ਜੀ, ਹੌਲੀ ਹੌਲੀ ਦੇਖਾਂਗੇ, ਥੋੜਾ ਕਰਕੇ ਭਰਾਂਗੇ। ਹਾਂ, ਕੰਮ ਕੀ ਕਰਦੇ ਹੋ? ਕੰਮ ਤਾਂ ਬਸ ਆਹੀ ਆਪਣਾ ਹੀ ਦਿਹਾੜੀ ਦੱਪੇ ਵਾਲੇ ਹੀ ਆ। ਦਿਹਾੜੀ ਦੱਪੇ ਵਾਲੇ ਸਾਰੇ ਦਿਹਾੜੀ ਦੱਪੇ ਵਾਲੇ ਜੀ। ਇਹਨਾਂ ਨੇ ਬਿੱਲ ਕਿਵੇਂ ਭਰਾਂਗੇ? ਆ ਦੇਖੋ 26,800 ਆਇਆ ਪਿਆ ਸਾਨੂੰ। 26,800। ਇਹ ਹੁਣ ਦੱਸੋ ਕਿੱਥੋਂ ਭਰਾਂਗੇ ਅਸੀਂ ਜੀ? ਦਿਹਾੜੀ ਮਿਹਨਤ ਕਰਨ ਵਾਲੇ ਬੰਦੇ ਆ ਅਸੀਂ ਜੀ, ਠੀਕ ਹੈ ਕਿ ਨਹੀਂ? ਤੇ ਸਰਕਾਰ ਇੱਕ ਪਾਸੇ ਤਾਂ ਕਹਿੰਦੀ ਅਸੀਂ ਮਾਫ ਕਰਦੇ ਆ। ਕੀ ਮਾਫ ਕਰਿਆ ਸਾਨੂੰ ਸਰਕਾਰਾਂ ਨੇ? ਕੇਜਰੀਵਾਲ ਸਾਹਿਬ ਆਏ ਸੀ, ਉਹ ਕਹਿੰਦੇ ਅਸੀਂ 1000 ਰੁਪਏ ਵਾਲੀ ਗਾਰੰਟੀ ਵੀ ਪੂਰੀ ਕਰਨ ਚੱਲਿਆ ਹੁਣ ਬੁੜੀਆਂ ਦੀ। ਬਿਜਲੀ ਦੇ ਬਿੱਲ ਤਾਂ ਮਾਫ ਨਹੀਂ ਕਰ ਸਕਦੇ ਜੀ। ਹੁਣ ਇਹਨਾਂ ਨੇ 300 ਯੂਨਿਟ ਮਾਫ ਕਰੀ ਵੀ ਹੈ। ਹਾਂ ਦੇਖ ਲਓ ਹੁਣ 26,000 ਰੁਪਇਆ ਆਇਆ ਵਾ 2 ਮਹੀਨਿਆਂ 4 ਮਹੀਨਿਆਂ ਦਾ। ਹੁਣ ਕਿੱਥੋਂ ਭਰਾਂਗੇ ਅਸੀਂ? ਨਹੀਂ ਭਰਿਆ ਜਾਂਦਾ ਸਾਥੋਂ ਕਿ ਨਹੀਂ? ਇਦੋਂ ਤਾਂ ਪਿਛਲੀਆਂ ਸਰਕਾਰਾਂ ਚੰਗੀਆਂ ਸੀਗੀਆਂ, ਜਦੋਂ ਬਿੱਲ ਹੀ ਨਹੀਂ ਆਉਂਦੇ ਸੀ। ਆ ਸਰਕਾਰ ਆਈ ਹੈ ਤੇ ਬਿੱਲ ਆਉਣ ਲੱਗ ਗਏ ਸਾਨੂੰ।
ਨਾਲੇ 300 ਰੁਪਿਆ ਯੂਨਿਟ ਮਾਫ ਕਰ ਦਿਆ 300। ਪਿਛਲੀ ਸਰਕਾਰ ਵੇਲੇ ਆਇਆ ਨਹੀਂ ਬਿੱਲ? ਨਾ ਜਮੇ ਨਹੀਂ ਆਉਂਦਾ ਰਿਹਾ ਬਿੱਲ, ਜ਼ੀਰੋ ਬਿੱਲ ਆਉਂਦੇ ਰਹੇ ਆ ਜੀ। ਕਿਹੜੀ ਸਰਕਾਰ ਚੰਗੀ ਮੰਨਦੇ ਸੀਗੇ ਹੁਣ ਅਸੀਂ ਤਾਂ ਤੱਕ? ਜੀ ਕਾਲੀ ਤੇ ਕਾਂਗਰਸ ਚੰਗੀ ਮੰਨਦੇ ਆ। ਹਾਂ, ਇਹਨਾਂ ਨੇ ਸਾਡੇ ਪੱਠਾ ਬਹਾਤਾ, ਇਹਨਾਂ ਨੇ ਤਾਂ ਸਾਡਾ ਹਰ ਇੱਕ ਚੀਜ਼ ਮਹਿੰਗਾਈ ਕਰਤੀ। ਦੱਸੋ ਕਿ ਗਰੀਬ ਕੀ ਕਰੂਗਾ? ਦਿਹਾੜੀ 300 ਰੁਪਏ ਹੈਗੀ, ਪੈਨਸ਼ਨ ਹੁਣ 1500 ਦਿੰਦੇ ਆ। ਦੱਸੋ 1500 ਨੂੰ ਅਸੀਂ ਕਿੱਥੋਂ ਇਹ 28000 ਰੁਪਏ ਭਰ ਦਿਆਂਗੇ? ਭਰਿਆ ਜਾਊ ਸਾਥੋਂ? ਨਹੀਂ ਭਰਿਆ ਜਾਂਦਾ। ਸਿਲੰਡਰ ਵੀ ਮਹਿੰਗਾ ਕਰਤਾ ਕਹਿੰਦੇ। ਸਿਲੰਡਰ ਪਹਿਲਾਂ ਮਹਿੰਗਾ ਕਰਤਾ ਸੀ, ਹੁਣ 900 ਤੇ ਕੁਛ ਰੁਪਏ 33 ਰੁਪਏ ਕਰਤਾ, 200 ਰੁਪਏ ਤੋੜਤਾ। ਪਹਿਲਾਂ 1100 ਨੂੰ ਦਿੰਦੇ ਰਹੇ। ਦੱਸੋ ਗਰੀਬ ਜਾਵੇ ਕਿੱਥੇ? ਮਿਹਨਤ ਕੋਈ ਹੈ ਨਹੀਂ ਗਰੀਬ ਨੂੰ, ਸਭ ਮਸ਼ੀਨਰੀ ਦਾ ਯੁੱਗ ਹੋ ਗਿਆ ਜੀ। ਹੁਣ ਅਸੀਂ ਦੱਸੋ ਭਰੀ ਵੀ ਕਿੱਥੋਂ? ਬਾਹਲਾ ਕਰਨਗੇ, ਆਪਦਾ ਮੀਟਰ ਲੈ ਜਾਣਗੇ ਲਾ ਕੇ, ਹੋਰ ਕੀ ਹੈ? ਕੁੰਡੀਆਂ ਲਾਵਾਂਗੇ, ਫਿਰ ਹੋਰ ਕੀ ਹੈ? ਫਿਰ ਕੁੰਡੀਆਂ ਫੜ ਕੇ ਲੈ ਜਾਣਗੇ, ਤਾਰਾਂ ਲੈ ਜਾਣਗੇ, ਕੁੱਟਾਂਗੇ ਜਿਹੜੇ ਆਉਣਗੇ, ਫਿਰ ਕੁੱਟ ਖਾਣਗੇ। ਹੋਰ ਕੀ ਕਰੀਏ ਜਦੋਂ ਪਿਛਲੀ ਸਰਕਾਰ ਨੇ ਤਾਂ ਸਾਡੇ ਕੋਈ ਬਿੱਲ ਨਹੀਂ ਭੇਜਿਆ, ਐਤੀ ਵਾਲਿਆਂ ਨੇ ਬਿੱਲ ਭੇਜੀ ਜਾਂਦੇ ਆ। ਇਹ ਬਾਈ ਨੂੰ ਦਿਖਾਈ ਜਾਂਦੇ ਆ। ਬਾਈ ਤੁਹਾਨੂੰ ਬਿੱਲ ਦਿਖਾਈ ਜਾਂਦੇ ਆ ਸਾਰੇ ਜਣੇ? ਕਿੰਨਾ ਬਿੱਲ ਆਇਆਗਾ? 20,000 ਰੁਪਇਆ ਬਿੱਲ ਆਇਆ ਪਿਆ ਜੀ ਇਹਨਾਂ ਨੂੰ, 38,000 ਰੁਪਇਆ ਆਇਆ ਪਿਆ। ਹੁਣ ਦੇਖ ਲਓ ਇੱਕ ਗਰੀਬ ਤਬਕਾ, ਇਹ ਬਾਜੀਗਰ ਬਸਤੀ ਆ ਸਾਰੀ। ਇਹ ਦੇਖੋ ਇਹਨਾਂ ਕੋਲੇ ਨਹੀਂ ਕਿੰਨੀ ਆਮਦਨ ਆ ਗਈ, ਸਾਰੇ ਦਿਹਾੜੀਦਾਰ ਹੈਗੇ ਨੇ। 40,000 ਰੁਪਏ ਦਾ ਬਿੱਲ ਤੁਹਾਡੇ ਸਾਹਮਣੇ ਦੇਖ ਲਓ ਇੱਧਰ। ਇਹ ਕਿਵੇਂ ਭਰਨਗੇ ਸਾਰੇ? ਆਹ ਸੀਗਾ 38,000 ਰੁਪਏ ਦਾ ਬਿੱਲ। ਇਹਨਾਂ ਦੇ ਘਰੇ 2-2 ਬਲਬ ਚੱਲਦੇ ਆ ਸਾਰੇ, ਤੇ ਜਾਂ ਇੱਕ ਪੱਖਾ ਹੈ। ਇਹਨਾਂ ਨੂੰ ਮਤਲਬ ਕੋਈ ਆਮਦਨੀ ਕੋਈ ਹੋਰ ਨਹੀਂ। 38,000 ਰੁਪਇਆ ਬੰਦਾ ਕਿਵੇਂ ਭਰੂਗਾ ਆਮ ਬੰਦਾ? ਕਦੇ ਮਿਲੇ ਨਹੀਂ ਹੈਗੇ ਲੀਡਰ ਨੂੰ ਜਾ ਕੇ? ਲਾਭ ਸਿੰਘ ਉਗੋ ਕੇ ਤਾਂ ਇੱਥੋਂ ਉਗੋ ਪਿੰਡ ਆ, ਥੋੜੀ ਦੂਰੀ ਆ, ਉੱਥੇ ਬੈਠ ਮਿਲਦੇ ਜੀ। ਹੁਣ ਨਹੀਂ ਮਿਲਦੇ, ਪਹਿਲਾਂ ਮਿਲਦੇ ਸੀਗੇ। ਹੁਣ ਜਦੋਂ ਐਮਐਲਏ ਬਣ ਗਏ ਹੁਣ ਸਾਡੇ ਕੋਈ ਸਾਰ ਨਹੀਂ ਲੈਂਦਾ ਇੱਥੇ, ਨਾ ਹੀ ਕੋਈ ਅੰਦਰ ਵੜਨ ਦਿੰਦੇ ਆ। ਉਹ ਕਿਸੇ ਨੂੰ ਨਹੀਂ ਵੜਨ ਦਿੰਦੇ, ਬਸ ਕੋਈ ਆਪ ਦੇ ਜਿਹੜੇ ਬੰਦੇ ਮੂਹਰੇ ਹੈਗੇ ਉਹ ਮਾੜਾ ਮੋਟਾ ਕਰਾ ਜਾਂਦੇ ਆ। ਸਾਡੇ ਵਰਗੇ ਨੂੰ ਕਿਹੜਾ ਪੁੱਛਦਾ ਉੱਥੇ ਮਾੜੇ ਬੰਦਿਆਂ ਨੂੰ? ਬਿਲਕੁਲ। ਹਾਂਜੀ, ਤੁਹਾਨੂੰ ਕਿੰਨਾ ਕੁ ਬਿੱਲ ਆ ਗਿਆ ਬਜ਼ੁਰਗੋ? ਸਾਡਾ ਜੀ ਐਟੋ ਜਿੱਦ ਅਸੀਂ ਕਿਤੇ ਬਿੱਲ ਨਹੀਂ ਖੋਜਿਆ। ਹੁਣ ਪਹਿਲੇ ਦੇ ਯੂਨਿਟ 400 ਕੁਛ ਹੈ, ਹੁਣ 332 ਹੈ ਯੂਨਿਟ ਮੇਰੀ ਮੱਛੀ, ਤੇ ਬਿੱਲ ਆਉਂਦਾ ਜੀ 4200 ਰੁਪਇਆ। 4200? ਹਾਂਜੀ, ਯੂਨਿਟ 300 ਬੱਚੇ, 2 ਮੈਂਬਰ ਆ ਘਰ ਦੇ, ਬੱਚਿਆਂ ਦੀ ਡੈਥ ਹੋਈ ਹੈ ਦੋਨਾਂ ਦੀ। ਠੀਕ ਹੈ ਜੀ। ਇੱਕ ਪੱਖਾ ਚੱਲਦਾ ਛੱਤ ਵਾਲਾ, ਬਿਲਕੁਲ ਜ਼ਿੰਦਗੀ 'ਚ ਬਿੱਲ। ਤੇ ਆਹ ਦੇਖੋ ਜੀ, ਇਸ ਸਰਕਾਰ ਦੇ ਬਣਨ ਤੋਂ ਬਾਅਦ ਬਿੱਲ ਆਉਣਾ ਸ਼ੁਰੂ ਹੋਇਆ ਕਿ ਪਹਿਲਾਂ ਵਾਲੀਆਂ ਸਰਕਾਰਾਂ ਵੇਲੇ ਵੀ? ਜੀ ਪਹਿਲਾਂ ਨਹੀਂ ਆਇਆ ਜੀ, ਪਹਿਲਾਂ ਬਿਲਕੁਲ ਨਹੀਂ ਆਇਆ। ਆਹ ਸਰਕਾਰ ਜਿਹੜੀ ਬਣੀ ਆ ਹੁਣ ਜਦ ਯੂਨਿਟ ਘੱਟ ਮਾਜਦੀ ਆ, ਬਿੱਲ ਕਿਉਂ ਆ ਰਿਹਾ ਜੀ? ਯੂਨਿਟ ਬਿਲਕੁਲ 332 ਹੈ ਜੀ, 600 ਮਾਫੀ ਆ, ਤੇ ਫਿਰ ਇਹ ਕਾਹਦਾ ਬਿੱਲ ਆ ਰਿਹਾ ਜੀ ਸਾਨੂੰ? ਕਹਿੰਦੇ ਪਹਿਲਾਂ ਖੜਾ, ਪਹਿਲਾਂ ਆ ਟੋਟਲ A to Z ਮੇਰੇ ਕੋਲ ਰਿਕਾਰਡ ਆ। ਆਹ ਦੇਖੋ, ਜਿੱਦਾਂ ਦਾ ਮੀਟਰ ਲੱਗਿਆ ਉਦੋਂ ਦਾ ਰਿਕਾਰਡ ਆ। ਕੋਈ ਬਿੱਲ ਕਹਦੇ ਵੀ ਖੁੰਝਿਆ ਮੇਰਾ, ਬਿਲਕੁਲ ਤਰੀਕ ਨਗਾਈ ਨਹੀਂ ਮੈਂ। ਤੇ ਆਹ ਦੇਖੋ ਜੀ, ਦੁਬਾਰੇ ਫੇਰ ਕਹਿੰਦੇ ਤੇਰਾ ਪਹਿਲਾ ਬਿੱਲ। ਮਾਹੀ ਪਹਿਲਾ ਖੜਾ ਕਾਹਦਾ? ਆਹ ਦੇਖੋ, ਚੈੱਕ ਕਰੋ ਤੁਸੀਂ। ਕੋਈ ਇਹੋ ਜਿਹੇ ਬਿੱਲ? ਹਾਂਜੀ। ਤੁਹਾਨੂੰ ਵੀ ਆਇਆ ਬਿੱਲ ਕੋਈ ਪਿੰਡ ਦੇ ਵਿੱਚੋਂ? ਨਹੀਂ, ਹਜੇ ਤੱਕ ਜਿਵੇਂ ਇਹਨਾਂ ਦਾ ਕੋਈ ਹਾਲਾਤ ਬਣੇ ਹੋਏ ਨੇ ਪਿੰਡ ਦੇ ਵਿੱਚ? ਪਿੰਡ 'ਚ ਬਿੱਲ ਆਏ ਆ, ਜਿਹੜੇ ਬਿੱਲਾਂ ਦੇ ਮਤਲਬ ਯੂਨਿਟ 500 ਕੁਛ ਯੂਨਿਟ ਸੀਗੀ, ਉਹਨਾਂ ਦਾ 5 ਦਿਨ ਪਹਿਲਾਂ ਮਤਲਬ ਰੀਡਿੰਗ ਹੋ ਗਈ। ਉਹਨਾਂ ਦਾ ਕਹਿੰਦੇ ਵੀ ਅਸੀਂ ਐਵਰੇਜ ਪਾ ਕੇ ਉਹ 600 ਤੋਂ ਯੂਨਿਟ ਟਪਾਤੀ ਉਹਨਾਂ ਨੇ, ਪਰ ਬਿੱਲ ਦੇ ਉੱਤੇ ਯੂਨਿਟ 575 ਹੈ। ਤੇ ਜਿਹੜਾ ਬਿੱਲ ਆਇਆ ਉਹ 600 ਯੂਨਿਟ ਤੋਂ ਉੱਪਰ ਪਾ ਕੇ, 1 ਯੂਨਿਟ ਵੀ ਉੱਪਰ ਟਪਾ ਕੇ ਤਾਂ ਉਹ ਸਾਰੀ ਯੂਨਿਟ ਦਾ ਬਿੱਲ ਆਇਆ। ਜਦੋਂ ਕਿ ਸਰਕਾਰ ਕਹਿੰਦੀ ਸੀ ਵੀ ਅਸੀਂ 600 ਯੂਨਿਟ ਨੂੰ ਕੱਟ ਕੇ ਤਾਂ ਬਾਕੀ ਪੈਸੇ ਅਸੀਂ ਮਤਲਬ ਲਿਆ ਕਰਾਂਗੇ ਉੱਪਰਲੀ ਜਿੰਨੀ ਬਿਜਲੀ ਮੱਚੂਗੀ। ਪਰ ਆ ਰਹੇ ਆ ਲੋਕਾਂ ਨੂੰ, ਜੇ 600 ਤੋਂ 1 ਯੂਨਿਟ ਟੱਪ ਜਾਂਦੀ ਹੈ ਮੰਨ ਕੇ ਚੱਲੋ, ਤਾਂ ਬਿੱਲ ਸਾਰਾ ਪਾਉਂਦੇ ਆ। ਪਤਾ ਨਹੀਂ ਤਾਂ ਇਹ ਇਕੱਲਾ ਸ਼ਹਿਣਾ ਦਫ਼ਤਰ ਪਾ ਰਿਹਾ ਹੈ ਜਾਂ ਕੀ ਇਹ ਗੱਲ ਹੈ, ਕਿਉਂ ਪਾ ਰਹੇ ਹੈ? ਨਹੀਂ, ਹੁਣ ਇਹਨਾਂ ਦੀ ਯੂਨਿਟ ਹੀ 300 ਮੱਚੀ ਹੈ, ਕਹਿੰਦੇ 300 ਤੋਂ ਇਹ ਕਰੀਬ ਮੱਚੀ ਹੈ ਯੂਨਿਟ ਹੀ। ਕਹਿੰਦੇ ਉਹ ਵੀ ਜਿਹੜੀਆਂ 600 ਤੋਂ ਯੂਨਿਟਾਂ ਘੱਟ ਮੱਚੀਆਂ ਉਹਨਾਂ ਦੇ ਵੀ ਬਿੱਲ ਆਏ ਆ। 332 ਕੁਝ ਲੋਕਾਂ ਨੂੰ 20,000 ਬਿੱਲ ਦਾ ਆ ਜਾਣਾ, ਇਹ ਜਾਇਜ਼ ਹੈਗਾ? ਐਦੋਂ ਪਿਛਲੇ ਬਿੱਲ ਜਾਇਜ਼ ਤਾਂ ਜੀ ਕੁਝ ਵੀ ਨਹੀਂ ਹੈ। ਜਦੋਂ ਸਰਕਾਰ ਨੇ ਜਾਂ ਤਾਂ ਮਾਫ ਹੀ ਨਾ ਕਰਦੀ। ਮੈਂ ਤਾਂ ਕਹਿੰਦਾ ਵੀ ਸਰਕਾਰ ਨੂੰ ਬਿੱਲ ਮਾਫ ਹੀ ਨਹੀਂ ਕਰਨੇ ਚਾਹੀਦੇ। ਯੂਨਿਟ ਦਾ ਰੇਟ ਘੱਟ ਕਰਕੇ 2-2.5 ਰੁਪਏ ਯੂਨਿਟ ਜਾਂ 3 ਰੁਪਏ ਯੂਨਿਟ ਸਾਨੂੰ ਬਿਜਲੀ ਦੇਵੇ। ਹਰ ਇੱਕ ਤੋਂ ਬਿੱਲ ਲਵੇ ਕੋਈ। ਮੈਂ ਤਾਂ ਕਹਿੰਦਾ ਮੀਟਰਾਂ ਦੀ ਵੀ ਲੋੜ ਨਹੀਂ, ਜਾਂ ਸਿੱਧਾ ਹੀ ਪਾ ਦੇ, ਉੱਕਾ ਪੁੱਕਾ ਹੀ ਪਾ ਦੇ ਬਿੱਲ। 1000 ਰੁਪਇਆ ਇੱਕ ਘਰ ਨੂੰ ਕਹਦੇ ਵੀ ਕੋਈ ਮਿੱਟਰੀ ਲਾ ਕੇ ਲੈ ਜਾਣਾ ਆਪਦੇ ਸਾਰੇ। ਧੱਕਾ ਕਰੀ ਜਾਂਦੇ ਆ ਇਹ। ਮੈਂ ਕਹਿੰਦਾ ਵੀ ਕੋਈ ਚੀਜ਼ ਮੁਫਤ ਨਹੀਂ ਚਾਹੀਦੀ। ਜੇ ਮਤਲਬ ਜਾਂ ਫਿਰ ਮੁਫਤ ਕਰਨ ਜਾਂ ਮੁਫਤ ਕਰਨ ਹੀ ਨਾ। ਹੁਣ ਤਾਂ ਇਹ ਵੀ ਕਹਿਤਾ ਕਹਿੰਦੇ ਆਧਾਰ ਕਾਰਡ ਵਾਲੀਆਂ ਬੱਸਾਂ ਦੇ ਪਹਿਲਾਂ ਕਿੰਨੀਆਂ ਜਨਾਨੀਆਂ ਨੇ, ਹੁਣ 50 ਸਾਲ ਤੋਂ ਜਿਹਦੀ ਉਮਰ ਜ਼ਿਆਦਾ ਆ ਉਹ ਵੀ ਜਾ ਸਕਦਾ ਫ੍ਰੀ 'ਚ। ਕੋਈ ਨਹੀਂ ਲਿਜਾਂਦਾ ਜੀ। ਉਹ ਤਾਂ ਜਨਾਨੀਆਂ ਨੂੰ ਜੀ ਲਿਜਾਣ ਨੂੰ ਤਿਆਰ ਨਹੀਂ, ਜਨਾਨੀਆਂ ਨੂੰ ਵੀ ਲਿਜਾਣ ਨੂੰ ਤਿਆਰ ਨਹੀਂ। ਬਈ ਤੁਸੀਂ ਕਨੈਕਟਰ ਰਹੇ ਲੱਗਦਾ ਹਨਾ? ਹਾਂ। ਤੇ ਡਿਪੂ ਬੰਦ ਹੋ ਗਿਆ, ਭੈਣ ਦਾ ਬਲਾਡਾ ਡਿਪੂ ਬੰਦ ਹੋ ਗਿਆ, ਬਠਿੰਡਾ ਡਿਪੂ 2 ਡਿਪੂ ਸੀ, ਉਹ ਏ ਡਿਪੂ ਸੀ, ਹੁਣ ਇੱਕ ਰਹਿ ਗਿਆ ਇਕੱਲਾ। A ਤੇ B 2 ਸੀ। ਤੇਲ ਤਾਂ ਇਹਨਾਂ ਤੋਂ ਪੂਰਾ ਨਹੀਂ ਹੁੰਦਾ। ਬਲਾਡਾ ਡਿਪੂ ਜਮਾ ਸਾਰਾ ਖੜਾ ਹੈਗਾ।
ਤੇ ਜਦੋਂ ਆ ਜਾਂਦੀ ਹੈ ਗੱਡੀ ਇਹ ਤਾਂ ਬੁੜੀਆਂ ਤਾਂ ਥੱਲੇ ਆਉਣ ਤੱਕ ਆ ਜਾਂਦੀਆਂ ਨੇ। ਇਹਨਾਂ ਨੂੰ ਮੌਤ ਦੀ ਕੋਈ ਪਰਵਾਹ ਨਹੀਂ, ਚਾਹੇ ਸਾਰਾ ਦਿਨ ਖੜਾ ਰਹਿਣ, ਪਰ ਇਹਨਾਂ ਨੇ ਜਾਣਾ ਫਰੀ ਵਾਲੀ ਤੇ ਆ। ਲੌਂਕ ਵੀ ਜਾਂਦੀਆਂ ਨੇ। ਪੁੱਛਣਾ ਇਹ ਤਾਂ ਬੁਰਾ ਹਾਲ ਕਰਦੀਆਂ, ਵਿੱਚ ਲੜਦੀਆਂ ਵੀ ਹੈ। ਕਨੈਕਟਰਾਂ ਨਾਲ ਬਹੁਤ ਬੁਰੀ ਹੁੰਦੀ ਆ। ਚਲੋ ਬਿੱਲ ਵਾਲੀ ਗੱਲ ਆਪਾਂ ਬਾਅਦ ਚੋਂ ਕਰਦੇ ਹਾਂ। ਕਨੈਕਟਰਾਂ ਨਾਲ ਬਹੁਤ ਬੁਰੀ ਹੁੰਦੀ ਆ ਨਾ ਕੁਝ ਲੈਣ ਨੂੰ ਨਾ ਕੁਝ ਦੇਣ ਨੂੰ, ਪੈਰ ਵਧਾਉਣ ਨੂੰ, ਬਸ ਗਲ ਪੈਣ ਨੂੰ ਹੈ ਬਸ ਇਹ ਗੱਲਾਂ। ਕੀ ਜਾਂਦੀਆਂ ਨੇ ਜਿਵੇਂ ਇੱਥੋਂ ਚੜ੍ਹਦੀਆਂ ਬਰਨਾਲੇ ਤੋਂ ਫਿਰ ਵਾਪਸ ਆ ਜਾਂਦੀਆਂ ਨੇ। ਉਹ ਦੇਖੋ ਜੀ 195 ਰੁਪਏ ਕਿਰਾਇਆ ਲੱਗਦਾ ਆਪਣਾ ਬਠਿੰਡੇ ਤੋਂ ਲੁਧਿਆਣੇ ਦੇ। ਇਹ ਕੀ ਕਰਦੀਆਂ, ਇਹਨਾਂ ਦਾ ਕਿਹੜਾ ਕੋਈ ਕਿਰਾਇਆ ਲੱਗਣਾ, ਉਹ 'ਚ ਬਹਿ ਜਾਂਦੀਆਂ। ਪਟਿਆਲੇ ਦਾ 230-35 ਰੁਪਏ ਕਿਰਾਇਆ ਲੱਗਦਾ, ਉਹ 'ਚ ਬਹਿ ਕੇ ਦੁਖਲ ਮਾਰਨ ਵਗ ਜਾਂਦੀਆਂ। ਇੱਥੋਂ ਅੰਮ੍ਰਿਤਸਰ ਦਾ 185 ਰੁਪਏ ਕਿ ਲੱਗਦਾ ਗਾ ਕੈਂਚੀਆਂ ਤੋਂ, ਉਹ 'ਚ ਮੁਫਤ ਲੈ ਕੇ ਆਧਾਰ ਕਾਰਡ ਬਹਿ ਜਾਂਦੀਆਂ। ਕਿਹੜਾ ਕੋਈ ਪੈਸੇ ਲੱਗਦੇ। ਬਸ ਸਾਨੂੰ ਇਹ ਜਿਹੜੇ ਫਰੀ ਦੀਆਂ ਚੀਜ਼ਾਂ ਨੇ ਇਹਨਾਂ ਨੇ ਮਾਰਤਾ ਸਭ ਕੁਝ। ਬਿਲਕੁਲ ਸਹੀ ਗੱਲ ਆ ਬਾਈ ਦੀ। ਗੱਡੀ ਤਾਂ ਸਾਡੀ ਕੰਪਨੀ ਦੀ ਖੜੀ ਆ, ਜਿਹੜੇ ਬੇਰੁਜ਼ਗਾਰ ਹੋਏ ਫਿਰਦੇ ਬੰਦੇ ਅਸੀਂ। ਕਿਹੜੀ ਕੰਪਨੀ? ਔਰਬਿਟ। ਹਾਂ 400 ਨਵੀਂ ਗੱਡੀ ਖੜੀ ਆ 2022 ਮਾਡਲ। ਇਹ ਆਧਾਰ ਕਾਰਡ ਦੇ ਕਾਰਨ ਉਹ ਤੇਲ ਵੀ ਨਹੀਂ ਪੂਰਾ ਕਰ ਰਹੀਆਂ। ਕੀ ਲੱਗਦਾ ਸਰਕਾਰ ਦੇ ਆਉਣ ਦੇ ਨਾਲ ਕਿੰਨਾ ਕਿਹੜਾ ਪੰਜਾਬ ਨੂੰ ਘਾਟਾ ਪਿਆ? ਸਰਕਾਰ ਆਉਣ ਦੇ ਨਾਲ ਹੋਰ ਗਰੀਬੀ ਆਊਗੀ। ਇਹ ਨਹੀਂ ਹੈ ਵੀ ਕੋਈ ਜਾਣ ਕੇ ਕੋਈ ਰਾਹਤ ਮਿਲੂ, ਗਰੀਬੀ ਹੋਰ ਆਊਗੀ ਇਹਦੇ ਨਾਲ। ਹਾਂ ਇਹ ਕੱਲੀਆਂ ਆਉਂਦੀਆਂ ਵੋਟਾਂ ਦੀ ਖਾਤਰ ਐਵੇਂ ਸ਼ੋਸ਼ੇ ਛੱਡ ਜਾਂਦੇ ਆ ਲੋਕ, ਉਹਦੇ ਪੱਕੇ ਹੋ ਜਾਂਦੇ ਆ, ਪਰ ਇਹਨਾਂ ਤੋਂ ਹੋਣਾ ਕੁਛ ਨਹੀਂ। ਭਗਵੰਤ ਮਾਨ ਤਾਂ ਕਹਿੰਦਾ ਮੈਂ ਮਹਿੰਦਰ ਮਾਸਟਰ ਦਾ ਮੁੰਡਾ ਤੁਹਾਡੇ ਵਰਗਾ। ਉਹਦਾ ਜੀ ਹੁਣ ਪਹਿਲਾਂ ਕਹਿੰਦਾ ਸੀ, ਹੁਣ ਤਾਂ ਕੋਈ ਮਹਿੰਦਰ ਮਾਸਟਰ ਦਾ ਮੁੰਡਾ ਨਹੀਂ। ਹੁਣ ਤਾਂ ਕੁਰਸੀ ਤੇ ਬਹਿ ਗਿਆ, ਕੋਈ ਮਹਿੰਦਰ ਮਾਸਟਰ ਦਾ ਮੁੰਡਾ ਨਹੀਂ ਰਹਿੰਦਾ ਉੱਥੇ। ਉਦੋਂ ਪਹਿਲਾਂ ਦੀਆਂ ਗੱਲਾਂ ਸੀ ਜੀ, ਜਿਹੜਾ ਕੰਮ ਸੀ ਬਣ ਗਿਆ। ਹੁਣ ਤਾਂ ਕਿਸੇ ਨੂੰ ਨਹੀਂ ਪੁੱਛਦਾ ਕੋਈ ਉੱਥੇ। ਮਾਤਾ ਤੂੰ ਕਿਵੇਂ ਘੁੰਡ ਕੱਢੀ ਖੜੀ ਆ? ਇੱਕ ਮਿੰਟ ਆਪਾਂ ਫੇਰ ਕਰਦੇ ਆਂ ਗੱਲ। ਅੱਛਾ ਘੁੰਡ ਕੱਢਣ ਵਾਲੀ ਹੈਗੀ। ਕਿੰਨਾ ਕੁ ਬਿੱਲ ਆ ਗਿਆ ਤੁਹਾਨੂੰ? ਇਹ ਬਿੱਲ ਇੰਨਾ ਆਇਆ, ਇਹ ਵੇਖ ਲਓ। ਅਸੀਂ ਤਾਂ ਅਨਪੜ੍ਹ ਹੈਗੇ, ਮਿਹਨਤ ਕਰਦੇ ਆ, ਕੱਖ ਪੱਠਾ ਕੋਈ ਮਾੜਾ ਮੋਟਾ ਰੱਖਦੇ ਆ। ਇੱਕ ਮਿੰਟ ਇਹਨਾਂ ਦਾ ਬਿੱਲ ਦੇਖਦੇ ਆ ਕਿੰਨਾ ਕੁ ਆ ਗਿਆ। ਹਾਂ ਇਹਨਾਂ ਨੂੰ ਵੀ 4000 ਕੁਛ ਰੁਪਏ ਆਇਆ ਹੋਇਆ ਬਿੱਲ। ਹਾਂ ਪਹਿਲਾਂ ਵੀ ਆਏ ਸੀਗੇ ਕੁਛ, ਹੁਣ ਵੀ ਆਇਆ। ਤੇ 2 ਪੱਖੇ ਚੱਲਦੇ ਨੇ ਤੇ ਬਸ 1-2 ਬਲਬ ਚੱਲਦੇ ਨੇ, ਕੁਛ ਨਹੀਂ ਚੱਲਦਾ, ਜਾ ਕੇ ਵੇਖਿਆ ਜਾਵੇ। ਤੇ ਇਹਨਾਂ ਨਾਲ ਬਿੱਲ ਦੇਤਾ, ਅਸੀਂ ਵੀ ਕਿੱਥੋਂ ਦੇਈਏ? ਖੱਬਲ ਘਾਹ ਵੱਢ ਕੇ ਤੇ ਦਿਹਾੜੀ ਕਰਕੇ ਰੋਟੀ ਨਿਗਾਉਣੇ ਆ। ਬੱਚੇ ਛੋਟੇ ਛੋਟੇ ਹੈਗੇ। ਆਖਿਆ ਜਾਵੇ ਗੌਰਮੈਂਟ ਨੂੰ ਸਾਡਾ ਹੱਲ ਕਰਨਗੇ, ਵੋਟਾਂ ਪਾਵਾਂਗੇ, ਨਹੀਂ ਤਾਂ ਪਾਉਂਦੇ ਨਹੀਂ। ਸਾਡੇ ਕੋਲ ਤਾਂ ਇਹ ਬੇਨਤੀ ਹੈਗੀ। ਤੁਸੀਂ ਆਹ ਦੇਖੋ ਜੀ, ਜਿੱਦਾਂ ਦੇ ਮੀਟਰ ਲੱਗਿਆ ਮੇਰੇ ਕਿਤੇ ਬਿੱਲ ਨਹੀਂ ਆਇਆ। ਪਹਿਲਾਂ ਕਾਲੀ ਸਰਕਾਰ ਸੀ, ਉਦੋਂ ਬਾਅਦ ਕਾਂਗਰਸ ਸੀ, ਪੂਰਾ ਬਿੱਲ ਨਹੀਂ ਆਇਆ ਕਿਤੇ ਵੀ। 200-150 ਰੁਪਇਆ ਮਿਹਨਤ ਹੀ ਰਹਿੰਦਾ ਸੀ। ਆ ਪਹਿਲੀ ਵਾਰ 3000 ਰੁਪਇਆ ਆਇਆ। ਕਿੰਨਾ ਬਿੱਲ ਆ ਗਿਆ? 3000। ਹਾਂ ਕਿਤੇ ਅੱਗੇ ਜਮੀ ਨਹੀਂ ਆਇਆ ਸੀ। ਇੱਕ ਬਾਹਾਂ ਟੁੱਟੀਆਂ ਦੋਵੇਂ, ਨਿਗਾਹ ਬਣਵਾਈ ਵੀ ਕੰਮ ਧੰਦਾ ਹੁੰਦਾ ਨਹੀਂ ਕੋਈ ਵੀ। ਅੱਜ ਬਾਹਾਂ ਦਾ ਦੋਵਾਂ ਦਾ ਬੁਰਾ ਹਾਲ, ਦਿਹਾੜੀ ਦੂੜੀ ਨਹੀਂ। ਤੁਹਾਨੂੰ ਵੀ ਆਇਆ ਬਿੱਲ? ਹਾਂਜੀ 15000। 15000? ਹਾਂਜੀ। ਕੰਮ ਕੀ ਕਰਦੇ ਹੋ? ਦਿਹਾੜੀ ਮਿਹਨਤੀ ਬਸ। ਹੁਣ ਤਾਂ ਦਿਹਾੜੀ ਮਿਹਨਤ ਵੀ ਨਹੀਂ, ਜਿਹੜਾ ਗੁੱਡੇ ਆਪਰੇਸ਼ਨ ਕਰਾਇਆ ਹੈ, ਘਰੇ ਬੈਠੇ ਹੋਰ ਐਂ ਕਰਦਾ ਵੀ ਸਾਡਾ ਕੋਈ ਹੱਲ ਹੋ ਕਰਿਆ ਜਾਵੇ। 15000 ਕਿੱਥੋਂ ਭਰੀਏ ਹੁਣ? ਗਰੀਬ ਬੰਦੇ ਆ, ਟਾਈਮ ਪਾਸ ਕਰਦੇ ਆ। ਕਿੰਨੀ ਉਮਰ ਆ ਬੇਬੇ? ਉਮਰ ਤੇ ਮੇਰੀ 60 ਤੋਂ ਟੱਪੀ ਹੋਈ ਹੈ। ਦੇਖਾਂ ਤੈਨੂੰ ਕਿੰਨਾ ਬਿੱਲ ਆ ਗਿਆ? ਲਓ ਜੀ 40,722 ਰੁਪਏ। ਆ ਦਿਖਾ ਦੇ। ਇਸ ਤੋਂ ਵੀ ਜ਼ਿਆਦਾ ਪੈ ਗਿਆ। ਹੋਰ ਪਾ ਦਿਓਗਾ। ਲਓ ਜੀ ਹੋਰ ਪਾ ਦਿਓ। ਕਿੰਨਾ ਕੁ ਖੜਾ ਜੀ ਬਿੱਲ? ਪੁਰਾਣਾ ਤਾਂ ਨਹੀਂ ਕਿਤੇ ਹੁਣੀ ਆਇਆ ਇਹ? ਹਾਂ ਹੁਣ ਆਇਆ। ਹੁਣ ਆਇਆ ਹੁਣ। ਹਾਂ ਕੱਲ ਪਰਸੋਂ ਪੜਾ ਕੇ ਗਿਆ ਹੈਗਾ ਉਹ। ਸਰਕਾਰ ਨੂੰ ਮਿਲੇ ਨਹੀਂ ਕਦੇ? ਇੱਥੇ ਤੁਹਾਡੇ ਪਿੰਡ ਦਾ ਮੁੰਡਾ ਜਾਂਦਾ ਸਰਕਾਰ ਦੇ ਨਾਲ? ਨਹੀਂ ਪੁੱਤ ਮਿਲਦੇ, ਠੀਕ ਹੈ ਨਾ। ਆਪਦਾ ਟਾਈਮ ਪਾਸ ਕਰਦੇ ਆ, ਸੂਈਆਂ ਸੱਪਾਂ ਵੇਚ ਕੇ ਆਪਦਾ ਦਿਨ ਲੰਘਾਉਂਦੇ ਆ ਅਸੀਂ। ਤੇ ਹੁਣ ਹੋਰ ਟੋਕਰੀ ਬੁੜੀਆਂ ਵਾਲਾ ਮੇਕਅਪ ਦਾ ਸਮਾਨ ਵੇਚਦੀਆਂ, ਟਾਈਮ ਲੰਘਾਉਂਦੇ ਆ। ਕਿੱਥੋਂ ਭਰੀਏ ਦੱਸੋ ਹੁਣ? ਤੁਹਾਨੂੰ ਵੀ ਆਇਆ ਬਈ ਬਿੱਲ? 15000 ਆਇਆ ਬਈ। 14700 ਕੁਛ ਰੁਪਏ ਹੈ ਜੀ। ਇਹ ਮੇਰਾ 600 ਯੂਨਿਟ ਮੱਛੀ ਸੀ ਪਹਿਲਾਂ। 600 ਕਹਿੰਦੇ ਮਾਫ ਆਊਗੀ, ਮਾਫ ਕਰੀ ਨਹੀਂ ਉਹਨਾਂ ਨੇ। ਦੁਬਾਰੇ ਉਹ 600 ਯੂਨਿਟ ਦਾ ਬਿੱਲ ਆਤਾ। ਪਿਛਲਾ ਬਿੱਲ ਵੀ ਆਇਆ, ਹੁਣ ਵਾਲਾ ਵੀ ਆਇਆ। 14600 ਕੁਛ ਰੁਪਏ ਹੈ ਜੀ। ਤੁਹਾਨੂੰ ਬਜ਼ੁਰਗੋ ਆਇਆ ਕੋਈ ਬਿੱਲ? ਕਿੰਨਾ ਆ ਗਿਆ? ਆ ਦੇਖਿਓ ਕਿੰਨਾ ਆਇਆ। ਇਹਨਾਂ ਨੂੰ ਜੀ 10000 ਦੇ ਨੇੜੇ ਬਿੱਲ ਆਇਆ ਹੈਗਾ। ਇਹ 9622 ਰੁਪਏ ਬਿੱਲ ਆ ਇਹਨਾਂ ਨੂੰ। ਮੈਂ ਅੱਜ ਇਸੇ ਕਰਕੇ ਇੱਥੇ ਖੜਾ ਪਿੰਡ ਦੇ ਵਿੱਚ। ਕੰਮ ਹੋਰ ਬਥੇਰੇ ਹੁੰਦੇ ਨੇ, ਪਰ ਇਹਨਾਂ ਲੋਕਾਂ ਦੇ ਨਾਲ ਜਿਹੜੀ ਗੱਲਬਾਤ ਕਰਨੀ ਆ, ਉਹ ਗੱਲਬਾਤ ਜ਼ਰੂਰੀ ਆ ਕਿ ਸਰਕਾਰ ਦੇ ਕੰਨਾਂ ਤੱਕ ਜਿਹੜੀ ਇਹ ਆਵਾਜ਼ ਆ ਉਹ ਪਹੁੰਚ ਸਕੇ। ਜਦੋਂ ਕਿਸੇ ਵੀ ਅਦਾਰੇ, ਕਿਸੇ ਵੀ ਕੰਪਨੀ ਦੇ ਨਾਲ ਗੱਲ ਕਰਦੇ ਆ ਤਾਂ ਉਹ ਕਹਿੰਦੇ ਸਾਨੂੰ ਮੁਫਤ ਵਾਲੀਆਂ ਚੀਜ਼ਾਂ ਨੇ ਮਾਰਤਾ। ਜਿਵੇਂ ਬਾਈ ਨੇ ਦੱਸਿਆ ਕਿ ਅਸੀਂ ਔਰਬਿਟ ਦੇ ਵਿੱਚ ਕੰਮ ਕਰਦੇ ਸੀ ਤਾਂ ਸਾਡੀ ਜਿਹੜੀ ਕੰਪਨੀ ਆ ਉਹ ਖੂੰਜੇ ਲੱਗ ਗਈ ਤੇ ਅਸੀਂ ਸਾਰੇ ਦੇ ਸਾਰੇ ਜਿਹੜੇ ਬੇਰੁਜ਼ਗਾਰ ਹੋ ਗਏ। ਆਧਾਰ ਕਾਰਡ ਵਾਲੀਆਂ ਬੱਸਾਂ ਚੱਲੀਆਂ, ਆਧਾਰ ਕਾਰਡ ਤੇ ਸਫ਼ਰ ਫ੍ਰੀ ਹੋਇਆ, ਪਰ ਉਸ ਤੋਂ ਬਾਅਦ ਸਰਕਾਰ ਨੇ ਕਿਹਾ ਕਿ ਅਸੀਂ 600 ਜਿਹੜੀ ਯੂਨਿਟ ਆ ਉਹ ਮਾਫ ਕਰਾਂਗੇ। 600 ਯੂਨਿਟ ਤੱਕ ਦਾ ਕੋਈ ਬਿੱਲ ਨਹੀਂ ਆਊਗਾ।
ਤੇ ਇੱਥੇ ਕਈਆਂ ਦੀ 300 ਯੂਨਿਟ ਮੱਚੀ ਆ, ਕਈਆਂ ਦੀ 400 ਯੂਨਿਟ ਮੱਚੀ ਆ। ਹਲਕਾ ਭਦੌੜ ਦਾ ਪਿੰਡ ਭਗਤਪੁਰਾ ਮੋੜ ਆ। ਅਜਿਹੇ ਪਤਾ ਨਹੀਂ ਕਿੰਨੇ ਕੁ ਪਿੰਡ ਹੋਣੇ ਆ ਜਿਹੜੇ ਪਿੰਡਾਂ ਦੇ ਵਿੱਚ ਇਹ ਬਿੱਲ ਆ ਜਿਹੜਾ ਧੜੱਲੇਦਾਰ ਆ ਰਿਹਾ ਗਾ, ਜਿਹੜਾ ਕਿ ਬਿੱਲ ਦੀਆਂ ਜਿਹੜੀਆਂ ਰਕਮਾਂ ਨੇ, ਕੀਮਤਾਂ ਨੇ, ਜਿਹੜੀਆਂ ਵੱਧ ਚੜ ਕੇ ਆ ਰਹੀਆਂ ਨੇ। ਕਿਸੇ ਨੂੰ ਮਰਜ਼ੀ ਪੁੱਛ ਲਈਏ ਇਸ ਪਿੰਡ ਦੇ ਵਿੱਚ ਵੀ ਕਿੰਨਾ ਬਿੱਲ ਆਇਆ, ਕਿਸੇ ਨੂੰ 10,000, ਕਿਸੇ ਨੂੰ 5,000, ਕਿਸੇ ਨੂੰ 40,000 ਤੇ ਕਿਸੇ ਨੂੰ 20,000। ਇਹ ਤਸਵੀਰ ਇਸ ਪਿੰਡ ਦੀ ਆ, ਭਗਤਪੁਰਾ ਮੋੜ ਦੀ ਤਸਵੀਰ ਆ। ਅਸੀਂ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਖੜੇ ਆ। ਗੁਰਦੁਆਰਾ ਸਾਹਿਬ ਦੇ ਵਿੱਚ ਖੜ ਕੇ ਮੈਨੂੰ ਨਹੀਂ ਲੱਗਦਾ ਕਿ ਕੋਈ ਬੰਦਾ ਝੂਠ ਬੋਲਦਾ ਹੋਊਗਾ, ਕਿਉਂਕਿ ਸਾਹਮਣੇ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਕਿ ਭੀੜ ਪਈ ਆ ਇਸ ਦਰਬਾਰ ਸਾਹਿਬ ਦੇ ਅੰਦਰ। ਤੇ ਜਿਹੜੇ ਇੱਥੇ ਲੋਕ ਪਹੁੰਚੇ ਨੇ ਉਹ ਲੋਕ ਇਹ ਕਹਿ ਰਹੇ ਨੇ ਕਿ ਸਾਡੇ ਨਾਲ ਧੋਖਾ ਹੋਇਆ, ਸਾਡੇ ਨਾਲ ਫਰੇਬ ਹੋਇਆ। ਬਾਈ ਤੁਹਾਨੂੰ, ਤੁਸੀਂ ਕਾਫੀ ਰਸੀਤਾਂ ਚੱਕੀ ਫਿਰਦੇ ਹੋ, ਕੀ ਆ ਇਹਦਾ? ਆਹ ਦੇਖੋ ਜੀ 48,640 ਰੁਪਏ ਜੀ। ਤੁਹਾਨੂੰ 48,000 ਪੂਰਾ ਅੱਧਾ ਲੱਖ ਆ ਗਿਆ। ਅੱਧਾ ਲੱਖ ਰੁਪਏ ਆ ਗਿਆ ਜੀ। ਦੱਸੋ ਉਹਨੇ ਕੀ ਇਹਦਾ ਕੋਈ ਮਸਲਾ ਹੱਲ ਕਰੀਏ? ਦਿਹਾੜੀ ਮਜ਼ਦੂਰ ਮਿਹਨਤ ਕਰਦੇ ਆ ਜੀ। ਮੰਨ ਕੇ ਚੱਲੋ ਵੀ ਇੱਕ ਮਹੀਂ ਸਾਡੀ ਮਰ ਗਈ, ਐ ਮੰਨ ਲਓ ਤੁਸੀਂ। ਦੱਸੋ ਉਹਨੇ ਮਸਲਾ ਇਹਦਾ ਕੀ ਹੋਣਾ, ਹੱਲ ਹੋਣਾ ਚਾਹੀਦਾ ਜੀ। ਮੁੱਖ ਮੰਤਰੀ ਨੂੰ ਕਹਿ ਦਿਓ ਵੀ ਇੱਕ ਮੱਝ ਲੈ ਦੇ ਸਾਨੂੰ। ਉਹ ਤਾਂ ਸਾਡੇ ਕੋਲੋਂ ਖੋਈ ਜਾਂਦਾ ਜੀ, ਉਹਨਾਂ ਨੇ ਸਾਨੂੰ ਕੀ ਦੇਣੀ ਆ? ਵੀ ਰੁਜ਼ਗਾਰ ਬੰਦਿਆਂ ਦਿਹਾੜੀ ਮਿਹਨਤ ਕਰ ਰਹੇ। ਦੱਸੋ ਇਹਦਾ ਮਸਲਾ ਹੁਣ ਕਿਆ ਹੱਲ ਹੋਣਾ ਚਾਹੀਦਾ? ਕਿਆ ਇਹਨੂੰ ਕਰਾਂ, ਕਿੱਥੋਂ ਭਰਾਂਗੇ ਜੀ? ਇਹ ਤਾਂ ਹੁਣ ਹੱਲ ਭਗਵੰਤ ਮਾਨ ਜੀ ਦੱਸਣਗੇ, ਪੰਜਾਬ ਦੇ ਮੁੱਖ ਮੰਤਰੀ ਨੇ, ਜਾਂ ਕੇਜਰੀਵਾਲ ਜੀ ਦੱਸਣਗੇ, ਜਿਹੜੇ ਪੰਜਾਬ 'ਚ ਆ ਕੇ ਕਹਿੰਦੇ ਬੁੜੀਆਂ ਨੂੰ 1000 ਰੁਪਇਆ ਮਿਲੂਗਾ। ਕਾਹਨੂੰ ਕੁਛ ਨਹੀਂ, ਕੋਈ ਕਿਸੇ ਨੂੰ ਦਿੰਦੇ ਨਹੀਂ ਜੀ, ਬਿਲਕੁਲ ਨਹੀਂ ਦੇ ਰਹੇ ਜੀ। ਝੂਠੇ ਵਾਅਦੇ ਇਹਨਾਂ ਦੇ ਸਰਕਾਰਾਂ ਦੇ। ਅਜੇ ਇਸ ਵੇਲੇ ਕਾਲੀ ਸਰਕਾਰ ਸਾਨੂੰ ਬਹੁਤ ਵਧੀਆ ਰਹੀ ਹੈ ਜੀ। ਕਾਲੀ ਸਰਕਾਰ ਦਾ ਰਾਜ ਨਹੀਂ ਹੈਗਾ। ਕਾਲੀ ਸਰਕਾਰ ਤਾਂ ਰਾਜ ਬਹੁਤ ਵਧੀਆ ਸੀ, ਤੂੰ 100 ਗੁਣੇ ਚੰਗਾ ਸੀਗਾ। ਉਹ ਗੱਲ ਵੀ ਸੁਣਦੇ ਸੀ, ਚਾਹੇ ਕਿਵੇਂ ਸੀ। ਆਮ ਜੱਟਾਂ ਵਾਸਤੇ, ਛੋਟੇ ਲੋਕਾਂ ਵਾਸਤੇ ਬਹੁਤ ਵਧੀਆ ਚੀਜ਼ ਸੀ। ਇਹਨਾਂ ਨੇ ਤਾਂ ਜਮਾਂ ਬੇੜਾ ਵਾਹ ਕੇ ਰੱਖਿਆ। ਬਦਲਾਅ ਦੇ ਨਾਂ ਤੇ ਵੋਟਾਂ ਤੁਸੀਂ ਪਾਈਆਂ ਹੋਣੀਆਂ ਸਾਰਿਆਂ ਨੇ। ਠੱਗੀ ਮਾਰ ਕੇ ਲੈ ਗਏ ਲੋਕਾਂ ਨਾਲ, ਬਸ ਠੱਗੀ ਵੱਜ ਗਈ। ਲੋਕ ਲੁੱਟੇ ਮਹਿਸੂਸ ਕਰ ਰਹੇ ਆ ਆਪ ਨੂੰ। ਕਣਕ ਵੀ ਨਹੀਂ ਮਿਲਦੀ, ਕਣਕ ਵੀ ਮਿਲਦੀ ਨਹੀਂ। ਮੁਫਤ ਵਾਲੀ ਮਿਲਦੀ ਹੈ, ਦੂਜੀ ਮਿਲਣੀ ਬੰਦ ਕਰਤੀ। ਜਿਹੜੀ 2 ਰੁਪਏ ਕਿਲੋ ਵਾਲੀ ਆਉਂਦੀ ਸੀ ਉਹ ਆਈ ਨਹੀਂ ਹੈਗੀ। ਹਾਂਜੀ, ਪਹਿਲਾਂ ਫਰੀ ਮਿਲਦੀ ਰਹੀ ਹੈ। ਤੇ ਹਾਂ 30 ਕਿਲੋ ਵਾਲੀ 30 ਕਿਲੋ ਮਿਲਦੀ ਸੀ ਮੈਂਬਰ ਨੂੰ। ਹਾਂਜੀ, ਉਹ ਵੀ ਬੰਦ ਕਰਤੀ ਜੀ। ਤਹਿਸੀਲਦਾਰ ਦੇ ਵਗ ਜੋ ਕੋਈ ਬੰਦਾ ਕੌਣ ਕਹੇ ਵੀ ਮੈਂ ਮੁਫਤ ਕੰਮ ਕਰਾ ਕੇ ਲਿਆ, ਕੋਈ ਨਹੀਂ। ਅਸੀਂ ਵਸੀਅਤ ਕਰਾਉਣੀ ਸੀਗੀ। ਇਹੋ ਜਿਹੇ ਚਮਚੇ ਰੱਖੇ ਆ ਮੂਹਰੇ। ਮੇਰੀ ਭੂਆ ਦੇ ਮਾੜੀ 'ਚ 6 ਵੱਜ ਗਈ ਸੀਗੀ, ਉਹਦੇ ਨਾਲ ਥੋੜਾ ਜ਼ਮੀਨ ਸੀਗੀ 11-12 ਕਨਾਲਾਂ। ਅਸੀਂ ਮੈਂ ਕਿਹਾ ਚੱਲ ਰਜਿਸਟਰਡ ਵਸੀਅਤ ਕਰਾ ਲੈਂਦੇ ਹਾਂ। ਚਲੋ ਜੀ ਬਾਗੇ, ਉਹਦੇ ਮਾੜੀ 6 ਵਜੇ ਥੋੜੀ ਬੋਲਦੀ ਘੱਟ ਸੀ। ਚਲੋ ਉਹ ਕਹਿੰਦੇ ਵੀ ਇਹਦੀ ਨਹੀਂ ਹੋਣੀ। ਮੈਂ ਕਿਹਾ ਯਾਰ ਇਹ ਤਾਂ ਕੰਮ ਖਰਾਬ ਹੋ ਜੂ। ਮੈਂ ਕਿਹਾ ਮੇਰੇ ਭੂਆ ਦੇ ਮੁੰਡਿਆਂ ਨੂੰ ਚੜ੍ਹ ਜੂ ਵੀ ਇਹ ਤਾਂ ਕੰਮ ਸਾਡਾ ਆਹੀ ਜ਼ਮੀਨ ਆ ਸਾਡੇ ਕੋਲ ਥੋੜੀ। ਮੁੜ ਕੇ 10,000 ਰੁਪਇਆ ਲੈ ਕੇ ਸਾਡੇ ਨਾਲ ਵਸੀਅਤ ਕਰ ਦਿੰਦੇ ਆ। 10,000 ਰੁਪਇਆ ਲੈ ਕੇ ਭੂਆ ਬੋਲਣ ਲੱਗ ਗਈ। ਹਾਂ, ਉਦੋਂ ਭੂਆ ਵੀ ਬੋਲਣ ਲੱਗ ਗਈ, ਤੁਰਨ ਵੀ ਲੱਗ ਗਈ। ਤੁਰ ਕੇ ਅੰਦਰ ਫੋਟੋ ਵੀ ਖਿੱਚ ਕੇ ਵਸੀਅਤ ਵੀ ਹੋ ਗਈ, ਸਾਰਾ ਕੁਝ ਹੋ ਗਿਆ। ਆਹ ਹਾਲ ਹੈ ਸਰਕਾਰਾਂ ਦੇ। ਬਿਲਕੁਲ ਵੱਧ ਗਿਆ ਕੰਮ। ਇਹ ਤਸਵੀਰ ਵਸੀਅਤ ਤੇ ਲੱਗਿਆਗਾ 10,000 ਰੁਪਇਆ ਉਹਨਾਂ ਨੇ ਉਹ ਲਿਆ। ਲੈ ਲਿਆ 20,000 ਰੁਪਇਆ ਲੱਗ ਗਿਆ। 6500 ਰੁਪਏ ਦਾ 5-4,000 ਰੁਪਇਆ ਖਾਣ ਪੀਣ ਵਾਲਿਆਂ ਨੂੰ ਵੀ ਦਿੱਤਾ ਹੋਊ ਵੀ ਚਲੋ ਯਾਰ ਤੁਸੀਂ ਚਾਹ ਪੀ ਲਓ, ਜਾਂ ਗੱਡੀ ਗੁੱਡੀ ਲੈ ਕੇ ਗਏ 15-25-30,000 ਰੁਪਏ 'ਚ ਕੰਮ ਪੈ ਗਿਆ ਸਾਨੂੰ। ਇਹ ਨਿਕਾਇਆ ਨਾਲੇ ਸਾਡੀ ਸਗੀ ਭੂਆ ਸੀ, ਕੋਈ ਆਪਾਂ ਗਲਤ ਨਹੀਂ ਸੀ ਕਰਾ ਰਹੇ। ਪਿੰਡ ਦਾ ਨੰਬਰਦਾਰ ਨਾਲ ਸੀ, ਸਭ ਕੁਝ ਸੀ। ਪਰ ਨਹੀਂ, ਕਹਿੰਦੇ ਹੋਣਾ ਹੀ ਨਹੀਂ ਤੁਹਾਡਾ, ਇਹ ਕਾਮਲੀ ਹੈ ਜੀ ਫਲਾਨਾ। ਤਾਂ ਜਦੋਂ ਪੈਸੇ ਦੇ ਤੇ ਫਿਰ ਕੋਈ ਕਾਮਲਾ ਨਹੀਂ, ਕੋਈ ਕੁਛ ਨਹੀਂ ਕਰਤੀ। ਤੁਹਾਨੂੰ ਬਿੱਲ ਆਇਆ ਹੈਗਾ। ਇੱਕ ਵੀਡੀਓ ਮੈਨੂੰ ਆ ਯਾਦ ਆ ਗਿਆ ਹੁਣ ਖੜੇ ਨੂੰ। ਇੱਕ ਵੀਡੀਓ ਦੇਖੀ ਹੋਣੀ ਕੱਲ ਸਾਰਿਆਂ ਨੇ ਵਾਇਰਲ ਹੋਈ ਹੈਗੀ, ਦੇਖੀ ਆ ਸਾਰਿਆਂ ਨੇ ਵੀਡੀਓ? ਉਹ ਇੱਕ ਹਾਂਜੀ ਸਾਨੂੰ ਵੀ ਆ ਗਿਆ ਜੀ। ਕਿੰਨਾ ਆ ਗਿਆ ਤੁਹਾਨੂੰ? ਆ ਗਿਆ ਸਾਨੂੰ ਮਾਫ ਸੀਗਾ BPL ਕਰਕੇ। ਹਾਂ, ਤੇ ਹੁਣ ਸਾਨੂੰ ਇਹ 3-4 ਮਹੀਨੇ ਆ ਗਏ, ਮੁੜ ਕੇ ਫਿਰ ਹੁਣ ਨਹੀਂ ਆਈ ਜਾਂਦਾ। ਮਾਫ ਕਰਕੇ ਮਗਰੋਂ ਫੇਰ ਲੈ ਜਾਂਦੇ ਨੇ। ਮੈਂ ਬਿਮਾਰ ਰਹਿਣਾ, ਡੱਬੀ ਜੀ ਪਾਈ ਆ ਮੇਰੇ ਪੇਸਮੈਂਟ ਜੀ। ਹੋ ਰਿਹਾ ਤਾਂ ਤੇ ਹੁਣ ਭਰੀਏ ਕਿੱਥੋਂ? ਮਾਫੀ ਦੇ ਦੇ ਕੇ ਲੋਕਾਂ ਨੂੰ ਤਾਂ ਲੁੱਟ ਲਾ ਕੇ ਨਾ। ਤੁਹਾਨੂੰ ਵੀ ਆਇਆ ਸੀ ਬਿੱਲ, ਤੁਸੀਂ ਕਹਿੰਦੇ ਸੀ? ਅੱਛਾ, ਇਹ ਜਦੋਂ ਆਉਂਦਾ ਨਾ ਬਿੱਲ, ਹਾਂਜੀ ਹਾਂ, ਜਦੋਂ ਬਿੱਲ ਆਉਂਦਾ ਅੱਧੇ ਬੰਦੇ ਤਾਂ ਉਹੀ ਦੌਰਾ ਪੈ ਕੇ ਮਰ ਜਾਂਦੇ ਨੇ। ਕਿਸੇ ਨੂੰ ਜਿਹਨੂੰ 200-300 ਰੁਪਈਆ ਦਿਹਾੜੀ ਹੈ, ਉਹਨੂੰ 40,000 ਤੋਂ ਘੱਟ ਬਿੱਲ ਆਉਂਦਾ ਨਹੀਂ। ਉਹ ਅੱਧਿਆਂ ਦਾ ਉਹੀ ਅਟੈਕ ਹੋ ਜਾਂਦਾ, ਕਈ ਉਹੀ ਮਰਨ ਵਾਲੀ ਹੋ ਜਾਂਦੇ ਆ ਵੀ ਹੁਣ ਕਿੱਥੋਂ ਭਰਾਂਗੇ। ਜੇ ਨਹੀਂ ਭਰਦੇ ਤਾਂ ਉਹ ਲਾ ਕੇ ਲੈ ਜਾਂਦੇ ਆ ਵੀ ਮੀਟਰ ਲਾਉਣੇ ਆ। ਅਗਲਾ ਫਿਰ ਕੀ ਕਰੇ ਜੀ? ਇਹਨਾਂ ਨੇ ਤਾਂ ਇਹ ਦੇਖੋ ਕੋਈ ਸਮਝ ਨਹੀਂ ਆਉਂਦੀ। ਸਾਰੀ ਦੁਨੀਆ ਨੂੰ ਜਿਹੜੇ ਆਗੂਕਾਰ ਹੈ ਉਲਝਾਅ 'ਚ ਪਾਈ ਫਿਰਦੇ ਆ ਵੀ ਇਹ ਦੁਨੀਆ ਨਾਲ, ਪਬਲਿਕ ਨਾਲ ਕਿਉਂ ਠੱਗੀ ਮਾਰਦੇ ਆ। ਪਹਿਲਾਂ 1000 ਰੁਪਈਆ ਕਿਹਾ ਸੀ, ਕਹਿੰਦਾ ਲੱਗਾ ਮਹਿਲਾ, ਜਿਹੜੀ ਮਹਿਲਾ ਸਾਨੂੰ ਤਾਂ ਪਤਾ ਨਹੀਂ, ਬੁੜੀਆਂ ਨੂੰ
ਬਈ ਬੁੜੀਆਂ ਨੂੰ 1000 ਰੁਪਈਆ ਮਹੀਨੇ ਦਾ ਮਿਲਿਆ ਕਰੂਗਾ, ਨਾ ਤੇ ਉਹ ਮਿਲਿਆ। ਇਹਨਾਂ ਨੇ ਪੰਜੀ ਨਹੀਂ ਦਿੱਤੀ। ਕਿਸੇ ਨੂੰ 50,000, ਕਿਸੇ ਨੂੰ 60,000, ਕਿਸੇ ਨੂੰ 40,000 ਰੁਪਏ ਤੋਂ ਬਿੱਲ ਘੱਟ ਨਹੀਂ। ਅੱਧੇ ਬੰਦੇ ਤਾਂ ਉਦੋਂ ਹੀ ਦਿਲ ਛੱਡ ਜਾਂਦੇ ਆ ਵੀ ਹੁਣ ਕਿਵੇਂ ਕੀ ਬਣੂ। ਜੇ ਨਹੀਂ ਬਿੱਲ ਭਰਦੇ ਤਾਂ ਉਹ ਮੀਟਰ ਪੱਟ ਕੇ ਲੈ ਜਾਂਦੇ ਆ। ਜੇ ਕੁੰਡੀ ਲਾਉਂਦੇ ਆ ਤਾਂ ਦੂਏ ਤੀਏ ਦਿਨ ਆਉਂਦੇ ਆ ਉਹ ਤਾਰਾਂ ਲਾ ਕੇ ਲੈ ਜਾਂਦੇ ਆ। ਵੀ ਲੋਕ ਇਹ ਇੰਨੇ ਪਰੇਸ਼ਾਨ, ਇਹਨਾਂ ਲੋਕਾਂ ਨੂੰ ਠੱਗੀ ਕਿਉਂ ਮਾਰਦੇ ਆ ਤੇ ਕਿਉਂ ਇੰਨੇ ਇਹ ਕਰਦੇ ਆ। 420 ਕੋਈ ਵੀ ਬਾਂਝੇ 420 ਤੋਂ ਬਿਨਾਂ ਇਹਨਾਂ ਤੋਂ ਰਿਹਾ ਹੀ ਨਹੀਂ ਜਾਂਦਾ। ਵੀ ਮਹਿਲ ਉਸਰੇ ਪਏ ਆ, ਤੂੰ ਗਰੀਬਾਂ ਕਿੰਨੀ ਤੇ ਨਿਗਾਹ ਮਾਰੋ ਮਾੜੀ ਮੋਟੀ, ਵੀ ਇਹਨਾਂ ਤੋਂ ਕਿੱਥੋਂ ਭਰਨ ਵੀ ਬਿੱਲ। ਤੁਹਾਡਾ ਐਮਐਲਏ ਤਾਂ ਆਪ ਗਰੀਬ ਆ, ਉਹ ਕਹਿੰਦਾ ਮੈਂ ਤਾਂ ਆਪ ਆਮ ਘਰ ਚੋਂ ਉੱਠਿਆ ਮੋਬਾਈਲ ਵੇਚਦਾ ਰਿਹਾ, ਕਹਿੰਦਾ ਮੈਂ। ਸਾਨੂੰ ਜੀ ਅਸੀਂ ਕੋਈ ਪੜ੍ਹੇ ਲਿਖੇ ਤਾਂ ਬੰਦੇ ਹੈ ਨਹੀਂ, ਸਾਨੂੰ ਤਾਂ ਇੰਨਾ ਪਤਾ ਨਹੀਂ। ਜਦੋਂ ਅਸੀਂ ਤਾਂ ਆਏ ਆ ਵੀ ਜਦੋਂ ਦੁਨੀਆ ਕਹਿ ਦਿੰਦੀ ਆ ਵੀ ਐਕਟੀ ਇਹਨੂੰ ਝਾੜੂ ਵਾਲੇ ਨੂੰ ਦੇਖੀਏ ਵੀ ਕੀ ਕਰਦਾ ਹੈ। ਝਾੜੂ ਵਾਲੇ ਕੰਨੀ ਸਾਰਾ ਮੁਲਕ ਹੀ ਹੋ ਗਿਆ। ਉਹਨੂੰ ਹਾਂਜੀ ਉਹਨੂੰ ਜਿਤਾਤਾ ਉਹ ਪਤੰਦਰ 50,000 ਤੋਂ ਕਿਸੇ ਨੂੰ ਬਿੱਲ ਹੀ ਨਹੀਂ ਘੱਟ ਭੇਜਦਾ। ਆ ਗਿਆ ਨਜ਼ਾਰਾ ਦੇਖ ਕੇ, ਬਦਲਾਅ ਆ ਗਿਆ ਪੂਰਾ। ਨਜ਼ਾਰਾ ਤਾਂ ਹੁਣ ਆਪ ਹੀ ਆਈ ਜਾਂਦਾ। ਹੁਣ ਬਿੱਲ ਤਾਂ ਭਰੇ ਨਹੀਂ ਜਾਂਦੇ ਕਿ ਨਾ ਬਿੱਲ ਤਾਂ ਮਾਫ ਕਰਾਓ ਨਾ। ਹੁਣ ਗੱਲ ਕੀ ਕਰਦੇ ਹੋ ਜਦੋਂ ਖੁੰਡ ਤੇ ਬੈਠਦੇ ਹੋ? ਪਹਿਲਾਂ ਤਾਂ ਚਲੋ ਗੱਲ ਹੁੰਦੀ ਸੀ ਵੀ ਆਹ ਮੱਝ ਖਰੀਦ ਲਈ, ਆਹ ਕੱਟਾ ਖਰੀਦ ਲਿਆ, ਵੇਚਤਾ। ਹੁਣ ਕੀ ਗੱਲਾਂ ਕਰਦੇ ਹੋ? ਹੁਣ ਕਹਿੰਦੇ ਵੀ ਇਹਨੂੰ ਗਾਹਾਂ ਵਾਸਤੇ ਨੂੰ ਭਾਈ ਜਾਵਾਂ ਵੋਟ ਨਹੀਂ ਪਾਉਣੀ। ਯਾਰ ਸਿੱਧੀ ਗੱਲ ਹੈ, ਇਹਦੇ 'ਚ ਕੀ ਆ ਹੁਣ ਵੀ ਇਹਨੇ ਤਾਂ ਪੱਠਾ ਬਹਾਤਾ ਲੋਕਾਂ ਨੂੰ। 50-50,000 ਬਿੱਲ ਆਈ ਜਾਂਦਾ ਤੇ ਇੱਥੋਂ ਕੁ ਤੱਕ ਹੀ ਹੁੰਦਾ ਵੀ ਜਿਹੜਾ ਸਿਲੰਡਰ ਹੈ ਉਹ ਪਹਿਲਾਂ ਤਾਂ 5 ਸਾਲ ਪੂਰਾ ਤੇਜ਼ ਰੱਖਦੇ ਆ। ਜਦੋਂ ਵੋਟਾਂ ਦਾ ਟਾਈਮ ਆ ਜਾਂਦੇ ਆ ਉਦੋਂ 2-4-500 ਰੁਪਈਆ ਮੰਦਾ ਕਰ ਦਿੰਦੇ ਆ। 10-20 ਦਿਨ ਚ ਮਹੀਨਾ ਕਰ ਦੇਣ ਤੇ ਚਲੋ ਫਿਰ ਉਹੀ ਬਾਹਾਂ ਕੁਹਾੜੀ ਫੇਰ ਹੋ ਜਾਂਦਾ ਇਹਨਾਂ ਦਾ। 900 ਦਾ ਕਰੇ, ਕੱਲ 200 ਫਿਰ ਵਧਾਤਾ ਸਿਲੰਡਰ ਦਾ। ਕਿਵੇਂ ਬਾਈ? ਪਹਿਲਾਂ 900 ਸਿਲੰਡਰ ਕਰਤਾ ਸੀ ਜੀ, ਕੱਲ 200 ਰੁਪਿਆ ਫਿਰ ਵਧਾਤਾ ਸਿਲੰਡਰ। 1100 ਦਾ ਫਿਰ ਕਰਤਾ ਦੁਬਾਰੇ। 1100 ਦਾ? ਹਾਂ 1135 ਰੁਪਏ ਦਾ ਜੀ। ਕਿੰਨੇ ਬੰਦੇ ਆ ਜਿਹੜੇ? 1 ਮਿੰਟ ਪਿੱਛੇ ਨੂੰ ਕੈਮਰਾ ਕਰ ਲਾ ਮਾੜਾ ਜਿਹਾ। ਆਪਾਂ ਸਾਰਿਆਂ ਨੂੰ ਪੁੱਛਦੇ ਆ, ਹੱਥ ਖੜੇ ਕਰ ਦੇਣਗੇ ਇਹ। ਮੈਨੂੰ ਹੱਥ ਖੜਾ ਕਰਕੇ ਜਵਾਬ ਦੇ ਦਿਓ ਹਨਾ। ਹਾਂ 600 ਯੂਨਿਟ ਮਾਫ ਆ ਤੇ 300 ਜਿਹਦਾ 32 ਆਇਆ ਉਹਨੂੰ ਬਿੱਲ ਕਾਹਦਾ ਭੇਜਦੇ ਆ? 300 250 300 250 ਯੂਨਿਟ ਆਈ ਹੈ, ਉਹ ਬਿੱਲ ਕਾਹਦਾ ਭੇਜ ਰਹੇ ਆ? ਇਹ ਸਰਕਾਰ ਨੂੰ ਸਾਨੂੰ ਜਵਾਬ ਤਾਂ ਦੇਣ ਵੀ ਉਹ ਬਿੱਲ ਕਾਹਦਾ ਆਉਂਦਾ। ਜੇ ਬਿੱਲ ਖੜਾ ਹੋਵੇ ਫਿਰ ਤਾਂ ਪਾ ਸਕਦੇ ਆ, ਜਦੋਂ ਖੜਾ ਹੀ ਨਹੀਂ ਕਲੀਅਰ ਬਿੱਲ, ਇਹ ਦੁਬਾਰੇ ਕਿਉਂ ਪਾਉਂਦੇ ਆ ਜੀ? ਕਾਹਦਾ ਪਾਉਂਦੇ ਆ? ਫਿਰ 600 ਕਾਹਦਾ ਮਾਫ? 250 ਦਾ 300 ਦਾ ਬਿੱਲ ਭੇਜੀ ਜਾਂਦੇ। 250 ਯੂਨਿਟ ਮੱਚੇ, 300 ਯੂਨਿਟ ਮੱਚੇ, ਬਿੱਲ ਆਉਂਦਾ 5-5 ਹਜ਼ਾਰ। ਇਹ ਕਾਹਦਾ ਭੇਜਦੇ ਆ ਜੀ? ਗੌਰਮੈਂਟ ਨੂੰ ਇਹੀ ਬੇਨਤੀ ਕਰਦੇ ਆ ਵੀ ਲੁੱਟ ਮਚਾ ਰਹੀ ਹੈ ਗੌਰਮੈਂਟ। ਸਰਕਾਰ ਜਿਹੜੀ ਆਈ ਆ ਬਿਲਕੁਲ ਲੁੱਟ ਮਚਾਉਂਦੀ ਆ। ਹਾਂਜੀ 1 ਮਿੰਟ, ਕਿੰਨੇ ਬੰਦੇ ਆ ਜਿਹੜੇ ਲਾਭ ਸਿੰਘ ਉਗੋਕੇ ਨੂੰ ਵੋਟਾਂ ਤੋਂ ਬਾਅਦ ਮਿਲੇ ਆ? ਕੋਈ ਨਹੀਂ ਮਿਲਿਆ ਜੀ। ਕੋਈ ਨਹੀਂ ਮੇਰਾ ਛੋੜਦਾ ਹੀ ਨਹੀਂ ਨਾ ਹੀ ਆਇਆਗਾ, ਨਾ ਹੀ ਸਾਨੂੰ ਆਇਆ ਨਹੀਂ ਨਾ ਜਮਾ ਨਹੀਂ ਆਇਆ ਲਾਭ ਸਿੰਘ। ਵੋਟਾਂ ਪਵਾ ਕੇ ਮੁੜ ਕੇ ਜਮਾ ਠੱਗੀ ਮਾਰ ਕੇ ਭੱਜ ਗਏ। ਕਿਸੇ ਨੇ ਬਖਾਲੀ ਵੀ ਨਹੀਂ ਦਿੱਤੀ ਸਾਨੂੰ। ਇੱਥੇ ਕੋਈ ਬਰੇ ਖੱਪੇ ਤੇ ਵੀ ਨਹੀਂ ਆਉਂਦੇ। ਵੋਟਾਂ ਪਾਈਆਂ ਨੇ, ਜਿਤਾਇਆ ਹੈਗਾ, ਸਪੋਰਟ ਕਰੀਏ ਉਹਦੀ। ਆ ਨਾਲ ਲੱਭੀ ਵੀ ਸੀ ਉਹਦੇ ਤੇ ਮੁੜ ਕੇ ਸਾਡੇ ਨੂੰ ਯਾਦ ਨਹੀਂ ਪੁੱਛੀ। ਕੋਈ ਵੀ ਸਾਡੇ ਆਦੇ ਦੁੱਖ ਸੁੱਖ ਦੇ ਵਿੱਚ ਆਇਆ ਹੋਵੇ, ਚਾਹੇ ਕੋਈ ਸਾਡਾ ਵੀ ਕੀ ਇਹਨਾਂ ਦਾ ਵਿਚਾਰਾ ਗਰੀਬਾਂ ਦਾ ਉਹਨਾਂ ਨੇ ਰੱਖਿਆ ਨਹੀਂ ਪੈਰ? ਨਹੀਂ ਜੀ, ਪੈਰ ਹੀ ਨਹੀਂ ਰੱਖਿਆ। ਜਿੱਦੇ ਦੇ ਜੁੱਤੇ ਆ ਉਦੋਂ ਬਾਅਦ ਇਹਨਾਂ ਨੇ ਪੈਰ ਹੀ ਨਹੀਂ ਰੱਖਿਆ ਪਿੰਡ 'ਚ। ਉਹ ਤਾਂ ਕਹਿੰਦੇ ਜੀ ਸੱਥਾਂ ਜੋ ਸਰਕਾਰ ਚੱਲੂ ਇੰਨੇ ਕ ਬੰਦਿਆਂ ਨੂੰ ਅਸੀਂ ਮਿਲ ਲਿਆ ਕਰਾਂਗੇ। ਨਹੀਂ ਜੀ, ਕੋਈ ਨਹੀਂ ਆਉਂਦਾ ਜੀ, ਕੋਈ ਨਹੀਂ ਆਉਂਦਾ। ਗੱਲਾਂ ਨੇ ਉਹਨਾਂ ਦੀਆਂ। ਹੁਣ ਸਾਨੂੰ ਇਹ ਨਹੀਂ ਪਤਾ ਬਾਦਲ ਵਰਗੀ ਸਰਕਾਰ ਕਾਹਨੂੰ ਆਉਂਦੀ ਹੈ? ਦੇਖ ਲੈ 25 ਸਾਲ ਮੁੱਖ ਮੰਤਰੀ ਜਿਹੜਾ ਬਾਦਲ ਨਜ਼ਾਰੇ ਦੇ ਗਿਆ ਗਰੀਬਾਂ ਨੂੰ। ਕੁੜੀਆਂ ਨੂੰ ਜਿਹੜਾ ਵਿਆਹ ਵਾਲੇ ਸਕਣ ਸਕੀਮ ਦਿੱਤੀ, ਉਹ ਨਾਲ ਦੀ ਨਾਲ ਹੀ ਉਹਦੇ ਦੂਜੇ ਦਿਨ ਹੀ ਖਾਤੇ 'ਚ ਪੈ ਜਾਂਦੇ ਜੀ। ਕੋਈ ਕੰਮ ਕਰਨਾ ਦੂਜੇ ਹੱਥ ਕੋਈ ਰਸਮ ਨਹੀਂ, ਸਿੱਧਾ ਹੀ ਕੰਮ ਹੋ ਜਾਂਦਾ ਜੀ। ਇਹ ਤਾਂ ਲੁੱਟ ਮਚਾਈ ਬੈਠੇ ਸਾਰੇ ਠੱਗ ਨੇ। ਯਾਦ ਆਉਂਦੀ ਆ ਬਾਦਲ ਸਾਹਿਬ ਦੀ? ਆ ਗਈ ਪਿੰਡਾਂ ਦੇ ਵਿੱਚ ਰੋਈ ਜਾਂਦੇ ਹੁਣ ਜੀ ਬਾਦਲ ਨੂੰ ਯਾਦ ਕਰਦੇ। ਜੇ ਬਿੱਲ ਆਏ ਹੁਣ ਗਰੀਬ ਬੰਦਾ ਉਹ 50,000 ਭਰਨਾ, ਬੁੜੀ ਵੇਚ ਕੇ ਲਿਆ ਕੇ ਭਰੂ। ਡੱਕਾ ਨਹੀਂ ਉਹਦੇ ਕੋਲ, ਟਾਈਮ ਪਾਸ ਕਰਨ ਵਾਲੇ ਬੰਦੇ ਗਰੀਬ। ਹੁਣ ਕਿੱਥੋਂ ਦੇ? ਸਾਡੇ ਕੋਲ ਕਿਸੇ ਕੋਲ ਜਾਇਦਾਦ ਹੈ ਨਹੀਂ ਵੀ ਭਰ ਦਿਆਂਗੇ। ਇਹ ਜਿਹੜੀ ਬਾਦਲ ਸਰਕਾਰ ਬਹੁਤ ਚੰਗੀ ਜੀ। ਆਹ ਜਿਹੜੇ ਲਟੇਰੇ ਨੇ ਸਾਰੇ ਖਾਣ ਵਾਲੇ ਠੱਗ ਸਾਰੇ ਰਲੇ ਹੋਏ। ਬਿਲਕੁਲ। ਤਾਂ ਇਹ ਤਸਵੀਰ ਮੈਂ ਤੁਹਾਡੇ ਨਾਲ ਇਸੇ ਕਰਕੇ ਸਾਂਝੀ ਕੀਤੀ ਅੱਜ ਕਿ ਬਿੱਲ ਆ ਜਿਹੜਾ 40 ਤੋਂ 50,000 ਆਇਆ। ਪਰ ਲੋਕ ਕਹਿ ਰਹੇ ਨੇ ਕਿ ਪਹਿਲਾਂ ਵਾਲੀਆਂ ਸਰਕਾਰਾਂ ਬਹੁਤ ਚੰਗੀਆਂ ਸੀ। ਪਹਿਲਾਂ ਵਾਲੀਆਂ ਸਰਕਾਰਾਂ ਦੇ ਹੁੰਦੇ ਹੋਏ ਸਾਨੂੰ 1 ਰੁਪਿਆ ਬਿੱਲ ਦਾ ਨਹੀਂ ਸੀ ਭਰਨਾ ਪੈਂਦਾ। ਬੇਸ਼ੱਕ ਉਹ ਕਹਿੰਦੇ ਅਕਾਲੀਆਂ ਦੀ ਸਰਕਾਰ ਸੀ, ਬੇਸ਼ੱਕ ਉਹ ਕਾਂਗਰਸੀਆਂ ਦੀ ਸਰਕਾਰ ਸੀ, ਪਰ ਸਰਕਾਰ ਸੀ ਜਿਹੜੀ ਉਹ ਪਹਿਲਾਂ ਵਾਲੀ ਚੰਗੀ ਸੀ। ਇਹਨਾਂ ਲੋਕਾਂ ਦਾ ਇਹ ਕਹਿਣਾ ਹੈਗਾ। ਤੇ ਤਸਵੀਰ ਮੈਂ ਸਾਂਝੀ ਕਰਨ ਦੀ ਕੋਸ਼ਿਸ਼ ਕੀਤੀ ਆ। ਕੋਸ਼ਿਸ਼ ਇਹ ਵੀ ਰਹੇਗੀ ਕਿ ਅਗਲੇ ਪਿੰਡਾਂ ਦੇ ਵਿੱਚ ਵੀ ਜਾਇਆ ਜਾਵੇ, ਉਹਨਾਂ ਪਿੰਡਾਂ ਦੇ ਵਿੱਚ ਵੀ ਜਿਹੜੀ ਕਿ ਗੱਲਬਾਤ ਕੀਤੀ ਜਾਵੇ। ਇੱਕ ਗੱਲ ਮੈਨੂੰ ਹੋਰ ਦੱਸੋ, ਤੁਹਾਡੇ ਪਿੰਡ ਦੇ ਵਿੱਚ ਡਿਸਪੈਂਸਰੀ ਹੈ, ਕੋਈ ਹਸਪੀਟਲ? ਕੋਈ ਨਹੀਂ ਹੈਗਾ ਜੀ, ਕੁਛ ਵੀ ਹੈ ਨਹੀਂ ਪਿੰਡ 'ਚ। ਸਾਡੇ ਨਹੀਂ ਹੈਗਾ ਜੀ, ਕੋਈ ਸਹੂਲਤ ਹੈ ਨਹੀਂ ਜੀ, ਕੋਈ ਸਹੂਲਤ ਹੈ ਨਹੀਂ ਸਾਡੇ ਪਿੰਡ 'ਚ। ਛੱਪੜ ਵੀ ਹੈ ਨਹੀਂ, ਪਾਣੀ ਦਾ ਵਿਕਾਸ ਹੈ ਨਹੀਂ। ਇੱਥੇ ਆ ਸਾਰਾ ਨਰਕ ਲੱਗਿਆ ਪਿਆ ਪਿੰਡ 'ਚ।
ਕੋਈ ਸਹੂਲਤ ਹੈ ਨਹੀਂ ਪਿੰਡ 'ਚ। ਕੋਈ ਸਹੂਲਤ ਨਹੀਂ ਆ। ਬੱਟੇ ਦਾ ਪਾਏ ਪਏ ਸੀ ਪਰਲੇ ਪਾਸੇ। ਹਾਂਜੀ ਉਹ ਮੰਡੀ ਦੀ ਸੜਕ ਬਣਦੀ ਹੈ ਜੀ, ਮੰਡੀ ਵਾਲੀ ਮੰਡੀ ਸੜਕ ਬਣਦੀ ਹੈ। ਵਾਟਰ ਬਾਕਸ ਦਾ ਨਹੀਂ ਕੋਈ ਸਾਂਭ ਰਿਹਾ ਉਹਨੂੰ, ਨਾ ਕੋਈ ਸਰਕਾਰ ਸਾਂਭਦੀ ਆ, ਨਾ ਕੋਈ ਪੰਚਾਇਤ ਸਾਂਭ ਰਹੀ ਆ ਵਾਟਰ ਬਾਕਸ ਨੂੰ ਵੀ ਜੀ। ਬਸ ਉਹ ਤੇਰੇ ਮੇਰੇ ਵਰਗੇ ਲੋਕ ਜੋ ਵਿਗੜ ਤਿਗੜ ਹੋ ਜਾਂਦੇ, ਤੇਰੇ ਮੇਰੇ ਵਰਗੇ ਲੋਡ ਕਰਾ ਕੇ ਪਾਣੀ ਵਰਤਦੇ ਆ ਜੀ ਉਹਨੂੰ, ਉਹ ਵੀ ਸਹੀ ਨਹੀਂ ਪਾਣੀ ਸਾਨੂੰ ਆ ਰਿਹਾ ਜੀ। 5 ਸਾਲਾਂ ਬਾਅਦ ਉਹ ਸੜਕ ਹੁਣ ਬਣ ਰਹੀ ਆ, ਉਹ ਵੀ ਹਜੇ ਬੱਟੇ ਹੀ ਪਾਏ ਹੋਏ ਆ, ਸਿਰੇ ਨਹੀਂ ਚੜੀ ਹੋਈ। ਹਾਂਜੀ ਸਾਡੀ ਇਹੀ ਬੇਨਤੀ ਹੈ ਜੀ ਸਰਕਾਰ ਮੂਹਰੇ ਵੀ ਅਸੀਂ ਜਿਤਾਇਆ ਵੀ ਜਿੱਤਿਆ ਵੀ ਹੈ, ਪਿੰਡਾਂ ਦੇ ਭੈਣ ਭਾਈ ਦੇ ਸਹਾਰੇ ਨਾਲ ਜਿੱਤਿਆ, ਸਾਨੂੰ ਇੰਨੀ ਪਰੇਸ਼ਾਨੀ ਆਉਣੀ ਨਹੀਂ ਚਾਹੀਦੀ। ਅੱਗੇ ਨਾਲ ਵੀ ਤੰਗ ਕਰਤਾ ਜੀ ਸਾਨੂੰ ਬਹੁਤ ਜ਼ਿਆਦਾ। ਹਾਂਜੀ 3 ਵਾਰੀ ਜਿੱਤਿਆ ਜੀ ਇੱਥੋਂ ਅਸੀਂ, ਇਹ ਆਮ ਪਾਰਟੀ ਹਾਂ 3 ਵਾਰੀ ਜਿਤਾਏ ਨੇ ਇੱਥੋਂ, ਇੱਕ ਵਾਰੀ ਨਹੀਂ ਜਿਤਾਏ, ਹੁਣ ਵੀ ਜਿਤਾਏ ਨੇ ਇਹ। ਆ ਸਾਡੀ ਫੱਟੀ ਸੰਭਾਲ ਕੇ ਪਹੁੰਚਦਾ ਇਹ। ਜੋ ਭਗਵੰਤ ਮਾਨ ਕਹਿੰਦੇ ਹੁੰਦੇ ਸੀ ਆ ਕੇ ਇੱਥੇ ਵੀ 4 ਵਜੇ ਨੂੰ ਕੰਮ ਹੋ ਜੇ, ਫਿਰ ਕਹਿੰਦੇ ਹਾਂ ਇਹ ਗੱਲ ਸੁਣੀ ਹੋਣੀ ਆ। ਬਥੇਰੀ ਸੁਣਿਆ ਜੀ ਗੱਲਾਂ, ਕਹਿੰਦੇ 4 ਵਜੇ ਤੁਹਾਡਾ ਕੰਮ ਹੋਊਗਾ, ਫਿਕਰ ਨਾ ਕਰੋ ਤੁਸੀਂ। ਸਭ ਕਾ ਇੱਥੇ ਕਹਿ ਕਰੇ ਮੈਂ ਮਾਨ ਕੋ ਤਾਂ ਸਾਡੀਆਂ ਬੁੜੀਆਂ ਨੂੰ ਭਰਜਾਈਆਂ ਬਣਾ ਲਿਆ ਕਰੇ। ਹਾਂ ਲਾ ਕੌਣ ਬਣਾਇਆ ਕਰੇ? ਮਾਨ ਭਗਵੰਤ ਮਾਨ। ਹਾਂ ਮੈਂ ਜੀ ਆਪਣਾ ਮਾਨ ਕੋ ਤਾਂ ਸਾਰੀਆਂ ਮੇਰੀਆਂ ਭਰਜਾਈਆਂ ਹੀ ਲੱਗਦੀਆਂ। ਹੁਣ ਭਰਜਾਈਆਂ ਨੂੰ ਘਲਤਾ 20-40 ਹਜ਼ਾਰ ਬਿੱਲ, ਆਪਾਂ ਬੰਨਤੀ ਪੱਗ। ਹਾਂ ਇੱਥੇ ਕਿਹੜਾ ਗੁਰਦੁਆਰੇ ਉਹਨਾਂ ਨੂੰ ਕਹਿੰਦਾ ਸਾਡਾ ਮਾਨ ਕੋ ਤਾਂ ਉਹਨਾਂ ਜਿੰਨੀਆਂ ਬੁੜੀਆਂ ਸਾਰਿਆਂ ਨੂੰ ਭਰਜਾਈ ਬਣਾ ਦੇ, ਜਾ ਕੇ ਉੱਥੇ ਵਿਆਹ ਕਰਾ ਲਿਆ। ਆਪਾਂ ਨੂੰ ਦੇਖ ਲੈ ਦੁਬਾਰੇ। ਹਾਂ ਆਪਾਂ ਇਹਨੇ ਕਿਹਾ ਵਿਆਹ ਤੁਹਾਡੀ ਭਰਜਾਈ ਆ ਗਈ, ਵਿਆਹ ਨਵਾਂ ਵਿਆਹ ਕਰਵਾਇਆ ਮੈਂ ਵੀ ਇਹਦੇ ਨਾਲ ਵੀ ਉਹ ਹੋਣੀ ਚਾਹੀਦੀ ਆ। ਤੁਹਾਨੂੰ ਮਾਰ ਕੇ ਨਹੀਂ ਗਿਆ ਸੀ? ਨਾ ਸਾਨੂੰ ਬਰਾਤ ਲਗਿਆ, ਨਾ ਸਾਨੂੰ ਖਵਾਇਆ ਪਿਆ, ਕੁਝ ਨਹੀਂ ਕਰਿਆ, ਇੱਥੇ ਹੀ ਲਾ ਗਿਆ ਰੱਥੇ। ਇੱਥੇ ਕਰ ਗਿਆ ਕੰਮ ਦੀ ਯਾਰ। ਸਾਡੀ ਜਾਤ ਵੀ ਨਹੀਂ ਪੁੱਛੀ ਕਦੇ। ਮਿੱਠੀਆਂ ਝੇਟਾ ਕਰਕੇ ਸਭ ਤੋਂ ਜੀ ਮਿੱਠੀਆਂ ਝੇਟਾ ਕਰਕੇ ਨਾ ਇਹ ਕੰਮ ਕੀਤਾ ਬਈ, ਹੋਰ ਕੱਖ ਨਹੀਂ। ਬਸ ਤਾਂ ਦੇਰਾ ਤੇਰੇ ਸਾਹਮਣੇ ਬਿੱਲ ਤੈਨੂੰ ਦਿਖਾਤੇ 20,000 ਹਰੇਕ ਨੂੰ ਆ ਗਿਆ। ਹਾਂ ਬਣਾ ਕੇ ਜੀ ਵਿਆਹ ਕਰਾਉਣਾ ਜੀ, ਉਹ ਵਿਆਹ ਕਰਾ ਗਿਆ, ਭਰਜਾਈਆਂ ਬਣਾ ਕੇ ਵੀ ਨਾਲ ਵਿਚੋਲੇ ਵਿਚਾਲੇ ਬਣ ਜਾਣਗੇ, ਕੋਈ ਖੜਾ ਤਾਂ ਹੀ ਨਹੀਂ ਬਰਾਬਰ ਉਹਦੇ ਕੋਈ। ਕਿਉਂ ਵਿਚੋਲੇ ਬਣਾ ਗਿਆ, ਸਾਰੀਆਂ ਬੁੜੀਆਂ ਨੂੰ ਨਾਲ ਰੱਖ ਲਿਆ, ਕੋਈ ਭੈਣ ਸੀ ਉਹਨੂੰ ਵੀ ਭਰਜਾਈ ਬਣਾ ਗਿਆ, ਜੇ ਬੁੜੀ ਸੀ ਉਹਨੂੰ ਵੀ ਭਰਜਾਈ ਬਣਾ ਗਿਆ। ਬਸ ਵਿਆਹ ਕਰਾਉਣਾ ਸੀ, ਵਿਆਹ ਕਰਾ ਗਿਆ ਉਹ ਬਹਾਨੇ ਨਾਲ, ਇੰਨੇ ਨਾਲ ਹੈ ਹੁਣ ਵਿਆਹ ਹੁੰਦਾ ਨਹੀਂ ਸੀਗਾ। ਇਹ ਸਾਰੀ ਸਰਕਾਰਾਂ ਹੀ 25-2500 ਰੁਪਇਆ ਕਰੂੰ, ਹਾਲੇ ਉੱਥੇ ਹੀ ਖੜਾਗਾ। ਦੂਜੀ ਵੀ ਰੁਕੀ ਪਈ ਆ, ਆਉਂਦੀ ਨਹੀਂ ਉਹ ਟਾਈਮ ਨਾਲ। ਸਾਨੂੰ 5 ਘੰਟੇ ਤੱਕ ਇੱਥੋਂ ਲੈ ਲੈਂਦੇ ਸੀ, ਸਾਨੂੰ ਕਹਿੰਦਾ ਕਿ ਉੱਥੋਂ ਬੈਂਕ ਚੋਂ ਲਿਆ ਕਰੋ। ਉੱਥੇ 2 ਦਿਨ ਦੇ ਤੇ ਲਾਤਰੀ ਦੀ ਮਰਦੀ ਦੁਨੀਆ, 1-2 ਦਾ ਮੈਂ ਕਹਿੰਦਾ ਦੌਰੇ ਪੈ ਗਏ ਹੋਣਗੇ, 1-2 ਦੇ ਪੈਨਸ਼ਨ ਲੈਣ ਗਏ। ਪੈਨਸ਼ਨ ਲੈਣ ਗਏ, ਇਹ ਤੋਂ ਬਾਅਦ ਉੱਤੇ ਲੱਗ ਗਏ ਹੋਣੇ ਨਾ। ਉੱਤੇ ਤਾਂ ਲੱਗਣੀ ਆ ਫਿਰ ਉਹ ਤਾਂ ਸਾਰਾ। ਹੁਣ ਤਾਂ ਸਾਨੂੰ ਇੱਥੇ ਪਿੰਡ ਚੋਂ ਲੈਂਦੇ ਸੀਗੇ ਚੰਗੇ, ਕਿ ਉੱਥੇ ਅਸੀਂ ਬੈਂਕ ਜਾਇਆ ਕਰਕੇ ਹੁਣ ਕਿੱਥੋਂ ਜਾ ਤੁਰਿਆ ਮੇਤੋਂ ਨਹੀਂ ਜਾਂਦਾ। ਜਦੋਂ ਹੁਣ ਭਗਵੰਤ ਮਾਨ ਆਉਣਗੇ, ਰੱਬ ਸੁੱਖ ਰੱਖੇ ਵੀ ਇੱਥੇ ਆਉਣ ਤੁਹਾਡੇ ਪਿੰਡ ਦੇ ਵਿੱਚ, ਉਹਨਾਂ ਨੂੰ ਪੁੱਛੋਗੇ ਵੀ ਤੂੰ ਤਾਂ ਸਾਨੂੰ ਬਰਾਤ ਵੀ ਨਹੀਂ ਲੈ ਕੇ ਗਿਆ? ਹਾਂ ਵੀ ਸਾਨੂੰ ਕੀ ਨਹੀਂ ਫਿਰ ਸਾਰਾ ਕੁਝ ਪੁੱਛਾਂਗੇ ਵੀ ਸਾਨੂੰ ਉੱਥੇ ਤੋੜ ਦਿੰਦਾ। 25-2500 ਰੁਪਇਆ ਕਰਿਆ, ਕਿੱਧਰ ਗਿਆ ਸਾਡਾ ਉਹ? ਉਹੀ ਸਾਡਾ 1500 ਰੁਪਇਆ ਖੜਾ ਜਿਹੜਾ ਪਿੱਛੇ ਕਰਿਆ ਵਾ ਸੀਗਾ ਉਹਨਾਂ ਦਾ। ਅਫਸੋਸ ਹੁੰਦਾ ਵੀ ਅਸੀਂ ਭਗਵੰਤ ਮਾਨ ਨੂੰ ਵੋਟਾਂ ਪਾਈਆਂ, ਉਹਨੇ ਸਾਨੂੰ ਮਾਨ ਦੇ ਗੋਦ ਤੇ ਅਸੀਂ ਵੋਟਾਂ ਪਾਤੀਆਂ। ਮਾਨ ਦੇ ਗੋਦ ਤੇ ਵੋਟਾਂ ਪਾਤੀਆਂ, ਸਾਡਾ ਬੰਦਾ ਇਹ ਜਿੱਥੇ ਆ ਕੇ ਦੇਖ ਲਿਆ, ਇਹਨੂੰ ਦੂਜਿਆਂ ਨੂੰ ਤਾਂ ਦੇਖ ਲਿਆ ਵੀ ਇਹ ਵੀ ਦੇਖ ਲਈਏ, ਹੁਣ ਇਹ ਵੀ ਦੇਖ ਲਿਆ। ਇਹ ਸੀਟ ਤੋਂ ਬਾਈ 3 ਵਾਰੀ ਜਿੱਤਿਆ, ਤਾਂ ਇਹ ਸੀਟ ਤੋਂ ਭਦੌੜ ਸੀਟ ਤੋਂ 3 ਵਾਰੀ ਜਿੱਤਿਆ, ਇੱਕ ਵਾਰੀ ਜਿੱਤਿਆ ਵੀ ਇੱਕ ਵਾਰੀ ਜਿੱਤਿਆ ਆਪਾਂ। ਇਸ ਵਾਰ ਤਾਂ ਸਿਮਰਜੀਤ ਮਾਨ ਨੂੰ ਜਿਤਾਦਾ, ਫਿਰ ਕਿਤੇ ਇਸ ਭਦੌੜ ਹਲਕੇ ਚੋਂ ਸਿਮਰਜੀਤ ਮਾਨ ਵੀ ਜਿੱਤਿਆ, ਸੰਗਰੂਰ ਹਲਕੇ ਚੋਂ ਜਿੱਤੇ ਨੇ ਸਿਮਰਜੀਤ। ਹੁਣ ਤਾਂ ਉਹ ਤਾਂ ਹੋਣਾ ਹੀ ਹੈ ਭਾਈ, ਬਸ ਦੇਖ ਲੈਂਦਾ ਵੀ ਕੱਢਣ ਪਾਉਣ। ਹਾਂ ਮਾਨ ਵੀ ਪੂਰਾ ਚੋਟੀ ਦਾ ਲੀਡਰ ਹੈ, ਪੂਰਾ ਵਧੀਆ ਸਹੀ ਬੰਦਾ ਜੀ। ਉਹ ਜਿਹੜੀ ਗੱਲ ਕਹਿ ਦਿੰਦਾ ਜੀ ਉਹ ਲਿਖ ਦਿੰਦਾ ਵੀ ਆਹ ਕੰਮ ਹੋ ਗਿਆ। ਜਿਹੜੀ ਗੱਲ ਕਹਿ ਦਿੰਦੇ ਮਾਨ ਸਾਹਿਬ ਉਹ ਬਹੁਤ ਸਹੀ ਕਰਦਾ ਜੀ ਗੱਲਾਂ ਮਾਨ ਸਾਹਿਬ। ਆ ਜਿਹੜੇ ਦੂਜੇ ਲੰਗਾੜੇ ਵੜ ਗਏ ਤੇ ਆ ਕੇ ਮੁੜ ਕੇ ਕਿਸੇ ਦੇ ਮਰੇ ਤੇ ਨਹੀਂ ਆਉਂਦੇ, ਕਿ ਵਿਆਹ ਸ਼ਾਦੀ ਵਿੱਚ ਕੋਈ ਬੰਦਾ ਨਹੀਂ ਆ ਰਿਹਾ। ਇਹੋ ਜਿਹੇ ਬੰਦੇ ਨੇ ਤੰਗ ਕਰੀ ਬੈਠੇ ਗਰੀਬਾਂ ਨੂੰ, ਸਭ ਨੂੰ ਹੁਣ ਦੁਖੀ ਹੈ ਇਸ ਟਾਈਮ। ਸ਼ੁਕਰੀਆ ਜੀ। ਤਾਂ ਅਸੀਂ ਇਸ ਵਕਤ ਇਸ ਪਿੰਡ ਦੇ ਵਿੱਚ ਖੜੇ ਸੀ, ਤਾਂ ਇਸ ਪਿੰਡ ਦੇ ਨਾਲ ਜਿੰਨੇ ਕੁ ਲੋਕ ਆਏ ਨੇ ਉਹਨਾਂ ਨਾਲ ਗੱਲ ਕੀਤੀ ਆ, ਕਿਉਂਕਿ ਇਹ ਲੋਕ ਉਹ ਆਏ ਨੇ ਜਿਨ੍ਹਾਂ ਨੂੰ 40,000 50,000 20,000 26,000 22,000 4,000 5,000 ਕਿਸੇ ਨੂੰ 5,000 ਤੋਂ ਘੱਟ ਜਿਹੜਾ ਇਸ ਪਿੰਡ ਦੇ ਵਿੱਚ ਬਿੱਲ ਨਹੀਂ ਆਇਆ ਹੋਣਾ, ਕਿਉਂਕਿ ਇਹ ਲੋਕਾਂ ਨੇ ਬਿੱਲ ਵੀ ਆਪਣੇ ਨਾਲ ਚੱਕੀ ਫਿਰਦੇ ਨੇ। ਇੱਕ ਬਾਪੂ ਦਾ ਪੂਰਾ ਲਿਫਾਫਾ ਭਰੀ ਫਿਰਦਾ, ਕਹਿੰਦਾ ਅਕਾਲੀ ਦਲ ਦੇ ਵੇਲੇ ਨਹੀਂ ਬਿੱਲ ਆਇਆ, ਕਾਂਗਰਸ ਦੇ ਵੇਲੇ ਨਹੀਂ ਬਿੱਲ ਆਇਆ, ਤੇ ਹੁਣ ਆ ਜਿਹੜਾ ਉਹ ਬਿੱਲ ਆਉਣਾ ਸ਼ੁਰੂ ਹੋ ਗਿਆ। ਉਹ ਲਿਫਾਫਾ ਦਿਖਾ ਦਿਓ, ਉਹ ਲਿਫਾਫਾ ਭਰਿਆ ਹੋਇਆ ਹੈਗਾ ਬਾਪੂ ਦੇ ਕੋਲੇ, ਪੂਰਾ ਲਿਫਾਫਾ। ਇੱਕ ਇਹ ਸੀ, ਇਹ ਦੇਖੋ ਇਹ ਲਿਫਾਫੇ ਆ ਜਿਹੜੇ ਭਰੇ ਹੋਏ ਨੇ। ਜਿੱਦੇ ਦੇ ਮੇਰੇ ਮੀਟਰ ਲੱਗਿਆ ਆ ਗੁਰੂ ਘਰ ਦੇ ਵਿੱਚ ਖੜਿਆ ਸੀ, ਨਾ ਝੂਠ ਮਾਰੀਏ ਨਾ ਮਾਰਨ ਦੀ ਲੋੜ ਆ, ਪਰ ਹੁਣ ਬੋਰਡ ਦਾ ਐਂ ਦੁੱਖ ਆਉਂਦਾ ਜਿਵੇਂ ਭਖਰਾ ਵੱਜ ਕੇ ਜ਼ਹਿਰ ਕੰਡਾ ਵੱਜਦਾ ਨੇ, ਐਂ ਵੱਜਦਾ ਹੁਣ ਸਾਨੂੰ ਦੁੱਖ ਆਉਂਦਾ ਬੋਰਡ ਦਾ, ਵੀ ਸਾਡੀ ਕੋਈ ਕਦਰ ਨਹੀਂ ਪਾਈ ਬੋਰਡ ਦੀ। ਬਿਲਕੁਲ ਵੋਟਾਂ ਅਸੀਂ ਪਾਈਆਂ ਤੇ ਸਾਨੂੰ ਉਦੋਂ ਵੀ ਤੰਗ ਕਰਤਾ, ਨਜਾਇਜ਼ ਬਿੱਲ ਆਉਣ ਲੱਗ ਗਏ, ਨਜਾਇਜ਼ ਖਰਚੇ ਪੈਣ ਲੱਗ ਗਏ। ਸਾਡੀ ਇਹੀ ਬੇਨਤੀ ਹੈ, ਸਾਡਾ ਇਨਸਾਫ ਹੋਣਾ ਚਾਹੀਦਾ ਜੇ ਗੌਰਮੈਂਟ ਜਿੱਤੀ ਆ ਤੇ ਭਗਵੰਤ ਮਾਨ ਮੂਹਰੇ ਇਹੀ ਬੇਨਤੀ ਹੈ
ਤੇ ਨਹੀਂ ਗਾਹਾਂ ਨੂੰ ਤੇ ਅਸੀਂ ਫਿਰ ਜਿਹੋ ਜਿਹਾ ਕੁਝ ਹੋਊ ਉਹ ਜਿਹਾ ਕਰਾਂਗੇ ਜੀ। ਹਾਂਜੀ ਹਾਂਜੀ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਖਬਰ ਬਹੁਤ ਲੰਬੀ ਹੋ ਗਈ ਆ ਕਿਉਂਕਿ ਲੋਕਾਂ ਦੇ ਨਾਲ ਥੋੜਾ ਬਹੁਤਾ ਹਾਸਾ ਮਜ਼ਾਕ ਵੀ ਹੋਇਆ ਤੇ ਹਾਸੇ ਮਜ਼ਾਕ ਦੇ ਵਿੱਚ ਜਿਹੜਾ ਗੱਲਾਂ ਨੇ ਉਹ ਸੱਚੀਆਂ ਨੇ। ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜੇ ਰਹਿਣਾ। ਅਸੀਂ ਕੋਸ਼ਿਸ਼ ਕਰਦੇ ਰਵਾਂਗੇ ਕਿ ਅਸੀਂ ਹਰ ਇੱਕ ਪਿੰਡ ਦੇ ਵਿੱਚ ਪਹੁੰਚ ਸਕੀਏ ਜਿਹੜੇ ਪਿੰਡ ਦੇ ਲੋਕਾਂ ਨੂੰ ਕੋਈ ਵੀ ਦੁੱਖ ਤਕਲੀਫ ਆਉਂਦੀ ਆ। ਤੇ ਮੇਰੇ ਸਹਿਯੋਗੀ ਸਾਥੀ ਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਇਹ ਬਿੱਲ ਹੱਥਾਂ 'ਚ ਫੜਿਆ, ਕਿੰਨਾ ਬਿੱਲ ਆਇਆ, ਕਿੰਨਾ ਭਰ ਕੇ ਆਏ? 2100 ਰੁਪਏ ਦਾ ਭਰਿਆ ਮੈਂ, 2110 ਵੀ ਪਿਛਲੇ ਮਹੀਨੇ। ਆ ਹੁਣ ਮੈਨੂੰ 5.5 ਭੇਜਤਾ ਜੀ। ਨਾ ਕੋਈ ਸਾਡੇ ਮੋਟਰ ਹੈ, ਨਾ ਕੋਈ ਸਾਡੇ ਏਸੀ ਲੱਗਿਆ ਹੋਇਆ। ਜਿਆਦਾ ਕੋਈ ਹੋਵੇ ਨਾ ਤਾਂ ਨਾ ਕੋਈ ਮੋਟਰ ਹੈ ਸਾਡੇ। ਆ ਬਲਬ ਚੱਲਦੇ ਜਾਂ ਪੱਕੇ ਜੀ ਸਾਡੇ। ਇਹਨਾਂ ਨੂੰ ਬਿੱਲ ਆਇਆਗਾ 19,820 ਰੁਪਏ। ਮੁੰਡਾ ਜੀ ਗੱਭਰੂ ਨੌਜਵਾਨ ਉਹ ਵੀ ਗੁਜ਼ਰ ਗਿਆ। ਛੋਟੇ ਛੋਟੇ ਪੋਤੇ ਜੀ ਪੋਤੇ ਜੀ ਉਹ ਵੀ ਭੱਜ ਗਏ ਘਰੋਂ ਜੀ ਬਾਗ ਕੇ। ਜਦੋਂ ਕੋਈ ਭੁੱਖ ਤੇ ਜਦੋਂ ਕੋਈ ਕੰਮ ਹੀ ਨਹੀਂ ਕਰਨ ਵਾਲਾ ਕੋਈ ਕਰੇ। ਜਿਹੜਾ ਬਿੱਲ ਆਏ ਭਰੋਂਗੇ ਕਿਵੇਂ? ਇੰਨਾ ਬਿੱਲ ਆ ਗਿਆ। ਕਮਾਈ ਇਹ ਨਹੀਂ ਮੈਂ ਭਰੂ ਵੀ ਕਿੱਥੋਂ ਜੀ। ਵੀ ਬੰਦੇ ਤੋਂ ਕਮਾਈ ਨਹੀਂ ਹੁੰਦੀ। ਮੁੰਡਾ ਨੌਜਵਾਨ ਸੀ ਕਰਨ ਵਾਲਾ ਉਹ ਮਰ ਗਿਆ। ਬਹੂ ਵੀ ਭੱਜ ਗਈ। ਪੋਤੇ ਜੀ ਛੋਟੇ ਛੋਟੇ 2-3 ਸਾਲਾਂ ਦੇ ਉਹ ਵੀ ਬਾਗ ਕੇ। ਜਦੋਂ ਕੰਮ ਵਾਲਾ ਹੀ ਹੈ ਨਹੀਂ ਮੈਂ ਕਿੱਥੋਂ ਭਰੂ। ਤੁਹਾਨੂੰ ਵੀ ਬਿੱਲ ਆਇਆ ਜੀ? ਕਿੰਨਾ ਕੁ ਆ ਗਿਆ ਤੁਹਾਨੂੰ ਬਿੱਲ? 18,000। ਹੁਣ ਫਿਰ ਭਰੋਂਗੇ ਕਿਵੇਂ? ਪਰ ਜਾਂਦਾ ਮਾਤਾ ਢਿੱਲਾ ਰਹਿਣਾ 2 ਸਾਲ ਹੋ ਗਏ। ਪੰਜਾਬ ਦੇ ਵਿੱਚ ਪੰਜਾਬ ਸਰਕਾਰ ਬਣੀ ਤਾਂ ਬਦਲਾਅ ਦਾ ਨਾਅਰਾ ਦਿੱਤਾ। ਪੰਜਾਬ ਦੇ ਵਿੱਚ ਕਿਹਾ ਗਿਆ ਕਿ ਇਹ ਸਰਕਾਰ ਸੱਥਾਂ ਤੋਂ ਚੱਲੇਗੀ। ਇਸ ਸਰਕਾਰ ਨੂੰ ਵੋਟਾਂ ਪਾਓ, ਅਸੀਂ ਤੁਹਾਡੇ ਆ, ਤੁਹਾਡੇ ਵਿੱਚੋਂ ਆ ਤੇ ਤੁਹਾਡੇ ਵਰਗੇ ਆ। ਪਰ ਪਿਛਲੇ ਦਿਨਾਂ ਤੋਂ ਇੱਕ ਚਰਚਾ ਕੀ ਜਿਹੜੀ ਕਿ ਉਹ ਬਣੀ ਹੋਈ ਆ, ਉਹ ਚਰਚਾ ਕੀ ਆ ਕਿ ਪੰਜਾਬ ਸਰਕਾਰ ਨੇ 600 ਯੂਨਿਟ ਸੀ ਜਿਹੜੀ ਉਹ ਮਾਫ ਕੀਤੀ ਸੀ। ਪਰ ਮਾਫ ਕਿੰਨਾਂ ਨੂੰ ਕੀਤੀ ਆ ਇਹ ਤਾਂ ਹੁਣ ਲੋਕ ਦੱਸਣਗੇ। ਹੱਥਾਂ ਦੇ ਵਿੱਚ ਬਿੱਲ ਫੜੀ ਖੜੇ ਨੇ। ਕਿਸੇ ਨੂੰ 5000 ਆਇਆ, ਕਿਸੇ ਨੂੰ 4000 ਬਿੱਲ ਦਾ ਆਇਆ ਤੇ ਕਿਸੇ ਨੂੰ 18000 ਆਇਆ ਤੇ ਕਿਸੇ ਨੂੰ 22000 ਆਇਆ। ਇਹ ਪਿੰਡ ਭਗਤਪੁਰਾ ਮੋੜ ਆ, ਭਦੌੜ ਹਲਕੇ ਦਾ ਪਿੰਡ ਆ, ਜ਼ਿਲ੍ਹਾ ਬਰਨਾਲਾ ਪੈ ਜਾਂਦਾ। ਤਾਂ ਇੱਥੇ ਅੱਜ ਅਸੀਂ ਖਬਰ ਕਰਨ ਦੇ ਲਈ ਪਹੁੰਚੇ ਹਾਂ। ਕੋਸ਼ਿਸ਼ ਰਹਿੰਦੀ ਹੈ ਕਿ ਆਮ ਲੋਕਾਂ ਦੇ ਜਿਹੜੇ ਦੁੱਖ ਨੇ ਉਹ ਸੁਣੇ ਜਾਣ। ਆਮ ਲੋਕਾਂ ਨੂੰ ਜੋ ਸਹੂਲਤਾਂ ਮਿਲਦੀਆਂ ਨੇ ਉਹਨਾਂ ਦੇ ਉੱਪਰ ਸਰਕਾਰ ਕਿੰਨਾ ਕੁ ਪਹਿਰੇ ਦਿੰਦੀ ਆ, ਕਿੰਨਾ ਕੁ ਠੋਸ ਕਦਮ ਚੁੱਕਦੀ ਆ, ਉਹਨਾਂ ਦੇ ਉੱਪਰ ਵਿਚਾਰ ਚਰਚਾ ਕੀਤੀ ਜਾਵੇ। ਜਿਵੇਂ ਪਿਛਲੇ ਦਿਨਾਂ ਦੇ ਦੌਰਾਨ ਇੱਕ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਆ ਕਿ ਹੰਡਿਆਏ ਦੇ ਵਿੱਚ ਇੱਕ ਸਪੈਸ਼ਲਿਸਟ ਹਸਪੀਟਲ ਬਣਨਾ ਸੀ ਪਰ ਉਹਦਾ ਨੀਂਹ ਪੱਥਰ ਧਰਿਆ ਹੋਇਆ ਤੇ ਹਸਪੀਟਲ ਹਵਾ ਦੇ ਵਿੱਚ ਗਾਇਬ ਆ। ਤਾਂ ਅਜਿਹੀ ਇੱਕ ਖਬਰ ਅੱਜ ਮੈਂ ਤੁਹਾਡੇ ਨਾਲ ਹੋਰ ਸਾਂਝੀ ਕਰਨ ਲੱਗਿਆ ਇੰਡੋਜ਼ ਟੀਵੀ ਤੇ ਜੀ। ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਬਿੱਲ ਹੱਥਾਂ 'ਚ ਫੜਿਆ, ਕਿੰਨਾ ਬਿੱਲ ਆਇਆ, ਕਿੰਨਾ ਭਰ ਕੇ ਆਏ ਹੋ? ਅੱਜ 2100 ਰੁਪਏ ਦਾ ਭਰਿਆ ਮੈਂ, 2110 ਵੀ ਪਿਛਲੇ ਮਹੀਨੇ। ਆ ਹੁਣ ਮੈਨੂੰ 5.5 ਭੇਜਤਾ ਜੀ। ਅੱਗੇ ਇੰਨਾ ਬਿੱਲ ਆਇਆ ਨਹੀਂ ਕਦੇ। ਆ ਦੇਖ ਲਓ ਜੀ 2110 ਰੁਪਏ ਪਿਛਲੇ ਮਹੀਨੇ 'ਚ ਭਰ ਕੇ ਆਇਆ ਮੈਂ। ਉਦੋਂ ਬਾਅਦ ਮੈਨੂੰ ਕਹਿੰਦੇ ਮੈਡਮ ਕਹਿੰਦਾ ਵੀ ਇਦੋਂ ਬਾਅਦ ਤੈਨੂੰ ਬਿੱਲ ਨਹੀਂ ਆਉਂਦਾ ਜਿੱਦੇ ਮੈਂ ਭਰ ਕੇ ਆਇਆ। ਆ ਹੁਣ 2110 ਭਰੇ ਜੀ। ਆ ਹੁਣ 5000 ਭੇਜਤਾ। ਇੰਨਾ ਬਿੱਲ ਮੈਨੂੰ ਕਦੇ ਆਇਆ ਨਹੀਂ। ਨਾ ਕੋਈ ਸਾਡੇ ਮੋਟਰ ਹੈ, ਨਾ ਕੋਈ ਸਾਡੇ ਏਸੀ ਲੱਗਿਆ ਹੋਇਆ। ਜਿਆਦਾ ਕੋਈ ਹੋਵੇ ਨਾ ਤਾਂ ਨਾ ਕੋਈ ਮੋਟਰ ਹੈ ਸਾਡੇ। ਆ ਬਲਬ ਚੱਲਦੇ ਜਾਂ ਪੱਖੇ ਹੈ ਜੀ ਸਾਡੇ। ਸੰਗ ਚੈੱਕ ਕਰ ਲੈਣ ਆ ਕੇ, ਕੋਈ ਇਹੋ ਜਿਹੀ ਗੱਲ ਨਹੀਂ। ਜਦੋਂ ਬਿੱਲ ਲੈ ਕੇ ਆਉਂਦੇ ਆ, ਜਦੋਂ ਤੁਹਾਡਾ ਬਿੱਲ ਕੱਢ ਕੇ ਜਾਂਦੇ ਆ, ਤੁਸੀਂ ਕਹਿ ਕੇ ਕੱਲ ਹੀ ਆਏ ਨੇ ਇਹ ਜੇ ਬਿੱਲ। ਇਹ ਮੈਂ ਹੈ ਨਹੀਂ ਜੀ ਘਰੇ ਜੀ। ਘਰੇ ਹੈ ਨਹੀਂ ਜੀ। ਮੈਂ ਘਰੇ ਉਹ ਦੁਆਕਾਂ ਨੂੰ ਫੜਾ ਕੇ ਉਹ ਕੱਢ ਕੇ ਬਿੱਲ। ਕੰਮ ਕੀ ਕਰਦੇ ਹੋ ਤੁਸੀਂ? ਕੰਮ ਜੀ ਮੇਥੋਂ ਤਾਂ ਕੁਛ ਵੀ ਨਹੀਂ ਹੁੰਦਾ। ਮੈਂ ਤਾਂ ਜੀ ਨਾ ਮੇਰੀ ਨਿਗਾਹ ਕੰਮ ਕਰਦੀ ਹੈ, ਨਾ ਮੇਥੋਂ ਕੋਈ ਦਿਹਾੜੀ ਮਿਹਨਤ ਹੁੰਦੀ ਹੈ। ਮੈਂ ਤਾਂ ਜੀ ਹੁਣ ਢਿੱਲਾ ਮੱਠਾ ਰਹਿਣਾ। ਦਵਾਈ ਬੂਟੀ ਚੱਲਦੀ ਹੈ ਹਸਪਤਾਲ ਤੋਂ ਸਰਕਾਰੀ ਚੋਂ। ਬਿਲਕੁਲ ਹਾਂ। ਤਾਂ ਇਸੇ ਤਰ੍ਹਾਂ ਅਸੀਂ ਇਕੱਲੇ ਇਨਸਾਨ ਨੂੰ ਪੁੱਛਾਂਗੇ ਕਿ ਤੁਹਾਡਾ ਕਿੱਤਾ ਕੀ ਆ, ਕਿਹੜੇ ਕਿੱਤੇ ਦੇ ਨਾਲ ਜੁੜੇ ਹੋ ਤੇ ਬਿੱਲ ਇੰਨਾ ਆਖਰ ਆਇਆ ਕਿਉਂ ਆ? ਕਿੰਨਾ ਬਿੱਲ ਆ ਗਿਆ ਜੀ ਤੁਹਾਨੂੰ? ਇਹ ਜੀ ਆਪਣਾ 1900 ਪਤਾ ਨਹੀਂ। ਇੱਕ ਮਿੰਟ ਮੈਂ ਦੇਖ ਲੈਂਦਾ ਜੀ। ਇਹਨਾਂ ਨੂੰ ਬਿੱਲ ਆਇਆਗਾ 19,820 ਰੁਪਏ। ਇਹ ਅਮਾਊਂਟ ਆ 19,820 ਰੁਪਏ ਦੀ ਅਮਾਊਂਟ ਆ। ਇਹ ਬਿੱਲ ਆ ਜਿਹੜਾ ਇਹਨਾਂ ਨੂੰ ਆਇਆ ਹੋਇਆ। ਜਦੋਂ ਘਰੇ ਸੀ, ਜਦੋਂ ਤੁਹਾਨੂੰ ਪਤਾ ਲੱਗਾ ਵੀ 19,000 ਰੁਪਇਆ ਬਿੱਲ ਦਾ ਆ ਗਿਆ ਤਾਂ ਫਿਰ ਸਾਨੂੰ ਤਾਂ ਪਤਾ ਹੀ ਨਹੀਂ। ਅਸੀਂ ਤਾਂ ਘਰੇ ਹੀ ਨਹੀਂ ਸੀ ਜੀ। ਅਸੀਂ ਤਾਂ ਬਾਹਰ ਕੰਮ ਤੇ ਗਏ ਹੋਏ ਸੀਗੇ ਜੀ ਕਿਸੇ ਪਾਸੇ। ਕਿਹਨੇ ਫੜਿਆ? ਇਹ ਪਤਾ ਨਹੀਂ ਕਿਸੇ ਨੂੰ ਫੜਾ ਕੇ ਗਿਆ ਸਾਡੇ ਆਂਢ ਗੁਆਂਢ 'ਚ। ਹਾਂਜੀ। ਬਾਕੀ ਹੋਰ ਗੱਲ ਆ ਜੀ। ਸਾਰੇ ਲੋਕਾਂ ਨੂੰ ਵੀ ਪਤਾ ਮੇਰੇ ਬਾਰੇ ਜੀ। ਸਭ ਨੂੰ ਪਤਾ, ਸਰਕਾਰ ਨੂੰ ਵੀ ਪਤਾ, ਇਹਨਾਂ ਨੂੰ ਵੀ ਇਹਦੇ ਨਾਲ ਕੀ ਹਾਲ ਹੋਇਆ। ਦੋਨੇ ਜੀ ਅਸੀਂ ਪਿਛਲੇ ਸਾਲ 2 ਸਾਲ ਹੋ ਗਏ ਸੀ ਮੱਚ ਗਏ ਜੀ। ਸਿਲੰਡਰ ਫਟ ਗਿਆ ਜੀ ਸਾਡੇ ਤੇ ਜੀ। ਉਦੋਂ ਬਾਅਦ ਦੇ ਵਿੱਚ ਬੱਚੇ ਕੋਈ ਰੁਪਈਏ ਹੋ ਗਿਆ ਸਾਡੇ ਸਿਰ। ਸਰਕਾਰ ਕਹਿੰਦਾ ਤੁਹਾਨੂੰ ਮਾਫ ਕਰਾਂਗੇ।
ਉਹ ਵੀ ਨਹੀਂ ਸਾਨੂੰ ਰੁਪਈਆ ਮਿਲਿਆ। ਫਿਰ ਬੱਚਾ ਮਰ ਗਿਆ ਮੇਰਾ, ਸਾਲ ਹੋ ਗਿਆ, ਮੁੰਡਾ ਸੀ ਗੱਭਰੂ ਨੌਜਵਾਨ, ਉਹ ਵੀ ਗੁਜ਼ਰ ਗਿਆ। ਕੋਈ ਮੇਰਾ ਕੋਈ ਸੁਣਾਈ ਨਹੀਂ ਕਰਦਾ, ਕੋਈ ਮੇਰੀ ਸੁਣਦਾ ਨਹੀਂ ਵੀ ਆ ਗਰੀਬ ਬੰਦਾ ਜੀ ਫਿਰਦਾ। ਛੋਟੇ ਛੋਟੇ ਪੋਤੇ ਜੀ, ਪੋਤੇ ਸੀ, ਉਹ ਵੀ ਭੱਜ ਗਏ ਘਰੋਂ ਜੀ ਭਾਗ ਕੇ। ਜਦੋਂ ਕੋਈ ਭੁੱਖ ਤੇ ਜਦੋਂ ਕੋਈ ਕੰਮ ਹੀ ਨਹੀਂ ਕਰਨ ਵਾਲਾ ਕੋਈ ਮੇਰੇ, ਭੁੱਖੇ ਮਰਦੇ ਆ ਜੀ। ਕੋਈ ਪਿੰਡ ਨੂੰ ਸਾਰਿਆਂ ਨੂੰ ਪਤਾ ਵੀ ਇਹਦੇ ਕੋਲੇ ਕੀ ਆ ਕੀ ਨਹੀਂ। ਮੈਨੂੰ ਤਾਂ ਲੋਕ ਸਮਾਂ ਆਪ ਕੋਈ 10 20 ਕੋਈ ਕਣਕ ਮੈਨੂੰ ਮੰਗਵੀਂ ਦੇ ਕੇ ਜਾਂਦੇ ਆ ਲੋਕ। ਮੇਰੇ ਕੋਲੇ ਕੁਛ ਨਹੀਂ, ਨਾਲੇ ਮੈਨੂੰ ਬਿੱਲ 20,000 ਆਉਂਦਾ। ਮੇਰਾ ਜਾ ਕੇ ਇਨਸਾਫ ਵੀ ਕਰ ਸਕਦੇ ਵੀ ਇਹਦੇ ਕੀ ਘਰੇ ਲੱਗਿਆ ਪਿਆ ਇਹਦੇ। ਤੇ ਫਿਰ ਹੁਣ ਜਿਹੜਾ ਇਹ ਬਿੱਲ ਆਏ ਭਰੋਗੇ ਕਿਵੇਂ? ਇੰਨਾ ਬਿੱਲ ਆ ਗਿਆ, ਕਮਾਈ ਇਹ ਨਹੀਂ, ਮੈਂ ਭਰੂ ਵੀ ਕਿੱਥੋਂ ਜੀ? ਮੇਰਾ ਕੰਮ ਵਾਲਾ ਵੀ ਨਹੀਂ ਤਾਂ ਦੋਨੇ ਜੀ ਮਰਿਆ ਬੈਠੇ ਆ। ਸਭ ਨੂੰ ਪਤਾ ਪਿੰਡ ਦੇ ਵਿੱਚ ਵੀ ਬੰਦਿਆਂ ਤੋਂ ਕਮਾਈ ਨਹੀਂ ਹੁੰਦੀ। ਮੁੰਡਾ ਨੌਜਵਾਨ ਸੀ ਕਰਨ ਵਾਲਾ, ਉਹ ਮਰ ਗਿਆ। ਬਹੂ ਵੀ ਭੱਜ ਗਈ, ਪੋਤੇ ਜੀ ਛੋਟੇ ਛੋਟੇ 2 3 ਸਾਲਾਂ ਦੇ, ਉਹ ਵੀ ਵਗ ਗਏ। ਜਦੋਂ ਕੋਈ ਕੰਮ ਵਾਲਾ ਹੀ ਹੈ ਨਹੀਂ, ਮੈਂ ਕਿੱਥੋਂ ਭਰੂੰ? ਕੀ ਕੁਛ ਕਰੂੰ? ਟਾਈਮ ਦਾ ਮੇਰਾ ਆਪਦਾ ਪਾਸ ਨਹੀਂ ਹੋ ਰਿਹਾ ਜੀ। ਲੋਕ ਮੈਨੂੰ ਢਿੱਲੇ ਮੱਠੇ ਰਹਿੰਦੇ ਆ, ਜਿਹਦਾ ਮੱਚੇ ਪਿਆ ਸਾਰਾ, ਮੇਰਾ ਸਰੀਰ ਸਾਰਾ ਜਲਿਆ ਪਿਆ। ਦੇਖੋ ਜੀ, ਬਿਲਕੁਲ। ਤਾਂ ਇਹ ਤਸਵੀਰ ਇੱਕ ਬੜੀ ਭਾਵਕ ਕਰਦੀ ਆ। ਤੁਸੀਂ ਦੇਖ, ਜੇ ਘਰ ਦੇ ਵੀ ਦੇਖਣੇ ਨੂੰ ਵੀ ਬੁਰਾ ਹਾਲ ਆ, ਸਾਡਾ ਘਰ ਦਾ ਵੀ ਬੁਰਾ ਹਾਲ ਆ ਜੀ, ਬਹੁਤ ਜ਼ਿਆਦਾ ਬੁਰਾ ਹਾਲ ਆ। ਸਰਪੰਚਾਂ ਮੈਂਬਰਾਂ ਨੂੰ ਵੀ ਪਤਾ ਵੀ ਇਹਦਾ ਕੀ ਹਾਲ ਆ ਕੀ ਨਹੀਂ, ਸਭ ਨੂੰ ਪਤਾ ਪਿੰਡ ਦੇ ਵਿੱਚ। ਕੱਲੇ ਬੱਚੇ ਨੂੰ ਵੀ ਪੁੱਛ ਸਕਦੇ ਵੀ ਇਹ ਬੰਦੇ ਦਾ ਕੀ ਹਾਲ ਹੈਗਾ। ਬਹੁਤ ਬੁਰਾ ਹਾਲ ਆ। ਮੇਰੇ ਕੋਲ ਤਾਂ 1 ਰੁਪਈਆ ਵੀ ਨਹੀਂ ਹੁੰਦਾ ਖਾਣ ਨੂੰ, ਜ਼ਹਿਰ ਖਾਣ ਨੂੰ ਵੀ। ਜੇ 50 ਮਿਲ ਜਾਣ ਵੀ, ਜੇ ਤੂੰ ਦਵਾਈ ਪੀ ਕੇ ਮਰਜੀ, ਉਹ ਚੰਗਾ ਜੀ। ਆ ਕਿੱਥੋਂ ਭਰੂੰਗਾ ਜੀ? ਬਿਲਕੁਲ। ਤਾਂ ਇਹ ਬੋਲ ਨੇ ਜਿਹੜੇ, ਜਿਵੇਂ ਮੈਂ ਪਹਿਲਾਂ ਹੀ ਕਿਹਾ ਕਿ ਕੱਲੇ ਬੰਦੇ ਨੂੰ ਪੁੱਛਾਂਗੇ। ਅੱਜ ਇਹ ਕੋਸ਼ਿਸ਼ ਆ ਕਿ ਅਸੀਂ ਉਹਨਾਂ ਪਿੰਡਾਂ ਦੇ ਵਿੱਚ ਪਹੁੰਚੀਏ ਜਦੋਂ ਕਿ 2024 ਆਵੇ ਤਾਂ ਇਹ ਲੋਕ ਅੱਗੇ ਖੜੇ ਉਹਨਾਂ ਨੂੰ ਦਿਖਾਈ ਦੇਣ। 2024 ਦੀ ਇਲੈਕਸ਼ਨ ਆ, ਨੇੜੇ ਆ, ਪਰ ਇਹ ਲੋਕਾਂ ਦੀ ਸਾਰ ਆਖਰ ਕਿਉਂ ਨਹੀਂ ਲਈ ਗਈ? ਇਹ ਪੰਜਾਬ ਦੀ ਇੱਕ ਜਿਹੜੀ ਤਸਵੀਰ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਆ। ਤੁਹਾਨੂੰ ਵੀ ਬਿੱਲ ਆਇਆ ਜੀ? ਕਿੰਨਾ ਕੁ ਆ ਗਿਆ ਤੁਹਾਨੂੰ ਬਿੱਲ? 18,000। ਭਰੋਗੇ ਕਿਵੇਂ ਇਹ? ਬਾ ਮਾਫੀ ਵਾਲਾ ਬਿੱਲ ਆ ਮੇਰੇ। ਆ ਸਾਰੇ ਸਾਰੇ ਬਿੱਲ ਇੰਨੇ ਨਹੀਂ ਆਏ ਹੋਏ ਨੇ। ਮਾਫੀ ਵਾਲੇ ਆ ਜੀ। ਮਾਫੀ ਵਾਲੇ ਆ, ਪਹਿਲਾਂ ਆਇਆ ਨਹੀਂ। ਆ ਹੁਣ 2-3 ਵਾਰੀ ਇਹ ਆ ਗਿਆ। ਅੱਛਾ, ਇਹ ਵੀ ਦਿਖਾ ਦੇ ਯਾਰ ਬਿੱਲ, ਮੈਂ ਦੇਖਣਾ 1 ਮਿੰਟ। 18,710 ਰੁਪਏ ਆ ਇਹ ਬਿੱਲ ਦਾ। ਇਹ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਗਾ। 2-3 ਦਿਨਾਂ ਤੋਂ ਫੋਨ ਜਾ ਰਹੇ ਸੀ ਕਿ ਇਹਨਾਂ ਨੂੰ ਆ ਕੇ ਸਾਡੇ ਪਿੰਡ ਦੀ ਇੱਕ ਖਬਰ ਆ ਜਿਹੜੀ ਉਹ ਲੈਤੀ ਜਾਵੇ। ਪੱਤਰਕਾਰ ਦਾ ਕੰਮ ਹੁੰਦਾ ਵੀ ਇਹਨਾਂ ਲੋਕਾਂ ਦੇ ਨਾਲ ਖੜਿਆ ਜਾਵੇ, ਜਿਹੜੇ ਆਮ ਲੋਕ ਹੁੰਦੇ ਨੇ, ਰੱਬ ਦਾ ਰੂਪ ਹੁੰਦੇ ਨੇ। ਹੁਣ ਫਿਰ ਭਰੋਗੇ ਕਿਵੇਂ? ਭਰਿਆ ਜਾਂਦਾ ਨਹੀਂ, ਮਾਤਾ ਢਿੱਲਾ ਰਹਿਣਾ। 1.5 ਸਾਲ ਹੋ ਗਿਆ ਜੀ ਬਲੱਡ ਨਾਲ। ਜੇ ਲਾਈਟ ਕੱਟ ਗਏ ਫਿਰ? ਲਾਈਟ ਕੱਟ ਦੇਣ ਦੇ, ਮੀਟਰ ਲਾ ਜਾਣਗੇ ਪੱਟ ਕੇ। ਬਿਲਕੁਲ। ਪਟਾ ਕੇ ਵਧੀਆ ਭਰਾਂ ਕਿੱਥੋਂ ਅਸੀਂ? ਕਹਿੰਦੇ ਆ ਸਾਰਿਆਂ ਨੂੰ ਪੁੱਛ ਲਾ। ਮੈਂ ਤਾਂ 1.5 ਸਾਲ ਹੋ ਗਿਆ ਵਿਹਲੇ ਨੂੰ। ਕਿਹੜੀ ਪੈਨਸ਼ਨ ਆ ਗਈ? ਉਹ ਬਸ ਦਵਾਈ ਤੇ ਲੱਗ ਜਾਂਦੀ। ਕਿੰਨੀ ਮਿਲਦੀ ਆ ਪੈਨਸ਼ਨ? 1500। ਠੀਕ ਹੈ। ਇਹ ਤੁਸੀਂ ਦੇਖ ਸਕਦੇ ਹੋ ਕਿ ਪੈਨਸ਼ਨ ਆ ਜਿਹੜੀ ਉਹ 1500 ਆ ਤੇ ਬਿੱਲ ਆ ਜਿਹੜਾ ਉਹ 18,000 ਆਇਆ ਹੋਇਆ। ਘਰ ਦੇ ਵਿੱਚ ਕੀ ਚੱਲਦਾ? ਪੱਖਾ ਹੀ ਚੱਲਦੇ ਆ ਜੀ, 2 ਪੱਖੇ। ਅਸੀਂ ਅੱਡਾ ਕੱਲੇ, ਬੁੜਾ ਬੁੜੀ ਅੱਡਾ, ਮੁੰਡੇ ਅੱਡਾ। ਬਿਲਕੁਲ। ਕਿੰਨੇ ਮੁੰਡੇ ਆ ਤੁਹਾਡੇ? 2 ਆ ਜੀ। ਹੁੰਦੀ ਨਹੀਂ ਗੱਲਬਾਤ ਮਾੜੀ ਮੋਟੀ ਵੀ ਉਹਨਾਂ ਨਾਲ? ਹਾਂ, ਇਹ ਤਾਂ ਹੁੰਦੀ ਆ, ਅੱਡੋ ਅੱਡੀ ਨੇ। ਅੱਡੋ ਅੱਡੀ ਆ। ਤਾਂ ਇਹ ਵੀ ਇੱਕ ਬੜੀ ਵੱਡੀ ਤਰਾਸਦੀ ਆ ਕਿ ਜਿਹੜਾ ਮਾਂ ਪਿਓ ਜੰਮਦਾ ਪਾਲਦਾ, ਬੁੱਢੇ ਵੇਲੇ ਉਹਨਾਂ ਨੂੰ ਰੋਲਣ ਦੇ ਲਈ ਛੱਡ ਦਿੱਤਾ ਜਾਂਦਾ। ਇਹ ਵੀ ਇੱਕ ਬੜੀ ਵੱਡੀ ਤਰਾਸਦੀ ਆ। ਤੁਹਾਨੂੰ ਬਜ਼ੁਰਗੋ ਕਿੰਨਾ ਬਿੱਲ ਆ ਗਿਆ? ਸਾਨੂੰ ਜੀ 5,000। 5,000? 8 ਕਹੇ ਤੂੰ 8 ਦਾ ਲਿਖਿਆ। ਸਰਕਾਰ ਕਹਿੰਦੀ ਸੀਗੀ 600 ਯੂਨਿਟ ਮਾਫ ਆ ਗਈ। ਮਾਫ ਤਾਂ ਕਿਹੜੀ ਹੈ ਜੀ? 8100 ਰੁਪਇਆ ਬੋਲ। 8100 ਆ। ਦੇਖੀਏ, ਉਹਦਾ ਜੀ ਪਿਛਲਾ 3,000 ਪਿਛਲਾ ਸੀ। 3,000 ਪਿਛਲਾ ਹਾਂਜੀ, ਤੇ 5,000 ਹੁਣ ਆਇਆ, ਜੁੜ ਕੇ ਆ ਗਿਆ, ਮਤਲਬ 8100 ਹੋ ਗਿਆ। ਹਾਂ, 8100 ਹੀ ਬੋਲ। 81 ਹੋ ਗਿਆ। ਬਿਲਕੁਲ ਠੀਕ ਹੈ ਜੀ। ਤੇ ਭਰੋਗੇ ਕਿਵੇਂ? ਤੁਸੀਂ ਸਾਰੇ ਹੀ ਪਿੰਡ ਆਇਆ ਪਿਆ ਇੱਥੇ ਨਾ, ਸਾਰਾ ਪਿੰਡ ਵਾਂਗੂ ਹੀ ਖੜੇ ਆ। ਭਰੋਗੇ ਕਿਵੇਂ? ਭਰਨਾ ਤਾਂ ਕਾਹਦਾ ਜੀ, ਹੌਲੀ ਹੌਲੀ ਦੇਖਾਂਗੇ, ਥੋੜਾ ਕਰਕੇ ਭਰਾਂਗੇ। ਕੰਮ ਕੀ ਕਰਦੇ ਹੋ? ਕੰਮ ਤਾਂ ਬਸ ਆਹੀ ਆਪਣਾ ਹੀ, ਦਿਹਾੜੀ ਦੱਪੇ ਵਾਲੇ ਹੀ ਆ। ਦਿਹਾੜੀ ਦੱਪੇ ਵਾਲੇ। ਸਾਰੇ ਦਿਹਾੜੀ ਦੱਪੇ ਵਾਲੇ ਜੀ। ਇਹਨਾਂ ਨੇ ਬਿੱਲ ਕਿਵੇਂ ਭਰਾਂਗੇ? ਆ ਦੇਖੋ 26,800 ਆਇਆ ਪਿਆ ਸਾਨੂੰ। 26,800। ਇਹ ਹੁਣ ਦੱਸੋ ਕਿੱਥੋਂ ਭਰਾਂਗੇ ਅਸੀਂ ਜੀ? ਦਿਹਾੜੀ ਮਿਹਨਤ ਕਰਨ ਵਾਲੇ ਬੰਦੇ ਆ ਅਸੀਂ ਜੀ, ਠੀਕ ਹੈ ਕਿ ਨਹੀਂ? ਤੇ ਸਰਕਾਰ ਇੱਕ ਪਾਸੇ ਤਾਂ ਕਹਿੰਦੀ ਅਸੀਂ ਮਾਫ ਕਰਦੇ ਆ। ਕੀ ਮਾਫ ਕਰਿਆ ਸਾਨੂੰ ਸਰਕਾਰਾਂ ਨੇ? ਕੇਜਰੀਵਾਲ ਸਾਹਿਬ ਆਏ ਸੀ, ਉਹ ਕਹਿੰਦੇ ਅਸੀਂ 1,000 ਰੁਪਏ ਵਾਲੀ ਗਾਰੰਟੀ ਵੀ ਪੂਰੀ ਕਰਨ ਚੱਲੇ ਆ ਹੁਣ ਬੁੜੀਆਂ ਦੀ। ਬਿਜਲੀ ਦੇ ਬਿੱਲ ਤਾਂ ਮਾਫ ਨਹੀਂ ਕਰ ਸਕਦੇ ਜੀ। ਹੁਣ ਇਹਨਾਂ ਨੇ 300 ਯੂਨਿਟ ਮਾਫ ਕਰੀ ਵੀ ਹੈ। ਹਾਂ ਦੇਖ ਲਓ, ਹੁਣ 26,000 ਰੁਪਇਆ ਆਇਆ ਵਾ 2 ਮਹੀਨਿਆਂ 4 ਮਹੀਨਿਆਂ ਦਾ। ਹੁਣ ਕਿੱਥੋਂ ਭਰਾਂਗੇ ਅਸੀਂ? ਨਹੀਂ ਭਰਿਆ ਜਾਂਦਾ ਸਾਥੋਂ ਕਿ ਨਹੀਂ? ਇਦੋਂ ਤਾਂ ਪਿਛਲੀਆਂ ਸਰਕਾਰਾਂ ਚੰਗੀਆਂ ਸੀਗੀਆਂ,
ਜਦੋਂ ਬਿੱਲ ਹੀ ਨਹੀਂ ਆਉਂਦੇ ਸੀ ਆ ਸਰਕਾਰ ਆਈ ਹੈ ਤੇ ਬਿੱਲ ਆਉਣ ਲੱਗ ਗਏ ਸਾਨੂੰ ਨਾਲੇ 300 ਰੁਪਇਆ ਯੂਨਿਟ ਮਾਫ ਕਰ ਦਿਆ 300 ਪਿਛਲੀ ਸਰਕਾਰ ਵੇਲੇ ਆਇਆ ਨਹੀਂ ਬਿੱਲ ਨਾ ਜਮੇ ਨਹੀਂ ਆਉਂਦਾ ਰਿਹਾ ਬਿੱਲ ਜ਼ੀਰੋ ਬਿੱਲ ਆਉਂਦੇ ਰਹੇ ਆ ਜੀ ਕਿਹੜੀ ਸਰਕਾਰ ਚੰਗੀ ਮੰਨਦੇ ਸੀਗੇ ਹੁਣ ਅਸੀਂ ਤਾਂ ਤੱਕ ਜੀ ਕਾਲੀ ਤੇ ਕਾਂਗਰਸ ਚੰਗੀ ਮੰਨਦੇ ਆ ਇਹਨਾਂ ਨੇ ਸਾਡੇ ਪੱਠਾ ਬਹਾਤਾ ਇਹਨਾਂ ਨੇ ਤਾਂ ਸਾਡਾ ਹਰ ਇੱਕ ਚੀਜ਼ ਮਹਿੰਗਾਈ ਕਰਤੀ ਦੱਸੋ ਕਿ ਗਰੀਬ ਕੀ ਕਰੂਗਾ ਦਿਹਾੜੀ 300 ਰੁਪਏ ਹੈਗੀ ਪੈਨਸ਼ਨ ਹੁਣ 1500 ਦਿੰਦੇ ਆ ਦੱਸੋ 1500 ਨੂੰ ਅਸੀਂ ਕਿੱਥੋਂ ਇਹ 28000 ਰੁਪਏ ਭਰ ਦਿਆਂਗੇ ਭਰਿਆ ਜਾਊ ਸਾਥੋਂ ਨਹੀਂ ਭਰਿਆ ਜਾਂਦਾ ਸਿਲੰਡਰ ਵੀ ਮਹਿੰਗਾ ਕਰਤਾ ਕਹਿੰਦੇ ਸਿਲੰਡਰ ਪਹਿਲਾਂ ਮਹਿੰਗਾ ਕਰਤਾ ਸੀ ਹੁਣ 900 ਤੇ ਕੁਛ ਰੁਪਏ 33 ਰੁਪਏ ਕਰਤਾ 200 ਰੁਪਏ ਤੋੜਤਾ ਪਹਿਲਾਂ 1100 ਨੂੰ ਦਿੰਦੇ ਰਹੇ ਦੱਸੋ ਗਰੀਬ ਜਾਵੇ ਕਿੱਥੇ ਮਿਹਨਤ ਕੋਈ ਹੈ ਨਹੀਂ ਗਰੀਬ ਨੂੰ ਸਭ ਮਸ਼ੀਨਰੀ ਦਾ ਯੁੱਗ ਹੋ ਗਿਆ ਜੀ ਹੁਣ ਅਸੀਂ ਦੱਸੋ ਭਰੀ ਵੀ ਕਿੱਥੋਂ ਬਾਹਲਾ ਕਰਨਗੇ ਆਪਦਾ ਮੀਟਰ ਲੈ ਜਾਣਗੇ ਲਾ ਕੇ ਹੋਰ ਕੀ ਹੈ ਕੁੰਡੀਆਂ ਲਾਵਾਂਗੇ ਫਿਰ ਹੋਰ ਕੀ ਹੈ ਫਿਰ ਕੁੰਡੀਆਂ ਫੜ ਕੇ ਲੈ ਜਾਣਗੇ ਤਾਰਾਂ ਲੈ ਜਾਣਗੇ ਕੁੱਟਾਂਗੇ ਜਿਹੜੇ ਆਉਣਗੇ ਫਿਰ ਕੁੱਟ ਖਾਣਗੇ ਹੋਰ ਕੀ ਕਰੀਏ ਜਦੋਂ ਪਿਛਲੀ ਸਰਕਾਰ ਨੇ ਤਾਂ ਸਾਡੇ ਕੋਈ ਬਿੱਲ ਨਹੀਂ ਭੇਜਿਆ ਐਤੀ ਵਾਲਿਆਂ ਨੇ ਬਿੱਲ ਭੇਜੀ ਜਾਂਦੇ ਆ ਇਹ ਬਾਈ ਨੂੰ ਦਿਖਾਈ ਜਾਂਦੇ ਆ ਬਾਈ ਤੁਹਾਨੂੰ ਬਿੱਲ ਦਿਖਾਈ ਜਾਂਦੇ ਆ ਸਾਰੇ ਜਣੇ ਕਿੰਨਾ ਬਿੱਲ ਆਇਆਗਾ 20,000 ਰੁਪਇਆ ਬਿੱਲ ਆਇਆ ਪਿਆ ਜੀ ਇਹਨਾਂ ਨੂੰ 38,000 ਰੁਪਇਆ ਆਇਆ ਪਿਆ ਹੁਣ ਦੇਖ ਲਓ ਇੱਕ ਗਰੀਬ ਤਬਕਾ ਇਹ ਬਾਜੀਗਰ ਬਸਤੀ ਆ ਸਾਰੀ ਇਹ ਦੇਖੋ ਇਹਨਾਂ ਕੋਲੇ ਨਹੀਂ ਕਿੰਨੀ ਆਮਦਨ ਆ ਗਈ ਸਾਰੇ ਦਿਹਾੜੀਦਾਰ ਹੈਗੇ ਨੇ 38 40,000 ਰੁਪਏ ਦਾ ਬਿੱਲ ਤੁਹਾਡੇ ਸਾਹਮਣੇ ਦੇਖ ਲਓ ਇੱਧਰ ਇਹ ਕਿਵੇਂ ਭਰਨਗੇ ਸਾਰੇ ਆਹ ਸੀਗਾ 38,000 ਰੁਪਏ ਦਾ ਬਿੱਲ ਇਹਨਾਂ ਦੇ ਘਰੇ 2 ਬਲਬ ਚੱਲਦੇ ਆ ਸਾਰੇ ਤੇ ਜਾਂ ਇੱਕ ਪੱਖਾ ਹੈ ਇਹਨਾਂ ਨੂੰ ਮਤਲਬ ਕੋਈ ਆਮਦਨੀ ਕੋਈ ਹੋਰ ਨਹੀਂ 38,000 ਰੁਪਏ ਬੰਦਾ ਕਿਵੇਂ ਭਰੂਗਾ ਆਮ ਬੰਦਾ ਕਦੇ ਮਿਲੇ ਨਹੀਂ ਹੈਗੇ ਲੀਡਰ ਨੂੰ ਜਾ ਕੇ ਲਾਭ ਸਿੰਘ ਉੱਗੋ ਕੇ ਤਾਂ ਇੱਥੋਂ ਉੱਗੋ ਪਿੰਡ ਆ ਥੋੜੀ ਦੂਰੀ ਆ ਉੱਥੇ ਬੈਠ ਮਿਲਦੇ ਨਹੀਂ ਜੀ ਹੁਣ ਨਹੀਂ ਮਿਲਦੇ ਪਹਿਲਾਂ ਮਿਲਦੇ ਸੀਗੇ ਹੁਣ ਜਦੋਂ ਐਮਐਲਏ ਬਣ ਗਏ ਹੁਣ ਸਾਡੇ ਕੋਈ ਸਾਰ ਨਹੀਂ ਲੈਂਦਾ ਇੱਥੇ ਨਾ ਹੀ ਕੋਈ ਅੰਦਰ ਵੜਨ ਦਿੰਦੇ ਆ ਉਹ ਕਿਸੇ ਨੂੰ ਨਹੀਂ ਵੜਨ ਦਿੰਦੇ ਬਸ ਕੋਈ ਆਪਦੇ ਜਿਹੜੇ ਬੰਦੇ ਮੂਹਰੇ ਹੈਗੇ ਉਹ ਮਾੜਾ ਮੋਟਾ ਕਰਾ ਜਾਂਦੇ ਆ ਸਾਡੇ ਵਰਗੇ ਨੂੰ ਕਿਹੜਾ ਪੁੱਛਦਾ ਉੱਥੇ ਮਾੜੇ ਬੰਦਿਆਂ ਨੂੰ ਬਿਲਕੁਲ ਹਾਂਜੀ ਤੁਹਾਨੂੰ ਕਿੰਨਾ ਕੁ ਬਿੱਲ ਆ ਗਿਆ ਬਜ਼ੁਰਗੋ ਸਾਡਾ ਜੀ ਐਟੋ ਜਿੱਦ ਅਸੀਂ ਕਿਤੇ ਬਿੱਲ ਨਹੀਂ ਖੋਜਿਆ ਹੁਣ ਪਹਿਲੇ ਦੇ ਯੂਨਿਟ 400 ਕੁਛ ਹੈ ਹੁਣ 332 ਹੈ ਯੂਨਿਟ ਮੇਰੀ ਮੱਛੀ ਤੇ ਬਿੱਲ ਆਉਂਦਾ ਜੀ 4200 ਰੁਪਇਆ 4200 ਹਾਂਜੀ ਯੂਨਿਟ 300 ਬੱਚੇ 2 ਮੈਂਬਰਾਂ ਘਰ ਦੇ ਬੱਚਿਆਂ ਦੀ ਡੈਥ ਹੋਈ ਹੈ ਦੋਨਾਂ ਦੀ ਠੀਕ ਹੈ ਜੀ ਇੱਕ ਪੱਖਾ ਚੱਲਦਾ ਛੱਤ ਵਾਲਾ ਬਿਲਕੁਲ ਜ਼ਿੰਦਗੀ 'ਚ ਬਿੱਲ ਤੇ ਆਹ ਦੇਖੋ ਜੀ ਇਸ ਸਰਕਾਰ ਦੇ ਬਣਨ ਤੋਂ ਬਾਅਦ ਬਿੱਲ ਆਉਣਾ ਸ਼ੁਰੂ ਹੋਇਆ ਕਿ ਪਹਿਲਾਂ ਵਾਲੀਆਂ ਸਰਕਾਰਾਂ ਵੇਲੇ ਵੀ ਜੀ ਪਹਿਲਾਂ ਨਹੀਂ ਆਇਆ ਜੀ ਪਹਿਲਾਂ ਬਿਲਕੁਲ ਨਹੀਂ ਆਇਆ ਆਹ ਸਰਕਾਰ ਜਿਹੜੀ ਬਣੀ ਆ ਹੁਣ ਜਦ ਯੂਨਿਟ ਘੱਟ ਮਾਇਦੀ ਆ ਬਿੱਲ ਕਿਉਂ ਆ ਰਿਹਾ ਜੀ ਯੂਨਿਟ ਬਿਲਕੁਲ 332 ਹੈ ਜੀ 600 ਮਾਫੀ ਆ ਤੇ ਫਿਰ ਇਹ ਕਾਹਦਾ ਬਿੱਲ ਆ ਰਿਹਾ ਜੀ ਸਾਨੂੰ ਕਹਿੰਦੇ ਪਹਿਲਾਂ ਖੜਾ ਪਹਿਲਾਂ ਆ ਟੋਟਲ ਐਟੋ ਜਿੱਡ ਮੇਰੇ ਕੋਲ ਰਿਕਾਰਡ ਆ ਆਹ ਦੇਖੋ ਜਿੱਦਾਂ ਦਾ ਮੀਟਰ ਲੱਗਿਆ ਉਦੋਂ ਦਾ ਰਿਕਾਰਡ ਆ ਕੋਈ ਬਿੱਲ ਕਹਦੇ ਵੀ ਖੁੰਝਾ ਮੇਰਾ ਬਿਲਕੁਲ ਤਰੀਕ ਨਗਾਈ ਨਹੀਂ ਮੈਂ ਤੇ ਆਹ ਦੇਖੋ ਜੀ ਦੁਬਾਰੇ ਫੇਰ ਕਹਿੰਦੇ ਤੇਰਾ ਪਹਿਲਾ ਬਿੱਲ ਮਾਹੀ ਪਹਿਲਾ ਖੜਾ ਕਾਹਦਾ ਆਹ ਦੇਖੋ ਚੈੱਕ ਕਰੋ ਤੁਸੀਂ ਕੋਈ ਇਹੋ ਜਿਹੇ ਬਿੱਲ ਹਾਂਜੀ ਤੁਹਾਨੂੰ ਵੀ ਆਇਆ ਬਿੱਲ ਕੋਈ ਪਿੰਡ ਦੇ ਵਿੱਚੋਂ ਨਹੀਂ ਹਜੇ ਤੱਕ ਜਿਵੇਂ ਇਹਨਾਂ ਦਾ ਕੋਈ ਹਾਲਾਤ ਬਣੇ ਹੋਏ ਨੇ ਪਿੰਡ ਦੇ ਵਿੱਚ ਪਿੰਡ 'ਚ ਬਿੱਲ ਆਏ ਆ ਜਿਹੜੇ ਬਿੱਲਾਂ ਦੇ ਮਤਲਬ ਯੂਨਿਟ 500 ਕੁਛ ਯੂਨਿਟ ਸੀਗੀ ਉਹਨਾਂ ਦਾ 5 ਦਿਨ ਪਹਿਲਾਂ ਮਤਲਬ ਰੀਡਿੰਗ ਹੋ ਗਈ ਉਹਨਾਂ ਦਾ ਕਹਿੰਦੇ ਵੀ ਅਸੀਂ ਐਵਰੇਜ ਪਾ ਕੇ ਉਹ 600 ਤੋਂ ਯੂਨਿਟ ਟਪਾਤੀ ਉਹਨਾਂ ਨੇ ਪਰ ਬਿੱਲ ਦੇ ਉੱਤੇ ਯੂਨਿਟ 575 ਹੈ ਤੇ ਜਿਹੜਾ ਬਿੱਲ ਆਇਆ ਉਹ 600 ਯੂਨਿਟ ਤੋਂ ਉੱਪਰ ਪਾ ਕੇ ਇੱਕ ਯੂਨਿਟ ਵੀ ਉੱਪਰ ਟਪਾ ਕੇ ਤਾਂ ਉਹ ਸਾਰੀ ਯੂਨਿਟ ਦਾ ਬਿੱਲ ਆਇਆ ਜਦੋਂ ਕਿ ਸਰਕਾਰ ਕਹਿੰਦੀ ਸੀ ਵੀ ਅਸੀਂ 600 ਯੂਨਿਟ ਨੂੰ ਕੱਟ ਕੇ ਤਾਂ ਬਾਕੀ ਪੈਸੇ ਅਸੀਂ ਮਤਲਬ ਲਿਆ ਕਰਾਂਗੇ ਉੱਪਰਲੀ ਜਿੰਨੀ ਬਿਜਲੀ ਮੱਚੂਗੀ ਪਰ ਆ ਰਹੇ ਆ ਲੋਕਾਂ ਨੂੰ ਜੇ 600 ਤੋਂ ਇੱਕ ਯੂਨਿਟ ਟੱਪ ਜਾਂਦੀ ਹੈ ਮੰਨ ਕੇ ਚੱਲੋ ਤਾਂ ਬਿੱਲ ਸਾਰਾ ਪਾਉਂਦੇ ਆ ਪਤਾ ਨਹੀਂ ਤਾਂ ਇਹ ਇਕੱਲਾ ਸ਼ਹਿਣਾ ਦਫ਼ਤਰ ਪਾ ਰਿਹਾ ਹੈ ਜਾਂ ਕੀ ਇਹ ਗੱਲ ਹੈ ਕਿਉਂ ਪਾ ਰਹੇ ਹੈ ਨਹੀਂ ਹੁਣ ਇਹਨਾਂ ਦੀ ਯੂਨਿਟ ਹੀ 300 ਮੱਚੀ ਹੈ ਕਹਿੰਦੇ 300 ਤੋਂ ਇਹ ਕਰੀਬ ਮੱਚੀ ਹੈ ਯੂਨਿਟ ਹੀ ਕਹਿੰਦੇ ਉਹ ਵੀ ਜਿਹੜੀਆਂ 600 ਤੋਂ ਯੂਨਿਟਾਂ ਘੱਟ ਮੱਚੀਆਂ ਉਹਨਾਂ ਦੇ ਵੀ ਬਿੱਲ ਆਏ ਆ 332 ਕੁਝ ਲੋਕਾਂ ਨੂੰ 20000 ਬਿੱਲ ਦਾ ਆ ਜਾਣਾ ਇਹ ਜਾਇਜ਼ ਹੈਗਾ ਐਦੋਂ ਪਿਛਲੇ ਬਿੱਲ ਜਾਇਜ਼ ਤਾਂ ਜੀ ਕੁਝ ਵੀ ਨਹੀਂ ਹੈ ਜਦੋਂ ਸਰਕਾਰ ਨੇ ਜਾਂ ਤਾਂ ਮਾਫ ਹੀ ਨਾ ਕਰਦੀ ਮੈਂ ਤਾਂ ਕਹਿੰਦਾ ਵੀ ਸਰਕਾਰ ਨੂੰ ਬਿੱਲ ਮਾਫ ਹੀ ਨਹੀਂ ਕਰਨੇ ਚਾਹੀਦੇ ਯੂਨਿਟ ਦਾ ਰੇਟ ਘੱਟ ਕਰਕੇ 2-2.5 ਰੁਪਏ ਯੂਨਿਟ ਜਾਂ 3 ਰੁਪਏ ਯੂਨਿਟ ਸਾਨੂੰ ਬਿਜਲੀ ਦੇਵੇ ਹਰ ਇੱਕ ਤੋਂ ਬਿੱਲ ਲਵੇ ਕੋਈ ਮੈਂ ਤਾਂ ਕਹਿੰਦਾ ਮੀਟਰਾਂ ਦੀ ਵੀ ਲੋੜ ਨਹੀਂ ਜਾਂ ਸਿੱਧਾ ਹੀ ਪਾ ਦੇ ਉੱਕਾ ਪੁੱਕਾ ਹੀ ਪਾ ਦੇ ਬਿੱਲ 1000 ਰੁਪਇਆ ਇੱਕ ਘਰ ਨੂੰ ਕਹਦੇ ਵੀ ਕੋਈ ਮਿੱਟਰੀ ਲਾ ਕੇ ਲੈ ਜਾਣਾ ਆਪਦੇ ਸਾਰੇ ਧੱਕਾ ਕਰੀ ਜਾਂਦੇ ਆ ਇਹ ਮੈਂ ਕਹਿੰਦਾ ਵੀ ਕੋਈ ਚੀਜ਼ ਮੁਫਤ ਨਹੀਂ ਚਾਹੀਦੀ ਜੇ ਮਤਲਬ ਜਾਂ ਫਿਰ ਮੁਫਤ ਕਰਨ ਜਾਂ ਮੁਫਤ ਕਰਨ ਹੀ ਨਾ ਹੁਣ ਤਾਂ ਇਹ ਵੀ ਕਹਿਤਾ ਕਹਿੰਦੇ ਆਧਾਰ ਕਾਰਡ ਵਾਲੀਆਂ ਬੱਸਾਂ ਦੇ ਪਹਿਲਾਂ ਕਿੰਨੀਆਂ ਜਨਾਨੀਆਂ ਨੇ ਹੁਣ 50 ਸਾਲ ਤੋਂ ਜਿਹਦੀ ਉਮਰ ਜ਼ਿਆਦੇ ਆ ਉਹ ਵੀ ਜਾ ਸਕਦਾ ਫ੍ਰੀ 'ਚ ਕੋਈ ਨਹੀਂ ਲੈ ਜਾਂਦਾ ਜੀ ਉਹ ਤਾਂ ਜਨਾਨੀਆਂ ਨੂੰ ਜੀ ਲਿਜਾਣ ਨੂੰ ਤਿਆਰ ਨਹੀਂ ਜਨਾਨੀਆਂ ਨੂੰ ਵੀ ਲਿਜਾਣ ਨੂੰ ਤਿਆਰ ਨਹੀਂ ਬਈ ਤੁਸੀਂ ਕਨੈਕਟਰ ਰਹੇ ਲੱਗਦਾ ਹਨਾ ਹਾਂ ਤੇ ਬਟਾਲਾ ਡਿਪੂ ਬੰਦ ਹੋ ਗਿਆ ਭੈਣ ਦਾ ਬਲਾਡਾ ਡਿਪੂ ਬੰਦ ਹੋ ਗਿਆ ਬਠਿੰਡਾ ਡਿਪੂ 2 ਡਿਪੂ ਸੀ ਉਹ ਏ ਡਿਪੂ ਸੀ ਹੁਣ ਇੱਕ ਰਹਿ ਗਿਆ ਕੱਲਾ ਏ ਤੇ B 2 ਸੀ ਤੇਲ ਤਾਂ ਇਹਨਾਂ ਤੋਂ ਪੂਰਾ ਨਹੀਂ ਹੁੰਦਾ ਬਲਾਡਾ ਡਿਪੂ ਜਮਾ ਸਾਰਾ ਖੜਾ ਹੈਗਾ
ਤੇ ਜਦੋਂ ਆ ਜਾਂਦੀ ਹੈ ਗੱਡੀ ਇਹ ਤਾਂ ਬੁੜੀਆਂ ਤਾਂ ਥੱਲੇ ਆਉਣ ਤੱਕ ਆ ਜਾਂਦੀਆਂ ਨੇ। ਇਹਨਾਂ ਨੂੰ ਮੌਤ ਦੀ ਕੋਈ ਪਰਵਾਹ ਨਹੀਂ, ਚਾਹੇ ਸਾਰਾ ਦਿਨ ਖੜਾ ਰਹਿਣ, ਪਰ ਇਹਨਾਂ ਨੇ ਜਾਣਾ ਫਰੀ ਵਾਲੀ ਤੇ ਆ। ਲੌਂਕ ਵੀ ਜਾਂਦੀਆਂ ਨੇ। ਪੁੱਛਣਾ ਇਹ ਤਾਂ ਬੁਰਾ ਹਾਲ ਕਰਦੀਆਂ, ਵਿੱਚ ਲੜਦੀਆਂ ਵੀ ਆ। ਕਨੈਕਟਰਾਂ ਨਾਲ ਬਹੁਤ ਬੁਰੀ ਹੁੰਦੀ ਆ। ਚਲੋ ਬਿੱਲ ਵਾਲੀ ਗੱਲ ਆਪਾਂ ਬਾਅਦ ਚੋਂ ਕਰਦੇ ਹਾਂ। ਕਨੈਕਟਰਾਂ ਨਾਲ ਬਹੁਤ ਬੁਰੀ ਹੁੰਦੀ ਆ ਨਾ। ਨਾ ਕੁਛ ਲੈਣ ਨੂੰ, ਨਾ ਕੁਛ ਦੇਣ ਨੂੰ, ਪੈਰ ਵਧਾਉਣ ਨੂੰ, ਬਸ ਗਲ ਪੈਣ ਨੂੰ ਹੈ ਬਸ ਇਹ ਗੱਲਾਂ। ਕੀ ਜਾਂਦੀਆਂ ਨੇ ਜਿਵੇਂ ਇੱਥੋਂ ਚੜ੍ਹਦੀਆਂ ਬਰਨਾਲੇ ਤੋਂ ਫਿਰ ਵਾਪਸ ਆ ਜਾਂਦੀਆਂ ਨੇ। ਉਹ ਦੇਖੋ ਜੀ 195 ਰੁਪਏ ਕਿਰਾਇਆ ਲੱਗਦਾ ਆਪਣਾ ਬਠਿੰਡੇ ਤੋਂ ਲੁਧਿਆਣੇ ਦੇ। ਇਹ ਕੀ ਕਰਦੀਆਂ, ਇਹਨਾਂ ਦਾ ਕਿਹੜਾ ਕੋਈ ਕਿਰਾਇਆ ਲੱਗਣਾ, ਉਹ 'ਚ ਬਹਿ ਜਾਂਦੀਆਂ। ਪਟਿਆਲੇ ਦਾ 230-35 ਰੁਪਏ ਕਿਰਾਇਆ ਲੱਗਦਾ, ਉਹ 'ਚ ਬਹਿ ਕੇ ਦੁਖਨ ਮਾਰਨ ਵਗ ਜਾਂਦੀਆਂ। ਇੱਥੋਂ ਅੰਮ੍ਰਿਤਸਰ ਦਾ 185 ਰੁਪਏ ਕਿ ਲੱਗਦਾ ਗਾ ਕੈਂਚੀਆਂ ਤੋਂ, ਉਹ 'ਚ ਮੁਫਤ ਲੈ ਕੇ ਆਧਾਰ ਕਾਰਡ ਬਹਿ ਜਾਂਦੀ। ਕਿਹੜਾ ਕੋਈ ਪੈਸੇ ਲੱਗਦੇ। ਬਸ ਸਾਨੂੰ ਇਹ ਜਿਹੜੇ ਫਰੀ ਦੀਆਂ ਚੀਜ਼ਾਂ ਨੇ ਇਹਨਾਂ ਨੇ ਮਾਰਤਾ ਸਭ ਕੁਝ। ਬਿਲਕੁਲ ਸਹੀ ਗੱਲ ਆ ਬਾਈ ਦੀ। ਗੱਡੀ ਤਾਂ ਸਾਡੀ ਕੰਪਨੀ ਦੀ ਖੜੀ ਆ, ਜਿਹੜੇ ਬੇਰੁਜ਼ਗਾਰ ਹੋਏ ਫਿਰਦੇ ਬੰਦੇ ਅਸੀਂ। ਕਿਹੜੀ ਕੰਪਨੀ? ਔਰਬਿਟ। ਹਾਂ 400 ਨਵੀਂ ਗੱਡੀ ਖੜੀ ਆ 2022 ਮਾਡਲ। ਇਹ ਆਧਾਰ ਕਾਰਡ ਦੇ ਕਾਰਨ ਉਹ ਤੇਲ ਵੀ ਨਹੀਂ ਪੂਰਾ ਕਰ ਰਹੀਆਂ। ਕੀ ਲੱਗਦਾ ਸਰਕਾਰ ਦੇ ਆਉਣ ਦੇ ਨਾਲ ਕਿੰਨਾ ਕਿਹੜਾ ਪੰਜਾਬ ਨੂੰ ਘਾਟਾ ਪਿਆ? ਸਰਕਾਰ ਆਉਣ ਦੇ ਨਾਲ ਹੋਰ ਗਰੀਬੀ ਆਊਗੀ। ਇਹ ਨਹੀਂ ਹੈ ਵੀ ਕੋਈ ਜਾਣ ਕੇ ਕੋਈ ਰਾਹਤ ਮਿਲੂ, ਗਰੀਬੀ ਹੋਰ ਆਊਗੀ ਇਹਦੇ ਨਾਲ। ਹਾਂ ਇਹ ਕੱਲੀਆਂ ਆਉਂਦੀਆਂ ਵੋਟਾਂ ਦੀ ਖਾਤਰ ਐਵੇਂ ਸ਼ੋਸ਼ੇ ਛੱਡ ਜਾਂਦੇ ਆ ਲੋਕ, ਉਹਦੇ ਪੱਕੇ ਹੋ ਜਾਂਦੇ ਆ, ਪਰ ਇਹਨਾਂ ਤੋਂ ਹੋਣਾ ਕੁਛ ਨਹੀਂ। ਭਗਵੰਤ ਮਾਨ ਤਾਂ ਕਹਿੰਦਾ ਮੈਂ ਮਹਿੰਦਰ ਮਾਸਟਰ ਦਾ ਮੁੰਡਾ ਤੁਹਾਡੇ ਵਰਗਾ। ਉਹ ਤਾਂ ਜੀ ਹੁਣ ਪਹਿਲਾਂ ਕਹਿੰਦਾ ਸੀ, ਹੁਣ ਤਾਂ ਕੋਈ ਮਹਿੰਦਰ ਮਾਸਟਰ ਦਾ ਮੁੰਡਾ ਨਹੀਂ। ਹੁਣ ਤਾਂ ਕੁਰਸੀ ਤੇ ਬਹਿ ਗਿਆ, ਕੋਈ ਮਹਿੰਦਰ ਮਾਸਟਰ ਦਾ ਮੁੰਡਾ ਨਹੀਂ ਰਹਿੰਦਾ ਉੱਥੇ। ਉਹ ਤਾਂ ਪਹਿਲਾਂ ਦੀਆਂ ਗੱਲਾਂ ਸੀ ਜੀ, ਜਿਹੜਾ ਕੰਮ ਸੀ ਬਣ ਗਿਆ। ਹੁਣ ਤਾਂ ਕਿਸੇ ਨੂੰ ਨਹੀਂ ਪੁੱਛਦਾ ਕੋਈ ਉੱਥੇ। ਮਾਤਾ ਤੂੰ ਕਿਵੇਂ ਘੁੰਡ ਕੱਢੀ ਖੜੀ ਆ? 1 ਮਿੰਟ ਆਪਾਂ ਫੇਰ ਕਰਦੇ ਆਂ ਗੱਲ। ਅੱਛਾ ਘੁੰਡ ਕੱਢਣ ਵਾਲੀ ਹੈਗੀ। ਕਿੰਨਾ ਕੁ ਬਿੱਲ ਆ ਗਿਆ ਤੁਹਾਨੂੰ? ਇਹ ਬਿੱਲ ਨਾ ਆਇਆ, ਇਹ ਵੇਖ ਲਓ। ਅਸੀਂ ਤਾਂ ਅਨਪੜ੍ਹ ਹੈਗੇ, ਮਿਹਨਤ ਕਰਦੇ ਆ, ਕੱਖ ਪੱਠਾ ਕੋਈ ਮਾੜਾ ਮੋਟਾ ਰੱਖਦੇ ਆ। 1 ਮਿੰਟ ਇਹਨਾਂ ਦਾ ਬਿੱਲ ਦੇਖਦੇ ਆ ਕਿੰਨਾ ਕੁ ਆ ਗਿਆ। ਹਾਂ ਇਹਨਾਂ ਨੂੰ ਵੀ 4000 ਕੁਛ ਰੁਪਏ ਆਇਆ ਹੋਇਆ ਬਿੱਲ। ਹੁਣ ਪਹਿਲਾਂ ਵੀ ਆਏ ਸੀਗੇ ਕੁਛ, ਹੁਣ ਵੀ ਆਇਆ। ਤੇ 2 ਪੱਖੇ ਚੱਲਦੇ ਨੇ ਤੇ ਬਸ 1-2 ਬਲਬ ਚੱਲਦੇ ਨੇ, ਕੁਛ ਨਹੀਂ ਚੱਲਦਾ, ਜਾ ਕੇ ਵੇਖਿਆ ਜਾਵੇ। ਤੇ ਇਹਨਾਂ ਨਾਲ ਬਿੱਲ ਦੇਤਾ, ਅਸੀਂ ਵੀ ਕਿੱਥੋਂ ਦੇਈਏ? ਖੱਬਲ ਘਾਹ ਵੱਢ ਕੇ ਤੇ ਦਿਹਾੜੀ ਕਰਕੇ ਰੋਟੀ ਲੰਘਾਉਂਦੇ ਆ। ਬੱਚੇ ਛੋਟੇ ਛੋਟੇ ਹੈਗੇ। ਆਖਿਆ ਜਾਵੇ ਗੌਰਮੈਂਟ ਨੂੰ ਸਾਡਾ ਹੱਲ ਕਰਨਗੇ, ਵੋਟਾਂ ਪਾਵਾਂਗੇ, ਨਹੀਂ ਤਾਂ ਪਾਉਂਦੇ ਨਹੀਂ। ਸਾਡੇ ਕੋਲ ਤੇ ਇਹ ਬੇਨਤੀ ਹੈਗੀ। ਤੁਸੀਂ ਆਹ ਦੇਖੋ ਜੀ, ਜਿੱਦਾਂ ਦੇ ਮੀਟਰ ਲੱਗਿਆ ਮੇਰੇ ਕਿਤੇ ਬਿੱਲ ਨਹੀਂ ਆਇਆ। ਪਹਿਲਾਂ ਅਕਾਲੀ ਸਰਕਾਰ ਸੀ, ਉਦੋਂ ਬਾਅਦ ਕਾਂਗਰਸ ਸੀ, ਪੂਰਾ ਬਿੱਲ ਨਹੀਂ ਆਇਆ ਕਿਤੇ ਵੀ। 200-150 ਰੁਪਇਆ ਮਿਹਨਤ ਹੀ ਰਹਿੰਦਾ ਸੀ। ਆ ਪਹਿਲੀ ਵਾਰ 3000 ਰੁਪਇਆ ਆਇਆ। ਕਿੰਨਾ ਬਿੱਲ ਆ ਗਿਆ ਹੁਣ? 3000। ਹਾਂ ਕਿਤੇ ਅੱਗੇ ਜਮੀ ਨਹੀਂ ਆਇਆ ਸੀ। ਇੱਕ ਬਾਹਾਂ ਟੁੱਟੀਆਂ ਦੋਵੇਂ, ਨਿਗਾਹ ਬਣਵਾਈ ਵੀ ਕੰਮ ਧੰਦਾ ਹੁੰਦਾ ਨਹੀਂ ਕੋਈ ਵੀ। ਅੱਜ ਬਾਹਾਂ ਦਾ ਦੋਵਾਂ ਦਾ ਬੁਰਾ ਹਾਲ, ਦਿਹਾੜੀ ਦੂੜੀ ਨਹੀਂ ਹੁੰਦੀ। ਤੁਹਾਨੂੰ ਵੀ ਆਇਆ ਬਿੱਲ? ਹਾਂਜੀ 15000। 15000 ਕੰਮ ਕੀ ਕਰਦੇ ਹੋ? ਦਿਹਾੜੀ ਮਿਹਨਤੀ ਬਸ। ਹੁਣ ਤਾਂ ਦਿਹਾੜੀ ਮਿਹਨਤ ਵੀ ਨਹੀਂ ਹੁੰਦਾ, ਗੋਡੇ ਆਪਰੇਸ਼ਨ ਕਰਾਇਆ ਘਰੇ ਬੈਠੇ ਹੋਰ ਐਂ ਕਹਿੰਦਾ ਸਾਡਾ ਕੋਈ ਹੱਲ ਹੋ ਰਿਹਾ ਜਾਵੇ। 15000 ਕਿੱਥੋਂ ਭਰੀਏ ਹੁਣ? ਗਰੀਬ ਬੰਦੇ ਆ, ਟਾਈਮ ਪਾਸ ਕਰਦੇ ਆ। ਕਿੰਨੀ ਉਮਰ ਆ ਬੇਬੇ? ਉਮਰ ਤੇ ਮੇਰੀ 60 ਤੋਂ ਟੱਪੀ ਹੋਈ ਹੈ। ਦੇਖਾਂ ਤੈਨੂੰ ਕਿੰਨਾ ਬਿੱਲ ਆ ਗਿਆ? ਲਓ ਜੀ 40,722 ਰੁਪਏ। ਆ ਦਿਖਾ ਦੇ। ਹੋਰ ਪਾ ਦਿਓਗਾ। ਲਓ ਜੀ ਹੋਰ ਪਾ ਦਿਓ। ਕਿੰਨਾ ਕੁ ਖੜਾ ਜੀ ਬਿੱਲ? ਪੁਰਾਣਾ ਤਾਂ ਨਹੀਂ ਕਿਤੇ ਹੁਣੀ ਆਇਆ ਇਹ? ਹਾਂ ਹੁਣ ਆਇਆ। ਹੁਣ ਹਾਂ ਕੱਲ ਪਰਸੋਂ ਪੜਾ ਕੇ ਗਿਆ ਹੈਗਾ ਉਹ। ਇਹ ਸਰਕਾਰ ਨੂੰ ਮਿਲੇ ਨਹੀਂ ਕਦੇ? ਇੱਥੇ ਤੁਹਾਡੇ ਪਿੰਡ ਦਾ ਮੁੰਡਾ ਜਾਂਦਾ ਸਰਕਾਰ ਦੇ ਨਾਲ? ਨਹੀਂ ਪੁੱਤ ਮਿਲਦੇ, ਠੀਕ ਹੈ ਨਾ ਆਪਦਾ ਟਾਈਮ ਪਾਸ ਕਰਦੇ ਆ, ਸੂਈਆਂ ਸੱਪਾਂ ਵੇਚ ਕੇ ਆਪਦਾ ਦਿਨ ਲੰਘਾਉਂਦੇ ਆ ਅਸੀਂ। ਤੇ ਹੁਣ ਹੋਰ ਟੋਕਰੀ ਬੁੜੀਆਂ ਵਾਲਾ ਮੇਕਅਪ ਦਾ ਸਮਾਨ ਵੇਚਦੀਆਂ, ਟਾਈਮ ਲੰਘਾਉਂਦੇ ਆ। ਕਿੱਥੋਂ ਭਰੀਏ ਦੱਸੋ ਹੁਣ? ਤੁਹਾਨੂੰ ਵੀ ਆਇਆ ਬਈ ਬਿੱਲ? 15000 ਆਇਆ ਬਈ। 14700 ਕੁਛ ਰੁਪਏ ਹੈ ਜੀ। ਇਹ ਮੇਰਾ 600 ਯੂਨਿਟ ਮੱਛੀ ਸੀ ਪਹਿਲਾਂ। 600 ਕਹਿੰਦੇ ਮਾਫ ਆਊਗੀ, ਮਾਫ ਕਰੀ ਨਹੀਂ ਉਹਨਾਂ ਨੇ। ਦੁਬਾਰੇ ਉਹ 600 ਯੂਨਿਟ ਦਾ ਬਿੱਲ ਆਤਾ। ਪਿਛਲਾ ਬਿੱਲ ਵੀ ਆਇਆ ਪਿਆ, ਹੁਣ ਵਾਲਾ ਵੀ ਆਇਆ ਵਿੱਚ 14600 ਕੁਛ ਰੁਪਏ ਹੈ ਜੀ। ਤੁਹਾਨੂੰ ਬਜ਼ੁਰਗੋ ਆਇਆ ਕੋਈ ਬਿੱਲ? ਕਿੰਨਾ ਆ ਗਿਆ? ਆ ਦੇਖਿਓ ਕਿੰਨਾ ਇਹਨਾਂ ਨੂੰ ਜੀ 10000 ਦੇ ਨੇੜੇ ਬਿੱਲ ਆਇਆ ਹੈਗਾ। ਇਹ 9622 ਰੁਪਏ ਬਿੱਲ ਆ ਇਹਨਾਂ ਨੂੰ। ਮੈਂ ਅੱਜ ਇਸੇ ਕਰਕੇ ਇੱਥੇ ਖੜਾ ਪਿੰਡ ਦੇ ਵਿੱਚ। ਕੰਮ ਹੋਰ ਬਥੇਰੇ ਹੁੰਦੇ ਨੇ, ਪਰ ਇਹਨਾਂ ਲੋਕਾਂ ਦੇ ਨਾਲ ਜਿਹੜੀ ਗੱਲਬਾਤ ਕਰਨੀ ਆ, ਉਹ ਗੱਲਬਾਤ ਜ਼ਰੂਰੀ ਆ ਕਿ ਸਰਕਾਰ ਦੇ ਕੰਨਾਂ ਤੱਕ ਜਿਹੜੀ ਇਹ ਆਵਾਜ਼ ਆ ਉਹ ਪਹੁੰਚ ਸਕੇ। ਜਦੋਂ ਕਿਸੇ ਵੀ ਅਦਾਰੇ, ਕਿਸੇ ਵੀ ਕੰਪਨੀ ਦੇ ਨਾਲ ਗੱਲ ਕਰਦੇ ਆ ਤਾਂ ਉਹ ਕਹਿੰਦੇ ਸਾਨੂੰ ਮੁਫਤ ਵਾਲੀਆਂ ਚੀਜ਼ਾਂ ਨੇ ਮਾਰਤਾ। ਜਿਵੇਂ ਬਾਈ ਨੇ ਦੱਸਿਆ ਕਿ ਅਸੀਂ ਔਰਬਿਟ ਦੇ ਵਿੱਚ ਕੰਮ ਕਰਦੇ ਸੀ ਤਾਂ ਸਾਡੀ ਜਿਹੜੀ ਕੰਪਨੀ ਆ ਉਹ ਖੂੰਜੇ ਲੱਗ ਗਈ ਤੇ ਅਸੀਂ ਸਾਰੇ ਦੇ ਸਾਰੇ ਜਿਹੜੇ ਬੇਰੁਜ਼ਗਾਰ ਹੋ ਗਏ। ਆਧਾਰ ਕਾਰਡ ਵਾਲੀਆਂ ਬੱਸਾਂ ਚੱਲੀਆਂ, ਆਧਾਰ ਕਾਰਡ ਤੇ ਸਫ਼ਰ ਫ੍ਰੀ ਹੋਇਆ, ਪਰ ਉਸ ਤੋਂ ਬਾਅਦ ਸਰਕਾਰ ਨੇ ਕਿਹਾ ਕਿ ਅਸੀਂ 600 ਜਿਹੜੀ ਯੂਨਿਟ ਆ ਉਹ ਮਾਫ ਕਰਾਂਗੇ। 600 ਯੂਨਿਟ ਤੱਕ ਦਾ ਕੋਈ ਬਿੱਲ ਨਹੀਂ ਆਊਗਾ
ਤੇ ਇੱਥੇ ਕਈਆਂ ਦੀ 300 ਯੂਨਿਟ ਮੱਚੀ ਆ, ਕਈਆਂ ਦੀ 400 ਯੂਨਿਟ ਮੱਚੀ ਆ। ਹਲਕਾ ਭਦੌੜ ਦਾ ਪਿੰਡ ਭਗਤਪੁਰਾ ਮੋੜ ਆ। ਅਜਿਹੇ ਪਤਾ ਨਹੀਂ ਕਿੰਨੇ ਕੁ ਪਿੰਡ ਹੋਣੇ ਆ ਜਿਹੜੇ ਪਿੰਡਾਂ ਦੇ ਵਿੱਚ ਇਹ ਬਿੱਲ ਆ ਜਿਹੜਾ ਧੜੱਲੇਦਾਰ ਆ ਰਿਹਾ ਗਾ, ਜਿਹੜਾ ਕਿ ਬਿੱਲ ਦੀਆਂ ਜਿਹੜੀਆਂ ਰਕਮਾਂ ਨੇ, ਕੀਮਤਾਂ ਨੇ, ਜਿਹੜੀਆਂ ਵੱਧ ਚੜ੍ਹ ਕੇ ਆ ਰਹੀਆਂ ਨੇ। ਕਿਸੇ ਨੂੰ ਮਰਜ਼ੀ ਪੁੱਛ ਲਈਏ ਇਸ ਪਿੰਡ ਦੇ ਵਿੱਚ ਵੀ ਕਿੰਨਾ ਬਿੱਲ ਆਇਆ, ਕਿਸੇ ਨੂੰ 10,000, ਕਿਸੇ ਨੂੰ 5,000, ਕਿਸੇ ਨੂੰ 40,000 ਤੇ ਕਿਸੇ ਨੂੰ 20,000। ਇਹ ਤਸਵੀਰ ਇਸ ਪਿੰਡ ਦੀ ਆ, ਭਗਤਪੁਰਾ ਮੋੜ ਦੀ ਤਸਵੀਰ ਆ। ਅਸੀਂ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਖੜੇ ਆ। ਗੁਰਦੁਆਰਾ ਸਾਹਿਬ ਦੇ ਵਿੱਚ ਖੜ ਕੇ ਮੈਨੂੰ ਨਹੀਂ ਲੱਗਦਾ ਕਿ ਕੋਈ ਬੰਦਾ ਝੂਠ ਬੋਲਦਾ ਹੋਊਗਾ, ਕਿਉਂਕਿ ਸਾਹਮਣੇ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਕਿ ਭੀੜ ਪਈ ਆ ਇਸ ਦਰਬਾਰ ਸਾਹਿਬ ਦੇ ਅੰਦਰ। ਤੇ ਜਿਹੜੇ ਇੱਥੇ ਲੋਕ ਪਹੁੰਚੇ ਨੇ, ਉਹ ਲੋਕ ਇਹ ਕਹਿ ਰਹੇ ਨੇ ਕਿ ਸਾਡੇ ਨਾਲ ਧੋਖਾ ਹੋਇਆ, ਸਾਡੇ ਨਾਲ ਫਰੇਬ ਹੋਇਆ। ਬਾਈ ਤੁਸੀਂ ਕਾਫੀ ਰਸੀਤਾਂ ਚੱਕੀ ਫਿਰਦੇ ਹੋ, ਕੀ ਆ ਇਹਦਾ? ਆ ਦੇਖੋ ਜੀ 48,640 ਰੁਪਏ ਜੀ। ਤੁਹਾਨੂੰ 48,000 ਪੂਰਾ ਅੱਧਾ ਲੱਖ ਆ ਗਿਆ। ਅੱਧਾ ਲੱਖ ਰੁਪਇਆ ਆ ਗਿਆ ਜੀ। ਦੱਸੋ ਉਹਨੇ ਦਾ ਕੀ ਇਹਦਾ ਕੋਈ ਮਸਲਾ ਹੱਲ ਕਰੀਏ। ਦਿਹਾੜੀ ਮਜ਼ਦੂਰ ਮਿਹਨਤ ਕਰਦੇ ਆ ਜੀ। ਮੰਨ ਕੇ ਚੱਲੋ ਵੀ ਇੱਕ ਮਹੀਂ ਸਾਡੀ ਮਰ ਗਈ, ਐ ਮੰਨ ਲਓ ਤੁਸੀਂ। ਦੱਸੋ ਉਹਨੇ ਦਾ ਮਸਲਾ ਇਹਦਾ ਕੀ ਹੋਣਾ, ਹੱਲ ਹੋਣਾ ਚਾਹੀਦਾ ਜੀ। ਮੁੱਖ ਮੰਤਰੀ ਨੂੰ ਕਹਿ ਦਿਓ ਵੀ ਇੱਕ ਮੱਝ ਲੈ ਦੇ ਸਾਨੂੰ। ਉਹ ਤਾਂ ਸਾਡੇ ਕੋਲੋਂ ਖੋਈ ਜਾਂਦਾ ਜੀ, ਉਹਨਾਂ ਨੇ ਸਾਨੂੰ ਕੀ ਦੇਣੀ ਆ? ਵੀ ਰੁਜ਼ਗਾਰ ਬੰਦਿਆਂ ਦਿਹਾੜੀ ਮਿਹਨਤ ਕਰਨੇ। ਦੱਸੋ ਇਹਦਾ ਮਸਲਾ ਹੁਣ ਕੀ ਹੱਲ ਹੋਣਾ ਚਾਹੀਦਾ? ਕਿਆ ਇਹਨੂੰ ਕਰਾਂ, ਕਿੱਥੋਂ ਭਰਾਂਗੇ ਜੀ? ਇਹ ਤਾਂ ਹੁਣ ਹੱਲ ਭਗਵੰਤ ਮਾਨ ਜੀ ਦੱਸਣਗੇ, ਪੰਜਾਬ ਦੇ ਮੁੱਖ ਮੰਤਰੀ ਨੇ, ਜਾਂ ਕੇਜਰੀਵਾਲ ਜੀ ਦੱਸਣਗੇ, ਜਿਹੜੇ ਪੰਜਾਬ 'ਚ ਆ ਕੇ ਕਹਿੰਦੇ ਬੁੜੀਆਂ ਨੂੰ 1000 ਰੁਪਇਆ ਮਿਲੂਗਾ। ਕਾਹਨੂੰ ਕੁਛ ਨਹੀਂ, ਕੋਈ ਕਿਸੇ ਨੂੰ ਦਿੰਦੇ ਨਹੀਂ ਜੀ, ਬਿਲਕੁਲ ਨਹੀਂ ਦੇ ਰਹੇ ਜੀ। ਝੂਠੇ ਵਾਅਦੇ ਇਹਨਾਂ ਦੇ ਸਰਕਾਰਾਂ ਦੇ। ਅਜੇ ਇਸ ਵੇਲੇ ਕਾਲੀ ਸਰਕਾਰ ਸਾਨੂੰ ਬਹੁਤ ਵਧੀਆ ਰਹੀ ਹੈ ਜੀ। ਕਾਲੀ ਸਰਕਾਰ ਦਾ ਰਾਜ ਨਹੀਂ ਹੈਗਾ। ਕਾਲੀ ਸਰਕਾਰ ਤਾਂ ਰਾਜ ਬਹੁਤ ਵਧੀਆ ਸੀ, ਤੂੰ 100 ਗੁਣੇ ਚੰਗਾ ਸੀਗਾ। ਉਹ ਗੱਲ ਵੀ ਸੁਣਦੇ ਸੀ, ਚਾਹੇ ਕਿਵੇਂ ਸੀ। ਆਮ ਜੱਟਾਂ ਵਾਸਤੇ, ਛੋਟੇ ਲੋਕਾਂ ਵਾਸਤੇ ਬਹੁਤ ਵਧੀਆ ਚੀਜ਼ ਸੀ। ਇਹਨਾਂ ਨੇ ਤਾਂ ਜਮਾ ਬੇੜਾ ਵਾਹ ਕੇ ਰੱਖਿਆ। ਬਦਲਾਅ ਦੇ ਨਾਂ ਤੇ ਵੋਟਾਂ ਤੁਸੀਂ ਪਾਈਆਂ ਹੋਣੀਆਂ ਸਾਰਿਆਂ ਨੇ। ਠੱਗੀ ਮਾਰ ਕੇ ਲੈ ਗਏ ਲੋਕਾਂ ਨਾਲ, ਬਸ ਠੱਗੀ ਵੱਜ ਗਈ। ਲੋਕ ਲੁੱਟੇ ਮਹਿਸੂਸ ਕਰ ਰਹੇ ਆਪ ਨੂੰ। ਕਣਕ ਵੀ ਨਹੀਂ ਮਿਲਦੀ। ਕਣਕ ਵੀ ਮਿਲਦੀ ਨਹੀਂ, ਮੁਫਤ ਵਾਲੀ ਮਿਲਦੀ ਹੈ, ਦੂਜੀ ਮਿਲਣੀ ਬੰਦ ਕਰਤੀ। ਜਿਹੜੀ 2 ਰੁਪਏ ਕਿਲੋ ਵਾਲੀ ਆਉਂਦੀ ਸੀ ਉਹ ਆਈ ਨਹੀਂ ਹੈਗੀ। ਹਾਂਜੀ, ਪਹਿਲਾਂ ਫਰੀ ਮਿਲਦੀ ਰਹੀ ਹੈ। 30 ਕਿਲੋ ਵਾਲੀ 30 ਕਿਲੋ ਮਿਲਦੀ ਸੀ ਮੈਂਬਰ ਨੂੰ। ਹਾਂਜੀ, ਉਹ ਵੀ ਬੰਦ ਕਰਤੀ ਜੀ। ਤਹਿਸੀਲਦਾਰ ਦੇ ਬਾਗ ਜੋ ਕੋਈ ਬੰਦਾ ਕੌਣ ਕਹੇ ਵੀ ਮੈਂ ਮੁਫਤ ਕੰਮ ਕਰਾ ਕੇ ਲਿਆ, ਕੋਈ ਨਹੀਂ। ਅਸੀਂ ਵਸੀਅਤ ਕਰਾਉਣੀ ਸੀਗੀ, ਇਹੋ ਜਿਹੇ ਚਮਚੇ ਰੱਖੇ ਹੋਏ ਮੂਹਰੇ। ਮੇਰੀ ਭੂਆ ਦੇ ਮਾੜੀ ਜਿਹੀ 6 ਵੱਜ ਗਈ ਸੀਗੀ, ਉਹਦੇ ਨਾਲ ਥੋੜਾ ਜ਼ਮੀਨ ਸੀਗੀ 11-12 ਕਨਾਲਾਂ। ਅਸੀਂ ਮੈਂ ਕਿਹਾ ਚੱਲ ਰਜਿਸਟਰਡ ਵਸੀਅਤ ਕਰਾ ਲੈਂਦੇ ਹਾਂ। ਚਲੋ ਜੀ ਬਾਗੇ, ਉਹਦੇ ਮਾੜੀ ਜਿਹੀ 6 ਵਜੇ ਥੋੜੀ ਬੋਲਦੀ ਘੱਟ ਸੀ। ਚਲੋ ਉਹ ਕਹਿੰਦੇ ਵੀ ਇਹਦੀ ਨਹੀਂ ਹੋਣੀ। ਮੈਂ ਕਿਹਾ ਯਾਰ ਇਹ ਤਾਂ ਕੰਮ ਖਰਾਬ ਹੋ ਜੂ। ਮੈਂ ਕਿਹਾ ਮੇਰੇ ਭੂਆ ਦੇ ਮੁੰਡਿਆਂ ਨੂੰ ਚੜ੍ਹ ਜੂ ਵੀ ਇਹ ਤਾਂ ਕੰਮ ਸਾਡਾ ਆਹੀ ਜ਼ਮੀਨ ਆ ਸਾਡੇ ਕੋਲ ਥੋੜੀ। ਮੁੜ ਕੇ 10,000 ਰੁਪਇਆ ਲੈ ਕੇ ਸਾਡੇ ਨਾਲ ਵਸੀਅਤ ਕਰ ਦਿੰਦੇ ਆ। 10,000 ਰੁਪਇਆ ਲੈ ਕੇ ਭੂਆ ਬੋਲਣ ਲੱਗ ਗਈ। ਹਾਂ, ਉਦੋਂ ਭੂਆ ਵੀ ਬੋਲਣ ਲੱਗ ਗਈ, ਤੁਰਨ ਵੀ ਲੱਗ ਗਈ, ਤੁਰ ਕੇ ਅੰਦਰ ਫੋਟੋ ਵੀ ਖਿੱਚ ਕੇ ਵਸੀਅਤ ਵੀ ਹੋ ਗਈ, ਸਾਰਾ ਕੁਝ। ਆਹ ਹਾਲ ਹੈ ਸਰਕਾਰਾਂ ਦਾ। ਉਹ ਤੋਂ ਵੱਧ ਗਿਆ ਕੰਮ। ਇਹ ਤਸਵੀਰ ਰੁਪਇਆ ਵਸੀਅਤ ਤੇ ਲੱਗਿਆਗਾ, 10,000 ਰੁਪਇਆ ਉਹਨਾਂ ਨੇ ਉਹ ਲਿਆ, ਲੈ ਲਿਆ। 20,000 ਰੁਪਇਆ ਲੱਗ ਗਿਆ। 6500 ਰੁਪਏ ਦਾ 5-4,000 ਰੁਪਇਆ ਖਾਣ ਪੀਣ ਵਾਲਿਆਂ ਨੂੰ ਵੀ ਦਿੱਤਾ ਹੋਊ ਵੀ ਚਲੋ ਯਾਰ ਤੁਸੀਂ ਚਾਹ ਪੀ ਲਓ, ਜਾਂ ਗੱਡੀ ਗੁੱਡੀ ਲੈ ਕੇ ਗਏ 15-25 ਤੇ 25-30,000 ਰੁਪਏ 'ਚ ਕੰਮ ਪੈ ਗਿਆ ਸਾਨੂੰ। ਇਹ ਨਿਕਾ ਜਾ ਨਾਲੇ ਸਾਡੀ ਸਗੀ ਭੂਆ ਸੀ, ਕੋਈ ਆਪਾਂ ਗਲਤ ਨਹੀਂ ਸੀ ਕਰਾ ਰਹੇ। ਪਿੰਡ ਦਾ ਨੰਬਰਦਾਰ ਨਾਲ ਸੀ, ਸਭ ਕੁਝ ਸੀ, ਪਰ ਨਹੀਂ, ਕਹਿੰਦੇ ਹੋਣਾ ਹੀ ਨਹੀਂ ਤੁਹਾਡਾ, ਇਹ ਕਾਮਲੀ ਹੈ ਜੀ ਫਲਾਨਾ। ਤਾਂ ਜਦੋਂ ਪੈਸੇ ਦੇ ਤੇ ਫਿਰ ਕੋਈ ਕਾਮਲਾ ਨਹੀਂ, ਕੋਈ ਕੁਛ ਨਹੀਂ ਕਰਤੀ। ਤੁਹਾਨੂੰ ਬਿੱਲ ਆਇਆ ਹੈਗਾ ਇੱਕ ਵੀਡੀਓ, ਮੈਨੂੰ ਆ ਯਾਦ ਆ ਗਿਆ ਹੁਣ ਖੜੇ ਨੂੰ। ਇੱਕ ਵੀਡੀਓ ਦੇਖੀ ਹੋਣੀ ਆ ਕੱਲ, ਸਾਰਿਆਂ ਨੇ ਵਾਇਰਲ ਹੋਈ ਹੈਗੀ, ਦੇਖੀ ਆ ਸਾਰਿਆਂ ਨੇ ਵੀਡੀਓ। ਉਹ ਇੱਕ ਹਾਂਜੀ ਸਾਨੂੰ ਵੀ ਆ ਗਿਆ ਜੀ। ਕਿੰਨਾ ਆ ਗਿਆ ਤੁਹਾਨੂੰ? ਆ ਗਿਆ ਸਾਨੂੰ ਮਾਫ ਸੀਗਾ BPL ਕਰਕੇ। ਹਾਂ, ਤੇ ਹੁਣ ਸਾਨੂੰ ਇੱਕ 3-4 ਮਹੀਨੇ ਆ ਗਿਆ, ਮੁੜ ਕੇ ਫਿਰ ਉਹ ਨਹੀਂ ਆਈ ਜਾਂਦਾ। ਮਾਫ ਕਰਕੇ ਮਗਰੋਂ ਫੇਰ ਲੈ ਜਾਂਦੇ ਨੇ। ਮੈਂ ਬਿਮਾਰ ਰਹਿਣਾ, ਡੱਬੀ ਜੀ ਪਾਈ ਆ ਮੇਰੇ ਪੇਟ ਜੀ, ਹੋ ਰਿਹਾ ਤਾਂ ਤੇ ਹੁਣ ਭਰ ਗਏ ਕਿੱਥੋਂ? ਮਾਫੀ ਦੇ ਕੇ ਲੋਕਾਂ ਨੂੰ ਤਾਂ ਲੁੱਟ ਲਾ ਕੇ ਨਾ। ਤੁਹਾਨੂੰ ਵੀ ਆਇਆ ਸੀ ਬਿੱਲ, ਤੁਸੀਂ ਕਹਿੰਦੇ ਸੀ? ਅੱਛਾ, ਇਹ ਜਦੋਂ ਆਉਂਦਾ ਨਾ ਬਿੱਲ, ਹਾਂਜੀ ਹਾਂ, ਜਦੋਂ ਬਿੱਲ ਆਉਂਦਾ ਅੱਧੇ ਬੰਦੇ ਤਾਂ ਉਹੀ ਦੌਰਾ ਪੈ ਕੇ ਮਰ ਜਾਂਦੇ ਨੇ। ਕਿਸੇ ਨੂੰ ਜਿਹਨੂੰ 200-300 ਰੁਪਈਆ ਦਿਹਾੜੀ ਹੈ, ਉਹਨੂੰ 40,000 ਤੋਂ ਘੱਟ ਬਿੱਲ ਆਉਂਦਾ ਨਹੀਂ। ਉਹ ਅੱਧਿਆਂ ਦਾ ਉਹੀ ਅਟੈਕ ਹੋ ਜਾਂਦਾ, ਕਈ ਉਹੀ ਮਰਨ ਵਾਲੀ ਹੋ ਜਾਂਦੇ ਆ ਵੀ ਹੁਣ ਕਿੱਥੋਂ ਭਰਾਂਗੇ। ਜੇ ਨਹੀਂ ਭਰਦੇ ਤਾਂ ਉਹ ਲਾ ਕੇ ਲੈ ਜਾਂਦੇ ਆ ਵੀ ਮੀਟਰ ਲਾਉਣੇ ਆ। ਅਗਲਾ ਫਿਰ ਕੀ ਕਰੇ ਜੀ? ਇਹਨਾਂ ਨੇ ਤਾਂ ਇਹ ਦੇਖੋ ਕੋਈ ਸਮਝ ਨਹੀਂ ਆਉਂਦੀ ਸਾਰੀ ਦੁਨੀਆ ਨੂੰ। ਜਿਹੜੇ ਆਗੂਕਾਰ ਹੈ ਉਲਝਾਅ ਪਾਈ ਫਿਰਦੇ ਆ ਵੀ ਇਹ ਦੁਨੀਆ ਨਾਲ, ਪਬਲਿਕ ਨਾਲ ਕਿਉਂ ਠੱਗੀ ਮਾਰਦੇ ਆ। ਪਹਿਲਾਂ 1000 ਰੁਪਈਆ ਕਿਹਾ ਸੀ, ਕਹਿੰਦਾ ਲੱਗਾ ਮਹਿਲਾ, ਜਿਹੜੀ ਮਹਿਲਾ ਸਾਨੂੰ ਤਾਂ ਪਤਾ ਨਹੀਂ, ਬੁੜੀਆਂ ਨੂੰ
ਬਈ ਬੁੜੀਆਂ ਨੂੰ 1000 ਰੁਪਈਆ ਮਹੀਨੇ ਦਾ ਮਿਲਿਆ ਕਰੂਗਾ, ਨਾ ਤੇ ਉਹ ਮਿਲਿਆ, ਇਹਨਾਂ ਨੇ ਪੰਜੀ ਨਹੀਂ ਦਿੱਤੀ। ਕਿਸੇ ਨੂੰ 50,000, ਕਿਸੇ ਨੂੰ 60,000, ਕਿਸੇ ਨੂੰ 40,000 ਰੁਪਏ ਤੋਂ ਬਿੱਲ ਘੱਟ ਨਹੀਂ। ਅੱਧੇ ਬੰਦੇ ਤਾਂ ਉਦੋਂ ਹੀ ਦਿਲ ਛੱਡ ਜਾਂਦੇ ਆ ਵੀ ਹੁਣ ਕਿਵੇਂ ਕੀ ਬਣੂ। ਜੇ ਨਹੀਂ ਬਿੱਲ ਭਰਦੇ ਤਾਂ ਉਹ ਮੀਟਰ ਪੱਟ ਕੇ ਲੈ ਜਾਂਦੇ ਆ, ਜੇ ਕੁੰਡੀ ਲਾਉਂਦੇ ਆ ਤਾਂ ਦੂਏ ਤੀਏ ਦਿਨ ਆਉਂਦੇ ਆ ਉਹ ਤਾਰਾਂ ਲਾ ਕੇ ਲੈ ਜਾਂਦੇ ਆ। ਵੀ ਲੋਕ ਇਹ ਇੰਨੇ ਪਰੇਸ਼ਾਨ, ਇਹਨਾਂ ਲੋਕਾਂ ਨੂੰ ਠੱਗੀ ਕਿਉਂ ਮਾਰਦੇ ਆ ਤੇ ਕਿਉਂ ਇੰਨੇ ਇਹ ਕਰਦੇ ਆ। 420 ਕੋਈ ਵੀ ਬਾਂਝੇ 420 ਤੋਂ ਬਿਨਾਂ ਇਹਨਾਂ ਤੋਂ ਰਿਹਾ ਹੀ ਨਹੀਂ ਜਾਂਦਾ। ਵੀ ਮਹਿਲ ਉਸਰੇ ਪਏ ਆ, ਤੂੰ ਗਰੀਬਾਂ ਕਿੰਨੀ ਤੇ ਨਿਗਾਹ ਮਾਰੋ ਮਾੜੀ ਮੋਟੀ, ਵੀ ਇਹਨਾਂ ਤੋਂ ਕਿੱਥੋਂ ਭਰਨ ਵੀ ਬਿੱਲ। ਤੁਹਾਡਾ ਐਮਐਲਏ ਤਾਂ ਆਪ ਗਰੀਬ ਆ, ਉਹ ਕਹਿੰਦਾ ਮੈਂ ਤਾਂ ਆਪ ਆਮ ਘਰ ਚੋਂ ਉੱਠਿਆ ਮੋਬਾਈਲ ਵੇਚਦਾ ਰਿਹਾ, ਕਹਿੰਦਾ ਮੈਂ। ਸਾਨੂੰ ਜੀ ਅਸੀਂ ਕੋਈ ਪੜ੍ਹੇ ਲਿਖੇ ਤਾਂ ਬੰਦੇ ਹੈ ਨਹੀਂ, ਸਾਨੂੰ ਤਾਂ ਇੰਨਾ ਪਤਾ ਨਹੀਂ। ਜਦੋਂ ਅਸੀਂ ਤਾਂ ਆਏ ਆ ਵੀ ਜਦੋਂ ਦੁਨੀਆ ਕਹਿ ਦਿੰਦੀ ਆ ਵੀ ਐਕਟੀ ਇਹਨੂੰ ਝਾੜੂ ਵਾਲੇ ਨੂੰ ਦੇਖੀਏ ਵੀ ਕੀ ਕਰਦਾ ਹੈ। ਝਾੜੂ ਵਾਲੇ ਕੰਨੀ ਸਾਰਾ ਮੁਲਕ ਹੀ ਹੋ ਗਿਆ। ਉਹਨੂੰ ਹਾਂਜੀ ਉਹਨੂੰ ਜਿਤਾਤਾ ਉਹ ਪਤੰਦਰ 50,000 ਤੋਂ ਕਿਸੇ ਨੂੰ ਬਿੱਲ ਹੀ ਨਹੀਂ ਘੱਟ ਭੇਜਦਾ। ਆ ਗਿਆ ਨਜ਼ਾਰਾ ਦੇਖ ਕੇ, ਬਦਲਾਅ ਆ ਗਿਆ ਪੂਰਾ। ਨਜ਼ਾਰਾ ਤਾਂ ਹੁਣ ਆਪ ਹੀ ਆਈ ਜਾਂਦਾ। ਹੁਣ ਬਿੱਲ ਤਾਂ ਭਰੇ ਨਹੀਂ ਜਾਂਦੇ, ਕਿ ਨਾ ਬਿੱਲ ਤਾਂ ਮਾਫ ਕਰਾਓ ਨਾ। ਹੁਣ ਗੱਲ ਕੀ ਕਰਦੇ ਹੋ ਜਦੋਂ ਖੁੰਡ ਤੇ ਬੈਠਦੇ ਹੋ? ਪਹਿਲਾਂ ਤਾਂ ਚਲੋ ਗੱਲ ਹੁੰਦੀ ਸੀ ਵੀ ਆਹ ਮੱਝ ਖਰੀਦ ਲਈ, ਆਹ ਕੱਟਾ ਖਰੀਦ ਲਿਆ, ਆਹ ਵੇਚਤਾ। ਹੁਣ ਕੀ ਗੱਲਾਂ ਕਰਦੇ ਹੋ? ਹੁਣ ਕਹਿੰਦੇ ਵੀ ਇਹਨੂੰ ਗਾਹਾਂ ਬਾਸਤੀ ਨੂੰ ਭਾਈ ਜਾਵਾਂ ਵੋਟ ਨਹੀਂ ਪਾਉਣੀ। ਯਾਰ ਸਿੱਧੀ ਗੱਲ ਹੈ, ਇਹਦੇ 'ਚ ਕੀ ਆ ਹੁਣ ਵੀ ਇਹਨੇ ਤਾਂ ਪੱਠਾ ਬਹਾਤਾ ਲੋਕਾਂ ਨੂੰ। 50,000 ਬਿੱਲ ਆਈ ਜਾਂਦਾ ਤੇ ਇੱਥੋਂ ਤੱਕ ਹੀ ਹੁੰਦਾ ਵੀ ਜਿਹੜਾ ਸਿਲੰਡਰ ਹੈ ਉਹ ਪਹਿਲਾਂ ਤਾਂ 5 ਸਾਲ ਪੂਰਾ ਤੇਜ਼ ਰੱਖਦੇ ਆ, ਜਦੋਂ ਵੋਟਾਂ ਦਾ ਟਾਈਮ ਆ ਜਾਂਦੇ ਆ ਉਦੋਂ 2-4-500 ਰੁਪਈਆ ਮੰਦਾ ਕਰ ਦਿੰਦੇ ਆ। 10-20 ਦਿਨ ਚ ਮਹੀਨਾ ਕਰ ਦੇਣ ਤੇ ਚਲੋ ਫਿਰ ਉਹੀ ਬਾਹਾਂ ਕੁਹਾੜੀ ਫੇਰ ਹੋ ਜਾਂਦਾ ਇਹਨਾਂ ਦਾ। 900 ਦਾ ਕਰੇ, ਕੱਲ 200 ਫਿਰ ਵਧਾਤਾ ਸਿਲੰਡਰ ਦਾ। ਕਿਵੇਂ ਬਾਈ? ਪਹਿਲਾਂ 900 ਸਿਲੰਡਰ ਕਰਤਾ ਸੀ ਜੀ, ਕੱਲ 200 ਰੁਪਿਆ ਫਿਰ ਵਧਾਤਾ ਸਿਲੰਡਰ। 1100 ਦਾ ਫਿਰ ਕਰਤਾ ਦੁਬਾਰੇ। 1100 ਦਾ? ਹਾਂ 1135 ਰੁਪਏ ਦਾ। ਕਿੰਨੇ ਬੰਦੇ ਆ ਜਿਹੜੇ, ਇੱਕ ਮਿੰਟ ਪਿੱਛੇ ਨੂੰ ਕੈਮਰਾ ਕਰ ਲਾ ਮਾੜਾ ਜਿਹਾ, ਆਪਾਂ ਸਾਰਿਆਂ ਨੂੰ ਪੁੱਛਦੇ ਆ, ਹੱਥ ਖੜੇ ਕਰ ਦੇਣਗੇ ਇਹ। ਮੈਨੂੰ ਹੱਥ ਖੜਾ ਕਰਕੇ ਜਵਾਬ ਦੇ ਦਿਓ ਹਨਾ। ਹਾਂ 600 ਯੂਨਿਟ ਮਾਫ ਆ ਤੇ 300 ਜੀ ਦਾ 32 ਆਇਆ, ਉਹਨੂੰ ਬਿੱਲ ਕਾਹਦਾ ਭੇਜਿਆ? 300 250 300 250 ਯੂਨਿਟ ਆਈ ਹੈ, ਉਹ ਬਿੱਲ ਕਾਹਦਾ ਭੇਜ ਰਹੇ ਆ? ਇਹ ਸਰਕਾਰ ਨੂੰ ਸਾਨੂੰ ਜਵਾਬ ਤਾਂ ਦੇਣ ਵੀ ਉਹ ਬਿੱਲ ਕਾਹਦਾ ਆਉਂਦਾ। ਜੇ ਬਿੱਲ ਖੜਾ ਹੋਵੇ ਫਿਰ ਤਾਂ ਪਾ ਸਕਦੇ ਆ, ਜਦੋਂ ਖੜਾ ਹੀ ਨਹੀਂ ਕਲੀਅਰ ਬਿੱਲ, ਇਹ ਦੁਬਾਰੇ ਕਿਉਂ ਪਾਉਂਦੇ ਆ ਜੀ? ਕਾਹਦਾ ਪਾਉਂਦੇ ਆ? ਫਿਰ 600 ਕਾਹਦਾ ਮਾਫ? 250 ਦਾ 300 ਦਾ ਬਿੱਲ ਭੇਜੀ ਜਾਂਦੇ। 250 ਯੂਨਿਟ ਮੱਚੇ, 300 ਯੂਨਿਟ ਮੱਚੇ, ਬਿੱਲ ਆਉਂਦਾ 5-5 ਹਜ਼ਾਰ। ਇਹ ਕਾਹਦਾ ਭੇਜਦੇ ਆ ਜੀ? ਗੌਰਮੈਂਟ ਨੂੰ ਇਹੀ ਬੇਨਤੀ ਕਰਦੇ ਆ ਵੀ ਲੁੱਟ ਮਚਾ ਰਹੀ ਹੈ ਇਹ ਗੌਰਮੈਂਟ, ਸਰਕਾਰ ਜਿਹੜੀ ਆਈ ਆ ਬਿਲਕੁਲ ਲੁੱਟ ਮਚਾਉਂਦੀ ਆ। ਹਾਂਜੀ ਇੱਕ ਮਿੰਟ, ਕਿੰਨੇ ਬੰਦੇ ਆ ਜਿਹੜੇ ਲਾਭ ਸਿੰਘ ਉਗੋਕੇ ਨੂੰ ਵੋਟਾਂ ਤੋਂ ਬਾਅਦ ਮਿਲੇ ਆ? ਕੋਈ ਨਹੀਂ ਮਿਲਿਆ ਜੀ। ਕੋਈ ਨਹੀਂ ਮੇਰਾ ਸੁਣਦਾ ਹੀ ਨਹੀਂ ਨਾ ਹੀ ਆਇਆਗਾ, ਨਾ ਹੀ ਸਾਨੂੰ ਆਇਆ ਨਹੀਂ ਨਾ ਜਮਾ ਨਹੀਂ ਆਇਆ ਲਾਭ ਸਿੰਘ। ਵੋਟਾਂ ਪਵਾ ਕੇ ਮੁੜ ਕੇ ਜਮਾ ਠੱਗੀ ਮਾਰ ਕੇ ਭੱਜ ਗਏ। ਕਿਸੇ ਨੇ ਬਖਾਲੀ ਵੀ ਨਹੀਂ ਦਿੱਤੀ ਸਾਨੂੰ। ਇੱਥੇ ਕੋਈ ਬਰੇ ਖੱਪੇ ਤੇ ਵੀ ਨਹੀਂ ਆਉਂਦੇ। ਵੋਟਾਂ ਪਾਈਆਂ ਨੇ, ਜਿਤਾਇਆ ਹੈਗਾ, ਸਪੋਰਟ ਕਰੀਏ ਉਹਦੀ। ਆ ਨਾਲ ਲੱਭੀ ਵੀ ਸੀ ਉਹਦੇ, ਤੇ ਮੁੜ ਕੇ ਸਾਡੇ ਨੂੰ ਯਾਦ ਨਹੀਂ ਪੁੱਛੀ। ਕੋਈ ਵੀ ਸਾਡੇ ਆਦੇ ਦੁੱਖ ਸੁੱਖ ਦੇ ਵਿੱਚ ਆਇਆ ਹੋਵੇ, ਚਾਹੇ ਕੋਈ ਸਾਡਾ ਵੀ ਕੀ ਇਹਨਾਂ ਦਾ ਵਿਚਾਰਾ ਗਰੀਬਾਂ ਦਾ ਉਹਨਾਂ ਨੇ ਰੱਖਿਆ ਨਹੀਂ ਪੈਰ? ਨਹੀਂ ਜੀ, ਪੈਰ ਹੀ ਨਹੀਂ ਰੱਖਿਆ। ਜਿੱਦੇ ਦੇ ਜੁੱਤੇ ਆ ਉਦੋਂ ਬਾਅਦ ਇਹਨਾਂ ਨੇ ਪੈਰ ਹੀ ਨਹੀਂ ਰੱਖਿਆ ਪਿੰਡ 'ਚ। ਉਹ ਤਾਂ ਕਹਿੰਦੇ ਜੀ ਸੱਥਾਂ ਜੋ ਸਰਕਾਰ ਚੱਲੂ ਇੰਨੇ ਕ ਬੰਦਿਆਂ ਨੂੰ ਅਸੀਂ ਮਿਲ ਲਿਆ ਕਰਾਂਗੇ। ਨਹੀਂ ਜੀ, ਕੋਈ ਨਹੀਂ ਆਉਂਦਾ ਜੀ, ਕੋਈ ਨਹੀਂ ਆਉਂਦਾ। ਗੱਲਾਂ ਨੇ ਉਹਨਾਂ ਦੀਆਂ। ਹੁਣ ਸਾਨੂੰ ਇਹ ਨਹੀਂ ਪਤਾ ਬਾਦਲ ਵਰਗੀ ਸਰਕਾਰ ਕਾਹਨੂੰ ਆਉਂਦੀ ਹੈ? ਦੇਖ ਲੈ 25 ਸਾਲ ਮੁੱਖ ਮੰਤਰੀ ਰਿਹਾ ਬਾਦਲ, ਨਜ਼ਾਰੇ ਦੇ ਗਿਆ ਗਰੀਬਾਂ ਨੂੰ। ਕੁੜੀਆਂ ਨੂੰ ਜਿਹੜਾ ਵਿਆਹ ਵਾਲੇ ਸਕਣ ਸਕੀਮ ਦਿੱਤੀ, ਉਹ ਨਾਲ ਦੀ ਨਾਲ ਹੀ ਉਹਦੇ ਦੂਜੇ ਦਿਨ ਹੀ ਖਾਤੇ 'ਚ ਪੈ ਜਾਂਦੇ ਜੀ। ਕੋਈ ਕੰਮ ਕਰਨਾ ਦੂਜੇ ਹੱਥ, ਕੋਈ ਰਸਮ ਨਹੀਂ, ਸਿੱਧਾ ਹੀ ਕੰਮ ਹੋ ਜਾਂਦਾ ਜੀ। ਇਹ ਤਾਂ ਲੁੱਟ ਮਚਾਈ ਬੈਠੇ ਸਾਰੇ ਠੱਗ ਨੇ। ਯਾਦ ਆਉਂਦੀ ਆ ਬਾਦਲ ਸਾਹਿਬ ਦੀ? ਆ ਗਈ ਪਿੰਡਾਂ ਦੇ ਵਿੱਚ ਰੋਈ ਜਾਂਦੇ ਹੁਣ ਜੀ, ਬਾਦਲ ਨੂੰ ਯਾਦ ਕਰਦੇ। ਜੇ ਬਿੱਲ ਆਏ ਹੁਣ ਗਰੀਬ ਬੰਦਾ ਉਹ 50,000 ਭਰਨਾ, ਬੁੜੀ ਵੇਚ ਕੇ ਲਿਆ ਕੇ ਭਰੂ। ਡੱਕਾ ਨਹੀਂ ਉਹਦੇ ਕੋਲ, ਟਾਈਮ ਪਾਸ ਕਰਨ ਵਾਲੇ ਬੰਦੇ ਗਰੀਬ। ਹੁਣ ਕਿੱਥੋਂ ਦੇ? ਸਾਡੇ ਕੋਲ ਕਿਸੇ ਕੋਲ ਜਾਇਦਾਦ ਹੈ ਨਹੀਂ ਵੀ ਭਰ ਦਿਆਂਗੇ। ਇਹ ਜਿਹੜੀ ਬਾਦਲ ਸਰਕਾਰ ਬਹੁਤ ਚੰਗੀ ਜੀ। ਆਹ ਜਿਹੜੇ ਲਟੇਰੇ ਨੇ ਸਾਰੇ ਖਾਣ ਵਾਲੇ ਠੱਗ ਸਾਰੇ ਰਲੇ ਹੋਏ। ਬਿਲਕੁਲ। ਤਾਂ ਇਹ ਤਸਵੀਰ ਮੈਂ ਤੁਹਾਡੇ ਨਾਲ ਇਸੇ ਕਰਕੇ ਸਾਂਝੀ ਕੀਤੀ ਅੱਜ ਕਿ ਬਿੱਲ ਆ ਜਿਹੜਾ 40 ਤੋਂ 50,000 ਆਇਆ, ਪਰ ਲੋਕ ਕਹਿ ਰਹੇ ਨੇ ਕਿ ਪਹਿਲਾਂ ਵਾਲੀਆਂ ਸਰਕਾਰਾਂ ਬਹੁਤ ਚੰਗੀਆਂ ਸੀ। ਪਹਿਲਾਂ ਵਾਲੀਆਂ ਸਰਕਾਰਾਂ ਦੇ ਹੁੰਦੇ ਹੋਏ ਸਾਨੂੰ 1 ਰੁਪਿਆ ਬਿੱਲ ਦਾ ਨਹੀਂ ਸੀ ਭਰਨਾ ਪੈਂਦਾ। ਬੇਸ਼ੱਕ ਉਹ ਕਹਿੰਦੇ ਅਕਾਲੀਆਂ ਦੀ ਸਰਕਾਰ ਸੀ, ਬੇਸ਼ੱਕ ਉਹ ਕਾਂਗਰਸੀਆਂ ਦੀ ਸਰਕਾਰ ਸੀ, ਪਰ ਸਰਕਾਰ ਸੀ ਜਿਹੜੀ ਉਹ ਪਹਿਲਾਂ ਵਾਲੀ ਚੰਗੀ ਸੀ। ਇਹਨਾਂ ਲੋਕਾਂ ਦਾ ਇਹ ਕਹਿਣਾ ਹੈਗਾ। ਤੇ ਤਸਵੀਰ ਮੈਂ ਸਾਂਝੀ ਕਰਨ ਦੀ ਕੋਸ਼ਿਸ਼ ਕੀਤੀ ਆ। ਕੋਸ਼ਿਸ਼ ਇਹ ਵੀ ਰਹੇਗੀ ਕਿ ਅਗਲੇ ਪਿੰਡਾਂ ਦੇ ਵਿੱਚ ਵੀ ਜਾਇਆ ਜਾਵੇ, ਉਹਨਾਂ ਪਿੰਡਾਂ ਦੇ ਵਿੱਚ ਵੀ ਜਿਹੜੀ ਕਿ ਗੱਲਬਾਤ ਕੀਤੀ ਜਾਵੇ। ਇੱਕ ਗੱਲ ਮੈਨੂੰ ਹੋਰ ਦੱਸੋ, ਤੁਹਾਡੇ ਪਿੰਡ ਦੇ ਵਿੱਚ ਡਿਸਪੈਂਸਰੀ ਹੈ, ਕੋਈ ਹਸਪੀਟਲ? ਕੋਈ ਨਹੀਂ ਹੈਗਾ ਜੀ, ਕੁਛ ਵੀ ਹੈ ਨਹੀਂ ਪਿੰਡ 'ਚ। ਸਾਡੇ ਨਹੀਂ ਹੈਗਾ ਜੀ, ਕੋਈ ਸਹੂਲਤ ਹੈ ਨਹੀਂ ਜੀ, ਕੋਈ ਸਹੂਲਤ ਹੈ ਨਹੀਂ ਸਾਡੇ ਪਿੰਡ 'ਚ। ਛੱਪੜ ਵੀ ਹੈ ਨਹੀਂ, ਪਾਣੀ ਦਾ ਵਿਕਾਸ ਹੈ ਨਹੀਂ। ਇੱਥੇ ਆ ਸਾਰਾ ਨਰਕ ਲੱਗਿਆ ਪਿਆ ਪਿੰਡ 'ਚ।
ਕੋਈ ਸਹੂਲਤ ਹੈ ਨਹੀਂ ਪਿੰਡ 'ਚ। ਕੋਈ ਸਹੂਲਤ ਨਹੀਂ ਆ। ਬੱਟੇ ਦਾ ਪਾਏ ਪਏ ਸੀ ਪਰਲੇ ਪਾਸੇ। ਹਾਂਜੀ ਉਹ ਮੰਡੀ ਦੀ ਸੜਕ ਬਣਦੀ ਹੈ ਜੀ, ਮੰਡੀ ਵਾਲੀ ਮੰਡੀ ਸੜਕ ਬਣਦੀ ਹੈ। ਵਾਟਰ ਬਾਕਸ ਦਾ ਨਹੀਂ ਕੋਈ ਸਾਂਭ ਰਿਹਾ ਉਹਨੂੰ, ਨਾ ਕੋਈ ਸਰਕਾਰ ਸਾਂਭਦੀ ਹੈ ਨਾ ਕੋਈ ਪੰਚਾਇਤ ਸਾਂਭ ਰਹੀ ਹੈ ਵਾਟਰ ਬਾਕਸ ਨੂੰ ਵੀ ਜੀ। ਬਸ ਉਹ ਤੇਰੇ ਮੇਰੇ ਵਰਗੇ ਲੋਕ ਜੋ ਵਿਗੜ ਤਿਗੜ ਹੋ ਜਾਂਦੇ, ਤੇਰੇ ਮੇਰੇ ਵਰਗੇ ਲੋਡ ਕਰਾ ਕੇ ਪਾਣੀ ਵਰਤਦੇ ਆ ਜੀ ਉਹਨੂੰ, ਉਹ ਵੀ ਸਹੀ ਨਹੀਂ ਪਾਣੀ ਸਾਨੂੰ ਆ ਰਿਹਾ ਜੀ। 5 ਸਾਲਾਂ ਬਾਅਦ ਉਹ ਸੜਕ ਹੁਣ ਬਣ ਰਹੀ ਆ, ਉਹ ਵੀ ਹਜੇ ਬੱਟੇ ਹੀ ਪਾਏ ਹੋਏ ਆ, ਸਿਰੇ ਨਹੀਂ ਚੜੀ ਹੋਈ। ਹਾਂਜੀ ਸਾਡੀ ਇਹੀ ਬੇਨਤੀ ਹੈ ਸਰਕਾਰ ਮੂਰੇ ਵੀ ਅਸੀਂ ਜਿਤਾਇਆ ਵੀ ਜਿੱਤਿਆ ਵੀ ਹੈ, ਪਿੰਡਾਂ ਦੇ ਭੈਣ ਭਾਈ ਤੇ ਸਾਰੇ ਨਾਲ ਜਿੱਤਿਆ, ਸਾਨੂੰ ਇੰਨੀ ਪਰੇਸ਼ਾਨੀ ਆਉਣੀ ਨਹੀਂ ਚਾਹੀਦੀ। ਅੱਗੇ ਨਾਲ ਵੀ ਤੰਗ ਕਰਤਾ ਜੀ ਸਾਨੂੰ ਬਹੁਤ ਜ਼ਿਆਦਾ। ਹਾਂਜੀ ਹਾਂਜੀ 3 ਵਾਰੀ ਜਿਤਾਇਆ ਜੀ ਇੱਥੋਂ ਅਸੀਂ, ਇਹ ਆਮ ਪਾਰਟੀ ਹਾਂ 3 ਵਾਰੀ ਜਿਤਾਏ ਨੇ ਇੱਥੋਂ, ਇੱਕ ਵਾਰੀ ਨਹੀਂ ਜਿਤਾਏ, ਹੁਣ ਵੀ ਜਿਤਾਏ ਨੇ ਇਹ। ਆ ਸਾਡੀ ਫੱਟੀ ਸਮਾਰ ਕੇ ਪਹੁੰਚ ਰਹੇ। ਜੋ ਭਗਵੰਤ ਮਾਨ ਕਹਿੰਦੇ ਹੁੰਦੇ ਸੀ ਆ ਕਿ ਇੱਥੇ ਵੀ 4 ਵਜੇ ਨੂੰ ਕੰਮ ਹੋ ਜਾਏ, ਫਿਰ ਕਹਿੰਦੇ ਹਾਂ ਇਹ ਗੱਲ ਸੁਣੀ ਹੋਣੀ ਆ। ਬਥੇਰੀ ਸੁਣਿਆ ਜੀ ਗੱਲਾਂ, ਕਹਿੰਦੇ 4 ਵਜੇ ਤੁਹਾਡਾ ਕੰਮ ਹੋਊਗਾ, ਫਿਕਰ ਨਾ ਕਰੋ ਤੁਸੀਂ। ਸਭ ਕਾ ਇੱਥੇ ਕਹਿ ਕਰੇ ਮੈਂ ਮਾਨ ਕੋ ਤਾਂ ਸਾਡੀਆਂ ਬੁੜੀਆਂ ਨੂੰ ਭਰਜਾਈਆਂ ਬਣਾ ਲਿਆ ਕਰੇ। ਹਾਂ ਲਾ ਕੌਣ ਬਣਾਣਾ ਕਰੇ? ਮਾਨ ਭਗਵੰਤ ਮਾਨ। ਹਾਂ ਮੈਂ ਜੀ ਆਪਣਾ ਮਾਨ ਕੋ ਤਾਂ ਸਾਰੀਆਂ ਮੇਰੀਆਂ ਭਰਜਾਈਆਂ ਹੀ ਲੱਗਦੀਆਂ। ਹੁਣ ਭਰਜਾਈਆਂ ਨੂੰ ਘਲਤਾ 20-40 ਹਜ਼ਾਰ ਬਿੱਲ ਆ ਬੰਨਤੀ ਪੱਗ। ਹਾਂ ਇੱਥੇ ਕਿਹੜਾ ਗੁਰਦੁਆਰੇ ਉਹਨਾਂ ਨੂੰ ਕਹਿੰਦਾ ਸਾਡਾ ਮਾਨ ਕੋ ਤਾਂ ਉਹਨੂੰ ਜਿੰਨੀਆਂ ਬੁੜੀਆਂ ਸਾਰਿਆਂ ਨੂੰ ਭਰਜਾਈ ਬਣਾ ਦਿਆ, ਜਾ ਕੇ ਉੱਥੇ ਵਿਆਹ ਕਰਾ ਲਿਆ। ਆਪਾਂ ਨੂੰ ਦੇਖ ਲੈ ਦੁਬਾਰੇ। ਹਾਂ ਭਾਈ ਨੇ ਕਿਹਾ ਤੁਹਾਡੀ ਭਰਜਾਈ ਆ ਗਈ, ਵਿਆਹ ਨਵਾਂ ਵਿਆਹ ਕਰਵਾਇਆ ਮੈਂ ਵੀ ਇਹਦੇ ਨਾਲ ਵੀ ਉਹ ਹੋਣੀ ਚਾਹੀਦੀ ਆ। ਤੁਹਾਨੂੰ ਮਾਰ ਕੇ ਨਹੀਂ ਗਿਆ ਸੀ? ਨਾ ਸਾਨੂੰ ਬਰਾਤ ਲਗਿਆ, ਨਾ ਸਾਨੂੰ ਖਵਾਇਆ ਪਿਆ, ਕੁਛ ਨਹੀਂ ਕਰਿਆ, ਇੱਥੇ ਹੀ ਲਾ ਗਿਆ ਰਸਤੇ। ਇੱਥੇ ਕਰ ਗਿਆ ਕੰਮ ਯਾਰ, ਸਾਡੀ ਜਾਤ ਵੀ ਨਹੀਂ ਪੁੱਛੀ ਕਹਿੰਦੇ। ਮਿੱਠੀਆਂ ਝੇਟਾ ਕਰਕੇ ਸਭ ਤੋਂ ਜੀ ਮਿੱਠੀਆਂ ਝੇਟਾ ਕਰਕੇ ਨਾ ਇਹ ਕੰਮ ਕੀਤਾ ਬਈ, ਹੋਰ ਕੱਖ ਨਹੀਂ। ਬਸ ਤਾਂ ਦੇਲਾ ਤੇਰੇ ਸਾਹਮਣੇ ਬਿੱਲ ਤੈਨੂੰ ਦਿਖਾਤੇ 20,000 ਹਰੇਕ ਨੂੰ ਆ ਗਿਆ। ਹਾਂ ਬਣਾ ਕੇ ਜੀ ਵਿਆਹ ਕਰਾਉਣਾ ਜੀ, ਉਹ ਵਿਆਹ ਕਰਾ ਗਿਆ ਭਰਜਾਈਆਂ ਬਣਾ ਕੇ ਵੀ ਨਾਲ ਵਿਚੋਲੇ ਵਿਚਾਲੇ ਬਣ ਜਾਣਗੇ, ਕੋਈ ਖੜਾ ਦਾ ਹੀ ਨਹੀਂ ਬਰਾਬਰ ਉਹਦੇ ਕੋਈ। ਕਿਉਂ ਵਿਚੋਲੇ ਬਣਾ ਗਿਆ, ਸਾਰੀਆਂ ਬੁੜੀਆਂ ਨੂੰ ਨਾਲ ਰੱਖ ਲਿਆ, ਕੋਈ ਭੈਣ ਸੀ ਉਹਨੂੰ ਵੀ ਭਰਜਾਈ ਬਣਾ ਗਿਆ, ਜੇ ਬੁੜੀ ਸੀ ਉਹਨੂੰ ਵੀ ਭਰਜਾਈ ਬਣਾ ਗਿਆ। ਬਸ ਵਿਆਹ ਕਰਾਉਣਾ ਸੀ, ਵਿਆਹ ਕਰਾ ਗਿਆ ਉਹ ਬਹਾਨੇ ਨਾਲ ਇੰਨੇ ਨਾਲ। ਹੈ ਹੁਣ ਵਿਆਹ ਹੁੰਦਾ ਨਹੀਂ ਸੀਗਾ। ਇਹ ਸਾਰੀ ਸਰਕਾਰਾਂ ਹੀ 25-2500 ਰੁਪਇਆ ਕਰੂੰ, ਹਾਲੇ ਉੱਥੇ ਹੀ ਖੜਾਗਾ। ਦੂਜੀ ਵੀ ਰੁਕੀ ਪਈ ਆ, ਆਉਂਦੀ ਨਹੀਂ ਉਹ ਟਾਈਮ ਨਾਲ। ਸਾਨੂੰ ਬੰਜ ਕੱਟਦਾ ਇੱਥੋਂ ਲੈ ਲੈਂਦੇ ਸੀ, ਸਾਨੂੰ ਕਹਿੰਦਾ ਕਿ ਉੱਥੋਂ ਬੈਂਕ 'ਚ ਲਿਆ ਕਰੋ। ਉੱਥੇ 2 ਦਿਨ ਦੇ ਤੇ ਲਾਤਰੀ ਦੀ ਮਰਦੀ ਦੁਨੀਆ, 1-2 ਤਾਂ ਮੈਂ ਕਹਿੰਦਾ ਦੌਰੇ ਪੈ ਗਏ ਹੋਣਗੇ, 1-2 ਦੇ ਪੈਨਸ਼ਨ ਲੈਣ ਗਏ। ਪੈਨਸ਼ਨ ਲੈਣੇ ਇਹ ਤੋਂ ਬਾਅਦ ਉੱਤੇ ਲੱਗ ਗਏ ਹੋਣੇ ਨਾ। ਉੱਤੇ ਤਾਂ ਲੱਗਣੇ ਆ ਫਿਰ ਉਹ ਤਾਂ ਸਾਰਾ। ਹੁਣ ਤਾਂ ਸਾਨੂੰ ਇੱਥੇ ਪਿੰਡ 'ਚੋਂ ਲੈਂਦੇ ਸੀਗੇ ਚੰਗੇ, ਕਿ ਉੱਥੇ ਅਸੀਂ ਬੈਂਕ ਜਾਇਆ ਕਰਕੇ ਹੁਣ ਕਿੱਥੋਂ ਜਾ ਤੁਰਿਆ ਮੇਤੋਂ ਨਹੀਂ ਜਾਂਦਾ। ਜਦੋਂ ਹੁਣ ਭਗਵੰਤ ਮਾਨ ਆਉਣਗੇ, ਰੱਬ ਸੁੱਖ ਰੱਖੇ ਵੀ ਇੱਥੇ ਆਉਣ ਤੁਹਾਡੇ ਪਿੰਡ ਦੇ ਵਿੱਚ, ਉਹਨਾਂ ਨੂੰ ਪੁੱਛੋਗੇ ਵੀ ਤੂੰ ਤਾਂ ਸਾਨੂੰ ਬਰਾਤ ਵੀ ਨਹੀਂ ਲੈ ਕੇ ਗਿਆ? ਹਾਂ ਵੀ ਸਾਨੂੰ ਕੀ ਨਹੀਂ ਗਾ, ਸਾਰਾ ਕੁਝ ਪੁੱਛਾਂਗੇ ਵੀ ਸਾਨੂੰ ਉੱਥੇ ਤੋੜ ਦਿੰਦਾ। 25-2500 ਰੁਪਇਆ ਕਰਿਆ, ਕਿੱਧਰ ਗਿਆ ਸਾਡਾ ਉਹ? ਉਹੀ ਸਾਡਾ 1500 ਰੁਪਇਆ ਖੜਾ ਜਿਹੜਾ ਪਿੱਛੇ ਕਰਿਆ ਵਾ ਸੀਗਾ ਉਹਨਾਂ ਦਾ। ਅਫਸੋਸ ਹੁੰਦਾ ਵੀ ਅਸੀਂ ਭਗਵੰਤ ਮਾਨ ਨੂੰ ਵੋਟਾਂ ਪਾਈਆਂ, ਉਹਨੇ ਸਾਨੂੰ ਮਾਨ ਦੇ ਗੋਦ ਤੇ ਅਸੀਂ ਵੋਟਾਂ ਪਾਤੀਆਂ। ਮਾਨ ਦੇ ਗੋਦ ਤੇ ਵੋਟਾਂ ਪਾਤੀਆਂ, ਸਾਡਾ ਬੰਦਾ ਇਹ ਜਿੱਤੇ ਆ ਕੇ ਦੇਖ ਲਿਆ, ਇਹਨੂੰ ਦੂਜਿਆਂ ਨੂੰ ਤਾਂ ਦੇਖ ਲਿਆ ਵੀ ਇਹ ਵੀ ਦੇਖ ਲਈਏ, ਹੁਣ ਇਹ ਵੀ ਦੇਖ ਲਿਆ। ਇਹ ਸੀਟ ਤੋਂ ਬਾਈ 3 ਵਾਰੀ ਜਿਤਾਇਆ, ਤਾਂ ਇਹ ਸੀਟ ਤੋਂ ਭਦੌੜ ਸੀਟ ਤੋਂ 3 ਵਾਰੀ ਜਿਤਾਇਆ, ਇੱਕ ਵਾਰੀ ਜਿਤਾਇਆ ਵੀ ਇੱਕ ਵਾਰੀ ਜਿਤਾਇਆ ਆਪਾਂ। ਇਸ ਵਾਰ ਤਾਂ ਸਿਮਰਜੀਤ ਮਾਨ ਨੂੰ ਜਿਤਾਦਾ, ਫਿਰ ਕਿਤੇ ਇਸ ਭਦੌੜ ਹਲਕੇ ਚੋਂ ਸਿਮਰਜੀਤ ਮਾਨ ਵੀ ਜਿੱਤਿਆ, ਸੰਗਰੂਰ ਹਲਕੇ ਚੋਂ ਜਿੱਤੇ ਨੇ ਸਿਮਰਜੀਤ। ਉਹ ਤਾਂ ਹੋਣਾ ਹੀ ਹੈ ਭਾਈ, ਬਸ ਦੇਖ ਲੈਂਦਾ ਵੀ ਕੱਢ ਪਾਉਣ। ਹਾਂ ਮਾਨ ਵੀ ਪੂਰਾ ਚੋਟੀ ਦਾ ਲੀਡਰ ਹੈ, ਪੂਰਾ ਵਧੀਆ ਸਹੀ ਬੰਦਾ ਜੀ। ਉਹ ਜਿਹੜੀ ਗੱਲ ਕਹਿ ਦਿੰਦਾ ਜੀ ਉਹ ਲਿਖ ਦਿੰਦਾ ਵੀ ਆਹ ਕੰਮ ਹੋ ਗਿਆ। ਜਿਹੜੀ ਗੱਲ ਕਹਿ ਦਿੰਦੇ ਮਾਨ ਸਾਹਿਬ ਉਹ ਬਹੁਤ ਸਹੀ ਕਰਦਾ ਜੀ ਗੱਲਾਂ ਮਾਨ ਸਾਹਿਬ। ਆ ਜਿਹੜੇ ਦੂਜੇ ਲੰਗਾੜੇ ਵੜ ਗਏ ਤੇ ਆ ਕੇ ਮੁੜ ਕੇ ਕਿਸੇ ਦੇ ਮਰੇ ਤੇ ਨਹੀਂ ਆਉਂਦੇ, ਕਿਸੇ ਵਿਆਹ ਸ਼ਾਦੀ ਵਿੱਚ ਕੋਈ ਬੰਦਾ ਨਹੀਂ ਆ ਰਿਹਾ। ਇਹੋ ਜਿਹੇ ਬੰਦੇ ਨੇ ਤੰਗ ਕਰੀ ਬੈਠੇ ਗਰੀਬਾਂ ਨੂੰ, ਸਭ ਨੂੰ ਹੁਣ ਦੁਖੀ ਹੈ ਇਸ ਟਾਈਮ। ਸ਼ੁਕਰੀਆ ਜੀ। ਤਾਂ ਅਸੀਂ ਇਸ ਵਕਤ ਇਸ ਪਿੰਡ ਦੇ ਵਿੱਚ ਖੜੇ ਸੀ, ਤਾਂ ਇਸ ਪਿੰਡ ਦੇ ਨਾਲ ਜਿੰਨੇ ਕੁ ਲੋਕ ਆਏ ਨੇ ਉਹਨਾਂ ਨਾਲ ਗੱਲ ਕੀਤੀ ਆ, ਕਿਉਂਕਿ ਇਹ ਲੋਕ ਉਹ ਆਏ ਨੇ ਜਿਨ੍ਹਾਂ ਨੂੰ 40,000 50,000 20,000 26,000 22,000 4,000 5,000 ਕਿਸੇ ਨੂੰ 5,000 ਤੋਂ ਘੱਟ ਜਿਹੜਾ ਇਸ ਪਿੰਡ ਦੇ ਵਿੱਚ ਬਿੱਲ ਨਹੀਂ ਆਇਆ ਹੋਣਾ, ਕਿਉਂਕਿ ਇਹ ਲੋਕਾਂ ਨੇ ਬਿੱਲ ਵੀ ਆਪਣੇ ਨਾਲ ਚੱਕੀ ਫਿਰਦੇ ਨੇ। ਇੱਕ ਬਾਪੂ ਦਾ ਪੂਰਾ ਲਿਫਾਫਾ ਭਰੀ ਫਿਰਦਾ, ਕਹਿੰਦਾ ਅਕਾਲੀ ਦਲ ਦੇ ਵੇਲੇ ਨਹੀਂ ਬਿੱਲ ਆਇਆ, ਕਾਂਗਰਸ ਦੇ ਵੇਲੇ ਨਹੀਂ ਬਿੱਲ ਆਇਆ, ਤੇ ਹੁਣ ਆ ਜਿਹੜਾ ਉਹ ਬਿੱਲ ਆਉਣਾ ਸ਼ੁਰੂ ਹੋ ਗਿਆ। ਉਹ ਲਿਫਾਫਾ ਦਿਖਾ ਦਿਓ, ਉਹ ਲਿਫਾਫਾ ਭਰਿਆ ਹੋਇਆ ਹੈਗਾ ਬਾਪੂ ਦੇ ਕੋਲੇ, ਪੂਰਾ ਲਿਫਾਫਾ। ਇੱਕ ਇਹ ਸੀ, ਇਹ ਦੇਖੋ ਇਹ ਲਿਫਾਫੇ ਆ ਜਿਹੜੇ ਭਰੇ ਹੋਏ ਨੇ। ਜਿੱਦੇ ਦੇ ਮੇਰੇ ਮੀਟਰ ਲੱਗਿਆ ਆ ਗੁਰੂ ਘਰ ਦੇ ਵਿੱਚ ਖੜਿਆ ਸੀ, ਨਾ ਝੂਠ ਮਾਰੀਏ ਨਾ ਮਾਰਨ ਦੀ ਲੋੜ ਆ, ਪਰ ਹੁਣ ਬੋਰਡ ਦਾ ਐਂ ਦੁੱਖ ਆਉਂਦਾ ਜਿਵੇਂ ਭੱਖਰਾ ਵੱਜ ਕੇ ਜ਼ਹਿਰ ਕੰਡਾ ਵੱਜਦਾ ਨੇ, ਐਂ ਵੱਜਦਾ ਹੁਣ ਸਾਨੂੰ ਦੁੱਖ ਆਉਂਦਾ ਬੋਰਡ ਦਾ, ਵੀ ਸਾਡੀ ਕੋਈ ਕਦਰ ਨਹੀਂ ਪਾਈ ਬੋਰਡ ਦੀ। ਬਿਲਕੁਲ ਵੋਟਾਂ ਅਸੀਂ ਪਾਈਆਂ ਤੇ ਸਾਨੂੰ ਉਦੋਂ ਵੀ ਤੰਗ ਕਰਤਾ, ਨਜਾਇਜ਼ ਬਿੱਲ ਆਉਣ ਲੱਗ ਗਏ, ਨਜਾਇਜ਼ ਖਰਚੇ ਪੈਣ ਲੱਗ ਗਏ। ਸਾਡੀ ਇਹੀ ਬੇਨਤੀ ਹੈ, ਸਾਡਾ ਇਨਸਾਫ ਹੋਣਾ ਚਾਹੀਦਾ ਜੇ ਗੌਰਮੈਂਟ ਜਿੱਤੀ ਹੈ ਤੇ ਭਗਵੰਤ ਮਾਨ ਮੂਹਰੇ ਇਹੀ ਬੇਨਤੀ ਹੈ
ਤੇ ਨਹੀਂ ਗਾਹਾਂ ਨੂੰ ਤੇ ਅਸੀਂ ਫਿਰ ਜਿਹੜਾ ਜਿਹਾ ਕੁਝ ਹੋਊ ਉਹ ਜਿਹਾ ਕਰਾਂਗੇ ਜੀ। ਹਾਂਜੀ ਹਾਂਜੀ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਖਬਰ ਬਹੁਤ ਲੰਬੀ ਹੋ ਗਈ ਆ ਕਿਉਂਕਿ ਲੋਕਾਂ ਦੇ ਨਾਲ ਥੋੜਾ ਬਹੁਤਾ ਹਾਸਾ ਮਜ਼ਾਕ ਵੀ ਹੋਇਆ ਤੇ ਹਾਸੇ ਮਜ਼ਾਕ ਦੇ ਵਿੱਚ ਜਿਹੜਾ ਗੱਲਾਂ ਨੇ ਉਹ ਸੱਚੀਆਂ ਨੇ। ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜੇ ਰਹਿਣਾ। ਅਸੀਂ ਕੋਸ਼ਿਸ਼ ਕਰਦੇ ਰਵਾਂਗੇ ਕਿ ਅਸੀਂ ਹਰ ਇੱਕ ਪਿੰਡ ਦੇ ਵਿੱਚ ਪਹੁੰਚ ਸਕੀਏ ਜਿਹੜੇ ਪਿੰਡ ਦੇ ਲੋਕਾਂ ਨੂੰ ਕੋਈ ਵੀ ਦੁੱਖ ਤਕਲੀਫ ਆਉਂਦੀ ਆ। ਤੇ ਮੇਰੇ ਸਹਿਯੋਗੀ ਸਾਥੀ ਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਇਹ ਬਿੱਲ ਹੱਥਾਂ 'ਚ ਫੜਿਆ, ਕਿੰਨਾ ਬਿੱਲ ਆਇਆ, ਕਿੰਨਾ ਭਰ ਕੇ ਆਏ? 2100 ਰੁਪਏ ਦਾ ਭਰਿਆ ਮੈਂ, 2110 ਰੁਪਏ ਪਿਛਲੇ ਮਹੀਨੇ। ਆ ਹੁਣ ਮੈਨੂੰ 5.5 ਭੇਜਤਾ ਜੀ। ਨਾ ਕੋਈ ਸਾਡੇ ਮੋਟਰ ਹੈ, ਨਾ ਕੋਈ ਸਾਡੇ ਏਸੀ ਲੱਗਿਆ ਹੋਇਆ। ਜਾਂ ਤਾਂ ਕੋਈ ਹੋਵੇ ਨਾ ਕੋਈ ਮੋਟਰ ਹੈ ਸਾਡੇ। ਆ ਬਲਬ ਚੱਲਦੇ ਆ ਜਾਂ ਪੱਖੇ ਜੀ ਸਾਡੇ। ਇਹਨਾਂ ਨੂੰ ਬਿੱਲ ਆਇਆਗਾ 19,820 ਰੁਪਏ। ਮੁੰਡਾ ਜੀ ਗੱਭਰੂ ਨੌਜਵਾਨ ਉਹ ਵੀ ਗੁਜ਼ਰ ਗਿਆ। ਛੋਟੇ ਛੋਟੇ ਪੋਤੇ ਜੀ ਪੋਤੇ ਜੀ ਉਹ ਵੀ ਭੱਜ ਗਏ ਘਰੋਂ ਜੀ ਬਾਗ ਕੇ। ਜਦੋਂ ਕੋਈ ਭੁੱਖ ਤੇ ਜਦੋਂ ਕੋਈ ਕੰਮ ਹੀ ਨਹੀਂ ਕਰਨ ਵਾਲਾ ਕੋਈ ਮੇਰੇ। ਜਿਹੜਾ ਬਿੱਲ ਆਏ ਭਰੋਂਗੇ ਕਿਵੇਂ? ਇੰਨਾ ਬਿੱਲ ਆ ਗਿਆ। ਕਮਾਈ ਇਹ ਨਹੀਂ ਮੈਂ ਭਰੂ ਵੀ ਕਿੱਥੋਂ ਜੀ? ਵੀ ਬੰਦੇ ਤੋਂ ਕਮਾਈ ਨਹੀਂ ਹੁੰਦੀ। ਮੁੰਡਾ ਨੌਜਵਾਨ ਸੀ ਕਰਨ ਵਾਲਾ ਉਹ ਮਰ ਗਿਆ। ਬਹੂ ਵੀ ਭੱਜ ਗਈ। ਪੋਤੇ ਜੀ ਛੋਟੇ 2-3 ਸਾਲਾਂ ਦੇ ਉਹ ਵੀ ਬਾਗ ਕੇ। ਜਦੋਂ ਕੰਮ ਵਾਲਾ ਹੀ ਹੈ ਨਹੀਂ ਮੈਂ ਕਿੱਥੋਂ ਭਰੂ? ਤੁਹਾਨੂੰ ਵੀ ਬਿੱਲ ਆਇਆ ਜੀ? ਕਿੰਨਾ ਕੁ ਆ ਗਿਆ ਤੁਹਾਨੂੰ ਬਿੱਲ? 18,000। ਹੁਣ ਫਿਰ ਭਰੋਂਗੇ ਕਿਵੇਂ? ਪਰ ਜਾਂਦਾ ਮਾਤਾ ਢਿੱਲਾ ਰਹਿਣਾ 2 ਸਾਲ ਹੋ ਗਏ। ਪੰਜਾਬ ਦੇ ਵਿੱਚ ਪੰਜਾਬ ਸਰਕਾਰ ਬਣੀ ਤਾਂ ਬਦਲਾਅ ਦਾ ਨਾਅਰਾ ਦਿੱਤਾ। ਪੰਜਾਬ ਦੇ ਵਿੱਚ ਕਿਹਾ ਗਿਆ ਕਿ ਇਹ ਸਰਕਾਰ ਸੱਥਾਂ ਤੋਂ ਚੱਲੇਗੀ। ਇਸ ਸਰਕਾਰ ਨੂੰ ਵੋਟਾਂ ਪਾਓ, ਅਸੀਂ ਤੁਹਾਡੇ ਆ, ਤੁਹਾਡੇ ਵਿੱਚੋਂ ਆ ਤੇ ਤੁਹਾਡੇ ਵਰਗੇ ਆ। ਪਰ ਪਿਛਲੇ ਦਿਨਾਂ ਤੋਂ ਇੱਕ ਚਰਚਾ ਕੀ ਜਿਹੜੀ ਕਿ ਉਹ ਬਣੀ ਹੋਈ ਆ। ਉਹ ਚਰਚਾ ਕੀ ਆ ਕਿ ਪੰਜਾਬ ਸਰਕਾਰ ਨੇ 600 ਯੂਨਿਟ ਸੀ ਜਿਹੜੀ ਉਹ ਮਾफ़ ਕੀਤੀ ਸੀ। ਪਰ ਮਾफ़ ਕਿਹਨਾਂ ਨੂੰ ਕੀਤੀ ਆ ਇਹ ਤਾਂ ਹੁਣ ਲੋਕ ਦੱਸਣਗੇ। ਹੱਥਾਂ ਦੇ ਵਿੱਚ ਬਿੱਲ ਫੜੀ ਖੜੇ ਨੇ। ਕਿਸੇ ਨੂੰ 5000 ਆਇਆ, ਕਿਸੇ ਨੂੰ 4000 ਬਿੱਲ ਦਾ ਆਇਆ ਤੇ ਕਿਸੇ ਨੂੰ 18000 ਆਇਆ ਤੇ ਕਿਸੇ ਨੂੰ 22000 ਆਇਆ। ਇਹ ਪਿੰਡ ਭਗਤਪੁਰਾ ਮੋੜ ਆ, ਭਦੌੜ ਹਲਕੇ ਦਾ ਪਿੰਡ ਆ, ਜ਼ਿਲ੍ਹਾ ਬਰਨਾਲਾ ਪੈ ਜਾਂਦਾ। ਤਾਂ ਇੱਥੇ ਅੱਜ ਅਸੀਂ ਖਬਰ ਕਰਨ ਦੇ ਲਈ ਪਹੁੰਚੇ ਹਾਂ। ਕੋਸ਼ਿਸ਼ ਰਹਿੰਦੀ ਹੈ ਕਿ ਆਮ ਲੋਕਾਂ ਦੇ ਜਿਹੜੇ ਦੁੱਖ ਨੇ ਉਹ ਸੁਣੇ ਜਾਣ। ਆਮ ਲੋਕਾਂ ਨੂੰ ਜੋ ਸਹੂਲਤਾਂ ਮਿਲਦੀਆਂ ਨੇ ਉਹਨਾਂ ਦੇ ਉੱਪਰ ਸਰਕਾਰ ਕਿੰਨਾ ਕੁ ਪਹਿਰੇ ਦਿੰਦੀ ਆ, ਕਿੰਨਾ ਕੁ ਠੋਸ ਕਦਮ ਚੁੱਕਦੀ ਆ, ਉਹਨਾਂ ਦੇ ਉੱਪਰ ਵਿਚਾਰ ਚਰਚਾ ਕੀਤੀ ਜਾਵੇ। ਜਿਵੇਂ ਪਿਛਲੇ ਦਿਨਾਂ ਦੇ ਦੌਰਾਨ ਇੱਕ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਆ ਕਿ ਹੰਡਿਆਏ ਦੇ ਵਿੱਚ ਇੱਕ ਸਪੈਸ਼ਲਿਸਟ ਹਸਪੀਟਲ ਬਣਨਾ ਸੀ ਪਰ ਉਹਦਾ ਨੀਂਹ ਪੱਥਰ ਧਰਿਆ ਹੋਇਆ ਤੇ ਹਸਪੀਟਲ ਹਵਾ ਦੇ ਵਿੱਚ ਗਾਇਬ ਆ। ਤਾਂ ਅਜਿਹੀ ਇੱਕ ਖਬਰ ਅੱਜ ਮੈਂ ਤੁਹਾਡੇ ਨਾਲ ਹੋਰ ਸਾਂਝੀ ਕਰਨ ਲੱਗਿਆ ਇੰਡੋਜ਼ ਟੀਵੀ ਤੇ ਜੀ। ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਬਿੱਲ ਹੱਥਾਂ 'ਚ ਫੜਿਆ, ਕਿੰਨਾ ਬਿੱਲ ਆਇਆ, ਕਿੰਨਾ ਭਰ ਕੇ ਆਏ ਹੋ? ਅੱਜ 2100 ਰੁਪਏ ਦਾ ਭਰਿਆ ਮੈਂ, 2110 ਰੁਪਏ ਪਿਛਲੇ ਮਹੀਨੇ ਜੀ। ਆ ਹੁਣ ਮੈਨੂੰ 5.5 ਭੇਜਤਾ ਜੀ। ਅੱਗੇ ਇੰਨਾ ਬਿੱਲ ਆਇਆ ਨਹੀਂ ਕਦੇ। ਆ ਦੇਖ ਲਓ ਜੀ 2110 ਰੁਪਏ ਪਿਛਲੇ ਮਹੀਨੇ 'ਚ ਭਰ ਕੇ ਆਇਆ ਮੈਂ। ਉਸ ਤੋਂ ਬਾਅਦ ਮੈਨੂੰ ਕਹਿੰਦੇ ਮੈਡਮ ਕਹਿੰਦਾ ਵੀ ਇਸ ਤੋਂ ਬਾਅਦ ਤੈਨੂੰ ਬਿੱਲ ਨਹੀਂ ਆਉਂਦਾ ਜਿੱਦੇ ਮੈਂ ਭਰ ਕੇ ਆਇਆ। ਆ ਹੁਣ 2110 ਭਰੇ ਜੀ। ਆ ਹੁਣ 5000 ਭੇਜਤਾ। ਇੰਨਾ ਬਿੱਲ ਮੈਨੂੰ ਕਦੇ ਆਇਆ ਨਹੀਂ। ਨਾ ਕੋਈ ਸਾਡੇ ਮੋਟਰ ਹੈ, ਨਾ ਕੋਈ ਸਾਡੇ ਏਸੀ ਲੱਗਿਆ ਹੋਇਆ। ਜਾਂ ਤਾਂ ਕੋਈ ਹੋਵੇ ਨਾ ਕੋਈ ਮੋਟਰ ਹੈ ਸਾਡੇ। ਆ ਬਲਬ ਚੱਲਦੇ ਆ ਜਾਂ ਪੱਖੇ ਜੀ ਸਾਡੇ। ਸੰਗ ਚੈੱਕ ਕਰ ਲੈਣ ਆ ਕੇ, ਕੋਈ ਇਹੋ ਜਿਹੀ ਗੱਲ ਨਹੀਂ। ਜਦੋਂ ਬਿੱਲ ਲੈ ਕੇ ਆਉਂਦੇ ਆ, ਜਦੋਂ ਤੁਹਾਡਾ ਬਿੱਲ ਕੱਢ ਕੇ ਜਾਂਦੇ ਆ, ਤੁਸੀਂ ਕਿਹਾ ਕਿ ਕੱਲ ਹੀ ਆਏ ਨੇ ਇਹ ਜੇ ਬਿੱਲ? ਇਹ ਮੈਂ ਹੈ ਨਹੀਂ ਜੀ ਘਰੇ ਜੀ। ਘਰੇ ਹੈ ਨਹੀਂ ਜੀ। ਮੈਂ ਘਰੇ ਉਹ ਦੁਆਕਾਂ ਨੂੰ ਫੜਾ ਕੇ ਉਹ ਕੱਢ ਕੇ ਬਿੱਲ। ਕੰਮ ਕੀ ਕਰਦੇ ਹੋ ਤੁਸੀਂ? ਕੰਮ ਜੀ ਮੈਥੋਂ ਤਾਂ ਕੁਛ ਵੀ ਨਹੀਂ ਹੁੰਦਾ। ਮੈਂ ਤਾਂ ਜੀ ਨਾ ਮੇਰੀ ਨਿਗਾਹ ਕੰਮ ਕਰਦੀ ਹੈ, ਨਾ ਮੈਥੋਂ ਕੋਈ ਦਿਹਾੜੀ ਮਿਹਨਤ ਹੁੰਦੀ ਹੈ। ਮੈਂ ਤਾਂ ਜੀ ਹੁਣ ਢਿੱਲਾ ਮੱਠਾ ਰਹਿਣਾ। ਦਵਾਈ ਬੂਟੀ ਚੱਲਦੀ ਆ ਹਸਪਤਾਲ ਤੋਂ ਸਰਕਾਰੀ ਚੋਂ। ਬਿਲਕੁਲ ਹਾਂ। ਤਾਂ ਇਸੇ ਤਰ੍ਹਾਂ ਅਸੀਂ ਇਕੱਲੇ ਇਨਸਾਨ ਨੂੰ ਪੁੱਛਾਂਗੇ ਕਿ ਤੁਹਾਡਾ ਕਿੱਤਾ ਕੀ ਆ, ਕਿਹੜੇ ਕਿੱਤੇ ਦੇ ਨਾਲ ਜੁੜੇ ਹੋ ਤੇ ਬਿੱਲ ਇੰਨਾ ਆਖਰ ਆਇਆ ਕਿਉਂ ਆ? ਕਿੰਨਾ ਬਿੱਲ ਆ ਗਿਆ ਜੀ ਤੁਹਾਨੂੰ? ਇਹ ਜੀ ਆਪਣਾ 1900 ਪਤਾ ਨਹੀਂ। ਇੱਕ ਮਿੰਟ ਮੈਂ ਦੇਖ ਲੈਂਦਾ ਜੀ। ਇਹਨਾਂ ਨੂੰ ਬਿੱਲ ਆਇਆਗਾ 19,820 ਰੁਪਏ। ਇਹ ਅਮਾਊਂਟ ਆ 19,820 ਰੁਪਏ ਦੀ ਅਮਾਊਂਟ ਆ। ਇਹ ਬਿੱਲ ਆ ਜਿਹੜਾ ਇਹਨਾਂ ਨੂੰ ਆਇਆ ਹੋਇਆ। ਜਦੋਂ ਘਰੇ ਸੀ, ਜਦੋਂ ਤੁਹਾਨੂੰ ਪਤਾ ਲੱਗਿਆ ਵੀ 19,000 ਰੁਪਇਆ ਬਿੱਲ ਦਾ ਆ ਗਿਆ ਤਾਂ ਫਿਰ ਸਾਨੂੰ ਤਾਂ ਪਤਾ ਹੀ ਨਹੀਂ। ਅਸੀਂ ਤਾਂ ਘਰੇ ਹੀ ਨਹੀਂ ਸੀ ਜੀ। ਅਸੀਂ ਤਾਂ ਬਾਹਰ ਕੰਮ ਤੇ ਗਏ ਹੋਏ ਸੀਗੇ ਜੀ ਕਿਸੇ ਪਾਸੇ। ਕਿਹਨੇ ਫੜਿਆ? ਇਹ ਪਤਾ ਨਹੀਂ ਕਿਸੇ ਨੂੰ ਫੜਾ ਕੇ ਗਿਆ ਸਾਡੇ ਆਂਢ ਗੁਆਂਢ 'ਚ। ਹਾਂਜੀ। ਬਾਕੀ ਹੋਰ ਗੱਲ ਆ ਜੀ। ਸਾਰੇ ਲੋਕਾਂ ਨੂੰ ਵੀ ਪਤਾ ਮੇਰੇ ਬਾਰੇ ਜੀ। ਸਭ ਨੂੰ ਪਤਾ, ਸਰਕਾਰ ਨੂੰ ਵੀ ਪਤਾ, ਇਹਨਾਂ ਨੂੰ ਵੀ ਇਹਦੇ ਨਾਲ ਕੀ ਹਾਲ ਹੋਇਆ। ਦੋਨੇ ਜੀ ਅਸੀਂ ਪਿਛਲੇ ਸਾਲ 2 ਸਾਲ ਹੋ ਗਏ ਜੀ ਮੱਚ ਗਏ ਜੀ। ਸਿਲੰਡਰ ਫਟ ਗਿਆ ਜੀ ਸਾਡੇ ਤੇ ਜੀ। ਉਦੋਂ ਬਾਅਦ ਦੇ ਵਿੱਚ ਬੱਚੇ ਕੋਈ ਰੁਪਈਏ ਹੋ ਗਿਆ ਸਾਡੇ ਸਿਰ। ਸਰਕਾਰ ਕਹਿੰਦਾ ਤੁਹਾਨੂੰ ਮਾफ़ ਕਰਾਂਗੇ।
ਉਹ ਵੀ ਨਹੀਂ ਸਾਨੂੰ ਰੁਪਈਆ ਮਿਲਿਆ। ਫਿਰ ਬੱਚਾ ਮਰ ਗਿਆ ਮੇਰਾ, ਸਾਲ ਹੋ ਗਿਆ, ਮੁੰਡਾ ਸੀ ਗੱਭਰੂ ਨੌਜਵਾਨ, ਉਹ ਵੀ ਗੁਜ਼ਰ ਗਿਆ। ਕੋਈ ਮੇਰਾ ਕੋਈ ਸੁਣਾਈ ਨਹੀਂ ਕਰਦਾ, ਕੋਈ ਮੇਰੀ ਸੁਣਦਾ ਨਹੀਂ ਵੀ ਆ ਗਰੀਬ ਬੰਦਾ ਜੀ ਫਿਰਦਾ। ਛੋਟੇ ਛੋਟੇ ਪੋਤੇ ਜੀ, ਪੋਤੇ ਸੀ, ਉਹ ਵੀ ਭੱਜ ਗਏ ਘਰੋਂ ਜੀ ਬਾਗ ਕੇ, ਜਦੋਂ ਕੋਈ ਭੁੱਖ ਤੇ ਜਦੋਂ ਕੋਈ ਕੰਮ ਹੀ ਨਹੀਂ ਕਰਨ ਵਾਲਾ ਕੋਈ ਮੇਰੇ। ਭੁੱਖੇ ਮਰਦੇ ਆ ਜੀ। ਕੋਈ ਪਿੰਡ ਨੂੰ ਸਾਰਿਆਂ ਨੂੰ ਪਤਾ ਵੀ ਇਹਦੇ ਕੋਲੇ ਕੀ ਆ ਕੀ ਨਹੀਂ। ਮੈਨੂੰ ਤਾਂ ਲੋਕ ਸਮਾਂ ਆਪ ਕੋਈ 10 20 ਕੋਈ ਕਣਕ ਮੈਨੂੰ ਮੰਗਵੀਂ ਦੇ ਕੇ ਜਾਂਦੇ ਆ ਲੋਕ। ਮੇਰੇ ਕੋਲੇ ਕੁਛ ਨਹੀਂ, ਨਾਲੇ ਮੈਨੂੰ ਬਿੱਲ ਵੀ 20,000 ਆਉਂਦਾ। ਮੇਰਾ ਜਾ ਕੇ ਇਨਸਾਫ ਵੀ ਕਰ ਸਕਦੇ ਵੀ ਇਹਦੇ ਕੀ ਘਰੇ ਲੱਗਿਆ ਪਿਆ ਇਹਦੇ। ਤੇ ਫਿਰ ਹੁਣ ਜਿਹੜਾ ਬਿੱਲ ਆਏ ਭਰੋਗੇ ਕਿਵੇਂ? ਇੰਨਾ ਬਿੱਲ ਆ ਗਿਆ, ਕਮਾਈ ਇਹ ਨਹੀਂ, ਮੈਂ ਭਰੂੰ ਵੀ ਕਿੱਥੋਂ ਜੀ? ਮੇਰਾ ਕੰਮ ਵਾਲਾ ਵੀ ਨਹੀਂ ਤਾਂ ਤੁਨੇ ਜੀ ਮਰਿਆ ਬੈਠੇ ਆ, ਸਭ ਨੂੰ ਪਤਾ ਪਿੰਡ ਦੇ ਵਿੱਚ ਵੀ ਬੰਦਿਆਂ ਤੋਂ ਕਮਾਈ ਨਹੀਂ ਹੁੰਦੀ। ਮੁੰਡਾ ਨੌਜਵਾਨ ਸੀ ਕਰਨ ਵਾਲਾ, ਉਹ ਮਰ ਗਿਆ। ਬਹੂ ਵੀ ਭੱਜ ਗਈ, ਪੋਤੇ ਜੀ ਛੋਟੇ ਛੋਟੇ 2 3 ਸਾਲਾਂ ਦੇ, ਉਹ ਵੀ ਵਗ ਗਏ। ਜਦੋਂ ਕੋਈ ਕੰਮ ਵਾਲਾ ਹੀ ਹੈ ਨਹੀਂ, ਮੈਂ ਕਿੱਥੋਂ ਭਰੂੰ? ਕੀ ਕੁਛ ਕਰੂੰ? ਟਾਈਮ ਦਾ ਮੇਰਾ ਆਪਦਾ ਪਾਸ ਨਹੀਂ ਹੋ ਰਿਹਾ ਜੀ। ਲੋਕ ਮੈਨੂੰ ਢਿੱਲੇ ਮੱਠੇ ਰਹਿੰਦੇ ਆ, ਜਿਹਦਾ ਮੱਚੇ ਪਿਆ ਸਾਰਾ, ਮੇਰਾ ਸਰੀਰ ਸਾਰਾ ਜਲਿਆ ਪਿਆ ਦੇਖੋ ਜੀ। ਬਿਲਕੁਲ। ਤਾਂ ਇਹ ਤਸਵੀਰ ਇੱਕ ਬੜੀ ਭਾਵੁਕ ਕਰਦੀ ਆ। ਤੁਸੀਂ ਦੇਖ, ਜੇ ਘਰ ਦੇ ਵੀ ਦੇਖਣੇ ਨੂੰ ਵੀ ਬੁਰਾ ਹਾਲ ਆ, ਸਾਡਾ ਘਰ ਦਾ ਵੀ ਬੁਰਾ ਹਾਲ ਆ ਜੀ, ਬਹੁਤ ਜ਼ਿਆਦਾ ਬੁਰਾ ਹਾਲ ਆ। ਸਰਪੰਚਾਂ ਮੈਂਬਰਾਂ ਨੂੰ ਵੀ ਪਤਾ ਵੀ ਇਹਦਾ ਕੀ ਹਾਲ ਆ ਕੀ ਨਹੀਂ, ਸਭ ਨੂੰ ਪਤਾ ਪਿੰਡ ਦੇ ਵਿੱਚ। ਕੱਲੇ ਬੱਚੇ ਨੂੰ ਵੀ ਪੁੱਛ ਸਕਦੇ ਵੀ ਇਹ ਬੰਦੇ ਦਾ ਕੀ ਹਾਲ ਹੈਗਾ। ਬਹੁਤ ਬੁਰਾ ਹਾਲ ਆ। ਮੇਰੇ ਕੋਲ ਤਾਂ 1 ਰੁਪਈਆ ਵੀ ਨਹੀਂ ਹੁੰਦਾ ਖਾਣ ਨੂੰ, ਜ਼ਹਿਰ ਖਾਣ ਨੂੰ ਵੀ। ਜੇ 50 ਮਿਲ ਜਾਣ ਵੀ ਜੇ ਤੂੰ ਦਵਾਈ ਪੀ ਕੇ ਮਰ ਜੀ, ਉਹ ਚੰਗਾ ਜੀ। ਆਹ ਕਿੱਥੋਂ ਭਰੂੰ ਮੈਂ ਜੀ? ਤਾਂ ਇਹ ਬੋਲ ਨੇ ਜਿਹੜੇ, ਜਿਵੇਂ ਮੈਂ ਪਹਿਲਾਂ ਹੀ ਕਿਹਾ ਕਿ ਕੱਲੇ ਬੰਦੇ ਨੂੰ ਪੁੱਛਾਂਗੇ। ਅੱਜ ਇਹ ਕੋਸ਼ਿਸ਼ ਆ ਕਿ ਅਸੀਂ ਉਹਨਾਂ ਪਿੰਡਾਂ ਦੇ ਵਿੱਚ ਪਹੁੰਚੀਏ ਜਦੋਂ ਕਿ 2024 ਆਵੇ ਤਾਂ ਇਹ ਲੋਕ ਅੱਗੇ ਖੜੇ ਉਹਨਾਂ ਨੂੰ ਦਿਖਾਈ ਦੇਣ। 2024 ਦੀ ਇਲੈਕਸ਼ਨ ਆ, ਨੇੜੇ ਆ, ਪਰ ਇਹ ਲੋਕਾਂ ਦੀ ਸਾਰ ਆਖਰ ਕਿਉਂ ਨਹੀਂ ਲਈ ਗਈ? ਇਹ ਪੰਜਾਬ ਦੀ ਇੱਕ ਜਿਹੜੀ ਤਸਵੀਰ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਆ। ਤੁਹਾਨੂੰ ਵੀ ਬਿੱਲ ਆਇਆ ਜੀ? ਕਿੰਨਾ ਕੁ ਆ ਗਿਆ ਤੁਹਾਨੂੰ ਬਿੱਲ? 18,000। ਭਰੋਗੇ ਕਿਵੇਂ ਇਹ? ਬਾ ਮਾਫੀ ਵਾਲਾ ਬਿੱਲ ਆ ਮੇਰੇ। ਆ ਸਾਰੇ ਆ ਸਾਰੇ ਬਿੱਲ ਇੰਨੇ ਨਹੀਂ ਆਏ ਹੋਏ ਨੇ? ਮਾਫੀ ਵਾਲੇ ਆ ਜੀ। ਮਾਫੀ ਵਾਲੇ ਆ, ਪਹਿਲਾਂ ਆਇਆ ਨਹੀਂ। ਆ ਹੁਣ 2 3 ਵਾਰੀ ਇਹ ਆ ਗਿਆ। ਅੱਛਾ, ਇਹ ਵੀ ਦਿਖਾ ਦੇ ਯਾਰ ਬਿੱਲ, ਮੈਂ ਦੇਖ ਲਾਂ 1 ਮਿੰਟ। 18,710 ਰੁਪਏ ਆ ਇਹ ਬਿੱਲ ਦਾ। ਇਹ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਗਾ। 2-3 ਦਿਨਾਂ ਤੋਂ ਫੋਨ ਜਾ ਰਹੇ ਸੀ ਕਿ ਇਹਨਾਂ ਨੂੰ ਆ ਕੇ ਸਾਡੇ ਪਿੰਡ ਦੀ ਇੱਕ ਖਬਰ ਆ ਜਿਹੜੀ ਉਹ ਲੈਤੀ ਜਾਵੇ। ਪੱਤਰਕਾਰ ਦਾ ਕੰਮ ਹੁੰਦਾ ਵੀ ਇਹਨਾਂ ਲੋਕਾਂ ਦੇ ਨਾਲ ਖੜਿਆ ਜਾਵੇ, ਜਿਹੜੇ ਆਮ ਲੋਕ ਹੁੰਦੇ ਨੇ, ਰੱਬ ਦਾ ਰੂਪ ਹੁੰਦੇ ਨੇ। ਹੁਣ ਫਿਰ ਭਰੋਗੇ ਕਿਵੇਂ? ਭਰਿਆ ਜਾਂਦਾ ਨੇ, ਮਾਤਾ ਢਿੱਲਾ ਰਹਿਣਾ, 1.5 ਸਾਲ ਹੋ ਗਿਆ ਜੀ ਬਲੱਡ ਨਾਲ। ਜੇ ਲਾਈਟ ਕੱਟ ਗਈ ਫਿਰ? ਲਾਈਟ ਕੱਟ ਦੇਣ ਦੇ, ਮੀਟਰ ਲਾ ਜਾਣਗੇ ਪੱਟ ਕੇ। ਬਿਲਕੁਲ। ਪਟਾ ਕੇ ਵਧੀਆ ਭਰਾਂਗੇ ਕਿੱਥੋਂ ਅਸੀਂ? ਕਰੇ ਆ ਸਾਰਿਆਂ ਨੂੰ ਪੁੱਛ ਲਾ, ਮੈਂ ਤਾਂ 1.5 ਸਾਲ ਹੋ ਗਿਆ ਵਿਹਲੇ ਨੂੰ। ਕਿਹੜੀ ਪੈਨਸ਼ਨ ਆ ਗਈ? ਉਹ ਬਸ ਦਵਾਈ ਤੇ ਲੱਗ ਜਾਂਦੀ। ਕਿੰਨੀ ਮਿਲਦੀ ਆ ਪੈਨਸ਼ਨ? 1500। ਠੀਕ ਹੈ। ਇਹ ਤੁਸੀਂ ਦੇਖ ਸਕਦੇ ਹੋ ਕਿ ਪੈਨਸ਼ਨ ਆ ਜਿਹੜੀ ਉਹ 1500 ਆ ਤੇ ਬਿੱਲ ਆ ਜਿਹੜਾ ਉਹ 18,000 ਆਇਆ ਹੋਇਆ। ਘਰ ਦੇ ਵਿੱਚ ਕੀ ਕੀ ਚੱਲਦਾ? ਪੱਖਾ ਹੀ ਚੱਲਦੇ ਆ ਜੀ, 2 ਪੱਖੇ। ਅਸੀਂ ਅੱਡਾ ਇਕੱਲੇ, ਬੁੜਾ ਬੁੜੀ ਅੱਡਾ, ਮੁੰਡੇ ਅੱਡਾ। ਬਿਲਕੁਲ। ਕਿੰਨੇ ਮੁੰਡੇ ਆ ਤੁਹਾਡੇ? 2 ਆ ਜੀ। ਹੁੰਦੀ ਨਹੀਂ ਗੱਲਬਾਤ ਮਾੜੀ ਮੋਟੀ ਵੀ ਉਹਨਾਂ ਨਾਲ? ਐ ਤਾਂ ਹੁੰਦੀ ਅੱਡੋ ਅੱਡੀ ਨੇ। ਅੱਡੋ ਅੱਡੀ ਆ। ਤਾਂ ਇਹ ਵੀ ਇੱਕ ਬੜੀ ਵੱਡੀ ਤਰਾਸਦੀ ਆ ਕਿ ਜਿਹੜਾ ਮਾਂ ਪਿਓ ਜੰਮਦਾ ਪਾਲਦਾ, ਬੁੱਢੇ ਵੇਲੇ ਉਹਨਾਂ ਨੂੰ ਰੋਲਣ ਦੇ ਲਈ ਛੱਡ ਦਿੱਤਾ ਜਾਂਦਾ। ਇਹ ਵੀ ਇੱਕ ਬੜੀ ਵੱਡੀ ਤਰਾਸਦੀ ਆ। ਤੁਹਾਨੂੰ ਬਜ਼ੁਰਗੋ ਕਿੰਨਾ ਬਿੱਲ ਆ ਗਿਆ? ਸਾਨੂੰ ਜੀ 5000। 5000? 8 ਕਹੇ ਤੂੰ 8 ਦਾ ਲਿਖਿਆ। ਸਰਕਾਰ ਕਹਿੰਦੀ ਸੀਗੀ 600 ਯੂਨਿਟ ਮਾਫ ਆ ਗਈ। ਮਾਫ ਤਾਂ ਕਿਹੜੀ ਹੈ ਜੀ? 8100 ਰੁਪਇਆ ਬੋਲ। 8100 ਆ, ਦੇਖੀਏ। ਉਹਦਾ ਜੀ ਪਿਛਲਾ 3000 ਪਿਛਲਾ ਸੀ। 3000 ਪਿਛਲਾ? ਹਾਂਜੀ। ਤੇ 5000 ਹੁਣ ਆਇਆ, ਜੁੜ ਕੇ ਆ ਗਿਆ, ਮਤਲਬ 8100 ਹੋ ਗਿਆ। ਹਾਂ 8100। 8100 ਹੀ ਬੋਲ। 8100 ਹੋ ਗਿਆ। ਬਿਲਕੁਲ ਠੀਕ ਹੈ ਜੀ। ਤੇ ਭਰੋਗੇ ਕਿਵੇਂ? ਤੁਸੀਂ ਸਾਰੇ ਹੀ ਪਿੰਡ ਆਇਆ ਪਿਆ ਇੱਥੇ ਨਾ, ਸਾਰਾ ਪਿੰਡ ਕੋਈ ਖੜੇ ਆ, ਭਰੋਗੇ ਕਿਵੇਂ? ਭਰਨਾ ਤਾਂ ਕਾਹਦਾ ਜੀ, ਹੌਲੀ ਹੌਲੀ ਦੇਖਾਂਗੇ, ਥੋੜਾ ਕਰਕੇ ਭਰਾਂਗੇ। ਹਾਂ। ਕੰਮ ਕੀ ਕਰਦੇ ਹੋ? ਕੰਮ ਤਾਂ ਬਸ ਆਹੀ ਆਪਣਾ ਹੀ, ਦਿਹਾੜੀ ਦੱਪੇ ਵਾਲੇ ਹੀ ਆ। ਦਿਹਾੜੀ ਦੱਪੇ ਵਾਲੇ ਸਾਰੇ ਦਿਹਾੜੀ ਦੱਪੇ ਵਾਲੇ ਜੀ। ਇਹਨਾਂ ਨੇ ਬਿੱਲ ਕਿਵੇਂ ਭਰਾਂਗੇ? ਆ ਦੇਖੋ 26,800 ਆਇਆ ਪਿਆ ਸਾਨੂੰ। 26,800। ਇਹ ਹੁਣ ਦੱਸੋ ਕਿੱਥੋਂ ਭਰਾਂਗੇ ਅਸੀਂ ਜੀ? ਦਿਹਾੜੀ ਮਿਹਨਤ ਕਰਨ ਵਾਲੇ ਬੰਦੇ ਆ ਅਸੀਂ ਜੀ, ਠੀਕ ਹੈ ਕਿ ਨਹੀਂ? ਤੇ ਸਰਕਾਰ ਇੱਕ ਪਾਸੇ ਤਾਂ ਕਹਿੰਦੀ ਅਸੀਂ ਮਾਫ ਕਰਦੇ ਆ, ਮਾਫ ਕਰਦੇ ਆ। ਕੀ ਮਾਫ ਕਰਿਆ ਸਾਨੂੰ ਸਰਕਾਰਾਂ ਨੇ? ਕੇਜਰੀਵਾਲ ਸਾਹਿਬ ਆਏ ਸੀ, ਉਹ ਕਹਿੰਦੇ ਅਸੀਂ 1000 ਰੁਪਏ ਵਾਲੀ ਗਾਰੰਟੀ ਵੀ ਪੂਰੀ ਕਰਨ ਚੱਲਿਆ ਹੁਣ ਬੁੜੀਆਂ ਦੀ। ਬਿਜਲੀ ਦੇ ਬਿੱਲ ਤਾਂ ਮਾਫ ਨਹੀਂ ਕਰ ਸਕਦੇ ਜੀ। ਹੁਣ ਇਹਨਾਂ ਨੇ 300 ਯੂਨਿਟ ਮਾਫ ਕਰੀ ਵੀ ਹੈ। ਹਾਂ ਦੇਖ ਲਓ, ਹੁਣ 26,000 ਰੁਪਇਆ ਆਇਆ ਵਾ 2 ਮਹੀਨਿਆਂ 4 ਮਹੀਨਿਆਂ ਦਾ। ਹੁਣ ਕਿੱਥੋਂ ਭਰਾਂਗੇ ਅਸੀਂ? ਨਹੀਂ ਭਰਿਆ ਜਾਂਦਾ ਸਾਥੋਂ ਕਿ ਨਹੀਂ? ਇਦੋਂ ਤਾਂ ਪਿਛਲੀਆਂ ਸਰਕਾਰਾਂ ਚੰਗੀਆਂ ਸੀਗੀਆਂ,
ਜਦੋਂ ਬਿੱਲ ਹੀ ਨਹੀਂ ਆਉਂਦੇ ਸੀ ਆ ਸਰਕਾਰ ਆਈ ਹੈ ਤੇ ਬਿੱਲ ਆਉਣ ਲੱਗ ਗਏ ਸਾਨੂੰ। ਨਾਲੇ 300 ਰੁਪਇਆ ਯੂਨਿਟ ਮਾਫ ਕਰ ਦਿਆ 300। ਪਿਛਲੀ ਸਰਕਾਰ ਵੇਲੇ ਆਇਆ ਨਹੀਂ ਬਿੱਲ? ਨਾ ਜਮੇ ਨਹੀਂ ਆਉਂਦਾ ਰਿਹਾ ਬਿੱਲ, ਜ਼ੀਰੋ ਬਿੱਲ ਆਉਂਦੇ ਰਹੇ ਆ ਜੀ। ਕਿਹੜੀ ਸਰਕਾਰ ਚੰਗੀ ਮੰਨਦੇ ਸੀਗੇ ਹੁਣ ਅਸੀਂ ਤਾਂ ਤੱਕ? ਜੀ ਕਾਲੀ ਤੇ ਕਾਂਗਰਸ ਚੰਗੀ ਮੰਨਦੇ ਆ। ਇਹਨਾਂ ਨੇ ਸਾਡੇ ਪੱਠਾ ਬਹਾਤਾ, ਇਹਨਾਂ ਨੇ ਤਾਂ ਸਾਡਾ ਹਰ ਇੱਕ ਚੀਜ਼ ਮਹਿੰਗਾਈ ਕਰਤੀ। ਦੱਸੋ ਕਿ ਗਰੀਬ ਕੀ ਕਰੂਗਾ? ਦਿਹਾੜੀ 300 ਰੁਪਏ ਹੈਗੀ, ਪੈਨਸ਼ਨ ਹੁਣ 1500 ਦਿੰਦੇ ਆ। ਦੱਸੋ 1500 ਨੂੰ ਅਸੀਂ ਕਿੱਥੋਂ ਇਹ 28000 ਰੁਪਏ ਭਰ ਦਿਆਂਗੇ? ਭਰਿਆ ਜਾਊ ਸਾਥੋਂ? ਨਹੀਂ ਭਰਿਆ ਜਾਂਦਾ। ਸਿਲੰਡਰ ਵੀ ਮਹਿੰਗਾ ਕਰਤਾ ਕਹਿੰਦੇ। ਸਿਲੰਡਰ ਪਹਿਲਾਂ ਮਹਿੰਗਾ ਕਰਤਾ ਸੀ, ਹੁਣ 900 ਤੇ ਕੁਛ ਰੁਪਏ 33 ਰੁਪਏ ਕਰਤਾ, 200 ਰੁਪਏ ਤੋੜਤਾ। ਪਹਿਲਾਂ 1100 ਨੂੰ ਦਿੰਦੇ ਰਹੇ। ਦੱਸੋ ਗਰੀਬ ਜਾਵੇ ਕਿੱਥੇ? ਮਿਹਨਤ ਕੋਈ ਹੈ ਨਹੀਂ ਗਰੀਬ ਨੂੰ, ਸਭ ਮਸ਼ੀਨਰੀ ਦਾ ਯੁੱਗ ਹੋ ਗਿਆ ਜੀ। ਹੁਣ ਅਸੀਂ ਦੱਸੋ ਭਰੀ ਵੀ ਕਿੱਥੋਂ? ਬਾਹਲਾ ਕਰਨਗੇ, ਆਪਦਾ ਮੀਟਰ ਲੈ ਜਾਣਗੇ ਲਾ ਕੇ, ਹੋਰ ਕੀ ਹੈ? ਕੁੰਡੀਆਂ ਲਾਵਾਂਗੇ, ਫਿਰ ਹੋਰ ਕੀ ਹੈ? ਫਿਰ ਕੁੰਡੀਆਂ ਫੜ ਕੇ ਲੈ ਜਾਣਗੇ, ਤਾਰਾਂ ਲੈ ਜਾਣਗੇ, ਕੁੱਟਾਂਗੇ ਜਿਹੜੇ ਆਉਣਗੇ, ਫਿਰ ਕੁੱਟ ਖਾਣਗੇ। ਹੋਰ ਕੀ ਕਰੀਏ? ਜਦੋਂ ਪਿਛਲੀ ਸਰਕਾਰ ਨੇ ਤਾਂ ਸਾਡੇ ਕੋਈ ਬਿੱਲ ਨਹੀਂ ਭੇਜਿਆ, ਐਤੀ ਵਾਲਿਆਂ ਨੇ ਬਿੱਲ ਭੇਜੀ ਜਾਂਦੇ ਆ। ਇਹ ਬਾਈ ਨੂੰ ਦਿਖਾਈ ਜਾਂਦੇ ਆ। ਬਾਈ ਤੁਹਾਨੂੰ ਬਿੱਲ ਦਿਖਾਈ ਜਾਂਦੇ ਆ ਸਾਰੇ ਜਣੇ? ਕਿੰਨਾ ਬਿੱਲ ਆਇਆਗਾ? 20,000 ਰੁਪਇਆ ਬਿੱਲ ਆਇਆ ਪਿਆ ਜੀ ਇਹਨਾਂ ਨੂੰ। 38,000 ਰੁਪਇਆ ਆਇਆ ਪਿਆ। ਹੁਣ ਦੇਖ ਲਓ ਇੱਕ ਗਰੀਬ ਤਬਕਾ, ਇਹ ਬਾਜੀਗਰ ਬਸਤੀ ਆ ਸਾਰੀ। ਇਹ ਦੇਖੋ ਇਹਨਾਂ ਕੋਲੇ ਨਹੀਂ ਕਿੰਨੀ ਆਮਦਨ ਆ ਗਈ, ਸਾਰੇ ਦਿਹਾੜੀਦਾਰ ਹੈਗੇ ਨੇ। 40,000 ਰੁਪਏ ਦਾ ਬਿੱਲ ਤੁਹਾਡੇ ਸਾਹਮਣੇ ਦੇਖ ਲਓ ਇੱਧਰ। ਇਹ ਕਿਵੇਂ ਭਰਨਗੇ ਸਾਰੇ? ਆਹ ਸੀਗਾ 38,000 ਰੁਪਏ ਦਾ ਬਿੱਲ। ਇਹਨਾਂ ਦੇ ਘਰੇ 2-2 ਬਲਬ ਚੱਲਦੇ ਆ ਸਾਰੇ, ਤੇ ਜਾਂ ਇੱਕ ਪੱਖਾ ਹੈ। ਇਹਨਾਂ ਨੂੰ ਮਤਲਬ ਕੋਈ ਆਮਦਨੀ ਕੋਈ ਹੋਰ ਨਹੀਂ। 38,000 ਰੁਪਇਆ ਬੰਦਾ ਕਿਵੇਂ ਭਰੂਗਾ ਆਮ ਬੰਦਾ? ਕਦੇ ਮਿਲੇ ਨਹੀਂ ਹੈਗੇ ਲੀਡਰ ਨੂੰ ਜਾ ਕੇ? ਲਾਭ ਸਿੰਘ ਉੱਗੋ ਕੇ ਤਾਂ ਇੱਥੋਂ ਉੱਗੋ ਪਿੰਡ ਆ, ਥੋੜੀ ਦੂਰੀ ਆ, ਉੱਥੇ ਬੈਠ ਮਿਲਦੇ ਜੀ। ਹੁਣ ਨਹੀਂ ਮਿਲਦੇ, ਪਹਿਲਾਂ ਮਿਲਦੇ ਸੀਗੇ। ਹੁਣ ਜਦੋਂ ਐਮਐਲਏ ਬਣ ਗਏ, ਹੁਣ ਸਾਡੇ ਕੋਈ ਸਾਰ ਨਹੀਂ ਲੈਂਦਾ ਇੱਥੇ, ਨਾ ਹੀ ਕੋਈ ਅੰਦਰ ਵੜਨ ਦਿੰਦੇ ਆ। ਉਹ ਕਿਸੇ ਨੂੰ ਨਹੀਂ ਵੜਨ ਦਿੰਦੇ। ਬਸ ਕੋਈ ਆਪ ਦੇ ਜਿਹੜੇ ਬੰਦੇ ਮੂਹਰੇ ਹੈਗੇ ਉਹ ਮਾੜਾ ਮੋਟਾ ਕਰਾ ਜਾਂਦੇ ਆ। ਸਾਡੇ ਵਰਗੇ ਨੂੰ ਕਿਹੜਾ ਪੁੱਛਦਾ ਉੱਥੇ ਮਾੜੇ ਬੰਦਿਆਂ ਨੂੰ? ਬਿਲਕੁਲ। ਹਾਂਜੀ। ਤੁਹਾਨੂੰ ਕਿੰਨਾ ਕੁ ਬਿੱਲ ਆ ਗਿਆ ਬਜ਼ੁਰਗੋ? ਸਾਡਾ ਜੀ ਐਟੋ ਜਿੱਦ ਅਸੀਂ ਕਿਤੇ ਬਿੱਲ ਨਹੀਂ ਖੋਜਿਆ। ਹੁਣ ਪਹਿਲੇ ਦੇ ਯੂਨਿਟ 400 ਕੁਛ ਹੈ, ਹੁਣ 332 ਹੈ ਯੂਨਿਟ ਮੇਰੀ ਮੱਛੀ, ਤੇ ਬਿੱਲ ਆਉਂਦਾ ਜੀ 4200 ਰੁਪਇਆ। 4200? ਹਾਂਜੀ ਯੂਨਿਟ 300। ਬੱਚੇ 2 ਮੈਂਬਰ ਆ ਘਰ ਦੇ, ਬੱਚਿਆਂ ਦੀ ਡੈਥ ਹੋਈ ਹੈ ਦੋਨਾਂ ਦੀ। ਠੀਕ ਹੈ ਜੀ। ਇੱਕ ਪੱਖਾ ਚੱਲਦਾ ਛੱਤ ਵਾਲਾ, ਬਿਲਕੁਲ ਜ਼ਿੰਦਗੀ 'ਚ ਬਿੱਲ। ਤੇ ਆਹ ਦੇਖੋ ਜੀ, ਇਸ ਸਰਕਾਰ ਦੇ ਬਣਨ ਤੋਂ ਬਾਅਦ ਬਿੱਲ ਆਉਣਾ ਸ਼ੁਰੂ ਹੋਇਆ ਕਿ ਪਹਿਲਾਂ ਵਾਲੀਆਂ ਸਰਕਾਰਾਂ ਵੇਲੇ ਵੀ? ਜੀ ਪਹਿਲਾਂ ਨਹੀਂ ਆਇਆ ਜੀ, ਪਹਿਲਾਂ ਬਿਲਕੁਲ ਨਹੀਂ ਆਇਆ। ਆਹ ਸਰਕਾਰ ਜਿਹੜੀ ਬਣੀ ਆ ਹੁਣ, ਜਦ ਯੂਨਿਟ ਘੱਟ ਮਾਜਦੀ ਆ, ਬਿੱਲ ਕਿਉਂ ਆ ਰਿਹਾ ਜੀ? ਯੂਨਿਟ ਬਿਲਕੁਲ 332 ਹੈ ਜੀ, 600 ਮਾਫੀ ਆ, ਤੇ ਫਿਰ ਇਹ ਕਾਹਦਾ ਬਿੱਲ ਆ ਰਿਹਾ ਜੀ ਸਾਨੂੰ? ਕਹਿੰਦੇ ਪਹਿਲਾਂ ਖੜਾ, ਪਹਿਲਾਂ ਆ ਟੋਟਲ A to Z ਮੇਰੇ ਕੋਲ ਰਿਕਾਰਡ ਆ। ਆਹ ਦੇਖੋ, ਜਿੱਦਾਂ ਦਾ ਮੀਟਰ ਲੱਗਿਆ ਉਦੋਂ ਦਾ ਰਿਕਾਰਡ ਆ। ਕੋਈ ਬਿੱਲ ਕਹਦੇ ਵੀ ਖੁੰਝਿਆ ਮੇਰਾ, ਬਿਲਕੁਲ ਤਰੀਕ ਨਗਾਈ ਨਹੀਂ ਮੈਂ। ਤੇ ਆਹ ਦੇਖੋ ਜੀ, ਦੁਬਾਰੇ ਫੇਰ ਕਹਿੰਦੇ ਤੇਰਾ ਪਹਿਲਾ ਬਿੱਲ। ਮਾਹੀ ਪਹਿਲਾਂ ਖੜਾ ਕਾਹਦਾ? ਆਹ ਦੇਖੋ, ਚੈੱਕ ਕਰੋ ਤੁਸੀਂ। ਕੋਈ ਇਹੋ ਜਿਹੇ ਬਿੱਲ? ਹਾਂਜੀ। ਤੁਹਾਨੂੰ ਵੀ ਆਇਆ ਬਿੱਲ ਕੋਈ ਪਿੰਡ ਦੇ ਵਿੱਚੋਂ? ਨਹੀਂ ਹਜੇ ਤੱਕ। ਜਿਵੇਂ ਇਹਨਾਂ ਦਾ ਕੋਈ ਹਾਲਾਤ ਬਣੇ ਹੋਏ ਨੇ ਪਿੰਡ ਦੇ ਵਿੱਚ? ਪਿੰਡ 'ਚ ਬਿੱਲ ਆਏ ਐ, ਜਿਹੜੇ ਬਿੱਲਾਂ ਦੇ ਮਤਲਬ ਯੂਨਿਟ 500 ਕੁਛ ਯੂਨਿਟ ਸੀਗੀ, ਉਹਨਾਂ ਦਾ 5 ਦਿਨ ਪਹਿਲਾਂ ਮਤਲਬ ਰੀਡਿੰਗ ਹੋ ਗਈ। ਉਹਨਾਂ ਦਾ ਕਹਿੰਦੇ ਵੀ ਅਸੀਂ ਐਵਰੇਜ ਪਾ ਕੇ ਉਹ 600 ਤੋਂ ਯੂਨਿਟ ਟਪਾਤੀ ਉਹਨਾਂ ਨੇ, ਪਰ ਬਿੱਲ ਦੇ ਉੱਤੇ ਯੂਨਿਟ 575 ਹੈ। ਤੇ ਜਿਹੜਾ ਬਿੱਲ ਆਇਆ ਉਹ 600 ਯੂਨਿਟ ਤੋਂ ਉੱਪਰ ਪਾ ਕੇ, 1 ਯੂਨਿਟ ਵੀ ਉੱਪਰ ਟਪਾ ਕੇ ਤਾਂ ਉਹ ਸਾਰੀ ਯੂਨਿਟ ਦਾ ਬਿੱਲ ਆਇਆ। ਜਦੋਂ ਕਿ ਸਰਕਾਰ ਕਹਿੰਦੀ ਸੀ ਵੀ ਅਸੀਂ 600 ਯੂਨਿਟ ਨੂੰ ਕੱਟ ਕੇ ਤਾਂ ਬਾਕੀ ਪੈਸੇ ਅਸੀਂ ਮਤਲਬ ਲਿਆ ਕਰਾਂਗੇ ਉੱਪਰਲੀ ਜਿੰਨੀ ਬਿਜਲੀ ਮੱਚੂਗੀ। ਪਰ ਆ ਰਹੇ ਆ ਲੋਕਾਂ ਨੂੰ, ਜੇ 600 ਤੋਂ 1 ਯੂਨਿਟ ਟੱਪ ਜਾਂਦੀ ਹੈ ਮੰਨ ਕੇ ਚੱਲੋ, ਤਾਂ ਬਿੱਲ ਸਾਰਾ ਪਾਉਂਦੇ ਆ। ਪਤਾ ਨਹੀਂ ਤਾਂ ਇਹ ਇਕੱਲਾ ਸ਼ਹਿਣਾ ਦਫ਼ਤਰ ਪਾ ਰਿਹਾ ਹੈ ਜਾਂ ਕੀ ਇਹ ਗੱਲ ਹੈ, ਕਿਉਂ ਪਾ ਰਹੇ ਹੈ? ਨਹੀਂ ਹੁਣ ਇਹਨਾਂ ਦੀ ਯੂਨਿਟ ਹੀ 300 ਮੱਚੀ ਹੈ, ਕਹਿੰਦੇ 300 ਤੋਂ ਇਹ ਕਰੀਬ ਮੱਚੀ ਹੈ ਯੂਨਿਟ ਹੀ। ਕਹਿੰਦੇ ਉਹ ਵੀ ਜਿਹੜੀਆਂ 600 ਤੋਂ ਯੂਨਿਟਾਂ ਘੱਟ ਮੱਚੀਆਂ ਉਹਨਾਂ ਦੇ ਵੀ ਬਿੱਲ ਆਏ ਆ। 332 ਕੁਝ ਲੋਕਾਂ ਨੂੰ 20,000 ਬਿੱਲ ਦਾ ਆ ਜਾਣਾ, ਇਹ ਜਾਇਜ਼ ਹੈਗਾ? ਐਦੋਂ ਪਿਛਲੇ ਬਿੱਲ ਜਾਇਜ਼ ਤਾਂ ਜੀ ਕੁਝ ਵੀ ਨਹੀਂ ਹੈ। ਜਦੋਂ ਸਰਕਾਰ ਨੇ ਜਾਂ ਤਾਂ ਮਾਫ ਹੀ ਨਾ ਕਰਦੀ। ਮੈਂ ਤਾਂ ਕਹਿੰਦਾ ਵੀ ਸਰਕਾਰ ਨੂੰ ਬਿੱਲ ਮਾਫ ਹੀ ਨਹੀਂ ਕਰਨੇ ਚਾਹੀਦੇ। ਯੂਨਿਟ ਦਾ ਰੇਟ ਘੱਟ ਕਰਕੇ 2-2.5 ਰੁਪਏ ਯੂਨਿਟ ਜਾਂ 3 ਰੁਪਏ ਯੂਨਿਟ ਸਾਨੂੰ ਬਿਜਲੀ ਦੇਵੇ। ਹਰ ਇੱਕ ਤੋਂ ਬਿੱਲ ਲਵੇ ਕੋਈ। ਮੈਂ ਤਾਂ ਕਹਿੰਦਾ ਮੀਟਰਾਂ ਦੀ ਵੀ ਲੋੜ ਨਹੀਂ, ਜਾਂ ਸਿੱਧਾ ਹੀ ਪਾ ਦੇ, ਉੱਕਾ ਪੁੱਕਾ ਹੀ ਪਾ ਦੇ ਬਿੱਲ। 1000 ਰੁਪਇਆ ਇੱਕ ਘਰ ਨੂੰ ਕਹਦੇ ਵੀ ਕੋਈ ਮਿੱਟਰੀ ਲਾ ਕੇ ਲੈ ਜਾਣਾ ਆਪਦੇ ਸਾਰੇ। ਧੱਕਾ ਕਰੀ ਜਾਂਦੇ ਆ ਜੀ। ਮੈਂ ਕਹਿੰਦਾ ਵੀ ਕੋਈ ਚੀਜ਼ ਮੁਫਤ ਨਹੀਂ ਚਾਹੀਦੀ। ਜੇ ਮਤਲਬ ਜਾਂ ਫਿਰ ਮੁਫਤ ਕਰਨ ਜਾਂ ਮੁਫਤ ਕਰਨ ਹੀ ਨਾ। ਹੁਣ ਤਾਂ ਇਹ ਵੀ ਕਹਿਤਾ ਕਹਿੰਦੇ ਆਧਾਰ ਕਾਰਡ ਵਾਲੀਆਂ ਬੱਸਾਂ ਦੇ ਪਹਿਲਾਂ ਕਿੰਨੀਆਂ ਜਨਾਨੀਆਂ ਨੇ, ਹੁਣ 50 ਸਾਲ ਤੋਂ ਜਿਹਦੀ ਉਮਰ ਜ਼ਿਆਦਾ ਆ ਉਹ ਵੀ ਜਾ ਸਕਦਾ ਫ੍ਰੀ 'ਚ। ਕੋਈ ਨਹੀਂ ਲਿਜਾਂਦਾ ਜੀ। ਉਹ ਤਾਂ ਜਨਾਨੀਆਂ ਨੂੰ ਜੀ ਲਿਜਾਣ ਨੂੰ ਤਿਆਰ ਨਹੀਂ, ਜਨਾਨੀਆਂ ਨੂੰ ਵੀ ਲਿਜਾਣ ਨੂੰ ਤਿਆਰ ਨਹੀਂ। ਕੋਈ ਤੁਸੀਂ ਕਨੈਕਟਰ ਰਹੇ ਲੱਗਦਾ ਹਨਾ? ਹਾਂ। ਤੇ ਡਿਪੂ ਬੰਦ ਹੋ ਗਿਆ, ਭੈਣ ਦਾ ਬਲਾਡਾ ਡਿਪੂ ਬੰਦ ਹੋ ਗਿਆ, ਬਠਿੰਡਾ ਡਿਪੂ 2 ਡਿਪੂ ਸੀ, ਉਹ ਏ ਡਿਪੂ ਸੀ, ਹੁਣ ਇੱਕ ਰਹਿ ਗਿਆ ਕੱਲਾ। A ਤੇ B 2 ਸੀ। ਤੇਲ ਤਾਂ ਇਹਨਾਂ ਤੋਂ ਪੂਰਾ ਨਹੀਂ ਹੁੰਦਾ। ਬਲਾਡਾ ਡਿਪੂ ਜਮਾ ਸਾਰਾ ਖੜਾ ਹੈਗਾ।
ਤੇ ਜਦੋਂ ਆ ਜਾਂਦੀ ਹੈ ਗੱਡੀ ਇਹ ਤਾਂ ਬੁੜੀਆਂ ਤਾਂ ਥੱਲੇ ਆਉਣ ਤੱਕ ਆ ਜਾਂਦੀਆਂ ਨੇ, ਇਹਨਾਂ ਨੂੰ ਮੌਤ ਦੀ ਕੋਈ ਪਰਵਾਹ ਨਹੀਂ, ਚਾਹੇ ਸਾਰਾ ਦਿਨ ਖੜਾ ਰਹਿਣ, ਪਰ ਇਹਨਾਂ ਨੇ ਜਾਣਾ ਫਰੀ ਵਾਲੀ ਤੇ ਆ। ਲੌਂਕ ਵੀ ਜਾਂਦੀਆਂ ਨੇ, ਪੁੱਛਣਾ ਇਹ ਤਾਂ ਬੁਰਾ ਹਾਲ ਕਰਦੀਆਂ, ਵਿੱਚ ਲੜਦੀਆਂ ਵੀ ਆ। ਕਨੈਕਟਰਾਂ ਨਾਲ ਬਹੁਤ ਬੁਰੀ ਹੁੰਦੀ ਆ। ਚਲੋ ਬਿੱਲ ਵਾਲੀ ਗੱਲ ਆਪਾਂ ਬਾਅਦ ਚੋਂ ਕਰਦੇ ਹਾਂ, ਕਨੈਕਟਰਾਂ ਨਾਲ ਬਹੁਤ ਬੁਰੀ ਹੁੰਦੀ ਆ ਨਾ ਕੁਝ ਲੈਣ ਨੂੰ ਨਾ ਕੁਝ ਦੇਣ ਨੂੰ, ਪੈਰ ਵਧਾਉਣ ਨੂੰ, ਬਸ ਗਲ ਪੈਣ ਨੂੰ ਹੈ ਬਸ ਇਹ ਗੱਲਾਂ। ਕੀ ਜਾਂਦੀਆਂ ਨੇ ਜਿਵੇਂ ਇੱਥੋਂ ਚੜ੍ਹਦੀਆਂ ਬਰਨਾਲੇ ਤੋਂ ਫਿਰ ਵਾਪਸ ਆ ਜਾਂਦੀਆਂ ਨੇ। ਉਹ ਦੇਖੋ ਜੀ 195 ਰੁਪਏ ਕਿਰਾਇਆ ਲੱਗਦਾ ਆਪਣਾ ਬਠਿੰਡੇ ਤੋਂ ਲੁਧਿਆਣੇ ਦੇ, ਇਹ ਕੀ ਕਰਦੀਆਂ, ਇਹਨਾਂ ਦਾ ਕਿਹੜਾ ਕੋਈ ਕਿਰਾਇਆ ਲੱਗਣਾ, ਉਹ 'ਚ ਬਹਿ ਜਾਂਦੀਆਂ। ਪਟਿਆਲੇ ਦਾ 230-35 ਰੁਪਏ ਕਿਰਾਇਆ ਲੱਗਦਾ, ਉਹ 'ਚ ਬਹਿ ਕੇ ਦੁਖਨ ਮਾਰਨ ਵਗ ਜਾਂਦੀਆਂ। ਇੱਥੋਂ ਅੰਮ੍ਰਿਤਸਰ ਦਾ 185 ਰੁਪਏ ਕਿ ਲੱਗਦਾ ਗਾ ਕੈਂਚੀਆਂ ਤੋਂ, ਉਹ 'ਚ ਮੁਫਤ ਲੈ ਕੇ ਆਧਾਰ ਕਾਰਡ ਬਹਿ ਜਾਂਦੀਆਂ, ਕਿਹੜਾ ਕੋਈ ਪੈਸੇ ਲੱਗਦੇ। ਬਸ ਸਾਨੂੰ ਇਹ ਜਿਹੜੇ ਫਰੀ ਦੀਆਂ ਚੀਜ਼ਾਂ ਨੇ ਇਹਨਾਂ ਨੇ ਮਾਰਤਾ ਸਭ ਕੁਝ। ਬਿਲਕੁਲ ਸਹੀ ਗੱਲ ਆ ਬਾਈ ਦੀ। ਗੱਡੀ ਤਾਂ ਸਾਡੀ ਕੰਪਨੀ ਦੀ ਖੜੀ ਆ, ਜਿਹੜੇ ਬੇਰੁਜ਼ਗਾਰ ਹੋਏ ਫਿਰਦੇ ਬੰਦੇ ਅਸੀਂ। ਕਿਹੜੀ ਕੰਪਨੀ? ਔਰਬਿਟ। ਹਾਂ 400 ਨਵੀਂ ਗੱਡੀ ਖੜੀ ਆ 2022 ਮਾਡਲ, ਇਹ ਆਧਾਰ ਕਾਰਡ ਦੇ ਕਾਰਨ ਉਹ ਤੇਲ ਵੀ ਨਹੀਂ ਪੂਰਾ ਕਰ ਰਹੀਆਂ। ਕੀ ਲੱਗਦਾ ਸਰਕਾਰ ਦੇ ਆਉਣ ਦੇ ਨਾਲ ਕਿੰਨਾ ਕਿਹੜਾ ਪੰਜਾਬ ਨੂੰ ਘਾਟਾ ਪਿਆ? ਸਰਕਾਰ ਆਉਣ ਦੇ ਨਾਲ ਹੋਰ ਗਰੀਬੀ ਆਊਗੀ, ਇਹ ਨਹੀਂ ਹੈ ਵੀ ਕੋਈ ਜਾਣ ਕੇ ਕੋਈ ਰਾਹਤ ਮਿਲੂ, ਗਰੀਬੀ ਹੋਰ ਆਊਗੀ ਇਹਦੇ ਨਾਲ। ਹਾਂ ਇਹ ਕੱਲੀਆਂ ਆਉਂਦੀਆਂ ਵੋਟਾਂ ਦੀ ਖਾਤਰ ਐਵੇਂ ਸ਼ੋਸ਼ੇ ਛੱਡ ਜਾਂਦੇ ਆ ਲੋਕ, ਉਹਦੇ ਪੱਕੇ ਹੋ ਜਾਂਦੇ ਆ, ਪਰ ਇਹਨਾਂ ਤੋਂ ਹੋਣਾ ਕੁਛ ਨਹੀਂ। ਭਗਵੰਤ ਮਾਨ ਤਾਂ ਕਹਿੰਦਾ ਮੈਂ ਮਹਿੰਦਰ ਮਾਸਟਰ ਦਾ ਮੁੰਡਾ ਤੁਹਾਡੇ ਵਰਗਾ। ਉਹਦਾ ਜੀ ਹੁਣ ਪਹਿਲਾਂ ਕਹਿੰਦਾ ਸੀ, ਹੁਣ ਤਾਂ ਕੋਈ ਮਹਿੰਦਰ ਮਾਸਟਰ ਦਾ ਮੁੰਡਾ ਨਹੀਂ, ਹੁਣ ਤਾਂ ਕੁਰਸੀ ਤੇ ਬਹਿ ਗਿਆ, ਕੋਈ ਮਹਿੰਦਰ ਮਾਸਟਰ ਦਾ ਮੁੰਡਾ ਨਹੀਂ ਰਹਿੰਦਾ ਉੱਥੇ। ਉਦੋਂ ਪਹਿਲਾਂ ਦੀਆਂ ਗੱਲਾਂ ਸੀ ਜੀ, ਜਿਹੜਾ ਕੰਮ ਸੀ ਬਣ ਗਿਆ, ਹੁਣ ਤਾਂ ਕਿਸੇ ਨੂੰ ਨਹੀਂ ਪੁੱਛਦਾ ਕੋਈ ਉੱਥੇ। ਮਾਤਾ ਤੂੰ ਕਿਵੇਂ ਘੁੰਡ ਕੱਢੀ ਖੜੀ ਆ? ਇੱਕ ਮਿੰਟ ਆਪਾਂ ਫੇਰ ਕਰਦੇ ਆਂ ਗੱਲ। ਅੱਛਾ ਘੁੰਡ ਕੱਢਣ ਵਾਲੀ ਹੈਗੀ। ਕਿੰਨਾ ਕੁ ਬਿੱਲ ਆ ਗਿਆ ਤੁਹਾਨੂੰ? ਇਹ ਬਿੱਲ ਇੰਨਾ ਆਇਆ, ਇਹ ਵੇਖ ਲਓ। ਅਸੀਂ ਤਾਂ ਅਨਪੜ੍ਹ ਹੈਗੇ, ਮਿਹਨਤ ਕਰਦੇ ਆ, ਕੱਖ ਪੱਠਾ ਕੋਈ ਮਾੜਾ ਮੋਟਾ ਰੱਖਦੇ ਆ। ਇੱਕ ਮਿੰਟ ਇਹਨਾਂ ਦਾ ਬਿੱਲ ਦੇਖਦੇ ਆ ਕਿੰਨਾ ਕੁ ਆ ਗਿਆ। ਹਾਂ ਇਹਨਾਂ ਨੂੰ ਵੀ 4000 ਕੁਛ ਰੁਪਏ ਆਇਆ ਹੋਇਆ ਬਿੱਲ। ਹਾਂ ਪਹਿਲਾਂ ਵੀ ਆਏ ਸੀਗੇ ਕੁਛ, ਹੁਣ ਵੀ ਆਇਆ। ਤੇ ਦੋ ਪੱਖੇ ਚੱਲਦੇ ਨੇ ਤੇ ਬਸ ਇੱਕ ਦੋ ਬਲਬ ਚੱਲਦੇ ਨੇ, ਕੁਛ ਨਹੀਂ ਚੱਲਦਾ, ਜਾ ਕੇ ਵੇਖਿਆ ਜਾਵੇ। ਤੇ ਇਹਨਾਂ ਨਾਲ ਬਿੱਲ ਦੇਤਾ, ਅਸੀਂ ਵੀ ਕਿੱਥੋਂ ਦੇਈਏ? ਖੱਬਲ ਘਾਹ ਵੱਢ ਕੇ ਤੇ ਦਿਹਾੜੀ ਕਰਕੇ ਰੋਟੀ ਨਿਗਾਉਂਦੇ ਆ। ਬੱਚੇ ਛੋਟੇ ਛੋਟੇ ਹੈਗੇ, ਆਖਿਆ ਜਾਵੇ ਗੌਰਮੈਂਟ ਨੂੰ ਸਾਡਾ ਹੱਲ ਕਰਨਗੇ, ਵੋਟਾਂ ਪਾਵਾਂਗੇ, ਨਹੀਂ ਤਾਂ ਪਾਉਂਦੇ ਹੀ ਨਹੀਂ। ਸਾਡੇ ਕੋਲ ਤਾਂ ਇਹ ਬੇਨਤੀ ਹੈਗੀ। ਤੁਸੀਂ ਆਹ ਦੇਖੋ ਜੀ, ਜਿੱਦਾਂ ਦੇ ਮੀਟਰ ਲੱਗਿਆ ਮੇਰੇ ਕਿਤੇ ਬਿੱਲ ਨਹੀਂ ਆਇਆ। ਪਹਿਲਾਂ ਕਾਲੀ ਸਰਕਾਰ ਸੀ, ਉਦੋਂ ਬਾਅਦ ਕਾਂਗਰਸ ਸੀ, ਪੂਰਾ ਬਿੱਲ ਨਹੀਂ ਆਇਆ ਕਿਤੇ ਵੀ। 200-150 ਰੁਪਇਆ ਮਿਹਨਤ ਹੀ ਰਹਿੰਦਾ ਸੀ। ਆ ਪਹਿਲੀ ਵਾਰ 3000 ਰੁਪਇਆ ਆਇਆ। ਕਿੰਨਾ ਬਿੱਲ ਆ ਗਿਆ? 3000। ਹਾਂ ਕਿਤੇ ਅੱਗੇ ਜਮੀ ਨਹੀਂ ਆਇਆ ਸੀ। ਇੱਕ ਬਾਹਾਂ ਟੁੱਟੀਆਂ ਦੋਵੇਂ, ਨਹੀਂ ਆਪਣ ਬਾਈ ਵੀ ਕੰਮ ਧੰਦਾ ਹੁੰਦਾ ਨਹੀਂ ਕੋਈ ਵੀ। ਅੱਜ ਬਾਹਾਂ ਦਾ ਦੋਵਾਂ ਦਾ ਬੁਰਾ ਹਾਲ, ਦਿਹਾੜੀ ਦੂੜੀ ਨਹੀਂ। ਤੁਹਾਨੂੰ ਵੀ ਆਇਆ ਬਿੱਲ? ਹਾਂਜੀ 15000। 15000? ਹਾਂਜੀ। ਕੰਮ ਕੀ ਕਰਦੇ ਹੋ? ਦਿਹਾੜੀ ਮਿਹਨਤੀ ਬਸ, ਹੁਣ ਤਾਂ ਦਿਹਾੜੀ ਮਿਹਨਤ ਵੀ ਨਹੀਂ, ਜਿਹੜਾ ਗੁੱਡੇ ਆਪਰੇਸ਼ਨ ਕਰਾਇਆ ਘਰੇ ਬੈਠੇ ਹੋਰ ਐਂ ਕਹਿੰਦਾ ਵੀ ਸਾਡਾ ਕੋਈ ਹੱਲ ਕਰਿਆ ਜਾਵੇ। 15000 ਕਿੱਥੋਂ ਭਰੀਏ ਹੁਣ? ਗਰੀਬ ਬੰਦੇ ਆ, ਟਾਈਮ ਪਾਸ ਕਰਦੇ ਆ। ਕਿੰਨੀ ਉਮਰ ਆ ਬੇਬੇ? ਉਮਰ ਤੇ ਮੇਰੀ 60 ਤੋਂ ਟੱਪੀ ਹੋਈ ਹੈ। ਦੇਖਾਂ ਤੈਨੂੰ ਕਿੰਨਾ ਬਿੱਲ ਆ ਗਿਆ? ਲਓ ਜੀ 40,722 ਰੁਪਏ। ਆ ਦਿਖਾ ਦੇ। ਇਸ ਤੋਂ ਵੀ ਜ਼ਿਆਦਾ ਪੈ ਗਿਆ। ਹੋਰ ਪਾ ਦਿਓਗਾ। ਲਓ ਜੀ ਹੋਰ ਪਾ ਦਿਓ। ਕਿੰਨਾ ਕੁ ਖੜਾ ਜੀ ਬਿੱਲ? ਪੁਰਾਣਾ ਤਾਂ ਨਹੀਂ ਕਿਤੇ ਹੁਣੀ ਆਇਆ ਇਹ? ਹਾਂ ਹੁਣ ਆਇਆ ਹੁਣ। ਹਾਂ ਕੱਲ ਪਰਸੋਂ ਫੜਾ ਕੇ ਗਿਆ ਹੈਗਾ ਉਹ। ਇਹ ਸਰਕਾਰ ਨੂੰ ਮਿਲੇ ਨਹੀਂ ਕਦੇ? ਇੱਥੇ ਤੁਹਾਡੇ ਪਿੰਡ ਦਾ ਮੁੰਡਾ ਜਾਂਦਾ ਸਰਕਾਰ ਦੇ ਨਾਲ? ਨਹੀਂ ਪੁੱਤ ਮਿਲਦੇ, ਠੀਕ ਹੈ ਨਾ ਆਪਦਾ ਟਾਈਮ ਪਾਸ ਕਰਦੇ ਆ, ਸੂਈਆਂ ਸੱਪਾਂ ਵੇਚ ਕੇ ਆਪਦਾ ਦਿਨ ਲੰਘਾਉਂਦੇ ਆ ਅਸੀਂ। ਤੇ ਹੁਣ ਹੋਰ ਟੋਕਰੀ ਬੁੜੀਆਂ ਵਾਲਾ ਮੇਕਅਪ ਦਾ ਸਮਾਨ ਵੇਚਦੀਆਂ, ਟਾਈਮ ਲੰਘਾਉਂਦੇ ਆ। ਕਿੱਥੋਂ ਭਰੀਏ ਦੱਸੋ ਹੁਣ? ਤੁਹਾਨੂੰ ਵੀ ਆਇਆ ਬਈ ਬਿੱਲ? 15000 ਆਇਆ ਬਈ। 14700 ਕੁਛ ਰੁਪਏ ਹੈ ਜੀ। ਇਹ ਮੇਰਾ 600 ਯੂਨਿਟ ਮੱਛੀ ਸੀ ਪਹਿਲਾਂ, 600 ਕਹਿੰਦੇ ਮਾਫ ਆਊਗੀ, ਮਾਫ ਕਰੀ ਨਹੀਂ ਉਹਨਾਂ ਨੇ। ਦੁਬਾਰੇ ਉਹ 600 ਯੂਨਿਟ ਦਾ ਬਿੱਲ ਆਤਾ। ਪਿਛਲਾ ਬਿੱਲ ਵੀ ਆਇਆ, ਹੁਣ ਵਾਲਾ ਵੀ ਆਇਆ ਵਿੱਚ 14600 ਕੁਛ ਰੁਪਏ ਹੈ ਜੀ। ਤੁਹਾਨੂੰ ਬਜ਼ੁਰਗੋ ਆਇਆ ਕੋਈ ਬਿੱਲ? ਕਿੰਨਾ ਆ ਗਿਆ? ਆ ਦੇਖਿਓ ਕਿੰਨਾ ਆਇਆ ਇਹਨਾਂ ਨੂੰ ਜੀ 10000 ਦੇ ਨੇੜੇ ਬਿੱਲ ਆਇਆ ਹੈਗਾ। ਇਹ 9622 ਰੁਪਏ ਬਿੱਲ ਆ ਇਹਨਾਂ ਨੂੰ। ਮੈਂ ਅੱਜ ਇਸੇ ਕਰਕੇ ਇੱਥੇ ਖੜਾ ਪਿੰਡ ਦੇ ਵਿੱਚ। ਕੰਮ ਹੋਰ ਬਥੇਰੇ ਹੁੰਦੇ ਨੇ, ਪਰ ਇਹਨਾਂ ਲੋਕਾਂ ਦੇ ਨਾਲ ਜਿਹੜੀ ਗੱਲਬਾਤ ਕਰਨੀ ਆ, ਉਹ ਗੱਲਬਾਤ ਜ਼ਰੂਰੀ ਆ ਕਿ ਸਰਕਾਰ ਦੇ ਕੰਨਾਂ ਤੱਕ ਜਿਹੜੀ ਇਹ ਆਵਾਜ਼ ਆ ਉਹ ਪਹੁੰਚ ਸਕੇ। ਜਦੋਂ ਕਿਸੇ ਵੀ ਅਦਾਰੇ, ਕਿਸੇ ਵੀ ਕੰਪਨੀ ਦੇ ਨਾਲ ਗੱਲ ਕਰਦੇ ਆ ਤਾਂ ਉਹ ਕਹਿੰਦੇ ਸਾਨੂੰ ਮੁਫਤ ਵਾਲੀਆਂ ਚੀਜ਼ਾਂ ਨੇ ਮਾਰਤਾ। ਜਿਵੇਂ ਬਾਈ ਨੇ ਦੱਸਿਆ ਕਿ ਅਸੀਂ ਔਰਬਿਟ ਦੇ ਵਿੱਚ ਕੰਮ ਕਰਦੇ ਸੀ ਤਾਂ ਸਾਡੀ ਜਿਹੜੀ ਕੰਪਨੀ ਆ ਉਹ ਖੂੰਜੇ ਲੱਗ ਗਈ ਤੇ ਅਸੀਂ ਸਾਰੇ ਦੇ ਸਾਰੇ ਜਿਹੜੇ ਬੇਰੁਜ਼ਗਾਰ ਹੋ ਗਏ। ਆਧਾਰ ਕਾਰਡ ਵਾਲੀਆਂ ਬੱਸਾਂ ਚੱਲੀਆਂ, ਆਧਾਰ ਕਾਰਡ ਤੇ ਸਫ਼ਰ ਫ੍ਰੀ ਹੋਇਆ, ਪਰ ਉਸ ਤੋਂ ਬਾਅਦ ਸਰਕਾਰ ਨੇ ਕਿਹਾ ਕਿ ਅਸੀਂ 600 ਜਿਹੜੀ ਯੂਨਿਟ ਆ ਉਹ ਮਾਫ ਕਰਾਂਗੇ। 600 ਯੂਨਿਟ ਤੱਕ ਦਾ ਕੋਈ ਬਿੱਲ ਨਹੀਂ ਆਊਗਾ।
ਤੇ ਇੱਥੇ ਕਈਆਂ ਦੀ 300 ਯੂਨਿਟ ਮੱਚੀ ਆ, ਕਈਆਂ ਦੀ 400 ਯੂਨਿਟ ਮੱਚੀ ਆ। ਹਲਕਾ ਭਦੌੜ ਦਾ ਪਿੰਡ ਭਗਤਪੁਰਾ ਮੋੜ ਆ। ਅਜਿਹੇ ਪਤਾ ਨਹੀਂ ਕਿੰਨੇ ਕੁ ਪਿੰਡ ਹੋਣੇ ਆ ਜਿਹੜੇ ਪਿੰਡਾਂ ਦੇ ਵਿੱਚ ਇਹ ਬਿੱਲ ਆ ਜਿਹੜਾ ਧੜੱਲੇਦਾਰ ਆ ਰਿਹਾ ਗਾ, ਜਿਹੜਾ ਕਿ ਬਿੱਲ ਦੀਆਂ ਜਿਹੜੀਆਂ ਰਕਮਾਂ ਨੇ, ਕੀਮਤਾਂ ਨੇ ਜਿਹੜੀਆਂ ਵੱਧ ਚੜ੍ਹ ਕੇ ਆ ਰਹੀਆਂ ਨੇ। ਕਿਸੇ ਨੂੰ ਮਰਜ਼ੀ ਪੁੱਛ ਲਈਏ ਇਸ ਪਿੰਡ ਦੇ ਵਿੱਚ ਵੀ ਕਿੰਨਾ ਬਿੱਲ ਆਇਆ, ਕਿਸੇ ਨੂੰ 10,000, ਕਿਸੇ ਨੂੰ 5,000, ਕਿਸੇ ਨੂੰ 40,000 ਤੇ ਕਿਸੇ ਨੂੰ 20,000। ਇਹ ਤਸਵੀਰ ਇਸ ਪਿੰਡ ਦੀ ਆ, ਭਗਤਪੁਰਾ ਮੋੜ ਦੀ ਤਸਵੀਰ ਆ। ਅਸੀਂ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਖੜ੍ਹੇ ਆ। ਗੁਰਦੁਆਰਾ ਸਾਹਿਬ ਦੇ ਵਿੱਚ ਖੜ੍ਹ ਕੇ ਮੈਨੂੰ ਨਹੀਂ ਲੱਗਦਾ ਕਿ ਕੋਈ ਬੰਦਾ ਝੂਠ ਬੋਲਦਾ ਹੋਊਗਾ, ਕਿਉਂਕਿ ਸਾਹਮਣੇ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਕਿ ਭੀੜ ਪਈ ਆ ਇਸ ਦਰਬਾਰ ਸਾਹਿਬ ਦੇ ਅੰਦਰ। ਤੇ ਜਿਹੜੇ ਇੱਥੇ ਲੋਕ ਪਹੁੰਚੇ ਨੇ ਉਹ ਲੋਕ ਇਹ ਕਹਿ ਰਹੇ ਨੇ ਕਿ ਸਾਡੇ ਨਾਲ ਧੋਖਾ ਹੋਇਆ, ਸਾਡੇ ਨਾਲ ਫਰੇਬ ਹੋਇਆ। ਬਾਈ ਤੁਹਾਨੂੰ, ਤੁਸੀਂ ਕਾਫੀ ਰਸੀਤਾਂ ਚੱਕੀ ਫਿਰਦੇ ਹੋ, ਕੀ ਆ ਇਹਦਾ? ਆਹ ਦੇਖੋ ਜੀ 48,640 ਰੁਪਏ ਜੀ। ਤੁਹਾਨੂੰ 48,000 ਪੂਰਾ ਅੱਧਾ ਲੱਖ ਆ ਗਿਆ। ਅੱਧਾ ਲੱਖ ਰੁਪਏ ਆ ਗਿਆ ਜੀ। ਦੱਸੋ ਉਹਨੇ ਕੀ ਇਹਦਾ ਕੋਈ ਮਸਲਾ ਹੱਲ ਕਰੀਏ। ਦਿਹਾੜੀ ਮਜ਼ਦੂਰ ਮਿਹਨਤ ਕਰਦੇ ਆ ਜੀ। ਮੰਨ ਕੇ ਚੱਲੋ ਵੀ ਇੱਕ ਮਹੀਂ ਸਾਡੀ ਮਰ ਗਈ, ਐ ਮੰਨ ਲਓ ਤੁਸੀਂ। ਦੱਸੋ ਉਹਨੇ ਮਸਲਾ ਇਹਦਾ ਕੀ ਹੋਣਾ, ਹੱਲ ਹੋਣਾ ਚਾਹੀਦਾ ਜੀ। ਮੁੱਖ ਮੰਤਰੀ ਨੂੰ ਕਹਿ ਦਿਓ ਵੀ ਇੱਕ ਮੱਝ ਲੈ ਦੇ ਸਾਨੂੰ। ਉਹ ਤਾਂ ਸਾਡੇ ਕੋਲੋਂ ਖੋਈ ਜਾਂਦਾ ਜੀ, ਉਹਨਾਂ ਨੇ ਸਾਨੂੰ ਕੀ ਦੇਣੀ ਆ? ਵੀ ਰੁਜ਼ਗਾਰ ਬੰਦਿਆਂ ਦਿਹਾੜੀ ਮਿਹਨਤ ਕਰ ਰਹੇ। ਦੱਸੋ ਇਹਦਾ ਮਸਲਾ ਹੁਣ ਕਿਆ ਹੱਲ ਹੋਣਾ ਚਾਹੀਦਾ? ਕਿਆ ਇਹਨੂੰ ਕਰਾਂ, ਕਿੱਥੋਂ ਭਰਾਂਗੇ ਜੀ? ਇਹ ਤਾਂ ਹੁਣ ਹੱਲ ਭਗਵੰਤ ਮਾਨ ਜੀ ਦੱਸਣਗੇ, ਪੰਜਾਬ ਦੇ ਮੁੱਖ ਮੰਤਰੀ ਨੇ, ਜਾਂ ਕੇਜਰੀਵਾਲ ਜੀ ਦੱਸਣਗੇ, ਜਿਹੜੇ ਪੰਜਾਬ 'ਚ ਆ ਕੇ ਕਹਿੰਦੇ ਬੁੜੀਆਂ ਨੂੰ 1000 ਰੁਪਇਆ ਮਿਲੂਗਾ। ਕਾਹਨੂੰ ਕੁਛ ਨਹੀਂ, ਕੋਈ ਕਿਸੇ ਨੂੰ ਦਿੰਦੇ ਨਹੀਂ ਜੀ, ਬਿਲਕੁਲ ਨਹੀਂ ਦੇ ਰਹੇ ਜੀ। ਝੂਠੇ ਵਾਅਦੇ ਇਹਨਾਂ ਦੇ ਸਰਕਾਰਾਂ ਦੇ। ਅਜੇ ਇਸ ਵੇਲੇ ਕਾਲੀ ਸਰਕਾਰ ਸਾਨੂੰ ਬਹੁਤ ਵਧੀਆ ਰਹੀ ਹੈ ਜੀ। ਕਾਲੀ ਸਰਕਾਰ ਦਾ ਰਾਜ ਨਹੀਂ ਹੈਗਾ। ਕਾਲੀ ਸਰਕਾਰ ਤਾਂ ਰਾਜ ਬਹੁਤ ਵਧੀਆ ਸੀ, ਤੂੰ 100 ਗੁਣੇ ਚੰਗਾ ਸੀਗਾ। ਉਹ ਗੱਲ ਵੀ ਸੁਣਦੇ ਸੀ, ਚਾਹੇ ਕਿਵੇਂ ਸੀ। ਆਮ ਜੱਟਾਂ ਵਾਸਤੇ, ਛੋਟੇ ਲੋਕਾਂ ਵਾਸਤੇ ਬਹੁਤ ਵਧੀਆ ਚੀਜ਼ ਸੀ। ਇਹਨਾਂ ਨੇ ਤਾਂ ਜਮਾਂ ਬੇੜਾ ਵਾਹ ਕੇ ਰੱਖਿਆ। ਬਦਲਾਅ ਦੇ ਨਾਂ ਤੇ ਵੋਟਾਂ ਤੁਸੀਂ ਪਾਈਆਂ ਹੋਣੀਆਂ ਸਾਰਿਆਂ ਨੇ। ਠੱਗੀ ਮਾਰ ਕੇ ਲੈ ਗਏ ਲੋਕਾਂ ਨਾਲ, ਬਸ ਠੱਗੀ ਵੱਜ ਗਈ। ਲੋਕ ਲੁੱਟੇ ਮਹਿਸੂਸ ਕਰ ਰਹੇ ਆ ਆਪ ਨੂੰ। ਕਣਕ ਵੀ ਨਹੀਂ ਮਿਲਦੀ। ਕਣਕ ਵੀ ਮਿਲਦੀ ਨਹੀਂ, ਮੁਫਤ ਵਾਲੀ ਮਿਲਦੀ ਹੈ, ਦੂਜੀ ਮਿਲਣੀ ਬੰਦ ਕਰਤੀ। ਜਿਹੜੀ 2 ਰੁਪਏ ਕਿਲੋ ਵਾਲੀ ਆਉਂਦੀ ਸੀ ਉਹ ਆਈ ਨਹੀਂ ਹੈਗੀ। ਹਾਂਜੀ, ਪਹਿਲਾਂ ਫਰੀ ਮਿਲਦੀ ਰਹੀ ਹੈ। ਹਾਂ 30 ਕਿਲੋ ਵਾਲੀ 30 ਕਿਲੋ ਮਿਲਦੀ ਸੀ ਮੈਂਬਰ ਨੂੰ। ਹਾਂਜੀ, ਉਹ ਵੀ ਬੰਦ ਕਰਤੀ ਜੀ। ਤਹਿਸੀਲਦਾਰ ਦੇ ਵਗ ਜੋ ਕੋਈ ਬੰਦਾ ਕੌਣ ਕਹੇ ਵੀ ਮੈਂ ਮੁਫਤ ਕੰਮ ਕਰਾ ਕੇ ਲਿਆ, ਕੋਈ ਨਹੀਂ। ਅਸੀਂ ਵਸੀਅਤ ਕਰਾਉਣੀ ਸੀਗੀ, ਇਹੋ ਜਿਹੇ ਚਮਚੇ ਰੱਖੇ ਹੋਏ ਮੂਹਰੇ। ਮੇਰੀ ਭੂਆ ਦੇ ਮਾੜੀ ਜਿਹੀ ਸੱਟ ਵੱਜ ਗਈ ਸੀਗੀ, ਉਹਦੇ ਨਾਲ ਥੋੜਾ ਜ਼ਮੀਨ ਸੀਗੀ 11-12 ਕਨਾਲਾਂ। ਅਸੀਂ ਮੈਂ ਕਿਹਾ ਚੱਲ ਰਜਿਸਟਰਡ ਵਸੀਅਤ ਕਰਾ ਲੈਂਦੇ ਹਾਂ। ਚਲੋ ਜੀ ਬਾਗੇ, ਉਹਦੇ ਮਾੜੀ ਜਿਹੀ ਸੱਟ ਵਿੱਚ ਥੋੜੀ ਬੋਲਦੀ ਘੱਟ ਸੀ। ਚਲੋ ਉਹ ਕਹਿੰਦੇ ਵੀ ਇਹਦੀ ਨਹੀਂ ਹੋਣੀ। ਮੈਂ ਕਿਹਾ ਯਾਰ ਇਹ ਤਾਂ ਕੰਮ ਖਰਾਬ ਹੋ ਜੂ। ਮੈਂ ਕਿਹਾ ਮੇਰੇ ਭੂਆ ਦੇ ਮੁੰਡਿਆਂ ਨੂੰ ਚੜ੍ਹ ਜੂ ਵੀ ਇਹ ਤਾਂ ਕੰਮ ਸਾਡਾ, ਆਹੀ ਜ਼ਮੀਨ ਆ ਸਾਡੇ ਕੋਲ ਥੋੜੀ। ਮੁੜ ਕੇ 10,000 ਰੁਪਇਆ ਲੈ ਕੇ ਸਾਡੇ ਨਾਲ ਵਸੀਅਤ ਕਰ ਦਿੰਦੇ ਆ। 10,000 ਰੁਪਇਆ ਲੈ ਕੇ ਭੂਆ ਬੋਲਣ ਲੱਗ ਗਈ। ਹਾਂ, ਉਦੋਂ ਭੂਆ ਵੀ ਬੋਲਣ ਲੱਗ ਗਈ, ਤੁਰਨ ਵੀ ਲੱਗ ਗਈ, ਤੁਰ ਕੇ ਅੰਦਰ ਫੋਟੋ ਵੀ ਖਿੱਚ ਕੇ ਵਸੀਅਤ ਵੀ ਹੋ ਗਈ, ਸਾਰਾ ਕੁਝ। ਆਹ ਹਾਲ ਹੈ ਸਰਕਾਰਾਂ ਦਾ। ਬਿਲਕੁਲ ਵੱਧ ਗਿਆ ਕੰਮ। ਇਹ ਤਸਵੀਰ ਵਸੀਅਤ ਤੇ ਲੱਗਿਆ ਹੈਗਾ, 10,000 ਰੁਪਇਆ ਉਹਨਾਂ ਨੇ ਉਹ ਲਿਆ, ਲੈ ਲਿਆ। 20,000 ਰੁਪਇਆ ਲੱਗ ਗਿਆ। 6500 ਰੁਪਇਆ ਦਾ 5-4,000 ਰੁਪਇਆ ਖਾਣ ਪੀਣ ਵਾਲਿਆਂ ਨੂੰ ਵੀ ਦਿੱਤਾ ਹੋ ਵੀ ਚਲੋ ਯਾਰ ਤੁਸੀਂ ਚਾਹ ਪੀ ਲਓ, ਜਾਂ ਗੱਡੀ ਗੁੱਡੀ ਲੈ ਕੇ ਗਏ 25-30,000 ਰੁਪਏ 'ਚ ਕੰਮ ਪੈ ਗਿਆ ਸਾਨੂੰ। ਇਹ ਨਿਕਾਇਆ ਨਾਲੇ ਸਾਡੀ ਸਗੀ ਭੂਆ ਸੀ, ਕੋਈ ਆਪਾਂ ਗਲਤ ਨਹੀਂ ਸੀ ਕਰਾ ਰਹੇ। ਪਿੰਡ ਦਾ ਨੰਬਰਦਾਰ ਨਾਲ ਸੀ, ਸਭ ਕੁਝ ਸੀ, ਪਰ ਨਹੀਂ, ਕਹਿੰਦੇ ਹੋਣਾ ਹੀ ਨਹੀਂ ਤੁਹਾਡਾ, ਇਹ ਕਾਮਲੀ ਹੈ ਜੀ ਫਲਾਨਾ। ਤਾਂ ਜਦੋਂ ਪੈਸੇ ਦੇ ਤੇ ਫਿਰ ਕੋਈ ਕਾਮਲਾ ਨਹੀਂ, ਕੋਈ ਕੁਛ ਨਹੀਂ ਕਰਤੀ। ਤੁਹਾਨੂੰ ਬਿੱਲ ਆਇਆ ਹੈਗਾ। ਇੱਕ ਵੀਡੀਓ ਮੈਨੂੰ ਆ ਯਾਦ ਆ ਗਿਆ ਹੁਣ ਖੜੇ ਨੂੰ। ਇੱਕ ਵੀਡੀਓ ਦੇਖੀ ਹੋਣੀ ਕੱਲ, ਸਾਰਿਆਂ ਨੇ ਵਾਇਰਲ ਹੋਈ ਹੈਗੀ, ਦੇਖੀ ਆ ਸਾਰਿਆਂ ਨੇ ਵੀਡੀਓ ਉਹ ਇੱਕ? ਹਾਂਜੀ, ਸਾਨੂੰ ਵੀ ਆ ਗਿਆ ਜੀ। ਕਿੰਨਾ ਆ ਗਿਆ ਤੁਹਾਨੂੰ? ਆ ਗਿਆ ਸਾਨੂੰ ਮਾਫ ਸੀਗਾ BPL ਕਰਕੇ। ਹਾਂ, ਤੇ ਹੁਣ ਸਾਨੂੰ ਇਹ 3-4 ਮਹੀਨੇ ਆ ਗਏ, ਮੁੜ ਕੇ ਫਿਰ ਹੁਣ ਨਹੀਂ ਆਈ ਜਾਂਦਾ। ਮਾਫ ਕਰਕੇ ਮਗਰੋਂ ਫੇਰ ਲੈ ਜਾਂਦੇ ਨੇ। ਮੈਂ ਬਿਮਾਰ ਰਹਿਣਾ, ਡੱਬੀ ਜੀ ਪਾਈ ਆ ਮੇਰੇ ਪੇਟ ਜੀ, ਬਣਾਓ ਰਿਆ ਤਾਂ ਤੇ ਹੁਣ ਭਰੀਏ ਕਿੱਥੋਂ? ਮਾਫੀ ਦੇ ਕੇ ਲੋਕਾਂ ਨੂੰ ਤਾਂ ਲੁੱਟ ਲਾ ਕੇ ਨਾ। ਹਾਂਜੀ, ਤੁਹਾਨੂੰ ਵੀ ਆਇਆ ਸੀ ਬਿੱਲ, ਤੁਸੀਂ ਕਹਿੰਦੇ ਸੀ? ਅੱਛਾ, ਇਹ ਜਦੋਂ ਆਉਂਦਾ ਨਾ ਬਿੱਲ, ਹਾਂਜੀ ਹਾਂ, ਜਦੋਂ ਬਿੱਲ ਆਉਂਦਾ ਅੱਧੇ ਬੰਦੇ ਤਾਂ ਉਹੀ ਦੌਰਾ ਪੈ ਕੇ ਮਰ ਜਾਂਦੇ ਨੇ। ਕਿਸੇ ਨੂੰ ਜਿਹਨੂੰ 200-300 ਰੁਪਈਆ ਦਿਹਾੜੀ ਹੈ, ਉਹਨੂੰ 40,000 ਤੋਂ ਘੱਟ ਬਿੱਲ ਆਉਂਦਾ ਨਹੀਂ। ਉਹ ਅੱਧਿਆਂ ਦਾ ਉਹੀ ਅਟੈਕ ਹੋ ਜਾਂਦਾ, ਕਈ ਉਹੀ ਮਰਨ ਵਾਲੀ ਹੋ ਜਾਂਦੇ ਆ ਵੀ ਹੁਣ ਕਿੱਥੋਂ ਭਰਾਂਗੇ। ਜੇ ਨਹੀਂ ਭਰਦੇ ਤਾਂ ਉਹ ਲਾ ਕੇ ਲੈ ਜਾਂਦੇ ਆ ਵੀ ਮੀਟਰ ਲਾਉਣੇ ਆ। ਅਗਲਾ ਫਿਰ ਕੀ ਕਰੇ ਜੀ? ਇਹਨਾਂ ਨੇ ਤਾਂ ਇਹ ਦੇਖੋ ਕੋਈ ਸਮਝ ਨਹੀਂ ਆਉਂਦੀ। ਸਾਰੀ ਦੁਨੀਆ ਨੂੰ ਜਿਹੜੇ ਆਗੂਕਾਰ ਹੈ ਉਲਝਾਅ 'ਚ ਪਾਈ ਫਿਰਦੇ ਆ ਵੀ ਇਹ ਦੁਨੀਆ ਨਾਲ, ਪਬਲਿਕ ਨਾਲ ਕਿਉਂ ਠੱਗੀ ਮਾਰਦੇ ਆ। ਪਹਿਲਾਂ 1000 ਰੁਪਈਆ ਕਿਹਾ ਸੀ, ਕਹਿੰਦਾ ਲੱਗਾ ਮਹਿਲਾ, ਜਿਹੜੀ ਮਹਿਲਾ ਸਾਨੂੰ ਤਾਂ ਪਤਾ ਨਹੀਂ, ਬੁੜੀਆਂ ਨੂੰ
ਬਈ ਬੁੜੀਆਂ ਨੂੰ 1000 ਰੁਪਈਆ ਮਹੀਨੇ ਦਾ ਮਿਲਿਆ ਕਰੂਗਾ, ਨਾ ਤੇ ਉਹ ਮਿਲਿਆ, ਇਹਨਾਂ ਨੇ ਪੰਜੀ ਨਹੀਂ ਦਿੱਤੀ। ਕਿਸੇ ਨੂੰ 50,000, ਕਿਸੇ ਨੂੰ 60,000, ਕਿਸੇ ਨੂੰ 40,000 ਰੁਪਏ ਤੋਂ ਬਿੱਲ ਘੱਟ ਨਹੀਂ। ਅੱਧੇ ਬੰਦੇ ਤਾਂ ਉਦੋਂ ਹੀ ਦਿਲ ਛੱਡ ਜਾਂਦੇ ਆ ਵੀ ਹੁਣ ਕਿਵੇਂ ਕੀ ਬਣੂ। ਜੇ ਨਹੀਂ ਬਿੱਲ ਭਰਦੇ ਤਾਂ ਉਹ ਮੀਟਰ ਪੱਟ ਕੇ ਲੈ ਜਾਂਦੇ ਆ, ਜੇ ਕੁੰਡੀ ਲਾਉਂਦੇ ਆ ਤਾਂ ਦੂਏ ਤੀਏ ਦਿਨ ਆਉਂਦੇ ਆ ਉਹ ਤਾਰਾਂ ਲਾ ਕੇ ਲੈ ਜਾਂਦੇ ਆ। ਵੀ ਲੋਕ ਇਹ ਇੰਨੇ ਪਰੇਸ਼ਾਨ, ਇਹਨਾਂ ਲੋਕਾਂ ਨੂੰ ਠੱਗੀ ਕਿਉਂ ਮਾਰਦੇ ਆ ਤੇ ਕਿਉਂ ਇੰਨੇ ਇਹ ਕਰਦੇ ਆ। 420 ਕੋਈ ਵੀ ਬਾਂਝੇ 420 ਤੋਂ ਬਿਨਾਂ ਇਹਨਾਂ ਤੋਂ ਰਿਹਾ ਹੀ ਨਹੀਂ ਜਾਂਦਾ। ਵੀ ਮਹਿਲ ਉਸਰੇ ਪਏ ਆ, ਤੂੰ ਗਰੀਬਾਂ ਕਿੰਨੀ ਤੇ ਨਿਗਾਹ ਮਾਰੋ ਮਾੜੀ ਮੋਟੀ, ਵੀ ਇਹਨਾਂ ਤੋਂ ਕਿੱਥੋਂ ਭਰਨ ਵੀ ਬਿੱਲ। ਤੁਹਾਡਾ ਐਮਐਲਏ ਤਾਂ ਆਪ ਗਰੀਬ ਆ, ਉਹ ਕਹਿੰਦਾ ਮੈਂ ਤਾਂ ਆਪ ਆਮ ਘਰ ਚੋਂ ਉੱਠਿਆ ਮੋਬਾਈਲ ਵੇਚਦਾ ਰਿਹਾ, ਕਹਿੰਦਾ ਮੈਂ। ਸਾਨੂੰ ਜੀ ਅਸੀਂ ਕੋਈ ਪੜ੍ਹੇ ਲਿਖੇ ਤਾਂ ਬੰਦੇ ਹੈ ਨਹੀਂ, ਸਾਨੂੰ ਤਾਂ ਇੰਨਾ ਪਤਾ ਨਹੀਂ। ਜਦੋਂ ਅਸੀਂ ਤਾਂ ਆਏ ਆ ਵੀ ਜਦੋਂ ਦੁਨੀਆ ਕਹਿ ਦਿੰਦੀ ਆ ਵੀ ਐਕਟੀ ਇਹਨੂੰ ਝਾੜੂ ਵਾਲੇ ਨੂੰ ਦੇਖੀਏ ਵੀ ਕੀ ਕਰਦਾ ਹੈ। ਝਾੜੂ ਵਾਲੇ ਕੰਨੀ ਸਾਰਾ ਮੁਲਕ ਹੀ ਹੋ ਗਿਆ। ਉਹਨੂੰ ਹਾਂਜੀ ਉਹਨੂੰ ਜਿਤਾਤਾ, ਉਹ ਪਤੰਦਰ 50,000 ਤੋਂ ਕਿਸੇ ਨੂੰ ਬਿੱਲ ਹੀ ਨਹੀਂ ਘੱਟ ਭੇਜਦਾ। ਆ ਗਿਆ ਨਜ਼ਾਰਾ ਦੇਖ ਕੇ, ਬਦਲਾਅ ਆ ਗਿਆ ਪੂਰਾ। ਨਜ਼ਾਰਾ ਤਾਂ ਹੁਣ ਆਪ ਹੀ ਆਈ ਜਾਂਦਾ। ਹੁਣ ਬਿੱਲ ਤਾਂ ਭਰੇ ਨਹੀਂ ਜਾਂਦੇ, ਕਿਹੜਾ ਬਿੱਲ ਤਾਂ ਮਾਫ ਕਰਾਓ ਨਾ। ਹੁਣ ਗੱਲ ਕੀ ਕਰਦੇ ਹੋ ਜਦੋਂ ਖੁੰਡ ਤੇ ਬੈਠਦੇ ਹੋ? ਪਹਿਲਾਂ ਤਾਂ ਚਲੋ ਗੱਲ ਹੁੰਦੀ ਸੀ ਵੀ ਆਹ ਮੱਝ ਖਰੀਦ ਲਈ, ਆਹ ਕੱਟਾ ਖਰੀਦ ਲਿਆ, ਵੇਚਤਾ। ਹੁਣ ਕੀ ਗੱਲਾਂ ਕਰਦੇ ਹੋ? ਹੁਣ ਕਹਿੰਦੇ ਵੀ ਇਹਨੂੰ ਗਾਹਾਂ ਵਾਸਤੇ ਨੂੰ ਭਾਈ ਜਾਵਾਂ ਵੋਟ ਨਹੀਂ ਪਾਉਣੀ। ਯਾਰ ਸਿੱਧੀ ਗੱਲ ਹੈ, ਇਹਦੇ 'ਚ ਕੀ ਆ ਹੁਣ ਵੀ ਇਹਨੇ ਤਾਂ ਪੱਠਾ ਬਹਾਤਾ ਲੋਕਾਂ ਨੂੰ। 50,000 ਬਿੱਲ ਆਈ ਜਾਂਦਾ ਤੇ ਇੱਥੋਂ ਕੁ ਤੱਕ ਹੀ ਹੁੰਦਾ ਵੀ ਜਿਹੜਾ ਸਿਲੰਡਰ ਹੈ ਉਹ ਪਹਿਲਾਂ ਤਾਂ 5 ਸਾਲ ਪੂਰਾ ਤੇਜ਼ ਰੱਖਦੇ ਆ, ਜਦੋਂ ਵੋਟਾਂ ਦਾ ਟਾਈਮ ਆ ਜਾਂਦੇ ਆ ਉਦੋਂ 2-4-500 ਰੁਪਈਆ ਮੰਦਾ ਕਰ ਦਿੰਦੇ ਆ। 10-20 ਦਿਨ ਚ ਮਹੀਨਾ ਕਰ ਦੇਣ ਤੇ ਚਲੋ ਫਿਰ ਉਹੀ ਬਾਹਾਂ ਕੁਹਾੜੀ ਫੇਰ ਹੋ ਜਾਂਦਾ ਇਹਨਾਂ ਦਾ। 900 ਦਾ ਕਰੇ, ਕੱਲ 200 ਫਿਰ ਵਧਾਤਾ ਸਿਲੰਡਰ ਦਾ। ਕਿਵੇਂ ਬਾਈ? ਪਹਿਲਾਂ 900 ਸਿਲੰਡਰ ਕਰਤਾ ਸੀ ਜੀ, ਕੱਲ 200 ਰੁਪਿਆ ਫਿਰ ਵਧਾਤਾ ਸਿਲੰਡਰ। 1100 ਦਾ ਫਿਰ ਕਰਤਾ ਦੁਬਾਰੇ। 1100 ਦਾ? ਹਾਂ 1135 ਰੁਪਏ ਦਾ ਜੀ। ਕਿੰਨੇ ਬੰਦੇ ਆ ਜਿਹੜੇ, ਇੱਕ ਮਿੰਟ ਪਿੱਛੇ ਨੂੰ ਕੈਮਰਾ ਕਰ ਲਾ ਮਾੜਾ ਜਿਹਾ, ਆਪਾਂ ਸਾਰਿਆਂ ਨੂੰ ਪੁੱਛਦੇ ਆ, ਹੱਥ ਖੜੇ ਕਰ ਦੇਣਗੇ ਇਹ। ਮੈਨੂੰ ਹੱਥ ਖੜਾ ਕਰਕੇ ਜਵਾਬ ਦੇ ਦਿਓ ਹਨਾ। ਹਾਂ 600 ਯੂਨਿਟ ਮਾਫ ਆ ਤੇ 300 ਜਿਹਦਾ 32 ਆਇਆ ਉਹਨੂੰ ਬਿੱਲ ਕਾਹਦਾ ਭੇਜਦੇ ਆ? 300 250 300 250 ਯੂਨਿਟ ਆਈ ਹੈ, ਉਹ ਬਿੱਲ ਕਾਹਦਾ ਭੇਜ ਰਹੇ ਆ? ਇਹ ਸਰਕਾਰ ਨੂੰ ਸਾਨੂੰ ਜਵਾਬ ਤਾਂ ਦੇਣ ਵੀ ਉਹ ਬਿੱਲ ਕਾਹਦਾ ਆਉਂਦਾ। ਜੇ ਬਿੱਲ ਖੜਾ ਹੋਵੇ ਫਿਰ ਤਾਂ ਪਾ ਸਕਦੇ ਆ, ਜਦੋਂ ਖੜਾ ਹੀ ਨਹੀਂ ਕਲੀਅਰ ਬਿੱਲ, ਇਹ ਦੁਬਾਰੇ ਕਿਉਂ ਪਾਉਂਦੇ ਆ ਜੀ? ਕਾਹਦਾ ਪਾਉਂਦੇ ਆ? ਫਿਰ 600 ਕਾਹਦਾ ਮਾਫ? 250 ਦਾ 300 ਦਾ ਬਿੱਲ ਭੇਜੀ ਜਾਂਦੇ। 250 ਯੂਨਿਟ ਮੱਚੇ, 300 ਯੂਨਿਟ ਮੱਚੇ, ਬਿੱਲ ਆਉਂਦਾ 5-5 ਹਜ਼ਾਰ। ਇਹ ਕਾਹਦਾ ਭੇਜਦੇ ਆ ਜੀ? ਗੌਰਮੈਂਟ ਨੂੰ ਇਹੀ ਬੇਨਤੀ ਕਰਦੇ ਆ ਵੀ ਲੁੱਟ ਮਚਾ ਰਹੀ ਹੈ ਗੌਰਮੈਂਟ, ਸਰਕਾਰ ਜਿਹੜੀ ਆਈ ਆ ਬਿਲਕੁਲ ਲੁੱਟ ਮਚਾਉਂਦੀ ਆ। ਹਾਂਜੀ ਇੱਕ ਮਿੰਟ, ਕਿੰਨੇ ਬੰਦੇ ਆ ਜਿਹੜੇ ਲਾਭ ਸਿੰਘ ਉਗੋਕੇ ਨੂੰ ਵੋਟਾਂ ਤੋਂ ਬਾਅਦ ਮਿਲੇ ਆ? ਕੋਈ ਨਹੀਂ ਮਿਲਿਆ ਜੀ। ਆਇਆ ਨਹੀਂ ਨਾ ਜਮਾ ਨਹੀਂ ਆਇਆ ਲਾਭ ਸਿੰਘ। ਵੋਟਾਂ ਪਵਾ ਕੇ ਮੁੜ ਕੇ ਜਮਾ ਠੱਗੀ ਮਾਰ ਕੇ ਭੱਜ ਗਏ, ਕਿਸੇ ਨੇ ਬਖਾਲੀ ਵੀ ਨਹੀਂ ਦਿੱਤੀ ਸਾਨੂੰ। ਇੱਥੇ ਕੋਈ ਬਰੇ ਖੱਪੇ ਤੇ ਵੀ ਨਹੀਂ ਆਉਂਦੇ। ਵੋਟਾਂ ਪਾਈਆਂ ਨੇ, ਜਿਤਾਇਆ ਹੈਗਾ, ਸਪੋਰਟ ਕਰੀਏ ਉਹਦੀ। ਆ ਨਾਲ ਲੱਭੀ ਵੀ ਸੀ ਉਹਦੇ, ਤੇ ਮੁੜ ਕੇ ਸਾਡੇ ਨੂੰ ਯਾਦ ਨਹੀਂ ਪੁੱਛੀ। ਕੋਈ ਵੀ ਸਾਡੇ ਆਦੇ ਦੁੱਖ ਸੁੱਖ ਦੇ ਵਿੱਚ ਆਇਆ ਹੋਵੇ, ਚਾਹੇ ਕੋਈ ਸਾਡਾ ਵੀ ਕੀ ਇਹਨਾਂ ਦਾ ਵਿਚਾਰਾਂ ਦਾ ਗਰੀਬਾਂ ਦਾ ਰੱਖਿਆ ਨਹੀਂ ਪੈਰ? ਨਹੀਂ ਜੀ, ਪੈਰ ਹੀ ਨਹੀਂ ਰੱਖਿਆ। ਜਿੱਦੇ ਦੇ ਜੁੱਤੇ ਆ ਉਦੋਂ ਬਾਅਦ ਇਹਨਾਂ ਨੇ ਪੈਰ ਹੀ ਨਹੀਂ ਰੱਖਿਆ ਪਿੰਡ 'ਚ। ਉਹ ਤਾਂ ਕਹਿੰਦੇ ਜੀ ਸੱਥਾਂ ਜੋ ਸਰਕਾਰ ਚੱਲੂ ਇੰਨੇ ਕ ਬੰਦਿਆਂ ਨੂੰ ਅਸੀਂ ਮਿਲ ਲਿਆ ਕਰਾਂਗੇ। ਨਹੀਂ ਜੀ, ਕੋਈ ਨਹੀਂ ਆਉਂਦਾ ਜੀ, ਕੋਈ ਨਹੀਂ ਆਉਂਦਾ। ਗੱਲਾਂ ਨੇ ਉਹਨਾਂ ਦੀਆਂ। ਹੁਣ ਸਾਨੂੰ ਬਾਦਲ ਵਰਗੀ ਸਰਕਾਰ ਕਾਹਨੂੰ ਆਉਂਦੀ ਹੈ? ਦੇਖ ਲੈ 25 ਸਾਲ ਮੁੱਖ ਮੰਤਰੀ ਜਿਹੜਾ ਬਾਦਲ ਨਜ਼ਾਰੇ ਦੇ ਗਿਆ ਗਰੀਬਾਂ ਨੂੰ। ਕੁੜੀਆਂ ਨੂੰ ਜਿਹੜਾ ਵਿਆਹ ਵਾਲੇ ਸਕਣ ਸਕੀਮ ਦਿੱਤੀ, ਉਹ ਨਾਲ ਦੀ ਨਾਲ ਹੀ ਉਹਦੇ ਦੂਜੇ ਦਿਨ ਹੀ ਖਾਤੇ 'ਚ ਪੈ ਜਾਂਦਾ ਜੀ। ਕੋਈ ਕੰਮ ਕਰਨਾ ਦੂਜੇ ਹੱਥ ਕੋਈ ਰਸਮ ਨਹੀਂ, ਸਿੱਧਾ ਹੀ ਕੰਮ ਹੋ ਜਾਂਦਾ ਜੀ। ਇਹ ਤਾਂ ਲੁੱਟ ਮਚਾਈ ਬੈਠੇ ਸਾਰੇ ਠੱਗ ਨੇ। ਯਾਦ ਆਉਂਦੀ ਆ ਬਾਦਲ ਸਾਹਿਬ ਦੀ? ਆ ਗਈ ਪਿੰਡਾਂ ਦੇ ਵਿੱਚ ਰੋਈ ਜਾਂਦੇ ਹੁਣ ਜੀ, ਬਾਦਲ ਨੂੰ ਯਾਦ ਕਰਦੇ। ਜੇ ਬਿੱਲ ਆਏ ਹੁਣ ਗਰੀਬ ਬੰਦਾ ਉਹ 50,000 ਭਰਨਾ, ਬੁੜੀ ਵੇਚ ਕੇ ਲਿਆ ਕੇ ਭਰੂ। ਡੱਕਾ ਨਹੀਂ ਉਹਦੇ ਕੋਲ, ਟਾਈਮ ਪਾਸ ਕਰਨ ਵਾਲੇ ਬੰਦੇ ਗਰੀਬ। ਹੁਣ ਕਿੱਥੋਂ ਦੇ? ਸਾਡੇ ਕੋਲ ਕਿਸੇ ਕੋਲ ਜਾਇਦਾਦ ਹੈ ਨਹੀਂ ਵੀ ਭਰ ਦਿਆਂਗੇ। ਇਹ ਜਿਹੜੀ ਬਾਦਲ ਸਰਕਾਰ ਬਹੁਤ ਚੰਗੀ ਜੀ। ਆਹ ਜਿਹੜੇ ਲਟੇਰੇ ਨੇ ਸਾਰੇ ਖਾਣ ਵਾਲੇ ਠੱਗ ਸਾਰੇ ਰਲੇ ਹੋਏ। ਬਿਲਕੁਲ। ਤਾਂ ਇਹ ਤਸਵੀਰ ਮੈਂ ਤੁਹਾਡੇ ਨਾਲ ਇਸੇ ਕਰਕੇ ਸਾਂਝੀ ਕੀਤੀ ਅੱਜ ਕਿ ਬਿੱਲ ਆ ਜਿਹੜਾ 40 ਤੋਂ 50,000 ਆਇਆ, ਪਰ ਲੋਕ ਕਹਿ ਰਹੇ ਨੇ ਕਿ ਪਹਿਲਾਂ ਵਾਲੀਆਂ ਸਰਕਾਰਾਂ ਬਹੁਤ ਚੰਗੀਆਂ ਸੀ। ਪਹਿਲਾਂ ਵਾਲੀਆਂ ਸਰਕਾਰਾਂ ਦੇ ਹੁੰਦੇ ਹੋਏ ਸਾਨੂੰ 1 ਰੁਪਿਆ ਬਿੱਲ ਦਾ ਨਹੀਂ ਸੀ ਭਰਨਾ ਪੈਂਦਾ। ਬੇਸ਼ੱਕ ਉਹ ਕਹਿੰਦੇ ਅਕਾਲੀਆਂ ਦੀ ਸਰਕਾਰ ਸੀ, ਬੇਸ਼ੱਕ ਉਹ ਕਾਂਗਰਸੀਆਂ ਦੀ ਸਰਕਾਰ ਸੀ, ਪਰ ਸਰਕਾਰ ਸੀ ਜਿਹੜੀ ਉਹ ਪਹਿਲਾਂ ਵਾਲੀ ਚੰਗੀ ਸੀ। ਇਹਨਾਂ ਲੋਕਾਂ ਦਾ ਇਹ ਕਹਿਣਾ ਹੈਗਾ। ਤੇ ਤਸਵੀਰ ਮੈਂ ਸਾਂਝੀ ਕਰਨ ਦੀ ਕੋਸ਼ਿਸ਼ ਕੀਤੀ ਆ। ਕੋਸ਼ਿਸ਼ ਇਹ ਵੀ ਰਹੇਗੀ ਕਿ ਅਗਲੇ ਪਿੰਡਾਂ ਦੇ ਵਿੱਚ ਵੀ ਜਾਇਆ ਜਾਵੇ, ਉਹਨਾਂ ਪਿੰਡਾਂ ਦੇ ਵਿੱਚ ਵੀ ਜਿਹੜੀ ਕਿ ਗੱਲਬਾਤ ਕੀਤੀ ਜਾਵੇ। ਇੱਕ ਗੱਲ ਮੈਨੂੰ ਹੋਰ ਦੱਸੋ, ਤੁਹਾਡੇ ਪਿੰਡ ਦੇ ਵਿੱਚ ਡਿਸਪੈਂਸਰੀ ਹੈ, ਕੋਈ ਹਸਪੀਟਲ? ਕੋਈ ਨਹੀਂ ਹੈਗਾ ਜੀ, ਕੁਛ ਵੀ ਹੈ ਨਹੀਂ ਪਿੰਡ 'ਚ। ਸਾਡੇ ਨਹੀਂ ਹੈਗਾ ਜੀ, ਕੋਈ ਸਹੂਲਤ ਹੈ ਨਹੀਂ ਜੀ, ਕੋਈ ਸਹੂਲਤ ਹੈ ਨਹੀਂ ਸਾਡੇ ਪਿੰਡ 'ਚ। ਛੱਪੜ ਵੀ ਹੈ ਨਹੀਂ, ਪਾਣੀ ਦਾ ਵਿਕਾਸ ਹੈ ਨਹੀਂ। ਇੱਥੇ ਆ ਸਾਰਾ ਨਰਕ ਲੱਗਿਆ ਪਿਆ ਪਿੰਡ 'ਚ।
ਕੋਈ ਸਹੂਲਤ ਹੈ ਨਹੀਂ ਪਿੰਡ 'ਚ ਕੋਈ ਸਹੂਲਤ ਨਹੀਂ ਆ। ਬੱਟੇ ਦਾ ਪਾਏ ਪਏ ਸੀ ਪਰਲੇ ਪਾਸੇ। ਹਾਂਜੀ ਉਹ ਮੰਡੀ ਦੀ ਸੜਕ ਬਣਦੀ ਹੈ ਜੀ, ਮੰਡੀ ਵਾਲੀ ਮੰਡੀ ਸੜਕ ਬਣਦੀ ਹੈ। ਵਾਟਰ ਬਾਕਸ ਦਾ ਨਹੀਂ ਕੋਈ ਸਾਂਭ ਰਿਹਾ ਉਹਨੂੰ, ਨਾ ਕੋਈ ਸਰਕਾਰ ਸਾਂਭਦੀ ਆ, ਨਾ ਕੋਈ ਪੰਚਾਇਤ ਸਾਂਭ ਰਹੀ ਆ ਵਾਟਰ ਬਾਕਸ ਨੂੰ ਵੀ ਜੀ। ਬਸ ਉਹ ਤੇਰੇ ਮੇਰੇ ਵਰਗੇ ਲੋਕ ਜੋ ਵਿਗੜਤੇ ਹੋ ਜਾਂਦੇ, ਤੇਰੇ ਮੇਰੇ ਵਰਗੇ ਲੋਡ ਕਰਾ ਕੇ ਪਾਣੀ ਵਰਤਦੇ ਆ ਜੀ ਉਹਨੂੰ। ਉਹ ਵੀ ਸਹੀ ਨਹੀਂ ਪਾਣੀ ਸਾਨੂੰ ਆ ਰਿਹਾ ਜੀ। 5 ਸਾਲਾਂ ਬਾਅਦ ਉਹ ਸੜਕ ਹੁਣ ਬਣ ਰਹੀ ਆ, ਉਹ ਵੀ ਹਜੇ ਬੱਟੇ ਹੀ ਪਾਏ ਹੋਏ ਆ, ਸਿਰੇ ਨਹੀਂ ਚੜੀ ਹੋਈ। ਹਾਂਜੀ ਸਾਡੀ ਇਹੀ ਬੇਨਤੀ ਹੈ ਜੀ ਸਰਕਾਰ ਮੂਹਰੇ ਵੀ ਅਸੀਂ ਜਿਤਾਇਆ ਵੀ ਜਿੱਤਿਆ ਵੀ ਹੈ, ਪਿੰਡਾਂ ਦੇ ਭੈਣ ਭਾਈ ਦੇ ਸਹਾਰੇ ਨਾਲ ਜਿੱਤਿਆ। ਸਾਨੂੰ ਇੰਨੀ ਪਰੇਸ਼ਾਨੀ ਆਉਣੀ ਨਹੀਂ ਚਾਹੀਦੀ। ਅੱਗੇ ਨਾਲ ਵੀ ਤੰਗ ਕਰਤਾ ਜੀ ਸਾਨੂੰ ਬਹੁਤ ਜ਼ਿਆਦਾ। ਹਾਂਜੀ 3 ਵਾਰੀ ਜਿੱਤਿਆ ਜੀ ਇੱਥੋਂ ਅਸੀਂ, ਇਹ ਆਮ ਪਾਰਟੀ ਹਾਂ 3 ਵਾਰੀ ਜਿਤਾਏ ਨੇ ਇੱਥੋਂ, ਇੱਕ ਵਾਰੀ ਨਹੀਂ ਜਿਤਾਏ, ਹੁਣ ਵੀ ਜਿਤਾਏ ਨੇ ਇਹ। ਆ ਸਾਡੀ ਫੱਟੀ ਸਮਾਰ ਕੇ ਪਹੁੰਚਦਾ ਇਹ। ਜੋ ਭਗਵੰਤ ਮਾਨ ਕਹਿੰਦੇ ਹੁੰਦੇ ਸੀ ਆ ਕੇ ਇੱਥੇ ਵੀ 4 ਵਜੇ ਨੂੰ ਕੰਮ ਹੋ ਜਾਏ, ਫਿਰ ਕਹਿੰਦੇ ਹਾਂ ਇਹ ਗੱਲ ਸੁਣੀ ਹੋਣੀ ਆ। ਬਥੇਰੀ ਸੁਣਿਆ ਜੀ ਗੱਲਾਂ, ਕਹਿੰਦੇ 4 ਵਜੇ ਤੁਹਾਡਾ ਕੰਮ ਹੋਊਗਾ, ਫਿਕਰ ਨਾ ਕਰੋ ਤੁਸੀਂ। ਸਭ ਕਾ ਇੱਥੇ ਕਹਿ ਕਰੇ ਮੈਂ ਮਾਨ ਕੋ ਤਾਂ ਸਾਡੀਆਂ ਬੁੜੀਆਂ ਨੂੰ ਭਰਜਾਈਆਂ ਬਣਾ ਦਿਆ ਕਰੇ। ਹਾਂ ਲਾ ਕੌਣ ਬਣਾਇਆ ਕਰੇ? ਮਾਨ ਭਗਵੰਤ ਮਾਨ। ਹਾਂ ਮੈਂ ਜੀ ਆਪਣਾ ਮਾਨ ਕੋ ਤਾਂ ਸਾਰੀਆਂ ਮੇਰੀਆਂ ਭਰਜਾਈਆਂ ਹੀ ਲੱਗਦੀਆਂ। ਹੁਣ ਭਰਜਾਈਆਂ ਨੂੰ ਘਲਤਾ 20-40 ਹਜ਼ਾਰ ਬਿੱਲ, ਆਪਾਂ ਬੰਨਤੀ ਪੱਗ। ਹਾਂ ਇੱਥੇ ਕਿਹੜਾ ਗੁਰਦੁਆਰੇ ਉਹਨਾਂ ਨੂੰ ਕਹਿੰਦਾ ਸਾਡਾ ਮਾਨ ਕੋ ਤਾਂ ਉਹਨੂੰ ਜਿੰਨੀਆਂ ਬੁੜੀਆਂ ਸਾਰਿਆਂ ਨੂੰ ਭਰਜਾਈ ਬਣਾ ਦਿਆ, ਜਾ ਕੇ ਉੱਥੇ ਵਿਆਹ ਕਰਾ ਲਿਆ। ਆਪਾਂ ਨੂੰ ਦੇਖ ਲੈ ਦੁਬਾਰੇ। ਹਾਂ ਆਪਾਂ ਇਹਨੇ ਕਿਹਾ ਹੋਇਆ ਤੁਹਾਡੀ ਭਰਜਾਈ ਆ ਗਈ, ਵਿਆਹ ਨਵਾਂ ਵਿਆਹ ਕਰਵਾਇਆ ਮੈਂ ਵੀ ਇਹਦੇ ਨਾਲ ਵੀ ਉਹ ਹੋਣੀ ਚਾਹੀਦੀ ਆ। ਤੁਹਾਨੂੰ ਮਾਰ ਕੇ ਨਹੀਂ ਗਿਆ ਸੀ? ਨਾ ਸਾਨੂੰ ਬਰਾਤ ਲਗਿਆ, ਨਾ ਸਾਨੂੰ ਖਵਾਇਆ ਪਿਆ, ਕੁਝ ਨਹੀਂ ਕਰਿਆ। ਇੱਥੇ ਹੀ ਲਾ ਗਿਆ ਰੱਥੇ, ਇੱਥੇ ਕਰ ਗਿਆ ਕੰਮ ਯਾਰ। ਸਾਡੀ ਜਾਤ ਵੀ ਨਹੀਂ ਪੁੱਛੀ ਕਦੇ। ਮਿੱਠੀਆਂ ਝੇਟਾ ਕਰਕੇ ਸਭ ਤੋਂ ਜੀ ਮਿੱਠੀਆਂ ਝੇਟਾ ਕਰਕੇ ਨਾ ਇਹ ਕੰਮ ਕੀਤਾ ਬਈ, ਹੋਰ ਕੱਖ ਨਹੀਂ। ਬਸ ਤਾਂ ਦੇਲਾ ਤੇਰੇ ਸਾਹਮਣੇ ਬਿੱਲ ਤੈਨੂੰ ਦਿਖਾਤੇ 20,000 ਹਰੇਕ ਨੂੰ ਆ ਗਿਆ। ਹਾਂ ਬਣਾ ਕੇ ਜੀ ਵਿਆਹ ਕਰਾਉਣਾ ਜੀ, ਉਹ ਵਿਆਹ ਕਰਾ ਗਿਆ, ਭਰਜਾਈਆਂ ਬਣਾ ਕੇ ਵੀ ਨਾਲ ਵਿਚੋਲੇ ਵਿਚਾਲੇ ਬਣ ਜਾਣਗੇ। ਕੋਈ ਖੜਾ ਤਾਂ ਹੀ ਨਹੀਂ ਬਰਾਬਰ ਉਹਦੇ ਕੋਈ। ਕਿਉਂ ਵਿਚੋਲੇ ਬਣਾ ਗਿਆ, ਸਾਰੀਆਂ ਬੁੜੀਆਂ ਨੂੰ ਨਾਲ ਰੱਖ ਲਿਆ। ਕੋਈ ਭੈਣ ਸੀ ਉਹਨੂੰ ਵੀ ਭਰਜਾਈ ਬਣਾ ਗਿਆ, ਜੇ ਬੁੜੀ ਸੀ ਉਹਨੂੰ ਵੀ ਭਰਜਾਈ ਬਣਾ ਗਿਆ। ਬਸ ਵਿਆਹ ਕਰਾਉਣਾ ਸੀ, ਵਿਆਹ ਕਰਾ ਗਿਆ ਉਹ ਬਹਾਨੇ ਨਾਲ, ਇੰਨੇ ਨਾਲ ਹੈ ਹੁਣ ਵਿਆਹ ਹੁੰਦਾ ਨਹੀਂ ਸੀਗਾ। ਇਹ ਸਾਰੀ ਸਰਕਾਰਾਂ ਹੀ 25-2500 ਰੁਪਇਆ ਕਰੂੰ, ਹਾਲੇ ਉੱਥੇ ਹੀ ਖੜਾਗਾ। ਦੂਜੀ ਵੀ ਰੁਕੀ ਪਈ ਆ, ਆਉਂਦੀ ਨਹੀਂ ਉਹ ਟਾਈਮ ਨਾਲ। ਸਾਨੂੰ ਬੰਜ ਕੱਟਦਾ ਕਿ ਇੱਥੋਂ ਲੈ ਲੈਂਦੇ ਸੀ, ਸਾਨੂੰ ਕਹਿੰਦਾ ਕਿ ਉੱਥੋਂ ਬੈਂਕ 'ਚ ਲਿਆ ਕਰੋ। ਉੱਥੇ 2 ਦਿਨ ਦੇ ਤੇ ਲਾਤੜੀ ਦੀ ਮਰਦੀ ਦੁਨੀਆ, 1-2 ਤਾਂ ਮੈਂ ਕਹਿੰਦਾ ਦੌਰੇ ਪੈ ਗਏ ਹੋਣਗੇ, 1-2 ਦੇ ਪੈਨਸ਼ਨ ਲੈਣ ਗਏ। ਪੈਨਸ਼ਨ ਲੈਣ ਇਹ ਤੋਂ ਬਾਅਦ ਉੱਤੇ ਲੱਗ ਗਏ ਹੋਣੇ ਨਾ। ਉੱਤੇ ਤਾਂ ਲੱਗਣੀ ਆ ਫਿਰ ਉਹ ਤਾਂ ਸਾਰਾ। ਹੁਣ ਤਾਂ ਸਾਨੂੰ ਇੱਥੇ ਪਿੰਡ 'ਚੋਂ ਲੈਂਦੇ ਸੀਗੇ ਚੰਗੇ, ਕਿ ਉੱਥੇ ਅਸੀਂ ਬੈਂਕ ਜਾਇਆ ਕਰਕੇ ਹੁਣ ਕਿੱਥੋਂ ਜਾ ਤੁਰਿਆ ਮੇਤੋਂ ਨਹੀਂ ਜਾਂਦਾ। ਜਦੋਂ ਹੁਣ ਭਗਵੰਤ ਮਾਨ ਆਉਣਗੇ, ਰੱਬ ਸੁੱਖ ਰੱਖੇ ਵੀ ਇੱਥੇ ਆਉਣ ਤੁਹਾਡੇ ਪਿੰਡ ਦੇ ਵਿੱਚ, ਉਹਨਾਂ ਨੂੰ ਪੁੱਛੋਗੇ ਵੀ ਤੂੰ ਤਾਂ ਸਾਨੂੰ ਬਰਾਤ ਵੀ ਨਹੀਂ ਲੈ ਕੇ ਗਿਆ? ਹਾਂ ਵੀ ਸਾਨੂੰ ਕੀ ਨਹੀਂ ਗਾ, ਫਿਰ ਸਾਰਾ ਕੁਝ ਪੁੱਛਾਂਗੇ ਵੀ ਸਾਨੂੰ ਉੱਥੇ ਤੋੜ ਦਿੰਦਾ। 25-2500 ਰੁਪਇਆ ਕਰਿਆ, ਕਿੱਧਰ ਗਿਆ ਸਾਡਾ ਉਹ? ਉਹੀ ਸਾਡਾ 1500 ਰੁਪਇਆ ਖੜਾ ਜਿਹੜਾ ਪਿੱਛੇ ਕਰਿਆ ਵਾ ਸੀਗਾ ਉਹਨਾਂ ਦਾ। ਅਫਸੋਸ ਹੁੰਦਾ ਵੀ ਅਸੀਂ ਭਗਵੰਤ ਮਾਨ ਨੂੰ ਵੋਟਾਂ ਪਾਈਆਂ, ਉਹਨੇ ਸਾਨੂੰ ਮਾਨ ਦੇ ਗੋਤ ਤੇ ਅਸੀਂ ਵੋਟਾਂ ਪਾਤੀਆਂ। ਮਾਨ ਦੇ ਗੋਤ ਤੇ ਵੋਟਾਂ ਪਾਤੀਆਂ, ਸਾਡਾ ਬੰਦਾ ਇਹ ਜਿੱਤੇ ਆ ਕੇ ਦੇਖ ਲਿਆ, ਇਹਨੂੰ ਦੂਜਿਆਂ ਨੂੰ ਤਾਂ ਦੇਖ ਲਿਆ ਵੀ ਇਹ ਵੀ ਦੇਖ ਲਈਏ, ਹੁਣ ਇਹ ਵੀ ਦੇਖ ਲਿਆ। ਇਹ ਸੀਟ ਤੋਂ ਬਾਈ 3 ਵਾਰੀ ਜਿੱਤਿਆ, ਤਾਂ ਇਹ ਸੀਟ ਤੋਂ ਭਦੌੜ ਸੀਟ ਤੋਂ 3 ਵਾਰੀ ਜਿੱਤਿਆ, ਇੱਕ ਵਾਰੀ ਜਿੱਤਿਆ ਵੀ ਇੱਕ ਵਾਰੀ ਜਿੱਤਿਆ ਆਪਾਂ। ਇਸ ਵਾਰ ਤਾਂ ਸਿਮਰਜੀਤ ਮਾਨ ਨੂੰ ਜਿਤਾਦਾ, ਫਿਰ ਕਿਤੇ ਇਸ ਭਦੌੜ ਹਲਕੇ ਚੋਂ ਸਿਮਰਜੀਤ ਮਾਨ ਵੀ ਜਿੱਤਿਆ, ਸੰਗਰੂਰ ਹਲਕੇ ਚੋਂ ਜਿੱਤੇ ਨੇ ਸਿਮਰਜੀਤ। ਹੁਣ ਤਾਂ ਉਹ ਤਾਂ ਹੋਣਾ ਹੀ ਹੈ ਭਾਈ, ਬਸ ਦੇਖ ਲੈਂਦਾ ਵੀ ਕੱਢਣ ਪਾਉਣ। ਹਾਂ ਮਾਨ ਵੀ ਪੂਰਾ ਚੋਟੀ ਦਾ ਲੀਡਰ ਹੈ, ਪੂਰਾ ਵਧੀਆ ਸਹੀ ਬੰਦਾ ਜੀ। ਉਹ ਜਿਹੜੀ ਗੱਲ ਕਹਿ ਦਿੰਦਾ ਜੀ ਉਹ ਲਿਖ ਦਿੰਦਾ ਵੀ ਆਹ ਕੰਮ ਹੋ ਗਿਆ। ਜਿਹੜੀ ਗੱਲ ਕਹਿ ਦਿੰਦੇ ਮਾਨ ਸਾਹਿਬ ਉਹ ਬਹੁਤ ਸਹੀ ਕਰਦਾ ਜੀ ਗੱਲਾਂ ਮਾਨ ਸਾਹਿਬ। ਆਹ ਜਿਹੜੇ ਦੂਜੇ ਲੰਗਾੜੇ ਵੜ ਗਏ ਤੇ ਆ ਕੇ ਮੁੜ ਕੇ ਕਿਸੇ ਦੇ ਮਰੇ ਤੇ ਨਹੀਂ ਆਉਂਦੇ, ਕਿ ਵਿਆਹ ਸ਼ਾਦੀ ਵਿੱਚ ਕੋਈ ਬੰਦਾ ਨਹੀਂ ਆ ਰਿਹਾ। ਇਹੋ ਜਿਹੇ ਬੰਦੇ ਨੇ ਤੰਗ ਕਰੀ ਬੈਠੇ ਗਰੀਬਾਂ ਨੂੰ, ਸਭ ਨੂੰ ਹੁਣ ਦੁਖੀ ਹੈ ਇਸ ਟਾਈਮ। ਸ਼ੁਕਰੀਆ ਜੀ। ਤਾਂ ਅਸੀਂ ਇਸ ਵਕਤ ਇਸ ਪਿੰਡ ਦੇ ਵਿੱਚ ਖੜੇ ਸੀ, ਤਾਂ ਇਸ ਪਿੰਡ ਦੇ ਨਾਲ ਜਿੰਨੇ ਕੁ ਲੋਕ ਆਏ ਨੇ ਉਹਨਾਂ ਨਾਲ ਗੱਲ ਕੀਤੀ ਆ, ਕਿਉਂਕਿ ਇਹ ਲੋਕ ਉਹ ਆਏ ਨੇ ਜਿਨ੍ਹਾਂ ਨੂੰ 40,000 50,000 20,000 26,000 22,000 4,000 5,000 ਕਿਸੇ ਨੂੰ 5,000 ਤੋਂ ਘੱਟ ਜਿਹੜਾ ਇਸ ਪਿੰਡ ਦੇ ਵਿੱਚ ਬਿੱਲ ਨਹੀਂ ਆਇਆ ਹੋਣਾ, ਕਿਉਂਕਿ ਇਹ ਲੋਕਾਂ ਨੇ ਬਿੱਲ ਵੀ ਆਪਣੇ ਨਾਲ ਚੱਕੀ ਫਿਰਦੇ ਨੇ। ਇੱਕ ਬਾਪੂ ਦਾ ਪੂਰਾ ਲਿਫਾਫਾ ਭਰੀ ਫਿਰਦਾ, ਕਹਿੰਦਾ ਅਕਾਲੀ ਦਲ ਦੇ ਵੇਲੇ ਨਹੀਂ ਬਿੱਲ ਆਇਆ, ਕਾਂਗਰਸ ਦੇ ਵੇਲੇ ਨਹੀਂ ਬਿੱਲ ਆਇਆ, ਤੇ ਹੁਣ ਆ ਜਿਹੜਾ ਉਹ ਬਿੱਲ ਆਉਣਾ ਸ਼ੁਰੂ ਹੋ ਗਿਆ। ਉਹ ਲਿਫਾਫਾ ਦਿਖਾ ਦਿਓ, ਉਹ ਲਿਫਾਫਾ ਭਰਿਆ ਹੋਇਆ ਹੈਗਾ ਬਾਪੂ ਦੇ ਕੋਲੇ, ਪੂਰਾ ਲਿਫਾਫਾ। ਇੱਕ ਇਹ ਸੀ, ਇਹ ਦੇਖੋ ਇਹ ਲਿਫਾਫੇ ਆ ਜਿਹੜੇ ਭਰੇ ਹੋਏ ਨੇ। ਜਿੱਦਾਂ ਦੇ ਮੇਰੇ ਮੀਟਰ ਲੱਗਿਆ ਆ ਗੁਰੂ ਘਰ ਦੇ ਵਿੱਚ ਖੜਿਆ ਸੀ, ਨਾ ਝੂਠ ਮਾਰੀਏ ਨਾ ਮਾਰਨ ਦੀ ਲੋੜ ਆ, ਪਰ ਹੁਣ ਬੋਰਡ ਦਾ ਐਂ ਦੁੱਖ ਆਉਂਦਾ ਜਿਵੇਂ ਭੱਖੜਾ ਵੱਜ ਕੇ ਜ਼ਹਿਰ ਕੰਡਾ ਵੱਜਦਾ ਨੇ, ਐਂ ਵੱਜਦਾ ਹੁਣ ਸਾਨੂੰ ਦੁੱਖ ਆਉਂਦਾ ਬੋਰਡ ਦਾ, ਵੀ ਸਾਡੀ ਕੋਈ ਕਦਰ ਨਹੀਂ ਪਾਈ ਬੋਰਡ ਦੀ। ਬਿਲਕੁਲ ਵੋਟਾਂ ਅਸੀਂ ਪਾਈਆਂ ਤੇ ਸਾਨੂੰ ਉਦੋਂ ਵੀ ਤੰਗ ਕਰਤਾ, ਨਜਾਇਜ਼ ਬਿੱਲ ਆਉਣ ਲੱਗ ਗਏ, ਨਜਾਇਜ਼ ਖਰਚੇ ਪੈਣ ਲੱਗ ਗਏ। ਸਾਡੀ ਇਹੀ ਬੇਨਤੀ ਹੈ, ਸਾਡਾ ਇਨਸਾਫ ਹੋਣਾ ਚਾਹੀਦਾ। ਜੇ ਗੌਰਮੈਂਟ ਜਿੱਤੀ ਆ ਤੇ ਭਗਵੰਤ ਮਾਨ ਮੂਹਰੇ ਇਹੀ ਬੇਨਤੀ ਹੈ,
ਤੇ ਨਹੀਂ ਗਾਹਾਂ ਨੂੰ ਤੇ ਅਸੀਂ ਫਿਰ ਜਿਹੋ ਜਿਹਾ ਕੁਝ ਹੋਊ ਉਹ ਜਿਹਾ ਕਰਾਂਗੇ ਜੀ। ਹਾਂਜੀ ਹਾਂਜੀ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਖਬਰ ਬਹੁਤ ਲੰਬੀ ਹੋ ਗਈ ਆ ਕਿਉਂਕਿ ਲੋਕਾਂ ਦੇ ਨਾਲ ਥੋੜਾ ਬਹੁਤਾ ਹਾਸਾ ਮਜ਼ਾਕ ਵੀ ਹੋਇਆ ਤੇ ਹਾਸੇ ਮਜ਼ਾਕ ਦੇ ਵਿੱਚ ਜਿਹੜਾ ਗੱਲਾਂ ਨੇ ਉਹ ਸੱਚੀਆਂ ਨੇ। ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜੇ ਰਹਿਣਾ। ਅਸੀਂ ਕੋਸ਼ਿਸ਼ ਕਰਦੇ ਰਵਾਂਗੇ ਕਿ ਅਸੀਂ ਹਰ ਇੱਕ ਪਿੰਡ ਦੇ ਵਿੱਚ ਪਹੁੰਚ ਸਕੀਏ ਜਿਹੜੇ ਪਿੰਡ ਦੇ ਲੋਕਾਂ ਨੂੰ ਕੋਈ ਵੀ ਦੁੱਖ ਤਕਲੀਫ ਆਉਂਦੀ ਆ। ਤੇ ਮੇਰੇ ਸਹਿਯੋਗੀ ਸਾਥੀ ਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਇਹ ਬਿੱਲ ਹੱਥਾਂ 'ਚ ਫੜਿਆ, ਕਿੰਨਾ ਬਿੱਲ ਆਇਆ, ਕਿੰਨਾ ਭਰ ਕੇ ਆਏ? 2100 ਰੁਪਏ ਦਾ ਭਰਿਆ ਮੈਂ, 2110 ਵੀ ਪਿਛਲੇ ਮਹੀਨੇ। ਆ ਹੁਣ ਮੈਨੂੰ 5.5 ਭੇਜਤਾ ਜੀ। ਨਾ ਕੋਈ ਸਾਡੇ ਮੋਟਰ ਹੈ, ਨਾ ਕੋਈ ਸਾਡੇ ਏਸੀ ਲੱਗਿਆ ਹੋਇਆ। ਜਿਆਦਾ ਕੋਈ ਹੋਵੇ ਨਾ ਤਾਂ ਨਾ ਕੋਈ ਮੋਟਰ ਹੈ ਸਾਡੇ। ਆ ਬਲਬ ਚੱਲਦੇ ਜਾਂ ਪੱਖੇ ਜੀ ਸਾਡੇ। ਇਹਨਾਂ ਨੂੰ ਬਿੱਲ ਆਇਆਗਾ 19,820 ਰੁਪਏ। ਮੁੰਡਾ ਜੀ ਗੱਭਰੂ ਨੌਜਵਾਨ ਉਹ ਵੀ ਗੁਜ਼ਰ ਗਿਆ। ਛੋਟੇ ਛੋਟੇ ਪੋਤੇ ਜੀ ਪੋਤੇ ਜੀ ਉਹ ਵੀ ਭੱਜ ਕੇ ਘਰੋਂ ਜੀ ਬਾਗ ਕੇ ਜਦੋਂ ਕੋਈ ਭੁੱਖ ਤੇ ਜਦੋਂ ਕੋਈ ਕੰਮ ਹੀ ਨਹੀਂ ਕਰਨ ਵਾਲਾ ਕੋਈ ਕਰੇ। ਜਿਹੜਾ ਬਿੱਲ ਆਏ ਭਰੋਂਗੇ ਕਿਵੇਂ? ਇੰਨਾ ਬਿੱਲ ਆ ਗਿਆ। ਕਮਾਈ ਇਹ ਨਹੀਂ ਮੈਂ ਭਰੂੰ ਵੀ ਕਿੱਥੋਂ ਜੀ? ਵੀ ਬੰਦੇ ਤੋਂ ਕਮਾਈ ਨਹੀਂ ਹੁੰਦੀ। ਮੁੰਡਾ ਨੌਜਵਾਨ ਸੀ ਕਰਨ ਵਾਲਾ ਉਹ ਮਰ ਗਿਆ। ਬਹੂ ਵੀ ਭੱਜ ਗਈ। ਪੋਤੇ ਜੀ ਛੋਟੇ 2-3 ਸਾਲਾਂ ਦੇ ਉਹ ਵੀ ਬਾਗ ਕੇ ਜਦੋਂ ਕੰਮ ਵਾਲਾ ਹੀ ਹੈ ਨਹੀਂ ਮੈਂ ਕਿੱਥੋਂ ਭਰੂੰ? ਤੁਹਾਨੂੰ ਵੀ ਬਿੱਲ ਆਇਆ ਜੀ? ਕਿੰਨਾ ਕੁ ਆ ਗਿਆ ਤੁਹਾਨੂੰ ਬਿੱਲ? 18,000। ਹੁਣ ਫਿਰ ਭਰੋਂਗੇ ਕਿਵੇਂ? ਪਰ ਜਾਂਦਾ ਮਾਤਾ ਢਿੱਲਾ ਰਹਿਣਾ 2 ਸਾਲ ਹੋ ਗਏ। ਪੰਜਾਬ ਦੇ ਵਿੱਚ ਪੰਜਾਬ ਸਰਕਾਰ ਬਣੀ ਤਾਂ ਬਦਲਾਅ ਦਾ ਨਾਅਰਾ ਦਿੱਤਾ। ਪੰਜਾਬ ਦੇ ਵਿੱਚ ਕਿਹਾ ਗਿਆ ਕਿ ਇਹ ਸਰਕਾਰ ਸੱਥਾਂ ਤੋਂ ਚੱਲੇਗੀ। ਇਸ ਸਰਕਾਰ ਨੂੰ ਵੋਟਾਂ ਪਾਓ, ਅਸੀਂ ਤੁਹਾਡੇ ਆ, ਤੁਹਾਡੇ ਵਿੱਚੋਂ ਆ ਤੇ ਤੁਹਾਡੇ ਵਰਗੇ ਆ। ਪਰ ਪਿਛਲੇ ਦਿਨਾਂ ਤੋਂ ਇੱਕ ਚਰਚਾ ਕੀ ਜਿਹੜੀ ਕਿ ਉਹ ਬਣੀ ਹੋਈ ਆ, ਉਹ ਚਰਚਾ ਕੀ ਆ ਕਿ ਪੰਜਾਬ ਸਰਕਾਰ ਨੇ 600 ਯੂਨਿਟ ਸੀ ਜਿਹੜੀ ਉਹ ਮਾਫ ਕੀਤੀ ਸੀ। ਪਰ ਮਾਫ ਕਿੰਨਾਂ ਨੂੰ ਕੀਤੀ ਆ ਇਹ ਤਾਂ ਹੁਣ ਲੋਕ ਦੱਸਣਗੇ। ਹੱਥਾਂ ਦੇ ਵਿੱਚ ਬਿੱਲ ਫੜੀ ਖੜੇ ਨੇ। ਕਿਸੇ ਨੂੰ 5000 ਆਇਆ, ਕਿਸੇ ਨੂੰ 4000 ਬਿੱਲ ਦਾ ਆਇਆ ਤੇ ਕਿਸੇ ਨੂੰ 18000 ਆਇਆ ਤੇ ਕਿਸੇ ਨੂੰ 22000 ਆਇਆ। ਇਹ ਪਿੰਡ ਭਗਤਪੁਰਾ ਮੋੜ ਆ, ਭਦੌੜ ਹਲਕੇ ਦਾ ਪਿੰਡ ਆ, ਜ਼ਿਲ੍ਹਾ ਬਰਨਾਲਾ ਪੈ ਜਾਂਦਾ। ਤਾਂ ਇੱਥੇ ਅੱਜ ਅਸੀਂ ਖਬਰ ਕਰਨ ਦੇ ਲਈ ਪਹੁੰਚੇ ਹਾਂ। ਕੋਸ਼ਿਸ਼ ਰਹਿੰਦੀ ਹੈ ਕਿ ਆਮ ਲੋਕਾਂ ਦੇ ਜਿਹੜੇ ਦੁੱਖ ਨੇ ਉਹ ਸੁਣੇ ਜਾਣ। ਆਮ ਲੋਕਾਂ ਨੂੰ ਜੋ ਸਹੂਲਤਾਂ ਮਿਲਦੀਆਂ ਨੇ ਉਹਨਾਂ ਦੇ ਉੱਪਰ ਸਰਕਾਰ ਕਿੰਨਾ ਕੁ ਪਹਿਰੇ ਦਿੰਦੀ ਆ, ਕਿੰਨਾ ਕੁ ਠੋਸ ਕਦਮ ਚੁੱਕਦੀ ਆ, ਉਹਨਾਂ ਦੇ ਉੱਪਰ ਵਿਚਾਰ ਚਰਚਾ ਕੀਤੀ ਜਾਵੇ। ਜਿਵੇਂ ਪਿਛਲੇ ਦਿਨਾਂ ਦੇ ਦੌਰਾਨ ਇੱਕ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਆ ਕਿ ਹੰਡਿਆਏ ਦੇ ਵਿੱਚ ਇੱਕ ਸਪੈਸ਼ਲਿਸਟੀ ਹਸਪੀਟਲ ਬਣਨਾ ਸੀ ਪਰ ਉਹਦਾ ਨੀਂਹ ਪੱਥਰ ਧਰਿਆ ਹੋਇਆ ਤੇ ਹਸਪੀਟਲ ਹਵਾ ਦੇ ਵਿੱਚ ਗਾਇਬ ਆ। ਤਾਂ ਅਜਿਹੀ ਇੱਕ ਖਬਰ ਅੱਜ ਮੈਂ ਤੁਹਾਡੇ ਨਾਲ ਹੋਰ ਸਾਂਝੀ ਕਰਨ ਲੱਗਿਆ ਇੰਡੋਜ਼ ਟੀਵੀ ਤੇ ਜੀ। ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਬਿੱਲ ਹੱਥਾਂ 'ਚ ਫੜਿਆ, ਕਿੰਨਾ ਬਿੱਲ ਆਇਆ, ਕਿੰਨਾ ਭਰ ਕੇ ਆਏ ਹੋ? ਅੱਜ 2100 ਰੁਪਏ ਦਾ ਭਰਿਆ ਮੈਂ, 2110 ਵੀ ਪਿਛਲੇ ਮਹੀਨੇ। ਆ ਹੁਣ ਮੈਨੂੰ 5.5 ਭੇਜਤਾ ਜੀ। ਅੱਗੇ ਇੰਨਾ ਬਿੱਲ ਆਇਆ ਨਹੀਂ ਕਦੇ। ਆ ਦੇਖ ਲਓ ਜੀ 2110 ਰੁਪਏ ਪਿਛਲੇ ਮਹੀਨੇ 'ਚ ਭਰ ਕੇ ਆਇਆ ਮੈਂ। ਉਸ ਤੋਂ ਬਾਅਦ ਮੈਨੂੰ ਕਹਿੰਦੇ ਮੈਡਮ ਕਹਿੰਦਾ ਵੀ ਇਸ ਤੋਂ ਬਾਅਦ ਤੈਨੂੰ ਬਿੱਲ ਨਹੀਂ ਆਉਂਦਾ ਜਿੱਦੇ ਮੈਂ ਭਰ ਕੇ ਆਇਆ। ਆ ਹੁਣ 2110 ਭਰੇ ਜੀ। ਆ ਹੁਣ 5000 ਭੇਜਤਾ। ਇੰਨਾ ਬਿੱਲ ਮੈਨੂੰ ਕਦੇ ਆਇਆ ਨਹੀਂ। ਨਾ ਕੋਈ ਸਾਡੇ ਮੋਟਰ ਹੈ, ਨਾ ਕੋਈ ਸਾਡੇ ਏਸੀ ਲੱਗਿਆ ਹੋਇਆ। ਜਿਆਦਾ ਕੋਈ ਹੋਵੇ ਨਾ ਤਾਂ ਨਾ ਕੋਈ ਮੋਟਰ ਹੈ ਸਾਡੇ। ਆ ਬਲਬ ਚੱਲਦੇ ਜਾਂ ਪੱਖੇ ਹੈ ਜੀ ਸਾਡੇ। ਸੰਗ ਚੈੱਕ ਕਰ ਲੈਣ ਆ ਕੇ, ਕੋਈ ਇਹੋ ਜਿਹੀ ਗੱਲ ਨਹੀਂ। ਜਦੋਂ ਬਿੱਲ ਲੈ ਕੇ ਆਉਂਦੇ ਆ, ਜਦੋਂ ਤੁਹਾਡਾ ਬਿੱਲ ਕੱਢ ਕੇ ਜਾਂਦੇ ਆ, ਤੁਸੀਂ ਕਹਿ ਕੇ ਕੱਲ ਹੀ ਆਏ ਨੇ ਇਹ ਜੇ ਬਿੱਲ? ਇਹ ਮੈਂ ਹੈ ਨਹੀਂ ਜੀ ਘਰੇ ਜੀ। ਘਰੇ ਹੈ ਨਹੀਂ ਜੀ। ਮੈਂ ਘਰੇ ਉਹ ਦੁਆਕਾਂ ਨੂੰ ਫੜਾ ਕੇ ਉਹ ਕੱਢ ਕੇ ਬਿੱਲ। ਕੰਮ ਕੀ ਕਰਦੇ ਹੋ ਤੁਸੀਂ? ਕੰਮ ਜੀ ਮੇਥੋਂ ਤਾਂ ਕੁਛ ਵੀ ਨਹੀਂ ਹੁੰਦਾ। ਮੈਂ ਤਾਂ ਜੀ ਨਾ ਮੇਰੀ ਨਿਗਾਹ ਕੰਮ ਕਰਦੀ ਹੈ, ਨਾ ਮੇਥੋਂ ਕੋਈ ਦਿਹਾੜੀ ਮਿਹਨਤ ਹੁੰਦੀ ਹੈ। ਮੈਂ ਤਾਂ ਜੀ ਹੁਣ ਢਿੱਲਾ ਮੱਠਾ ਰਹਿਣਾ। ਦਵਾਈ ਬੂਟੀ ਚੱਲਦੀ ਆ ਹਸਪਤਾਲ ਤੋਂ ਸਰਕਾਰੀ ਚੋਂ। ਬਿਲਕੁਲ ਹਾਂ। ਤਾਂ ਇਸੇ ਤਰ੍ਹਾਂ ਅਸੀਂ ਇਕੱਲੇ ਇਨਸਾਨ ਨੂੰ ਪੁੱਛਾਂਗੇ ਕਿ ਤੁਹਾਡਾ ਕਿੱਤਾ ਕੀ ਆ, ਕਿਹੜੇ ਕਿੱਤੇ ਦੇ ਨਾਲ ਜੁੜੇ ਹੋ ਤੇ ਬਿੱਲ ਇੰਨਾ ਆਖਰ ਆਇਆ ਕਿਉਂ ਆ? ਕਿੰਨਾ ਬਿੱਲ ਆ ਗਿਆ ਜੀ ਤੁਹਾਨੂੰ? ਇਹ ਜੀ ਆਪਣਾ 1900 ਪਤਾ ਨਹੀਂ। ਇੱਕ ਮਿੰਟ ਮੈਂ ਦੇਖ ਲੈਂਦਾ ਜੀ। ਇਹਨਾਂ ਨੂੰ ਬਿੱਲ ਆਇਆਗਾ 19,820 ਰੁਪਏ। ਇਹ ਅਮਾਊਂਟ ਆ 19,820 ਰੁਪਏ ਦੀ ਅਮਾਊਂਟ ਆ। ਇਹ ਬਿੱਲ ਆ ਜਿਹੜਾ ਇਹਨਾਂ ਨੂੰ ਆਇਆ ਹੋਇਆ। ਜਦੋਂ ਘਰੇ ਸੀ, ਜਦੋਂ ਤੁਹਾਨੂੰ ਪਤਾ ਲੱਗਾ ਵੀ 19,000 ਰੁਪਇਆ ਬਿੱਲ ਦਾ ਆ ਗਿਆ ਤਾਂ ਫਿਰ ਸਾਨੂੰ ਤਾਂ ਪਤਾ ਹੀ ਨਹੀਂ। ਅਸੀਂ ਤਾਂ ਘਰੇ ਹੀ ਨਹੀਂ ਸੀ ਜੀ। ਅਸੀਂ ਤਾਂ ਬਾਹਰ ਕੰਮ ਤੇ ਗਏ ਹੋਏ ਸੀਗੇ ਜੀ ਕਿਸੇ ਪਾਸੇ। ਕਿਹਨੇ ਫੜਿਆ? ਇਹ ਪਤਾ ਨਹੀਂ ਕਿਸੇ ਨੂੰ ਫੜਾ ਕੇ ਗਿਆ ਸਾਡੇ ਆਂਢ ਗੁਆਂਢ 'ਚ। ਹਾਂਜੀ। ਬਾਕੀ ਹੋਰ ਗੱਲ ਆ ਜੀ। ਸਾਰੇ ਲੋਕਾਂ ਨੂੰ ਵੀ ਪਤਾ ਮੇਰੇ ਬਾਰੇ ਜੀ, ਸਭ ਨੂੰ ਪਤਾ। ਸਰਕਾਰ ਨੂੰ ਵੀ ਪਤਾ, ਇਹਨਾਂ ਨੂੰ ਵੀ ਇਹਦੇ ਨਾਲ ਕੀ ਹਾਲ ਹੋਇਆ। ਦੋਨੇ ਜੀ ਅਸੀਂ ਪਿਛਲੇ ਸਾਲ 2 ਸਾਲ ਹੋ ਗਏ ਸੀ ਮੱਚ ਗਏ ਜੀ। ਸਿਲੰਡਰ ਫਟ ਗਿਆ ਜੀ ਸਾਡੇ ਤੇ ਜੀ। ਉਦੋਂ ਬਾਅਦ ਦੇ ਵਿੱਚ ਬੱਚੇ ਕੋਈ ਰੁਪਈਏ ਹੋ ਗਿਆ ਸਾਡੇ ਸਿਰ। ਸਰਕਾਰ ਕਹਿੰਦਾ ਤੁਹਾਨੂੰ ਮਾਫ ਕਰਾਂਗੇ।
ਉਹ ਵੀ ਨਹੀਂ ਸਾਨੂੰ ਰੁਪਈਆ ਮਿਲਿਆ। ਫਿਰ ਬੱਚਾ ਮਰ ਗਿਆ ਮੇਰਾ, ਸਾਲ ਹੋ ਗਿਆ, ਮੁੰਡਾ ਸੀ ਗੱਭਰੂ ਨੌਜਵਾਨ, ਉਹ ਵੀ ਗੁਜ਼ਰ ਗਿਆ। ਕੋਈ ਮੇਰਾ ਕੋਈ ਸੁਣਾਈ ਨਹੀਂ ਕਰਦਾ, ਕੋਈ ਮੇਰੀ ਸੁਣਦਾ ਨਹੀਂ ਵੀ ਆ ਗਰੀਬ ਬੰਦਾ ਜੀ ਫਿਰਦਾ। ਛੋਟੇ ਛੋਟੇ ਪੋਤੇ ਜੀ, ਪੋਤੇ ਸੀ, ਉਹ ਵੀ ਭੱਜ ਗਏ ਘਰੋਂ ਜੀ ਬਾਗ ਕੇ, ਜਦੋਂ ਕੋਈ ਭੁੱਖ ਤੇ ਜਦੋਂ ਕੋਈ ਕੰਮ ਹੀ ਨਹੀਂ ਕਰਨ ਵਾਲਾ ਕੋਈ ਮੇਰੇ, ਭੁੱਖੇ ਮਰਦੇ ਆ ਜੀ। ਕੋਈ ਪਿੰਡ ਨੂੰ ਸਾਰਿਆਂ ਨੂੰ ਪਤਾ ਵੀ ਇਹਦੇ ਕੋਲੇ ਕੀ ਆ ਕੀ ਨਹੀਂ। ਮੈਨੂੰ ਤਾਂ ਲੋਕ ਸਮਾਂ ਆਪ ਕੋਈ 10 20 ਕੋਈ ਕਣਕ ਮੈਨੂੰ ਮੰਗਵੀਂ ਦੇ ਕੇ ਜਾਂਦੇ ਆ ਲੋਕ। ਮੇਰੇ ਕੋਲੇ ਕੁਛ ਨਹੀਂ, ਨਾਲੇ ਮੈਨੂੰ ਬਿੱਲ 20,000 ਆਉਂਦਾ, ਮੇਰਾ ਜਾ ਕੇ ਇਨਸਾਫ ਵੀ ਕਰ ਸਕਦੇ ਵੀ ਇਹਦੇ ਕੀ ਘਰੇ ਲੱਗਿਆ ਪਿਆ ਇਹਦੇ। ਤੇ ਫਿਰ ਹੁਣ ਜਿਹੜਾ ਇਹ ਬਿੱਲ ਆਏ ਭਰੋਂਗੇ ਕਿਵੇਂ? ਇੰਨਾ ਬਿੱਲ ਆ ਗਿਆ, ਕਮਾਈ ਇਹ ਨਹੀਂ, ਮੈਂ ਭਰੂੰ ਵੀ ਕਿੱਥੋਂ ਜੀ? ਮੇਰਾ ਕੰਮ ਵਾਲਾ ਵੀ ਨਹੀਂ, ਤਾਂ ਤੁਨੇ ਜੀ ਮਰਿਆ ਬੈਠੇ ਆ, ਸਭ ਨੂੰ ਪਤਾ ਪਿੰਡ ਦੇ ਵਿੱਚ ਵੀ ਬੰਦਿਆਂ ਤੋਂ ਕਮਾਈ ਨਹੀਂ ਹੁੰਦੀ। ਮੁੰਡਾ ਨੌਜਵਾਨ ਸੀ ਕਰਨ ਵਾਲਾ, ਉਹ ਮਰ ਗਿਆ। ਬਹੂ ਵੀ ਭੱਜ ਗਈ, ਪੋਤੇ ਜੀ ਛੋਟੇ ਛੋਟੇ 2 3 ਸਾਲਾਂ ਦੇ, ਉਹ ਵੀ ਵਗ ਗਏ। ਜਦੋਂ ਕੋਈ ਕੰਮ ਵਾਲਾ ਹੀ ਹੈ ਨਹੀਂ, ਮੈਂ ਕਿੱਥੋਂ ਭਰੂੰ? ਕੀ ਕੁਛ ਕਰੂੰ? ਟਾਈਮ ਦਾ ਮੇਰਾ ਆਪਦਾ ਪਾਸ ਨਹੀਂ ਹੋ ਰਿਹਾ ਜੀ। ਲੋਕ ਮੈਨੂੰ ਢਿੱਲੇ ਮੱਠੇ ਰਹਿੰਦੇ ਆ, ਜਿਹਦਾ ਮੱਚੇ ਮੈਂ ਸਾਰਾ, ਮੇਰਾ ਸਰੀਰ ਸਾਰਾ ਜਲਿਆ ਪਿਆ ਦੇਖੋ ਜੀ। ਬਿਲਕੁਲ। ਤਾਂ ਇਹ ਤਸਵੀਰ ਇੱਕ ਬੜੀ ਭਾਵੁਕ ਕਰਦੀ ਆ। ਤੁਸੀਂ ਦੇਖ, ਜੇ ਘਰ ਦੇ ਵੀ ਦੇਖਣੇ ਨੂੰ ਵੀ ਬੁਰਾ ਹਾਲ ਆ, ਸਾਡਾ ਘਰ ਦਾ ਵੀ ਬੁਰਾ ਹਾਲ ਆ ਜੀ, ਬਹੁਤ ਜ਼ਿਆਦਾ ਬੁਰਾ ਹਾਲ ਆ। ਸਰਪੰਚਾਂ ਮੈਂਬਰਾਂ ਨੂੰ ਵੀ ਪਤਾ ਵੀ ਇਹਦਾ ਕੀ ਹਾਲ ਆ ਕੀ ਨਹੀਂ, ਸਭ ਨੂੰ ਪਤਾ ਪਿੰਡ ਦੇ ਵਿੱਚ। ਕੱਲੇ ਬੱਚੇ ਨੂੰ ਵੀ ਪੁੱਛ ਸਕਦੇ ਵੀ ਇਹ ਬੰਦੇ ਦਾ ਕੀ ਹਾਲ ਹੈਗਾ। ਬਹੁਤ ਬੁਰਾ ਹਾਲ ਆ। ਮੇਰੇ ਕੋਲ ਤਾਂ 1 ਰੁਪਈਆ ਵੀ ਨਹੀਂ ਹੁੰਦਾ ਖਾਣ ਨੂੰ, ਜ਼ਹਿਰ ਖਾਣ ਨੂੰ ਵੀ। ਜੇ 50 ਮਿਲ ਜਾਣ ਵੀ, ਜੇ ਤੂੰ ਦਵਾਈ ਪੀ ਕੇ ਮਰਜੀ, ਉਹ ਚੰਗਾ ਜੀ। ਆ ਕਿੱਥੋਂ ਭਰੂੰਗਾ ਜੀ? ਬਿਲਕੁਲ। ਤਾਂ ਇਹ ਬੋਲ ਨੇ ਜਿਹੜੇ, ਜਿਵੇਂ ਮੈਂ ਪਹਿਲਾਂ ਹੀ ਕਿਹਾ ਕਿ ਕੱਲੇ ਬੰਦੇ ਨੂੰ ਪੁੱਛਾਂਗੇ। ਅੱਜ ਇਹ ਕੋਸ਼ਿਸ਼ ਆ ਕਿ ਅਸੀਂ ਉਹਨਾਂ ਪਿੰਡਾਂ ਦੇ ਵਿੱਚ ਪਹੁੰਚੀਏ ਜਦੋਂ ਕਿ 2024 ਆਵੇ ਤਾਂ ਇਹ ਲੋਕ ਅੱਗੇ ਖੜੇ ਉਹਨਾਂ ਨੂੰ ਦਿਖਾਈ ਦੇਣ। 2024 ਦੀ ਇਲੈਕਸ਼ਨ ਆ, ਨੇੜੇ ਆ, ਪਰ ਇਹ ਲੋਕਾਂ ਦੀ ਸਾਰ ਆਖਰ ਕਿਉਂ ਨਹੀਂ ਲਈ ਗਈ? ਇਹ ਪੰਜਾਬ ਦੀ ਇੱਕ ਜਿਹੜੀ ਤਸਵੀਰ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਆ। ਤੁਹਾਨੂੰ ਵੀ ਬਿੱਲ ਆਇਆ ਜੀ? ਕਿੰਨਾ ਕੁ ਆ ਗਿਆ ਤੁਹਾਨੂੰ ਬਿੱਲ? 18,000। ਭਰੋਂਗੇ ਕਿਵੇਂ ਇਹ? ਮਾਫੀ ਵਾਲਾ ਬਿੱਲ ਆ ਮੇਰੇ, ਆ ਸਾਰੇ ਆ ਸਾਰੇ ਬਿੱਲ ਇੰਨੇ ਨਹੀਂ ਆਏ ਹੋਏ ਨੇ? ਮਾਫੀ ਵਾਲੇ ਆ ਜੀ। ਮਾਫੀ ਵਾਲੇ ਆ, ਪਹਿਲਾਂ ਆਇਆ ਨਹੀਂ। ਆ ਹੁਣ 2-3 ਵਾਰੀ ਇਹ ਆ ਗਿਆ। ਅੱਛਾ, ਇਹ ਵੀ ਦਿਖਾ ਦੇ ਯਾਰ ਬਿੱਲ, ਮੈਂ ਦੇਖ ਲਾਂ 1 ਮਿੰਟ। 18,710 ਰੁਪਏ ਆ ਇਹ ਬਿੱਲ ਦਾ। ਇਹ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਗਾ। 2-3 ਦਿਨਾਂ ਤੋਂ ਫੋਨ ਜਾ ਰਹੇ ਸੀ ਕਿ ਇਹਨਾਂ ਨੂੰ ਆ ਕੇ ਸਾਡੇ ਪਿੰਡ ਦੀ ਇੱਕ ਖਬਰ ਆ ਜਿਹੜੀ ਉਹ ਲੈਤੀ ਜਾਵੇ। ਪੱਤਰਕਾਰ ਦਾ ਕੰਮ ਹੁੰਦਾ ਵੀ ਇਹਨਾਂ ਲੋਕਾਂ ਦੇ ਨਾਲ ਖੜਿਆ ਜਾਵੇ, ਜਿਹੜੇ ਆਮ ਲੋਕ ਹੁੰਦੇ ਨੇ, ਰੱਬ ਦਾ ਰੂਪ ਹੁੰਦੇ ਨੇ। ਹੁਣ ਫਿਰ ਭਰੋਂਗੇ ਕਿਵੇਂ? ਭਰਿਆ ਜਾਂਦਾ, ਮੈਂ ਤਾਂ ਢਿੱਲਾ ਰਹਿਣਾ, 1.5 ਸਾਲ ਹੋ ਗਿਆ ਜੀ ਬਲੱਡ ਨਾਲ। ਜੇ ਲਾਈਟ ਕੱਟ ਗਈ ਫਿਰ? ਲਾਈਟ ਕੱਟ ਦੇਣ ਦੇ, ਮੀਟਰ ਲੈ ਜਾਣਗੇ ਪੱਟ ਕੇ। ਬਿਲਕੁਲ। ਪਟਾ ਕੇ ਵਧੀਆ ਭਰਾਂ ਕਿੱਥੋਂ ਅਸੀਂ? ਕਹਿੰਦੇ ਆ ਸਾਰਿਆਂ ਨੂੰ ਪੁੱਛ ਲਾ, ਮੈਨੂੰ ਤਾਂ 1.5 ਸਾਲ ਹੋ ਗਿਆ ਵਿਹਲੇ ਨੂੰ। ਕਿਹੜੀ ਪੈਨਸ਼ਨ ਆ ਗਈ? ਉਹ ਬਸ ਦਵਾਈ ਤੇ ਲੱਗ ਜਾਂਦੀ। ਕਿੰਨੀ ਮਿਲਦੀ ਆ ਪੈਨਸ਼ਨ? 1500। ਠੀਕ ਹੈ। ਇਹ ਤੁਸੀਂ ਦੇਖ ਸਕਦੇ ਹੋ ਕਿ ਪੈਨਸ਼ਨ ਆ ਜਿਹੜੀ ਉਹ 1500 ਆ, ਤੇ ਬਿੱਲ ਆ ਜਿਹੜਾ ਉਹ 18,000 ਆਇਆ ਹੋਇਆ। ਘਰ ਦੇ ਵਿੱਚ ਕੀ ਚੱਲਦਾ? ਪੱਖਾ ਹੀ ਚੱਲਦੇ ਆ ਜੀ, 2 ਪੱਖੇ। ਅਸੀਂ ਅੱਡਾ ਕੱਲੇ, ਬੁੜਾ ਬੁੜੀ ਅੱਡਾਂਗੇ, ਮੁੰਡੇ ਅੱਡਾ। ਬਿਲਕੁਲ। ਕਿੰਨੇ ਮੁੰਡੇ ਆ ਤੁਹਾਡੇ? 2 ਆ ਜੀ। ਹੁੰਦੀ ਨਹੀਂ ਗੱਲਬਾਤ ਮਾੜੀ ਮੋਟੀ ਵੀ ਉਹਨਾਂ ਨਾਲ? ਹਾਂ, ਇਹ ਤਾਂ ਹੁੰਦੀ ਆ, ਅੱਡੋ ਅੱਡੀ ਨੇ। ਅੱਡੋ ਅੱਡੀ ਆ। ਤਾਂ ਇਹ ਵੀ ਇੱਕ ਬੜੀ ਵੱਡੀ ਤਰਾਸਦੀ ਆ ਕਿ ਜਿਹੜਾ ਮਾਂ ਪਿਓ ਜੰਮਦਾ ਪਾਲਦਾ, ਬੁੱਢੇ ਵੇਲੇ ਉਹਨਾਂ ਨੂੰ ਰੋਲਣ ਦੇ ਲਈ ਛੱਡ ਦਿੱਤਾ ਜਾਂਦਾ। ਇਹ ਵੀ ਇੱਕ ਬੜੀ ਵੱਡੀ ਤਰਾਸਦੀ ਆ। ਤੁਹਾਨੂੰ ਬਜ਼ੁਰਗੋ ਕਿੰਨਾ ਬਿੱਲ ਆ ਗਿਆ? ਸਾਨੂੰ ਜੀ 5,000। 5,000? 8 ਕਹੇ ਤੂੰ 8 ਦਾ ਲਿਖਿਆ। ਸਰਕਾਰ ਕਹਿੰਦੀ ਸੀਗੀ 600 ਯੂਨਿਟ ਮਾਫ ਆ ਗਈ। ਮਾਫ ਤਾਂ ਕਿਹੜੀ ਹੈ ਜੀ? 8100 ਰੁਪਇਆ ਬੋਲ। 8100 ਆ, ਦੇਖੀਏ। ਉਹਦਾ ਜੀ ਪਿਛਲਾ 3000 ਪਿਛਲਾ ਸੀ। 3000 ਪਿਛਲਾ? ਹਾਂਜੀ। ਤੇ 5,000 ਹੁਣ ਆਇਆ, ਜੁੜ ਕੇ ਆ ਗਿਆ, ਮਤਲਬ 8100 ਹੋ ਗਿਆ। ਹਾਂ, 8100। 8100 ਹੀ ਬੋਲ। 8100 ਹੋ ਗਿਆ। ਬਿਲਕੁਲ ਠੀਕ ਹੈ ਜੀ। ਤੇ ਭਰੋਂਗੇ ਕਿਵੇਂ? ਤੁਸੀਂ ਸਾਰੇ ਹੀ ਪਿੰਡ ਆਇਆ ਪਿਆ ਇੱਥੇ ਨਾ, ਸਾਰਾ ਪਿੰਡ ਵਾਂਗੂ ਹੀ ਖੜੇ ਆ। ਭਰੋਂਗੇ ਕਿਵੇਂ? ਭਰਨਾ ਤਾਂ ਕਾਹਦਾ ਜੀ, ਹੌਲੀ ਹੌਲੀ ਦੇਖਾਂਗੇ, ਥੋੜਾ ਕਰਕੇ ਭਰਾਂਗੇ। ਹਾਂ। ਕੰਮ ਕੀ ਕਰਦੇ ਹੋ? ਕੰਮ ਤਾਂ ਬਸ ਆਹੀ ਆਪਣਾ ਹੀ, ਦਿਹਾੜੀ ਦੱਪੇ ਵਾਲੇ ਹੀ ਆ। ਦਿਹਾੜੀ ਦੱਪੇ ਵਾਲੇ ਸਾਰੇ ਦਿਹਾੜੀ ਦੱਪੇ ਵਾਲੇ ਜੀ। ਇਹਨਾਂ ਨੇ ਬਿੱਲ ਕਿਵੇਂ ਭਰਾਂਗੇ? ਆ ਦੇਖੋ 26,800 ਆਇਆ ਪਿਆ ਸਾਨੂੰ। 26,800। ਇਹ ਹੁਣ ਦੱਸੋ ਕਿੱਥੋਂ ਭਰਾਂਗੇ ਅਸੀਂ ਜੀ? ਦਿਹਾੜੀ ਮਿਹਨਤ ਕਰਨ ਵਾਲੇ ਬੰਦੇ ਆ ਅਸੀਂ ਜੀ, ਠੀਕ ਹੈ ਕਿ ਨਹੀਂ? ਤੇ ਸਰਕਾਰ ਇੱਕ ਪਾਸੇ ਤਾਂ ਕਹਿੰਦੀ ਅਸੀਂ ਮਾਫ ਕਰਦੇ ਆ। ਕੀ ਮਾਫ ਕਰਿਆ ਸਾਨੂੰ ਸਰਕਾਰਾਂ ਨੇ? ਕੇਜਰੀਵਾਲ ਸਾਹਿਬ ਆਏ ਸੀ, ਉਹ ਕਹਿੰਦੇ ਅਸੀਂ 1000 ਰੁਪਏ ਵਾਲੀ ਗਾਰੰਟੀ ਵੀ ਪੂਰੀ ਕਰਨ ਚੱਲਿਆ ਹੁਣ ਬੁੜੀਆਂ ਦੀ। ਬਿਜਲੀ ਦੇ ਬਿੱਲ ਤਾਂ ਮਾਫ ਨਹੀਂ ਕਰ ਸਕਦੇ ਜੀ। ਹੁਣ ਇਹਨਾਂ ਨੇ 300 ਯੂਨਿਟ ਮਾਫ ਕਰੀ ਵੀ ਹੈ। ਹਾਂ ਦੇਖ ਲਓ, ਹੁਣ 26,000 ਰੁਪਇਆ ਆਇਆ ਵਾ 2 ਮਹੀਨਿਆਂ 4 ਮਹੀਨਿਆਂ ਦਾ। ਹੁਣ ਕਿੱਥੋਂ ਭਰਾਂਗੇ ਅਸੀਂ? ਨਹੀਂ ਭਰਿਆ ਜਾਂਦਾ ਸਾਥੋਂ ਕਿ ਨਹੀਂ? ਇਦੋਂ ਤਾਂ ਪਿਛਲੀਆਂ ਸਰਕਾਰਾਂ ਚੰਗੀਆਂ ਸੀਗੀਆਂ,
ਜਦੋਂ ਬਿੱਲ ਹੀ ਨਹੀਂ ਆਉਂਦੇ ਸੀ ਆ ਸਰਕਾਰ ਆਈ ਹੈ ਤੇ ਬਿੱਲ ਆਉਣ ਲੱਗ ਗਏ ਸਾਨੂੰ ਨਾਲੇ 300 ਰੁਪਇਆ ਯੂਨਿਟ ਮਾਫ ਕਰ ਦਿਆ 300 ਪਿਛਲੀ ਸਰਕਾਰ ਵੇਲੇ ਆਇਆ ਨਹੀਂ ਬਿੱਲ ਨਾ ਜਮੇ ਨਹੀਂ ਆਉਂਦਾ ਰਿਹਾ ਬਿੱਲ ਜ਼ੀਰੋ ਬਿੱਲ ਆਉਂਦੇ ਰਹੇ ਆ ਜੀ ਕਿਹੜੀ ਸਰਕਾਰ ਚੰਗੀ ਮੰਨਦੇ ਸੀਗੇ ਹੁਣ ਅਸੀਂ ਤਾਂ ਤੱਕ ਜੀ ਕਾਲੀ ਤੇ ਕਾਂਗਰਸ ਚੰਗੀ ਮੰਨਦੇ ਆ ਹਾਂ ਇਹਨਾਂ ਨੇ ਸਾਡੇ ਪੱਠਾ ਬਹਾਤਾ ਇਹਨਾਂ ਨੇ ਤਾਂ ਸਾਡਾ ਹਰ ਇੱਕ ਚੀਜ਼ ਮਹਿੰਗਾਈ ਕਰਤੀ ਦੱਸੋ ਕਿ ਗਰੀਬ ਕੀ ਕਰੂਗਾ ਦਿਹਾੜੀ 300 ਰੁਪਏ ਹੈਗੀ ਪੈਨਸ਼ਨ ਹੁਣ 1500 ਦਿੰਦੇ ਆ ਦੱਸੋ 1500 ਨੂੰ ਅਸੀਂ ਕਿੱਥੋਂ ਇਹ 28000 ਰੁਪਏ ਭਰ ਦਿਆਂਗੇ ਭਰਿਆ ਜਾਊ ਸਾਥੋਂ ਨਹੀਂ ਭਰਿਆ ਜਾਂਦਾ ਸਿਲੰਡਰ ਵੀ ਮਹਿੰਗਾ ਕਰਤਾ ਕਹਿੰਦੇ ਸਿਲੰਡਰ ਪਹਿਲਾਂ ਮਹਿੰਗਾ ਕਰਤਾ ਸੀ ਹੁਣ 900 ਤੇ ਕੁਛ ਰੁਪਏ 33 ਰੁਪਏ ਕਰਤਾ 200 ਰੁਪਏ ਤੋੜਤਾ ਪਹਿਲਾਂ 1100 ਨੂੰ ਦਿੰਦੇ ਰਹੇ ਦੱਸੋ ਗਰੀਬ ਜਾਵੇ ਕਿੱਥੇ ਮਿਹਨਤ ਕੋਈ ਹੈ ਨਹੀਂ ਗਰੀਬ ਨੂੰ ਸਭ ਮਸ਼ੀਨਰੀ ਦਾ ਯੁੱਗ ਹੋ ਗਿਆ ਜੀ ਹੁਣ ਅਸੀਂ ਦੱਸੋ ਭਰੀ ਵੀ ਕਿੱਥੋਂ ਬਾਹਲਾ ਕਰਨਗੇ ਆਪਦਾ ਮੀਟਰ ਲੈ ਜਾਣਗੇ ਲਾ ਕੇ ਹੋਰ ਕੀ ਹੈ ਕੁੰਡੀਆਂ ਲਾਵਾਂਗੇ ਫਿਰ ਹੋਰ ਕੀ ਹੈ ਫਿਰ ਕੁੰਡੀਆਂ ਫੜ ਕੇ ਲੈ ਜਾਣਗੇ ਤਾਰਾਂ ਲੈ ਜਾਣਗੇ ਕੁੱਟਾਂਗੇ ਜਿਹੜੇ ਆਉਣਗੇ ਫਿਰ ਕੁੱਟ ਖਾਣਗੇ ਹੋਰ ਕੀ ਕਰੀਏ ਜਦੋਂ ਪਿਛਲੀ ਸਰਕਾਰ ਨੇ ਤਾਂ ਸਾਡੇ ਕੋਈ ਬਿੱਲ ਨਹੀਂ ਭੇਜਿਆ ਐਤੀ ਵਾਲਿਆਂ ਨੇ ਬਿੱਲ ਭੇਜੀ ਜਾਂਦੇ ਆ ਇਹ ਬਾਈ ਨੂੰ ਦਿਖਾਈ ਜਾਂਦੇ ਆ ਬਾਈ ਤੁਹਾਨੂੰ ਬਿੱਲ ਦਿਖਾਈ ਜਾਂਦੇ ਆ ਸਾਰੇ ਜਣੇ ਕਿੰਨਾ ਬਿੱਲ ਆਇਆਗਾ 20,000 ਰੁਪਇਆ ਬਿੱਲ ਆਇਆ ਪਿਆ ਜੀ ਇਹਨਾਂ ਨੂੰ 38,000 ਰੁਪਇਆ ਆਇਆ ਪਿਆ ਹੁਣ ਦੇਖ ਲਓ ਇੱਕ ਗਰੀਬ ਤਬਕਾ ਇਹ ਬਾਜੀਗਰ ਬਸਤੀ ਆ ਸਾਰੀ ਇਹ ਦੇਖੋ ਇਹਨਾਂ ਕੋਲੇ ਨਹੀਂ ਕਿੰਨੀ ਆਮਦਨ ਆ ਗਈ ਸਾਰੇ ਦਿਹਾੜੀਦਾਰ ਹੈਗੇ ਨੇ 38 40,000 ਰੁਪਏ ਦਾ ਬਿੱਲ ਤੁਹਾਡੇ ਸਾਹਮਣੇ ਦੇਖ ਲਓ ਇੱਧਰ ਇਹ ਕਿਵੇਂ ਭਰਨਗੇ ਸਾਰੇ ਆਹ ਸੀਗਾ 38,000 ਰੁਪਏ ਦਾ ਬਿੱਲ ਇਹਨਾਂ ਦੇ ਘਰੇ ਦੋ ਬਲਬ ਚੱਲਦੇ ਆ ਸਾਰੇ ਤੇ ਜਾਂ ਇੱਕ ਪੱਖਾ ਹੈ ਇਹਨਾਂ ਨੂੰ ਮਤਲਬ ਕੋਈ ਆਮਦਨੀ ਕੋਈ ਹੋਰ ਨਹੀਂ 38,000 ਰੁਪਏ ਬੰਦਾ ਕਿਵੇਂ ਭਰੂਗਾ ਆਮ ਬੰਦਾ ਕਦੇ ਮਿਲੇ ਨਹੀਂ ਹੈਗੇ ਲੀਡਰ ਨੂੰ ਜਾ ਕੇ ਲਾਭ ਸਿੰਘ ਉੱਗੋ ਕੇ ਤਾਂ ਇੱਥੋਂ ਉੱਗੋ ਪਿੰਡ ਆ ਥੋੜੀ ਦੂਰੀ ਆ ਉੱਥੇ ਬੈਠ ਮਿਲਦੇ ਨਹੀਂ ਜੀ ਹੁਣ ਨਹੀਂ ਮਿਲਦੇ ਪਹਿਲਾਂ ਮਿਲਦੇ ਸੀਗੇ ਹੁਣ ਜਦੋਂ ਐਮਐਲਏ ਬਣ ਗਏ ਹੁਣ ਸਾਡੇ ਕੋਈ ਸਾਰ ਨਹੀਂ ਲੈਂਦਾ ਇੱਥੇ ਨਾ ਹੀ ਕੋਈ ਅੰਦਰ ਵੜਨ ਦਿੰਦੇ ਆ ਉਹ ਕਿਸੇ ਨੂੰ ਨਹੀਂ ਵੜਨ ਦਿੰਦੇ ਬਸ ਕੋਈ ਆਪ ਦੇ ਜਿਹੜੇ ਬੰਦੇ ਮੂਹਰੇ ਹੈਗੇ ਉਹ ਮਾੜਾ ਮੋਟਾ ਕਰਾ ਜਾਂਦੇ ਆ ਸਾਡੇ ਵਰਗੇ ਨੂੰ ਕਿਹੜਾ ਪੁੱਛਦਾ ਉੱਥੇ ਮਾੜੇ ਬੰਦਿਆਂ ਨੂੰ ਬਿਲਕੁਲ ਹਾਂਜੀ ਤੁਹਾਨੂੰ ਕਿੰਨਾ ਕੁ ਬਿੱਲ ਆ ਗਿਆ ਬਜ਼ੁਰਗੋ ਸਾਡਾ ਜੀ ਐਟੋ ਜਿੱਡ ਅਸੀਂ ਕਿਤੇ ਬਿੱਲ ਨਹੀਂ ਖੋਜਿਆ ਹੁਣ ਪਹਿਲੇ ਦੇ ਯੂਨਿਟ 400 ਕੁਛ ਹੈ ਹੁਣ 332 ਹੈ ਯੂਨਿਟ ਮੇਰੀ ਮੱਛੀ ਤੇ ਬਿੱਲ ਆਉਂਦਾ ਜੀ 4200 ਰੁਪਇਆ 4200 ਹਾਂਜੀ ਯੂਨਿਟ 300 ਬੱਚੇ 2 ਮੈਂਬਰਾਂ ਘਰ ਦੇ ਬੱਚਿਆਂ ਦੀ ਡੈਥ ਹੋਈ ਹੈ ਦੋਨਾਂ ਦੀ ਠੀਕ ਹੈ ਜੀ ਇੱਕ ਪੱਖਾ ਚੱਲਦਾ ਛੱਤ ਵਾਲਾ ਬਿਲਕੁਲ ਜ਼ਿੰਦਗੀ 'ਚ ਬਿੱਲ ਤੇ ਆਹ ਦੇਖੋ ਜੀ ਇਸ ਸਰਕਾਰ ਦੇ ਬਣਨ ਤੋਂ ਬਾਅਦ ਬਿੱਲ ਆਉਣਾ ਸ਼ੁਰੂ ਹੋਇਆ ਕਿ ਪਹਿਲਾਂ ਵਾਲੀਆਂ ਸਰਕਾਰਾਂ ਵੇਲੇ ਵੀ ਜੀ ਪਹਿਲਾਂ ਨਹੀਂ ਆਇਆ ਜੀ ਪਹਿਲਾਂ ਬਿਲਕੁਲ ਨਹੀਂ ਆਇਆ ਆਹ ਸਰਕਾਰ ਜਿਹੜੀ ਬਣੀ ਆ ਹੁਣ ਜਦ ਯੂਨਿਟ ਘੱਟ ਮਾਜਦੀ ਆ ਬਿੱਲ ਕਿਉਂ ਆ ਰਿਹਾ ਜੀ ਯੂਨਿਟ ਬਿਲਕੁਲ 332 ਹੈ ਜੀ 600 ਮਾਫੀ ਆ ਤੇ ਫਿਰ ਇਹ ਕਾਹਦਾ ਬਿੱਲ ਆ ਰਿਹਾ ਜੀ ਸਾਨੂੰ ਕਹਿੰਦੇ ਪਹਿਲਾਂ ਖੜਾ ਪਹਿਲਾਂ ਆ ਟੋਟਲ ਐਟੋ ਜਿੱਡ ਮੇਰੇ ਕੋਲ ਰਿਕਾਰਡ ਆ ਦੇਖੋ ਜਿੱਦਾਂ ਦਾ ਮੀਟਰ ਲੱਗਿਆ ਉਦੋਂ ਦਾ ਰਿਕਾਰਡ ਕੋਈ ਬਿੱਲ ਕਹਦੇ ਵੀ ਖੁੰਝਾ ਮੇਰਾ ਬਿਲਕੁਲ ਤਰੀਕ ਨਗਾਈ ਨਹੀਂ ਮੈਂ ਤੇ ਆਹ ਦੇਖੋ ਜੀ ਦੁਬਾਰੇ ਫੇਰ ਕਹਿੰਦੇ ਤੇਰਾ ਪਹਿਲਾ ਬਿੱਲ ਮਾਹੀ ਪਹਿਲਾ ਖੜਾ ਕਾਹਦਾ ਆਹ ਦੇਖੋ ਚੈੱਕ ਕਰੋ ਤੁਸੀਂ ਕੋਈ ਇਹੋ ਜਿਹੇ ਬਿੱਲ ਹਾਂਜੀ ਤੁਹਾਨੂੰ ਵੀ ਆਇਆ ਬਿੱਲ ਕੋਈ ਪਿੰਡ ਦੇ ਵਿੱਚੋਂ ਨਹੀਂ ਹਜੇ ਤੱਕ ਜਿਵੇਂ ਇਹਨਾਂ ਦਾ ਕੋਈ ਹਾਲਾਤ ਬਣੇ ਹੋਏ ਨੇ ਪਿੰਡ ਦੇ ਵਿੱਚ ਪਿੰਡ 'ਚ ਬਿੱਲ ਆਏ ਆ ਜਿਹੜੇ ਬਿੱਲਾਂ ਦੇ ਮਤਲਬ ਯੂਨਿਟ 500 ਕੁਛ ਯੂਨਿਟ ਸੀਗੀ ਉਹਨਾਂ ਦਾ 5 ਦਿਨ ਪਹਿਲਾਂ ਮਤਲਬ ਰੀਡਿੰਗ ਹੋ ਗਈ ਉਹਨਾਂ ਦਾ ਕਹਿੰਦੇ ਵੀ ਅਸੀਂ ਐਵਰੇਜ ਪਾ ਕੇ ਉਹ 600 ਤੋਂ ਯੂਨਿਟ ਟਪਾਤੀ ਉਹਨਾਂ ਨੇ ਪਰ ਬਿੱਲ ਦੇ ਉੱਤੇ ਯੂਨਿਟ 575 ਹੈ ਤੇ ਜਿਹੜਾ ਬਿੱਲ ਆਇਆ ਉਹ 600 ਯੂਨਿਟ ਤੋਂ ਉੱਪਰ ਪਾ ਕੇ ਇੱਕ ਯੂਨਿਟ ਵੀ ਉੱਪਰ ਟਪਾ ਕੇ ਤਾਂ ਉਹ ਸਾਰੀ ਯੂਨਿਟ ਦਾ ਬਿੱਲ ਆਇਆ ਜਦੋਂ ਕਿ ਸਰਕਾਰ ਕਹਿੰਦੀ ਸੀ ਵੀ ਅਸੀਂ 600 ਯੂਨਿਟ ਨੂੰ ਕੱਟ ਕੇ ਤਾਂ ਬਾਕੀ ਪੈਸੇ ਅਸੀਂ ਮਤਲਬ ਲਿਆ ਕਰਾਂਗੇ ਉੱਪਰਲੀ ਜਿੰਨੀ ਬਿਜਲੀ ਮੱਚੂਗੀ ਪਰ ਆ ਰਹੇ ਆ ਲੋਕਾਂ ਨੂੰ ਜੇ 600 ਤੋਂ ਇੱਕ ਯੂਨਿਟ ਟੱਪ ਜਾਂਦੀ ਹੈ ਮੰਨ ਕੇ ਚੱਲੋ ਤਾਂ ਬਿੱਲ ਸਾਰਾ ਪਾਉਂਦੇ ਆ ਪਤਾ ਨਹੀਂ ਤਾਂ ਇਹ ਇਕੱਲਾ ਸ਼ਹਿਣਾ ਦਫ਼ਤਰ ਪਾ ਰਿਹਾ ਹੈ ਜਾਂ ਕੀ ਇਹ ਗੱਲ ਹੈ ਕਿਉਂ ਪਾ ਰਹੇ ਹੈ ਨਹੀਂ ਹੁਣ ਇਹਨਾਂ ਦੀ ਯੂਨਿਟ ਹੀ 300 ਮੱਚੀ ਹੈ ਕਹਿੰਦੇ 300 ਤੋਂ ਇਹ ਕਰੀਬ ਮੱਚੀ ਹੈ ਯੂਨਿਟ ਹੀ ਕਹਿੰਦੇ ਉਹ ਵੀ ਜਿਹੜੀਆਂ 600 ਤੋਂ ਯੂਨਿਟਾਂ ਘੱਟ ਮੱਚੀਆਂ ਉਹਨਾਂ ਦੇ ਵੀ ਬਿੱਲ ਆਏ ਆ 332 ਕੁਝ ਲੋਕਾਂ ਨੂੰ 20,000 ਬਿੱਲ ਦਾ ਆ ਜਾਣਾ ਇਹ ਜਾਇਜ਼ ਹੈਗਾ ਐਦੋਂ ਪਿਛਲੇ ਬਿੱਲ ਜਾਇਜ਼ ਤਾਂ ਜੀ ਕੁਝ ਵੀ ਨਹੀਂ ਹੈ ਜਦੋਂ ਸਰਕਾਰ ਨੇ ਜਾਂ ਤਾਂ ਮਾਫ ਹੀ ਨਾ ਕਰਦੀ ਮੈਂ ਤਾਂ ਕਹਿੰਦਾ ਵੀ ਸਰਕਾਰ ਨੂੰ ਬਿੱਲ ਮਾਫ ਹੀ ਨਹੀਂ ਕਰਨੇ ਚਾਹੀਦੇ ਯੂਨਿਟ ਦਾ ਰੇਟ ਘੱਟ ਕਰਕੇ 2-2.5 ਰੁਪਏ ਯੂਨਿਟ ਜਾਂ 3 ਰੁਪਏ ਯੂਨਿਟ ਸਾਨੂੰ ਬਿਜਲੀ ਦੇਵੇ ਹਰ ਇੱਕ ਤੋਂ ਬਿੱਲ ਲਵੇ ਕੋਈ ਮੈਂ ਤਾਂ ਕਹਿੰਦਾ ਮੀਟਰਾਂ ਦੀ ਵੀ ਲੋੜ ਨਹੀਂ ਜਾਂ ਸਿੱਧਾ ਹੀ ਪਾ ਦੇ ਉੱਕਾ ਪੁੱਕਾ ਹੀ ਪਾ ਦੇ ਬਿੱਲ 1000 ਰੁਪਇਆ ਇੱਕ ਘਰ ਨੂੰ ਕਹਦੇ ਵੀ ਕੋਈ ਮਿੱਟਰੀ ਲਾ ਕੇ ਲੈ ਜਾਣਾ ਆਪਦੇ ਸਾਰੇ ਧੱਕਾ ਕਰੀ ਜਾਂਦੇ ਆ ਇਹ ਮੈਂ ਕਹਿੰਦਾ ਵੀ ਕੋਈ ਚੀਜ਼ ਮੁਫਤ ਨਹੀਂ ਚਾਹੀਦੀ ਜੇ ਮਤਲਬ ਜਾਂ ਫਿਰ ਮੁਫਤ ਕਰਨ ਜਾਂ ਮੁਫਤ ਕਰਨ ਹੀ ਨਾ ਹੁਣ ਤਾਂ ਇਹ ਵੀ ਕਹਿਤਾ ਕਹਿੰਦੇ ਆਧਾਰ ਕਾਰਡ ਵਾਲੀਆਂ ਬੱਸਾਂ ਦੇ ਪਹਿਲਾਂ ਕਿੰਨੀਆਂ ਜਨਾਨੀਆਂ ਨੇ ਹੁਣ 50 ਸਾਲ ਤੋਂ ਜਿਹਦੀ ਉਮਰ ਜ਼ਿਆਦੇ ਆ ਉਹ ਵੀ ਜਾ ਸਕਦਾ ਫ੍ਰੀ 'ਚ ਕੋਈ ਨਹੀਂ ਲੈ ਜਾਂਦਾ ਜੀ ਉਹ ਤਾਂ ਜਨਾਨੀਆਂ ਨੂੰ ਜੀ ਲਿਜਾਣ ਨੂੰ ਤਿਆਰ ਨਹੀਂ ਜਨਾਨੀਆਂ ਨੂੰ ਵੀ ਲਿਜਾਣ ਨੂੰ ਤਿਆਰ ਨਹੀਂ ਬਈ ਤੁਸੀਂ ਕਨੈਕਟਰ ਰਹੇ ਲੱਗਦਾ ਹਨਾ ਹਾਂ ਤੇ ਬਟਾਲਾ ਡਿਪੂ ਬੰਦ ਹੋ ਗਿਆ ਭੈਣ ਦਾ ਬਲਾਡਾ ਡਿਪੂ ਬੰਦ ਹੋ ਗਿਆ ਬਠਿੰਡਾ ਡਿਪੂ 2 ਡਿਪੂ ਸੀ ਉਹ ਏ ਡਿਪੂ ਸੀ ਹੁਣ ਇੱਕ ਰਹਿ ਗਿਆ ਕੱਲਾ ਏ ਤੇ B 2 ਸੀ ਤੇਲ ਤਾਂ ਇਹਨਾਂ ਤੋਂ ਪੂਰਾ ਨਹੀਂ ਹੁੰਦਾ ਬਲਾਡਾ ਡਿਪੂ ਜਮਾ ਸਾਰਾ ਖੜਾ ਹੈਗਾ
ਤੇ ਜਦੋਂ ਆ ਜਾਂਦੀ ਹੈ ਗੱਡੀ ਇਹ ਤਾਂ ਬੁੜੀਆਂ ਤਾਂ ਥੱਲੇ ਆਉਣ ਤੱਕ ਆ ਜਾਂਦੀਆਂ ਨੇ। ਇਹਨਾਂ ਨੂੰ ਮੌਤ ਦੀ ਕੋਈ ਪਰਵਾਹ ਨਹੀਂ, ਚਾਹੇ ਸਾਰਾ ਦਿਨ ਖੜਾ ਰਹਿਣ, ਪਰ ਇਹਨਾਂ ਨੇ ਜਾਣਾ ਫਰੀ ਵਾਲੀ ਤੇ ਆ। ਲੌਂਕ ਵੀ ਜਾਂਦੀਆਂ ਨੇ, ਪੁੱਛਣਾ ਇਹ ਤਾਂ ਬੁਰਾ ਹਾਲ ਕਰਦੀਆਂ, ਵਿੱਚ ਲੜਦੀਆਂ ਵੀ ਆ। ਕਨੈਕਟਰਾਂ ਨਾਲ ਬਹੁਤ ਬੁਰੀ ਹੁੰਦੀ ਆ। ਚਲੋ ਬਿੱਲ ਵਾਲੀ ਗੱਲ ਆਪਾਂ ਬਾਅਦ ਚੋਂ ਕਰਦੇ ਹਾਂ, ਕਨੈਕਟਰਾਂ ਨਾਲ ਬਹੁਤ ਬੁਰੀ ਹੁੰਦੀ ਆ ਨਾ ਕੁਝ ਲੈਣ ਨੂੰ ਨਾ ਕੁਝ ਦੇਣ ਨੂੰ, ਪੈਰ ਵੜਾਉਣ ਨੂੰ, ਬਸ ਗਲ ਪੈਣ ਨੂੰ ਹੈ ਬਸ ਇਹ ਗੱਲਾਂ। ਕੀ ਜਾਂਦੀਆਂ ਨੇ ਜਿਵੇਂ ਇੱਥੋਂ ਚੜ੍ਹਦੀਆਂ ਬਰਨਾਲੇ ਤੋਂ ਫਿਰ ਵਾਪਸ ਆ ਜਾਂਦੀਆਂ ਨੇ। ਉਹ ਦੇਖੋ ਜੀ 195 ਰੁਪਏ ਕਿਰਾਇਆ ਲੱਗਦਾ ਆਪਣਾ ਬਠਿੰਡੇ ਤੋਂ ਲੁਧਿਆਣੇ ਦੇ। ਇਹ ਕੀ ਕਰਦੀਆਂ, ਇਹਨਾਂ ਦਾ ਕਿਹੜਾ ਕੋਈ ਕਿਰਾਇਆ ਲੱਗਣਾ, ਉਹ 'ਚ ਬਹਿ ਜਾਂਦੀਆਂ। ਪਟਿਆਲੇ ਦਾ 230-35 ਰੁਪਏ ਕਿਰਾਇਆ ਲੱਗਦਾ, ਉਹ 'ਚ ਬਹਿ ਕੇ ਦੁਖਨ ਮਾਰਨ ਵਗ ਜਾਂਦੀਆਂ। ਇੱਥੋਂ ਅੰਮ੍ਰਿਤਸਰ ਦਾ 185 ਰੁਪਏ ਕਿ ਲੱਗਦਾ ਹੈਗਾ ਕੈਂਚੀਆਂ ਤੋਂ, ਉਹ 'ਚ ਮੁਫਤ ਲੈ ਕੇ ਆਧਾਰ ਕਾਰਡ ਬਹਿ ਜਾਂਦੀ। ਕਿਹੜਾ ਕੋਈ ਪੈਸੇ ਲੱਗਦੇ। ਬਸ ਸਾਨੂੰ ਇਹ ਜਿਹੜੇ ਫਰੀ ਦੀਆਂ ਚੀਜ਼ਾਂ ਨੇ ਇਹਨਾਂ ਨੇ ਮਾਰਤਾ ਸਭ ਕੁਝ। ਸਹੀ ਗੱਲ ਆ ਬਾਈ ਦੀ। ਗੱਡੀ ਤਾਂ ਸਾਡੀ ਕੰਪਨੀ ਦੀ ਖੜੀ ਆ, ਜਿਹੜੇ ਬੇਰੁਜ਼ਗਾਰ ਹੋਏ ਫਿਰਦੇ ਬੰਦੇ ਅਸੀਂ। ਕਿਹੜੀ ਕੰਪਨੀ? ਔਰਬਿਟ। ਹਾਂ 400 ਨਵੀਂ ਗੱਡੀ ਖੜੀ ਆ 2022 ਮਾਡਲ। ਇਹ ਆਧਾਰ ਕਾਰਡ ਦੇ ਕਾਰਨ ਉਹ ਤੇਲ ਵੀ ਨਹੀਂ ਪੂਰਾ ਕਰ ਰਹੀਆਂ। ਕੀ ਲੱਗਦਾ ਸਰਕਾਰ ਦੇ ਆਉਣ ਦੇ ਨਾਲ ਕਿੰਨਾ ਕਿਹੜਾ ਪੰਜਾਬ ਨੂੰ ਘਾਟਾ ਪਿਆ? ਸਰਕਾਰ ਆਉਣ ਦੇ ਨਾਲ ਹੋਰ ਗਰੀਬੀ ਆਊਗੀ। ਇਹ ਨਹੀਂ ਹੈ ਵੀ ਕੋਈ ਜਾਣ ਕੇ ਕੋਈ ਰਾਹਤ ਮਿਲੂ, ਗਰੀਬੀ ਹੋਰ ਆਊਗੀ ਇਹਦੇ ਨਾਲ। ਹਾਂ ਇਹ ਕੱਲੀਆਂ ਆਉਂਦੀਆਂ ਵੋਟਾਂ ਦੀ ਖਾਤਰ ਐਵੇਂ ਸ਼ੋਸ਼ੇ ਛੱਡ ਜਾਂਦੇ ਆ ਲੋਕ, ਉਹਦੇ ਪੱਕੇ ਹੋ ਜਾਂਦੇ ਆ, ਪਰ ਇਹਨਾਂ ਤੋਂ ਹੋਣਾ ਕੁਛ ਨਹੀਂ। ਭਗਵੰਤ ਮਾਨ ਤਾਂ ਕਹਿੰਦਾ ਮੈਂ ਮਹਿੰਦਰ ਮਾਸਟਰ ਦਾ ਮੁੰਡਾ ਤੁਹਾਡੇ ਵਰਗਾ। ਉਹ ਤਾਂ ਜੀ ਹੁਣ ਪਹਿਲਾਂ ਕਹਿੰਦਾ ਸੀ, ਹੁਣ ਤਾਂ ਕੋਈ ਮਹਿੰਦਰ ਮਾਸਟਰ ਦਾ ਮੁੰਡਾ ਨਹੀਂ। ਹੁਣ ਤਾਂ ਕੁਰਸੀ ਤੇ ਬਹਿ ਗਿਆ, ਕੋਈ ਮਹਿੰਦਰ ਮਾਸਟਰ ਦਾ ਮੁੰਡਾ ਨਹੀਂ ਰਹਿੰਦਾ ਉੱਥੇ। ਉਹ ਤਾਂ ਪਹਿਲਾਂ ਦੀਆਂ ਗੱਲਾਂ ਸੀ ਜੀ, ਜਿਹੜਾ ਕੰਮ ਸੀ ਬਣ ਗਿਆ। ਹੁਣ ਤਾਂ ਕਿਸੇ ਨੂੰ ਨਹੀਂ ਪੁੱਛਦਾ ਕੋਈ ਉੱਥੇ। ਮਾਤਾ ਤੂੰ ਕਿਵੇਂ ਘੁੰਡ ਕੱਢੀ ਖੜੀ ਆ? ਇੱਕ ਮਿੰਟ ਆਪਾਂ ਫੇਰ ਕਰਦੇ ਆਂ ਗੱਲ। ਅੱਛਾ ਘੁੰਡ ਕੱਢਣ ਵਾਲੀ ਹੈਗੀ। ਕਿੰਨਾ ਕੁ ਬਿੱਲ ਆ ਗਿਆ ਤੁਹਾਨੂੰ? ਇਹ ਬਿੱਲ ਨਾ ਆਇਆ, ਇਹ ਵੇਖ ਲਓ। ਅਸੀਂ ਤਾਂ ਅਨਪੜ੍ਹ ਹੈਗੇ, ਮਿਹਨਤ ਕਰਦੇ ਆ, ਕੱਖ ਪੱਠਾ ਕੋਈ ਮਾੜਾ ਮੋਟਾ ਰੱਖਦੇ ਆ। ਇੱਕ ਮਿੰਟ ਇਹਨਾਂ ਦਾ ਬਿੱਲ ਦੇਖਦੇ ਆ ਕਿੰਨਾ ਕੁ ਆ ਗਿਆ। ਹਾਂ ਇਹਨਾਂ ਨੂੰ ਵੀ 4000 ਕੁਛ ਰੁਪਏ ਆਇਆ ਹੋਇਆ ਬਿੱਲ। ਹੁਣ ਪਹਿਲਾਂ ਵੀ ਆਏ ਸੀਗੇ ਕੁਛ, ਹੁਣ ਵੀ ਆਇਆ। ਤੇ ਦੋ ਪੱਖੇ ਚੱਲਦੇ ਨੇ ਤੇ ਬਸ ਇੱਕ ਦੋ ਬਲਬ ਚੱਲਦੇ ਨੇ, ਕੁਛ ਨਹੀਂ ਚੱਲਦਾ, ਜਾ ਕੇ ਵੇਖਿਆ ਜਾਵੇ। ਤੇ ਇਹਨਾਂ ਨਾਲ ਬਿੱਲ ਦੇਤਾ, ਅਸੀਂ ਵੀ ਕਿੱਥੋਂ ਦੇਈਏ? ਖੱਬਲ ਘਾਹ ਵੱਢ ਕੇ ਤੇ ਦਿਹਾੜੀ ਕਰਕੇ ਰੋਟੀ ਲੰਘਾਉਂਦੇ ਆ। ਬੱਚੇ ਛੋਟੇ ਛੋਟੇ ਹੈਗੇ। ਆਖਿਆ ਜਾਵੇ ਗੌਰਮੈਂਟ ਨੂੰ ਸਾਡਾ ਹੱਲ ਕਰਨਗੇ, ਵੋਟਾਂ ਪਾਵਾਂਗੇ, ਨਹੀਂ ਤਾਂ ਪਾਉਂਦੇ ਨਹੀਂ। ਸਾਡੇ ਕੋਲ ਤਾਂ ਇਹ ਬੇਨਤੀ ਹੈਗੀ। ਤੁਸੀਂ ਆਹ ਦੇਖੋ ਜੀ, ਜਿੱਦਾਂ ਦੇ ਮੀਟਰ ਲੱਗਿਆ ਮੇਰੇ ਕਿਤੇ ਬਿੱਲ ਨਹੀਂ ਆਇਆ। ਪਹਿਲਾਂ ਕਾਲੀ ਸਰਕਾਰ ਸੀ, ਉਦੋਂ ਬਾਅਦ ਕਾਂਗਰਸ ਸੀ, ਪੂਰਾ ਬਿੱਲ ਨਹੀਂ ਆਇਆ ਕਿਤੇ ਵੀ। 200-150 ਰੁਪਇਆ ਮਿਹਨਤ ਹੀ ਰਹਿੰਦਾ ਸੀ। ਆ ਪਹਿਲੀ ਵਾਰ 3000 ਰੁਪਇਆ ਆਇਆ। ਕਿੰਨਾ ਬਿੱਲ ਆ ਗਿਆ? 3000। ਹਾਂ ਕਿਤੇ ਅੱਗੇ ਜਮੀ ਨਹੀਂ ਆਇਆ ਸੀ। ਇੱਕ ਬਾਹਾਂ ਟੁੱਟੀਆਂ ਦੋਵੇਂ, ਨਿਗਾਹ ਬਣਵਾਈ ਵੀ ਕੰਮ ਧੰਦਾ ਹੁੰਦਾ ਨਹੀਂ ਕੋਈ ਵੀ। ਅੱਜ ਬਾਹਾਂ ਦਾ ਦੋਵਾਂ ਦਾ ਬੁਰਾ ਹਾਲ, ਦਿਹਾੜੀ ਦੂੜੀ ਨਹੀਂ ਹੁੰਦੀ। ਤੁਹਾਨੂੰ ਵੀ ਆਇਆ ਬਿੱਲ? ਹਾਂਜੀ 15000। 15000? ਹਾਂਜੀ। ਕੰਮ ਕੀ ਕਰਦੇ ਹੋ? ਦਿਹਾੜੀ ਮਿਹਨਤੀ ਬਸ। ਹੁਣ ਤਾਂ ਦਿਹਾੜੀ ਮਿਹਨਤ ਵੀ ਨਹੀਂ ਹੁੰਦਾ, ਗੁੱਡੇ ਆਪਰੇਸ਼ਨ ਕਰਾਇਆ ਘਰੇ ਬੈਠੇ ਹੋਰ ਐਂ ਤਾਂ ਸਾਡਾ ਕੋਈ ਹੱਲ ਹੋ ਰਿਹਾ ਜਾਵੇ। 15000 ਕਿੱਥੋਂ ਭਰੀਏ ਹੁਣ? ਗਰੀਬ ਬੰਦੇ ਆ, ਟਾਈਮ ਪਾਸ ਕਰਦੇ ਆ। ਕਿੰਨੀ ਉਮਰ ਆ ਬੇਬੇ? ਉਮਰ ਤੇ ਮੇਰੀ 60 ਤੋਂ ਟੱਪੀ ਹੋਈ ਹੈ। ਦੇਖਾਂ ਤੈਨੂੰ ਕਿੰਨਾ ਬਿੱਲ ਆ ਗਿਆ? ਲਓ ਜੀ 40,722 ਰੁਪਏ। ਆ ਦਿਖਾ ਦੇ। ਇਸ ਤੋਂ ਵੀ ਜ਼ਿਆਦਾ ਪੈ ਗਿਆ। ਹੋਰ ਪਾ ਦਿਓਗਾ। ਲਓ ਜੀ ਹੋਰ ਪਾ ਦਿਓ। ਕਿੰਨਾ ਕੁ ਖੜਾ ਜੀ ਬਿੱਲ? ਪੁਰਾਣਾ ਤਾਂ ਨਹੀਂ ਕਿਤੇ ਹੁਣੀ ਆਇਆ ਇਹ? ਹਾਂ ਹੁਣ ਆਇਆ। ਹੁਣ ਹਾਂ ਕੱਲ ਪਰਸੋਂ ਪੜਾ ਕੇ ਗਿਆ ਹੈਗਾ ਉਹ। ਸਰਕਾਰ ਨੂੰ ਮਿਲੇ ਨਹੀਂ ਕਦੇ ਇੱਥੇ? ਤੁਹਾਡੇ ਪਿੰਡ ਦਾ ਮੁੰਡਾ ਜਾਂਦਾ ਸਰਕਾਰ ਦੇ ਨਾਲ? ਨਹੀਂ ਪੁੱਤ ਮਿਲਦੇ, ਠੀਕ ਹੈ ਨਾ ਆਪਦਾ ਟਾਈਮ ਪਾਸ ਕਰਦੇ ਆ, ਸੂਈਆਂ ਸੱਪਾਂ ਵੇਚ ਕੇ ਆਪਦਾ ਦਿਨ ਲੰਘਾਉਂਦੇ ਆ ਅਸੀਂ। ਤੇ ਹੁਣ ਹੋਰ ਟੋਕਰੀ ਬੁੜੀਆਂ ਵਾਲਾ ਮੇਕਅਪ ਦਾ ਸਮਾਨ ਵੇਚਦੀਆਂ, ਟਾਈਮ ਲੰਘਾਉਂਦੇ ਆ। ਕਿੱਥੋਂ ਭਰੀਏ ਦੱਸੋ ਹੁਣ? ਤੁਹਾਨੂੰ ਵੀ ਆਇਆ ਬਈ ਬਿੱਲ? 15000 ਆਇਆ ਬਈ। 14700 ਕੁਛ ਰੁਪਏ ਹੈ ਜੀ। ਇਹ ਮੇਰਾ 600 ਯੂਨਿਟ ਮੱਛੀ ਸੀ ਪਹਿਲਾਂ। 600 ਕਹਿੰਦੇ ਮਾਫ ਆਊਗੀ, ਮਾਫ ਕਰੀ ਨਹੀਂ ਉਹਨਾਂ ਨੇ। ਦੁਬਾਰੇ ਉਹ 600 ਯੂਨਿਟ ਦਾ ਬਿੱਲ ਆਤਾ। ਪਿਛਲਾ ਬਿੱਲ ਵੀ ਆਇਆ ਪਿਆ, ਹੁਣ ਵਾਲਾ ਵੀ ਆਇਆ ਵਿੱਚ 14600 ਕੁਛ ਰੁਪਏ ਹੈ ਜੀ। ਤੁਹਾਨੂੰ ਬਜ਼ੁਰਗੋ ਆਇਆ ਕੋਈ ਬਿੱਲ? ਕਿੰਨਾ ਆ ਗਿਆ? ਆ ਦੇਖਿਓ ਕਿੰਨਾ ਇਹਨਾਂ ਨੂੰ ਜੀ 10000 ਦੇ ਨੇੜੇ ਬਿੱਲ ਆਇਆ ਹੈਗਾ। ਇਹ 9622 ਰੁਪਏ ਬਿੱਲ ਆ ਇਹਨਾਂ ਨੂੰ। ਮੈਂ ਅੱਜ ਇਸੇ ਕਰਕੇ ਇੱਥੇ ਖੜਾ ਪਿੰਡ ਦੇ ਵਿੱਚ। ਕੰਮ ਹੋਰ ਬਥੇਰੇ ਹੁੰਦੇ ਨੇ, ਪਰ ਇਹਨਾਂ ਲੋਕਾਂ ਦੇ ਨਾਲ ਜਿਹੜੀ ਗੱਲਬਾਤ ਕਰਨੀ ਆ, ਉਹ ਗੱਲਬਾਤ ਜ਼ਰੂਰੀ ਆ ਕਿ ਸਰਕਾਰ ਦੇ ਕੰਨਾਂ ਤੱਕ ਜਿਹੜੀ ਇਹ ਆਵਾਜ਼ ਆ ਉਹ ਪਹੁੰਚ ਸਕੇ। ਜਦੋਂ ਕਿਸੇ ਵੀ ਅਦਾਰੇ, ਕਿਸੇ ਵੀ ਕੰਪਨੀ ਦੇ ਨਾਲ ਗੱਲ ਕਰਦੇ ਆ ਤਾਂ ਉਹ ਕਹਿੰਦੇ ਸਾਨੂੰ ਮੁਫਤ ਵਾਲੀਆਂ ਚੀਜ਼ਾਂ ਨੇ ਮਾਰਤਾ। ਜਿਵੇਂ ਬਾਈ ਨੇ ਦੱਸਿਆ ਕਿ ਅਸੀਂ ਔਰਬਿਟ ਦੇ ਵਿੱਚ ਕੰਮ ਕਰਦੇ ਸੀ ਤਾਂ ਸਾਡੀ ਜਿਹੜੀ ਕੰਪਨੀ ਆ ਉਹ ਖੂੰਜੇ ਲੱਗ ਗਈ ਤੇ ਅਸੀਂ ਸਾਰੇ ਦੇ ਸਾਰੇ ਜਿਹੜੇ ਬੇਰੁਜ਼ਗਾਰ ਹੋ ਗਏ। ਆਧਾਰ ਕਾਰਡ ਵਾਲੀਆਂ ਬੱਸਾਂ ਚੱਲੀਆਂ, ਆਧਾਰ ਕਾਰਡ ਤੇ ਸਫ਼ਰ ਫ੍ਰੀ ਹੋਇਆ, ਪਰ ਉਸ ਤੋਂ ਬਾਅਦ ਸਰਕਾਰ ਨੇ ਕਿਹਾ ਕਿ ਅਸੀਂ 600 ਜਿਹੜੀ ਯੂਨਿਟ ਆ ਉਹ ਮਾਫ ਕਰਾਂਗੇ। 600 ਯੂਨਿਟ ਤੱਕ ਦਾ ਕੋਈ ਬਿੱਲ ਨਹੀਂ ਆਊਗਾ
ਤੇ ਇੱਥੇ ਕਈਆਂ ਦੀ 300 ਯੂਨਿਟ ਮੱਚੀ ਆ, ਕਈਆਂ ਦੀ 400 ਯੂਨਿਟ ਮੱਚੀ ਆ। ਹਲਕਾ ਭਦੌੜ ਦਾ ਪਿੰਡ ਭਗਤਪੁਰਾ ਮੋੜ ਆ। ਅਜਿਹੇ ਪਤਾ ਨਹੀਂ ਕਿੰਨੇ ਕੁ ਪਿੰਡ ਹੋਣੇ ਆ ਜਿਹੜੇ ਪਿੰਡਾਂ ਦੇ ਵਿੱਚ ਇਹ ਬਿੱਲ ਆ ਜਿਹੜਾ ਧੜੱਲੇਦਾਰ ਆ ਰਿਹਾ ਗਾ, ਜਿਹੜਾ ਕਿ ਬਿੱਲ ਦੀਆਂ ਜਿਹੜੀਆਂ ਰਕਮਾਂ ਨੇ, ਕੀਮਤਾਂ ਨੇ, ਜਿਹੜੀਆਂ ਵੱਧ ਚੜ੍ਹ ਕੇ ਆ ਰਹੀਆਂ ਨੇ। ਕਿਸੇ ਨੂੰ ਮਰਜ਼ੀ ਪੁੱਛ ਲਈਏ ਇਸ ਪਿੰਡ ਦੇ ਵਿੱਚ ਵੀ ਕਿੰਨਾ ਬਿੱਲ ਆਇਆ, ਕਿਸੇ ਨੂੰ 10,000, ਕਿਸੇ ਨੂੰ 5,000, ਕਿਸੇ ਨੂੰ 40,000 ਤੇ ਕਿਸੇ ਨੂੰ 20,000। ਇਹ ਤਸਵੀਰ ਇਸ ਪਿੰਡ ਦੀ ਆ, ਭਗਤਪੁਰਾ ਮੋੜ ਦੀ ਤਸਵੀਰ ਆ। ਅਸੀਂ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਖੜੇ ਆ। ਗੁਰਦੁਆਰਾ ਸਾਹਿਬ ਦੇ ਵਿੱਚ ਖੜ ਕੇ ਮੈਨੂੰ ਨਹੀਂ ਲੱਗਦਾ ਕਿ ਕੋਈ ਬੰਦਾ ਝੂਠ ਬੋਲਦਾ ਹੋਊਗਾ, ਕਿਉਂਕਿ ਸਾਹਮਣੇ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਕਿ ਭੀੜ ਪਈ ਆ ਇਸ ਦਰਬਾਰ ਸਾਹਿਬ ਦੇ ਅੰਦਰ। ਤੇ ਜਿਹੜੇ ਇੱਥੇ ਲੋਕ ਪਹੁੰਚੇ ਨੇ, ਉਹ ਲੋਕ ਇਹ ਕਹਿ ਰਹੇ ਨੇ ਕਿ ਸਾਡੇ ਨਾਲ ਧੋਖਾ ਹੋਇਆ, ਸਾਡੇ ਨਾਲ ਫਰੇਬ ਹੋਇਆ। ਬਾਈ ਤੁਸੀਂ ਕਾਫੀ ਰਸੀਤਾਂ ਚੱਕੀ ਫਿਰਦੇ ਹੋ, ਕੀ ਆ ਇਹਦਾ? ਆ ਦੇਖੋ ਜੀ 48,640 ਰੁਪਏ ਜੀ। ਤੁਹਾਨੂੰ 48,000 ਪੂਰਾ ਅੱਧਾ ਲੱਖ ਆ ਗਿਆ। ਅੱਧਾ ਲੱਖ ਰੁਪਇਆ ਆ ਗਿਆ ਜੀ। ਦੱਸੋ ਉਹਨੇ ਕੀ ਇਹਦਾ ਕੋਈ ਮਸਲਾ ਹੱਲ ਕਰੀਏ। ਦਿਹਾੜੀ ਮਜ਼ਦੂਰ ਮਿਹਨਤ ਕਰਦੇ ਆ ਜੀ। ਮੰਨ ਕੇ ਚੱਲੋ ਵੀ ਇੱਕ ਮਹੀਂ ਸਾਡੀ ਮਰ ਗਈ, ਐ ਮੰਨ ਲਓ ਤੁਸੀਂ। ਦੱਸੋ ਉਹਨੇ ਮਸਲਾ ਇਹਦਾ ਕੀ ਹੱਲ ਹੋਣਾ ਚਾਹੀਦਾ ਜੀ। ਮੁੱਖ ਮੰਤਰੀ ਨੂੰ ਕਹਿ ਦਿਓ ਵੀ ਇੱਕ ਮੱਝ ਲੈ ਦੇ ਸਾਨੂੰ। ਉਹ ਤਾਂ ਸਾਡੇ ਕੋਲੋਂ ਖੋਈ ਜਾਂਦਾ ਜੀ, ਉਹਨਾਂ ਨੇ ਸਾਨੂੰ ਕੀ ਦੇਣੀ ਆ? ਵੀ ਰੁਜ਼ਗਾਰ ਬੰਦਿਆਂ ਦਿਹਾੜੀ ਮਿਹਨਤ ਕਰਦੇ ਆ। ਦੱਸੋ ਇਹਦਾ ਮਸਲਾ ਹੁਣ ਕੀ ਹੱਲ ਹੋਣਾ ਚਾਹੀਦਾ? ਕਿਆ ਇਹਨੂੰ ਕਰਾਂ, ਕਿੱਥੋਂ ਭਰਾਂਗੇ ਜੀ? ਇਹ ਤਾਂ ਹੁਣ ਹੱਲ ਭਗਵੰਤ ਮਾਨ ਜੀ ਦੱਸਣਗੇ, ਪੰਜਾਬ ਦੇ ਮੁੱਖ ਮੰਤਰੀ ਨੇ, ਜਾਂ ਕੇਜਰੀਵਾਲ ਜੀ ਦੱਸਣਗੇ, ਜਿਹੜੇ ਪੰਜਾਬ 'ਚ ਆ ਕੇ ਕਹਿੰਦੇ ਬੁੜੀਆਂ ਨੂੰ 1000 ਰੁਪਇਆ ਮਿਲੂਗਾ। ਕਾਹਨੂੰ ਕੁਛ ਨਹੀਂ, ਕੋਈ ਕਿਸੇ ਨੂੰ ਦਿੰਦੇ ਨਹੀਂ ਜੀ, ਬਿਲਕੁਲ ਨਹੀਂ ਦੇ ਰਹੇ ਜੀ। ਝੂਠੇ ਵਾਅਦੇ ਇਹਨਾਂ ਦੇ ਸਰਕਾਰਾਂ ਦੇ। ਅਜੇ ਇਸ ਵੇਲੇ ਕਾਲੀ ਸਰਕਾਰ ਸਾਨੂੰ ਬਹੁਤ ਵਧੀਆ ਰਹੀ ਹੈ ਜੀ। ਕਾਲੀ ਸਰਕਾਰ ਦਾ ਰਾਜ ਨਹੀਂ ਹੈਗਾ। ਕਾਲੀ ਸਰਕਾਰ ਤਾਂ ਰਾਜ ਬਹੁਤ ਵਧੀਆ ਸੀ, ਤੂੰ 100 ਗੁਣੇ ਚੰਗਾ ਸੀਗਾ। ਉਹ ਗੱਲ ਵੀ ਸੁਣਦੇ ਸੀ, ਚਾਹੇ ਕਿਵੇਂ ਸੀ। ਆਮ ਜੱਟਾਂ ਵਾਸਤੇ, ਛੋਟੇ ਲੋਕਾਂ ਵਾਸਤੇ ਬਹੁਤ ਵਧੀਆ ਚੀਜ਼ ਸੀ। ਇਹਨਾਂ ਨੇ ਤਾਂ ਜਮਾਂ ਬੇੜਾ ਵਾਹ ਕੇ ਰੱਖਿਆ। ਬਦਲਾਅ ਦੇ ਨਾਂ ਤੇ ਵੋਟਾਂ ਤੁਸੀਂ ਪਾਈਆਂ ਹੋਣੀਆਂ ਸਾਰਿਆਂ ਨੇ। ਠੱਗੀ ਮਾਰ ਕੇ ਲੈ ਗਏ ਲੋਕਾਂ ਨਾਲ, ਬਸ ਠੱਗੀ ਵੱਜ ਗਈ। ਲੋਕ ਲੁੱਟੇ ਮਹਿਸੂਸ ਕਰ ਰਹੇ ਆਪ ਨੂੰ। ਕਣਕ ਨਹੀਂ ਮਿਲਦੀ, ਕਣਕ ਵੀ ਮਿਲਦੀ ਨਹੀਂ। ਮੁਫਤ ਵਾਲੀ ਮਿਲਦੀ ਹੈ, ਦੂਜੀ ਮਿਲਣੀ ਬੰਦ ਕਰਤੀ। ਜਿਹੜੀ 2 ਰੁਪਏ ਕਿਲੋ ਵਾਲੀ ਆਉਂਦੀ ਸੀ ਉਹ ਆਈ ਨਹੀਂ ਹੈਗੀ। ਹਾਂਜੀ, ਪਹਿਲਾਂ ਫਰੀ ਮਿਲਦੀ ਰਹੀ ਹੈ। 30 ਕਿਲੋ ਵਾਲੀ 30 ਕਿਲੋ ਮਿਲਦੀ ਸੀ ਮੈਂਬਰ ਨੂੰ। ਹਾਂਜੀ, ਉਹ ਵੀ ਬੰਦ ਕਰਤੀ ਜੀ। ਤਹਿਸੀਲਦਾਰ ਦੇ ਬਾਗ ਜੋ ਕੋਈ ਬੰਦਾ ਕੌਣ ਕਹੇ ਵੀ ਮੈਂ ਮੁਫਤ ਕੰਮ ਕਰਾ ਕੇ ਲਿਆ, ਕੋਈ ਨਹੀਂ। ਅਸੀਂ ਵਸੀਅਤ ਕਰਾਉਣੀ ਸੀਗੀ। ਇਹੋ ਜਿਹੇ ਚਮਚੇ ਰੱਖੇ ਆ ਮੂਹਰੇ। ਮੇਰੀ ਭੂਆ ਦੇ ਮਾੜੀ 'ਚ ਸੱਟ ਵੱਜ ਗਈ ਸੀਗੀ, ਉਹਦੇ ਨਾਲ ਥੋੜ੍ਹਾ ਜ਼ਮੀਨ ਸੀਗੀ 11-12 ਕਨਾਲਾਂ। ਅਸੀਂ ਮੈਂ ਕਿਹਾ ਚੱਲ ਰਜਿਸਟਰਡ ਵਸੀਅਤ ਕਰਾ ਲੈਂਦੇ ਹਾਂ। ਚਲੋ ਜੀ ਬਾਗੇ, ਉਹਦੇ ਮਾੜੀ 'ਚ ਸੱਟ ਵੱਜ, ਥੋੜ੍ਹੀ ਬੋਲਦੀ ਘੱਟ ਸੀ। ਚਲੋ ਉਹ ਕਹਿੰਦੇ ਵੀ ਇਹਦੀ ਨਹੀਂ ਹੋਣੀ। ਮੈਂ ਕਿਹਾ ਯਾਰ ਇਹ ਤਾਂ ਕੰਮ ਖਰਾਬ ਹੋ ਜੂ। ਮੈਂ ਕਿਹਾ ਮੇਰੇ ਭੂਆ ਦੇ ਮੁੰਡਿਆਂ ਨੂੰ ਚੜ੍ਹ ਜੂ ਵੀ ਇਹ ਤਾਂ ਕੰਮ ਸਾਡਾ ਆਹੀ ਜ਼ਮੀਨ ਆ ਸਾਡੇ ਕੋਲ ਥੋੜ੍ਹੀ। ਮੁੜ ਕੇ 10,000 ਰੁਪਇਆ ਲੈ ਕੇ ਸਾਡੇ ਨਾਲ ਵਸੀਅਤ ਕਰ ਦਿੰਦੇ ਆ। 10,000 ਰੁਪਇਆ ਲੈ ਕੇ ਭੂਆ ਬੋਲਣ ਲੱਗ ਗਈ। ਹਾਂ, ਉਦੋਂ ਭੂਆ ਵੀ ਬੋਲਣ ਲੱਗ ਗਈ, ਤੁਰਨ ਵੀ ਲੱਗ ਗਈ, ਤੁਰ ਕੇ ਅੰਦਰ ਫੋਟੋ ਵੀ ਖਿੱਚ ਕੇ ਵਸੀਅਤ ਵੀ ਹੋ ਗਈ, ਸਾਰਾ ਕੁਝ। ਆਹ ਹਾਲ ਹੈ ਸਰਕਾਰਾਂ ਦਾ। ਉਹ ਤੋਂ ਵੱਧ ਗਿਆ ਕੰਮ। ਇਹ ਤਸਵੀਰ ਰੁਪਇਆ ਵਸੀਅਤ ਤੇ ਲੱਗਿਆਗਾ, 10,000 ਰੁਪਇਆ ਉਹਨਾਂ ਨੇ ਉਹ ਲਿਆ, ਲੈ ਲਿਆ। 20,000 ਰੁਪਇਆ ਲੱਗ ਗਿਆ। 6500 ਰੁਪਏ ਦਾ 5-4 ਰੁਪਇਆ ਖਾਣ ਪੀਣ ਵਾਲਿਆਂ ਨੂੰ ਵੀ ਦਿੱਤਾ ਹੋ ਵੀ ਚਲੋ ਯਾਰ ਤੁਸੀਂ ਚਾਹ ਪੀ ਲਓ, ਜਾਂ ਗੱਡੀ ਗੁੱਡੀ ਲੈ ਕੇ ਗਏ 15-25 ਤੇ 25-30,000 ਰੁਪਏ 'ਚ ਕੰਮ ਪੈ ਗਿਆ ਸਾਨੂੰ। ਇਹ ਨਿਕਾਇਆ ਨਾਲੇ ਸਾਡੀ ਸਗੀ ਭੂਆ ਸੀ, ਕੋਈ ਆਪਾਂ ਗਲਤ ਨਹੀਂ ਸੀ ਕਰਾ ਰਹੇ। ਪਿੰਡ ਦਾ ਨੰਬਰਦਾਰ ਨਾਲ ਸੀ, ਸਭ ਕੁਝ ਸੀ, ਪਰ ਨਹੀਂ ਕਹਿੰਦੇ ਹੋਣਾ ਹੀ ਨਹੀਂ ਤੁਹਾਡਾ, ਇਹ ਕਾਮਲੀ ਹੈ ਜੀ ਫਲਾਨਾ। ਤਾਂ ਜਦੋਂ ਪੈਸੇ ਦੇ ਤੇ ਫਿਰ ਕੋਈ ਕਾਮਲਾ ਨਹੀਂ, ਕੋਈ ਕੁਛ ਨਹੀਂ ਕਰਤੀ। ਤੁਹਾਨੂੰ ਬਿੱਲ ਆਇਆ ਹੈਗਾ। ਇੱਕ ਵੀਡੀਓ ਮੈਨੂੰ ਆ ਯਾਦ ਆ ਗਿਆ ਹੁਣ ਖੜੇ ਨੂੰ। ਇੱਕ ਵੀਡੀਓ ਦੇਖੀ ਹੋਣੀ ਆ ਕੱਲ, ਸਾਰਿਆਂ ਨੇ ਵਾਇਰਲ ਹੋਈ ਹੈਗੀ। ਦੇਖੀ ਆ ਸਾਰਿਆਂ ਨੇ ਵੀਡੀਓ ਉਹ? ਇੱਕ ਹਾਂਜੀ, ਸਾਨੂੰ ਵੀ ਆ ਗਿਆ ਜੀ। ਕਿੰਨਾ ਆ ਗਿਆ ਤੁਹਾਨੂੰ? ਆ ਗਿਆ ਸਾਨੂੰ ਮਾਫ ਸੀਗਾ BPL ਕਰਕੇ। ਹਾਂ, ਤੇ ਹੁਣ ਸਾਨੂੰ 3-4 ਮਹੀਨੇ ਆ ਗਏ, ਮੁੜ ਕੇ ਫਿਰ ਉਹ ਨਹੀਂ ਆਈ ਜਾਂਦਾ। ਮਾਫ ਕਰਕੇ ਮਗਰੋਂ ਫੇਰ ਲੈ ਜਾਂਦੇ ਨੇ। ਮੈਂ ਬਿਮਾਰ ਰਹਿਣਾ, ਡੱਬੀ ਜੀ ਪਾਈ ਆ ਮੇਰੇ ਪੇਸਮੈਂਟ ਜੀ, ਹੋ ਰਿਹਾ ਤਾਂ ਤੇ ਹੁਣ ਭਰ ਗਏ ਕਿੱਥੋਂ? ਮਾਫੀ ਦੇ ਕੇ ਲੋਕਾਂ ਨੂੰ ਤਾਂ ਲੁੱਟ ਲਾ ਕੇ ਨਾ। ਤੁਹਾਨੂੰ ਵੀ ਆਇਆ ਸੀ ਬਿੱਲ, ਤੁਸੀਂ ਕਹਿੰਦੇ ਸੀ? ਅੱਛਾ, ਇਹ ਜਦੋਂ ਆਉਂਦਾ ਨਾ ਬਿੱਲ, ਹਾਂਜੀ ਹਾਂ, ਜਦੋਂ ਬਿੱਲ ਆਉਂਦਾ ਹੈ, ਅੱਧੇ ਬੰਦੇ ਤਾਂ ਉਹੀ ਦੌਰਾ ਪੈ ਕੇ ਮਰ ਜਾਂਦੇ ਨੇ। ਕਿਸੇ ਨੂੰ ਜਿਹਨੂੰ 200-300 ਰੁਪਈਆ ਦਿਹਾੜੀ ਹੈ, ਉਹਨੂੰ 40,000 ਤੋਂ ਘੱਟ ਬਿੱਲ ਆਉਂਦਾ ਨਹੀਂ। ਉਹ ਅੱਧਿਆਂ ਦਾ ਉਹੀ ਅਟੈਕ ਹੋ ਜਾਂਦਾ, ਕਈ ਉਹੀ ਮਰਨ ਵਾਲੀ ਹੋ ਜਾਂਦੇ ਆ ਵੀ ਹੁਣ ਕਿੱਥੋਂ ਭਰਾਂਗੇ। ਜੇ ਨਹੀਂ ਭਰਦੇ ਤਾਂ ਉਹ ਲਾ ਕੇ ਲੈ ਜਾਂਦੇ ਆ ਵੀ ਮੀਟਰ ਲਾਉਣੇ ਆ। ਅਗਲਾ ਫਿਰ ਕੀ ਕਰੇ ਜੀ? ਇਹਨਾਂ ਨੇ ਤਾਂ ਇਹ ਦੇਖੋ ਕੋਈ ਸਮਝ ਨਹੀਂ ਆਉਂਦੀ ਸਾਰੀ ਦੁਨੀਆ ਨੂੰ। ਜਿਹੜੇ ਆਗੂਕਾਰ ਹੈ ਉਲਝਾਅ ਪਾਈ ਫਿਰਦੇ ਆ ਵੀ ਇਹ ਦੁਨੀਆ ਨਾਲ, ਪਬਲਿਕ ਨਾਲ ਕਿਉਂ ਠੱਗੀ ਮਾਰਦੇ ਆ। ਪਹਿਲਾਂ 1000 ਰੁਪਈਆ ਕਿਹਾ ਸੀ, ਕਹਿੰਦਾ ਲੱਗਾ ਮਹਿਲਾ, ਜਿਹੜੀ ਮਹਿਲਾ ਸਾਨੂੰ ਤਾਂ ਪਤਾ ਨਹੀਂ, ਬੁੜੀਆਂ ਨੂੰ
ਬਈ ਬੁੜੀਆਂ ਨੂੰ 1000 ਰੁਪਈਆ ਮਹੀਨੇ ਦਾ ਮਿਲਿਆ ਕਰੂਗਾ ਨਾ, ਤੇ ਉਹ ਮਿਲਿਆ ਇਹਨਾਂ ਨੇ ਪੰਜੀ ਨਹੀਂ ਦਿੱਤੀ। ਕਿਸੇ ਨੂੰ 50,000, ਕਿਸੇ ਨੂੰ 60,000, ਕਿਸੇ ਨੂੰ 40,000 ਰੁਪਏ ਤੋਂ ਬਿੱਲ ਘੱਟ ਨਹੀਂ। ਅੱਧੇ ਬੰਦੇ ਤਾਂ ਉਦੋਂ ਹੀ ਦਿਲ ਛੱਡ ਜਾਂਦੇ ਆ ਵੀ ਹੁਣ ਕਿਵੇਂ ਕੀ ਬਣੂ। ਜੇ ਨਹੀਂ ਬਿੱਲ ਭਰਦੇ ਤਾਂ ਉਹ ਮੀਟਰ ਪੱਟ ਕੇ ਲੈ ਜਾਂਦੇ ਆ, ਜੇ ਕੁੰਡੀ ਲਾਉਂਦੇ ਆ ਤਾਂ ਦੂਏ ਤੀਏ ਦਿਨ ਆਉਂਦੇ ਆ ਉਹ ਤਾਰਾਂ ਲਾ ਕੇ ਲੈ ਜਾਂਦੇ ਆ। ਵੀ ਲੋਕ ਇਹ ਇੰਨੇ ਪਰੇਸ਼ਾਨ, ਇਹਨਾਂ ਲੋਕਾਂ ਨੂੰ ਠੱਗੀ ਕਿਉਂ ਮਾਰਦੇ ਆ ਤੇ ਕਿਉਂ ਇੰਨੇ ਇਹ ਕਰਦੇ ਆ। 420 ਕੋਈ ਵੀ ਬਾਂਝੇ 420 ਤੋਂ ਬਿਨਾਂ ਇਹਨਾਂ ਤੋਂ ਰਿਹਾ ਹੀ ਨਹੀਂ ਜਾਂਦਾ। ਵੀ ਮਹਿਲ ਉਸਰੇ ਪਏ ਆ, ਤੂੰ ਗਰੀਬਾਂ ਕਿੰਨੀ ਤੇ ਨਿਗਾਹ ਮਾਰੋ ਮਾੜੀ ਮੋਟੀ, ਵੀ ਇਹਨਾਂ ਤੋਂ ਕਿੱਥੋਂ ਭਰਨ ਵੀ ਬਿੱਲ। ਤੁਹਾਡਾ ਐਮਐਲਏ ਤਾਂ ਆਪ ਗਰੀਬ ਆ, ਉਹ ਕਹਿੰਦਾ ਮੈਂ ਤਾਂ ਆਪ ਆਮ ਘਰ ਚੋਂ ਉੱਠਿਆ ਮੋਬਾਈਲ ਵੇਚਦਾ ਰਿਹਾ, ਕਹਿੰਦਾ ਮੈਂ। ਸਾਨੂੰ ਜੀ ਅਸੀਂ ਕੋਈ ਪੜ੍ਹੇ ਲਿਖੇ ਤਾਂ ਬੰਦੇ ਹੈ ਨਹੀਂ, ਸਾਨੂੰ ਤਾਂ ਇੰਨਾ ਪਤਾ ਨਹੀਂ। ਜਦੋਂ ਅਸੀਂ ਤਾਂ ਆਏ ਆ ਵੀ ਜਦੋਂ ਦੁਨੀਆ ਕਹਿ ਦਿੰਦੀ ਆ ਵੀ ਐਕਟੀ ਇਹਨੂੰ ਝਾੜੂ ਵਾਲੇ ਨੂੰ ਦੇਖੀਏ ਵੀ ਕੀ ਕਰਦਾ ਹੈ। ਝਾੜੂ ਵਾਲੇ ਕੰਨੀ ਸਾਰਾ ਮੁਲਕ ਹੀ ਹੋ ਗਿਆ। ਉਹਨੂੰ ਹਾਂਜੀ ਉਹਨੂੰ ਜਿਤਾਤਾ ਉਹ ਪਤੰਦਰ 50,000 ਤੋਂ ਕਿਸੇ ਨੂੰ ਬਿੱਲ ਹੀ ਨਹੀਂ ਘੱਟ ਭੇਜਦਾ। ਆ ਗਿਆ ਨਜ਼ਾਰਾ ਦੇਖ ਕੇ, ਬਦਲਾਅ ਆ ਗਿਆ ਪੂਰਾ। ਨਜ਼ਾਰਾ ਤਾਂ ਹੁਣ ਆਪ ਹੀ ਆਈ ਜਾਂਦਾ। ਹੁਣ ਬਿੱਲ ਤਾਂ ਭਰੇ ਨਹੀਂ ਜਾਂਦੇ ਕਿ ਨਾ ਬਿੱਲ ਤਾਂ ਮਾਫ ਕਰਾਓ ਨਾ। ਹੁਣ ਗੱਲ ਕੀ ਕਰਦੇ ਹੋ ਜਦੋਂ ਖੁੰਡ ਤੇ ਬੈਠਦੇ ਹੋ? ਪਹਿਲਾਂ ਤਾਂ ਚਲੋ ਗੱਲ ਹੁੰਦੀ ਸੀ ਵੀ ਆਹ ਮੱਝ ਖਰੀਦ ਲਈ, ਆਹ ਕੱਟਾ ਖਰੀਦ ਲਿਆ, ਆਹ ਵੇਚਤਾ। ਹੁਣ ਕੀ ਗੱਲਾਂ ਕਰਦੇ ਹੋ? ਹੁਣ ਕਹਿੰਦੇ ਵੀ ਇਹਨੂੰ ਗਾਹਾਂ ਬਾਸਤੀ ਨੂੰ ਭਾਈ ਜਾਵਾਂ ਵੋਟ ਨਹੀਂ ਪਾਉਣੀ। ਯਾਰ ਸਿੱਧੀ ਗੱਲ ਹੈ, ਇਹਦੇ 'ਚ ਕੀ ਆ ਹੁਣ ਵੀ ਇਹਨੇ ਤਾਂ ਪੱਠਾ ਬਹਾਤਾ ਲੋਕਾਂ ਨੂੰ। 50,000 ਬਿੱਲ ਆਈ ਜਾਂਦਾ ਤੇ ਇੱਥੋਂ ਤੱਕ ਹੀ ਹੁੰਦਾ ਵੀ ਜਿਹੜਾ ਸਿਲੰਡਰ ਹੈ ਉਹ ਪਹਿਲਾਂ ਤਾਂ 5 ਸਾਲ ਪੂਰਾ ਤੇਜ਼ ਰੱਖਦੇ ਆ, ਜਦੋਂ ਵੋਟਾਂ ਦਾ ਟਾਈਮ ਆ ਜਾਂਦੇ ਆ ਉਦੋਂ 2-4-500 ਰੁਪਈਆ ਮੰਦਾ ਕਰ ਦਿੰਦੇ ਆ। 10-20 ਦਿਨ ਚ ਮਹੀਨਾ ਕਰ ਦੇਣ ਤੇ ਚਲੋ ਫਿਰ ਉਹੀ ਬਾਹਾਂ ਕੁਹਾੜੀ ਫੇਰ ਹੋ ਜਾਂਦਾ ਇਹਨਾਂ ਦਾ। 900 ਦਾ ਕਰੇ, ਕੱਲ 200 ਫਿਰ ਵਧਾਤਾ ਸਿਲੰਡਰ ਦਾ। ਕਿਵੇਂ ਬਾਈ? ਪਹਿਲਾਂ 900 ਸਿਲੰਡਰ ਕਰਤਾ ਸੀ ਜੀ, ਕੱਲ 200 ਰੁਪਿਆ ਫਿਰ ਵਧਾਤਾ ਸਿਲੰਡਰ। 1100 ਦਾ ਫਿਰ ਕਰਤਾ ਦੁਬਾਰੇ। 1100 ਦਾ? ਹਾਂ 1135 ਰੁਪਏ ਦਾ ਜੀ। ਕਿੰਨੇ ਬੰਦੇ ਆ ਜਿਹੜੇ, ਇੱਕ ਮਿੰਟ ਪਿੱਛੇ ਨੂੰ ਕੈਮਰਾ ਕਰ ਲਾ ਮਾੜਾ ਜਿਹਾ, ਆਪਾਂ ਸਾਰਿਆਂ ਨੂੰ ਪੁੱਛਦੇ ਆ, ਹੱਥ ਖੜੇ ਕਰ ਦੇਣਗੇ ਇਹ। ਮੈਨੂੰ ਹੱਥ ਖੜਾ ਕਰਕੇ ਜਵਾਬ ਦੇ ਦਿਓ ਹਨਾ। ਹਾਂ 600 ਯੂਨਿਟ ਮਾਫ ਆ ਤੇ 300 ਜੀ ਦਾ 32 ਆਇਆ, ਉਹਨੂੰ ਬਿੱਲ ਕਾਹਦਾ ਭੇਜਦੇ ਆ? 300 250 300 250 ਯੂਨਿਟ ਆਈ ਹੈ, ਉਹ ਬਿੱਲ ਕਾਹਦਾ ਭੇਜ ਰਹੇ ਆ? ਇਹ ਸਰਕਾਰ ਨੂੰ ਸਾਨੂੰ ਜਵਾਬ ਤਾਂ ਦੇਣ ਵੀ ਉਹ ਬਿੱਲ ਕਾਹਦਾ ਆਉਂਦਾ। ਜੇ ਬਿੱਲ ਖੜਾ ਹੋਵੇ ਫਿਰ ਤਾਂ ਪਾ ਸਕਦੇ ਆ, ਜਦੋਂ ਖੜਾ ਹੀ ਨਹੀਂ ਕਲੀਅਰ ਬਿੱਲ, ਇਹ ਦੁਬਾਰੇ ਕਿਉਂ ਪਾਉਂਦੇ ਆ ਜੀ? ਕਾਹਦਾ ਪਾਉਂਦੇ ਆ? ਫਿਰ 600 ਕਾਹਦਾ ਮਾਫ ਹੈ? 250 ਦਾ 300 ਦਾ ਬਿੱਲ ਭੇਜੀ ਜਾਂਦੇ। 250 ਯੂਨਿਟ ਮੱਚੇ, 300 ਯੂਨਿਟ ਮੱਚੇ, ਬਿੱਲ ਆਉਂਦਾ 5-5 ਹਜ਼ਾਰ। ਇਹ ਕਾਹਦਾ ਭੇਜਦੇ ਆ ਜੀ? ਗੌਰਮੈਂਟ ਨੂੰ ਇਹੀ ਬੇਨਤੀ ਕਰਦੇ ਆ ਵੀ ਲੁੱਟ ਮਚਾ ਰਹੀ ਹੈ ਇਹ ਗੌਰਮੈਂਟ, ਸਰਕਾਰ ਜਿਹੜੀ ਆਈ ਆ ਬਿਲਕੁਲ ਲੁੱਟ ਮਚਾਉਂਦੀ ਆ। ਹਾਂਜੀ ਇੱਕ ਮਿੰਟ, ਕਿੰਨੇ ਬੰਦੇ ਆ ਜਿਹੜੇ ਲਾਭ ਸਿੰਘ ਉਗੋਕੇ ਨੂੰ ਵੋਟਾਂ ਤੋਂ ਬਾਅਦ ਮਿਲੇ ਆ? ਕੋਈ ਨਹੀਂ ਮਿਲਿਆ ਜੀ। ਕੋਈ ਨਹੀਂ ਮੇਰਾ ਸੁਣਦਾ ਹੀ ਨਹੀਂ ਨਾ ਹੀ ਆਇਆਗਾ, ਨਾ ਹੀ ਸਾਨੂੰ ਆਇਆ ਨਹੀਂ ਨਾ ਜਮਾ ਹੀ ਨਹੀਂ ਆਇਆ ਲਾਭ ਸਿੰਘ। ਵੋਟਾਂ ਪਵਾ ਕੇ ਮੁੜ ਕੇ ਜਮਾ ਠੱਗੀ ਮਾਰ ਕੇ ਭੱਜ ਗਏ। ਕਿਸੇ ਨੇ ਬਖਾਲੀ ਵੀ ਨਹੀਂ ਦਿੱਤੀ ਸਾਨੂੰ। ਇੱਥੇ ਕੋਈ ਬਰੇ ਖੱਪੇ ਤੇ ਵੀ ਨਹੀਂ ਆਉਂਦੇ। ਵੋਟਾਂ ਪਾਈਆਂ ਨੇ, ਜਿਤਾਇਆ ਹੈਗਾ, ਸਪੋਰਟ ਕਰੀਏ ਉਹਦੀ। ਆ ਨਾਲ ਲੱਭੀ ਵੀ ਸੀ ਉਹਦੇ, ਤੇ ਮੁੜ ਕੇ ਸਾਡੇ ਨੂੰ ਯਾਦ ਨਹੀਂ ਪੁੱਛੀ। ਕੋਈ ਵੀ ਸਾਡੇ ਆਦੇ ਦੁੱਖ ਸੁੱਖ ਚ ਵਿੱਚ ਆਇਆ ਹੋਵੇ, ਚਾਹੇ ਕੋਈ ਸਾਡਾ ਵੀ ਕੀ ਇਹਨਾਂ ਦਾ ਵਿਚਾਰਾ ਗਰੀਬਾਂ ਦਾ ਉਹਨਾਂ ਨੇ ਰੱਖਿਆ ਨਹੀਂ ਪੈਰ? ਨਹੀਂ ਜੀ, ਪੈਰ ਹੀ ਨਹੀਂ ਰੱਖਿਆ। ਜਿੱਦੇ ਦੇ ਜੁੱਤੇ ਆ ਉਦੋਂ ਬਾਅਦ ਇਹਨਾਂ ਨੇ ਪੈਰ ਹੀ ਨਹੀਂ ਰੱਖਿਆ ਪਿੰਡ 'ਚ। ਉਹ ਤਾਂ ਕਹਿੰਦੇ ਜੀ ਸੱਥਾਂ ਜੋ ਸਰਕਾਰ ਚੱਲੂ ਇੰਨੇ ਕ ਬੰਦਿਆਂ ਨੂੰ ਅਸੀਂ ਮਿਲ ਲਿਆ ਕਰਾਂਗੇ। ਨਹੀਂ ਜੀ, ਕੋਈ ਨਹੀਂ ਆਉਂਦਾ ਜੀ, ਕੋਈ ਨਹੀਂ ਆਉਂਦਾ। ਗੱਲਾਂ ਨੇ ਉਹਨਾਂ ਦੀਆਂ। ਹੁਣ ਸਾਨੂੰ ਐ ਨਹੀਂ ਪਤਾ ਬਾਦਲ ਵਰਗੀ ਸਰਕਾਰ ਕਾਹਨੂੰ ਆਉਂਦੀ ਹੈ? ਦੇਖ ਲੈ 25 ਸਾਲ ਮੁੱਖ ਮੰਤਰੀ ਜਿਹੜਾ ਬਾਦਲ ਨਜ਼ਾਰੇ ਦੇ ਗਿਆ ਗਰੀਬਾਂ ਨੂੰ। ਕੁੜੀਆਂ ਨੂੰ ਜਿਹੜਾ ਵਿਆਹ ਵਾਲੇ ਸਕਣ ਸਕੀਮ ਦਿੱਤੀ, ਉਹ ਨਾਲ ਦੀ ਨਾਲ ਹੀ ਉਹਦੇ ਦੂਜੇ ਦਿਨ ਹੀ ਖਾਤੇ 'ਚ ਪੈ ਜਾਂਦੇ ਜੀ। ਕੋਈ ਕੰਮ ਕਰਨਾ ਦੂਜੇ ਹੱਥ ਕੋਈ ਰਸਮ ਨਹੀਂ, ਸਿੱਧਾ ਹੀ ਕੰਮ ਹੋ ਜਾਂਦਾ ਜੀ। ਇਹ ਤਾਂ ਲੁੱਟ ਮਚਾਈ ਬੈਠੇ ਸਾਰੇ ਠੱਗ ਨੇ। ਯਾਦ ਆਉਂਦੀ ਆ ਬਾਦਲ ਸਾਹਿਬ ਦੀ? ਆ ਗਈ ਪਿੰਡਾਂ ਦੇ ਵਿੱਚ ਰੋਈ ਜਾਂਦੇ ਹੁਣ ਜੀ, ਬਾਦਲ ਨੂੰ ਯਾਦ ਕਰਦੇ। ਜੇ ਬਿੱਲ ਆਏ ਹੁਣ ਗਰੀਬ ਬੰਦਾ ਉਹ 50,000 ਭਰਨਾ, ਬੁੜੀ ਵੇਚ ਕੇ ਲਿਆ ਕੇ ਭਰੂ। ਡੱਕਾ ਨਹੀਂ ਉਹਦੇ ਕੋਲ, ਟਾਈਮ ਪਾਸ ਕਰਨ ਵਾਲੇ ਬੰਦੇ ਗਰੀਬ। ਹੁਣ ਕਿੱਥੋਂ ਦੇ? ਸਾਡੇ ਕੋਲ ਕਿਸੇ ਕੋਲ ਜਾਇਦਾਦ ਹੈ ਨਹੀਂ ਵੀ ਭਰ ਦਿਆਂਗੇ। ਇਹ ਜਿਹੜੀ ਬਾਦਲ ਸਰਕਾਰ ਬਹੁਤ ਚੰਗੀ ਜੀ। ਆਹ ਜਿਹੜੇ ਲਟੇਰੇ ਨੇ ਸਾਰੇ ਖਾਣ ਵਾਲੇ ਠੱਗ ਸਾਰੇ ਰਲੇ ਹੋਏ। ਬਿਲਕੁਲ। ਤਾਂ ਇਹ ਤਸਵੀਰ ਮੈਂ ਤੁਹਾਡੇ ਨਾਲ ਇਸੇ ਕਰਕੇ ਸਾਂਝੀ ਕੀਤੀ ਅੱਜ ਕਿ ਬਿੱਲ ਆ ਜਿਹੜਾ 40 ਤੋਂ 50,000 ਆਇਆ। ਪਰ ਲੋਕ ਕਹਿ ਰਹੇ ਨੇ ਕਿ ਪਹਿਲਾਂ ਵਾਲੀਆਂ ਸਰਕਾਰਾਂ ਬਹੁਤ ਚੰਗੀਆਂ ਸੀ, ਪਹਿਲਾਂ ਵਾਲੀਆਂ ਸਰਕਾਰਾਂ ਦੇ ਹੁੰਦੇ ਹੋਏ ਸਾਨੂੰ 1 ਰੁਪਿਆ ਬਿੱਲ ਦਾ ਨਹੀਂ ਸੀ ਭਰਨਾ ਪੈਂਦਾ। ਬੇਸ਼ੱਕ ਉਹ ਕਹਿੰਦੇ ਅਕਾਲੀਆਂ ਦੀ ਸਰਕਾਰ ਸੀ, ਬੇਸ਼ੱਕ ਉਹ ਕਾਂਗਰਸੀਆਂ ਦੀ ਸਰਕਾਰ ਸੀ, ਪਰ ਸਰਕਾਰ ਸੀ ਜਿਹੜੀ ਉਹ ਪਹਿਲਾਂ ਵਾਲੀ ਚੰਗੀ ਸੀ। ਇਹਨਾਂ ਲੋਕਾਂ ਦਾ ਇਹ ਕਹਿਣਾ ਹੈਗਾ। ਤੇ ਤਸਵੀਰ ਮੈਂ ਸਾਂਝੀ ਕਰਨ ਦੀ ਕੋਸ਼ਿਸ਼ ਕੀਤੀ ਆ। ਕੋਸ਼ਿਸ਼ ਇਹ ਵੀ ਰਹੇਗੀ ਕਿ ਅਗਲੇ ਪਿੰਡਾਂ ਦੇ ਵਿੱਚ ਵੀ ਜਾਇਆ ਜਾਵੇ, ਉਹਨਾਂ ਪਿੰਡਾਂ ਦੇ ਵਿੱਚ ਵੀ ਜਿਹੜੀ ਕਿ ਗੱਲਬਾਤ ਕੀਤੀ ਜਾਵੇ। ਇੱਕ ਗੱਲ ਮੈਨੂੰ ਹੋਰ ਦੱਸੋ, ਤੁਹਾਡੇ ਪਿੰਡ ਦੇ ਵਿੱਚ ਡਿਸਪੈਂਸਰੀ ਹੈ, ਕੋਈ ਹਸਪੀਟਲ? ਕੋਈ ਨਹੀਂ ਹੈਗਾ ਜੀ, ਕੁਛ ਵੀ ਹੈ ਨਹੀਂ ਪਿੰਡ 'ਚ। ਸਾਡੇ ਨਹੀਂ ਹੈਗਾ ਜੀ, ਕੋਈ ਸਹੂਲਤ ਹੈ ਨਹੀਂ ਜੀ, ਕੋਈ ਸਹੂਲਤ ਹੈ ਨਹੀਂ ਸਾਡੇ ਪਿੰਡ 'ਚ। ਛੱਪੜ ਵੀ ਹੈ ਨਹੀਂ, ਪਾਣੀ ਦਾ ਵਿਕਾਸ ਹੈ ਨਹੀਂ। ਇੱਥੇ ਆ ਸਾਰਾ ਨਰਕ ਲੱਗਿਆ ਪਿਆ ਪਿੰਡ 'ਚ।
ਕੋਈ ਸਹੂਲਤ ਹੈ ਨਹੀਂ ਪਿੰਡ 'ਚ। ਕੋਈ ਸਹੂਲਤ ਨਹੀਂ ਆ। ਬੱਟੇ ਦਾ ਪਾਏ ਪਏ ਸੀ ਪਰਲੇ ਪਾਸੇ। ਹਾਂਜੀ ਉਹ ਮੰਡੀ ਦੀ ਸੜਕ ਬਣਦੀ ਹੈ ਜੀ, ਮੰਡੀ ਵਾਲੀ ਮੰਡੀ ਸੜਕ ਬਣਦੀ ਹੈ। ਵਾਟਰ ਬਾਕਸ ਦਾ ਨਹੀਂ ਕੋਈ ਸਾਂਭ ਰਿਹਾ ਉਹਨੂੰ, ਨਾ ਕੋਈ ਸਰਕਾਰ ਸਾਂਭਦੀ ਹੈ ਨਾ ਕੋਈ ਪੰਚਾਇਤ ਸਾਂਭ ਰਹੀ ਹੈ ਵਾਟਰ ਬਾਕਸ ਨੂੰ ਵੀ ਜੀ। ਬਸ ਉਹ ਤੇਰੇ ਮੇਰੇ ਵਰਗੇ ਲੋਕ ਜੋ ਵਿਗੜ ਤਿਗੜ ਹੋ ਜਾਂਦੇ, ਤੇਰੇ ਮੇਰੇ ਵਰਗੇ ਲੋਡ ਕਰਾ ਕੇ ਪਾਣੀ ਵਰਤਦੇ ਆ ਜੀ ਉਹਨੂੰ, ਉਹ ਵੀ ਸਹੀ ਨਹੀਂ ਪਾਣੀ ਸਾਨੂੰ ਆ ਰਿਹਾ ਜੀ। 5 ਸਾਲਾਂ ਬਾਅਦ ਉਹ ਸੜਕ ਹੁਣ ਬਣ ਰਹੀ ਆ, ਉਹ ਵੀ ਹਜੇ ਬੱਟੇ ਹੀ ਪਾਏ ਹੋਏ ਆ, ਸਿਰੇ ਨਹੀਂ ਚੜੀ ਹੋਈ। ਹਾਂਜੀ ਸਾਡੀ ਇਹੀ ਬੇਨਤੀ ਹੈ ਜੀ ਸਰਕਾਰ ਮੂਹਰੇ ਵੀ ਅਸੀਂ ਜਿਤਾਇਆ ਵੀ ਜਿੱਤਿਆ ਵੀ ਹੈ, ਪਿੰਡਾਂ ਦੇ ਭੈਣ ਭਾਈ ਦੇ ਸਹਾਰੇ ਨਾਲ ਜਿੱਤਿਆ, ਸਾਨੂੰ ਇੰਨੀ ਪਰੇਸ਼ਾਨੀ ਆਉਣੀ ਨਹੀਂ ਚਾਹੀਦੀ। ਅੱਗੇ ਨਾਲ ਵੀ ਤੰਗ ਕਰਤਾ ਜੀ ਸਾਨੂੰ ਬਹੁਤ ਜ਼ਿਆਦਾ। ਹਾਂਜੀ ਹਾਂਜੀ 3 ਵਾਰੀ ਜਿੱਤਿਆ ਜੀ ਇੱਥੋਂ ਅਸੀਂ, ਇਹ ਆਮ ਪਾਰਟੀ ਹਾਂ 3 ਵਾਰੀ ਜਿਤਾਏ ਨੇ ਇੱਥੋਂ, ਇੱਕ ਵਾਰੀ ਨਹੀਂ ਜਿਤਾਏ, ਹੁਣ ਵੀ ਜਿਤਾਏ ਨੇ ਇਹ। ਆ ਸਾਡੀ ਫੱਟੀ ਸਮਾਰ ਕੇ ਪਹੁੰਚਦਾ ਇਹ। ਜੋ ਭਗਵੰਤ ਮਾਨ ਕਹਿੰਦੇ ਹੁੰਦੇ ਸੀ ਆ ਕਿ ਇੱਥੇ ਵੀ 4 ਵਜੇ ਨੂੰ ਕੰਮ ਹੋ ਜਾਏ, ਫਿਰ ਕਹਿੰਦੇ ਹਾਂ ਇਹ ਗੱਲ ਸੁਣੀ ਹੋਣੀ ਆ। ਬਥੇਰੀ ਸੁਣਿਆ ਜੀ ਗੱਲਾਂ, ਕਹਿੰਦੇ 4 ਵਜੇ ਤੁਹਾਡਾ ਕੰਮ ਹੋਊਗਾ, ਫਿਕਰ ਨਾ ਕਰੋ ਤੁਸੀਂ। ਸਭ ਕਾ ਇੱਥੇ ਕਹਿ ਕਰੇ ਮੈਂ ਮਾਨ ਕੋ ਤਾਂ ਸਾਡੀਆਂ ਬੁੜੀਆਂ ਨੂੰ ਭਰਜਾਈਆਂ ਬਣਾ ਲਿਆ ਕਰੇ। ਹਾਂ ਲਾ ਕੌਣ ਬਣਾਇਆ ਕਰੇ? ਮਾਨ ਭਗਵੰਤ ਮਾਨ। ਹਾਂ ਮੈਂ ਜੀ ਆਪਣਾ ਮਾਨ ਕੋ ਤਾਂ ਸਾਰੀਆਂ ਮੇਰੀਆਂ ਭਰਜਾਈਆਂ ਹੀ ਲੱਗਦੀਆਂ। ਹੁਣ ਭਰਜਾਈਆਂ ਨੂੰ ਘਲਤਾ 20 40 ਹਜ਼ਾਰ ਬਿੱਲ ਆ ਬੰਨਤੀ ਪੱਗ। ਹਾਂ ਇੱਥੇ ਕਿਹੜਾ ਗੁਰਦੁਆਰੇ ਉਹਨਾਂ ਨੂੰ ਕਹਿੰਦਾ ਸਾਡਾ ਮਾਨ ਕੋ ਤਾਂ ਉਹਨੂੰ ਜਿੰਨੀਆਂ ਬੁੜੀਆਂ ਸਾਰਿਆਂ ਨੂੰ ਭਰਜਾਈ ਬਣਾ ਦੇ, ਜਾ ਕੇ ਉੱਥੇ ਵਿਆਹ ਕਰਾ ਲਿਆ। ਆਪਾਂ ਨੂੰ ਦੇਖ ਲੈ ਦੁਬਾਰੇ। ਹਾਂ ਭਾਈ ਨੇ ਕਿਹਾ ਤੁਹਾਡੀ ਭਰਜਾਈ ਆ ਗਈ, ਵਿਆਹ ਨਵਾਂ ਵਿਆਹ ਕਰਵਾਇਆ ਮੈਂ ਵੀ ਇਹਦੇ ਨਾਲ ਵੀ ਉਹ ਹੋਣੀ ਚਾਹੀਦੀ ਆ। ਤੁਹਾਨੂੰ ਮਾਰ ਕੇ ਨਹੀਂ ਗਿਆ ਸੀ? ਨਾ ਸਾਨੂੰ ਬਰਾਤ ਲਗਿਆ, ਨਾ ਸਾਨੂੰ ਖਵਾਇਆ ਪਿਆ, ਕੁਛ ਨਹੀਂ ਕਰਿਆ, ਇੱਥੇ ਹੀ ਲਾ ਗਿਆ ਰਸਤੇ। ਇੱਥੇ ਕਰ ਗਿਆ ਕੰਮ ਯਾਰ। ਸਾਡੀ ਜਾਤ ਥੋੜੀ ਪੁੱਛੀ ਕਰਦੇ ਮਿੱਠੀਆਂ ਝੇਟਾ ਕਰਕੇ ਸਭ ਤੋਂ ਜੀ ਮਿੱਠੀਆਂ ਝੇਟਾ ਕਰਕੇ ਨਾ ਇਹ ਕੰਮ ਕੀਤਾ ਬਈ, ਹੋਰ ਕੱਖ ਨਹੀਂ। ਬਸ ਤਾਂ ਦੇਲਾ ਤੇਰੇ ਸਾਹਮਣੇ ਬਿੱਲ ਤੈਨੂੰ ਦਿਖਾਤੇ 20,000 ਹਰੇਕ ਨੂੰ ਆ ਗਿਆ। ਹਾਂ ਬਣਾ ਕੇ ਜੀ ਵਿਆਹ ਕਰਾਉਣਾ ਜੀ, ਉਹ ਵਿਆਹ ਕਰਾ ਗਿਆ ਭਰਜਾਈਆਂ ਬਣਾ ਕੇ ਵੀ ਨਾਲ ਵਿਚੋਲੇ ਵਿਚਾਲੇ ਬਣ ਜਾਣਗੇ, ਕੋਈ ਖੜਾ ਦਾ ਹੀ ਨਹੀਂ ਬਰਾਬਰ ਉਹਦੇ ਕੋਈ। ਕਿਉਂ ਵਿਚੋਲੇ ਬਣਾ ਗਿਆ, ਸਾਰੀਆਂ ਬੁੜੀਆਂ ਨੂੰ ਨਾਲ ਰੱਖ ਲਿਆ, ਕੋਈ ਭੈਣ ਸੀ ਉਹਨੂੰ ਵੀ ਭਰਜਾਈ ਬਣਾ ਗਿਆ, ਜੇ ਬੁੜੀ ਸੀ ਉਹਨੂੰ ਵੀ ਭਰਜਾਈ ਬਣਾ ਗਿਆ। ਬਸ ਵਿਆਹ ਕਰਾਉਣਾ ਸੀ, ਵਿਆਹ ਕਰਾ ਗਿਆ ਉਹ ਬਹਾਨੇ ਨਾਲ ਇੰਨੇ ਨਾਲ। ਹੁਣ ਵਿਆਹ ਹੁੰਦਾ ਨਹੀਂ ਸੀਗਾ। ਇਹ ਸਾਰੀ ਸਰਕਾਰਾਂ ਹੀ 25-2500 ਰੁਪਇਆ ਕਰੂੰ, ਹਾਲੇ ਉੱਥੇ ਹੀ ਖੜਾਗਾ। ਦੂਜੀ ਵੀ ਰੁਕੀ ਪਈ ਆ, ਆਉਂਦੀ ਨਹੀਂ ਉਹ ਟਾਈਮ ਨਾਲ। ਸਾਨੂੰ ਬੰਜ ਕੱਟਦਾ ਇੱਥੋਂ ਲੈ ਲੈਂਦੇ ਸੀ, ਸਾਨੂੰ ਕਹਿੰਦਾ ਕਿ ਉੱਥੋਂ ਬੈਂਕ 'ਚ ਲਿਆ ਕਰੋ। ਉੱਥੇ 2 ਦਿਨ ਦੇ ਤੇ ਲਾਤਰੀ ਦੀ ਮਰਦੀ ਦੁਨੀਆ, 1-2 ਤਾਂ ਮੈਂ ਕਹਿੰਦਾ ਦੌਰੇ ਪੈ ਗਏ ਹੋਣਗੇ, 1-2 ਦੇ ਪੈਨਸ਼ਨ ਲੈਣ ਗਏ। ਪੈਨਸ਼ਨ ਲੈਣ ਇਹ ਤੋਂ ਬਾਅਦ ਉੱਤੇ ਲੱਗ ਗਏ ਹੋਣੇ ਨਾ। ਉੱਤੇ ਤਾਂ ਲੱਗਣੀ ਆ ਫਿਰ ਉਹ ਤਾਂ ਸਾਰਾ। ਹੁਣ ਤਾਂ ਸਾਨੂੰ ਇੱਥੇ ਪਿੰਡ 'ਚੋਂ ਲੈਂਦੇ ਸੀਗੇ ਚੰਗੇ, ਕਿ ਉੱਥੇ ਅਸੀਂ ਬੈਂਕ ਜਾਇਆ ਕਰਕੇ ਹੁਣ ਕਿੱਥੋਂ ਜਾ ਤੁਰਿਆ ਮੇਤੋਂ ਨਹੀਂ ਜਾਂਦਾ। ਜਦੋਂ ਹੁਣ ਭਗਵੰਤ ਮਾਨ ਆਉਣਗੇ, ਰੱਬ ਸੁੱਖ ਰੱਖੇ ਵੀ ਇੱਥੇ ਆਉਣ ਤੁਹਾਡੇ ਪਿੰਡ ਦੇ ਵਿੱਚ, ਉਹਨਾਂ ਨੂੰ ਪੁੱਛੋਗੇ ਵੀ ਤੂੰ ਤਾਂ ਸਾਨੂੰ ਬਰਾਤ ਵੀ ਨਹੀਂ ਲੈ ਕੇ ਗਿਆ? ਹਾਂ ਵੀ ਸਾਨੂੰ ਕੀ ਨਹੀਂ ਗਾ, ਸਾਰਾ ਕੁਝ ਪੁੱਛਾਂਗੇ ਵੀ ਸਾਨੂੰ ਉੱਥੇ ਤੋੜ ਦਿੰਦਾ। 25-2500 ਰੁਪਇਆ ਕਰਿਆ, ਕਿੱਧਰ ਗਿਆ ਸਾਡਾ ਉਹ? ਉਹੀ ਸਾਡਾ 1500 ਰੁਪਇਆ ਖੜਾ ਜਿਹੜਾ ਪਿੱਛੇ ਕਰਿਆ ਵਾ ਸੀਗਾ ਉਹਨਾਂ ਦਾ। ਅਫਸੋਸ ਹੁੰਦਾ ਵੀ ਅਸੀਂ ਭਗਵੰਤ ਮਾਨ ਨੂੰ ਵੋਟਾਂ ਪਾਈਆਂ, ਉਹਨੇ ਸਾਨੂੰ ਮਾਨ ਦੇ ਗੋਦ ਤੇ ਅਸੀਂ ਵੋਟਾਂ ਪਾਤੀਆਂ। ਮਾਨ ਦੇ ਗੋਦ ਤੇ ਵੋਟਾਂ ਪਾਤੀਆਂ, ਸਾਡਾ ਬੰਦਾ ਇਹ ਜਿੱਤੇ ਆ ਕੇ ਦੇਖ ਲਿਆ, ਇਹਨੂੰ ਦੂਜਿਆਂ ਨੂੰ ਤਾਂ ਦੇਖ ਲਿਆ ਵੀ ਇਹ ਵੀ ਦੇਖ ਲਈਏ, ਹੁਣ ਇਹ ਵੀ ਦੇਖ ਲਿਆ। ਇਹ ਸੀਟ ਤੋਂ ਬਈ 3 ਵਾਰੀ ਜਿੱਤਿਆ, ਤਾਂ ਇਹ ਸੀਟ ਤੋਂ ਭਦੌੜ ਸੀਟ ਤੋਂ 3 ਵਾਰੀ ਜਿੱਤਿਆ, ਇੱਕ ਵਾਰੀ ਜਿੱਤਿਆ ਵੀ ਇੱਕ ਵਾਰੀ ਜਿੱਤਿਆ ਆਪਾਂ। ਇਸ ਵਾਰ ਤਾਂ ਸਿਮਰਜੀਤ ਮਾਨ ਨੂੰ ਜਿਤਾਦਾ, ਫਿਰ ਕਿਤੇ ਇਸ ਭਦੌੜ ਹਲਕੇ ਚੋਂ ਸਿਮਰਜੀਤ ਮਾਨ ਵੀ ਜਿੱਤਿਆ, ਸੰਗਰੂਰ ਹਲਕੇ ਚੋਂ ਜਿੱਤੇ ਨੇ ਸਿਮਰਜੀਤ। ਉਹ ਤਾਂ ਹੋਣਾ ਹੀ ਹੈ ਭਾਈ, ਬਸ ਦੇਖ ਲੈਂਦਾ ਵੀ ਕੱਢਣ ਪਾਉਣ। ਹਾਂ ਮਾਨ ਵੀ ਪੂਰਾ ਚੋਟੀ ਦਾ ਲੀਡਰ ਹੈ, ਪੂਰਾ ਵਧੀਆ ਸਹੀ ਬੰਦਾ ਜੀ। ਉਹ ਜਿਹੜੀ ਗੱਲ ਕਹਿ ਦਿੰਦਾ ਜੀ ਉਹ ਲਿਖ ਦਿੰਦਾ ਵੀ ਆਹ ਕੰਮ ਹੋ ਗਿਆ। ਜਿਹੜੀ ਗੱਲ ਕਹਿ ਦਿੰਦੇ ਮਾਨ ਸਾਹਿਬ ਉਹ ਬਹੁਤ ਸਹੀ ਕਰਦਾ ਜੀ ਗੱਲਾਂ ਮਾਨ ਸਾਹਿਬ। ਆ ਜਿਹੜੇ ਦੂਜੇ ਲੰਗਾੜੇ ਵੜ ਗਏ ਤੇ ਆ ਕੇ ਮੁੜ ਕੇ ਕਿਸੇ ਦੇ ਮਰੇ ਤੇ ਨਹੀਂ ਆਉਂਦੇ, ਕਿਸੇ ਵਿਆਹ ਸ਼ਾਦੀ ਵਿੱਚ ਕੋਈ ਬੰਦਾ ਨਹੀਂ ਆ ਰਿਹਾ। ਇਹੋ ਜਿਹੇ ਬੰਦੇ ਨੇ ਤੰਗ ਕਰੀ ਬੈਠੇ ਗਰੀਬਾਂ ਨੂੰ, ਸਭ ਨੂੰ ਹੁਣ ਦੁਖੀ ਹੈ ਇਸ ਟਾਈਮ। ਸ਼ੁਕਰੀਆ ਜੀ। ਤਾਂ ਅਸੀਂ ਇਸ ਵਕਤ ਇਸ ਪਿੰਡ ਦੇ ਵਿੱਚ ਖੜੇ ਸੀ, ਤਾਂ ਇਸ ਪਿੰਡ ਦੇ ਨਾਲ ਜਿੰਨੇ ਕੁ ਲੋਕ ਆਏ ਨੇ ਉਹਨਾਂ ਨਾਲ ਗੱਲ ਕੀਤੀ ਆ, ਕਿਉਂਕਿ ਇਹ ਲੋਕ ਉਹ ਆਏ ਨੇ ਜਿਨ੍ਹਾਂ ਨੂੰ 40,000 50,000 20,000 26,000 22,000 4,000 5,000 ਕਿਸੇ ਨੂੰ 5,000 ਤੋਂ ਘੱਟ ਜਿਹੜਾ ਇਸ ਪਿੰਡ ਦੇ ਵਿੱਚ ਬਿੱਲ ਨਹੀਂ ਆਇਆ ਹੋਣਾ, ਕਿਉਂਕਿ ਇਹ ਲੋਕਾਂ ਨੇ ਬਿੱਲ ਵੀ ਆਪਣੇ ਨਾਲ ਚੱਕੀ ਫਿਰਦੇ ਨੇ। ਇੱਕ ਬਾਪੂ ਦਾ ਪੂਰਾ ਲਿਫਾਫਾ ਭਰੀ ਫਿਰਦਾ, ਕਹਿੰਦਾ ਅਕਾਲੀ ਦਲ ਦੇ ਵੇਲੇ ਨਹੀਂ ਬਿੱਲ ਆਇਆ, ਕਾਂਗਰਸ ਦੇ ਵੇਲੇ ਨਹੀਂ ਬਿੱਲ ਆਇਆ, ਤੇ ਹੁਣ ਆ ਜਿਹੜਾ ਉਹ ਬਿੱਲ ਆਉਣਾ ਸ਼ੁਰੂ ਹੋ ਗਿਆ। ਉਹ ਲਿਫਾਫਾ ਦਿਖਾ ਦਿਓ, ਉਹ ਲਿਫਾਫਾ ਭਰਿਆ ਹੋਇਆ ਹੈਗਾ ਬਾਪੂ ਦੇ ਕੋਲੇ, ਪੂਰਾ ਲਿਫਾਫਾ। ਇੱਕ ਇਹ ਸੀ, ਇਹ ਦੇਖੋ ਇਹ ਲਿਫਾਫੇ ਆ ਜਿਹੜੇ ਭਰੇ ਹੋਏ ਨੇ। ਜਿੱਦੇ ਦੇ ਮੇਰੇ ਮੀਟਰ ਲੱਗਿਆ ਆ ਗੁਰੂ ਘਰ ਦੇ ਵਿੱਚ ਖੜਿਆ ਸੀ, ਨਾ ਝੂਠ ਮਾਰੀਏ ਨਾ ਮਾਰਨ ਦੀ ਲੋੜ ਆ, ਪਰ ਹੁਣ ਬੋਰਡ ਦਾ ਐਂ ਦੁੱਖ ਆਉਂਦਾ ਜਿਵੇਂ ਭਖਰਾ ਵੱਜ ਕੇ ਜ਼ਹਿਰ ਕੰਡਾ ਵੱਜਦਾ ਨੇ, ਐਂ ਵੱਜਦਾ ਹੁਣ ਸਾਨੂੰ ਦੁੱਖ ਆਉਂਦਾ ਬੋਰਡ ਦਾ, ਵੀ ਸਾਡੀ ਕੋਈ ਕਦਰ ਨਹੀਂ ਪਾਈ ਬੋਰਡ ਦੀ। ਬਿਲਕੁਲ ਵੋਟਾਂ ਅਸੀਂ ਪਾਈਆਂ ਤੇ ਸਾਨੂੰ ਉਦੋਂ ਵੀ ਤੰਗ ਕਰਤਾ, ਨਜਾਇਜ਼ ਬਿੱਲ ਆਉਣ ਲੱਗ ਗਏ, ਨਜਾਇਜ਼ ਖਰਚੇ ਪੈਣ ਲੱਗ ਗਏ। ਸਾਡੀ ਇਹੀ ਬੇਨਤੀ ਹੈ, ਸਾਡਾ ਇਨਸਾਫ ਹੋਣਾ ਚਾਹੀਦਾ ਜੇ ਗੌਰਮੈਂਟ ਜਿੱਤੀ ਹੈ ਤੇ ਭਗਵੰਤ ਮਾਨ ਮੂਹਰੇ ਇਹੀ ਬੇਨਤੀ ਹੈ
ਤੇ ਨਹੀਂ ਗਾਹਾਂ ਨੂੰ ਤੇ ਅਸੀਂ ਫਿਰ ਜਿਹੋ ਜਿਹਾ ਕੁਝ ਹੋਊ ਉਹ ਜਿਹਾ ਕਰਾਂਗੇ ਜੀ। ਹਾਂਜੀ ਹਾਂਜੀ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਖਬਰ ਬਹੁਤ ਲੰਬੀ ਹੋ ਗਈ ਆ ਕਿਉਂਕਿ ਲੋਕਾਂ ਦੇ ਨਾਲ ਥੋੜਾ ਬਹੁਤਾ ਹਾਸਾ ਮਜ਼ਾਕ ਵੀ ਹੋਇਆ ਤੇ ਹਾਸੇ ਮਜ਼ਾਕ ਦੇ ਵਿੱਚ ਜਿਹੜਾ ਗੱਲਾਂ ਨੇ ਉਹ ਸੱਚੀਆਂ ਨੇ। ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜੇ ਰਹਿਣਾ। ਅਸੀਂ ਕੋਸ਼ਿਸ਼ ਕਰਦੇ ਰਵਾਂਗੇ ਕਿ ਅਸੀਂ ਹਰ ਇੱਕ ਪਿੰਡ ਦੇ ਵਿੱਚ ਪਹੁੰਚ ਸਕੀਏ ਜਿਹੜੇ ਪਿੰਡ ਦੇ ਲੋਕਾਂ ਨੂੰ ਕੋਈ ਵੀ ਦੁੱਖ ਤਕਲੀਫ ਆਉਂਦੀ ਆ। ਤੇ ਮੇਰੇ ਸਹਿਯੋਗੀ ਸਾਥੀ ਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਇਹ ਬਿੱਲ ਹੱਥਾਂ 'ਚ ਫੜਿਆ, ਕਿੰਨਾ ਬਿੱਲ ਆਇਆ, ਕਿੰਨਾ ਭਰ ਕੇ ਆਏ? 2100 ਰੁਪਏ ਦਾ ਭਰਿਆ ਮੈਂ, 2110 ਵੀ ਪਿਛਲੇ ਮਹੀਨੇ। ਆ ਹੁਣ ਮੈਨੂੰ 5.5 ਭੇਜਤਾ ਜੀ। ਨਾ ਕੋਈ ਸਾਡੇ ਮੋਟਰ ਹੈ, ਨਾ ਕੋਈ ਸਾਡੇ ਏਸੀ ਲੱਗਿਆ ਹੋਇਆ। ਜਿਆਦਾ ਕੋਈ ਹੋਵੇ ਨਾ ਤਾਂ ਨਾ ਕੋਈ ਮੋਟਰ ਹੈ ਸਾਡੇ। ਆ ਬਲਬ ਚੱਲਦੇ ਜਾਂ ਪੱਖੇ ਜੀ ਸਾਡੇ। ਇਹਨਾਂ ਨੂੰ ਬਿੱਲ ਆਇਆਗਾ 19,820 ਰੁਪਏ। ਮੁੰਡਾ ਜੀ ਗੱਭਰੂ ਨੌਜਵਾਨ ਉਹ ਵੀ ਗੁਜ਼ਰ ਗਿਆ। ਛੋਟੇ ਛੋਟੇ ਪੋਤੇ ਜੀ ਪੋਤੇ ਜੀ ਉਹ ਵੀ ਭੱਜ ਗਏ ਘਰੋਂ ਜੀ ਬਾਗ ਕੇ। ਜਦੋਂ ਕੋਈ ਭੁੱਖ ਤੇ ਜਦੋਂ ਕੋਈ ਕੰਮ ਹੀ ਨਹੀਂ ਕਰਨ ਵਾਲਾ ਕੋਈ ਕਰੇ। ਜਿਹੜਾ ਬਿੱਲ ਆਏ ਭਰੋਂਗੇ ਕਿਵੇਂ? ਇੰਨਾ ਬਿੱਲ ਆ ਗਿਆ। ਕਮਾਈ ਇਹ ਨਹੀਂ ਮੈਂ ਭਰੂ ਵੀ ਕਿੱਥੋਂ ਜੀ? ਵੀ ਬੰਦੇ ਤੋਂ ਕਮਾਈ ਨਹੀਂ ਹੁੰਦੀ। ਮੁੰਡਾ ਨੌਜਵਾਨ ਸੀ ਕਰਨ ਵਾਲਾ ਉਹ ਮਰ ਗਿਆ। ਬਹੂ ਵੀ ਭੱਜ ਗਈ। ਪੋਤੇ ਜੀ ਛੋਟੇ 2-3 ਸਾਲਾਂ ਦੇ ਉਹ ਵੀ ਬਾਗ ਕੇ। ਜਦੋਂ ਕੰਮ ਵਾਲਾ ਹੀ ਹੈ ਨਹੀਂ ਮੈਂ ਕਿੱਥੋਂ ਭਰੂ? ਤੁਹਾਨੂੰ ਵੀ ਬਿੱਲ ਆਇਆ ਜੀ? ਕਿੰਨਾ ਕੁ ਆ ਗਿਆ ਤੁਹਾਨੂੰ ਬਿੱਲ? 18,000। ਹੁਣ ਫਿਰ ਭਰੋਂਗੇ ਕਿਵੇਂ? ਪਰ ਜਾਂਦਾ ਮਾਤਾ ਢਿੱਲਾ ਰਹਿਣਾ 2 ਸਾਲ ਹੋ ਗਏ। ਪੰਜਾਬ ਦੇ ਵਿੱਚ ਪੰਜਾਬ ਸਰਕਾਰ ਬਣੀ ਤਾਂ ਬਦਲਾਅ ਦਾ ਨਾਅਰਾ ਦਿੱਤਾ। ਪੰਜਾਬ ਦੇ ਵਿੱਚ ਕਿਹਾ ਗਿਆ ਕਿ ਇਹ ਸਰਕਾਰ ਸੱਥਾਂ ਤੋਂ ਚੱਲੇਗੀ। ਇਸ ਸਰਕਾਰ ਨੂੰ ਵੋਟਾਂ ਪਾਓ, ਅਸੀਂ ਤੁਹਾਡੇ ਆ, ਤੁਹਾਡੇ ਵਿੱਚੋਂ ਆ ਤੇ ਤੁਹਾਡੇ ਵਰਗੇ ਆ। ਪਰ ਪਿਛਲੇ ਦਿਨਾਂ ਤੋਂ ਇੱਕ ਚਰਚਾ ਕੀ ਜਿਹੜੀ ਕਿ ਉਹ ਬਣੀ ਹੋਈ ਆ, ਉਹ ਚਰਚਾ ਕੀ ਆ ਕਿ ਪੰਜਾਬ ਸਰਕਾਰ ਨੇ 600 ਯੂਨਿਟ ਸੀ ਜਿਹੜੀ ਉਹ ਮਾਫ ਕੀਤੀ ਸੀ। ਪਰ ਮਾਫ ਕਿੰਨਾਂ ਨੂੰ ਕੀਤੀ ਆ ਇਹ ਤਾਂ ਹੁਣ ਲੋਕ ਦੱਸਣਗੇ। ਹੱਥਾਂ ਦੇ ਵਿੱਚ ਬਿੱਲ ਫੜੀ ਖੜੇ ਨੇ। ਕਿਸੇ ਨੂੰ 5000 ਆਇਆ, ਕਿਸੇ ਨੂੰ 4000 ਬਿੱਲ ਦਾ ਆਇਆ ਤੇ ਕਿਸੇ ਨੂੰ 18000 ਆਇਆ ਤੇ ਕਿਸੇ ਨੂੰ 22000 ਆਇਆ। ਇਹ ਪਿੰਡ ਭਗਤਪੁਰਾ ਮੋੜ ਆ, ਭਦੌੜ ਹਲਕੇ ਦਾ ਪਿੰਡ ਆ, ਜ਼ਿਲ੍ਹਾ ਬਰਨਾਲਾ ਪੈ ਜਾਂਦਾ। ਤਾਂ ਇੱਥੇ ਅੱਜ ਅਸੀਂ ਖਬਰ ਕਰਨ ਦੇ ਲਈ ਪਹੁੰਚੇ ਹਾਂ। ਕੋਸ਼ਿਸ਼ ਰਹਿੰਦੀ ਹੈ ਕਿ ਆਮ ਲੋਕਾਂ ਦੇ ਜਿਹੜੇ ਦੁੱਖ ਨੇ ਉਹ ਸੁਣੇ ਜਾਣ। ਆਮ ਲੋਕਾਂ ਨੂੰ ਜੋ ਸਹੂਲਤਾਂ ਮਿਲਦੀਆਂ ਨੇ ਉਹਨਾਂ ਦੇ ਉੱਪਰ ਸਰਕਾਰ ਕਿੰਨਾ ਕੁ ਪਹਿਰੇ ਦਿੰਦੀ ਆ, ਕਿੰਨਾ ਕੁ ਠੋਸ ਕਦਮ ਚੁੱਕਦੀ ਆ, ਉਹਨਾਂ ਦੇ ਉੱਪਰ ਵਿਚਾਰ ਚਰਚਾ ਕੀਤੀ ਜਾਵੇ। ਜਿਵੇਂ ਪਿਛਲੇ ਦਿਨਾਂ ਦੇ ਦੌਰਾਨ ਇੱਕ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਆ ਕਿ ਹੰਡਿਆਏ ਦੇ ਵਿੱਚ ਇੱਕ ਸਪੈਸ਼ਲਿਸਟ ਹਸਪੀਟਲ ਬਣਨਾ ਸੀ ਪਰ ਉਹਦਾ ਨੀਂਹ ਪੱਥਰ ਧਰਿਆ ਹੋਇਆ ਤੇ ਹਸਪੀਟਲ ਹਵਾ ਦੇ ਵਿੱਚ ਗਾਇਬ ਆ। ਤਾਂ ਅਜਿਹੀ ਇੱਕ ਖਬਰ ਅੱਜ ਮੈਂ ਤੁਹਾਡੇ ਨਾਲ ਹੋਰ ਸਾਂਝੀ ਕਰਨ ਲੱਗਿਆ ਇੰਡੋਜ਼ ਟੀਵੀ ਤੇ ਜੀ। ਬਹੁਤ ਸਵਾਗਤ ਆ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਬਿੱਲ ਹੱਥਾਂ 'ਚ ਫੜਿਆ, ਕਿੰਨਾ ਬਿੱਲ ਆਇਆ, ਕਿੰਨਾ ਭਰ ਕੇ ਆਏ ਹੋ? ਅੱਜ 2100 ਰੁਪਏ ਦਾ ਭਰਿਆ ਮੈਂ, 2110 ਵੀ ਪਿਛਲੇ ਮਹੀਨੇ ਜੀ। ਆ ਹੁਣ ਮੈਨੂੰ 5.5 ਭੇਜਤਾ ਜੀ। ਅੱਗੇ ਇੰਨਾ ਬਿੱਲ ਆਇਆ ਨਹੀਂ ਕਦੇ। ਆ ਦੇਖ ਲਓ ਜੀ 2110 ਰੁਪਏ ਪਿਛਲੇ ਮਹੀਨੇ 'ਚ ਭਰ ਕੇ ਆਇਆ ਮੈਂ। ਉਸ ਤੋਂ ਬਾਅਦ ਮੈਨੂੰ ਕਹਿੰਦੇ ਮੈਡਮ ਕਹਿੰਦਾ ਵੀ ਇਸ ਤੋਂ ਬਾਅਦ ਤੈਨੂੰ ਬਿੱਲ ਨਹੀਂ ਆਉਂਦਾ ਜਿੱਦੇ ਮੈਂ ਭਰ ਕੇ ਆਇਆ। ਆ ਹੁਣ 2110 ਭਰੇ ਜੀ। ਆ ਹੁਣ 5000 ਭੇਜਤਾ। ਇੰਨਾ ਬਿੱਲ ਮੈਨੂੰ ਕਦੇ ਆਇਆ ਨਹੀਂ। ਨਾ ਕੋਈ ਸਾਡੇ ਮੋਟਰ ਹੈ, ਨਾ ਕੋਈ ਸਾਡੇ ਏਸੀ ਲੱਗਿਆ ਹੋਇਆ। ਜਿਆਦਾ ਕੋਈ ਹੋਵੇ ਨਾ ਤਾਂ ਨਾ ਕੋਈ ਮੋਟਰ ਹੈ ਸਾਡੇ। ਆ ਬਲਬ ਚੱਲਦੇ ਜਾਂ ਪੱਖੇ ਜੀ ਸਾਡੇ। ਸੰਗ ਚੈੱਕ ਕਰ ਲੈਣ ਆ ਕੇ, ਕੋਈ ਇਹੋ ਜਿਹੀ ਗੱਲ ਨਹੀਂ। ਜਦੋਂ ਬਿੱਲ ਲੈ ਕੇ ਆਉਂਦੇ ਆ, ਜਦੋਂ ਤੁਹਾਡਾ ਬਿੱਲ ਕੱਢ ਕੇ ਜਾਂਦੇ ਆ, ਤੁਸੀਂ ਕਿਹਾ ਕਿ ਕੱਲ ਹੀ ਆਏ ਨੇ ਇਹ ਜੇ ਬਿੱਲ। ਇਹ ਮੈਂ ਹੈ ਨਹੀਂ ਜੀ ਘਰੇ ਜੀ। ਘਰੇ ਹੈ ਨਹੀਂ ਜੀ। ਮੈਂ ਘਰੇ ਉਹ ਦੁਆਕਾਂ ਨੂੰ ਫੜਾ ਕੇ ਉਹ ਕੱਢ ਕੇ ਬਿੱਲ। ਕੰਮ ਕੀ ਕਰਦੇ ਹੋ ਤੁਸੀਂ? ਕੰਮ ਜੀ ਮੈਥੋਂ ਤਾਂ ਕੁਛ ਵੀ ਨਹੀਂ ਹੁੰਦਾ। ਮੈਂ ਤਾਂ ਜੀ ਨਾ ਮੇਰੀ ਨਿਗਾਹ ਕੰਮ ਕਰਦੀ ਹੈ, ਨਾ ਮੈਥੋਂ ਕੋਈ ਦਿਹਾੜੀ ਮਿਹਨਤ ਹੁੰਦੀ ਹੈ। ਮੈਂ ਤਾਂ ਜੀ ਹੁਣ ਢਿੱਲਾ ਮੱਠਾ ਰਹਿਣਾ। ਦਵਾਈ ਬੂਟੀ ਚੱਲਦੀ ਆ ਹਸਪਤਾਲ ਤੋਂ ਸਰਕਾਰੀ ਚੋਂ। ਬਿਲਕੁਲ ਹਾਂ। ਤਾਂ ਇਸੇ ਤਰ੍ਹਾਂ ਅਸੀਂ ਇਕੱਲੇ ਇਨਸਾਨ ਨੂੰ ਪੁੱਛਾਂਗੇ ਕਿ ਤੁਹਾਡਾ ਕਿੱਤਾ ਕੀ ਆ, ਕਿਹੜੇ ਕਿੱਤੇ ਦੇ ਨਾਲ ਜੁੜੇ ਹੋ ਤੇ ਬਿੱਲ ਇੰਨਾ ਆਖਰ ਆਇਆ ਕਿਉਂ ਆ? ਕਿੰਨਾ ਬਿੱਲ ਆ ਗਿਆ ਜੀ ਤੁਹਾਨੂੰ? ਇਹ ਜੀ ਆਪਣਾ 1900 ਪਤਾ ਨਹੀਂ। ਇੱਕ ਮਿੰਟ ਮੈਂ ਦੇਖ ਲੈਂਦਾ ਜੀ। ਇਹਨਾਂ ਨੂੰ ਬਿੱਲ ਆਇਆਗਾ 19,820 ਰੁਪਏ। ਇਹ ਅਮਾਊਂਟ ਆ 19,820 ਰੁਪਏ ਦੀ ਅਮਾਊਂਟ ਆ। ਇਹ ਬਿੱਲ ਆ ਜਿਹੜਾ ਇਹਨਾਂ ਨੂੰ ਆਇਆ ਹੋਇਆ। ਜਦੋਂ ਘਰੇ ਸੀ, ਜਦੋਂ ਤੁਹਾਨੂੰ ਪਤਾ ਲੱਗਿਆ ਵੀ 19,000 ਰੁਪਇਆ ਬਿੱਲ ਦਾ ਆ ਗਿਆ ਤਾਂ ਫਿਰ ਸਾਨੂੰ ਤਾਂ ਪਤਾ ਹੀ ਨਹੀਂ। ਅਸੀਂ ਤਾਂ ਘਰੇ ਹੀ ਨਹੀਂ ਸੀ ਜੀ। ਅਸੀਂ ਤਾਂ ਬਾਹਰ ਕੰਮ ਤੇ ਗਏ ਹੋਏ ਸੀਗੇ ਜੀ ਕਿਸੇ ਪਾਸੇ। ਕਿਹਨੇ ਫੜਿਆ? ਇਹ ਪਤਾ ਨਹੀਂ ਕਿਸੇ ਨੂੰ ਫੜਾ ਕੇ ਗਿਆ ਸਾਡੇ ਆਂਢ ਗੁਆਂਢ 'ਚ। ਹਾਂਜੀ। ਬਾਕੀ ਹੋਰ ਗੱਲ ਆ ਜੀ। ਸਾਰੇ ਲੋਕਾਂ ਨੂੰ ਵੀ ਪਤਾ ਮੇਰੇ ਬਾਰੇ ਜੀ। ਸਭ ਨੂੰ ਪਤਾ, ਸਰਕਾਰ ਨੂੰ ਵੀ ਪਤਾ, ਇਹਨਾਂ ਨੂੰ ਵੀ ਇਹਦੇ ਨਾਲ ਕੀ ਹਾਲ ਹੋਇਆ। ਦੋਨੇ ਜੀ ਅਸੀਂ ਪਿਛਲੇ ਸਾਲ 2 ਸਾਲ ਹੋ ਗਏ ਸੀ ਮੱਚ ਗਏ ਜੀ। ਸਿਲੰਡਰ ਫਟ ਗਿਆ ਜੀ ਸਾਡੇ 'ਤੇ ਜੀ। ਉਦੋਂ ਬਾਅਦ ਦੇ ਵਿੱਚ ਬੱਚੇ ਕੋਈ ਰੁਪਈਏ ਹੋ ਗਿਆ ਸਾਡੇ ਸਿਰ। ਸਰਕਾਰ ਕਹਿੰਦਾ ਤੁਹਾਨੂੰ ਮਾਫ ਕਰਾਂਗੇ।
ਉਹ ਵੀ ਨਹੀਂ ਸਾਨੂੰ ਰੁਪਈਆ ਮਿਲਿਆ। ਫਿਰ ਬੱਚਾ ਮਰ ਗਿਆ ਮੇਰਾ, ਸਾਲ ਹੋ ਗਿਆ, ਮੁੰਡਾ ਸੀ ਗੱਭਰੂ ਨੌਜਵਾਨ, ਉਹ ਵੀ ਗੁਜ਼ਰ ਗਿਆ। ਕੋਈ ਮੇਰਾ ਕੋਈ ਸੁਣਾਈ ਨਹੀਂ ਕਰਦਾ, ਕੋਈ ਮੇਰੀ ਸੁਣਦਾ ਨਹੀਂ ਵੀ ਆ ਗਰੀਬ ਬੰਦਾ ਜੀ ਫਿਰਦਾ। ਛੋਟੇ ਛੋਟੇ ਪੋਤੇ ਜੀ ਪੋਤੇ ਸੀ, ਉਹ ਵੀ ਭੱਜ ਗਏ ਘਰੋਂ ਜੀ ਬਾਗ ਕੇ, ਜਦੋਂ ਕੋਈ ਭੁੱਖ ਤੇ ਜਦੋਂ ਕੋਈ ਕੰਮ ਹੀ ਨਹੀਂ ਕਰਨ ਵਾਲਾ ਕੋਈ ਮੇਰੇ। ਭੁੱਖੇ ਮਰਦੇ ਆ ਜੀ, ਕੋਈ ਪਿੰਡ ਨੂੰ ਸਾਰਿਆਂ ਨੂੰ ਪਤਾ ਵੀ ਇਹਦੇ ਕੋਲੇ ਕੀ ਆ ਕੀ ਨਹੀਂ। ਮੈਨੂੰ ਤਾਂ ਲੋਕ ਸਮਾਂ ਆਪ ਕੋਈ 10 20 ਕੋਈ ਕਣਕ ਮੈਨੂੰ ਮੰਗਵੀਂ ਦੇ ਕੇ ਜਾਂਦੇ ਆ ਲੋਕ, ਮੇਰੇ ਕੋਲੇ ਕੁਝ ਨਹੀਂ। ਨਾਲੇ ਮੈਨੂੰ ਬਿੱਲ ਵੀ 20,000 ਆਉਂਦਾ, ਮੇਰਾ ਜਾ ਕੇ ਨਸਾ ਵੀ ਕਰ ਸਕਦੇ ਵੀ ਇਹਦੇ ਕੀ ਘਰੇ ਲੱਗਿਆ ਪਿਆ ਇਹਦੇ। ਤੇ ਫਿਰ ਹੁਣ ਜਿਹੜਾ ਇਹ ਬਿੱਲ ਆਏ ਭਰੋਗੇ ਕਿਵੇਂ? ਇੰਨਾ ਬਿੱਲ ਆ ਗਿਆ, ਕਮਾਈ ਇਹ ਨਹੀਂ, ਮੈਂ ਭਰੂ ਵੀ ਕਿੱਥੋਂ ਜੀ? ਮੇਰਾ ਕੰਮ ਵਾਲਾ ਵੀ ਨਹੀਂ, ਤਾਂ ਦੁਨੀਆ ਜੀ ਮਰਿਆ ਬੈਠੇ ਆ, ਸਭ ਨੂੰ ਪਤਾ ਪਿੰਡ ਦੇ ਵਿੱਚ ਵੀ ਬੰਦਿਆਂ ਤੋਂ ਕਮਾਈ ਨਹੀਂ ਹੁੰਦੀ। ਮੁੰਡਾ ਨੌਜਵਾਨ ਸੀ ਕਰਨ ਵਾਲਾ, ਉਹ ਮਰ ਗਿਆ। ਬਹੂ ਵੀ ਭੱਜ ਗਈ, ਪੋਤੇ ਜੀ ਛੋਟੇ ਛੋਟੇ 2 3 ਸਾਲਾਂ ਦੇ, ਉਹ ਵੀ ਬਾਗੇ। ਜਦੋਂ ਕੋਈ ਕੰਮ ਵਾਲਾ ਹੀ ਹੈ ਨਹੀਂ, ਮੈਂ ਕਿੱਥੋਂ ਭਰੂੰ? ਕੀ ਕੁਛ ਕਰੂੰ? ਟਾਈਮ ਦਾ ਮੇਰਾ ਆਪਦਾ ਪਾਸ ਨਹੀਂ ਹੋ ਰਿਹਾ ਜੀ। ਲੋਕ ਮੈਨੂੰ ਢਿੱਲੇ ਮੱਠੇ ਰਹਿੰਦੇ ਆ ਜੀ, ਦਾ ਮੱਚੇ ਪਿਆ ਸਾਰਾ, ਮੇਰਾ ਸਰੀਰ ਸਾਰਾ ਜਲਿਆ ਪਿਆ ਦੇਖੋ ਜੀ। ਬਿਲਕੁਲ। ਤਾਂ ਇਹ ਤਸਵੀਰ ਇੱਕ ਬੜੀ ਭਾਵੁਕ ਕਰਦੀ ਆ। ਤੁਸੀਂ ਦੇਖ, ਜੇ ਘਰ ਦੇ ਵੀ ਦੇਖਣੇ ਨੂੰ ਵੀ ਬੁਰਾ ਹਾਲ ਆ, ਸਾਡਾ ਘਰ ਦਾ ਵੀ ਬੁਰਾ ਹਾਲ ਆ ਜੀ, ਬਹੁਤ ਜ਼ਿਆਦਾ ਬੁਰਾ ਹਾਲ ਆ। ਸਰਪੰਚਾਂ ਮੈਂਬਰਾਂ ਨੂੰ ਵੀ ਪਤਾ ਵੀ ਇਹਦਾ ਕੀ ਹਾਲ ਆ ਕੀ ਨਹੀਂ, ਸਭ ਨੂੰ ਪਤਾ ਪਿੰਡ ਦੇ ਵਿੱਚ। ਕੱਲੇ ਬੱਚੇ ਨੂੰ ਵੀ ਪੁੱਛ ਸਕਦੇ ਵੀ ਇਹ ਬੰਦੇ ਦਾ ਕੀ ਹਾਲ ਹੈਗਾ। ਬਹੁਤ ਬੁਰਾ ਹਾਲ ਆ। ਮੇਰੇ ਕੋਲ ਤਾਂ 1 ਰੁਪਈਆ ਵੀ ਨਹੀਂ ਹੁੰਦਾ ਖਾਣ ਨੂੰ, ਜ਼ਹਿਰ ਖਾਣ ਨੂੰ ਵੀ। ਜੇ 50 ਮਿਲ ਜਾਣ ਵੀ, ਜੇ ਤੂੰ ਦਵਾਈ ਪੀ ਕੇ ਮਰ ਜੀ, ਉਹ ਚੰਗਾ ਜੀ। ਆਹ ਕਿੱਥੋਂ ਭਰੂ ਮੈਂ ਜੀ? ਬਿਲਕੁਲ। ਤਾਂ ਇਹ ਬੋਲ ਨੇ ਜਿਹੜੇ, ਜਿਵੇਂ ਮੈਂ ਪਹਿਲਾਂ ਹੀ ਕਿਹਾ ਕਿ ਕੱਲੇ ਬੰਦੇ ਨੂੰ ਪੁੱਛਾਂਗੇ। ਅੱਜ ਇਹ ਕੋਸ਼ਿਸ਼ ਆ ਕਿ ਅਸੀਂ ਉਹਨਾਂ ਪਿੰਡਾਂ ਦੇ ਵਿੱਚ ਪਹੁੰਚੀਏ ਜਦੋਂ ਕਿ 2024 ਆਵੇ ਤਾਂ ਇਹ ਲੋਕ ਅੱਗੇ ਖੜੇ ਉਹਨਾਂ ਨੂੰ ਦਿਖਾਈ ਦੇਣ। 2024 ਦੀ ਇਲੈਕਸ਼ਨ ਆ ਨੇੜੇ ਆ, ਪਰ ਇਹ ਲੋਕਾਂ ਦੀ ਸਾਰ ਆਖਰ ਕਿਉਂ ਨਹੀਂ ਲਈ ਗਈ? ਇਹ ਪੰਜਾਬ ਦੀ ਇੱਕ ਜਿਹੜੀ ਤਸਵੀਰ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਆ। ਤੁਹਾਨੂੰ ਵੀ ਬਿੱਲ ਆਇਆ ਜੀ? ਕਿੰਨਾ ਕੁ ਆ ਗਿਆ ਤੁਹਾਨੂੰ ਬਿੱਲ? 18,000। ਭਰੋਗੇ ਕਿਵੇਂ ਇਹ? ਬਾ ਮਾਫੀ ਵਾਲਾ ਬਿੱਲ ਆ ਮੇਰੇ, ਆ ਸਾਰੇ ਆ ਸਾਰੇ ਬਿੱਲ ਇੰਨੇ ਨਹੀਂ ਆਏ ਹੋਏ ਨੇ? ਮਾਫੀ ਵਾਲੇ ਆ ਜੀ। ਮਾਫੀ ਵਾਲੇ ਆ, ਪਹਿਲਾਂ ਆਇਆ ਨਹੀਂ। ਆ ਹੁਣ 2-3 ਵਾਰੀ ਇਹ ਆ ਗਿਆ। ਅੱਛਾ, ਇਹ ਵੀ ਦਿਖਾ ਦੇ ਯਾਰ ਬਿੱਲ, ਮੈਂ ਦੇਖਣਾ 1 ਮਿੰਟ। 18,710 ਰੁਪਏ ਆ ਇਹ ਬਿੱਲ ਦਾ। ਇਹ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਗਾ। 2-3 ਦਿਨਾਂ ਤੋਂ ਫੋਨ ਜਾ ਰਹੇ ਸੀ ਕਿ ਇਹਨਾਂ ਨੂੰ ਆ ਕੇ ਸਾਡੇ ਪਿੰਡ ਦੀ ਇੱਕ ਖਬਰ ਆ ਜਿਹੜੀ ਉਹ ਲੈਤੀ ਜਾਵੇ। ਪੱਤਰਕਾਰ ਦਾ ਕੰਮ ਹੁੰਦਾ ਵੀ ਇਹਨਾਂ ਲੋਕਾਂ ਦੇ ਨਾਲ ਖੜਿਆ ਜਾਵੇ, ਜਿਹੜੇ ਆਮ ਲੋਕ ਹੁੰਦੇ ਨੇ, ਰੱਬ ਦਾ ਰੂਪ ਹੁੰਦੇ ਨੇ। ਹੁਣ ਫਿਰ ਭਰੋਗੇ ਕਿਵੇਂ? ਭਰਿਆ ਜਾਂਦਾ ਨੇ, ਮਾਤਾ ਢਿੱਲਾ ਰਹਿਣਾ, 1.5 ਸਾਲ ਹੋ ਗਿਆ ਜੀ ਬਲੱਡ ਨਾਲ। ਜੇ ਲਾਈਟ ਕੱਟ ਗਏ ਫਿਰ? ਲਾਈਟ ਕੱਟ ਦੇਣ ਦੇ, ਮੀਟਰ ਲਾ ਜਾਣਗੇ ਪੱਟ ਕੇ। ਬਿਲਕੁਲ। ਪਟਾ ਕੇ ਵਧੀਆ ਭਰਾਂਗੇ ਕਿੱਥੋਂ ਅਸੀਂ? ਕਹਿੰਦੇ ਆਹ ਸਾਰਿਆਂ ਨੂੰ ਪੁੱਛ ਲਾ, ਮੈਨੂੰ ਤਾਂ 1.5 ਸਾਲ ਹੋ ਗਿਆ ਵਿਹਲੇ ਨੂੰ। ਕਿਹੜੀ ਪੈਨਸ਼ਨ ਆ ਗਈ? ਉਹ ਬਸ ਦਵਾਈ ਤੇ ਲੱਗ ਜਾਂਦੀ। ਕਿੰਨੀ ਮਿਲਦੀ ਹੈ ਪੈਨਸ਼ਨ? 1500। ਠੀਕ ਹੈ। ਇਹ ਤੁਸੀਂ ਦੇਖ ਸਕਦੇ ਹੋ ਕਿ ਪੈਨਸ਼ਨ ਆ ਜਿਹੜੀ ਉਹ 1500 ਆ ਤੇ ਬਿੱਲ ਆ ਜਿਹੜਾ ਉਹ 18,000 ਆਇਆ ਹੋਇਆ। ਘਰ ਦੇ ਵਿੱਚ ਕੀ ਕੀ ਚੱਲਦਾ? ਪੱਖਾ ਹੀ ਚੱਲਦੇ ਆ ਜੀ, 2 ਪੱਖੇ। ਅਸੀਂ ਅੱਡਾ ਇਕੱਲੇ, ਬੁੜਾ ਬੁੜੀ ਅੱਡਾ, ਮੁੰਡੇ ਅੱਡਾ। ਬਿਲਕੁਲ। ਕਿੰਨੇ ਮੁੰਡੇ ਆ ਤੁਹਾਡੇ? 2 ਆ ਜੀ। ਹੁੰਦੀ ਨਹੀਂ ਗੱਲਬਾਤ ਮਾੜੀ ਮੋਟੀ ਵੀ ਉਹਨਾਂ ਨਾਲ? ਐਂ ਤਾਂ ਹੁੰਦੀ, ਅੱਡੋ ਅੱਡੀ ਨੇ। ਅੱਡੋ ਅੱਡੀ ਆ। ਤਾਂ ਇਹ ਵੀ ਇੱਕ ਬੜੀ ਵੱਡੀ ਤਰਾਸਦੀ ਆ ਕਿ ਜਿਹੜਾ ਮਾਂ ਪਿਓ ਜੰਮਦਾ ਪਾਲਦਾ, ਬੁੱਢੇ ਵੇਲੇ ਉਹਨਾਂ ਨੂੰ ਰੋਲਣ ਦੇ ਲਈ ਛੱਡ ਦਿੱਤਾ ਜਾਂਦਾ। ਇਹ ਵੀ ਇੱਕ ਬੜੀ ਵੱਡੀ ਤਰਾਸਦੀ ਆ। ਤੁਹਾਨੂੰ ਬਜ਼ੁਰਗੋ ਕਿੰਨਾ ਬਿੱਲ ਆ ਗਿਆ? ਸਾਨੂੰ ਜੀ 5,000। 5,000? 8 ਕਹੇ ਤੂੰ 8 ਦਾ ਲਿਖਿਆ। ਸਰਕਾਰ ਕਹਿੰਦੀ ਸੀਗੀ 600 ਯੂਨਿਟ ਮਾਫ ਆ ਗਈ। ਮਾਫ ਤਾਂ ਕਿਹੜੀ ਹੈ ਜੀ? 8100 ਰੁਪਇਆ ਬੋਲ। 8100 ਆ। ਦੇਖੀਏ ਉਹਦਾ ਜੀ ਪਿਛਲਾ 3,000 ਪਿਛਲਾ ਸੀ। 3,000 ਪਿਛਲਾ ਹਾਂਜੀ, ਤੇ 5,000 ਹੁਣ ਆਇਆ, ਜੁੜ ਕੇ ਆ ਗਿਆ, ਮਤਲਬ 8100 ਹੋ ਗਿਆ। ਹਾਂ 8100 8100 ਹੀ ਬੋਲ। 8100 ਹੋ ਗਿਆ। ਬਿਲਕੁਲ ਠੀਕ ਹੈ ਜੀ। ਤੇ ਭਰੋਗੇ ਕਿਵੇਂ? ਤੁਸੀਂ ਸਾਰੇ ਹੀ ਪਿੰਡ ਆਇਆ ਪਿਆ ਇੱਥੇ ਨਾ, ਸਾਰਾ ਪਿੰਡ ਵਾਂਗੂ ਹੀ ਖੜੇ ਆ। ਭਰੋਗੇ ਕਿਵੇਂ? ਭਰਨਾ ਤਾਂ ਕਾਹਦਾ ਜੀ, ਹੌਲੀ ਹੌਲੀ ਦੇਖਾਂਗੇ, ਥੋੜਾ ਕਰਕੇ ਭਰਾਂਗੇ। ਕੰਮ ਕੀ ਕਰਦੇ ਹੋ? ਕੰਮ ਤਾਂ ਬਸ ਆਹੀ ਆਪਣਾ ਹੀ, ਦਿਹਾੜੀ ਦੱਪੇ ਵਾਲੇ ਹੀ ਆ। ਦਿਹਾੜੀ ਦੱਪੇ ਵਾਲੇ ਸਾਰੇ ਦਿਹਾੜੀ ਦੱਪੇ ਵਾਲੇ ਜੀ। ਇਹਨਾਂ ਨੇ ਬਿੱਲ ਕਿਵੇਂ ਭਰਾਂਗੇ? ਆ ਦੇਖੋ 26,800 ਆਇਆ ਪਿਆ ਸਾਨੂੰ। 26,800। ਇਹ ਹੁਣ ਦੱਸੋ ਕਿੱਥੋਂ ਭਰਾਂਗੇ ਅਸੀਂ ਜੀ? ਦਿਹਾੜੀ ਮਿਹਨਤ ਕਰਨ ਵਾਲੇ ਬੰਦੇ ਆ ਅਸੀਂ ਜੀ, ਠੀਕ ਹੈ ਕਿ ਨਹੀਂ? ਤੇ ਸਰਕਾਰ ਇੱਕ ਪਾਸੇ ਤਾਂ ਕਹਿੰਦੀ ਅਸੀਂ ਮਾਫ ਕਰਦੇ ਆ, ਮਾਫ ਕਰਦੇ ਆ। ਕੀ ਮਾਫ ਕਰਿਆ ਸਾਨੂੰ ਸਰਕਾਰਾਂ ਨੇ? ਕੇਜਰੀਵਾਲ ਸਾਹਿਬ ਆਏ ਸੀ, ਉਹ ਕਹਿੰਦੇ ਅਸੀਂ 1,000 ਰੁਪਏ ਵਾਲੀ ਗਾਰੰਟੀ ਵੀ ਪੂਰੀ ਕਰਨ ਚੱਲਿਆ ਹੁਣ ਬੁੜੀਆਂ ਦੀ। ਬਿਜਲੀ ਦੇ ਬਿੱਲ ਤਾਂ ਮਾਫ ਨਹੀਂ ਕਰ ਸਕਦੇ ਜੀ। ਹੁਣ ਇਹਨਾਂ ਨੇ 300 ਯੂਨਿਟ ਮਾਫ ਕਰੀ ਵੀ ਹੈ। ਹਾਂ ਦੇਖ ਲਓ, ਹੁਣ 26,000 ਰੁਪਇਆ ਆਇਆ ਵਾ 2 ਮਹੀਨੇ 4 ਮਹੀਨਿਆਂ ਦਾ। ਹੁਣ ਕਿੱਥੋਂ ਭਰਾਂਗੇ ਅਸੀਂ? ਨਹੀਂ ਭਰਿਆ ਜਾਂਦਾ ਸਾਥੋਂ ਕਿ ਨਹੀਂ? ਇਦੋਂ ਤਾਂ ਪਿਛਲੀਆਂ ਸਰਕਾਰਾਂ ਚੰਗੀਆਂ ਸੀਗੀਆਂ,
ਜਦੋਂ ਬਿੱਲ ਹੀ ਨਹੀਂ ਆਉਂਦੇ ਸੀ ਆ ਸਰਕਾਰ ਆਈ ਹੈ ਤੇ ਬਿੱਲ ਆਉਣ ਲੱਗ ਗਏ ਸਾਨੂੰ। ਨਾਲੇ 300 ਰੁਪਇਆ ਯੂਨਿਟ ਮਾਫ ਕਰ ਦਿਆ 300। ਪਿਛਲੀ ਸਰਕਾਰ ਵੇਲੇ ਆਇਆ ਨਹੀਂ ਬਿੱਲ? ਨਾ ਜਮੇ ਨਹੀਂ ਆਉਂਦਾ ਰਿਹਾ ਬਿੱਲ, ਜ਼ੀਰੋ ਬਿੱਲ ਆਉਂਦੇ ਰਿਹਾ ਜੀ। ਕਿਹੜੀ ਸਰਕਾਰ ਚੰਗੀ ਮੰਨਦੇ ਸੀਗੇ ਹੁਣ ਅਸੀਂ ਤਾਂ ਤੱਕ? ਜੀ ਅਕਾਲੀ ਤੇ ਕਾਂਗਰਸ ਚੰਗੀ ਮੰਨਦੇ ਆ। ਇਹਨਾਂ ਨੇ ਸਾਡੇ ਪੱਠਾ ਬਹਾਤਾ ਇਹਨਾਂ ਨੇ ਤਾਂ ਸਾਡਾ। ਹਰ ਇੱਕ ਚੀਜ਼ ਮਹਿੰਗਾਈ ਕਰਤੀ, ਦੱਸੋ ਕਿ ਗਰੀਬ ਕੀ ਕਰੂਗਾ? ਦਿਹਾੜੀ 300 ਰੁਪਏ ਹੈਗੀ, ਪੈਨਸ਼ਨ ਹੁਣ 1500 ਦਿੰਦੇ ਆ, ਦੱਸੋ 1500 ਨੂੰ ਅਸੀਂ ਕਿੱਥੋਂ ਇਹ 28000 ਰੁਪਏ ਭਰ ਦਿਆਂਗੇ? ਭਰਿਆ ਜਾਊ ਸਾਥੋਂ? ਨਹੀਂ ਭਰਿਆ ਜਾਂਦਾ। ਸਿਲੰਡਰ ਵੀ ਮਹਿੰਗਾ ਕਰਤਾ ਕਹਿੰਦੇ। ਸਿਲੰਡਰ ਪਹਿਲਾਂ ਮਹਿੰਗਾ ਕਰਤਾ ਸੀ, ਹੁਣ 900 ਤੇ ਕੁਛ ਰੁਪਏ 33 ਰੁਪਏ ਕਰਤਾ, 200 ਰੁਪਏ ਤੋੜਤਾ। ਪਹਿਲਾਂ 1100 ਨੂੰ ਦਿੰਦੇ ਰਹੇ। ਦੱਸੋ ਗਰੀਬ ਜਾਵੇ ਕਿੱਥੇ? ਮਿਹਨਤ ਕੋਈ ਹੈ ਨਹੀਂ ਗਰੀਬ ਨੂੰ, ਸਭ ਮਸ਼ੀਨਰੀ ਦਾ ਯੁੱਗ ਹੋ ਗਿਆ ਜੀ। ਹੁਣ ਅਸੀਂ ਦੱਸੋ ਭਰੀ ਵੀ ਕਿੱਥੋਂ? ਬਾਹਲਾ ਕਰਨਗੇ, ਆਪਦਾ ਮੀਟਰ ਲੈ ਜਾਣਗੇ ਲਾ ਕੇ, ਹੋਰ ਕੀ ਹੈ? ਕੁੰਡੀਆਂ ਲਾਵਾਂਗੇ, ਫਿਰ ਹੋਰ ਕੀ ਹੈ? ਫਿਰ ਕੁੰਡੀਆਂ ਫੜ ਕੇ ਲੈ ਜਾਣਗੇ, ਤਾਰਾਂ ਲੈ ਜਾਣਗੇ, ਕੁੱਟਾਂਗੇ ਜਿਹੜੇ ਆਉਣਗੇ, ਫਿਰ ਕੁੱਟ ਖਾਣਗੇ। ਹੋਰ ਕੀ ਕਰੀਏ? ਜਦੋਂ ਪਿਛਲੀ ਸਰਕਾਰ ਨੇ ਤਾਂ ਸਾਡੇ ਕੋਈ ਬਿੱਲ ਨਹੀਂ ਭੇਜਿਆ, ਐਤੀ ਵਾਲਿਆਂ ਨੇ ਬਿੱਲ ਭੇਜੀ ਜਾਂਦੇ ਆ। ਇਹ ਬਾਈ ਨੂੰ ਦਿਖਾਈ ਜਾਂਦੇ ਆ। ਬਾਈ ਤੁਹਾਨੂੰ ਬਿੱਲ ਦਿਖਾਈ ਜਾਂਦੇ ਆ ਸਾਰੇ ਜਣੇ? ਕਿੰਨਾ ਬਿੱਲ ਆਇਆਗਾ? 20,000 ਰੁਪਇਆ ਬਿੱਲ ਆਇਆ ਪਿਆ ਜੀ ਇਹਨਾਂ ਨੂੰ, 38,000 ਰੁਪਇਆ ਆਇਆ ਪਿਆ। ਹੁਣ ਦੇਖ ਲਓ ਇੱਕ ਗਰੀਬ ਤਬਕਾ, ਇਹ ਬਾਜੀਗਰ ਬਸਤੀ ਆ ਸਾਰੀ। ਇਹ ਦੇਖੋ ਇਹਨਾਂ ਕੋਲੇ ਨਹੀਂ ਕਿੰਨੀ ਆਮਦਨ ਆ ਗਈ, ਸਾਰੇ ਦਿਹਾੜੀਦਾਰ ਹੈਗੇ ਨੇ। 40,000 ਰੁਪਏ ਦਾ ਬਿੱਲ ਤੁਹਾਡੇ ਸਾਹਮਣੇ ਦੇਖ ਲਓ ਇੱਧਰ। ਇਹ ਕਿਵੇਂ ਭਰਨਗੇ ਸਾਰੇ? ਆਹ ਸੀਗਾ 38,000 ਰੁਪਏ ਦਾ ਬਿੱਲ। ਇਹਨਾਂ ਦੇ ਘਰੇ 2-2 ਬਲਬ ਚੱਲਦੇ ਆ ਸਾਰੇ, ਤੇ ਜਾਂ ਇੱਕ ਪੱਖਾ ਹੈ। ਇਹਨਾਂ ਨੂੰ ਮਤਲਬ ਕੋਈ ਆਮਦਨ ਨਹੀਂ, ਕੋਈ ਹੋਰ ਨਹੀਂ। 38,000 ਰੁਪਇਆ ਬੰਦਾ ਕਿਵੇਂ ਭਰੂਗਾ ਆਮ ਬੰਦਾ? ਕਦੇ ਮਿਲੇ ਨਹੀਂ ਹੈਗੇ ਲੀਡਰ ਨੂੰ ਜਾ ਕੇ? ਲਾਭ ਸਿੰਘ ਉੱਗੋ ਕੇ ਤਾਂ ਇੱਥੋਂ ਉੱਗੋ ਪਿੰਡ ਆ, ਥੋੜੀ ਦੂਰੀ ਆ, ਉੱਥੇ ਬੈਠ ਮਿਲਦੇ ਜੀ। ਹੁਣ ਨਹੀਂ ਮਿਲਦੇ, ਪਹਿਲਾਂ ਮਿਲਦੇ ਸੀਗੇ। ਹੁਣ ਜਦੋਂ ਐਮਐਲਏ ਬਣ ਗਏ, ਹੁਣ ਸਾਡੇ ਕੋਈ ਸਾਰ ਨਹੀਂ ਲੈਂਦਾ ਇੱਥੇ, ਨਾ ਹੀ ਕੋਈ ਅੰਦਰ ਵੜਨ ਦਿੰਦੇ ਆ। ਉਹ ਕਿਸੇ ਨੂੰ ਨਹੀਂ ਵੜਨ ਦਿੰਦੇ, ਬਸ ਕੋਈ ਆਪ ਦੇ ਜਿਹੜੇ ਬੰਦੇ ਮੂਹਰੇ ਹੈਗੇ ਉਹ ਮਾੜਾ ਮੋਟਾ ਕਰਾ ਜਾਂਦੇ ਆ। ਸਾਡੇ ਵਰਗੇ ਨੂੰ ਕਿਹੜਾ ਪੁੱਛਦਾ ਉੱਥੇ ਮਾੜੇ ਬੰਦਿਆਂ ਨੂੰ? ਬਿਲਕੁਲ। ਹਾਂਜੀ। ਤੁਹਾਨੂੰ ਕਿੰਨਾ ਕੁ ਬਿੱਲ ਆ ਗਿਆ ਬਜ਼ੁਰਗੋ? ਸਾਡਾ ਜੀ ਐਟੋ ਜੱਡ ਅਸੀਂ ਕਿਤੇ ਬਿੱਲ ਨਹੀਂ ਖੋਜਿਆ। ਹੁਣ ਪਹਿਲੇ ਦੇ ਯੂਨਿਟ 400 ਕੁਛ ਹੈ, ਹੁਣ 332 ਹੈ ਯੂਨਿਟ ਮੇਰੀ ਮੱਛੀ, ਤੇ ਬਿੱਲ ਆਉਂਦਾ ਜੀ 4200 ਰੁਪਇਆ। 4200? ਹਾਂਜੀ। ਯੂਨਿਟ 300 ਬੱਚੇ, 2 ਮੈਂਬਰਾਂ ਘਰ ਦੇ ਬੱਚਿਆਂ ਦੀ ਡੈਥ ਹੋਈ ਹੈ ਦੋਨਾਂ ਦੀ। ਠੀਕ ਹੈ ਜੀ। ਇੱਕ ਪੱਖਾ ਚੱਲਦਾ ਛੱਤ ਵਾਲਾ, ਬਿਲਕੁਲ ਜ਼ਿੰਦਗੀ 'ਚ ਬਿੱਲ। ਤੇ ਆਹ ਦੇਖੋ ਜੀ, ਇਸ ਸਰਕਾਰ ਦੇ ਬਣਨ ਤੋਂ ਬਾਅਦ ਬਿੱਲ ਆਉਣਾ ਸ਼ੁਰੂ ਹੋਇਆ ਕਿ ਪਹਿਲਾਂ ਵਾਲੀਆਂ ਸਰਕਾਰਾਂ ਵੇਲੇ ਵੀ? ਜੀ ਪਹਿਲਾਂ ਨਹੀਂ ਆਇਆ ਜੀ, ਪਹਿਲਾਂ ਬਿਲਕੁਲ ਨਹੀਂ ਆਇਆ। ਆਹ ਸਰਕਾਰ ਜਿਹੜੀ ਬਣੀ ਆ ਹੁਣ, ਜਦ ਯੂਨਿਟ ਘੱਟ ਮਾਜਦੀ ਆ, ਬਿੱਲ ਕਿਉਂ ਆ ਰਿਹਾ ਜੀ? ਯੂਨਿਟ ਬਿਲਕੁਲ 332 ਹੈ ਜੀ, 600 ਮਾਫੀ ਆ, ਤੇ ਫਿਰ ਇਹ ਕਾਹਦਾ ਬਿੱਲ ਆ ਰਿਹਾ ਜੀ ਸਾਨੂੰ? ਕਹਿੰਦੇ ਪਹਿਲਾਂ ਖੜਾ, ਪਹਿਲਾਂ ਆ ਟੋਟਲ ਐਟੋ ਜੈਡ ਮੇਰੇ ਕੋਲ ਰਿਕਾਰਡ ਆ। ਆਹ ਦੇਖੋ, ਜਿੱਦਾਂ ਦਾ ਮੀਟਰ ਲੱਗਿਆ ਉਦੋਂ ਦਾ ਰਿਕਾਰਡ ਆ। ਕੋਈ ਬਿੱਲ ਕਹਦੇ ਵੀ ਖੁੰਝਿਆ ਮੇਰਾ, ਬਿਲਕੁਲ ਤਰੀਕ ਨਗਾਈ ਨਹੀਂ ਮੈਂ। ਤੇ ਆਹ ਦੇਖੋ ਜੀ, ਦੁਬਾਰੇ ਫੇਰ ਕਹਿੰਦੇ ਤੇਰਾ ਪਹਿਲਾ ਬਿੱਲ। ਮਾਹੀ ਪਹਿਲਾਂ ਖੜਾ ਕਾਹਦਾ? ਆਹ ਦੇਖੋ, ਚੈੱਕ ਕਰੋ ਤੁਸੀਂ। ਕੋਈ ਇਹੋ ਜਿਹੇ ਬਿੱਲ? ਹਾਂਜੀ। ਤੁਹਾਨੂੰ ਵੀ ਆਇਆ ਬਿੱਲ ਕੋਈ ਪਿੰਡ ਦੇ ਵਿੱਚੋਂ? ਨਹੀਂ ਹਜੇ ਤੱਕ। ਜਿਵੇਂ ਇਹਨਾਂ ਦਾ ਕੋਈ ਹਾਲਾਤ ਬਣੇ ਹੋਏ ਨੇ ਪਿੰਡ ਦੇ ਵਿੱਚ? ਪਿੰਡ 'ਚ ਬਿੱਲ ਆਏ ਐ, ਜਿਹੜੇ ਬਿੱਲਾਂ ਦੇ ਮਤਲਬ ਯੂਨਿਟ 500 ਕੁਛ ਯੂਨਿਟ ਸੀਗੀ, ਉਹਨਾਂ ਦਾ 5 ਦਿਨ ਪਹਿਲਾਂ ਮਤਲਬ ਰੀਡਿੰਗ ਹੋ ਗਈ। ਉਹਨਾਂ ਦਾ ਕਹਿੰਦੇ ਵੀ ਅਸੀਂ ਐਵਰੇਜ ਪਾ ਕੇ ਉਹ 600 ਤੋਂ ਯੂਨਿਟ ਟਪਾਤੀ ਉਹਨਾਂ ਨੇ, ਪਰ ਬਿੱਲ ਦੇ ਉੱਤੇ ਯੂਨਿਟ 575 ਹੈ। ਤੇ ਜਿਹੜਾ ਬਿੱਲ ਆਇਆ ਉਹ 600 ਯੂਨਿਟ ਤੋਂ ਉੱਪਰ ਪਾ ਕੇ, 1 ਯੂਨਿਟ ਵੀ ਉੱਪਰ ਟਪਾ ਕੇ, ਤਾਂ ਉਹ ਸਾਰੀ ਯੂਨਿਟ ਦਾ ਬਿੱਲ ਆਇਆ। ਜਦੋਂ ਕਿ ਸਰਕਾਰ ਕਹਿੰਦੀ ਸੀ ਵੀ ਅਸੀਂ 600 ਯੂਨਿਟ ਨੂੰ ਕੱਟ ਕੇ ਤਾਂ ਬਾਕੀ ਪੈਸੇ ਅਸੀਂ ਮਤਲਬ ਲਿਆ ਕਰਾਂਗੇ ਉੱਪਰਲੀ ਜਿੰਨੀ ਬਿਜਲੀ ਮੱਚੂਗੀ। ਪਰ ਆ ਰਹੇ ਆ ਲੋਕਾਂ ਨੂੰ, ਜੇ 600 ਤੋਂ 1 ਯੂਨਿਟ ਟੱਪ ਜਾਂਦੀ ਹੈ ਮੰਨ ਕੇ ਚੱਲੋ, ਤਾਂ ਬਿੱਲ ਸਾਰਾ ਪਾਉਂਦੇ ਆ। ਪਤਾ ਨਹੀਂ ਤਾਂ ਇਹ ਇਕੱਲਾ ਸ਼ਹਿਣਾ ਦਫ਼ਤਰ ਪਾ ਰਿਹਾ ਹੈ ਜਾਂ ਕੀ ਇਹ ਗੱਲ ਹੈ, ਕਿਉਂ ਪਾ ਰਹੇ ਹੈ? ਨਹੀਂ ਹੁਣ ਇਹਨਾਂ ਦੀ ਯੂਨਿਟ ਹੀ 300 ਮੱਚੀ ਹੈ, ਕਹਿੰਦੇ 300 ਤੋਂ ਇਹ ਕਰੀਬ ਮੱਚੀ ਹੈ ਯੂਨਿਟ ਹੀ। ਕਹਿੰਦੇ ਉਹ ਵੀ ਜਿਹੜੀਆਂ 600 ਤੋਂ ਯੂਨਿਟਾਂ ਘੱਟ ਮੱਚੀਆਂ ਉਹਨਾਂ ਦੇ ਵੀ ਬਿੱਲ ਆਏ ਆ। 332 ਕੁਝ ਲੋਕਾਂ ਨੂੰ 20,000 ਬਿੱਲ ਦਾ ਆ ਜਾਣਾ, ਇਹ ਜਾਇਜ਼ ਹੈਗਾ? ਐਦੋਂ ਪਿਛਲੇ ਬਿੱਲ ਜਾਇਜ਼ ਤਾਂ ਜੀ ਕੁਝ ਵੀ ਨਹੀਂ ਹੈ। ਜਦੋਂ ਸਰਕਾਰ ਨੇ ਜਾਂ ਤਾਂ ਮਾਫ ਹੀ ਨਾ ਕਰਦੀ। ਮੈਂ ਤਾਂ ਕਹਿੰਦਾ ਵੀ ਸਰਕਾਰ ਨੂੰ ਬਿੱਲ ਮਾਫ ਹੀ ਨਹੀਂ ਕਰਨੇ ਚਾਹੀਦੇ। ਯੂਨਿਟ ਦਾ ਰੇਟ ਘੱਟ ਕਰਕੇ 2-2.5 ਰੁਪਏ ਯੂਨਿਟ ਜਾਂ 3 ਰੁਪਏ ਯੂਨਿਟ ਸਾਨੂੰ ਬਿਜਲੀ ਦੇਵੇ। ਹਰ ਇੱਕ ਤੋਂ ਬਿੱਲ ਲਵੇ ਕੋਈ। ਮੈਂ ਤਾਂ ਕਹਿੰਦਾ ਮੀਟਰਾਂ ਦੀ ਵੀ ਲੋੜ ਨਹੀਂ, ਜਾਂ ਸਿੱਧਾ ਹੀ ਪਾ ਦਿਓ, ਉੱਕਾ ਪੁੱਕਾ ਹੀ ਪਾ ਦੇ ਬਿੱਲ। 1000 ਰੁਪਇਆ ਇੱਕ ਘਰ ਨੂੰ ਕਹਦੇ ਵੀ ਕੋਈ ਮਿੱਟਰੀ ਲਾ ਕੇ ਲੈ ਜਾਣਾ ਆਪਦੇ ਸਾਰੇ। ਧੱਕਾ ਕਰੀ ਜਾਂਦੇ ਆ ਜੀ। ਮੈਂ ਕਹਿੰਦਾ ਵੀ ਕੋਈ ਚੀਜ਼ ਮੁਫਤ ਨਹੀਂ ਚਾਹੀਦੀ। ਜੇ ਮਤਲਬ ਜਾਂ ਫਿਰ ਮੁਫਤ ਕਰਨ ਜਾਂ ਮੁਫਤ ਕਰਨ ਹੀ ਨਾ। ਹੁਣ ਤਾਂ ਇਹ ਵੀ ਕਹਿਤਾ ਕਹਿੰਦੇ ਆਧਾਰ ਕਾਰਡ ਵਾਲੀਆਂ ਬੱਸਾਂ ਦੇ ਪਹਿਲਾਂ ਕਿੰਨੀਆਂ ਜਨਾਨੀਆਂ ਨੇ, ਹੁਣ 50 ਸਾਲ ਤੋਂ ਜਿਹਦੀ ਉਮਰ ਜ਼ਿਆਦਾ ਆ ਉਹ ਵੀ ਜਾ ਸਕਦਾ ਫ੍ਰੀ 'ਚ। ਕੋਈ ਨਹੀਂ ਲਿਜਾਂਦਾ ਜੀ। ਉਹ ਤਾਂ ਜਨਾਨੀਆਂ ਨੂੰ ਜੀ ਲਿਜਾਣ ਨੂੰ ਤਿਆਰ ਨਹੀਂ, ਜਨਾਨੀਆਂ ਨੂੰ ਵੀ ਲਿਜਾਣ ਨੂੰ ਤਿਆਰ ਨਹੀਂ। ਬਈ ਤੁਸੀਂ ਕਨੈਕਟਰ ਰਹੇ ਲੱਗਦਾ ਨਾ। ਹਾਂ। ਤੇ ਡਿਪੂ ਬੰਦ ਹੋ ਗਿਆ, ਭੈਣ ਦਾ ਬਲਾਡਾ ਡਿਪੂ ਬੰਦ ਹੋ ਗਿਆ, ਬਠਿੰਡਾ ਡਿਪੂ 2 ਡਿਪੂ ਸੀ, ਉਹ ਏ ਡਿਪੂ ਸੀ, ਹੁਣ ਇੱਕ ਰਹਿ ਗਿਆ ਇਕੱਲਾ। ਏ ਤੇ B 2 ਸੀ। ਤੇਲ ਤਾਂ ਇਹਨਾਂ ਤੋਂ ਪੂਰਾ ਨਹੀਂ ਹੁੰਦਾ। ਬਲਾਡਾ ਡਿਪੂ ਜਮਾ ਸਾਰਾ ਖੜਾ ਹੈਗਾ।
ਤੇ ਜਦੋਂ ਆ ਜਾਂਦੀ ਹੈ ਗੱਡੀ ਇਹ ਤਾਂ ਬੁੜੀਆਂ ਤਾਂ ਥੱਲੇ ਆਉਣ ਤੱਕ ਆ ਜਾਂਦੀਆਂ ਨੇ, ਇਹਨਾਂ ਨੂੰ ਮੌਤ ਦੀ ਕੋਈ ਪਰਵਾਹ ਨਹੀਂ, ਚਾਹੇ ਸਾਰਾ ਦਿਨ ਖੜਾ ਰਹਿਣ, ਪਰ ਇਹਨਾਂ ਨੇ ਜਾਣਾ ਫਰੀ ਵਾਲੀ ਤੇ ਆ। ਲੌਂਕ ਵੀ ਜਾਂਦੀਆਂ ਨੇ, ਪੁੱਛਣਾ ਇਹ ਤਾਂ ਬੁਰਾ ਹਾਲ ਕਰਦੀਆਂ, ਵਿੱਚ ਲੜਦੀਆਂ ਵੀ ਆ। ਕਨੈਕਟਰਾਂ ਨਾਲ ਬਹੁਤ ਬੁਰੀ ਹੁੰਦੀ ਆ। ਚਲੋ ਬਿੱਲ ਵਾਲੀ ਗੱਲ ਆਪਾਂ ਬਾਅਦ ਚੋਂ ਕਰਦੇ ਹਾਂ, ਕਨੈਕਟਰਾਂ ਨਾਲ ਬਹੁਤ ਬੁਰੀ ਹੁੰਦੀ ਆ ਨਾ ਕੁਝ ਲੈਣ ਨੂੰ ਨਾ ਕੁਝ ਦੇਣ ਨੂੰ, ਪੈਰ ਵਧਾਉਣ ਨੂੰ, ਬਸ ਗਲ ਪੈਣ ਨੂੰ ਹੈ ਬਸ ਇਹ ਗੱਲਾਂ। ਕੀ ਜਾਂਦੀਆਂ ਨੇ ਜਿਵੇਂ ਇੱਥੋਂ ਚੜ੍ਹਦੀਆਂ ਬਰਨਾਲੇ ਤੋਂ ਫਿਰ ਵਾਪਸ ਆ ਜਾਂਦੀਆਂ ਨੇ। ਉਹ ਦੇਖੋ ਜੀ 195 ਰੁਪਏ ਕਿਰਾਇਆ ਲੱਗਦਾ ਆਪਣਾ ਬਠਿੰਡੇ ਤੋਂ ਲੁਧਿਆਣੇ ਦੇ। ਇਹ ਕੀ ਕਰਦੀਆਂ, ਇਹਨਾਂ ਦਾ ਕਿਹੜਾ ਕੋਈ ਕਿਰਾਇਆ ਲੱਗਣਾ, ਉਹ 'ਚ ਬਹਿ ਜਾਂਦੀਆਂ। ਪਟਿਆਲੇ ਦਾ 230-35 ਰੁਪਏ ਕਿਰਾਇਆ ਲੱਗਦਾ, ਉਹ 'ਚ ਬਹਿ ਕੇ ਦੁਖਨ ਮਾਰਨ ਵਗ ਜਾਂਦੀਆਂ। ਇੱਥੋਂ ਅੰਮ੍ਰਿਤਸਰ ਦਾ 185 ਰੁਪਏ ਕਿ ਲੱਗਦਾ ਗਾ ਕੈਂਚੀਆਂ ਤੋਂ, ਉਹ 'ਚ ਮੁਫਤ ਲੈ ਕੇ ਆਧਾਰ ਕਾਰਡ ਬਹਿ ਜਾਂਦੀਆਂ। ਕਿਹੜਾ ਕੋਈ ਪੈਸੇ ਲੱਗਦੇ, ਬਸ ਸਾਨੂੰ ਇਹ ਜਿਹੜੇ ਫਰੀ ਦੀਆਂ ਚੀਜ਼ਾਂ ਨੇ ਇਹਨਾਂ ਨੇ ਮਾਰਤਾ ਸਭ ਕੁਝ। ਬਿਲਕੁਲ ਸਹੀ ਗੱਲ ਆ ਬਾਈ ਦੀ। ਗੱਡੀ ਤਾਂ ਸਾਡੀ ਕੰਪਨੀ ਦੀ ਖੜੀ ਆ, ਜਿਹੜੇ ਬੇਰੁਜ਼ਗਾਰ ਹੋਏ ਫਿਰਦੇ ਬੰਦੇ ਅਸੀਂ। ਕਿਹੜੀ ਕੰਪਨੀ? ਔਰਬਿਟ। ਹਾਂ 400 ਨਵੀਂ ਗੱਡੀ ਖੜੀ ਆ 2022 ਮਾਡਲ, ਇਹ ਆਧਾਰ ਕਾਰਡ ਦੇ ਕਾਰਨ ਉਹ ਤੇਲ ਵੀ ਨਹੀਂ ਪੂਰਾ ਕਰ ਰਹੀਆਂ। ਕੀ ਲੱਗਦਾ ਸਰਕਾਰ ਦੇ ਆਉਣ ਦੇ ਨਾਲ ਕਿੰਨਾ ਕਿਹੜਾ ਪੰਜਾਬ ਨੂੰ ਘਾਟਾ ਪਿਆ? ਸਰਕਾਰ ਆਉਣ ਦੇ ਨਾਲ ਹੋਰ ਗਰੀਬੀ ਆਊਗੀ, ਇਹ ਨਹੀਂ ਹੈ ਵੀ ਕੋਈ ਜਾਣ ਕੇ ਕੋਈ ਰਾਹਤ ਮਿਲੂ, ਗਰੀਬੀ ਹੋਰ ਆਊਗੀ ਇਹਦੇ ਨਾਲ। ਹਾਂ ਇਹ ਕੱਲੀਆਂ ਆਉਂਦੀਆਂ ਵੋਟਾਂ ਦੀ ਖਾਤਰ ਐਵੇਂ ਸ਼ੋਸ਼ੇ ਛੱਡ ਜਾਂਦੇ ਆ ਲੋਕ, ਉਹਦੇ ਪੱਕੇ ਹੋ ਜਾਂਦੇ ਆ, ਪਰ ਇਹਨਾਂ ਤੋਂ ਹੋਣਾ ਕੁਛ ਨਹੀਂ। ਭਗਵੰਤ ਮਾਨ ਤਾਂ ਕਹਿੰਦਾ ਮੈਂ ਮਹਿੰਦਰ ਮਾਸਟਰ ਦਾ ਮੁੰਡਾ ਤੁਹਾਡੇ ਵਰਗਾ। ਉਹ ਤਾਂ ਜੀ ਹੁਣ ਪਹਿਲਾਂ ਕਹਿੰਦਾ ਸੀ, ਹੁਣ ਤਾਂ ਕੋਈ ਮਹਿੰਦਰ ਮਾਸਟਰ ਦਾ ਮੁੰਡਾ ਨਹੀਂ, ਹੁਣ ਤਾਂ ਕੁਰਸੀ ਤੇ ਬਹਿ ਗਿਆ, ਕੋਈ ਮਹਿੰਦਰ ਮਾਸਟਰ ਦਾ ਮੁੰਡਾ ਨਹੀਂ ਰਹਿੰਦਾ ਉੱਥੇ। ਉਦੋਂ ਪਹਿਲਾਂ ਦੀਆਂ ਗੱਲਾਂ ਸੀ ਜੀ, ਜਿਹੜਾ ਕੰਮ ਸੀ ਬਣ ਗਿਆ। ਹੁਣ ਤਾਂ ਕਿਸੇ ਨੂੰ ਨਹੀਂ ਪੁੱਛਦਾ ਕੋਈ ਉੱਥੇ। ਮਾਤਾ ਤੂੰ ਕਿਵੇਂ ਘੁੰਡ ਕੱਢੀ ਖੜੀ ਆ? ਇੱਕ ਮਿੰਟ ਆਪਾਂ ਫੇਰ ਕਰਦੇ ਆਂ ਗੱਲ। ਅੱਛਾ ਘੁੰਡ ਕੱਢਣ ਵਾਲੀ ਹੈਗੀ। ਕਿੰਨਾ ਕੁ ਬਿੱਲ ਆ ਗਿਆ ਤੁਹਾਨੂੰ? ਇਹ ਬਿੱਲ ਨਾ ਆਇਆ, ਇਹ ਵੇਖ ਲਓ। ਅਸੀਂ ਤਾਂ ਅਨਪੜ੍ਹ ਹੈਗੇ, ਮਿਹਨਤ ਕਰਦੇ ਆ, ਕੱਖ ਪੱਠਾ ਕੋਈ ਮਾੜਾ ਮੋਟਾ ਰੱਖਦੇ ਆ। ਇੱਕ ਮਿੰਟ ਇਹਨਾਂ ਦਾ ਬਿੱਲ ਦੇਖਦੇ ਆ ਕਿੰਨਾ ਕੁ ਆ ਗਿਆ। ਹਾਂ ਇਹਨਾਂ ਨੂੰ ਵੀ 4000 ਕੁਛ ਰੁਪਏ ਆਇਆ ਹੋਇਆ ਬਿੱਲ। ਹੁਣ ਪਹਿਲਾਂ ਵੀ ਆਏ ਸੀਗੇ ਕੁਛ, ਹੁਣ ਵੀ ਆਇਆ। ਤੇ ਦੋ ਪੱਖੇ ਚੱਲ ਦੇਣ ਤੇ ਬਸ ਇੱਕ ਦੋ ਬਲਬ ਚੱਲ ਦੇਣ, ਕੁਛ ਨਹੀਂ ਚੱਲਦਾ, ਜਾ ਕੇ ਵੇਖਿਆ ਜਾਵੇ। ਤੇ ਇਹਨਾਂ ਨਾਲ ਬਿੱਲ ਦੇਤਾ, ਅਸੀਂ ਵੀ ਕਿੱਥੋਂ ਦੇਈਏ? ਖੱਬਲ ਘਾਹ ਵੱਢ ਕੇ ਤੇ ਦਿਹਾੜੀ ਕਰਕੇ ਰੋਟੀ ਨਿਗਾਉਂਦੇ ਆ। ਬੱਚੇ ਛੋਟੇ ਛੋਟੇ ਹੈਗੇ, ਆਖਿਆ ਜਾਵੇ ਗੌਰਮੈਂਟ ਨੂੰ ਸਾਡਾ ਹੱਲ ਕਰਨਗੇ, ਵੋਟਾਂ ਪਾਵਾਂਗੇ, ਨਹੀਂ ਤਾਂ ਪਾਉਂਦੇ ਨਹੀਂ। ਸਾਡੇ ਕੋਲ ਤਾਂ ਇਹ ਬੇਨਤੀ ਹੈਗੀ। ਤੁਸੀਂ ਆਹ ਦੇਖੋ ਜੀ, ਜਿੱਦਾਂ ਦੇ ਮੀਟਰ ਲੱਗਿਆ ਮੇਰੇ ਕਿਤੇ ਬਿੱਲ ਨਹੀਂ ਆਇਆ। ਪਹਿਲਾਂ ਕਾਲੀ ਸਰਕਾਰ ਸੀ, ਉਦੋਂ ਬਾਅਦ ਕਾਂਗਰਸ ਸੀ, ਪੂਰਾ ਬਿੱਲ ਨਹੀਂ ਆਇਆ ਕਿਤੇ ਵੀ। 200-150 ਰੁਪਇਆ ਮਿਹਨਤ 'ਚ ਹੀ ਰਹਿੰਦਾ ਸੀ। ਆ ਪਹਿਲੀ ਵਾਰ 3000 ਰੁਪਇਆ ਆਇਆ। ਕਿੰਨਾ ਬਿੱਲ ਆ ਗਿਆ? 3000। ਹਾਂ ਕਿਤੇ ਅੱਗੇ ਜਮੀ ਨਹੀਂ ਆਇਆ ਸੀ। ਇੱਕ ਬਾਹਾਂ ਟੁੱਟੀਆਂ ਦੋਵੇਂ, ਨਹੀਂ ਆਪਣ ਬਾਈ ਵੀ ਕੰਮ ਧੰਦਾ ਹੁੰਦਾ ਨਹੀਂ ਕੋਈ ਵੀ। ਅੱਜ ਬਾਹਾਂ ਦਾ ਦੋਵਾਂ ਦਾ ਬੁਰਾ ਹਾਲ, ਦਿਹਾੜੀ ਦੂੜੀ ਨਹੀਂ। ਤੁਹਾਨੂੰ ਵੀ ਆਇਆ ਬਿੱਲ? ਹਾਂਜੀ 15000। 15000 ਕੰਮ ਕੀ ਕਰਦੇ ਹੋ? ਦਿਹਾੜੀ ਮਿਹਨਤੀ ਬਸ, ਹੁਣ ਤਾਂ ਦਿਹਾੜੀ ਮਿਹਨਤ ਵੀ ਨਹੀਂ, ਜਿਹੜਾ ਗੋਡੇ ਆਪਰੇਸ਼ਨ ਕਰਾਇਆ ਘਰੇ ਬੈਠੇ ਹੋਰ ਐਂ ਕਰਦਾ ਵੀ ਸਾਡਾ ਕੋਈ ਹੱਲ ਹੋ ਰਿਹਾ ਜਾਵੇ। 15000 ਕਿੱਥੋਂ ਭਰੀਏ ਹੁਣ? ਗਰੀਬ ਬੰਦੇ ਆ, ਟਾਈਮ ਪਾਸ ਕਰਦੇ ਆ। ਕਿੰਨੀ ਉਮਰ ਆ ਬੇਬੇ? ਉਮਰ ਤੇ ਮੇਰੀ 60 ਤੋਂ ਟੱਪੀ ਹੋਈ ਹੈ। ਦੇਖਾਂ ਤੈਨੂੰ ਕਿੰਨਾ ਬਿੱਲ ਆ ਗਿਆ? ਲਓ ਜੀ 40,722 ਰੁਪਏ। ਆ ਦਿਖਾ ਦੇ। ਇਸ ਤੋਂ ਵੀ ਜ਼ਿਆਦਾ ਪੈ ਗਿਆ। ਹੋਰ ਪਾ ਦਿਓਗਾ। ਲਓ ਜੀ ਹੋਰ ਪਾ ਦਿਓ। ਕਿੰਨਾ ਕੁ ਖੜਾ ਜੀ ਬਿੱਲ? ਪੁਰਾਣਾ ਤਾਂ ਨਹੀਂ ਕਿਤੇ ਹੁਣੀ ਆਇਆ ਇਹ? ਹਾਂ ਹੁਣ ਆਇਆ। ਹੁਣ ਆਇਆ। ਹਾਂ ਕੱਲ ਪਰਸੋਂ ਪੜਾ ਕੇ ਗਿਆ ਹੈਗਾ ਉਹ। ਸਰਕਾਰ ਨੂੰ ਮਿਲੇ ਨਹੀਂ ਕਦੇ? ਇੱਥੇ ਤੁਹਾਡੇ ਪਿੰਡ ਦਾ ਮੁੰਡਾ ਜਾਂਦਾ ਸਰਕਾਰ ਦੇ ਨਾਲ? ਨਹੀਂ ਪੁੱਤ ਮਿਲਦੇ, ਠੀਕ ਹੈ ਨਾ ਆਪਦਾ ਟਾਈਮ ਪਾਸ ਕਰਦੇ ਆ, ਸੂਈਆਂ ਸੱਪਾਂ ਵੇਚ ਕੇ ਆਪਦਾ ਦਿਨ ਲੰਘਾਉਂਦੇ ਆ ਅਸੀਂ। ਤੇ ਹੁਣ ਹੋਰ ਟੋਕਰੀ ਬੁੜੀਆਂ ਵਾਲਾ ਮੇਕਅਪ ਦਾ ਸਮਾਨ ਵੇਚਦੀਆਂ, ਟਾਈਮ ਲੰਘਾਉਂਦੇ ਆ। ਕਿੱਥੋਂ ਭਰੀਏ ਦੱਸੋ ਹੁਣ? ਤੁਹਾਨੂੰ ਵੀ ਆਇਆ ਬਈ ਬਿੱਲ? 15000 ਆਇਆ ਬਈ। 14700 ਕੁਛ ਰੁਪਏ ਹੈ ਜੀ। ਇਹ ਮੇਰਾ 600 ਯੂਨਿਟ ਮੱਛੀ ਸੀ ਪਹਿਲਾਂ, 600 ਕਹਿੰਦੇ ਮਾਫ ਆਊਗੀ, ਮਾਫ ਕਰੀ ਨਹੀਂ ਉਹਨਾਂ ਨੇ। ਦੁਬਾਰੇ ਉਹ 600 ਯੂਨਿਟ ਦਾ ਬਿੱਲ ਆਤਾ। ਪਿਛਲਾ ਬਿੱਲ ਵੀ ਆਇਆ, ਹੁਣ ਵਾਲਾ ਵੀ ਆਇਆ ਵਿੱਚ 14600 ਕੁਛ ਰੁਪਏ ਹੈ ਜੀ। ਤੁਹਾਨੂੰ ਬਜ਼ੁਰਗੋ ਆਇਆ ਕੋਈ ਬਿੱਲ? ਕਿੰਨਾ ਆ ਗਿਆ? ਆ ਦੇਖਿਓ ਕਿੰਨਾ ਇਹਨਾਂ ਨੂੰ ਜੀ 10000 ਦੇ ਨੇੜੇ ਬਿੱਲ ਆਇਆ ਹੈਗਾ। ਇਹ 9622 ਰੁਪਏ ਬਿੱਲ ਆ ਇਹਨਾਂ ਨੂੰ। ਮੈਂ ਅੱਜ ਇਸੇ ਕਰਕੇ ਇੱਥੇ ਖੜਾ ਪਿੰਡ ਦੇ ਵਿੱਚ। ਕੰਮ ਹੋਰ ਬਥੇਰੇ ਹੁੰਦੇ ਨੇ, ਪਰ ਇਹਨਾਂ ਲੋਕਾਂ ਦੇ ਨਾਲ ਜਿਹੜੀ ਗੱਲਬਾਤ ਕਰਨੀ ਆ, ਉਹ ਗੱਲਬਾਤ ਜ਼ਰੂਰੀ ਆ ਕਿ ਸਰਕਾਰ ਦੇ ਕੰਨਾਂ ਤੱਕ ਜਿਹੜੀ ਇਹ ਆਵਾਜ਼ ਆ ਉਹ ਪਹੁੰਚ ਸਕੇ। ਜਦੋਂ ਕਿਸੇ ਵੀ ਅਦਾਰੇ, ਕਿਸੇ ਵੀ ਕੰਪਨੀ ਦੇ ਨਾਲ ਗੱਲ ਕਰਦੇ ਆ ਤਾਂ ਉਹ ਕਹਿੰਦੇ ਸਾਨੂੰ ਮੁਫਤ ਵਾਲੀਆਂ ਚੀਜ਼ਾਂ ਨੇ ਮਾਰਤਾ। ਜਿਵੇਂ ਬਾਈ ਨੇ ਦੱਸਿਆ ਕਿ ਅਸੀਂ ਔਰਬਿਟ ਦੇ ਵਿੱਚ ਕੰਮ ਕਰਦੇ ਸੀ ਤਾਂ ਸਾਡੀ ਜਿਹੜੀ ਕੰਪਨੀ ਆ ਉਹ ਖੂੰਜੇ ਲੱਗ ਗਈ ਤੇ ਅਸੀਂ ਸਾਰੇ ਦੇ ਸਾਰੇ ਜਿਹੜੇ ਬੇਰੁਜ਼ਗਾਰ ਹੋ ਗਏ। ਆਧਾਰ ਕਾਰਡ ਵਾਲੀਆਂ ਬੱਸਾਂ ਚੱਲੀਆਂ, ਆਧਾਰ ਕਾਰਡ ਤੇ ਸਫ਼ਰ ਫ੍ਰੀ ਹੋਇਆ, ਪਰ ਉਸ ਤੋਂ ਬਾਅਦ ਸਰਕਾਰ ਨੇ ਕਿਹਾ ਕਿ ਅਸੀਂ 600 ਜਿਹੜੀ ਯੂਨਿਟ ਆ ਉਹ ਮਾਫ ਕਰਾਂਗੇ। 600 ਯੂਨਿਟ ਤੱਕ ਦਾ ਕੋਈ ਬਿੱਲ ਨਹੀਂ ਆਊਗਾ।
ਤੇ ਇੱਥੇ ਕਈਆਂ ਦੀ 300 ਯੂਨਿਟ ਮੱਚੀ ਆ, ਕਈਆਂ ਦੀ 400 ਯੂਨਿਟ ਮੱਚੀ ਆ। ਹਲਕਾ ਭਦੌੜ ਦਾ ਪਿੰਡ ਭਗਤਪੁਰਾ ਮੋੜ ਆ। ਅਜਿਹੇ ਪਤਾ ਨਹੀਂ ਕਿੰਨੇ ਕੁ ਪਿੰਡ ਹੋਣੇ ਆ ਜਿਹੜੇ ਪਿੰਡਾਂ ਦੇ ਵਿੱਚ ਇਹ ਬਿੱਲ ਆ ਜਿਹੜਾ ਧੜੱਲੇਦਾਰ ਆ ਰਿਹਾ ਗਾ, ਜਿਹੜਾ ਕਿ ਬਿੱਲ ਦੀਆਂ ਜਿਹੜੀਆਂ ਰਕਮਾਂ ਨੇ, ਕੀਮਤਾਂ ਨੇ, ਜਿਹੜੀਆਂ ਵੱਧ ਚੜ੍ਹ ਕੇ ਆ ਰਹੀਆਂ ਨੇ। ਕਿਸੇ ਨੂੰ ਮਰਜ਼ੀ ਪੁੱਛ ਲਈਏ ਇਸ ਪਿੰਡ ਦੇ ਵਿੱਚ ਵੀ ਕਿੰਨਾ ਬਿੱਲ ਆਇਆ, ਕਿਸੇ ਨੂੰ 10,000, ਕਿਸੇ ਨੂੰ 5,000, ਕਿਸੇ ਨੂੰ 40,000 ਤੇ ਕਿਸੇ ਨੂੰ 20,000। ਇਹ ਤਸਵੀਰ ਇਸ ਪਿੰਡ ਦੀ ਆ, ਭਗਤਪੁਰਾ ਮੋੜ ਦੀ ਤਸਵੀਰ ਆ। ਅਸੀਂ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਖੜੇ ਆ। ਗੁਰਦੁਆਰਾ ਸਾਹਿਬ ਦੇ ਵਿੱਚ ਖੜ ਕੇ ਮੈਨੂੰ ਨਹੀਂ ਲੱਗਦਾ ਕਿ ਕੋਈ ਬੰਦਾ ਝੂਠ ਬੋਲਦਾ ਹੋਊਗਾ, ਕਿਉਂਕਿ ਸਾਹਮਣੇ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਕਿ ਭੀੜ ਪਈ ਆ ਇਸ ਦਰਬਾਰ ਸਾਹਿਬ ਦੇ ਅੰਦਰ। ਤੇ ਜਿਹੜੇ ਇੱਥੇ ਲੋਕ ਪਹੁੰਚੇ ਨੇ ਉਹ ਲੋਕ ਇਹ ਕਹਿ ਰਹੇ ਨੇ ਕਿ ਸਾਡੇ ਨਾਲ ਧੋਖਾ ਹੋਇਆ, ਸਾਡੇ ਨਾਲ ਫਰੇਬ ਹੋਇਆ। ਬਾਈ ਤੁਸੀਂ ਕਾਫੀ ਰਸੀਤਾਂ ਚੱਕੀ ਫਿਰਦੇ ਹੋ, ਕੀ ਆ ਇਹਦਾ? ਆਹ ਦੇਖੋ ਜੀ 48,640 ਰੁਪਏ ਜੀ। ਤੁਹਾਨੂੰ 48,000 ਪੂਰਾ ਅੱਧਾ ਲੱਖ ਆ ਗਿਆ? ਅੱਧਾ ਲੱਖ ਰੁਪਏ ਆ ਗਿਆ ਜੀ। ਦੱਸੋ ਇਹਦਾ ਕੀ ਇਹਦਾ ਕੋਈ ਮਸਲਾ ਹੱਲ ਕਰੀਏ। ਦਿਹਾੜੀ ਮਜ਼ਦੂਰ ਮਿਹਨਤ ਕਰਦੇ ਆ ਜੀ, ਮੰਨ ਕੇ ਚੱਲੋ ਵੀ ਇੱਕ ਮਹੀਂ ਸਾਡੀ ਮਰ ਗਈ, ਐ ਮੰਨ ਲਓ ਤੁਸੀਂ। ਦੱਸੋ ਇਹਦਾ ਮਸਲਾ ਇਹਦਾ ਕੀ ਹੋਣਾ, ਹੱਲ ਹੋਣਾ ਚਾਹੀਦਾ ਜੀ। ਮੁੱਖ ਮੰਤਰੀ ਨੂੰ ਕਹਿ ਦਿਓ ਵੀ ਇੱਕ ਮੱਝ ਲੈ ਦੇ ਸਾਨੂੰ। ਉਹ ਤਾਂ ਸਾਡੇ ਕੋਲੋਂ ਖੋਈ ਜਾਂਦਾ ਜੀ, ਉਹਨਾਂ ਨੇ ਸਾਨੂੰ ਕੀ ਦੇਣੀ ਆ? ਵੀ ਰੁਜ਼ਗਾਰ ਬੰਦਿਆਂ ਦਿਹਾੜੀ ਮਿਹਨਤ ਕਰ ਰਹੇ। ਦੱਸੋ ਇਹਦਾ ਮਸਲਾ ਹੁਣ ਕੀ ਹੱਲ ਹੋਣਾ ਚਾਹੀਦਾ? ਕਿਆ ਇਹਨੂੰ ਕਰਾਂ, ਕਿੱਥੋਂ ਭਰਾਂਗੇ ਜੀ? ਇਹ ਤਾਂ ਹੁਣ ਹੱਲ ਭਗਵੰਤ ਮਾਨ ਜੀ ਦੱਸਣਗੇ, ਪੰਜਾਬ ਦੇ ਮੁੱਖ ਮੰਤਰੀ ਨੇ, ਜਾਂ ਕੇਜਰੀਵਾਲ ਜੀ ਦੱਸਣਗੇ, ਜਿਹੜੇ ਪੰਜਾਬ 'ਚ ਆ ਕੇ ਕਹਿੰਦੇ ਬੁੜੀਆਂ ਨੂੰ 1000 ਰੁਪਇਆ ਮਿਲੂਗਾ। ਕਾਹਨੂੰ ਕੁਛ ਨਹੀਂ, ਕੋਈ ਕਿਸੇ ਨੂੰ ਦਿੰਦੇ ਨਹੀਂ ਜੀ, ਬਿਲਕੁਲ ਨਹੀਂ ਦੇ ਰਹੇ ਜੀ। ਝੂਠੇ ਵਾਅਦੇ ਇਹਨਾਂ ਦੇ ਸਰਕਾਰਾਂ ਦੇ। ਅਜੇ ਇਸ ਵੇਲੇ ਕਾਲੀ ਸਰਕਾਰ ਸਾਨੂੰ ਬਹੁਤ ਵਧੀਆ ਰਹੀ ਹੈ ਜੀ। ਕਾਲੀ ਸਰਕਾਰ ਦਾ ਰਾਜ ਨਹੀਂ ਹੈਗਾ। ਕਾਲੀ ਸਰਕਾਰ ਤਾਂ ਰਾਜ ਬਹੁਤ ਵਧੀਆ ਸੀ, ਤੂੰ 100 ਗੁਣੇ ਚੰਗਾ ਸੀਗਾ। ਉਹ ਗੱਲ ਵੀ ਸੁਣਦੇ ਸੀ, ਚਾਹੇ ਕਿਵੇਂ ਸੀ। ਆਮ ਜੱਟਾਂ ਵਾਸਤੇ, ਛੋਟੇ ਲੋਕਾਂ ਵਾਸਤੇ ਬਹੁਤ ਵਧੀਆ ਚੀਜ਼ ਸੀ। ਇਹਨਾਂ ਨੇ ਤਾਂ ਜਮਾਂ ਬੇੜਾ ਵਾਹ ਕੇ ਰੱਖਿਆ। ਬਦਲਾਅ ਦੇ ਨਾਂ ਤੇ ਵੋਟਾਂ ਤੁਸੀਂ ਪਾਈਆਂ ਹੋਣੀਆਂ ਸਾਰਿਆਂ ਨੇ। ਠੱਗੀ ਮਾਰ ਕੇ ਲੈ ਗਏ ਲੋਕਾਂ ਨਾਲ, ਬਸ ਠੱਗੀ ਵੱਜ ਗਈ। ਲੋਕ ਲੁੱਟੇ ਮਹਿਸੂਸ ਕਰ ਰਹੇ ਆ ਆਪ ਨੂੰ। ਕਣਕ ਵੀ ਨਹੀਂ ਮਿਲਦੀ, ਕਣਕ ਵੀ ਮਿਲਦੀ ਨਹੀਂ। ਮੁਫਤ ਵਾਲੀ ਮਿਲਦੀ ਹੈ, ਦੂਜੀ ਮਿਲਣੀ ਬੰਦ ਕਰਤੀ। ਜਿਹੜੀ 2 ਰੁਪਏ ਕਿਲੋ ਵਾਲੀ ਆਉਂਦੀ ਸੀ ਉਹ ਆਈ ਨਹੀਂ ਹੈਗੀ। ਹਾਂਜੀ ਪਹਿਲਾਂ ਫਰੀ ਮਿਲਦੀ ਰਹੀ ਹੈ। ਹਾਂ 30 ਕਿਲੋ ਵਾਲੀ 30 ਕਿਲੋ ਮਿਲਦੀ ਸੀ ਮੈਂਬਰ ਨੂੰ। ਹਾਂਜੀ ਉਹ ਵੀ ਬੰਦ ਕਰਤੀ ਜੀ। ਤਹਿਸੀਲਦਾਰ ਦੇ ਬਾਗ ਜੋ ਕੋਈ ਬੰਦਾ ਕੌਣ ਕਹੇ ਵੀ ਮੈਂ ਮੁਫਤ ਕੰਮ ਕਰਾ ਕੇ ਲਿਆ, ਕੋਈ ਨਹੀਂ। ਅਸੀਂ ਵਸੀਅਤ ਕਰਾਉਣੀ ਸੀਗੀ, ਇਹੋ ਜਿਹੇ ਚਮਚੇ ਰੱਖੇ ਹੋਏ ਮੂਹਰੇ। ਮੇਰੀ ਭੂਆ ਦੇ ਮਾੜੀ ਜਿਹੀ ਸੱਟ ਵੱਜ ਗਈ ਸੀਗੀ, ਉਹਦੇ ਨਾਲ ਥੋੜਾ ਜ਼ਮੀਨ ਸੀਗੀ 11-12 ਕਨਾਲਾਂ। ਅਸੀਂ ਮੈਂ ਕਿਹਾ ਚੱਲ ਰਜਿਸਟਰਡ ਵਸੀਅਤ ਕਰਾ ਲੈਂਦੇ ਹਾਂ। ਚਲੋ ਜੀ ਬਾਗੇ, ਉਹਦੇ ਮਾੜੀ ਜਿਹੀ ਸੱਟ ਵੱਜੀ, ਥੋੜੀ ਬੋਲਦੀ ਘੱਟ ਸੀ। ਚਲੋ ਉਹ ਕਹਿੰਦੇ ਵੀ ਇਹਦੀ ਨਹੀਂ ਹੋਣੀ। ਮੈਂ ਕਿਹਾ ਯਾਰ ਇਹ ਤਾਂ ਕੰਮ ਖਰਾਬ ਹੋ ਜੂ। ਮੈਂ ਕਿਹਾ ਮੇਰੇ ਭੂਆ ਦੇ ਮੁੰਡਿਆਂ ਨੂੰ ਚੜ੍ਹ ਜੂ ਵੀ ਇਹ ਤਾਂ ਕੰਮ ਸਾਡਾ ਆਹੀ ਜ਼ਮੀਨ ਆ ਸਾਡੇ ਕੋਲ ਥੋੜੀ। ਮੁੜ ਕੇ 10,000 ਰੁਪਇਆ ਲੈ ਕੇ ਸਾਡੇ ਨਾਲ ਵਸੀਅਤ ਕਰ ਦਿੰਦੇ ਆ। 10,000 ਰੁਪਇਆ ਲੈ ਕੇ ਭੂਆ ਬੋਲਣ ਲੱਗ ਗਈ। ਹਾਂ ਉਦੋਂ ਭੂਆ ਵੀ ਬੋਲਣ ਲੱਗ ਗਈ, ਤੁਰਨ ਵੀ ਲੱਗ ਗਈ, ਤੁਰ ਕੇ ਅੰਦਰ ਫੋਟੋ ਵੀ ਖਿੱਚ ਕੇ ਵਸੀਅਤ ਵੀ ਹੋ ਗਈ, ਸਾਰਾ ਕੁਝ। ਆਹ ਹਾਲ ਹੈ ਸਰਕਾਰਾਂ ਦਾ। ਬਿਲਕੁਲ ਉਹ ਵੱਧ ਗਿਆ ਕੰਮ। ਇਹ ਤਸਵੀਰ ਵਸੀਅਤ ਤੇ ਲੱਗਿਆ ਹੈਗਾ 10,000 ਰੁਪਇਆ ਉਹਨਾਂ ਨੇ ਉਹ ਲਿਆ, ਲੈ ਲਿਆ 20,000 ਰੁਪਇਆ ਲੱਗ ਗਿਆ। 6500 ਰੁਪਏ ਦਾ 5-4,000 ਰੁਪਇਆ ਖਾਣ ਪੀਣ ਵਾਲਿਆਂ ਨੂੰ ਵੀ ਦਿੱਤਾ ਹੋ ਵੀ ਚਲੋ ਯਾਰ ਤੁਸੀਂ ਚਾਹ ਪੀ ਲਓ, ਜਾਂ ਗੱਡੀ ਗੁੱਡੀ ਲੈ ਕੇ ਗਏ 15-25-30,000 ਰੁਪਏ 'ਚ ਕੰਮ ਪੈ ਗਿਆ ਸਾਨੂੰ। ਇਹ ਨਿਕਾ ਜਾ ਨਾਲੇ ਸਾਡੀ ਸਗੀ ਭੂਆ ਸੀ, ਕੋਈ ਆਪਾਂ ਗਲਤ ਨਹੀਂ ਸੀ ਕਰਾ ਰਹੇ। ਪਿੰਡ ਦਾ ਨੰਬਰਦਾਰ ਨਾਲ ਸੀ, ਸਭ ਕੁਝ ਸੀ, ਪਰ ਨਹੀਂ ਕਹਿੰਦੇ ਹੋਣਾ ਹੀ ਨਹੀਂ ਤੁਹਾਡਾ, ਇਹ ਕਾਮਲੀ ਹੈ ਜੀ ਫਲਾਨਾ। ਤਾਂ ਜਦੋਂ ਪੈਸੇ ਦੇ ਤੇ ਫਿਰ ਕੋਈ ਕਾਮਲਾ ਨਹੀਂ, ਕੋਈ ਕੁਛ ਨਹੀਂ ਕਰਤੀ। ਤੁਹਾਨੂੰ ਬਿੱਲ ਆਇਆ ਹੈਗਾ ਇੱਕ ਵੀਡੀਓ, ਮੈਨੂੰ ਆ ਯਾਦ ਆ ਗਿਆ ਹੁਣ ਖੜੇ ਨੂੰ। ਇੱਕ ਵੀਡੀਓ ਦੇਖੀ ਹੋਣੀ ਆ ਕੱਲ, ਸਾਰਿਆਂ ਨੇ ਵਾਇਰਲ ਹੋਈ ਹੈਗੀ, ਦੇਖੀ ਆ ਸਾਰਿਆਂ ਨੇ ਵੀਡੀਓ ਉਹ ਇੱਕ? ਹਾਂਜੀ ਸਾਨੂੰ ਵੀ ਆ ਗਿਆ ਜੀ। ਕਿੰਨਾ ਆ ਗਿਆ ਤੁਹਾਨੂੰ? ਆ ਗਿਆ ਸਾਨੂੰ ਮਾਫ ਸੀਗਾ BPL ਕਰਕੇ। ਹਾਂ ਤੇ ਹੁਣ ਸਾਨੂੰ ਇਹ 3-4 ਮਹੀਨੇ ਆ ਗਏ, ਮੁੜ ਕੇ ਫਿਰ ਹੁਣ ਨਹੀਂ ਆਈ ਜਾਂਦਾ। ਮਾਫ ਕਰਕੇ ਮਗਰੋਂ ਫੇਰ ਲੈ ਜਾਂਦੇ ਨੇ। ਮੈਂ ਬਿਮਾਰ ਰਹਿਣਾ, ਡੱਬੀ ਜੀ ਪਾਈ ਆ ਮੇਰੇ ਪੇਟ ਜੀ, ਹੋ ਰਿਹਾ ਤਾਂ ਤੇ ਹੁਣ ਭਰੀਏ ਕਿੱਥੋਂ? ਮਾਫੀ ਦੇ ਕੇ ਲੋਕਾਂ ਨੂੰ ਤਾਂ ਲੁੱਟ ਲਾ ਕੇ ਨਾ। ਤੁਹਾਨੂੰ ਵੀ ਆਇਆ ਸੀ ਬਿੱਲ, ਤੁਸੀਂ ਕਹਿੰਦੇ ਸੀ? ਅੱਛਾ ਇਹ ਜਦੋਂ ਆਉਂਦਾ ਨਾ ਬਿੱਲ, ਹਾਂਜੀ ਹਾਂ, ਜਦੋਂ ਬਿੱਲ ਆਉਂਦਾ ਅੱਧੇ ਬੰਦੇ ਤਾਂ ਉਹੀ ਦੌਰਾ ਪੈ ਕੇ ਮਰ ਜਾਂਦੇ ਨੇ। ਕਿਸੇ ਨੂੰ ਜਿਹਨੂੰ 200-300 ਰੁਪਈਆ ਦਿਹਾੜੀ ਹੈ, ਉਹਨੂੰ 40,000 ਤੋਂ ਘੱਟ ਬਿੱਲ ਆਉਂਦਾ ਨਹੀਂ। ਉਹ ਅੱਧਿਆਂ ਦਾ ਉਹੀ ਅਟੈਕ ਹੋ ਜਾਂਦਾ, ਕਈ ਉਹੀ ਮਰਨ ਵਾਲੀ ਹੋ ਜਾਂਦੇ ਆ ਵੀ ਹੁਣ ਕਿੱਥੋਂ ਭਰਾਂਗੇ। ਜੇ ਨਹੀਂ ਭਰਦੇ ਤਾਂ ਉਹ ਲਾ ਕੇ ਲੈ ਜਾਂਦੇ ਆ ਵੀ ਮੀਟਰ ਲਾਉਣੇ ਆ। ਅਗਲਾ ਫਿਰ ਕੀ ਕਰੇ ਜੀ? ਇਹਨਾਂ ਨੇ ਤਾਂ ਇਹ ਦੇਖੋ ਕੋਈ ਸਮਝ ਨਹੀਂ ਆਉਂਦੀ ਸਾਰੀ ਦੁਨੀਆ ਨੂੰ। ਜਿਹੜੇ ਆਗੂਕਾਰ ਹੈ ਉਲਝਾਅ 'ਚ ਪਾਈ ਫਿਰਦੇ ਆ ਵੀ ਇਹ ਦੁਨੀਆ ਨਾਲ, ਪਬਲਿਕ ਨਾਲ ਕਿਉਂ ਠੱਗੀ ਮਾਰਦੇ ਆ। ਪਹਿਲਾਂ 1000 ਰੁਪਈਆ ਕਿਹਾ ਸੀ, ਕਹਿੰਦਾ ਲੱਗਾ ਮਹਿਲਾ, ਜਿਹੜੀ ਮਹਿਲਾ ਸਾਨੂੰ ਤਾਂ ਪਤਾ ਨਹੀਂ, ਬੁੜੀਆਂ ਨੂੰ
ਬਈ ਬੁੜੀਆਂ ਨੂੰ 1000 ਰੁਪਈਆ ਮਹੀਨੇ ਦਾ ਮਿਲਿਆ ਕਰੂਗਾ ਨਾ, ਤੇ ਉਹ ਮਿਲਿਆ ਇਹਨਾਂ ਨੇ ਪੰਜੀ ਨਹੀਂ ਦਿੱਤੀ। ਕਿਸੇ ਨੂੰ 50,000, ਕਿਸੇ ਨੂੰ 60,000, ਕਿਸੇ ਨੂੰ 40,000 ਰੁਪਏ ਤੋਂ ਬਿੱਲ ਘੱਟ ਨਹੀਂ। ਅੱਧੇ ਬੰਦੇ ਤਾਂ ਉਦੋਂ ਹੀ ਦਿਲ ਛੱਡ ਜਾਂਦੇ ਆ ਵੀ ਹੁਣ ਕਿਵੇਂ ਕੀ ਬਣੂ। ਜੇ ਨਹੀਂ ਬਿੱਲ ਭਰਦੇ ਤਾਂ ਉਹ ਮੀਟਰ ਪੱਟ ਕੇ ਲੈ ਜਾਂਦੇ ਆ, ਜੇ ਕੁੰਡੀ ਲਾਉਂਦੇ ਆ ਤਾਂ ਦੂਏ ਤੀਏ ਦਿਨ ਆਉਂਦੇ ਆ ਉਹ ਤਾਰਾਂ ਲਾ ਕੇ ਲੈ ਜਾਂਦੇ ਆ। ਵੀ ਲੋਕ ਇਹ ਇੰਨੇ ਪਰੇਸ਼ਾਨ, ਇਹਨਾਂ ਲੋਕਾਂ ਨੂੰ ਠੱਗੀ ਕਿਉਂ ਮਾਰਦੇ ਆ ਤੇ ਕਿਉਂ ਇੰਨੇ ਇਹ ਕਰਦੇ ਆ। 420 ਕੋਈ ਵੀ ਬਾਂਝੇ 420 ਤੋਂ ਬਿਨਾਂ ਇਹਨਾਂ ਤੋਂ ਰਿਹਾ ਹੀ ਨਹੀਂ ਜਾਂਦਾ। ਵੀ ਮਹਿਲ ਉਸਰੇ ਪਏ ਆ, ਤੂੰ ਗਰੀਬਾਂ ਕਿੰਨੀ ਤੇ ਨਿਗਾਹ ਮਾਰੋ ਮਾੜੀ ਮੋਟੀ, ਵੀ ਇਹਨਾਂ ਤੋਂ ਕਿੱਥੋਂ ਭਰਨ ਵੀ ਬਿੱਲ। ਤੁਹਾਡਾ ਐਮਐਲਏ ਤਾਂ ਆਪ ਗਰੀਬ ਆ, ਉਹ ਕਹਿੰਦਾ ਮੈਂ ਤਾਂ ਆਪ ਆਮ ਘਰ ਚੋਂ ਉੱਠਿਆ ਮੋਬਾਈਲ ਵੇਚਦਾ ਰਿਹਾ, ਕਹਿੰਦਾ ਮੈਂ। ਸਾਨੂੰ ਜੀ ਅਸੀਂ ਕੋਈ ਪੜ੍ਹੇ ਲਿਖੇ ਤਾਂ ਬੰਦੇ ਹੈ ਨਹੀਂ, ਸਾਨੂੰ ਤਾਂ ਇੰਨਾ ਪਤਾ ਨਹੀਂ। ਜਦੋਂ ਅਸੀਂ ਤਾਂ ਆਏ ਆ ਵੀ ਜਦੋਂ ਦੁਨੀਆ ਕਹਿ ਦਿੰਦੀ ਆ ਵੀ ਐਕਟੀ ਇਹਨੂੰ ਝਾੜੂ ਵਾਲੇ ਨੂੰ ਦੇਖੀਏ ਵੀ ਕੀ ਕਰਦਾ ਹੈ। ਝਾੜੂ ਵਾਲੇ ਕੰਨੀ ਸਾਰਾ ਮੁਲਕ ਹੀ ਹੋ ਗਿਆ। ਉਹਨੂੰ ਹਾਂਜੀ ਉਹਨੂੰ ਜਿਤਾਤਾ, ਉਹ ਪਤੰਦਰ 50,000 ਤੋਂ ਕਿਸੇ ਨੂੰ ਬਿੱਲ ਹੀ ਨਹੀਂ ਘੱਟ ਭੇਜਦਾ। ਆ ਗਿਆ ਨਜ਼ਾਰਾ ਦੇਖ ਕੇ, ਬਦਲਾਅ ਆ ਗਿਆ ਪੂਰਾ। ਨਜ਼ਾਰਾ ਤਾਂ ਹੁਣ ਆਪ ਹੀ ਆਈ ਜਾਂਦਾ। ਹੁਣ ਬਿੱਲ ਤਾਂ ਭਰੇ ਨਹੀਂ ਜਾਂਦੇ ਕਿ ਨਾ, ਬਿੱਲ ਤਾਂ ਮਾਫ ਕਰਾਓ ਨਾ। ਹੁਣ ਗੱਲ ਕੀ ਕਰਦੇ ਹੋ ਜਦੋਂ ਖੁੰਡ ਤੇ ਬੈਠਦੇ ਹੋ? ਪਹਿਲਾਂ ਤਾਂ ਚਲੋ ਗੱਲ ਹੁੰਦੀ ਸੀ ਵੀ ਆਹ ਮੱਝ ਖਰੀਦ ਲਈ, ਆਹ ਕੱਟਾ ਖਰੀਦ ਲਿਆ, ਵੇਚਤਾ। ਹੁਣ ਕੀ ਗੱਲਾਂ ਕਰਦੇ ਹੋ? ਹੁਣ ਕਹਿੰਦੇ ਵੀ ਇਹਨੂੰ ਗਾਹਾਂ ਵਾਸਤੇ ਨੂੰ ਭਾਈ ਜਾਵਾਂ ਵੋਟ ਨਹੀਂ ਪਾਉਣੀ। ਯਾਰ ਸਿੱਧੀ ਗੱਲ ਹੈ, ਇਹਦੇ 'ਚ ਕੀ ਆ ਹੁਣ ਵੀ ਇਹਨੇ ਤਾਂ ਪੱਠਾ ਬਹਾਤਾ ਲੋਕਾਂ ਨੂੰ। 50,000 ਬਿੱਲ ਆਈ ਜਾਂਦਾ ਤੇ ਇੱਥੋਂ ਤੱਕ ਹੀ ਹੁੰਦਾ ਵੀ ਜਿਹੜਾ ਸਿਲੰਡਰ ਹੈ ਉਹ ਪਹਿਲਾਂ ਤਾਂ 5 ਸਾਲ ਪੂਰਾ ਤੇਜ਼ ਰੱਖਦੇ ਆ, ਜਦੋਂ ਵੋਟਾਂ ਦਾ ਟਾਈਮ ਆ ਜਾਂਦੇ ਆ ਉਦੋਂ 2-4-500 ਰੁਪਈਆ ਮੰਦਾ ਕਰ ਦਿੰਦੇ ਆ। 10-20 ਦਿਨ ਚ ਮਹੀਨਾ ਕਰ ਦੇਣ ਤੇ ਚਲੋ ਫਿਰ ਉਹੀ ਬਾਹਾਂ ਕੁਹਾੜੀ ਫੇਰ ਹੋ ਜਾਂਦਾ ਇਹਨਾਂ ਦਾ। 900 ਦਾ ਕਰੇ, ਕੱਲ 200 ਫਿਰ ਵਧਾਤਾ ਸਿਲੰਡਰ ਦਾ। ਕਿਵੇਂ ਬਾਈ? ਪਹਿਲਾਂ 900 ਸਿਲੰਡਰ ਕਰਤਾ ਸੀ ਜੀ, ਕੱਲ 200 ਰੁਪਿਆ ਫਿਰ ਵਧਾਤਾ ਸਿਲੰਡਰ। 1100 ਦਾ ਫਿਰ ਕਰਤਾ ਦੁਬਾਰੇ। 1100 ਦਾ? ਹਾਂ 1135 ਰੁਪਏ ਦਾ ਜੀ। ਕਿੰਨੇ ਬੰਦੇ ਆ ਜਿਹੜੇ, ਇੱਕ ਮਿੰਟ ਪਿੱਛੇ ਨੂੰ ਕੈਮਰਾ ਕਰ ਲਾ ਮਾੜਾ ਜਿਹਾ, ਆਪਾਂ ਸਾਰਿਆਂ ਨੂੰ ਪੁੱਛਦੇ ਆ, ਹੱਥ ਖੜੇ ਕਰ ਦੇਣਗੇ ਇਹ। ਮੈਨੂੰ ਹੱਥ ਖੜਾ ਕਰਕੇ ਜਵਾਬ ਦੇ ਦਿਓ ਹਨਾ। ਹਾਂ 600 ਯੂਨਿਟ ਮਾਫ ਆ ਤੇ 300 ਜਿਹਦਾ 32 ਆਇਆ ਉਹਨੂੰ ਬਿੱਲ ਕਾਹਦਾ ਭੇਜਦੇ ਆ? 300 250 300 250 ਯੂਨਿਟ ਆਈ ਹੈ, ਉਹ ਬਿੱਲ ਕਾਹਦਾ ਭੇਜ ਰਹੇ ਆ? ਇਹ ਸਰਕਾਰ ਨੂੰ ਸਾਨੂੰ ਜਵਾਬ ਤਾਂ ਦੇਣ ਵੀ ਉਹ ਬਿੱਲ ਕਾਹਦਾ ਆਉਂਦਾ। ਜੇ ਬਿੱਲ ਖੜਾ ਹੋਵੇ ਫਿਰ ਤਾਂ ਪਾ ਸਕਦੇ ਆ, ਜਦੋਂ ਖੜਾ ਹੀ ਨਹੀਂ ਕਲੀਅਰ ਬਿੱਲ, ਇਹ ਦੁਬਾਰੇ ਕਿਉਂ ਪਾਉਂਦੇ ਆ ਜੀ? ਕਾਹਦਾ ਪਾਉਂਦੇ ਆ? ਫਿਰ 600 ਕਾਹਦਾ ਮਾਫ? 250 ਦਾ 300 ਦਾ ਬਿੱਲ ਭੇਜੀ ਜਾਂਦੇ। 250 ਯੂਨਿਟ ਮੱਚੇ, 300 ਯੂਨਿਟ ਮੱਚੇ, ਬਿੱਲ ਆਉਂਦਾ 5-5 ਹਜ਼ਾਰ। ਇਹ ਕਾਹਦਾ ਭੇਜਦੇ ਆ ਜੀ? ਗੌਰਮੈਂਟ ਨੂੰ ਇਹੀ ਬੇਨਤੀ ਕਰਦੇ ਆ ਵੀ ਲੁੱਟ ਮਚਾ ਰਹੀ ਹੈ ਗੌਰਮੈਂਟ, ਸਰਕਾਰ ਜਿਹੜੀ ਆਈ ਆ ਬਿਲਕੁਲ ਲੁੱਟ ਮਚਾਉਂਦੀ ਆ। ਹਾਂਜੀ ਇੱਕ ਮਿੰਟ, ਕਿੰਨੇ ਬੰਦੇ ਆ ਜਿਹੜੇ ਲਾਭ ਸਿੰਘ ਉਗੋਕੇ ਨੂੰ ਵੋਟਾਂ ਤੋਂ ਬਾਅਦ ਮਿਲੇ ਆ? ਕੋਈ ਨਹੀਂ ਮਿਲਿਆ ਜੀ। ਆਇਆ ਨਹੀਂ ਨਾ ਜਮਾ ਨਹੀਂ ਆਇਆ ਲਾਭ ਸਿੰਘ। ਵੋਟਾਂ ਪਵਾ ਕੇ ਮੁੜ ਕੇ ਜਮਾ ਠੱਗੀ ਮਾਰ ਕੇ ਭੱਜ ਗਏ। ਕਿਸੇ ਨੇ ਬਖਾਲੀ ਵੀ ਨਹੀਂ ਦਿੱਤੀ ਸਾਨੂੰ। ਇੱਥੇ ਕੋਈ ਬਰੇ ਖੱਪੇ ਤੇ ਵੀ ਨਹੀਂ ਆਉਂਦੇ। ਵੋਟਾਂ ਪਾਈਆਂ ਨੇ, ਜਿਤਾਇਆ ਹੈਗਾ, ਸਪੋਰਟ ਕਰੀਏ ਉਹਦੀ। ਆ ਨਾਲ ਲੱਭੀ ਵੀ ਸੀ ਉਹਦੇ, ਤੇ ਮੁੜ ਕੇ ਸਾਡੇ ਨੂੰ ਯਾਦ ਨਹੀਂ ਪੁੱਛੀ। ਕੋਈ ਵੀ ਸਾਡੇ ਆਦੇ ਦੁੱਖ ਸੁੱਖ ਦੇ ਵਿੱਚ ਆਇਆ ਹੋਵੇ, ਚਾਹੇ ਕੋਈ ਸਾਡਾ ਵੀ ਕੀ ਇਹਨਾਂ ਦਾ ਵਿਚਾਰਾਂ ਦਾ ਗਰੀਬਾਂ ਦਾ ਰੱਖਿਆ ਨਹੀਂ ਪੈਰ? ਨਹੀਂ ਜੀ, ਪੈਰ ਹੀ ਨਹੀਂ ਰੱਖਿਆ। ਜਿੱਦੇ ਦੇ ਜੁੱਤੇ ਆ ਉਦੋਂ ਬਾਅਦ ਇਹਨਾਂ ਨੇ ਪੈਰ ਹੀ ਨਹੀਂ ਰੱਖਿਆ ਪਿੰਡ 'ਚ। ਉਹ ਤਾਂ ਕਹਿੰਦੇ ਜੀ ਸੱਥਾਂ ਜੋ ਸਰਕਾਰ ਚੱਲੂ ਇੰਨੇ ਕ ਬੰਦਿਆਂ ਨੂੰ ਅਸੀਂ ਮਿਲ ਲਿਆ ਕਰਾਂਗੇ। ਨਹੀਂ ਜੀ, ਕੋਈ ਨਹੀਂ ਆਉਂਦਾ ਜੀ, ਕੋਈ ਨਹੀਂ ਆਉਂਦਾ। ਗੱਲਾਂ ਨੇ ਉਹਨਾਂ ਦੀਆਂ। ਹੁਣ ਸਾਨੂੰ ਬਾਦਲ ਵਰਗੀ ਸਰਕਾਰ ਕਾਹਨੂੰ ਆਉਂਦੀ ਹੈ? ਦੇਖ ਲੈ 25 ਸਾਲ ਮੁੱਖ ਮੰਤਰੀ ਜਿਹੜਾ ਬਾਦਲ ਨਜ਼ਾਰੇ ਦੇ ਗਿਆ ਗਰੀਬਾਂ ਨੂੰ। ਕੁੜੀਆਂ ਨੂੰ ਜਿਹੜਾ ਵਿਆਹ ਵਾਲੇ ਸਕਣ ਸਕੀਮ ਦਿੱਤੀ, ਉਹ ਨਾਲ ਦੀ ਨਾਲ ਹੀ ਉਹਦੇ ਦੂਜੇ ਦਿਨ ਹੀ ਖਾਤੇ 'ਚ ਪੈ ਜਾਂਦੇ ਜੀ। ਕੋਈ ਕੰਮ ਕਰਨਾ ਦੂਜੇ ਹੱਥ ਕੋਈ ਰਸਮ ਨਹੀਂ, ਸਿੱਧਾ ਹੀ ਕੰਮ ਹੋ ਜਾਂਦਾ ਜੀ। ਇਹ ਤਾਂ ਲੁੱਟ ਮਚਾਈ ਬੈਠੇ ਸਾਰੇ ਠੱਗ ਨੇ। ਯਾਦ ਆਉਂਦੀ ਆ ਬਾਦਲ ਸਾਹਿਬ ਦੀ? ਆ ਗਈ ਪਿੰਡਾਂ ਦੇ ਵਿੱਚ ਰੋਈ ਜਾਂਦੇ ਹੁਣ ਜੀ, ਬਾਦਲ ਨੂੰ ਯਾਦ ਕਰਦੇ। ਬਿੱਲ ਆਏ ਹੁਣ ਗਰੀਬ ਬੰਦਾ ਉਹ 50,000 ਭਰਨਾ, ਬੁੜੀ ਵੇਚ ਕੇ ਲਿਆ ਕੇ ਭਰੂ। ਡੱਕਾ ਨਹੀਂ ਉਹਦੇ ਕੋਲ, ਟਾਈਮ ਪਾਸ ਕਰਨ ਵਾਲੇ ਬੰਦੇ ਗਰੀਬ। ਹੁਣ ਕਿੱਥੋਂ ਦੇ? ਸਾਡੇ ਕੋਲ ਕਿਸੇ ਕੋਲ ਜਾਇਦਾਦ ਹੈ ਨਹੀਂ ਵੀ ਭਰ ਦਿਆਂਗੇ। ਇਹ ਜਿਹੜੀ ਬਾਦਲ ਸਰਕਾਰ ਬਹੁਤ ਚੰਗੀ ਜੀ। ਆਹ ਜਿਹੜੇ ਲਟੇਰੇ ਨੇ ਸਾਰੇ ਖਾਣ ਵਾਲੇ ਠੱਗ ਸਾਰੇ ਰਲੇ ਹੋਏ। ਬਿਲਕੁਲ। ਤਾਂ ਇਹ ਤਸਵੀਰ ਮੈਂ ਤੁਹਾਡੇ ਨਾਲ ਇਸੇ ਕਰਕੇ ਸਾਂਝੀ ਕੀਤੀ ਅੱਜ ਕਿ ਬਿੱਲ ਆ ਜਿਹੜਾ 40 ਤੋਂ 50,000 ਆਇਆ। ਪਰ ਲੋਕ ਕਹਿ ਰਹੇ ਨੇ ਕਿ ਪਹਿਲਾਂ ਵਾਲੀਆਂ ਸਰਕਾਰਾਂ ਬਹੁਤ ਚੰਗੀਆਂ ਸੀ, ਪਹਿਲਾਂ ਵਾਲੀਆਂ ਸਰਕਾਰਾਂ ਦੇ ਹੁੰਦੇ ਹੋਏ ਸਾਨੂੰ 1 ਰੁਪਿਆ ਬਿੱਲ ਦਾ ਨਹੀਂ ਸੀ ਭਰਨਾ ਪੈਂਦਾ। ਬੇਸ਼ੱਕ ਉਹ ਕਹਿੰਦੇ ਅਕਾਲੀਆਂ ਦੀ ਸਰਕਾਰ ਸੀ, ਬੇਸ਼ੱਕ ਉਹ ਕਾਂਗਰਸੀਆਂ ਦੀ ਸਰਕਾਰ ਸੀ, ਪਰ ਸਰਕਾਰ ਸੀ ਜਿਹੜੀ ਉਹ ਪਹਿਲਾਂ ਵਾਲੀ ਚੰਗੀ ਸੀ। ਇਹਨਾਂ ਲੋਕਾਂ ਦਾ ਇਹ ਕਹਿਣਾ ਹੈਗਾ। ਤੇ ਤਸਵੀਰ ਮੈਂ ਸਾਂਝੀ ਕਰਨ ਦੀ ਕੋਸ਼ਿਸ਼ ਕੀਤੀ ਆ। ਕੋਸ਼ਿਸ਼ ਇਹ ਵੀ ਰਹੇਗੀ ਕਿ ਅਗਲੇ ਪਿੰਡਾਂ ਦੇ ਵਿੱਚ ਵੀ ਜਾਇਆ ਜਾਵੇ, ਉਹਨਾਂ ਪਿੰਡਾਂ ਦੇ ਵਿੱਚ ਵੀ ਜਿਹੜੀ ਕਿ ਗੱਲਬਾਤ ਕੀਤੀ ਜਾਵੇ। ਇੱਕ ਗੱਲ ਮੈਨੂੰ ਹੋਰ ਦੱਸੋ, ਤੁਹਾਡੇ ਪਿੰਡ ਦੇ ਵਿੱਚ ਡਿਸਪੈਂਸਰੀ ਹੈ, ਕੋਈ ਹਸਪੀਟਲ? ਕੋਈ ਨਹੀਂ ਹੈਗਾ ਜੀ, ਕੁਛ ਵੀ ਹੈ ਨਹੀਂ ਪਿੰਡ 'ਚ। ਸਾਡੇ ਨਹੀਂ ਹੈਗਾ ਜੀ, ਕੋਈ ਸਹੂਲਤ ਹੈ ਨਹੀਂ ਜੀ, ਕੋਈ ਸਹੂਲਤ ਹੈ ਨਹੀਂ ਸਾਡੇ ਪਿੰਡ 'ਚ। ਛੱਪੜ ਵੀ ਹੈ ਨਹੀਂ, ਪਾਣੀ ਦਾ ਵਿਕਾਸ ਹੈ ਨਹੀਂ। ਇੱਥੇ ਆ ਸਾਰਾ ਨਰਕ ਲੱਗਿਆ ਪਿਆ ਪਿੰਡ 'ਚ।
ਕੋਈ ਸਹੂਲਤ ਹੈ ਨਹੀਂ ਪਿੰਡ 'ਚ ਕੋਈ ਸਹੂਲਤ ਨਹੀਂ ਆ ਬੱਟੇ ਦਾ ਪਾਏ ਪਏ ਸੀ ਪਰਲੇ ਪਾਸੇ ਹਾਂਜੀ ਉਹ ਮੰਡੀ ਦੀ ਸੜਕ ਬਣਦੀ ਹੈ ਜੀ ਮੰਡੀ ਵਾਲੀ ਮੰਡੀ ਸੜਕ ਬਣਦੀ ਹੈ ਵਾਟਰ ਬਾਕਸ ਦਾ ਨਹੀਂ ਕੋਈ ਸਾਂਭ ਰਿਹਾ ਉਹਨੂੰ ਨਾ ਕੋਈ ਸਰਕਾਰ ਸਾਂਭਦੀ ਹੈ ਨਾ ਕੋਈ ਪੰਚਾਇਤ ਸਾਂਭ ਰਹੀ ਹੈ ਵਾਟਰ ਬਾਕਸ ਨੂੰ ਵੀ ਜੀ ਬਸ ਉਹ ਤੇਰੇ ਮੇਰੇ ਵਰਗੇ ਲੋਕ ਜੋ ਵਿਗੜਦੇ ਹੋ ਜਾਂਦੇ ਤੇਰੇ ਮੇਰੇ ਵਰਗੇ ਲੋਡ ਕਰਾ ਕੇ ਪਾਣੀ ਵਰਤਦੇ ਆ ਜੀ ਉਹਨੂੰ ਉਹ ਵੀ ਸਹੀ ਨਹੀਂ ਪਾਣੀ ਸਾਨੂੰ ਆ ਰਿਹਾ ਜੀ 5 ਸਾਲਾਂ ਬਾਅਦ ਉਹ ਸੜਕ ਹੁਣ ਬਣ ਰਹੀ ਆ ਉਹ ਵੀ ਹਜੇ ਬੱਟੇ ਹੀ ਪਾਏ ਹੋਏ ਆ ਸਿਰੇ ਨਹੀਂ ਚੜੀ ਹੋਈ ਹਾਂਜੀ ਸਾਡੀ ਇਹੀ ਬੇਨਤੀ ਹੈ ਜੀ ਸਰਕਾਰ ਮੂਰੇ ਵੀ ਅਸੀਂ ਜਿਤਾਇਆ ਵੀ ਜਿੱਤਿਆ ਵੀ ਹੈ ਪਿੰਡਾਂ ਦੇ ਭੈਣ ਭਾਈ ਦੇ ਸਹਾਰੇ ਨਾਲ ਜਿੱਤਿਆ ਸਾਨੂੰ ਇੰਨੀ ਪਰੇਸ਼ਾਨੀ ਆਉਣੀ ਨਹੀਂ ਚਾਹੀਦੀ ਅੱਗੇ ਨਾਲ ਵੀ ਤੰਗ ਕਰਤਾ ਜੀ ਸਾਨੂੰ ਬਹੁਤ ਜ਼ਿਆਦਾ ਹਾਂਜੀ ਹਾਂਜੀ 3 ਵਾਰੀ ਜਿੱਤਿਆ ਜੀ ਇੱਥੋਂ ਅਸੀਂ ਇਹ ਆਮ ਪਾਰਟੀ ਹਾਂ 3 ਵਾਰੀ ਜਿਤਾਏ ਨੇ ਇੱਥੋਂ ਇੱਕ ਵਾਰੀ ਨਹੀਂ ਜਿਤਾਏ ਹੁਣ ਵੀ ਜਿਤਾਏ ਨੇ ਇਹ ਆ ਸਾਡੀ ਫੱਟੀ ਸਮਾਰ ਕੇ ਪਹੁੰਚ ਰਹੇ ਜੋ ਭਗਵੰਤ ਮਾਨ ਕਹਿੰਦੇ ਹੁੰਦੇ ਸੀ ਆ ਕੇ ਇੱਥੇ ਵੀ 4 ਵਜੇ ਨੂੰ ਕੰਮ ਹੋ ਜੇ ਫਿਰ ਕਹਿੰਦੇ ਹਾਂ ਇਹ ਗੱਲ ਸੁਣੀ ਹੋਣੀ ਆ ਬਥੇਰੀ ਸੁਣਿਆ ਜੀ ਗੱਲਾਂ ਕਰੇ 4 ਵਜੇ ਤੁਹਾਡਾ ਕੰਮ ਹੋਊਗਾ ਫੇਰ ਕਹਿੰਦਾ ਕਰੋ ਤੁਸੀਂ ਸਭ ਕਾ ਇੱਥੇ ਕਹਿ ਕਰੇ ਮੈਂ ਮਾਨ ਕੋ ਤਾਂ ਸਾਡੀਆਂ ਬੁੜੀਆਂ ਨੂੰ ਭਰਜਾਈਆਂ ਬਣਾ ਦਿਆ ਕਰੇ ਹਾਂ ਲਾ ਕੌਣ ਬਣਾਣਾ ਕਰੇ ਮਾਨ ਭਗਵੰਤ ਮਾਨ ਹਾਂ ਮੈਂ ਜੀ ਆਪਣਾ ਮਾਨ ਕੋ ਤਾਂ ਸਾਰੀਆਂ ਮੇਰੀਆਂ ਭਰਜਾਈਆਂ ਹੀ ਲੱਗਦੀਆਂ ਹੁਣ ਭਰਜਾਈਆਂ ਨੂੰ ਘਲਤਾ 20 40 ਹਜ਼ਾਰ ਬਿੱਲ ਆਪਾਂ ਬੰਨਤੀ ਪੱਗ ਹਾਂ ਇੱਥੇ ਕਿਹੜਾ ਹੋਰ ਗੁਰਦੁਆਰੇ ਉਹਨਾਂ ਨੂੰ ਕਹਿੰਦਾ ਸਾਡਾ ਮਾਨ ਕੋ ਤਾਂ ਉਹਨਾਂ ਜਿੰਨੀਆਂ ਬੁੜੀਆਂ ਸਾਰਿਆਂ ਨੂੰ ਭਰਜਾਈ ਬਣਾ ਦਿਆ ਜਾ ਕੇ ਉੱਥੇ ਵਿਆਹ ਕਰਾ ਲਿਆ ਆਪਾਂ ਨੂੰ ਦੇਖ ਲੈ ਦੁਬਾਰੇ ਹਾਂ ਆਪਾਂ ਇਹਨੇ ਕਿਹਾ ਵਿਆਹ ਤੁਹਾਡੀ ਭਰਜਾਈ ਆ ਗਈ ਵਿਆਹ ਨਵਾਂ ਵਿਆਹ ਕਰਵਾਇਆ ਮੈਂ ਵੀ ਇਹਦੇ ਨਾਲ ਵੀ ਉਹ ਹੋਣੀ ਚਾਹੀਦੀ ਆ ਤੁਹਾਨੂੰ ਮਾਰ ਕੇ ਨਹੀਂ ਗਿਆ ਸੀ ਨਾ ਸਾਨੂੰ ਬਰਾਤ ਲਗਿਆ ਨਾ ਸਾਨੂੰ ਖਵਾਇਆ ਪਿਆ ਕੁਝ ਨਹੀਂ ਕਰਿਆ ਇੱਥੇ ਹੀ ਲਾ ਗਿਆ ਰੱਥੇ ਇੱਥੇ ਕਰ ਗਿਆ ਕੰਮ ਯਾਰ ਸਾਡੀ ਜਾਤ ਵੀ ਨਹੀਂ ਪੁੱਛੀ ਕਦੇ ਮਿੱਠੀਆਂ ਝੇਟਾ ਕਰਕੇ ਸਭ ਤੋਂ ਜੀ ਮਿੱਠੀਆਂ ਝੇਟਾ ਕਰਕੇ ਨਾ ਇਹ ਕੰਮ ਕੀਤਾ ਬਈ ਹੋਰ ਕੱਖ ਨਹੀਂ ਬਸ ਤਾਂ ਦੇਲਾ ਤੇਰੇ ਸਾਹਮਣੇ ਬਿੱਲ ਤੈਨੂੰ ਦਿਖਾਤੇ 20,000 ਹਰੇਕ ਨੂੰ ਆ ਗਿਆ ਹਾਂ ਬਣਾ ਕੇ ਜੀ ਵਿਆਹ ਕਰਾਉਣਾ ਜੀ ਉਹ ਵਿਆਹ ਕਰਾ ਗਿਆ ਭਰਜਾਈਆਂ ਬਣਾ ਕੇ ਵੀ ਨਾਲ ਵਿਚੋਲੇ ਵਿਚਾਲੇ ਬਣ ਜਾਣਗੇ ਕੋਈ ਖੜਾ ਦਾ ਹੀ ਨਹੀਂ ਬਰਾਬਰ ਉਹਦੇ ਕੋਈ ਕਿਉਂ ਵਿਚੋਲੇ ਬਣਾ ਗਿਆ ਸਾਰੀਆਂ ਬੁੜੀਆਂ ਨੂੰ ਨਾਲ ਰੱਖ ਲਿਆ ਕੋਈ ਭੈਣ ਸੀ ਉਹਨੂੰ ਵੀ ਭਰਜਾਈ ਬਣਾ ਗਿਆ ਜੇ ਬੁੜੀ ਸੀ ਉਹਨੂੰ ਵੀ ਭਰਜਾਈ ਬਣਾ ਗਿਆ ਬਸ ਵਿਆਹ ਕਰਾਉਣਾ ਸੀ ਵਿਆਹ ਕਰਾ ਗਿਆ ਉਹ ਬਹਾਨੇ ਨਾਲ ਇੰਨੇ ਨਾਲ ਹੈ ਹੁਣ ਵਿਆਹ ਹੁੰਦਾ ਨਹੀਂ ਸੀਗਾ ਇਹ ਸਾਰੀ ਸਰਕਾਰਾਂ ਹੀ 2500 ਰੁਪਇਆ ਕਰੂੰ ਹਾਲੇ ਉੱਥੇ ਹੀ ਖੜਾਗਾ ਦੂਜੀ ਵੀਰੋਂ ਕੀ ਪਈ ਆ ਆਉਂਦੀ ਨਹੀਂ ਉਹ ਟਾਈਮ ਨਾਲ ਸਾਨੂੰ ਬੰਜ ਕੱਟਦਾ ਇੱਥੋਂ ਲੈ ਲੈਂਦੇ ਸੀ ਸਾਨੂੰ ਕਹਿੰਦਾ ਕਿ ਉੱਥੋਂ ਬੈਂਕ ਚ ਲਿਆ ਕਰੋ ਉੱਥੇ 2 ਦਿਨ ਦੇ ਤੇ ਲਾਤਰੀ ਦੀ ਮਰਦੀ ਦੁਨੀਆ 1-2 ਦਾ ਮੈਂ ਕਹਿੰਦਾ ਦੌਰੇ ਪੈ ਗਏ ਹੋਣਗੇ 1-2 ਦੇ ਪੈਨਸ਼ਨ ਲੈਣ ਗਏ ਪੈਨਸ਼ਨ ਲੈਣੇ ਇਹ ਤੋਂ ਬਾਅਦ ਉੱਤੇ ਲੱਗ ਗਏ ਹੋਣੇ ਨਾ ਉੱਤੇ ਤਾਂ ਲੱਗਣੇ ਆ ਫਿਰ ਉਹ ਤਾਂ ਸਾਰਾ ਹੁਣ ਤਾਂ ਸਾਨੂੰ ਇੱਥੋਂ ਪਿੰਡ ਚੋਂ ਲੈਂਦੇ ਸੀਗੇ ਚੰਗੇ ਕਿ ਉੱਥੇ ਅਸੀਂ ਬੈਂਕ ਜਾਇਆ ਕਰੀਏ ਹੁਣ ਕਿੱਥੋਂ ਜਾ ਤੁਰਿਆ ਮੇਤੋਂ ਨਹੀਂ ਜਾਂਦਾ ਜਦੋਂ ਹੁਣ ਭਗਵੰਤ ਮਾਨ ਆਉਣਗੇ ਰੱਬ ਸੁੱਖ ਰੱਖੇ ਵੀ ਇੱਥੇ ਆਉਣ ਤੁਹਾਡੇ ਪਿੰਡ ਦੇ ਵਿੱਚ ਉਹਨਾਂ ਨੂੰ ਪੁੱਛੋਗੇ ਵੀ ਤੂੰ ਤਾਂ ਸਾਨੂੰ ਬਰਾਤ ਵੀ ਨਹੀਂ ਲੈ ਕੇ ਗਿਆ ਹਾਂ ਵੀ ਸਾਨੂੰ ਕੀ ਨਹੀਂ ਗਾ ਫਿਰ ਸਾਰਾ ਕੁਝ ਪੁੱਛਾਂਗੇ ਵੀ ਸਾਨੂੰ ਉੱਥੇ ਤੋੜ ਦਿੰਦਾ 2500 ਰੁਪਇਆ ਕਰਿਆ ਕਿੱਧਰ ਗਿਆ ਸਾਡਾ ਉਹੀ ਸਾਡਾ 1500 ਰੁਪਇਆ ਖੜਾ ਜਿਹੜਾ ਪਿੱਛੇ ਕਰਿਆ ਵਾ ਸੀਗਾ ਉਹਨਾਂ ਦਾ ਅਫਸੋਸ ਹੁੰਦਾ ਵੀ ਅਸੀਂ ਭਗਵੰਤ ਮਾਨ ਨੂੰ ਵੋਟਾਂ ਪਾਈਆਂ ਉਹਨੇ ਸਾਨੂੰ ਮਾਨ ਦੇ ਗੋਤ ਤੇ ਅਸੀਂ ਵੋਟਾਂ ਪਾਤੀਆਂ ਮਾਨ ਦੇ ਗੋਤ ਤੇ ਵੋਟਾਂ ਪਾਤੀਆਂ ਸਾਡਾ ਬੰਦਾ ਇਹ ਜਿੱਥੇ ਆ ਕੇ ਦੇਖ ਲਿਆ ਇਹਨੂੰ ਦੂਜਿਆਂ ਨੂੰ ਤਾਂ ਦੇਖ ਲਿਆ ਵੀ ਇਹ ਵੀ ਦੇਖ ਲਈਏ ਹੁਣ ਇਹ ਵੀ ਦੇਖ ਲਿਆ ਇਹ ਸੀਟ ਤੋਂ ਬਾਈ 3 ਵਾਰੀ ਜਿੱਤਿਆ ਤਾਂ ਇਹ ਸੀਟ ਤੋਂ ਭਦੌੜ ਸੀਟ ਤੋਂ 3 ਵਾਰੀ ਜਿੱਤਿਆ ਇੱਕ ਵਾਰੀ ਜਿੱਤਿਆ ਵੀ ਇੱਕ ਵਾਰੀ ਜਿੱਤਿਆ ਆਪਾਂ ਇਸ ਵਾਰ ਤਾਂ ਸਿਮਰਜੀਤ ਮਾਨ ਨੂੰ ਜਿਤਾਦਾ ਫਿਰ ਕਿਤੇ ਇਸ ਭਦੌੜ ਹਲਕੇ ਚੋਂ ਸਿਮਰਜੀਤ ਮਾਨ ਵੀ ਜਿੱਤਿਆ ਸੰਗਰੂਰ ਹਲਕੇ ਚੋਂ ਜਿੱਤੇ ਨੇ ਸਿਮਰਜੀਤ ਹੁਣ ਤਾਂ ਉਹਦਾ ਹੋਣਾ ਹੀ ਹੈ ਭਾਈ ਬਸ ਦੇਖ ਲੈਂਦਾ ਵੀ ਕੱਢਣ ਪਾਉਣ ਹਾਂ ਮਾਨ ਵੀ ਪੂਰਾ ਚੋਟੀ ਦਾ ਲੀਡਰ ਹੈ ਪੂਰਾ ਵਧੀਆ ਸਹੀ ਬੰਦਾ ਜੀ ਉਹ ਜਿਹੜੀ ਗੱਲ ਕਹਿ ਦਿੰਦਾ ਜੀ ਉਹ ਲਿਖ ਦਿੰਦਾ ਵੀ ਆਹ ਕੰਮ ਹੋ ਗਿਆ ਜਿਹੜੀ ਗੱਲ ਕਹਿ ਦਿੰਦੇ ਮਾਨ ਸਾਹਿਬ ਉਹ ਬਹੁਤ ਸਹੀ ਕਰਦਾ ਜੀ ਗੱਲਾਂ ਮਾਨ ਸਾਹਿਬ ਆ ਜਿਹੜੇ ਦੂਜੇ ਲੰਗਾੜੇ ਵੜ ਗਏ ਤੇ ਆ ਕੇ ਮੁੜ ਕੇ ਕਿਸੇ ਦੇ ਮਰੇ ਤੇ ਨਹੀਂ ਆਉਂਦੇ ਕਿ ਵਿਆਹ ਸ਼ਾਦੀ ਵਿੱਚ ਕੋਈ ਬੰਦਾ ਨਹੀਂ ਆ ਰਿਹਾ ਇਹੋ ਜਿਹੇ ਬੰਦੇ ਨੇ ਤੰਗ ਕਰੀ ਬੈਠੇ ਗਰੀਬਾਂ ਨੂੰ ਸਭ ਨੂੰ ਹੁਣ ਦੁਖੀ ਹੈ ਇਸ ਟਾਈਮ ਸ਼ੁਕਰੀਆ ਜੀ ਤਾਂ ਅਸੀਂ ਇਸ ਵਕਤ ਇਸ ਪਿੰਡ ਦੇ ਵਿੱਚ ਖੜੇ ਸੀ ਤਾਂ ਇਸ ਪਿੰਡ ਦੇ ਨਾਲ ਜਿੰਨੇ ਕੁ ਲੋਕ ਆਏ ਨੇ ਉਹਨਾਂ ਨਾਲ ਗੱਲ ਕੀਤੀ ਆ ਕਿਉਂਕਿ ਇਹ ਲੋਕ ਉਹ ਆਏ ਨੇ ਜਿਨ੍ਹਾਂ ਨੂੰ 40,000 50,000 20,000 26,000 22,000 4,000 5,000 ਕਿਸੇ ਨੂੰ 5,000 ਤੋਂ ਘੱਟ ਜਿਹੜਾ ਇਸ ਪਿੰਡ ਦੇ ਵਿੱਚ ਬਿੱਲ ਨਹੀਂ ਆਇਆ ਹੋਣਾ ਕਿਉਂਕਿ ਇਹ ਲੋਕਾਂ ਨੇ ਬਿੱਲ ਵੀ ਆਪਣੇ ਨਾਲ ਚੱਕੀ ਫਿਰਦੇ ਨੇ ਇੱਕ ਬਾਪੂ ਦਾ ਪੂਰਾ ਲਿਫਾਫਾ ਭਰੀ ਫਿਰਦਾ ਕਹਿੰਦਾ ਅਕਾਲੀ ਦਲ ਦੇ ਵੇਲੇ ਨਹੀਂ ਬਿੱਲ ਆਇਆ ਕਾਂਗਰਸ ਦੇ ਵੇਲੇ ਨਹੀਂ ਬਿੱਲ ਆਇਆ ਤੇ ਹੁਣ ਆ ਜਿਹੜਾ ਉਹ ਬਿੱਲ ਆਉਣਾ ਸ਼ੁਰੂ ਹੋ ਗਿਆ ਉਹ ਲਿਫਾਫਾ ਦਿਖਾ ਦਿਓ ਲਿਫਾਫਾ ਭਰਿਆ ਹੋਇਆ ਹੈਗਾ ਬਾਪੂ ਦੇ ਕੋਲੇ ਪੂਰਾ ਲਿਫਾਫਾ ਇੱਕ ਇਹ ਸੀ ਇਹ ਦੇਖੋ ਇਹ ਲਿਫਾਫੇ ਆ ਜਿਹੜੇ ਭਰੇ ਹੋਏ ਨੇ ਜਿੱਦੇ ਦੇ ਮੇਰੇ ਮੀਟਰ ਲੱਗਿਆ ਆ ਗੁਰੂ ਘਰ ਦੇ ਵਿੱਚ ਖੜਿਆ ਸੀ ਨਾ ਝੂਠ ਮਾਰੀਏ ਨਾ ਮਾਰਨ ਦੀ ਲੋੜ ਆ ਪਰ ਹੁਣ ਬੋਰਡ ਦਾ ਐਂ ਦੁੱਖ ਆਉਂਦਾ ਜਿਵੇਂ ਭੱਖਰਾ ਵੱਜ ਕੇ ਜ਼ਹਿਰ ਕੰਡਾ ਵੱਜਦਾ ਨੇ ਐਂ ਵੱਜਦਾ ਹੁਣ ਸਾਨੂੰ ਦੁੱਖ ਆਉਂਦਾ ਬੋਰਡ ਦਾ ਵੀ ਸਾਡੀ ਕੋਈ ਕਦਰ ਨਹੀਂ ਪਾਈ ਬੋਰਡ ਦੀ ਬਿਲਕੁਲ ਵੋਟਾਂ ਅਸੀਂ ਪਾਈਆਂ ਤੇ ਸਾਨੂੰ ਉਦੋਂ ਵੀ ਤੰਗ ਕਰਤਾ ਨਜਾਇਜ਼ ਬਿੱਲ ਆਉਣ ਲੱਗ ਗਏ ਨਜਾਇਜ਼ ਖਰਚੇ ਪੈਣ ਲੱਗ ਗਏ ਸਾਡੀ ਇਹੀ ਬੇਨਤੀ ਹੈ ਸਾਡਾ ਇਨਸਾਫ ਹੋਣਾ ਚਾਹੀਦਾ ਜੇ ਗਵਰਨਮੈਂਟ ਜਿੱਤੀ ਆ ਤੇ ਭਗਵੰਤ ਮਾਨ ਮੂਹਰੇ ਇਹੀ ਬੇਨਤੀ ਹੈ
ਤੇ ਨਹੀਂ ਗਾਹਾਂ ਨੂੰ ਤੇ ਅਸੀਂ ਫਿਰ ਜਿਹੜਾ ਜਿਹਾ ਕੁਝ ਹੋਊ ਉਹ ਜਿਹਾ ਕਰਾਂਗੇ ਜੀ। ਹਾਂਜੀ ਹਾਂਜੀ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਖਬਰ ਬਹੁਤ ਲੰਬੀ ਹੋ ਗਈ ਆ ਕਿਉਂਕਿ ਲੋਕਾਂ ਦੇ ਨਾਲ ਥੋੜਾ ਬਹੁਤਾ ਹਾਸਾ ਮਜ਼ਾਕ ਵੀ ਹੋਇਆ ਤੇ ਹਾਸੇ ਮਜ਼ਾਕ ਦੇ ਵਿੱਚ ਜਿਹੜਾ ਗੱਲਾਂ ਨੇ ਉਹ ਸੱਚੀਆਂ ਨੇ। ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜੇ ਰਹਿਣਾ। ਅਸੀਂ ਕੋਸ਼ਿਸ਼ ਕਰਦੇ ਰਵਾਂਗੇ ਕਿ ਅਸੀਂ ਹਰ ਇੱਕ ਪਿੰਡ ਦੇ ਵਿੱਚ ਪਹੁੰਚ ਸਕੀਏ ਜਿਹੜੇ ਪਿੰਡ ਦੇ ਲੋਕਾਂ ਨੂੰ ਕੋਈ ਵੀ ਦੁੱਖ ਤਕਲੀਫ ਆਉਂਦੀ ਆ। ਤੇ ਮੇਰੇ ਸਹਿਯੋਗੀ ਸਾਥੀ ਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਇਹ ਬਿੱਲ ਹੱਥਾਂ 'ਚ ਫੜਿਆ, ਕਿੰਨਾ ਬਿੱਲ ਆਇਆ, ਕਿੰਨਾ ਭਰ ਕੇ ਆਏ? 2100 ਰੁਪਏ ਦਾ ਭਰਿਆ ਮੈਂ, 2110 ਰੁਪਏ ਪਿਛਲੇ ਮਹੀਨੇ। ਆ ਹੁਣ ਮੈਨੂੰ 5.5 ਭੇਜਤਾ ਜੀ। ਨਾ ਕੋਈ ਸਾਡੇ ਮੋਟਰ ਹੈ, ਨਾ ਕੋਈ ਸਾਡੇ ਏਸੀ ਲੱਗਿਆ ਹੋਇਆ। ਜਿਆਦਾ ਕੋਈ ਹੋਵੇ ਨਾ ਤਾਂ ਨਾ ਕੋਈ ਮੋਟਰ ਹੈ ਸਾਡੇ। ਆ ਬਲਬ ਚੱਲਦੇ ਆ ਜਾਂ ਪੱਖੇ ਜੀ ਸਾਡੇ। ਇਹਨਾਂ ਨੂੰ ਬਿੱਲ ਆਇਆਗਾ 19,820 ਰੁਪਏ। ਮੁੰਡਾ ਜੀ ਗੱਭਰੂ ਨੌਜਵਾਨ ਉਹ ਵੀ ਗੁਜ਼ਰ ਗਿਆ। ਛੋਟੇ ਛੋਟੇ ਪੋਤੇ ਜੀ ਪੋਤੇ ਜੀ ਉਹ ਵੀ ਭੱਜ ਗਏ ਘਰੋਂ ਜੀ ਬਾਗ ਕੇ। ਜਦੋਂ ਕੋਈ ਭੁੱਖ ਤੇ ਜਦੋਂ ਕੋਈ ਕੰਮ ਹੀ ਨਹੀਂ ਕਰਨ ਵਾਲਾ ਕੋਈ ਕਰੇ। ਜਿਹੜਾ ਬਿੱਲ ਆਏ ਭਰੋਂਗੇ ਕਿਵੇਂ? ਇੰਨਾ ਬਿੱਲ ਆ ਗਿਆ। ਕਮਾਈ ਇਹ ਨਹੀਂ ਮੈਂ ਭਰੂ ਵੀ ਕਿੱਥੋਂ ਜੀ। ਵੀ ਬੰਦੇ ਤੋਂ ਕਮਾਈ ਨਹੀਂ ਹੁੰਦੀ। ਮੁੰਡਾ ਨੌਜਵਾਨ ਸੀ ਕਰਨ ਵਾਲਾ ਉਹ ਮਰ ਗਿਆ। ਬਹੂ ਵੀ ਭੱਜ ਗਈ। ਪੋਤੇ ਜੀ ਛੋਟੇ 2-3 ਸਾਲਾਂ ਦੇ ਉਹ ਵੀ ਬਾਗ ਕੇ। ਜਦੋਂ ਕੰਮ ਵਾਲਾ ਹੀ ਹੈ ਨਹੀਂ ਮੈਂ ਕਿੱਥੋਂ ਭਰੂ। ਤੁਹਾਨੂੰ ਵੀ ਬਿੱਲ ਆਇਆ ਜੀ? ਕਿੰਨਾ ਕੁ ਆ ਗਿਆ ਤੁਹਾਨੂੰ ਬਿੱਲ? 18,000। ਹੁਣ ਫਿਰ ਭਰੋਂਗੇ ਕਿਵੇਂ? ਪਰ ਜਾਂਦਾ ਮਾਤਾ ਢਿੱਲਾ ਰਹਿਣਾ 2 ਸਾਲ ਹੋ ਗਏ। ਪੰਜਾਬ ਦੇ ਵਿੱਚ ਪੰਜਾਬ ਸਰਕਾਰ ਬਣੀ ਤਾਂ ਬਦਲਾਅ ਦਾ ਨਾਅਰਾ ਦਿੱਤਾ। ਪੰਜਾਬ ਦੇ ਵਿੱਚ ਕਿਹਾ ਗਿਆ ਕਿ ਇਹ ਸਰਕਾਰ ਸੱਥਾਂ ਤੋਂ ਚੱਲੇਗੀ। ਇਸ ਸਰਕਾਰ ਨੂੰ ਵੋਟਾਂ ਪਾਓ, ਅਸੀਂ ਤੁਹਾਡੇ ਆ, ਤੁਹਾਡੇ ਵਿੱਚੋਂ ਆ ਤੇ ਤੁਹਾਡੇ ਵਰਗੇ ਆ। ਪਰ ਪਿਛਲੇ ਦਿਨਾਂ ਤੋਂ ਇੱਕ ਚਰਚਾ ਗਈ ਜਿਹੜੀ ਕਿ ਉਹ ਬਣੀ ਹੋਈ ਆ। ਉਹ ਚਰਚਾ ਕੀ ਆ ਕਿ ਪੰਜਾਬ ਸਰਕਾਰ ਨੇ 600 ਯੂਨਿਟ ਸੀ ਜਿਹੜੀ ਉਹ ਮਾਫ ਕੀਤੀ ਸੀ। ਪਰ ਮਾਫ ਕਿੰਨਾਂ ਨੂੰ ਕੀਤੀ ਆ ਇਹ ਤਾਂ ਹੁਣ ਲੋਕ ਦੱਸਣਗੇ। ਹੱਥਾਂ ਦੇ ਵਿੱਚ ਬਿੱਲ ਫੜੀ ਖੜੇ ਨੇ। ਕਿਸੇ ਨੂੰ 5000 ਆਇਆ, ਕਿਸੇ ਨੂੰ 4000 ਬਿੱਲ ਦਾ ਆਇਆ ਤੇ ਕਿਸੇ ਨੂੰ 18000 ਆਇਆ ਤੇ ਕਿਸੇ ਨੂੰ 22000 ਆਇਆ। ਇਹ ਪਿੰਡ ਭਗਤਪੁਰਾ ਮੋੜ ਆ, ਭਦੌੜ ਹਲਕੇ ਦਾ ਪਿੰਡ ਆ, ਜ਼ਿਲ੍ਹਾ ਬਰਨਾਲਾ ਪੈ ਜਾਂਦਾ। ਤਾਂ ਇੱਥੇ ਅੱਜ ਅਸੀਂ ਖਬਰ ਕਰਨ ਦੇ ਲਈ ਪਹੁੰਚੇ ਹਾਂ। ਕੋਸ਼ਿਸ਼ ਰਹਿੰਦੀ ਹੈ ਕਿ ਆਮ ਲੋਕਾਂ ਦੇ ਜਿਹੜੇ ਦੁੱਖ ਨੇ ਉਹ ਸੁਣੇ ਜਾਣ। ਆਮ ਲੋਕਾਂ ਨੂੰ ਜੋ ਸਹੂਲਤਾਂ ਮਿਲਦੀਆਂ ਨੇ ਉਹਨਾਂ ਦੇ ਉੱਪਰ ਸਰਕਾਰ ਕਿੰਨਾ ਕੁ ਪਹਿਰੇ ਦਿੰਦੀ ਆ, ਕਿੰਨਾ ਕੁ ਠੋਸ ਕਦਮ ਚੁੱਕਦੀ ਆ, ਉਹਨਾਂ ਦੇ ਉੱਪਰ ਵਿਚਾਰ ਚਰਚਾ ਦਿਨਾਂ ਦੇ ਦੌਰਾਨ ਇੱਕ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਆ ਕਿ ਹੰਡਿਆਏ ਦੇ ਵਿੱਚ ਇੱਕ ਸਪੈਸ਼ਲਿਸਟ ਹਸਪੀਟਲ ਬਣਨਾ ਸੀ ਪਰ ਉਹਦਾ ਨੀਂਹ ਪੱਥਰ ਧਰਿਆ ਹੋਇਆ ਤੇ ਹਸਪੀਟਲ ਹਵਾ ਦੇ ਵਿੱਚ ਗਾਇਬ ਆ। ਤਾਂ ਅਜਿਹੀ ਇੱਕ ਖਬਰ ਅੱਜ ਮੈਂ ਤੁਹਾਡੇ ਨਾਲ ਹੋਰ ਸਾਂਝੀ ਕਰਨ ਲੱਗਿਆ ਇੰਡੋਜ਼ ਟੀਵੀ ਤੇ ਜੀ। ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਬਿੱਲ ਹੱਥਾਂ 'ਚ ਫੜਿਆ, ਕਿੰਨਾ ਬਿੱਲ ਆਇਆ, ਕਿੰਨਾ ਭਰ ਕੇ ਆਏ ਹੋ? ਅੱਜ 2100 ਰੁਪਏ ਦਾ ਭਰਿਆ ਮੈਂ, 2110 ਰੁਪਏ ਪਿਛਲੇ ਮਹੀਨੇ ਜੀ। ਆ ਹੁਣ ਮੈਨੂੰ 5.5 ਭੇਜਤਾ ਜੀ। ਅੱਗੇ ਇੰਨਾ ਬਿੱਲ ਆਇਆ ਨਹੀਂ ਕਦੇ। ਆ ਦੇਖ ਲਓ ਜੀ 2110 ਰੁਪਏ ਪਿਛਲੇ ਮਹੀਨੇ 'ਚ ਭਰ ਕੇ ਆਇਆ ਮੈਂ। ਉਸ ਤੋਂ ਬਾਅਦ ਮੈਨੂੰ ਕਹਿੰਦੇ ਮੈਡਮ ਕਹਿੰਦਾ ਵੀ ਇਸ ਤੋਂ ਬਾਅਦ ਤੈਨੂੰ ਬਿੱਲ ਨਹੀਂ ਆਉਂਦਾ ਜਿੱਦੇ ਮੈਂ ਭਰ ਕੇ ਆਇਆ। ਆ ਹੁਣ 2110 ਭਰੇ ਜੀ। ਆ ਹੁਣ 5000 ਭੇਜਤਾ। ਇੰਨਾ ਬਿੱਲ ਮੈਨੂੰ ਕਦੇ ਆਇਆ ਨਹੀਂ। ਨਾ ਕੋਈ ਸਾਡੇ ਮੋਟਰ ਹੈ, ਨਾ ਕੋਈ ਸਾਡੇ ਏਸੀ ਲੱਗਿਆ ਹੋਇਆ। ਜਿਆਦਾ ਕੋਈ ਹੋਵੇ ਨਾ ਤਾਂ ਨਾ ਕੋਈ ਮੋਟਰ ਹੈ ਸਾਡੇ। ਆ ਬਲਬ ਚੱਲਦੇ ਆ ਜਾਂ ਪੱਖੇ ਜੀ ਸਾਡੇ। ਸੰਗ ਚੈੱਕ ਕਰ ਲੈਣ ਆ ਕੇ, ਕੋਈ ਇਹੋ ਜਿਹੀ ਗੱਲ ਨਹੀਂ। ਜਦੋਂ ਬਿੱਲ ਲੈ ਕੇ ਆਉਂਦੇ ਆ, ਜਦੋਂ ਤੁਹਾਡਾ ਬਿੱਲ ਕੱਢ ਕੇ ਜਾਂਦੇ ਆ, ਤੁਸੀਂ ਕਿਹਾ ਕਿ ਕੱਲ ਹੀ ਆਏ ਨੇ ਇਹ ਜੇ ਬਿੱਲ। ਇਹ ਮੈਂ ਹੈ ਨਹੀਂ ਜੀ ਘਰੇ ਜੀ। ਘਰੇ ਹੈ ਨਹੀਂ ਜੀ। ਮੈਂ ਘਰੇ ਉਹ ਦੁਆਕਾਂ ਨੂੰ ਫੜਾ ਕੇ ਉਹ ਕੱਢ ਕੇ ਬਿੱਲ। ਕੰਮ ਕੀ ਕਰਦੇ ਹੋ ਤੁਸੀਂ? ਕੰਮ ਜੀ ਮੈਥੋਂ ਤਾਂ ਕੁਛ ਵੀ ਨਹੀਂ ਹੁੰਦਾ। ਮੈਂ ਤਾਂ ਜੀ ਨਾ ਮੇਰੀ ਨਿਗਾਹ ਕੰਮ ਕਰਦੀ ਹੈ, ਨਾ ਮੈਥੋਂ ਕੋਈ ਦਿਹਾੜੀ ਮਿਹਨਤ ਹੁੰਦੀ ਹੈ। ਮੈਂ ਤਾਂ ਜੀ ਹੁਣ ਢਿੱਲਾ ਮੱਠਾ ਰਹਿਣਾ। ਦਵਾਈ ਬੂਟੀ ਚੱਲਦੀ ਆ ਹਸਪਤਾਲ ਤੋਂ ਸਰਕਾਰੀ ਚੋਂ। ਬਿਲਕੁਲ ਹਾਂ। ਤਾਂ ਇਸੇ ਤਰ੍ਹਾਂ ਅਸੀਂ ਇਕੱਲੇ ਇਨਸਾਨ ਨੂੰ ਪੁੱਛਾਂਗੇ ਕਿ ਤੁਹਾਡਾ ਕਿੱਤਾ ਕੀ ਆ, ਕਿਹੜੇ ਕਿੱਤੇ ਦੇ ਨਾਲ ਜੁੜੇ ਹੋ ਤੇ ਬਿੱਲ ਇੰਨਾ ਆਖਰ ਆਇਆ ਕਿਉਂ ਆ? ਕਿੰਨਾ ਬਿੱਲ ਆ ਗਿਆ ਜੀ ਤੁਹਾਨੂੰ? ਇਹ ਜੀ ਆਪਣਾ 1900 ਪਤਾ ਨਹੀਂ। 1 ਮਿੰਟ ਮੈਂ ਦੇਖ ਲੈਂਦਾ ਜੀ। ਇਹਨਾਂ ਨੂੰ ਬਿੱਲ ਆਇਆਗਾ 19,820 ਰੁਪਏ। ਇਹ ਅਮਾਊਂਟ ਆ 19,820 ਰੁਪਏ ਦੀ ਅਮਾਊਂਟ ਆ। ਇਹ ਬਿੱਲ ਆ ਜਿਹੜਾ ਇਹਨਾਂ ਨੂੰ ਆਇਆ ਹੋਇਆ। ਜਦੋਂ ਘਰੇ ਸੀ, ਜਦੋਂ ਤੁਹਾਨੂੰ ਪਤਾ ਲੱਗਿਆ ਵੀ 19,000 ਰੁਪਇਆ ਬਿੱਲ ਦਾ ਆ ਗਿਆ ਤਾਂ ਫਿਰ ਸਾਨੂੰ ਤਾਂ ਪਤਾ ਹੀ ਨਹੀਂ। ਅਸੀਂ ਤਾਂ ਘਰੇ ਹੀ ਨਹੀਂ ਸੀ ਜੀ। ਅਸੀਂ ਤਾਂ ਬਾਹਰ ਕੰਮ ਤੇ ਗਏ ਹੋਏ ਸੀਗੇ ਜੀ ਕਿਸੇ ਪਾਸੇ। ਕਿਹਨੇ ਫੜਿਆ? ਇਹ ਪਤਾ ਨਹੀਂ ਕਿਸੇ ਨੂੰ ਫੜਾ ਕੇ ਗਿਆ ਸਾਡੇ ਆਂਢ ਗੁਆਂਢ 'ਚ। ਹਾਂਜੀ। ਬਾਕੀ ਹੋਰ ਗੱਲ ਆ ਜੀ। ਸਾਰੇ ਲੋਕਾਂ ਨੂੰ ਵੀ ਪਤਾ ਮੇਰੇ ਬਾਰੇ ਜੀ। ਸਭ ਨੂੰ ਪਤਾ, ਸਰਕਾਰ ਨੂੰ ਵੀ ਪਤਾ, ਇਹਨਾਂ ਨੂੰ ਵੀ ਇਹਦੇ ਨਾਲ ਕੀ ਹਾਲ ਹੋਇਆ। ਦੋਨੇ ਜੀ ਅਸੀਂ ਪਿਛਲੇ ਸਾਲ 2 ਸਾਲ ਹੋ ਗਏ ਜੀ ਮੱਚ ਗਏ ਜੀ। ਸਿਲੰਡਰ ਫਟ ਗਿਆ ਜੀ ਸਾਡੇ 'ਤੇ ਜੀ। ਉਦੋਂ ਬਾਅਦ ਦੇ ਵਿੱਚ ਬੱਚੇ ਕੋਈ ਰੁਪਈਏ ਹੋ ਗਿਆ ਸਾਡੇ ਸਿਰ। ਸਰਕਾਰ ਕਹਿੰਦਾ ਤੁਹਾਨੂੰ ਮਾਫ ਕਰਾਂਗੇ। ਉਹ ਵੀ ਨਹੀਂ ਸਾਨੂੰ ਰੁਪਈਆ ਮਿਲਿਆ।
ਫਿਰ ਬੱਚਾ ਮਰ ਗਿਆ ਮੇਰਾ, ਸਾਲ ਹੋ ਗਿਆ, ਮੁੰਡਾ ਸੀ ਗੱਭਰੂ ਨੌਜਵਾਨ, ਉਹ ਵੀ ਗੁਜ਼ਰ ਗਿਆ। ਕੋਈ ਮੇਰਾ ਕੋਈ ਸੁਣਾਈ ਨਹੀਂ ਕਰਦਾ, ਕੋਈ ਮੇਰੀ ਸੁਣਦਾ ਨਹੀਂ ਵੀ ਆ ਗਰੀਬ ਬੰਦਾ ਜੀ ਫਿਰਦਾ। ਛੋਟੇ ਛੋਟੇ ਪੋਤੇ ਜੀ, ਪੋਤੇ ਸੀ, ਉਹ ਵੀ ਭੱਜ ਗਏ ਘਰੋਂ ਜੀ ਬਾਗ ਕੇ, ਜਦੋਂ ਕੋਈ ਭੁੱਖ ਤੇ ਜਦੋਂ ਕੋਈ ਕੰਮ ਹੀ ਨਹੀਂ ਕਰਨ ਵਾਲਾ ਕੋਈ ਮੇਰੇ। ਭੁੱਖੇ ਮਰਦੇ ਆ ਜੀ, ਕੋਈ ਪਿੰਡ ਨੂੰ ਸਾਰਿਆਂ ਨੂੰ ਪਤਾ ਵੀ ਇਹਦੇ ਕੋਲੇ ਕੀ ਆ ਕੀ ਨਹੀਂ। ਮੈਨੂੰ ਤਾਂ ਲੋਕ ਸਮਾਂ ਆਪ ਕੋਈ 10 20 ਕੋਈ ਕਣਕ ਮੈਨੂੰ ਮੰਗਵੀਂ ਦੇ ਕੇ ਜਾਂਦੇ ਆ ਲੋਕ, ਮੇਰੇ ਕੋਲੇ ਕੁਛ ਨਹੀਂ। ਨਾਲੇ ਮੈਨੂੰ ਬਿੱਲ ਵੀ 20,000 ਆਉਂਦਾ, ਮੇਰਾ ਜਾ ਕੇ ਨਸਾ ਵੀ ਕਰ ਸਕਦੇ ਵੀ ਇਹਦੇ ਕੀ ਘਰੇ ਲੱਗਿਆ ਪਿਆ ਇਹਦੇ। ਤੇ ਫਿਰ ਹੁਣ ਜਿਹੜਾ ਇਹ ਬਿੱਲ ਆਏ ਭਰੋਗੇ ਕਿਵੇਂ? ਇੰਨਾ ਬਿੱਲ ਆ ਗਿਆ, ਕਮਾਈ ਇਹ ਨਹੀਂ, ਮੈਂ ਭਰੂ ਵੀ ਕਿੱਥੋਂ ਜੀ? ਮੇਰਾ ਕੰਮ ਵਾਲਾ ਵੀ ਨਹੀਂ, ਤਾਂ ਦੁਨੀਆ ਜੀ ਮਰਿਆ ਬੈਠੇ ਆ, ਸਭ ਨੂੰ ਪਤਾ ਪਿੰਡ ਦੇ ਵਿੱਚ ਵੀ ਬੰਦਿਆਂ ਤੋਂ ਕਮਾਈ ਨਹੀਂ ਹੁੰਦੀ। ਮੁੰਡਾ ਨੌਜਵਾਨ ਸੀ ਕਰਨ ਵਾਲਾ, ਉਹ ਮਰ ਗਿਆ। ਬਹੂ ਵੀ ਭੱਜ ਗਈ, ਪੋਤੇ ਜੀ ਛੋਟੇ ਛੋਟੇ 2 3 ਸਾਲਾਂ ਦੇ, ਉਹ ਵੀ ਵਗ ਗਏ। ਜਦੋਂ ਕੋਈ ਕੰਮ ਵਾਲਾ ਹੀ ਹੈ ਨਹੀਂ, ਮੈਂ ਕਿੱਥੋਂ ਭਰੂੰ? ਕੀ ਕੁਛ ਕਰੂੰ? ਟਾਈਮ ਦਾ ਮੇਰਾ ਆਪਦਾ ਪਾਸ ਨਹੀਂ ਹੋ ਰਿਹਾ ਜੀ। ਲੋਕ ਮੈਨੂੰ ਢਿੱਲੇ ਮੱਠੇ ਰਹਿੰਦੇ ਆ ਜੀ, ਦਾ ਮੱਚੇ ਪਿਆ ਸਾਰਾ, ਮੇਰਾ ਸਰੀਰ ਸਾਰਾ ਜਲਿਆ ਪਿਆ, ਦੇਖੋ ਜੀ। ਬਿਲਕੁਲ। ਤਾਂ ਇਹ ਤਸਵੀਰ ਇੱਕ ਬੜੀ ਭਾਵੁਕ ਕਰਦੀ ਆ, ਤੁਸੀਂ ਦੇਖ। ਜੇ ਘਰ ਦੇ ਵੀ ਦੇਖਣੇ ਨੂੰ ਵੀ ਬੁਰਾ ਹਾਲ ਆ, ਸਾਡਾ ਘਰ ਦਾ ਵੀ ਬੁਰਾ ਹਾਲ ਆ ਜੀ, ਬਹੁਤ ਜ਼ਿਆਦਾ ਬੁਰਾ ਹਾਲ ਆ। ਸਰਪੰਚਾਂ ਮੈਂਬਰਾਂ ਨੂੰ ਵੀ ਪਤਾ ਵੀ ਇਹਦਾ ਕੀ ਹਾਲ ਆ ਕੀ ਨਹੀਂ, ਸਭ ਨੂੰ ਪਤਾ ਪਿੰਡ ਦੇ ਵਿੱਚ। ਕੱਲੇ ਬੱਚੇ ਨੂੰ ਵੀ ਪੁੱਛ ਸਕਦੇ ਵੀ ਇਹ ਬੰਦੇ ਦਾ ਕੀ ਹਾਲ ਹੈਗਾ। ਬਹੁਤ ਬੁਰਾ ਹਾਲ ਆ। ਮੇਰੇ ਕੋਲ ਤਾਂ 1 ਰੁਪਈਆ ਵੀ ਨਹੀਂ ਹੁੰਦਾ ਖਾਣ ਨੂੰ, ਜ਼ਹਿਰ ਖਾਣ ਨੂੰ ਵੀ। ਜੇ 50 ਮਿਲ ਜਾਣ ਵੀ, ਜੇ ਤੂੰ ਦਵਾਈ ਪੀ ਕੇ ਮਰ ਜੀ, ਉਹ ਚੰਗਾ ਜੀ। ਆਹ ਕਿੱਥੋਂ ਭਰੂ ਮੈਂ ਜੀ? ਬਿਲਕੁਲ। ਤਾਂ ਇਹ ਬੋਲ ਨੇ ਜਿਹੜੇ, ਜਿਵੇਂ ਮੈਂ ਪਹਿਲਾਂ ਹੀ ਕਿਹਾ ਕਿ ਕੱਲੇ ਬੰਦੇ ਨੂੰ ਪੁੱਛਾਂਗੇ। ਅੱਜ ਇਹ ਕੋਸ਼ਿਸ਼ ਆ ਕਿ ਅਸੀਂ ਉਹਨਾਂ ਪਿੰਡਾਂ ਦੇ ਵਿੱਚ ਪਹੁੰਚੀਏ ਜਦੋਂ ਕਿ 2024 ਆਵੇ ਤਾਂ ਇਹ ਲੋਕ ਅੱਗੇ ਖੜੇ ਉਹਨਾਂ ਨੂੰ ਦਿਖਾਈ ਦੇਣ। 2024 ਦੀ ਇਲੈਕਸ਼ਨ ਆ, ਨੇੜੇ ਆ, ਪਰ ਇਹ ਲੋਕਾਂ ਦੀ ਸਾਰ ਆਖਰ ਕਿਉਂ ਨਹੀਂ ਲਈ ਗਈ? ਇਹ ਪੰਜਾਬ ਦੀ ਇੱਕ ਜਿਹੜੀ ਤਸਵੀਰ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਆ। ਤੁਹਾਨੂੰ ਵੀ ਬਿੱਲ ਆਇਆ ਜੀ? ਕਿੰਨਾ ਕੁ ਆ ਗਿਆ ਤੁਹਾਨੂੰ ਬਿੱਲ? 18,000। ਭਰੋਗੇ ਕਿਵੇਂ ਇਹ? ਬਾ ਮਾਫੀ ਵਾਲਾ ਬਿੱਲ ਆ ਮੇਰੇ, ਆ ਸਾਰੇ ਆ ਸਾਰੇ ਬਿੱਲ ਇੰਨੇ ਨਹੀਂ ਆਏ ਹੋਏ ਨੇ? ਮਾਫੀ ਵਾਲੇ ਆ ਜੀ। ਮਾਫੀ ਵਾਲੇ ਆ, ਪਹਿਲਾਂ ਆਇਆ ਨਹੀਂ। ਆ ਹੁਣ 2 3 ਵਾਰੀ ਇਹ ਆ ਗਿਆ। ਅੱਛਾ, ਇਹ ਵੀ ਦਿਖਾ ਦੇ ਯਾਰ ਬਿੱਲ, ਮੈਂ ਦੇਖਣਾ 1 ਮਿੰਟ। 18,710 ਰੁਪਏ ਆ ਇਹ ਬਿੱਲ ਦਾ। ਇਹ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਗਾ। 2 3 ਦਿਨਾਂ ਤੋਂ ਫੋਨ ਜਾ ਰਹੇ ਸੀ ਕਿ ਇਹਨਾਂ ਨੂੰ ਆ ਕੇ ਸਾਡੇ ਪਿੰਡ ਦੀ ਇੱਕ ਖਬਰ ਆ ਜਿਹੜੀ ਉਹ ਲੈਤੀ ਜਾਵੇ। ਪੱਤਰਕਾਰ ਦਾ ਕੰਮ ਹੁੰਦਾ ਵੀ ਇਹਨਾਂ ਲੋਕਾਂ ਦੇ ਨਾਲ ਖੜਿਆ ਜਾਵੇ, ਜਿਹੜੇ ਆਮ ਲੋਕ ਹੁੰਦੇ ਨੇ, ਰੱਬ ਦਾ ਰੂਪ ਹੁੰਦੇ ਨੇ। ਹੁਣ ਫਿਰ ਭਰੋਗੇ ਕਿਵੇਂ? ਭਰਿਆ ਜਾਂਦਾ ਨੇ, ਮਾਤਾ ਢਿੱਲਾ ਰਹਿਣਾ, 1.5 ਸਾਲ ਹੋ ਗਿਆ ਜੀ। ਬਲੱਡ ਨਾਲ ਜੇ ਲਾਈਟ ਕੱਟ ਗਏ ਫਿਰ? ਲਾਈਟ ਕੱਟ ਦੇਣ ਦੇ, ਮੀਟਰ ਲਾ ਜਾਣਗੇ ਪੱਟ ਕੇ। ਬਿਲਕੁਲ। ਪਟਾ ਕੇ ਵਧੀਆ ਭਰਾਂ ਕਿੱਥੋਂ ਅਸੀਂ? ਕਹਿੰਦੇ ਆਹ ਸਾਰਿਆਂ ਨੂੰ ਪੁੱਛ ਲਾ, ਮੈਨੂੰ ਤਾਂ 1.5 ਸਾਲ ਹੋ ਗਿਆ ਵਿਹਲੇ ਨੂੰ। ਕਿਹੜੀ ਪੈਨਸ਼ਨ ਆ ਗਈ? ਉਹ ਬਸ ਦਵਾਈ ਤੇ ਲੱਗ ਜਾਂਦੀ। ਕਿੰਨੀ ਮਿਲਦੀ ਹੈ ਪੈਨਸ਼ਨ? 1500। ਠੀਕ ਹੈ। ਇਹ ਤੁਸੀਂ ਦੇਖ ਸਕਦੇ ਹੋ ਕਿ ਪੈਨਸ਼ਨ ਆ ਜਿਹੜੀ ਉਹ 1500 ਆ ਤੇ ਬਿੱਲ ਆ ਜਿਹੜਾ ਉਹ 18,000 ਆਇਆ ਹੋਇਆ। ਘਰ ਦੇ ਵਿੱਚ ਕੀ ਕੀ ਚੱਲਦਾ? ਪੱਖਾ ਹੀ ਚੱਲਦੇ ਆ ਜੀ, 2 ਪੱਖੇ। ਅਸੀਂ ਅੱਡਾ ਇਕੱਲੇ, ਬੁੜਾ ਬੁੜੀ ਅੱਡਾ, ਮੁੰਡੇ ਅੱਡਾ। ਬਿਲਕੁਲ। ਕਿੰਨੇ ਮੁੰਡੇ ਆ ਤੁਹਾਡੇ? 2 ਆ ਜੀ। ਹੁੰਦੀ ਨਹੀਂ ਗੱਲਬਾਤ ਮਾੜੀ ਮੋਟੀ ਵੀ ਉਹਨਾਂ ਨਾਲ? ਐਂ ਤਾਂ ਹੁੰਦੀ, ਅੱਡੋ ਅੱਡੀ ਨੇ। ਅੱਡੋ ਅੱਡੀ ਆ। ਤਾਂ ਇਹ ਵੀ ਇੱਕ ਬੜੀ ਵੱਡੀ ਤਰਾਸਦੀ ਆ ਕਿ ਜਿਹੜਾ ਮਾਂ ਪਿਓ ਜੰਮਦਾ ਪਾਲਦਾ, ਬੁੱਢੇ ਵੇਲੇ ਉਹਨਾਂ ਨੂੰ ਰੋਲਣ ਦੇ ਲਈ ਛੱਡ ਦਿੱਤਾ ਜਾਂਦਾ। ਇਹ ਵੀ ਇੱਕ ਬੜੀ ਵੱਡੀ ਤਰਾਸਦੀ ਆ। ਤੁਹਾਨੂੰ ਬਜ਼ੁਰਗੋ ਕਿੰਨਾ ਬਿੱਲ ਆ ਗਿਆ? ਸਾਨੂੰ ਜੀ 5000। 5000? 8 ਕਹੇ ਤੂੰ 8 ਦਾ ਲਿਖਿਆ। ਸਰਕਾਰ ਕਹਿੰਦੀ ਸੀਗੀ 600 ਯੂਨਿਟ ਮਾਫ ਆ ਗਈ। ਮਾਫ ਤਾਂ ਕਿਹੜੀ ਹੈ ਜੀ? 8100 ਰੁਪਇਆ ਬੋਲ। 8100 ਆ, ਦੇਖੀਏ। ਉਹਦਾ ਜੀ ਪਿਛਲਾ 3000 ਪਿਛਲਾ ਸੀ। 3000 ਪਿਛਲਾ? ਹਾਂਜੀ। ਤੇ 5000 ਹੁਣ ਆਇਆ, ਜੁੜ ਕੇ ਆ ਗਿਆ, ਮਤਲਬ 8100 ਹੋ ਗਿਆ। ਹਾਂ, 8100 ਹੀ ਬੋਲ। 8100 ਹੋ ਗਿਆ। ਬਿਲਕੁਲ ਠੀਕ ਹੈ ਜੀ। ਤੇ ਭਰੋਗੇ ਕਿਵੇਂ? ਤੁਸੀਂ ਸਾਰੇ ਹੀ ਪਿੰਡ ਆਇਆ ਪਿਆ ਇੱਥੇ ਨਾ, ਸਾਰਾ ਪਿੰਡ ਕੋਈ ਖੜੇ ਆ, ਭਰੋਗੇ ਕਿਵੇਂ? ਭਰਨਾ ਤਾਂ ਕਾਹਦਾ ਜੀ, ਹੌਲੀ ਹੌਲੀ ਦੇਖਾਂਗੇ, ਥੋੜਾ ਕਰਕੇ ਭਰਾਂਗੇ। ਕੰਮ ਕੀ ਕਰਦੇ ਹੋ? ਕੰਮ ਤਾਂ ਬਸ ਆਹੀ ਆਪਣਾ ਹੀ, ਦਿਹਾੜੀ ਦੱਪੇ ਵਾਲੇ ਹੀ ਆ। ਦਿਹਾੜੀ ਦੱਪੇ ਵਾਲੇ ਸਾਰੇ ਦਿਹਾੜੀ ਦੱਪੇ ਵਾਲੇ ਜੀ। ਇੰਨੇ ਨੇ ਬਿੱਲ ਕਿਵੇਂ ਭਰਾਂਗੇ? ਆ ਦੇਖੋ 26,800 ਆਇਆ ਪਿਆ ਸਾਨੂੰ। 26,800। ਇਹ ਹੁਣ ਦੱਸੋ ਕਿੱਥੋਂ ਭਰਾਂਗੇ ਅਸੀਂ ਜੀ? ਦਿਹਾੜੀ ਮਿਹਨਤ ਕਰਨ ਵਾਲੇ ਬੰਦੇ ਆ ਅਸੀਂ ਜੀ, ਠੀਕ ਹੈ ਕਿ ਨਹੀਂ? ਤੇ ਸਰਕਾਰ ਇੱਕ ਪਾਸੇ ਤਾਂ ਕਹਿੰਦੀ ਅਸੀਂ ਮਾਫ ਕਰਦੇ ਆ, ਮਾਫ ਕਰਦੇ ਆ। ਕੀ ਮਾਫ ਕਰਿਆ ਸਾਨੂੰ ਸਰਕਾਰਾਂ ਨੇ? ਕੇਜਰੀਵਾਲ ਸਾਹਿਬ ਆਏ ਸੀ, ਉਹ ਕਹਿੰਦੇ ਅਸੀਂ 1000 ਰੁਪਏ ਵਾਲੀ ਗਾਰੰਟੀ ਵੀ ਪੂਰੀ ਕਰਨ ਚੱਲਿਆ ਹੁਣ ਬੁੜੀਆਂ ਦੀ। ਬਿਜਲੀ ਦੇ ਬਿੱਲ ਤਾਂ ਮਾਫ ਨਹੀਂ ਕਰ ਸਕਦੇ ਜੀ। ਹੁਣ ਇਹਨਾਂ ਨੇ 300 ਯੂਨਿਟ ਮਾਫ ਕਰੀ ਵੀ ਹੈ। ਹਾਂ ਦੇਖ ਲਓ, ਹੁਣ 26,000 ਰੁਪਇਆ ਆਇਆ ਵਾ 2 ਮਹੀਨੇ 4 ਮਹੀਨਿਆਂ ਦਾ। ਹੁਣ ਕਿੱਥੋਂ ਭਰਾਂਗੇ ਅਸੀਂ? ਨਹੀਂ ਭਰਿਆ ਜਾਂਦਾ ਸਾਥੋਂ ਕਿ ਨਹੀਂ? ਇਦੋਂ ਤਾਂ ਪਿਛਲੀਆਂ ਸਰਕਾਰਾਂ ਚੰਗੀਆਂ ਸੀਗੀਆਂ,
ਜਦੋਂ ਬਿੱਲ ਹੀ ਨਹੀਂ ਆਉਂਦੇ ਸੀ ਆ ਸਰਕਾਰ ਆਈ ਹੈ ਤੇ ਬਿੱਲ ਆਉਣ ਲੱਗ ਗਏ ਸਾਨੂੰ। ਨਾਲੇ 300 ਰੁਪਇਆ ਯੂਨਿਟ ਮਾਫ ਕਰ ਦਿਆ 300। ਪਿਛਲੀ ਸਰਕਾਰ ਵੇਲੇ ਆਇਆ ਨਹੀਂ ਬਿੱਲ? ਨਾ ਜਮੇ ਨਹੀਂ ਆਉਂਦਾ ਰਿਹਾ ਬਿੱਲ, ਜ਼ੀਰੋ ਬਿੱਲ ਆਉਂਦੇ ਰਿਹਾ ਜੀ। ਕਿਹੜੀ ਸਰਕਾਰ ਚੰਗੀ ਮੰਨਦੇ ਸੀਗੇ ਹੁਣ ਅਸੀਂ ਤਾਂ ਤੱਕ? ਜੀ ਅਕਾਲੀ ਤੇ ਕਾਂਗਰਸ ਚੰਗੀ ਮੰਨਦੇ ਆ। ਇਹਨਾਂ ਨੇ ਸਾਡੇ ਪੱਠਾ ਬਹਾਤਾ, ਇਹਨਾਂ ਨੇ ਤਾਂ ਸਾਡਾ ਹਰ ਇੱਕ ਚੀਜ਼ ਮਹਿੰਗਾਈ ਕਰਤੀ। ਦੱਸੋ ਕਿ ਗਰੀਬ ਕੀ ਕਰੂਗਾ? ਦਿਹਾੜੀ 300 ਰੁਪਏ ਹੈਗੀ, ਪੈਨਸ਼ਨ ਹੁਣ 1500 ਦਿੰਦੇ ਆ। ਦੱਸੋ 1500 ਨੂੰ ਅਸੀਂ ਕਿੱਥੋਂ ਇਹ 28000 ਰੁਪਏ ਭਰ ਦਿਆਂਗੇ? ਭਰਿਆ ਜਾਊ ਸਾਥੋਂ? ਨਹੀਂ ਭਰਿਆ ਜਾਂਦਾ। ਸਿਲੰਡਰ ਵੀ ਮਹਿੰਗਾ ਕਰਤਾ ਕਹਿੰਦੇ। ਸਿਲੰਡਰ ਪਹਿਲਾਂ ਮਹਿੰਗਾ ਕਰਤਾ ਸੀ, ਹੁਣ 900 ਤੇ ਕੁਛ ਰੁਪਏ 33 ਰੁਪਏ ਕਰਤਾ, 200 ਰੁਪਏ ਤੋੜਤਾ। ਪਹਿਲਾਂ 1100 ਨੂੰ ਦਿੰਦੇ ਰਹੇ। ਦੱਸੋ ਗਰੀਬ ਜਾਵੇ ਕਿੱਥੇ? ਮਿਹਨਤ ਕੋਈ ਹੈ ਨਹੀਂ ਗਰੀਬ ਨੂੰ, ਸਭ ਮਸ਼ੀਨਰੀ ਦਾ ਯੁੱਗ ਹੋ ਗਿਆ ਜੀ। ਹੁਣ ਅਸੀਂ ਦੱਸੋ ਭਰੀ ਵੀ ਕਿੱਥੋਂ? ਬਾਹਲਾ ਕਰਨਗੇ, ਆਪਦਾ ਮੀਟਰ ਲੈ ਜਾਣਗੇ ਲਾ ਕੇ, ਹੋਰ ਕੀ ਹੈ? ਕੁੰਡੀਆਂ ਲਾਵਾਂਗੇ, ਫਿਰ ਹੋਰ ਕੀ ਹੈ? ਫਿਰ ਕੁੰਡੀਆਂ ਫੜ ਕੇ ਲੈ ਜਾਣਗੇ, ਤਾਰਾਂ ਲੈ ਜਾਣਗੇ, ਕੁੱਟਾਂਗੇ ਜਿਹੜੇ ਆਉਣਗੇ, ਫਿਰ ਕੁੱਟ ਖਾਣਗੇ। ਹੋਰ ਕੀ ਕਰੀਏ? ਜਦੋਂ ਪਿਛਲੀ ਸਰਕਾਰ ਨੇ ਤਾਂ ਸਾਡੇ ਕੋਈ ਬਿੱਲ ਨਹੀਂ ਭੇਜਿਆ, ਐਤੀ ਵਾਲਿਆਂ ਨੇ ਬਿੱਲ ਭੇਜੀ ਜਾਂਦੇ ਆ। ਇਹ ਬਾਈ ਨੂੰ ਦਿਖਾਈ ਜਾਂਦੇ ਆ। ਬਾਈ ਤੁਹਾਨੂੰ ਬਿੱਲ ਦਿਖਾਈ ਜਾਂਦੇ ਆ ਸਾਰੇ ਜਣੇ? ਕਿੰਨਾ ਬਿੱਲ ਆਇਆਗਾ? 20,000 ਰੁਪਇਆ ਬਿੱਲ ਆਇਆ ਪਿਆ ਜੀ ਇਹਨਾਂ ਨੂੰ। 38,000 ਰੁਪਇਆ ਆਇਆ ਪਿਆ। ਹੁਣ ਦੇਖ ਲਓ ਇੱਕ ਗਰੀਬ ਤਬਕਾ, ਇਹ ਬਾਜੀਗਰ ਬਸਤੀ ਆ ਸਾਰੀ। ਇਹ ਦੇਖੋ ਇਹਨਾਂ ਕੋਲੇ ਨਹੀਂ ਕਿੰਨੀ ਆਮਦਨ ਆ ਗਈ, ਸਾਰੇ ਦਿਹਾੜੀਦਾਰ ਹੈਗੇ ਨੇ। 40,000 ਰੁਪਏ ਦਾ ਬਿੱਲ ਤੁਹਾਡੇ ਸਾਹਮਣੇ ਦੇਖ ਲਓ ਇੱਧਰ। ਇਹ ਕਿਵੇਂ ਭਰਨਗੇ ਸਾਰੇ? ਆਹ ਸੀਗਾ 38,000 ਰੁਪਏ ਦਾ ਬਿੱਲ। ਇਹਨਾਂ ਦੇ ਘਰੇ 2-2 ਬਲਬ ਚੱਲਦੇ ਆ ਸਾਰੇ, ਤੇ ਜਾਂ ਇੱਕ ਪੱਖਾ ਹੈ। ਇਹਨਾਂ ਨੂੰ ਮਤਲਬ ਕੋਈ ਆਮਦਨ ਨਹੀਂ, ਕੋਈ ਹੋਰ ਨਹੀਂ। 38,000 ਰੁਪਇਆ ਬੰਦਾ ਕਿਵੇਂ ਭਰੂਗਾ ਆਮ ਬੰਦਾ? ਕਦੇ ਮਿਲੇ ਨਹੀਂ ਹੈਗੇ ਲੀਡਰ ਨੂੰ ਜਾ ਕੇ? ਲਾਭ ਸਿੰਘ ਉਗੋਕੇ ਤਾਂ ਇੱਥੋਂ ਉਗੋ ਪਿੰਡ ਆ, ਥੋੜੀ ਦੂਰੀ ਆ, ਉੱਥੇ ਬੈਠੇ ਮਿਲਦੇ ਜੀ। ਹੁਣ ਨਹੀਂ ਮਿਲਦੇ, ਪਹਿਲਾਂ ਮਿਲਦੇ ਸੀਗੇ। ਹੁਣ ਜਦੋਂ ਐਮਐਲਏ ਬਣ ਗਏ, ਹੁਣ ਸਾਡੇ ਕੋਈ ਸਾਰ ਨਹੀਂ ਲੈਂਦਾ ਇੱਥੇ, ਨਾ ਹੀ ਕੋਈ ਅੰਦਰ ਵੜਨ ਦਿੰਦੇ ਆ। ਉਹ ਕਿਸੇ ਨੂੰ ਨਹੀਂ ਵੜਨ ਦਿੰਦੇ। ਬਸ ਕੋਈ ਆਪ ਦੇ ਜਿਹੜੇ ਬੰਦੇ ਮੂਹਰੇ ਹੈਗੇ ਉਹ ਮਾੜਾ ਮੋਟਾ ਕਰਾ ਜਾਂਦੇ ਆ। ਸਾਡੇ ਵਰਗੇ ਨੂੰ ਕਿਹੜਾ ਪੁੱਛਦਾ ਉੱਥੇ ਮਾੜੇ ਬੰਦਿਆਂ ਨੂੰ? ਬਿਲਕੁਲ। ਹਾਂਜੀ। ਤੁਹਾਨੂੰ ਕਿੰਨਾ ਕੁ ਬਿੱਲ ਆ ਗਿਆ ਬਜ਼ੁਰਗੋ? ਸਾਡਾ ਜੀ ਐਟੋ ਜੱਡ ਅਸੀਂ ਕਿਤੇ ਬਿੱਲ ਨਹੀਂ ਖੋਜਿਆ। ਹੁਣ ਪਹਿਲੇ ਦੇ ਯੂਨਿਟ 400 ਕੁਛ ਹੈ, ਹੁਣ 332 ਹੈ ਯੂਨਿਟ ਮੇਰੀ ਮੱਛੀ, ਤੇ ਬਿੱਲ ਆਉਂਦਾ ਜੀ 4200 ਰੁਪਇਆ। 4200? ਹਾਂਜੀ। ਯੂਨਿਟ 300 ਬੱਚੇ, 2 ਮੈਂਬਰਾਂ ਘਰ ਦੇ ਬੱਚਿਆਂ ਦੀ ਡੈਥ ਹੋਈ ਹੈ ਦੋਨਾਂ ਦੀ। ਠੀਕ ਹੈ ਜੀ। ਇੱਕ ਪੱਖਾ ਚੱਲਦਾ ਛੱਤ ਵਾਲਾ, ਬਿਲਕੁਲ ਜ਼ਿੰਦਗੀ 'ਚ ਬਿੱਲ। ਤੇ ਆਹ ਦੇਖੋ ਜੀ, ਇਸ ਸਰਕਾਰ ਦੇ ਬਣਨ ਤੋਂ ਬਾਅਦ ਬਿੱਲ ਆਉਣਾ ਸ਼ੁਰੂ ਹੋਇਆ ਕਿ ਪਹਿਲਾਂ ਵਾਲੀਆਂ ਸਰਕਾਰਾਂ ਵੇਲੇ ਵੀ? ਜੀ ਪਹਿਲਾਂ ਨਹੀਂ ਆਇਆ ਜੀ, ਪਹਿਲਾਂ ਬਿਲਕੁਲ ਨਹੀਂ ਆਇਆ। ਆਹ ਸਰਕਾਰ ਜਿਹੜੀ ਬਣੀ ਆ ਹੁਣ, ਜਦ ਯੂਨਿਟ ਘੱਟ ਮਾਜਦੀ ਆ, ਬਿੱਲ ਕਿਉਂ ਆ ਰਿਹਾ ਜੀ? ਯੂਨਿਟ ਬਿਲਕੁਲ 332 ਹੈ ਜੀ, 600 ਮਾਫੀ ਆ, ਤੇ ਫਿਰ ਇਹ ਕਾਹਦਾ ਬਿੱਲ ਆ ਰਿਹਾ ਜੀ ਸਾਨੂੰ? ਕਹਿੰਦੇ ਪਹਿਲਾਂ ਖੜਾ, ਪਹਿਲਾਂ ਆ ਟੋਟਲ ਐਟੋ ਜੈਡ ਮੇਰੇ ਕੋਲ ਰਿਕਾਰਡ ਆ। ਆਹ ਦੇਖੋ, ਜਿੱਦਾਂ ਦਾ ਮੀਟਰ ਲੱਗਿਆ ਉਦੋਂ ਦਾ ਰਿਕਾਰਡ ਆ। ਕੋਈ ਬਿੱਲ ਕਹਦੇ ਵੀ ਖੁੰਝਿਆ ਮੇਰਾ, ਬਿਲਕੁਲ ਤਰੀਕ ਨਗਾਈ ਨਹੀਂ ਮੈਂ। ਤੇ ਆਹ ਦੇਖੋ ਜੀ, ਦੁਬਾਰੇ ਫੇਰ ਕਹਿੰਦੇ ਤੇਰਾ ਪਹਿਲਾ ਬਿੱਲ। ਮਾਹੀ ਪਹਿਲਾਂ ਖੜਾ ਕਾਹਦਾ? ਆਹ ਦੇਖੋ, ਚੈੱਕ ਕਰੋ ਤੁਸੀਂ। ਕੋਈ ਇਹੋ ਜਿਹੇ ਬਿੱਲ? ਹਾਂਜੀ। ਤੁਹਾਨੂੰ ਵੀ ਆਇਆ ਬਿੱਲ ਕੋਈ ਪਿੰਡ ਦੇ ਵਿੱਚੋਂ? ਨਹੀਂ ਹਜੇ ਤੱਕ। ਜਿਵੇਂ ਇਹਨਾਂ ਦਾ ਕੋਈ ਹਾਲਾਤ ਬਣੇ ਹੋਏ ਨੇ ਪਿੰਡ ਦੇ ਵਿੱਚ? ਪਿੰਡ 'ਚ ਬਿੱਲ ਆਏ ਐ, ਜਿਹੜੇ ਬਿੱਲਾਂ ਦੇ ਮਤਲਬ ਯੂਨਿਟ 500 ਕੁਛ ਯੂਨਿਟ ਸੀਗੀ, ਉਹਨਾਂ ਦਾ 5 ਦਿਨ ਪਹਿਲਾਂ ਮਤਲਬ ਰੀਡਿੰਗ ਹੋ ਗਈ। ਉਹਨਾਂ ਦਾ ਕਹਿੰਦੇ ਵੀ ਅਸੀਂ ਐਵਰੇਜ ਪਾ ਕੇ ਉਹ 600 ਤੋਂ ਯੂਨਿਟ ਟਪਾਤੀ ਉਹਨਾਂ ਨੇ, ਪਰ ਬਿੱਲ ਦੇ ਉੱਤੇ ਯੂਨਿਟ 575 ਹੈ। ਤੇ ਜਿਹੜਾ ਬਿੱਲ ਆਇਆ ਉਹ 600 ਯੂਨਿਟ ਤੋਂ ਉੱਪਰ ਪਾ ਕੇ, 1 ਯੂਨਿਟ ਵੀ ਉੱਪਰ ਟਪਾ ਕੇ ਤਾਂ ਉਹ ਸਾਰੀ ਯੂਨਿਟ ਦਾ ਬਿੱਲ ਆਇਆ। ਜਦੋਂ ਕਿ ਸਰਕਾਰ ਕਹਿੰਦੀ ਸੀ ਵੀ ਅਸੀਂ 600 ਯੂਨਿਟ ਨੂੰ ਕੱਟ ਕੇ ਤਾਂ ਬਾਕੀ ਪੈਸੇ ਅਸੀਂ ਮਤਲਬ ਲਿਆ ਕਰਾਂਗੇ ਉੱਪਰਲੀ ਜਿੰਨੀ ਬਿਜਲੀ ਮੱਚੂਗੀ। ਪਰ ਆ ਰਹੇ ਆ ਲੋਕਾਂ ਨੂੰ, ਜੇ 600 ਤੋਂ 1 ਯੂਨਿਟ ਟੱਪ ਜਾਂਦੀ ਹੈ ਮੰਨ ਕੇ ਚੱਲੋ, ਤਾਂ ਬਿੱਲ ਸਾਰਾ ਪਾਉਂਦੇ ਆ। ਪਤਾ ਨਹੀਂ ਤਾਂ ਇਹ ਇਕੱਲਾ ਸ਼ਹਿਣਾ ਦਫ਼ਤਰ ਪਾ ਰਿਹਾ ਹੈ ਜਾਂ ਕੀ ਇਹ ਗੱਲ ਹੈ, ਕਿਉਂ ਪਾ ਰਹੇ ਹੈ? ਨਹੀਂ ਹੁਣ ਇਹਨਾਂ ਦੀ ਯੂਨਿਟ ਹੀ 300 ਮੱਚੀ ਹੈ, ਕਹਿੰਦੇ 300 ਤੋਂ ਇਹ ਕਰੀਬ ਮੱਚੀ ਹੈ ਯੂਨਿਟ ਹੀ। ਕਹਿੰਦੇ ਉਹ ਵੀ ਜਿਹੜੀਆਂ 600 ਤੋਂ ਯੂਨਿਟਾਂ ਘੱਟ ਮੱਚੀਆਂ ਉਹਨਾਂ ਦੇ ਵੀ ਬਿੱਲ ਆਏ ਆ। 332 ਕੁਝ ਲੋਕਾਂ ਨੂੰ 20,000 ਬਿੱਲ ਦਾ ਆ ਜਾਣਾ, ਇਹ ਜਾਇਜ਼ ਹੈਗਾ? ਐਦੋਂ ਪਿਛਲੇ ਬਿੱਲ ਜਾਇਜ਼ ਤਾਂ ਜੀ ਕੁਝ ਵੀ ਨਹੀਂ ਹੈ। ਜਦੋਂ ਸਰਕਾਰ ਨੇ ਜਾਂ ਤਾਂ ਮਾਫ ਹੀ ਨਾ ਕਰਦੀ। ਮੈਂ ਤਾਂ ਕਹਿੰਦਾ ਵੀ ਸਰਕਾਰ ਨੂੰ ਬਿੱਲ ਮਾਫ ਹੀ ਨਹੀਂ ਕਰਨੇ ਚਾਹੀਦੇ। ਯੂਨਿਟ ਦਾ ਰੇਟ ਘੱਟ ਕਰਕੇ 2-2.5 ਰੁਪਏ ਯੂਨਿਟ ਜਾਂ 3 ਰੁਪਏ ਯੂਨਿਟ ਸਾਨੂੰ ਬਿਜਲੀ ਦੇਵੇ। ਹਰ ਇੱਕ ਤੋਂ ਬਿੱਲ ਲਵੇ ਕੋਈ। ਮੈਂ ਤਾਂ ਕਹਿੰਦਾ ਮੀਟਰਾਂ ਦੀ ਵੀ ਲੋੜ ਨਹੀਂ, ਜਾਂ ਸਿੱਧਾ ਹੀ ਪਾ ਦਿਓ, ਉੱਕਾ ਪੁੱਕਾ ਹੀ ਪਾ ਦੇ ਬਿੱਲ। 1000 ਰੁਪਇਆ ਇੱਕ ਘਰ ਨੂੰ ਕਹਦੇ ਵੀ ਕੋਈ ਮਿੱਟਰੀ ਲਾ ਕੇ ਲੈ ਜਾਣਾ ਆਪਦੇ ਸਾਰੇ। ਧੱਕਾ ਕਰੀ ਜਾਂਦੇ ਆ ਜੀ। ਮੈਂ ਕਹਿੰਦਾ ਵੀ ਕੋਈ ਚੀਜ਼ ਮੁਫਤ ਨਹੀਂ ਚਾਹੀਦੀ। ਜੇ ਮਤਲਬ ਜਾਂ ਫਿਰ ਮੁਫਤ ਕਰਨ ਜਾਂ ਮੁਫਤ ਕਰਨ ਹੀ ਨਾ। ਹੁਣ ਤਾਂ ਇਹ ਵੀ ਕਹਿਤਾ ਕਹਿੰਦੇ ਆਧਾਰ ਕਾਰਡ ਵਾਲੀਆਂ ਬੱਸਾਂ ਦੇ ਪਹਿਲਾਂ ਕਿੰਨੀਆਂ ਜਨਾਨੀਆਂ ਨੇ, ਹੁਣ 50 ਸਾਲ ਤੋਂ ਜਿਹਦੀ ਉਮਰ ਜ਼ਿਆਦਾ ਆ ਉਹ ਵੀ ਜਾ ਸਕਦਾ ਫ੍ਰੀ 'ਚ। ਕੋਈ ਨਹੀਂ ਲਿਜਾਂਦਾ ਜੀ। ਉਹ ਤਾਂ ਜਨਾਨੀਆਂ ਨੂੰ ਜੀ ਲਿਜਾਣ ਨੂੰ ਤਿਆਰ ਨਹੀਂ, ਜਨਾਨੀਆਂ ਨੂੰ ਵੀ ਲਿਜਾਣ ਨੂੰ ਤਿਆਰ ਨਹੀਂ। ਬਈ ਤੁਸੀਂ ਕਨੈਕਟਰ ਰਹੇ ਲੱਗਦਾ ਨਾ। ਹਾਂ। ਤੇ ਬਟਾਲਾ ਡਿਪੂ ਬੰਦ ਹੋ ਗਿਆ, ਭੈਣ ਦਾ ਬਲਾਡਾ ਡਿਪੂ ਬੰਦ ਹੋ ਗਿਆ, ਬਠਿੰਡਾ ਡਿਪੂ 2 ਡਿਪੂ ਸੀ, ਉਹ ਏ ਡਿਪੂ ਸੀ, ਹੁਣ ਇੱਕ ਰਹਿ ਗਿਆ ਇਕੱਲਾ। ਏ ਤੇ B 2 ਸੀ। ਤੇਲ ਤਾਂ ਇਹਨਾਂ ਤੋਂ ਪੂਰਾ ਨਹੀਂ ਹੁੰਦਾ। ਬਲਾਡਾ ਡਿਪੂ ਜਮਾ ਸਾਰਾ ਖੜਾ ਹੈਗਾ।
ਤੇ ਜਦੋਂ ਆ ਜਾਂਦੀ ਹੈ ਗੱਡੀ ਇਹ ਤਾਂ ਬੁੜੀਆਂ ਤਾਂ ਥੱਲੇ ਆਉਣ ਤੱਕ ਆ ਜਾਂਦੀਆਂ ਨੇ, ਇਹਨਾਂ ਨੂੰ ਮੌਤ ਦੀ ਕੋਈ ਪਰਵਾਹ ਨਹੀਂ, ਚਾਹੇ ਸਾਰਾ ਦਿਨ ਖੜਾ ਰਹਿਣ, ਪਰ ਇਹਨਾਂ ਨੇ ਜਾਣਾ ਫਰੀ ਵਾਲੀ ਤੇ ਆ। ਲੌਂਕ ਵੀ ਜਾਂਦੀਆਂ ਨੇ, ਪੁੱਛਣਾ ਇਹ ਤਾਂ ਬੁਰਾ ਹਾਲ ਕਰਦੀਆਂ, ਵਿੱਚ ਲੜਦੀਆਂ ਵੀ ਆ। ਕਨੈਕਟਰਾਂ ਨਾਲ ਬਹੁਤ ਬੁਰੀ ਹੁੰਦੀ ਆ। ਚਲੋ ਬਿੱਲ ਵਾਲੀ ਗੱਲ ਆਪਾਂ ਬਾਅਦ ਚੋਂ ਕਰਦੇ ਹਾਂ, ਕਨੈਕਟਰਾਂ ਨਾਲ ਬਹੁਤ ਬੁਰੀ ਹੁੰਦੀ ਆ ਨਾ ਕੁਝ ਲੈਣ ਨੂੰ ਨਾ ਕੁਝ ਦੇਣ ਨੂੰ, ਪੈਰ ਵੜਾਉਣ ਨੂੰ, ਬਸ ਗੱਲ ਪੈਣ ਨੂੰ ਹੈ ਬਸ ਇਹ ਗੱਲਾਂ। ਕੀ ਜਾਂਦੀਆਂ ਨੇ ਜਿਵੇਂ ਇੱਥੋਂ ਚੜ੍ਹਦੀਆਂ ਬਰਨਾਲੇ ਤੋਂ ਫਿਰ ਵਾਪਸ ਆ ਜਾਂਦੀਆਂ ਨੇ। ਉਹ ਦੇਖੋ ਜੀ 195 ਰੁਪਏ ਕਿਰਾਇਆ ਲੱਗਦਾ ਆਪਣਾ ਬਠਿੰਡੇ ਤੋਂ ਲੁਧਿਆਣੇ ਦੇ। ਇਹ ਕੀ ਕਰਦੀਆਂ, ਇਹਨਾਂ ਦਾ ਕਿਹੜਾ ਕੋਈ ਕਿਰਾਇਆ ਲੱਗਣਾ, ਉਹ 'ਚ ਬਹਿ ਜਾਂਦੀਆਂ। ਪਟਿਆਲੇ ਦਾ 230-35 ਰੁਪਏ ਕਿਰਾਇਆ ਲੱਗਦਾ, ਉਹ 'ਚ ਬਹਿ ਕੇ ਦੁਖਨ ਮਾਰਨ ਵਗ ਜਾਂਦੀਆਂ। ਇੱਥੋਂ ਅੰਮ੍ਰਿਤਸਰ ਦਾ 185 ਰੁਪਏ ਕਿ ਲੱਗਦਾ ਗਾ ਕੈਂਚੀਆਂ ਤੋਂ, ਉਹ 'ਚ ਮੁਫਤ ਲੈ ਕੇ ਆਧਾਰ ਕਾਰਡ ਬਹਿ ਜਾਂਦੀਆਂ। ਕਿਹੜਾ ਕੋਈ ਪੈਸੇ ਲੱਗਦੇ, ਬਸ ਸਾਨੂੰ ਇਹ ਜਿਹੜੇ ਫਰੀ ਦੀਆਂ ਚੀਜ਼ਾਂ ਨੇ ਇਹਨਾਂ ਨੇ ਮਾਰਤਾ ਸਭ ਕੁਝ। ਬਿਲਕੁਲ ਸਹੀ ਗੱਲ ਆ ਬਾਈ ਦੀ। ਗੱਡੀ ਤਾਂ ਸਾਡੀ ਕੰਪਨੀ ਦੀ ਖੜੀ ਆ, ਜਿਹੜੇ ਬੇਰੁਜ਼ਗਾਰ ਹੋਏ ਫਿਰਦੇ ਬੰਦੇ ਅਸੀਂ। ਕਿਹੜੀ ਕੰਪਨੀ? ਔਰਬਿਟ। ਹਾਂ 400 ਨਵੀਂ ਗੱਡੀ ਖੜੀ ਆ 2022 ਮਾਡਲ, ਇਹ ਆਧਾਰ ਕਾਰਡ ਦੇ ਕਾਰਨ ਉਹ ਤੇਲ ਵੀ ਨਹੀਂ ਪੂਰਾ ਕਰ ਰਹੀਆਂ। ਕੀ ਲੱਗਦਾ ਸਰਕਾਰ ਦੇ ਆਉਣ ਦੇ ਨਾਲ ਕਿੰਨਾ ਕਿਹੜਾ ਪੰਜਾਬ ਨੂੰ ਘਾਟਾ ਪਿਆ? ਸਰਕਾਰ ਆਉਣ ਦੇ ਨਾਲ ਹੋਰ ਗਰੀਬੀ ਆਊਗੀ, ਇਹ ਨਹੀਂ ਹੈ ਵੀ ਕੋਈ ਜਾਣ ਕੇ ਕੋਈ ਰਾਹਤ ਮਿਲੂ, ਗਰੀਬੀ ਹੋਰ ਆਊਗੀ ਇਹਦੇ ਨਾਲ। ਹਾਂ ਇਹ ਕੱਲੀਆਂ ਆਉਂਦੀਆਂ ਵੋਟਾਂ ਦੀ ਖਾਤਰ ਐਵੇਂ ਸ਼ੋਸ਼ੇ ਛੱਡ ਜਾਂਦੇ ਆ ਲੋਕ, ਉਹਦੇ ਪੱਕੇ ਹੋ ਜਾਂਦੇ ਆ, ਪਰ ਇਹਨਾਂ ਤੋਂ ਹੋਣਾ ਕੁਛ ਨਹੀਂ। ਭਗਵੰਤ ਮਾਨ ਤਾਂ ਕਹਿੰਦਾ ਮੈਂ ਮਹਿੰਦਰ ਮਾਸਟਰ ਦਾ ਮੁੰਡਾ ਤੁਹਾਡੇ ਵਰਗਾ। ਉਹ ਤਾਂ ਜੀ ਹੁਣ ਪਹਿਲਾਂ ਕਹਿੰਦਾ ਸੀ, ਹੁਣ ਤਾਂ ਕੋਈ ਮਹਿੰਦਰ ਮਾਸਟਰ ਦਾ ਮੁੰਡਾ ਨਹੀਂ, ਹੁਣ ਤਾਂ ਕੁਰਸੀ ਤੇ ਬਹਿ ਗਿਆ, ਕੋਈ ਮਹਿੰਦਰ ਮਾਸਟਰ ਦਾ ਮੁੰਡਾ ਨਹੀਂ ਰਹਿੰਦਾ ਉੱਥੇ। ਉਦੋਂ ਪਹਿਲਾਂ ਦੀਆਂ ਗੱਲਾਂ ਸੀ ਜੀ, ਜਿਹੜਾ ਕੰਮ ਸੀ ਬਣ ਗਿਆ। ਹੁਣ ਤਾਂ ਕਿਸੇ ਨੂੰ ਨਹੀਂ ਪੁੱਛਦਾ ਕੋਈ ਉੱਥੇ। ਮਾਤਾ ਤੂੰ ਕਿਵੇਂ ਘੁੰਡ ਕੱਢੀ ਖੜੀ ਆ? ਇੱਕ ਮਿੰਟ ਆਪਾਂ ਫੇਰ ਕਰਦੇ ਆਂ ਗੱਲ। ਅੱਛਾ ਘੁੰਡ ਕੱਢਣ ਵਾਲੀ ਹੈਗੀ। ਕਿੰਨਾ ਕੁ ਬਿੱਲ ਆ ਗਿਆ ਤੁਹਾਨੂੰ? ਇਹ ਬਿੱਲ ਇੰਨਾ ਆਇਆ, ਇਹ ਵੇਖ ਲਓ। ਅਸੀਂ ਤਾਂ ਅਨਪੜ੍ਹ ਹੈਗੇ, ਮਿਹਨਤ ਕਰਦੇ ਆ, ਕੱਖ ਪੱਠਾ ਕੋਈ ਮਾੜਾ ਮੋਟਾ ਰੱਖਦੇ ਆ। ਇੱਕ ਮਿੰਟ ਇਹਨਾਂ ਦਾ ਬਿੱਲ ਦੇਖਦੇ ਆ ਕਿੰਨਾ ਕੁ ਆ ਗਿਆ। ਹਾਂ ਇਹਨਾਂ ਨੂੰ ਵੀ 4000 ਕੁਛ ਰੁਪਏ ਆਇਆ ਹੋਇਆ ਬਿੱਲ। ਹੁਣ ਪਹਿਲਾਂ ਵੀ ਆਏ ਸੀਗੇ ਕੁਛ, ਹੁਣ ਵੀ ਆਇਆ। ਤੇ 2 ਪੱਖੇ ਚੱਲ ਦੇਣ ਤੇ ਬਸ 1-2 ਬਲਬ ਚੱਲ ਦੇਣ, ਕੁਛ ਨਹੀਂ ਚੱਲਦਾ, ਜਾ ਕੇ ਵੇਖਿਆ ਜਾਵੇ। ਤੇ ਇਹਨਾਂ ਨਾਲ ਬਿੱਲ ਦੇਤਾ, ਅਸੀਂ ਵੀ ਕਿੱਥੋਂ ਦੇਈਏ? ਖੱਬਲ ਘਾਹ ਵੱਢ ਕੇ ਤੇ ਦਿਹਾੜੀ ਕਰਕੇ ਰੋਟੀ ਲੰਘਾਉਂਦੇ ਆ। ਬੱਚੇ ਛੋਟੇ ਛੋਟੇ ਹੈਗੇ, ਆਖਿਆ ਜਾਵੇ ਗੌਰਮੈਂਟ ਨੂੰ ਸਾਡਾ ਹੱਲ ਕਰਨਗੇ, ਵੋਟਾਂ ਪਾਵਾਂਗੇ, ਨਹੀਂ ਤਾਂ ਪਾਉਂਦੇ ਹੀ ਨਹੀਂ। ਸਾਡੇ ਕੋਲ ਤਾਂ ਇਹ ਬੇਨਤੀ ਹੈਗੀ। ਤੁਸੀਂ ਆਹ ਦੇਖੋ ਜੀ, ਜਿੱਦਾਂ ਦੇ ਮੀਟਰ ਲੱਗਿਆ ਮੇਰੇ ਕਿਤੇ ਬਿੱਲ ਨਹੀਂ ਆਇਆ। ਪਹਿਲਾਂ ਕਾਲੀ ਸਰਕਾਰ ਸੀ, ਉਦੋਂ ਬਾਅਦ ਕਾਂਗਰਸ ਸੀ, ਪੂਰਾ ਬਿੱਲ ਨਹੀਂ ਆਇਆ ਕਿਤੇ ਵੀ। 200-150 ਰੁਪਇਆ ਮਿਹਨਤ 'ਚ ਹੀ ਰਹਿੰਦਾ ਸੀ। ਆ ਪਹਿਲੀ ਵਾਰ 3000 ਰੁਪਇਆ ਆਇਆ। ਕਿੰਨਾ ਬਿੱਲ ਆ ਗਿਆ? 3000। ਹਾਂ ਕਿਤੇ ਅੱਗੇ ਜਮੀ ਨਹੀਂ ਆਇਆ ਸੀ। ਇੱਕ ਬਾਹਾਂ ਟੁੱਟੀਆਂ ਦੋਵੇਂ, ਨਿਗਾਹ ਬਣਵਾਈ ਵੀ, ਕੰਮ ਧੰਦਾ ਹੁੰਦਾ ਨਹੀਂ ਕੋਈ ਵੀ। ਅੱਜ ਬਾਹਾਂ ਦਾ ਦੋਵਾਂ ਦਾ ਬੁਰਾ ਹਾਲ, ਦਿਹਾੜੀ ਦੂੜੀ ਨਹੀਂ। ਤੁਹਾਨੂੰ ਵੀ ਆਇਆ ਬਿੱਲ? ਹਾਂਜੀ 15000। 15000 ਕੰਮ ਕੀ ਕਰਦੇ ਹੋ? ਦਿਹਾੜੀ ਮਿਹਨਤੀ ਬਸ, ਹੁਣ ਤਾਂ ਦਿਹਾੜੀ ਮਿਹਨਤ ਵੀ ਨਹੀਂ, ਜਿਹੜਾ ਗੋਡੇ ਆਪਰੇਸ਼ਨ ਕਰਾਇਆ ਘਰੇ ਬੈਠੇ ਹੋਰ ਐਂ ਕਰਦਾ ਵੀ ਸਾਡਾ ਕੋਈ ਹੱਲ ਹੋ ਰਿਹਾ ਜਾਵੇ। 15000 ਕਿੱਥੋਂ ਭਰੀਏ ਹੁਣ? ਗਰੀਬ ਬੰਦੇ ਆ, ਟਾਈਮ ਪਾਸ ਕਰਦੇ ਆ। ਕਿੰਨੀ ਉਮਰ ਆ ਬੇਬੇ? ਉਮਰ ਤੇ ਮੇਰੀ 60 ਤੋਂ ਟੱਪੀ ਹੋਈ ਹੈ। ਦੇਖਾਂ ਤੈਨੂੰ ਕਿੰਨਾ ਬਿੱਲ ਆ ਗਿਆ? ਲਓ ਜੀ 40,722 ਰੁਪਏ। ਆ ਦਿਖਾ ਦੇ। ਇਸ ਤੋਂ ਵੀ ਜ਼ਿਆਦਾ ਪੈ ਗਿਆ। ਹੋਰ ਪਾ ਦਿਓਗਾ। ਲਓ ਜੀ ਹੋਰ ਪਾ ਦਿਓ। ਕਿੰਨਾ ਕੁ ਖੜਾ ਜੀ ਬਿੱਲ? ਪੁਰਾਣਾ ਤਾਂ ਨਹੀਂ ਕਿਤੇ ਹੁਣੀ ਆਇਆ ਇਹ? ਹਾਂ ਹੁਣ ਆਇਆ ਹੁਣ। ਹਾਂ ਕੱਲ ਪਰਸੋਂ ਪੜਾ ਕੇ ਗਿਆ ਹੈਗਾ ਉਹ। ਸਰਕਾਰ ਨੂੰ ਮਿਲੇ ਨਹੀਂ ਕਦੇ? ਇੱਥੇ ਤੁਹਾਡੇ ਪਿੰਡ ਦਾ ਮੁੰਡਾ ਜਾਂਦਾ ਸਰਕਾਰ ਦੇ ਨਾਲ? ਨਹੀਂ ਪੁੱਤ ਮਿਲਦੇ, ਠੀਕ ਹੈ ਨਾ ਆਪਦਾ ਟਾਈਮ ਪਾਸ ਕਰਦੇ ਆ, ਸੂਈਆਂ ਸੱਪਾਂ ਵੇਚ ਕੇ ਆਪਦਾ ਦਿਨ ਲੰਘਾਉਂਦੇ ਆ ਅਸੀਂ। ਤੇ ਹੁਣ ਹੋਰ ਟੋਕਰੀ ਬੁੜੀਆਂ ਵਾਲਾ ਮੇਕਅਪ ਦਾ ਸਮਾਨ ਵੇਚਦੀਆਂ, ਟਾਈਮ ਲੰਘਾਉਂਦੇ ਆ। ਕਿੱਥੋਂ ਭਰੀਏ ਦੱਸੋ ਹੁਣ? ਤੁਹਾਨੂੰ ਵੀ ਆਇਆ ਬਈ ਬਿੱਲ? 15000 ਆਇਆ ਬਈ। 14700 ਕੁਛ ਰੁਪਏ ਹੈ ਜੀ। ਇਹ ਮੇਰਾ 600 ਯੂਨਿਟ ਮੱਛੀ ਸੀ ਪਹਿਲਾਂ, 600 ਕਹਿੰਦੇ ਮਾਫ ਆਊਗੀ, ਮਾਫ ਕਰੀ ਨਹੀਂ ਉਹਨਾਂ ਨੇ। ਦੁਬਾਰੇ ਉਹ 600 ਯੂਨਿਟ ਦਾ ਬਿੱਲ ਆਤਾ। ਪਿਛਲਾ ਬਿੱਲ ਵੀ ਆਇਆ ਪਿਆ, ਹੁਣ ਵਾਲਾ ਵੀ ਆਇਆ ਵਿੱਚ 14600 ਕੁਛ ਰੁਪਏ ਹੈ ਜੀ। ਤੁਹਾਨੂੰ ਬਜ਼ੁਰਗੋ ਆਇਆ ਕੋਈ ਬਿੱਲ? ਕਿੰਨਾ ਆ ਗਿਆ? ਆ ਦੇਖਿਓ ਕਿੰਨਾ ਆਇਆ ਇਹਨਾਂ ਨੂੰ ਜੀ 10000 ਦੇ ਨੇੜੇ ਬਿੱਲ ਆਇਆ ਹੈਗਾ। ਇਹ 9622 ਰੁਪਏ ਬਿੱਲ ਆ ਇਹਨਾਂ ਨੂੰ। ਮੈਂ ਅੱਜ ਇਸੇ ਕਰਕੇ ਇੱਥੇ ਖੜਾ ਪਿੰਡ ਦੇ ਵਿੱਚ। ਕੰਮ ਹੋਰ ਬਥੇਰੇ ਹੁੰਦੇ ਨੇ, ਪਰ ਇਹਨਾਂ ਲੋਕਾਂ ਦੇ ਨਾਲ ਜਿਹੜੀ ਗੱਲਬਾਤ ਕਰਨੀ ਆ, ਉਹ ਗੱਲਬਾਤ ਜ਼ਰੂਰੀ ਆ ਕਿ ਸਰਕਾਰ ਦੇ ਕੰਨਾਂ ਤੱਕ ਜਿਹੜੀ ਇਹ ਆਵਾਜ਼ ਆ ਉਹ ਪਹੁੰਚ ਸਕੇ। ਜਦੋਂ ਕਿਸੇ ਵੀ ਅਦਾਰੇ, ਕਿਸੇ ਵੀ ਕੰਪਨੀ ਦੇ ਨਾਲ ਗੱਲ ਕਰਦੇ ਆ ਤਾਂ ਉਹ ਕਹਿੰਦੇ ਸਾਨੂੰ ਮੁਫਤ ਵਾਲੀਆਂ ਚੀਜ਼ਾਂ ਨੇ ਮਾਰਤਾ। ਜਿਵੇਂ ਬਾਈ ਨੇ ਦੱਸਿਆ ਕਿ ਅਸੀਂ ਔਰਬਿਟ ਦੇ ਵਿੱਚ ਕੰਮ ਕਰਦੇ ਸੀ ਤਾਂ ਸਾਡੀ ਜਿਹੜੀ ਕੰਪਨੀ ਆ ਉਹ ਖੂੰਜੇ ਲੱਗ ਗਈ ਤੇ ਅਸੀਂ ਸਾਰੇ ਦੇ ਸਾਰੇ ਜਿਹੜੇ ਬੇਰੁਜ਼ਗਾਰ ਹੋ ਗਏ। ਆਧਾਰ ਕਾਰਡ ਵਾਲੀਆਂ ਬੱਸਾਂ ਚੱਲੀਆਂ, ਆਧਾਰ ਕਾਰਡ ਤੇ ਸਫ਼ਰ ਫ੍ਰੀ ਹੋਇਆ, ਪਰ ਉਸ ਤੋਂ ਬਾਅਦ ਸਰਕਾਰ ਨੇ ਕਿਹਾ ਕਿ ਅਸੀਂ 600 ਜਿਹੜੀ ਯੂਨਿਟ ਆ ਉਹ ਮਾਫ ਕਰਾਂਗੇ। 600 ਯੂਨਿਟ ਤੱਕ ਦਾ ਕੋਈ ਬਿੱਲ ਨਹੀਂ ਆਊਗਾ
ਤੇ ਇੱਥੇ ਕਈਆਂ ਦੀ 300 ਯੂਨਿਟ ਮੱਚੀ ਆ, ਕਈਆਂ ਦੀ 400 ਯੂਨਿਟ ਮੱਚੀ ਆ। ਹਲਕਾ ਭਦੌੜ ਦਾ ਪਿੰਡ ਭਗਤਪੁਰਾ ਮੋੜ ਆ। ਅਜਿਹੇ ਪਤਾ ਨਹੀਂ ਕਿੰਨੇ ਕੁ ਪਿੰਡ ਹੋਣੇ ਆ ਜਿਹੜੇ ਪਿੰਡਾਂ ਦੇ ਵਿੱਚ ਇਹ ਬਿੱਲ ਆ ਜਿਹੜਾ ਧੜੱਲੇਦਾਰ ਆ ਰਿਹਾ ਗਾ, ਜਿਹੜਾ ਕਿ ਬਿੱਲ ਦੀਆਂ ਜਿਹੜੀਆਂ ਰਕਮਾਂ ਨੇ, ਕੀਮਤਾਂ ਨੇ ਜਿਹੜੀਆਂ ਵੱਧ ਚੜ੍ਹ ਕੇ ਆ ਰਹੀਆਂ ਨੇ। ਕਿਸੇ ਨੂੰ ਮਰਜ਼ੀ ਪੁੱਛ ਲਈਏ ਇਸ ਪਿੰਡ ਦੇ ਵਿੱਚ ਵੀ ਕਿੰਨਾ ਬਿੱਲ ਆਇਆ, ਕਿਸੇ ਨੂੰ 10,000, ਕਿਸੇ ਨੂੰ 5,000, ਕਿਸੇ ਨੂੰ 40,000 ਤੇ ਕਿਸੇ ਨੂੰ 20,000। ਇਹ ਤਸਵੀਰ ਇਸ ਪਿੰਡ ਦੀ ਆ, ਭਗਤਪੁਰਾ ਮੋੜ ਦੀ ਤਸਵੀਰ ਆ। ਅਸੀਂ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਖੜੇ ਆ। ਗੁਰਦੁਆਰਾ ਸਾਹਿਬ ਦੇ ਵਿੱਚ ਖੜ ਕੇ ਮੈਨੂੰ ਨਹੀਂ ਲੱਗਦਾ ਕਿ ਕੋਈ ਬੰਦਾ ਝੂਠ ਬੋਲਦਾ ਹੋਊਗਾ, ਕਿਉਂਕਿ ਸਾਹਮਣੇ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਕਿ ਭੀੜ ਪਈ ਆ ਇਸ ਦਰਬਾਰ ਸਾਹਿਬ ਦੇ ਅੰਦਰ। ਤੇ ਜਿਹੜੇ ਇੱਥੇ ਲੋਕ ਪਹੁੰਚੇ ਨੇ ਉਹ ਲੋਕ ਇਹ ਕਹਿ ਰਹੇ ਨੇ ਕਿ ਸਾਡੇ ਨਾਲ ਧੋਖਾ ਹੋਇਆ, ਸਾਡੇ ਨਾਲ ਫਰੇਬ ਹੋਇਆ। ਬਾਈ ਤੁਸੀਂ ਕਾਫੀ ਰਸੀਤਾਂ ਚੱਕੀ ਫਿਰਦੇ ਹੋ, ਕੀ ਆ ਇਹਦਾ? ਦੇਖੋ ਜੀ 48,640 ਰੁਪਏ ਜੀ। ਤੁਹਾਨੂੰ 48,000 ਪੂਰਾ ਅੱਧਾ ਲੱਖ ਆ ਗਿਆ? ਅੱਧਾ ਲੱਖ ਰੁਪਏ ਆ ਗਿਆ ਜੀ। ਦੱਸੋ ਇਹਦਾ ਕੀ ਇਹਦਾ ਕੋਈ ਮਸਲਾ ਹੱਲ ਕਰੀਏ। ਦਿਹਾੜੀ ਮਜ਼ਦੂਰ ਮਿਹਨਤ ਕਰਦੇ ਆ ਜੀ, ਮੰਨ ਕੇ ਚੱਲੋ ਵੀ ਇੱਕ ਮਹੀਂ ਸਾਡੀ ਮਰ ਗਈ, ਐ ਮੰਨ ਲਓ ਤੁਸੀਂ। ਦੱਸੋ ਇਹਦਾ ਮਸਲਾ ਇਹਦਾ ਕੀ ਹੱਲ ਹੋਣਾ ਚਾਹੀਦਾ ਜੀ। ਮੁੱਖ ਮੰਤਰੀ ਨੂੰ ਕਹਿ ਦਿਓ ਵੀ ਇੱਕ ਮੱਝ ਲੈ ਦੇ ਸਾਨੂੰ। ਉਹ ਤਾਂ ਸਾਡੇ ਕੋਲੋਂ ਖੋਈ ਜਾਂਦਾ ਜੀ, ਉਹਨਾਂ ਨੇ ਸਾਨੂੰ ਕੀ ਦੇਣੀ ਆ? ਵੀ ਰੁਜ਼ਗਾਰ ਬੰਦਿਆਂ ਦਿਹਾੜੀ ਮਿਹਨਤ ਕਰ ਰਹੇ। ਦੱਸੋ ਇਹਦਾ ਮਸਲਾ ਹੁਣ ਕੀ ਹੱਲ ਹੋਣਾ ਚਾਹੀਦਾ? ਕਿਆ ਇਹਨੂੰ ਕਰਾਂ, ਕਿੱਥੋਂ ਭਰਾਂਗੇ ਜੀ? ਇਹ ਤਾਂ ਹੁਣ ਹੱਲ ਭਗਵੰਤ ਮਾਨ ਜੀ ਦੱਸਣਗੇ, ਪੰਜਾਬ ਦੇ ਮੁੱਖ ਮੰਤਰੀ ਨੇ, ਜਾਂ ਕੇਜਰੀਵਾਲ ਜੀ ਦੱਸਣਗੇ, ਜਿਹੜੇ ਪੰਜਾਬ 'ਚ ਆ ਕੇ ਕਹਿੰਦੇ ਬੁੜੀਆਂ ਨੂੰ 1000 ਰੁਪਇਆ ਮਿਲੂਗਾ। ਕਾਹਨੂੰ ਕੁਛ ਨਹੀਂ, ਕੋਈ ਕਿਸੇ ਨੂੰ ਦਿੰਦੇ ਨਹੀਂ ਜੀ, ਬਿਲਕੁਲ ਨਹੀਂ ਦੇ ਰਹੇ ਜੀ। ਝੂਠੇ ਵਾਅਦੇ ਇਹਨਾਂ ਦੇ ਸਰਕਾਰਾਂ ਦੇ। ਅਜੇ ਇਸ ਵੇਲੇ ਕਾਲੀ ਸਰਕਾਰ ਸਾਨੂੰ ਬਹੁਤ ਵਧੀਆ ਰਹੀ ਹੈ ਜੀ। ਕਾਲੀ ਸਰਕਾਰ ਦਾ ਰਾਜ ਨਹੀਂ ਹੈਗਾ। ਕਾਲੀ ਸਰਕਾਰ ਤਾਂ ਰਾਜ ਬਹੁਤ ਵਧੀਆ ਸੀ, ਤੂੰ 100 ਗੁਣੇ ਚੰਗਾ ਸੀਗਾ। ਉਹ ਗੱਲ ਵੀ ਸੁਣਦੇ ਸੀ, ਚਾਹੇ ਕਿਵੇਂ ਸੀ। ਆਮ ਜੱਟਾਂ ਵਾਸਤੇ, ਛੋਟੇ ਲੋਕਾਂ ਵਾਸਤੇ ਬਹੁਤ ਵਧੀਆ ਚੀਜ਼ ਸੀ। ਇਹਨਾਂ ਨੇ ਤਾਂ ਜਮਾ ਬੇੜਾ ਵਾਹ ਕੇ ਰੱਖਿਆ। ਬਦਲਾਅ ਦੇ ਨਾਂ ਤੇ ਵੋਟਾਂ ਤੁਸੀਂ ਪਾਈਆਂ ਹੋਣੀਆਂ ਸਾਰਿਆਂ ਨੇ। ਠੱਗੀ ਮਾਰ ਕੇ ਲੈ ਗਏ ਲੋਕਾਂ ਨਾਲ, ਬਸ ਠੱਗੀ ਵੱਜ ਗਈ। ਲੋਕ ਲੁੱਟੇ ਮਹਿਸੂਸ ਕਰ ਰਹੇ ਆ ਆਪ ਨੂੰ। ਕਣਕ ਵੀ ਨਹੀਂ ਮਿਲਦੀ, ਕਣਕ ਵੀ ਮਿਲਦੀ ਨਹੀਂ। ਮੁਫਤ ਵਾਲੀ ਮਿਲਦੀ ਹੈ, ਦੂਜੀ ਮਿਲਣੀ ਬੰਦ ਕਰਤੀ। ਜਿਹੜੀ 2 ਰੁਪਏ ਕਿਲੋ ਵਾਲੀ ਆਉਂਦੀ ਸੀ ਉਹ ਆਈ ਨਹੀਂ ਹੈਗੀ। ਹਾਂਜੀ ਪਹਿਲਾਂ ਫਰੀ ਮਿਲਦੀ ਰਹੀ ਹੈ। ਹਾਂ 30 ਕਿਲੋ ਵਾਲੀ 30 ਕਿਲੋ ਮਿਲਦੀ ਸੀ ਮੈਂਬਰ ਨੂੰ। ਹਾਂਜੀ ਉਹ ਵੀ ਬੰਦ ਕਰਤੀ ਜੀ। ਤਹਿਸੀਲਦਾਰ ਦੇ ਬਾਗ ਜੋ ਕੋਈ ਬੰਦਾ ਕੌਣ ਕਹੇ ਵੀ ਮੈਂ ਮੁਫਤ ਕੰਮ ਕਰਾ ਕੇ ਲਿਆ, ਕੋਈ ਨਹੀਂ। ਅਸੀਂ ਵਸੀਅਤ ਕਰਾਉਣੀ ਸੀਗੀ, ਇਹੋ ਜਿਹੇ ਚਮਚੇ ਰੱਖੇ ਹੋਏ ਮੂਹਰੇ। ਮੇਰੀ ਭੂਆ ਦੇ ਮਾੜੀ 6 ਵੱਜ ਗਈ ਸੀਗੀ, ਉਹਦੇ ਨਾਲ ਥੋੜਾ ਜ਼ਮੀਨ ਸੀਗੀ 11-12 ਕਨਾਲਾਂ। ਅਸੀਂ ਮੈਂ ਕਿਹਾ ਚੱਲ ਰਜਿਸਟਰਡ ਵਸੀਅਤ ਕਰਾ ਲੈਂਦੇ ਹਾਂ। ਚਲੋ ਜੀ ਬਾਗੇ, ਉਹਦੇ ਮਾੜੀ 6 ਵਜੇ ਥੋੜੀ ਬੋਲਦੀ ਘੱਟ ਸੀ। ਚਲੋ ਉਹ ਕਹਿੰਦੇ ਵੀ ਇਹਦੀ ਨਹੀਂ ਹੋਣੀ। ਮੈਂ ਕਿਹਾ ਯਾਰ ਇਹ ਤਾਂ ਕੰਮ ਖਰਾਬ ਹੋ ਜੂ। ਮੈਂ ਕਿਹਾ ਮੇਰੇ ਭੂਆ ਦੇ ਮੁੰਡਿਆਂ ਨੂੰ ਚੜ੍ਹ ਜੂ ਵੀ ਤੁਸੀਂ ਤਾਂ ਕੰਮ ਸਾਡਾ ਆਹੀ ਜ਼ਮੀਨ ਆ ਸਾਡੇ ਕੋਲ ਥੋੜੀ। ਮੁੜ ਕੇ 10,000 ਰੁਪਇਆ ਲੈ ਕੇ ਸਾਡੇ ਨਾਲ ਵਸੀਅਤ ਕਰ ਦਿੰਦੇ ਆ। 10,000 ਰੁਪਇਆ ਲੈ ਕੇ ਭੂਆ ਬੋਲਣ ਲੱਗ ਗਈ। ਹਾਂ ਉਦੋਂ ਭੂਆ ਵੀ ਬੋਲਣ ਲੱਗ ਗਈ, ਤੁਰਨ ਵੀ ਲੱਗ ਗਈ, ਤੁਰ ਕੇ ਅੰਦਰ ਫੋਟੋ ਵੀ ਖਿੱਚ ਕੇ ਵਸੀਅਤ ਵੀ ਹੋ ਗਈ, ਸਾਰਾ ਕੁਝ। ਆਹ ਹਾਲ ਹੈ ਸਰਕਾਰਾਂ ਦੇ। ਬਿਲਕੁਲ ਉਹ ਵੱਧ ਗਿਆ ਕੰਮ। ਇਹ ਤਸਵੀਰ ਵਸੀਅਤ ਤੇ ਲੱਗਿਆ ਹੈਗਾ 10,000 ਰੁਪਇਆ ਉਹਨਾਂ ਨੇ ਉਹ ਲਿਆ, ਲੈ ਲਿਆ 20,000 ਰੁਪਇਆ ਲੱਗ ਗਿਆ। 6500 ਰੁਪਏ ਦਾ 5-4,000 ਰੁਪਇਆ ਖਾਣ ਪੀਣ ਵਾਲਿਆਂ ਨੂੰ ਵੀ ਦਿੱਤਾ ਹੋਊ ਵੀ ਚਲੋ ਯਾਰ ਤੁਸੀਂ ਚਾਹ ਪੀ ਲਓ, ਜਾਂ ਗੱਡੀ ਗੁੱਡੀ ਲੈ ਕੇ ਗਏ 15-25 ਤੇ 25-30,000 ਰੁਪਏ 'ਚ ਕੰਮ ਪੈ ਗਿਆ ਸਾਨੂੰ। ਇਹ ਨਿੱਕਾ ਜਿਹਾ ਨਾਲੇ ਸਾਡੀ ਸਗੀ ਭੂਆ ਸੀ, ਕੋਈ ਆਪਾਂ ਗਲਤ ਨਹੀਂ ਸੀ ਕਰਾ ਰਹੇ। ਪਿੰਡ ਦਾ ਨੰਬਰਦਾਰ ਨਾਲ ਸੀ, ਸਭ ਕੁਝ ਸੀ, ਪਰ ਨਹੀਂ ਕਹਿੰਦੇ ਹੋਣਾ ਹੀ ਨਹੀਂ ਤੁਹਾਡਾ, ਇਹ ਕਾਮਲੀ ਹੈ ਜੀ ਫਲਾਨਾ ਟਾਈਮ। ਜਦੋਂ ਪੈਸੇ ਦੇ ਤੇ ਫਿਰ ਕੋਈ ਕਾਮਲਾ ਨਹੀਂ, ਕੋਈ ਕੁਛ ਨਹੀਂ ਕਰਤੀ। ਤੁਹਾਨੂੰ ਬਿੱਲ ਆਇਆ ਹੈਗਾ ਇੱਕ ਵੀਡੀਓ, ਮੈਨੂੰ ਆ ਯਾਦ ਆ ਗਿਆ ਹੁਣ ਖੜੇ ਖੜੇ ਨੂੰ। ਇੱਕ ਵੀਡੀਓ ਦੇਖੀ ਹੋਣੀ ਕੱਲ ਸਾਰਿਆਂ ਨੇ ਵਾਇਰਲ ਹੋਈ ਹੈਗੀ, ਦੇਖੀ ਆ ਸਾਰਿਆਂ ਨੇ ਵੀਡੀਓ ਉਹ ਇੱਕ? ਹਾਂਜੀ ਸਾਨੂੰ ਵੀ ਆ ਗਿਆ ਜੀ। ਕਿੰਨਾ ਆ ਗਿਆ ਤੁਹਾਨੂੰ? ਆ ਗਿਆ ਸਾਨੂੰ ਮਾਫ ਸੀਗਾ BPL ਕਰਕੇ। ਹਾਂ ਤੇ ਹੁਣ ਸਾਨੂੰ ਇਹ 3-4 ਮਹੀਨੇ ਆ ਗਏ, ਮੁੜ ਕੇ ਫਿਰ ਉਹਨੇ ਹੀ ਆਈ ਜਾਂਦਾ। ਮਾਫ ਕਰਕੇ ਮਗਰੋਂ ਫੇਰ ਲੈ ਜਾਂਦੇ ਨੇ। ਮੈਂ ਬਿਮਾਰ ਰਹਿਣਾ, ਡੱਬੀ ਜੀ ਪਾਈ ਆ ਮੇਰੇ ਪੇਟ ਜੀ, ਬਣਾਓ ਰਿਆ ਤਾਂ ਤੇ ਹੁਣ ਭਰੀਏ ਕਿੱਥੋਂ? ਮਾਫੀ ਦੇ ਕੇ ਲੋਕਾਂ ਨੂੰ ਤਾਂ ਲੁੱਟ ਲਾ ਕੇ ਨਾ। ਤੁਹਾਨੂੰ ਵੀ ਆਇਆ ਸੀ ਬਿੱਲ, ਤੁਸੀਂ ਕਹਿੰਦੇ ਸੀ? ਅੱਛਾ ਇਹ ਜਦੋਂ ਆਉਂਦਾ ਨਾ ਬਿੱਲ, ਹਾਂਜੀ ਹਾਂ, ਜਦੋਂ ਬਿੱਲ ਆਉਂਦਾ ਅੱਧੇ ਬੰਦੇ ਤਾਂ ਉਹੀ ਦੌਰਾ ਪੈ ਕੇ ਮਰ ਜਾਂਦੇ ਨੇ। ਕਿਸੇ ਨੂੰ ਜਿਹਨੂੰ 200-300 ਰੁਪਈਆ ਦਿਹਾੜੀ ਹੈ, ਉਹਨੂੰ 40,000 ਤੋਂ ਘੱਟ ਬਿੱਲ ਆਉਂਦਾ ਨਹੀਂ। ਉਹ ਅੱਧਿਆਂ ਦਾ ਉਹੀ ਅਟੈਕ ਹੋ ਜਾਂਦਾ, ਕਈ ਉਹੀ ਮਰਨ ਵਾਲੀ ਹੋ ਜਾਂਦੇ ਆ ਵੀ ਹੁਣ ਕਿੱਥੋਂ ਭਰਾਂਗੇ। ਜੇ ਨਹੀਂ ਭਰਦੇ ਤਾਂ ਉਹ ਲਾ ਕੇ ਲੈ ਜਾਂਦੇ ਆ ਵੀ ਮੀਟਰ ਲਾਉਣੇ ਆ। ਅਗਲਾ ਫਿਰ ਕੀ ਕਰੇ ਜੀ? ਇਹਨਾਂ ਨੇ ਤਾਂ ਇਹ ਦੇਖੋ ਕੋਈ ਸਮਝ ਨਹੀਂ ਆਉਂਦੀ ਸਾਰੀ ਦੁਨੀਆ ਨੂੰ। ਜਿਹੜੇ ਆਗੂਕਾਰ ਹੈ ਉਲਝਾਅ 'ਚ ਪਾਈ ਫਿਰਦੇ ਆ ਵੀ ਇਹ ਦੁਨੀਆ ਨਾਲ, ਪਬਲਿਕ ਨਾਲ ਕਿਉਂ ਠੱਗੀ ਮਾਰਦੇ ਆ। ਪਹਿਲਾਂ 1000 ਰੁਪਈਆ ਕਿਹਾ ਸੀ, ਕਹਿੰਦਾ ਲੱਗਾ ਮਹਿਲਾ, ਜਿਹੜੀ ਮਹਿਲਾ ਸਾਨੂੰ ਤਾਂ ਪਤਾ ਨਹੀਂ, ਬੁੜੀਆਂ ਨੂੰ
ਬਈ ਬੁੜੀਆਂ ਨੂੰ 1000 ਰੁਪਈਆ ਮਹੀਨੇ ਦਾ ਮਿਲਿਆ ਕਰੂਗਾ ਨਾ, ਤੇ ਉਹ ਮਿਲਿਆ ਇਹਨਾਂ ਨੇ ਪੰਜੀ ਨਹੀਂ ਦਿੱਤੀ। ਕਿਸੇ ਨੂੰ 50,000, ਕਿਸੇ ਨੂੰ 60,000, ਕਿਸੇ ਨੂੰ 40,000 ਰੁਪਏ ਤੋਂ ਬਿੱਲ ਘੱਟ ਨਹੀਂ। ਅੱਧੇ ਬੰਦੇ ਤਾਂ ਉਦੋਂ ਹੀ ਦਿਲ ਛੱਡ ਜਾਂਦੇ ਆ ਵੀ ਹੁਣ ਕਿਵੇਂ ਕੀ ਬਣੂ। ਜੇ ਨਹੀਂ ਬਿੱਲ ਭਰਦੇ ਤਾਂ ਉਹ ਮੀਟਰ ਪੱਟ ਕੇ ਲੈ ਜਾਂਦੇ ਆ, ਜੇ ਕੁੰਡੀ ਲਾਉਂਦੇ ਆ ਤਾਂ ਦੂਏ ਤੀਏ ਦਿਨ ਆਉਂਦੇ ਆ ਉਹ ਤਾਰਾਂ ਲਾ ਕੇ ਲੈ ਜਾਂਦੇ ਆ। ਵੀ ਲੋਕ ਇਹ ਇੰਨੇ ਪਰੇਸ਼ਾਨ, ਇਹਨਾਂ ਲੋਕਾਂ ਨੂੰ ਠੱਗੀ ਕਿਉਂ ਮਾਰਦੇ ਆ ਤੇ ਕਿਉਂ ਇੰਨੇ ਇਹ ਕਰਦੇ ਆ। 420 ਕੋਈ ਵੀ ਬਾਂਝੇ 420 ਤੋਂ ਬਿਨਾਂ ਇਹਨਾਂ ਤੋਂ ਰਿਹਾ ਹੀ ਨਹੀਂ ਜਾਂਦਾ। ਵੀ ਮਹਿਲ ਉਸਰੇ ਪਏ ਆ, ਤੂੰ ਗਰੀਬਾਂ ਕਿੰਨੀ ਤੇ ਨਿਗਾਹ ਮਾਰੋ ਮਾੜੀ ਮੋਟੀ, ਵੀ ਇਹਨਾਂ ਤੋਂ ਕਿੱਥੋਂ ਭਰਨ ਵੀ ਬਿੱਲ। ਤੁਹਾਡਾ ਐਮਐਲਏ ਤਾਂ ਆਪ ਗਰੀਬ ਆ, ਉਹ ਕਹਿੰਦਾ ਮੈਂ ਤਾਂ ਆਪ ਆਮ ਘਰ ਚੋਂ ਉੱਠਿਆ ਮੋਬਾਈਲ ਵੇਚਦਾ ਰਿਹਾ, ਕਹਿੰਦਾ ਮੈਂ। ਸਾਨੂੰ ਜੀ ਅਸੀਂ ਕੋਈ ਪੜ੍ਹੇ ਲਿਖੇ ਤਾਂ ਬੰਦੇ ਹੈ ਨਹੀਂ, ਸਾਨੂੰ ਤਾਂ ਇੰਨਾ ਪਤਾ ਨਹੀਂ। ਜਦੋਂ ਅਸੀਂ ਤਾਂ ਆਏ ਆ ਵੀ ਜਦੋਂ ਦੁਨੀਆ ਕਹਿ ਦਿੰਦੀ ਆ ਵੀ ਐਕਟੀ ਇਹਨੂੰ ਝਾੜੂ ਵਾਲੇ ਨੂੰ ਦੇਖੀਏ ਵੀ ਕੀ ਕਰਦਾ ਹੈ। ਝਾੜੂ ਵਾਲੇ ਕੰਨੀ ਸਾਰਾ ਮੁਲਕ ਹੀ ਹੋ ਗਿਆ। ਉਹਨੂੰ ਹਾਂਜੀ ਉਹਨੂੰ ਜਿਤਾਤਾ, ਉਹ ਪਤੰਦਰ 50,000 ਤੋਂ ਕਿਸੇ ਨੂੰ ਬਿੱਲ ਹੀ ਨਹੀਂ ਘੱਟ ਭੇਜਦਾ। ਆ ਗਿਆ ਨਜ਼ਾਰਾ ਦੇਖ ਕੇ, ਬਦਲਾਅ ਆ ਗਿਆ ਪੂਰਾ। ਨਜ਼ਾਰਾ ਤਾਂ ਹੁਣ ਆਪ ਹੀ ਆਈ ਜਾਂਦਾ। ਹੁਣ ਬਿੱਲ ਤਾਂ ਭਰੇ ਨਹੀਂ ਜਾਂਦੇ ਕਿ ਨਾ, ਬਿੱਲ ਤਾਂ ਮਾਫ ਕਰਾਓ ਨਾ। ਹੁਣ ਗੱਲ ਕੀ ਕਰਦੇ ਹੋ ਜਦੋਂ ਖੁੰਡ ਤੇ ਬੈਠਦੇ ਹੋ? ਪਹਿਲਾਂ ਤਾਂ ਚਲੋ ਗੱਲ ਹੁੰਦੀ ਸੀ ਵੀ ਆਹ ਮੱਝ ਖਰੀਦ ਲਈ, ਆਹ ਕੱਟਾ ਖਰੀਦ ਲਿਆ, ਵੇਚਤਾ। ਹੁਣ ਕੀ ਗੱਲਾਂ ਕਰਦੇ ਹੋ? ਹੁਣ ਕਹਿੰਦੇ ਵੀ ਇਹਨੂੰ ਗਾਹਾਂ ਵਾਸਤੇ ਨੂੰ ਭਾਈ ਜਾਵਾਂ ਵੋਟ ਨਹੀਂ ਪਾਉਣੀ। ਯਾਰ ਸਿੱਧੀ ਗੱਲ ਹੈ, ਇਹਦੇ 'ਚ ਕੀ ਆ ਹੁਣ ਵੀ ਇਹਨੇ ਤਾਂ ਪੱਠਾ ਬਹਾਤਾ ਲੋਕਾਂ ਨੂੰ। 50,000 ਬਿੱਲ ਆਈ ਜਾਂਦਾ ਤੇ ਇੱਥੋਂ ਤੱਕ ਹੀ ਹੁੰਦਾ ਵੀ ਜਿਹੜਾ ਸਿਲੰਡਰ ਹੈ ਉਹ ਪਹਿਲਾਂ ਤਾਂ 5 ਸਾਲ ਪੂਰਾ ਤੇਜ਼ ਰੱਖਦੇ ਆ, ਜਦੋਂ ਵੋਟਾਂ ਦਾ ਟਾਈਮ ਆ ਜਾਂਦੇ ਆ ਉਦੋਂ 2-4-500 ਰੁਪਈਆ ਮੰਦਾ ਕਰ ਦਿੰਦੇ ਆ। 10-20 ਦਿਨ ਚ ਮਹੀਨਾ ਕਰ ਦੇਣ ਤੇ ਚਲੋ ਫਿਰ ਉਹੀ ਬਾਹਾਂ ਕੁਹਾੜੀ ਫੇਰ ਹੋ ਜਾਂਦਾ ਇਹਨਾਂ ਦਾ। 900 ਦਾ ਕਰੇ, ਕੱਲ 200 ਫਿਰ ਵਧਾਤਾ ਸਿਲੰਡਰ ਦਾ। ਕਿਵੇਂ ਬਾਈ? ਪਹਿਲਾਂ 900 ਸਿਲੰਡਰ ਕਰਤਾ ਸੀ ਜੀ, ਕੱਲ 200 ਰੁਪਿਆ ਫਿਰ ਵਧਾਤਾ ਸਿਲੰਡਰ। 1100 ਦਾ ਫਿਰ ਕਰਤਾ ਦੁਬਾਰੇ। 1100 ਦਾ? ਹਾਂ 1135 ਰੁਪਏ ਦਾ ਜੀ। ਕਿੰਨੇ ਬੰਦੇ ਆ ਜਿਹੜੇ, ਇੱਕ ਮਿੰਟ ਪਿੱਛੇ ਨੂੰ ਕੈਮਰਾ ਕਰ ਲਾ ਮਾੜਾ ਜਿਹਾ, ਆਪਾਂ ਸਾਰਿਆਂ ਨੂੰ ਪੁੱਛਦੇ ਆ, ਹੱਥ ਖੜੇ ਕਰ ਦੇਣਗੇ ਇਹ। ਮੈਨੂੰ ਹੱਥ ਖੜਾ ਕਰਕੇ ਜਵਾਬ ਦੇ ਦਿਓ ਹਨਾ। ਹਾਂ 600 ਯੂਨਿਟ ਮਾਫ ਆ ਤੇ 300 ਜਿਹਦਾ 32 ਆਇਆ ਉਹਨੂੰ ਬਿੱਲ ਕਾਹਦਾ ਭੇਜਦੇ ਆ? 300 250 300 250 ਯੂਨਿਟ ਆਈ ਹੈ, ਉਹ ਬਿੱਲ ਕਾਹਦਾ ਭੇਜ ਰਹੇ ਆ? ਇਹ ਸਰਕਾਰ ਨੂੰ ਸਾਨੂੰ ਜਵਾਬ ਤਾਂ ਦੇਣ ਵੀ ਉਹ ਬਿੱਲ ਕਾਹਦਾ ਆਉਂਦਾ। ਜੇ ਬਿੱਲ ਖੜਾ ਹੋਵੇ ਫਿਰ ਤਾਂ ਪਾ ਸਕਦੇ ਆ, ਜਦੋਂ ਖੜਾ ਹੀ ਨਹੀਂ ਕਲੀਅਰ ਬਿੱਲ, ਇਹ ਦੁਬਾਰੇ ਕਿਉਂ ਪਾਉਂਦੇ ਆ ਜੀ? ਕਾਹਦਾ ਪਾਉਂਦੇ ਆ? ਫਿਰ 600 ਕਾਹਦਾ ਮਾਫ? 250 ਦਾ 300 ਦਾ ਬਿੱਲ ਭੇਜੀ ਜਾਂਦੇ। 250 ਯੂਨਿਟ ਮੱਚੇ, 300 ਯੂਨਿਟ ਮੱਚੇ, ਬਿੱਲ ਆਉਂਦਾ 5-5 ਹਜ਼ਾਰ। ਇਹ ਕਾਹਦਾ ਭੇਜਦੇ ਆ ਜੀ? ਗੌਰਮੈਂਟ ਨੂੰ ਇਹੀ ਬੇਨਤੀ ਕਰਦੇ ਆ ਵੀ ਲੁੱਟ ਮਚਾ ਰਹੀ ਹੈ ਗੌਰਮੈਂਟ, ਸਰਕਾਰ ਜਿਹੜੀ ਆਈ ਆ ਬਿਲਕੁਲ ਲੁੱਟ ਮਚਾਉਂਦੀ ਆ। ਹਾਂਜੀ ਇੱਕ ਮਿੰਟ, ਕਿੰਨੇ ਬੰਦੇ ਆ ਜਿਹੜੇ ਲਾਭ ਸਿੰਘ ਉਗੋਕੇ ਨੂੰ ਵੋਟਾਂ ਤੋਂ ਬਾਅਦ ਮਿਲੇ ਆ? ਕੋਈ ਨਹੀਂ ਮਿਲਿਆ ਜੀ। ਆਇਆ ਨਹੀਂ ਨਾ ਜਮਾ ਨਹੀਂ ਆਇਆ ਲਾਭ ਸਿੰਘ। ਵੋਟਾਂ ਪਵਾ ਕੇ ਮੁੜ ਕੇ ਜਮਾ ਠੱਗੀ ਮਾਰ ਕੇ ਭੱਜ ਗਏ। ਕਿਸੇ ਨੇ ਬਖਾਲੀ ਵੀ ਨਹੀਂ ਦਿੱਤੀ ਸਾਨੂੰ। ਇੱਥੇ ਕੋਈ ਬਰੇ ਖੱਪੇ ਤੇ ਵੀ ਨਹੀਂ ਆਉਂਦੇ। ਵੋਟਾਂ ਪਾਈਆਂ ਨੇ, ਜਿਤਾਇਆ ਹੈਗਾ, ਸਪੋਰਟ ਕਰੀਏ ਉਹਦੀ। ਆ ਨਾਲ ਲੱਭੀ ਵੀ ਸੀ ਉਹਦੇ, ਤੇ ਮੁੜ ਕੇ ਸਾਡੇ ਨਾਲ ਯਾਦ ਨਹੀਂ ਪੁੱਛੀ। ਕੋਈ ਵੀ ਸਾਡੇ ਆਦੇ ਦੁੱਖ ਸੁੱਖ ਦੇ ਵਿੱਚ ਆਇਆ ਹੋਵੇ, ਚਾਹੇ ਕੋਈ ਸਾਡਾ ਵੀ ਕੀ ਇਹਨਾਂ ਦਾ ਵਿਚਾਰਾਂ ਦਾ ਗਰੀਬਾਂ ਦਾ ਉਹਨਾਂ ਨੇ ਰੱਖਿਆ ਨਹੀਂ ਪੈਰ? ਨਹੀਂ ਜੀ, ਪੈਰ ਹੀ ਨਹੀਂ ਰੱਖਿਆ। ਜਿੱਦੇ ਦੇ ਜੁੱਤੇ ਆ ਉਦੋਂ ਬਾਅਦ ਇਹਨਾਂ ਨੇ ਪੈਰ ਹੀ ਨਹੀਂ ਰੱਖਿਆ ਪਿੰਡ 'ਚ। ਉਹ ਤਾਂ ਕਹਿੰਦੇ ਜੀ ਸੱਥਾਂ ਜੋ ਸਰਕਾਰ ਚੱਲੂ ਇੰਨੇ ਕ ਬੰਦਿਆਂ ਨੂੰ ਅਸੀਂ ਮਿਲ ਲਿਆ ਕਰਾਂਗੇ। ਨਹੀਂ ਜੀ, ਕੋਈ ਨਹੀਂ ਆਉਂਦਾ ਜੀ, ਕੋਈ ਨਹੀਂ ਆਉਂਦਾ। ਗੱਲਾਂ ਨੇ ਉਹਨਾਂ ਦੀਆਂ। ਹੁਣ ਸਾਨੂੰ ਇਹ ਨਹੀਂ ਪਤਾ ਬਾਦਲ ਵਰਗੀ ਸਰਕਾਰ ਕਾਹਨੂੰ ਆਉਂਦੀ ਹੈ? ਦੇਖ ਲੈ 25 ਸਾਲ ਮੁੱਖ ਮੰਤਰੀ ਜਿਹੜਾ ਬਾਦਲ ਨਜ਼ਾਰੇ ਦੇ ਗਿਆ ਗਰੀਬਾਂ ਨੂੰ। ਕੁੜੀਆਂ ਨੂੰ ਜਿਹੜਾ ਵਿਆਹ ਵਾਲੇ ਸਕਣ ਸਕੀਮ ਦਿੱਤੀ, ਉਹ ਨਾਲ ਦੀ ਨਾਲ ਹੀ ਉਹਦੇ ਦੂਜੇ ਦਿਨ ਹੀ ਖਾਤੇ 'ਚ ਪੈ ਜਾਂਦੇ ਜੀ। ਕੋਈ ਕੰਮ ਕਰਨਾ ਦੂਜੇ ਹੱਥ ਕੋਈ ਰਸਮ ਨਹੀਂ, ਸਿੱਧਾ ਹੀ ਕੰਮ ਹੋ ਜਾਂਦਾ ਜੀ। ਇਹ ਤਾਂ ਲੁੱਟ ਮਚਾਈ ਬੈਠੇ ਸਾਰੇ ਠੱਗ ਨੇ। ਯਾਦ ਆਉਂਦੀ ਆ ਬਾਦਲ ਸਾਹਿਬ ਦੀ? ਆ ਗਈ ਪਿੰਡਾਂ ਦੇ ਵਿੱਚ ਰੋਈ ਜਾਂਦੇ ਹੁਣ ਜੀ, ਬਾਦਲ ਨੂੰ ਯਾਦ ਕਰਦੇ ਜੇ ਬਿੱਲ ਆਏ। ਹੁਣ ਗਰੀਬ ਬੰਦਾ ਉਹ 50,000 ਭਰਨਾ, ਬੁੜੀ ਵੇਚ ਕੇ ਲਿਆ ਕੇ ਭਰੂ। ਡੱਕਾ ਨਹੀਂ ਉਹਦੇ ਕੋਲ, ਟਾਈਮ ਪਾਸ ਕਰਨ ਵਾਲੇ ਬੰਦੇ ਗਰੀਬ। ਹੁਣ ਕਿੱਥੋਂ ਦੇ? ਸਾਡੇ ਕੋਲ ਕਿਸੇ ਕੋਲ ਜਾਇਦਾਦ ਹੈ ਨਹੀਂ ਵੀ ਭਰ ਦਿਆਂਗੇ। ਇਹ ਜਿਹੜੀ ਬਾਦਲ ਸਰਕਾਰ ਬਹੁਤ ਚੰਗੀ ਜੀ। ਆਹ ਜਿਹੜੇ ਲਟੇਰੇ ਨੇ ਸਾਰੇ ਖਾਣ ਵਾਲੇ ਠੱਗ ਸਾਰੇ ਰਲੇ ਹੋਏ। ਬਿਲਕੁਲ। ਤਾਂ ਇਹ ਤਸਵੀਰ ਮੈਂ ਤੁਹਾਡੇ ਨਾਲ ਇਸੇ ਕਰਕੇ ਸਾਂਝੀ ਕੀਤੀ ਅੱਜ ਕਿ ਬਿੱਲ ਆ ਜਿਹੜਾ 40 ਤੋਂ 50,000 ਆਇਆ। ਪਰ ਲੋਕ ਕਹਿ ਰਹੇ ਨੇ ਕਿ ਪਹਿਲਾਂ ਵਾਲੀਆਂ ਸਰਕਾਰਾਂ ਬਹੁਤ ਚੰਗੀਆਂ ਸੀ, ਪਹਿਲਾਂ ਵਾਲੀਆਂ ਸਰਕਾਰਾਂ ਦੇ ਹੁੰਦੇ ਹੋਏ ਸਾਨੂੰ 1 ਰੁਪਿਆ ਬਿੱਲ ਦਾ ਨਹੀਂ ਸੀ ਭਰਨਾ ਪੈਂਦਾ। ਬੇਸ਼ੱਕ ਉਹ ਕਹਿੰਦੇ ਅਕਾਲੀਆਂ ਦੀ ਸਰਕਾਰ ਸੀ, ਬੇਸ਼ੱਕ ਉਹ ਕਾਂਗਰਸੀਆਂ ਦੀ ਸਰਕਾਰ ਸੀ, ਪਰ ਸਰਕਾਰ ਸੀ ਜਿਹੜੀ ਉਹ ਪਹਿਲਾਂ ਵਾਲੀ ਚੰਗੀ ਸੀ। ਇਹਨਾਂ ਲੋਕਾਂ ਦਾ ਇਹ ਕਹਿਣਾ ਹੈਗਾ। ਤੇ ਤਸਵੀਰ ਮੈਂ ਸਾਂਝੀ ਕਰਨ ਦੀ ਕੋਸ਼ਿਸ਼ ਕੀਤੀ ਆ। ਕੋਸ਼ਿਸ਼ ਇਹ ਵੀ ਰਹੇਗੀ ਕਿ ਅਗਲੇ ਪਿੰਡਾਂ ਦੇ ਵਿੱਚ ਵੀ ਜਾਇਆ ਜਾਵੇ, ਉਹਨਾਂ ਪਿੰਡਾਂ ਦੇ ਵਿੱਚ ਵੀ ਜਿਹੜੀ ਕਿ ਗੱਲਬਾਤ ਕੀਤੀ ਜਾਵੇ। ਇੱਕ ਗੱਲ ਮੈਨੂੰ ਹੋਰ ਦੱਸੋ, ਤੁਹਾਡੇ ਪਿੰਡ ਦੇ ਵਿੱਚ ਡਿਸਪੈਂਸਰੀ ਹੈ, ਕੋਈ ਹਸਪੀਟਲ? ਕੋਈ ਨਹੀਂ ਹੈਗਾ ਜੀ, ਕੁਛ ਵੀ ਹੈ ਨਹੀਂ ਇਹ ਪਿੰਡ 'ਚ। ਸਾਡੇ ਨਹੀਂ ਹੈਗਾ ਜੀ, ਕੋਈ ਸਹੂਲਤ ਹੈ ਨਹੀਂ ਜੀ, ਕੋਈ ਸਹੂਲਤ ਹੈ ਨਹੀਂ ਸਾਡੇ ਪਿੰਡ 'ਚ। ਛੱਪੜ ਵੀ ਹੈ ਨਹੀਂ, ਪਾਣੀ ਦਾ ਵਿਕਾਸ ਹੈ ਨਹੀਂ। ਇੱਥੇ ਆ ਸਾਰਾ ਨਰਕ ਲੱਗਿਆ ਪਿਆ ਪਿੰਡ 'ਚ।
ਕੋਈ ਸਹੂਲਤ ਹੈ ਨਹੀਂ ਪਿੰਡ 'ਚ ਕੋਈ ਸਹੂਲਤ ਨਹੀਂ ਆ ਬੱਟੇ ਦਾ ਪਾਏ ਪਏ ਸੀ ਪਰਲੇ ਪਾਸੇ ਹਾਂਜੀ ਉਹ ਮੰਡੀ ਦੀ ਸੜਕ ਬਣਦੀ ਹੈ ਜੀ ਮੰਡੀ ਵਾਲੀ ਮੰਡੀ ਸੜਕ ਬਣਦੀ ਹੈ ਵਾਟਰ ਬਾਕਸ ਦਾ ਨਹੀਂ ਕੋਈ ਸਾਂਭ ਰਿਹਾ ਉਹਨੂੰ ਨਾ ਕੋਈ ਸਰਕਾਰ ਸਾਂਭਦੀ ਹੈ ਨਾ ਕੋਈ ਪੰਚਾਇਤ ਸਾਂਭ ਰਹੀ ਹੈ ਵਾਟਰ ਬਾਕਸ ਨੂੰ ਵੀ ਜੀ ਬਸ ਉਹ ਤੇਰੇ ਮੇਰੇ ਵਰਗੇ ਲੋਕ ਜੋ ਵਿਗੜਤੇ ਹੋ ਜਾਂਦੇ ਤੇਰੇ ਮੇਰੇ ਵਰਗੇ ਲੋਡ ਕਰਾ ਕੇ ਪਾਣੀ ਵਰਤਦੇ ਆ ਜੀ ਉਹਨੂੰ ਉਹ ਵੀ ਸਹੀ ਨਹੀਂ ਪਾਣੀ ਸਾਨੂੰ ਆ ਰਿਹਾ ਜੀ 5 ਸਾਲਾਂ ਬਾਅਦ ਉਹ ਸੜਕ ਹੁਣ ਬਣ ਰਹੀ ਆ ਉਹ ਵੀ ਹਜੇ ਬੱਟੇ ਹੀ ਪਾਏ ਹੋਏ ਆ ਸਿਰੇ ਨਹੀਂ ਚੜੀ ਹੋਈ ਹਾਂਜੀ ਸਾਡੀ ਇਹੀ ਬੇਨਤੀ ਹੈ ਜੀ ਸਰਕਾਰ ਮੂਰੇ ਵੀ ਅਸੀਂ ਜਿਤਾਇਆ ਵੀ ਜਿੱਤਿਆ ਵੀ ਹੈ ਪਿੰਡਾਂ ਦੇ ਭੈਣ ਭਾਈ ਤੇ ਸਾਰੇ ਨਾਲ ਜਿੱਤਿਆ ਸਾਨੂੰ ਇੰਨੀ ਪਰੇਸ਼ਾਨੀ ਆਉਣੀ ਨਹੀਂ ਚਾਹੀਦੀ ਅੱਗੇ ਨਾਲ ਵੀ ਤੰਗ ਕਰਤਾ ਜੀ ਸਾਨੂੰ ਬਹੁਤ ਜ਼ਿਆਦਾ ਹਾਂਜੀ ਹਾਂਜੀ 3 ਵਾਰੀ ਜਿੱਤਿਆ ਜੀ ਇੱਥੋਂ ਅਸੀਂ ਇਹ ਆਮ ਪਾਰਟੀ ਹਾਂ 3 ਵਾਰੀ ਜਿਤਾਏ ਨੇ ਇੱਥੋਂ ਇੱਕ ਵਾਰੀ ਨਹੀਂ ਜਿਤਾਏ ਹੁਣ ਵੀ ਜਿਤਾਏ ਨੇ ਇਹ ਆ ਸਾਡੀ ਫੱਟੀ ਸਮਾਰ ਕੇ ਪਹੁੰਚ ਰਹੇ ਜਦੋਂ ਭਗਵੰਤ ਮਾਨ ਕਹਿੰਦੇ ਹੁੰਦੇ ਸੀ ਆ ਕੇ ਇੱਥੇ ਵੀ 4 ਵਜੇ ਨੂੰ ਕੰਮ ਹੋ ਜਾਏ ਫਿਰ ਕਹਿੰਦੇ ਹਾਂ ਇਹ ਗੱਲ ਸੁਣੀ ਹੋਣੀ ਆ ਬਥੇਰੀ ਸੁਣਿਆ ਜੀ ਗੱਲਾਂ ਕਰੇ 4 ਵਜੇ ਤੁਹਾਡਾ ਕੰਮ ਹੋਊਗਾ ਫਿਰ ਕਹਿੰਦਾ ਕਰੋ ਤੁਸੀਂ ਸਭ ਕਾ ਇੱਥੇ ਕਹਿ ਕਰੇ ਮੈਂ ਮਾਨ ਕੋ ਤਾਂ ਸਾਡੀਆਂ ਬੁੜੀਆਂ ਨੂੰ ਭਰਜਾਈਆਂ ਬਣਾ ਦਿਆ ਕਰੇ ਹਾਂ ਲਾ ਕੌਣ ਬਣਾਇਆ ਕਰੇ ਮਾਨ ਭਗਵੰਤ ਮਾਨ ਹਾਂ ਮੈਂ ਜੀ ਆਪਣਾ ਮਾਨ ਕੋ ਤਾਂ ਸਾਰੀਆਂ ਮੇਰੀਆਂ ਭਰਜਾਈਆਂ ਹੀ ਲੱਗਦੀਆਂ ਹੁਣ ਭਰਜਾਈਆਂ ਨੂੰ ਘਲਤਾ 20 40 ਹਜ਼ਾਰ ਬਿੱਲ ਆਪਾਂ ਬੰਨਤੀ ਪੱਗ ਹਾਂ ਇੱਥੇ ਕਿਹੜਾ ਗੁਰਦੁਆਰੇ ਉਹਨਾਂ ਨੂੰ ਕਹਿੰਦਾ ਸਾਡਾ ਮਾਨ ਕੋ ਤਾਂ ਉਹਨੂੰ ਜਿੰਨੀਆਂ ਬੁੜੀਆਂ ਸਾਰਿਆਂ ਨੂੰ ਭਰਜਾਈ ਬਣਾ ਦਿਆ ਜਾ ਕੇ ਉੱਥੇ ਵਿਆਹ ਕਰਾ ਲਿਆ ਆਪਾਂ ਨੂੰ ਦੇਖ ਲੈ ਦੁਬਾਰੇ ਹਾਂ ਆਪਾਂ ਇਹਨੇ ਕਿਹਾ ਵਿਆਹ ਤੁਹਾਡੀ ਭਰਜਾਈ ਆ ਗਈ ਵਿਆਹ ਨਵਾਂ ਵਿਆਹ ਕਰਵਾਇਆ ਮੈਂ ਵੀ ਇਹਦੇ ਨਾਲ ਵੀ ਉਹ ਹੋਣੀ ਚਾਹੀਦੀ ਆ ਤੁਹਾਨੂੰ ਮਾ ਕੇ ਨਹੀਂ ਗਿਆ ਸੀ ਨਾ ਸਾਨੂੰ ਬਰਾਤ ਲਗਿਆ ਨਾ ਸਾਨੂੰ ਖਵਾਇਆ ਪਿਆ ਕੁਝ ਨਹੀਂ ਕਰਿਆ ਇੱਥੇ ਹੀ ਲਾ ਗਿਆ ਰੱਤੇ ਇੱਥੇ ਕਰ ਗਿਆ ਕੰਮ ਯਾਰ ਸਾਡੀ ਜਾਤ ਵੀ ਨਹੀਂ ਪੁੱਛੀ ਕਦੇ ਮਿੱਠੀਆਂ ਝੇਟਾ ਕਰਕੇ ਸਭ ਤੋਂ ਜੀ ਮਿੱਠੀਆਂ ਝੇਟਾ ਕਰਕੇ ਨਾ ਇਹ ਕੰਮ ਕੀਤਾ ਬਈ ਹੋਰ ਕੱਖ ਨਹੀਂ ਬਸ ਤਾਂ ਦੇਲਾ ਤੇਰੇ ਸਾਹਮਣੇ ਬਿੱਲ ਤੈਨੂੰ ਦਿਖਾਤੇ 20,000 ਹਰੇਕ ਨੂੰ ਆ ਗਿਆ ਹਾਂ ਬਣਾ ਕੇ ਜੀ ਵਿਆਹ ਕਰਾਉਣਾ ਜੀ ਉਹ ਵਿਆਹ ਕਰਾ ਗਿਆ ਭਰਜਾਈਆਂ ਬਣਾ ਕੇ ਵੀ ਨਾਲ ਵਿਚੋਲੇ ਵਿਚਾਲੇ ਬਣ ਜਾਣਗੇ ਕੋਈ ਖੜਾ ਦਾ ਹੀ ਨਹੀਂ ਬਰਾਬਰ ਉਹਦੇ ਕੋਈ ਕਿਉਂ ਵਿਚੋਲੇ ਬਣਾ ਗਿਆ ਸਾਰੀਆਂ ਬੁੜੀਆਂ ਨੂੰ ਨਾਲ ਰੱਖ ਲਿਆ ਕੋਈ ਭੈਣ ਸੀ ਉਹਨੂੰ ਵੀ ਭਰਜਾਈ ਬਣਾ ਗਿਆ ਜੇ ਬੁੜੀ ਸੀ ਉਹਨੂੰ ਵੀ ਭਰਜਾਈ ਬਣਾ ਗਿਆ ਬਸ ਵਿਆਹ ਕਰਾਉਣਾ ਸੀ ਵਿਆਹ ਕਰਾ ਗਿਆ ਉਹ ਬਹਾਨੇ ਨਾਲ ਇੰਨੇ ਨਾਲ ਹੈ ਹੁਣ ਵਿਆਹ ਹੁੰਦਾ ਨਹੀਂ ਸੀਗਾ ਇਹ ਸਾਰੀ ਸਰਕਾਰਾਂ ਹੀ 2500 ਰੁਪਇਆ ਕਰੂੰ ਹਾਲੇ ਉੱਥੇ ਹੀ ਖੜਾਗਾ ਦੂਜੀ ਵੀ ਰੁਕੀ ਪਈ ਆ ਆਉਂਦੀ ਨਹੀਂ ਉਹ ਟਾਈਮ ਨਾਲ ਸਾਨੂੰ ਬੰਜ ਕੱਟਦਾ ਇੱਥੋਂ ਲੈ ਲੈਂਦੇ ਸੀ ਸਾਨੂੰ ਕਹਿੰਦਾ ਕਿ ਉੱਥੇ ਬੈਂਕ ਚ ਲਿਆ ਕਰੋ ਉੱਥੇ 2 ਦਿਨ ਦੇ ਤੇ ਲਾਤਰੀ ਦੀ ਮਰਦੇ ਦੁਨੀਆ 1-2 ਦਾ ਮੈਂ ਕਹਿੰਦਾ ਦੌਰੇ ਪੈ ਗਏ ਹੋਣਗੇ 1-2 ਦੇ ਪੈਨਸ਼ਨ ਲੈਣ ਗਏ ਪੈਨਸ਼ਨ ਲੈਣ ਇਹ ਤੋਂ ਬਾਅਦ ਉੱਤੇ ਲੱਗ ਗਏ ਹੋਣੇ ਨਾ ਉੱਤੇ ਤਾਂ ਲੱਗਣੇ ਆ ਫਿਰ ਉਹ ਤਾਂ ਸਾਰਾ ਹੁਣ ਤਾਂ ਸਾਨੂੰ ਇੱਥੇ ਪਿੰਡ ਚੋਂ ਲੈਂਦੇ ਸੀਗੇ ਚੰਗੇ ਕਿ ਉੱਥੇ ਅਸੀਂ ਬੈਂਕ ਜਾਇਆ ਕਰਕੇ ਹੁਣ ਕਿੱਥੋਂ ਜਾਈ ਪੁਰਿਆ ਮੇਤੋਂ ਨਹੀਂ ਜਾਂਦਾ ਜਦੋਂ ਹੁਣ ਭਗਵੰਤ ਮਾਨ ਆਉਣਗੇ ਰੱਬ ਸੁੱਖ ਰੱਖੇ ਵੀ ਇੱਥੇ ਆਉਣ ਤੁਹਾਡੇ ਪਿੰਡ ਦੇ ਵਿੱਚ ਉਹਨਾਂ ਨੂੰ ਪੁੱਛੋਗੇ ਵੀ ਤੂੰ ਤਾਂ ਸਾਨੂੰ ਬਰਾਤ ਵੀ ਨਹੀਂ ਲੈ ਕੇ ਗਿਆ ਹਾਂ ਵੀ ਸਾਨੂੰ ਕੀ ਨਹੀਂ ਗਾ ਫਿਰ ਸਾਰਾ ਕੁਝ ਪੁੱਛਾਂਗੇ ਵੀ ਸਾਨੂੰ ਉੱਥੇ ਤੋੜ ਦਿੰਦਾ 2500 ਰੁਪਇਆ ਕਰਿਆ ਕਿੱਧਰ ਗਿਆ ਸਾਡਾ ਉਹੀ ਸਾਡਾ 1500 ਰੁਪਇਆ ਖੜਾ ਜਿਹੜਾ ਪਿੱਛੇ ਕਰਿਆ ਵਾ ਸੀਗਾ ਉਹਨਾਂ ਦਾ ਅਫਸੋਸ ਹੁੰਦਾ ਵੀ ਅਸੀਂ ਭਗਵੰਤ ਮਾਨ ਨੂੰ ਵੋਟਾਂ ਪਾਈਆਂ ਉਹਨੇ ਸਾਨੂੰ ਮਾਨ ਦੇ ਗੋਤ ਤੇ ਅਸੀਂ ਵੋਟਾਂ ਪਾਤੀਆਂ ਮਾਨ ਦੇ ਗੋਤ ਤੇ ਵੋਟਾਂ ਪਾਤੀਆਂ ਸਾਡਾ ਬੰਦਾ ਇਹ ਜਿੱਥੇ ਆ ਕੇ ਦੇਖ ਲਿਆ ਇਹਨੂੰ ਦੂਜਿਆਂ ਨੂੰ ਤਾਂ ਦੇਖ ਲਿਆ ਵੀ ਇਹ ਵੀ ਦੇਖ ਲਈਏ ਹੁਣ ਇਹ ਵੀ ਦੇਖ ਲਿਆ ਇਹ ਸੀਟ ਤੋਂ ਬਾਈ 3 ਵਾਰੀ ਜਿੱਤਿਆ ਤਾਂ ਇਹ ਸੀਟ ਤੋਂ ਭਦੌੜ ਸੀਟ ਤੋਂ 3 ਵਾਰੀ ਜਿੱਤਿਆ ਇੱਕ ਵਾਰੀ ਜਿੱਤਿਆ ਵੀ ਇੱਕ ਵਾਰੀ ਜਿੱਤਿਆ ਆਪਾਂ ਇਸ ਵਾਰ ਤਾਂ ਸਿਮਰਜੀਤ ਮਾਨ ਨੂੰ ਜਿਤਾਦਾ ਫਿਰ ਕਿਤੇ ਇਸ ਭਦੌੜ ਹਲਕੇ ਚੋਂ ਸਿਮਰਜੀਤ ਮਾਨ ਵੀ ਜਿੱਤਿਆ ਸੰਗਰੂਰ ਹਲਕੇ ਚੋਂ ਜਿੱਤੇ ਨੇ ਸਿਮਰਜੀਤ ਹੁਣ ਤਾਂ ਉਹਦਾ ਹੋਣਾ ਹੀ ਹੈ ਭਾਈ ਬਸ ਦੇਖ ਲੈਂਦਾ ਵੀ ਕੱਢਣ ਪਾਉਣ ਹਾਂ ਮਾਨ ਵੀ ਪੂਰਾ ਚੋਟੀ ਦਾ ਲੀਡਰ ਹੈ ਪੂਰਾ ਵਧੀਆ ਸਹੀ ਬੰਦਾ ਜੀ ਉਹ ਜਿਹੜੀ ਗੱਲ ਕਹੇ ਜਿੱਦਾਂ ਜੀ ਉਹ ਲਿਖ ਦਿੰਦਾ ਵੀ ਆਹ ਕੰਮ ਹੋ ਗਿਆ ਜਿਹੜੀ ਗੱਲ ਕਹਿ ਦਿੰਦੇ ਮਾਨ ਸਾਹਿਬ ਉਹ ਬਹੁਤ ਸਹੀ ਕਰਦਾ ਜੀ ਗੱਲਾਂ ਮਾਨ ਸਾਹਿਬ ਆ ਜਿਹੜੇ ਦੂਜੇ ਲੰਗਾੜੇ ਵੜ ਗਏ ਤੇ ਆ ਕੇ ਮੁੜ ਕੇ ਕਿਸੇ ਦੇ ਮਰੇ ਤੇ ਨਹੀਂ ਆਉਂਦੇ ਕਿ ਵਿਆਹ ਸ਼ਾਦੀ ਵਿੱਚ ਕੋਈ ਬੰਦਾ ਨਹੀਂ ਆ ਰਿਹਾ ਇਹੋ ਜਿਹੇ ਬੰਦੇ ਨੇ ਤੰਗ ਕਰੀ ਬੈਠੇ ਗਰੀਬਾਂ ਨੂੰ ਸਭ ਨੂੰ ਹੁਣ ਦੁਖੀ ਹੈ ਇਸ ਟਾਈਮ ਸ਼ੁਕਰੀਆ ਜੀ ਤਾਂ ਅਸੀਂ ਇਸ ਵਕਤ ਇਸ ਪਿੰਡ ਦੇ ਵਿੱਚ ਖੜੇ ਸੀ ਤਾਂ ਇਸ ਪਿੰਡ ਦੇ ਨਾਲ ਜਿੰਨੇ ਕੁ ਲੋਕ ਆਏ ਨੇ ਉਹਨਾਂ ਨਾਲ ਗੱਲ ਕੀਤੀ ਆ ਕਿਉਂਕਿ ਇਹ ਲੋਕ ਉਹ ਆਏ ਨੇ ਜਿਨ੍ਹਾਂ ਨੂੰ 40,000 50,000 20,000 26,000 22,000 4,000 5,000 ਕਿਸੇ ਨੂੰ 5,000 ਤੋਂ ਘੱਟ ਜਿਹੜਾ ਇਸ ਪਿੰਡ ਦੇ ਵਿੱਚ ਬਿੱਲ ਨਹੀਂ ਆਇਆ ਹੋਣਾ ਕਿਉਂਕਿ ਇਹ ਲੋਕਾਂ ਨੇ ਬਿੱਲ ਵੀ ਆਪਣੇ ਨਾਲ ਚੱਕੀ ਫਿਰਦੇ ਨੇ ਇੱਕ ਬਾਪੂ ਦਾ ਪੂਰਾ ਲਿਫਾਫਾ ਭਰੀ ਫਿਰਦਾ ਕਹਿੰਦਾ ਅਕਾਲੀ ਦਲ ਦੇ ਵੇਲੇ ਨਹੀਂ ਬਿੱਲ ਆਇਆ ਕਾਂਗਰਸ ਦੇ ਵੇਲੇ ਨਹੀਂ ਬਿੱਲ ਆਇਆ ਤੇ ਹੁਣ ਆ ਜਿਹੜਾ ਉਹ ਬਿੱਲ ਆਉਣਾ ਸ਼ੁਰੂ ਹੋ ਗਿਆ ਉਹ ਲਿਫਾਫਾ ਦਿਖਾ ਦਿਓ ਲਿਫਾਫਾ ਭਰਿਆ ਹੋਇਆ ਹੈਗਾ ਬਾਪੂ ਦੇ ਕੋਲੇ ਪੂਰਾ ਲਿਫਾਫਾ ਇੱਕ ਇਹ ਸੀ ਇਹ ਦੇਖੋ ਇਹ ਲਿਫਾਫੇ ਆ ਜਿਹੜੇ ਭਰੇ ਹੋਏ ਨੇ ਜਿੱਦੇ ਦੇ ਮੇਰੇ ਮੀਟਰ ਲੱਗਿਆ ਆ ਗੁਰੂ ਘਰ ਦੇ ਵਿੱਚ ਖੜਿਆ ਸੀ ਨਾ ਝੂਠ ਮਾਰੀਏ ਨਾ ਮਾਰਨ ਦੀ ਲੋੜ ਆ ਪਰ ਹੁਣ ਬੋਰਡ ਦਾ ਐਂ ਦੁੱਖ ਆਉਂਦਾ ਜਿਵੇਂ ਭੱਖਰਾ ਵੱਜ ਕੇ ਜ਼ਹਿਰ ਕੰਡਾ ਵੱਜਦਾ ਨੇ ਐਂ ਵੱਜਦਾ ਹੁਣ ਸਾਨੂੰ ਦੁੱਖ ਆਉਂਦਾ ਬੋਰਡ ਦਾ ਵੀ ਸਾਡੀ ਕੋਈ ਕਦਰ ਨਹੀਂ ਪਾਈ ਬੋਰਡ ਦੀ ਬਿਲਕੁਲ ਵੋਟਾਂ ਅਸੀਂ ਪਾਈਆਂ ਤੇ ਸਾਨੂੰ ਉਦੋਂ ਵੀ ਤੰਗ ਕਰਤਾ ਨਜਾਇਜ਼ ਬਿੱਲ ਆਉਣ ਲੱਗ ਗਏ ਨਜਾਇਜ਼ ਖਰਚੇ ਪੈਣ ਲੱਗ ਗਏ ਸਾਡੀ ਇਹੀ ਬੇਨਤੀ ਹੈ ਸਾਡਾ ਇਨਸਾਫ ਹੋਣਾ ਚਾਹੀਦਾ ਜੇ ਗਵਰਨਮੈਂਟ ਜਿੱਤੀ ਹੈ ਤੇ ਭਗਵੰਤ ਮਾਨ ਮੂਹਰੇ ਇਹੀ ਬੇਨਤੀ ਹੈ
ਤੇ ਨਹੀਂ ਗਾਹਾਂ ਨੂੰ ਤੇ ਅਸੀਂ ਫਿਰ ਜਿਹੜਾ ਜਿਹਾ ਕੁਝ ਹੋਊ ਉਹ ਜਿਹਾ ਕਰਾਂਗੇ ਜੀ। ਹਾਂਜੀ ਹਾਂਜੀ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਖਬਰ ਬਹੁਤ ਲੰਬੀ ਹੋ ਗਈ ਆ ਕਿਉਂਕਿ ਲੋਕਾਂ ਦੇ ਨਾਲ ਥੋੜਾ ਬਹੁਤਾ ਹਾਸਾ ਮਜ਼ਾਕ ਵੀ ਹੋਇਆ ਤੇ ਹਾਸੇ ਮਜ਼ਾਕ ਦੇ ਵਿੱਚ ਜਿਹੜਾ ਗੱਲਾਂ ਨੇ ਉਹ ਸੱਚੀਆਂ ਨੇ। ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜੇ ਰਹਿਣਾ। ਅਸੀਂ ਕੋਸ਼ਿਸ਼ ਕਰਦੇ ਰਵਾਂਗੇ ਕਿ ਅਸੀਂ ਹਰ ਇੱਕ ਪਿੰਡ ਦੇ ਵਿੱਚ ਪਹੁੰਚ ਸਕੀਏ ਜਿਹੜੇ ਪਿੰਡ ਦੇ ਲੋਕਾਂ ਨੂੰ ਕੋਈ ਵੀ ਦੁੱਖ ਤਕਲੀਫ ਆਉਂਦੀ ਆ। ਤੇ ਮੇਰੇ ਸਹਿਯੋਗੀ ਸਾਥੀ ਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਇਹ ਬਿੱਲ ਹੱਥਾਂ 'ਚ ਫੜਿਆ, ਕਿੰਨਾ ਬਿੱਲ ਆਇਆ, ਕਿੰਨਾ ਭਰ ਕੇ ਆਏ? 2100 ਰੁਪਏ ਦਾ ਭਰਿਆ ਮੈਂ, 2110 ਵੀ ਪਿਛਲੇ ਮਹੀਨੇ। ਆ ਹੁਣ ਮੈਨੂੰ 5.5 ਭੇਜਤਾ ਜੀ। ਨਾ ਕੋਈ ਸਾਡੇ ਮੋਟਰ ਹੈ, ਨਾ ਕੋਈ ਸਾਡੇ ਏਸੀ ਲੱਗਿਆ ਹੋਇਆ। ਜਿਆਦਾ ਕੋਈ ਹੋਵੇ ਨਾ ਤਾਂ ਨਾ ਕੋਈ ਮੋਟਰ ਹੈ ਸਾਡੇ। ਆ ਬਲਬ ਚੱਲਦੇ ਜਾਂ ਪੱਖੇ ਜੀ ਸਾਡੇ। ਇਹਨਾਂ ਨੂੰ ਬਿੱਲ ਆਇਆਗਾ 19,820 ਰੁਪਏ। ਮੁੰਡਾ ਜੀ ਗੱਭਰੂ ਨੌਜਵਾਨ ਉਹ ਵੀ ਗੁਜ਼ਰ ਗਿਆ। ਛੋਟੇ ਛੋਟੇ ਪੋਤੇ ਜੀ ਪੋਤੇ ਜੀ ਉਹ ਵੀ ਭੱਜ ਗਏ ਘਰੋਂ ਜੀ ਬਾਗ ਕੇ। ਜਦੋਂ ਕੋਈ ਭੁੱਖ ਤੇ ਜਦੋਂ ਕੋਈ ਕੰਮ ਹੀ ਨਹੀਂ ਕਰਨ ਵਾਲਾ ਕੋਈ ਮੇਰੇ। ਜਿਹੜਾ ਬਿੱਲ ਆਏ ਭਰੋਂਗੇ ਕਿਵੇਂ? ਇੰਨਾ ਬਿੱਲ ਆ ਗਿਆ। ਕਮਾਈ ਇਹ ਨਹੀਂ ਮੈਂ ਭਰੂ ਵੀ ਕਿੱਥੋਂ ਜੀ? ਵੀ ਬੰਦੇ ਤੋਂ ਕਮਾਈ ਨਹੀਂ ਹੁੰਦੀ। ਮੁੰਡਾ ਨੌਜਵਾਨ ਸੀ ਕਰਨ ਵਾਲਾ ਉਹ ਮਰ ਗਿਆ। ਬਹੂ ਵੀ ਭੱਜ ਗਈ। ਪੋਤੇ ਜੀ ਛੋਟੇ 2-3 ਸਾਲਾਂ ਦੇ ਉਹ ਵੀ ਬਾਗ ਕੇ। ਜਦੋਂ ਕੰਮ ਵਾਲਾ ਹੀ ਹੈ ਨਹੀਂ ਮੈਂ ਕਿੱਥੋਂ ਭਰੂੰ? ਤੁਹਾਨੂੰ ਵੀ ਬਿੱਲ ਆਇਆ ਜੀ? ਕਿੰਨਾ ਕੁ ਆ ਗਿਆ ਤੁਹਾਨੂੰ ਬਿੱਲ? 18,000। ਹੁਣ ਫਿਰ ਭਰੋਂਗੇ ਕਿਵੇਂ? ਪਰ ਜਾਂਦਾ ਮੈਂ ਤਾਂ ਢਿੱਲਾ ਰਹਿਣਾ, 2 ਸਾਲ ਹੋ ਗਏ। ਪੰਜਾਬ ਦੇ ਵਿੱਚ ਪੰਜਾਬ ਸਰਕਾਰ ਬਣੀ ਤਾਂ ਬਦਲਾਅ ਦਾ ਨਾਅਰਾ ਦਿੱਤਾ। ਪੰਜਾਬ ਦੇ ਵਿੱਚ ਕਿਹਾ ਗਿਆ ਕਿ ਇਹ ਸਰਕਾਰ ਸੱਥਾਂ ਤੋਂ ਚੱਲੇਗੀ। ਇਸ ਸਰਕਾਰ ਨੂੰ ਵੋਟਾਂ ਪਾਓ, ਅਸੀਂ ਤੁਹਾਡੇ ਆ, ਤੁਹਾਡੇ ਵਿੱਚੋਂ ਆ ਤੇ ਤੁਹਾਡੇ ਵਰਗੇ ਆ। ਪਰ ਪਿਛਲੇ ਦਿਨਾਂ ਤੋਂ ਇੱਕ ਚਰਚਾ ਗਈ ਜਿਹੜੀ ਕਿ ਉਹ ਬਣੀ ਹੋਈ ਆ। ਉਹ ਚਰਚਾ ਕੀ ਆ ਕਿ ਪੰਜਾਬ ਸਰਕਾਰ ਨੇ 600 ਯੂਨਿਟ ਸੀ ਜਿਹੜੀ ਉਹ ਮਾਫ ਕੀਤੀ ਸੀ। ਪਰ ਮਾਫ ਕਿੰਨਾਂ ਨੂੰ ਕੀਤੀ ਆ ਇਹ ਤਾਂ ਹੁਣ ਲੋਕ ਦੱਸਣਗੇ। ਹੱਥਾਂ ਦੇ ਵਿੱਚ ਬਿੱਲ ਫੜੀ ਖੜੇ ਨੇ। ਕਿਸੇ ਨੂੰ 5000 ਆਇਆ, ਕਿਸੇ ਨੂੰ 4000 ਬਿੱਲ ਦਾ ਆਇਆ ਤੇ ਕਿਸੇ ਨੂੰ 18000 ਆਇਆ ਤੇ ਕਿਸੇ ਨੂੰ 22000 ਆਇਆ। ਇਹ ਪਿੰਡ ਭਗਤਪੁਰਾ ਮੋੜ ਆ, ਭਦੌੜ ਹਲਕੇ ਦਾ ਪਿੰਡ ਆ, ਜ਼ਿਲ੍ਹਾ ਬਰਨਾਲਾ ਪੈ ਜਾਂਦਾ। ਤਾਂ ਇੱਥੇ ਅੱਜ ਅਸੀਂ ਖਬਰ ਕਰਨ ਦੇ ਲਈ ਪਹੁੰਚੇ ਹਾਂ। ਕੋਸ਼ਿਸ਼ ਰਹਿੰਦੀ ਹੈ ਕਿ ਆਮ ਲੋਕਾਂ ਦੇ ਜਿਹੜੇ ਦੁੱਖ ਨੇ ਉਹ ਸੁਣੇ ਜਾਣ। ਆਮ ਲੋਕਾਂ ਨੂੰ ਜੋ ਸਹੂਲਤਾਂ ਮਿਲਦੀਆਂ ਨੇ ਉਹਨਾਂ ਦੇ ਉੱਪਰ ਸਰਕਾਰ ਕਿੰਨਾ ਕੁ ਪਹਿਰੇ ਦਿੰਦੀ ਆ, ਕਿੰਨਾ ਕੁ ਠੋਸ ਕਦਮ ਚੁੱਕਦੀ ਆ, ਉਹਨਾਂ ਦੇ ਉੱਪਰ ਵਿਚਾਰ ਚਰਚਾ ਕੀਤੀ ਜਾਵੇ। ਜਿਵੇਂ ਪਿਛਲੇ ਦਿਨਾਂ ਦੇ ਦੌਰਾਨ ਇੱਕ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਆ ਕਿ ਹੰਡਿਆਏ ਦੇ ਵਿੱਚ ਇੱਕ ਸਪੈਸ਼ਲਿਸਟੀ ਹਸਪੀਟਲ ਬਣਨਾ ਸੀ ਪਰ ਉਹਦਾ ਨੀਂਹ ਪੱਥਰ ਧਰਿਆ ਹੋਇਆ ਤੇ ਹਸਪੀਟਲ ਹਵਾ ਦੇ ਵਿੱਚ ਗਾਇਬ ਆ। ਤਾਂ ਅਜਿਹੀ ਇੱਕ ਖਬਰ ਅੱਜ ਮੈਂ ਤੁਹਾਡੇ ਨਾਲ ਹੋਰ ਸਾਂਝੀ ਕਰਨ ਲੱਗਿਆ ਇੰਡੋਜ਼ ਟੀਵੀ ਤੇ ਜੀ। ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਬਿੱਲ ਹੱਥਾਂ 'ਚ ਫੜਿਆ, ਕਿੰਨਾ ਬਿੱਲ ਆਇਆ, ਕਿੰਨਾ ਭਰ ਕੇ ਆਏ ਹੋ? ਅੱਜ 2100 ਰੁਪਏ ਦਾ ਭਰਿਆ ਮੈਂ, 2110 ਵੀ ਪਿਛਲੇ ਮਹੀਨੇ। ਆ ਹੁਣ ਮੈਨੂੰ 5.5 ਭੇਜਤਾ ਜੀ। ਅੱਗੇ ਇੰਨਾ ਬਿੱਲ ਆਇਆ ਨਹੀਂ ਕਦੇ। ਆ ਦੇਖ ਲਓ ਜੀ 2110 ਰੁਪਏ ਪਿਛਲੇ ਮਹੀਨੇ 'ਚ ਭਰ ਕੇ ਆਇਆ ਮੈਂ। ਉਦੋਂ ਬਾਅਦ ਮੈਨੂੰ ਕਹਿੰਦੇ ਮੈਡਮ ਕਹਿੰਦਾ ਵੀ ਇਦੋਂ ਬਾਅਦ ਤੈਨੂੰ ਬਿੱਲ ਨਹੀਂ ਆਉਂਦਾ ਜਿੱਦੇ ਮੈਂ ਭਰ ਕੇ ਆਇਆ। ਆ ਹੁਣ 2110 ਭਰੇ ਜੀ। ਆ ਹੁਣ 5000 ਭੇਜਤਾ। ਇੰਨਾ ਬਿੱਲ ਮੈਨੂੰ ਕਦੇ ਆਇਆ ਨਹੀਂ। ਨਾ ਕੋਈ ਸਾਡੇ ਮੋਟਰ ਹੈ, ਨਾ ਕੋਈ ਸਾਡੇ ਏਸੀ ਲੱਗਿਆ ਹੋਇਆ। ਜਿਆਦਾ ਕੋਈ ਹੋਵੇ ਨਾ ਤਾਂ ਨਾ ਕੋਈ ਮੋਟਰ ਹੈ ਸਾਡੇ। ਆ ਬਲਬ ਚੱਲਦੇ ਜਾਂ ਪੱਖੇ ਜੀ ਸਾਡੇ। ਸੰਗ ਚੈੱਕ ਕਰ ਲੈਣ ਆ ਕੇ, ਕੋਈ ਇਹੋ ਜਿਹੀ ਗੱਲ ਨਹੀਂ। ਜਦੋਂ ਬਿੱਲ ਲੈ ਕੇ ਆਉਂਦੇ ਆ, ਜਦੋਂ ਤੁਹਾਡਾ ਬਿੱਲ ਕੱਢ ਕੇ ਜਾਂਦੇ ਆ, ਤੁਸੀਂ ਕਹਿ ਕੇ ਕੱਲ ਹੀ ਆਏ ਨੇ ਇਹ ਜੇ ਬਿੱਲ? ਇਹ ਮੈਂ ਹੈ ਨਹੀਂ ਜੀ ਘਰੇ ਜੀ। ਘਰੇ ਹੈ ਨਹੀਂ ਜੀ। ਮੈਂ ਘਰੇ ਉਹ ਦੁਆਕਾਂ ਨੂੰ ਫੜਾ ਕੇ ਉਹ ਕੱਢ ਕੇ ਬਿੱਲ। ਕੰਮ ਕੀ ਕਰਦੇ ਹੋ ਤੁਸੀਂ? ਕੰਮ ਜੀ ਮੈਥੋਂ ਤਾਂ ਕੁਛ ਵੀ ਨਹੀਂ ਹੁੰਦਾ। ਮੈਂ ਤਾਂ ਜੀ ਨਾ ਮੇਰੀ ਨਿਗਾਹ ਕੰਮ ਕਰਦੀ ਹੈ, ਨਾ ਮੈਥੋਂ ਕੋਈ ਦਿਹਾੜੀ ਮਿਹਨਤ ਹੁੰਦੀ ਹੈ। ਮੈਂ ਤਾਂ ਜੀ ਹੁਣ ਢਿੱਲਾ ਮੱਠਾ ਰਹਿਣਾ। ਦਵਾਈ ਬੂਟੀ ਚੱਲਦੀ ਹੈ ਹਸਪਤਾਲ ਤੋਂ, ਸਰਕਾਰੀ ਤੋਂ। ਬਿਲਕੁਲ ਹਾਂ। ਤਾਂ ਇਸੇ ਤਰ੍ਹਾਂ ਅਸੀਂ ਇਕੱਲੇ ਇਨਸਾਨ ਨੂੰ ਪੁੱਛਾਂਗੇ ਕਿ ਤੁਹਾਡਾ ਕਿੱਤਾ ਕੀ ਆ, ਕਿਹੜੇ ਕਿੱਤੇ ਦੇ ਨਾਲ ਜੁੜੇ ਹੋ ਤੇ ਬਿੱਲ ਇੰਨਾ ਆਖਰ ਆਇਆ ਕਿਉਂ ਆ? ਕਿੰਨਾ ਬਿੱਲ ਆ ਗਿਆ ਜੀ ਤੁਹਾਨੂੰ? ਇਹ ਜੀ ਆਪਣਾ 1900 ਪਤਾ ਨਹੀਂ। ਇੱਕ ਮਿੰਟ ਮੈਂ ਦੇਖ ਲੈਂਦਾ ਜੀ। ਇਹਨਾਂ ਨੂੰ ਬਿੱਲ ਆਇਆਗਾ 19,820 ਰੁਪਏ। ਇਹ ਅਮਾਊਂਟ ਆ 19,820 ਰੁਪਏ ਦੀ ਅਮਾਊਂਟ ਆ। ਇਹ ਬਿੱਲ ਆ ਜਿਹੜਾ ਇਹਨਾਂ ਨੂੰ ਆਇਆ ਹੋਇਆ। ਜਦੋਂ ਘਰੇ ਸੀ, ਜਦੋਂ ਤੁਹਾਨੂੰ ਪਤਾ ਲੱਗਾ ਵੀ 19,000 ਰੁਪਇਆ ਬਿੱਲ ਦਾ ਆ ਗਿਆ ਤਾਂ ਫਿਰ ਸਾਨੂੰ ਤਾਂ ਪਤਾ ਹੀ ਨਹੀਂ। ਅਸੀਂ ਤਾਂ ਘਰੇ ਹੀ ਨਹੀਂ ਸੀ ਜੀ। ਅਸੀਂ ਤਾਂ ਬਾਹਰ ਕੰਮ ਤੇ ਗਏ ਹੋਏ ਸੀਗੇ ਜੀ ਕਿਸੇ ਪਾਸੇ। ਕਿਹਨੇ ਫੜਿਆ? ਇਹ ਪਤਾ ਨਹੀਂ ਕਿਸੇ ਨੂੰ ਫੜਾ ਕੇ ਗਿਆ ਸਾਡੇ ਆਂਢ ਗੁਆਂਢ 'ਚ। ਹਾਂਜੀ। ਬਾਕੀ ਹੋਰ ਗੱਲ ਆ ਜੀ, ਸਾਰੇ ਲੋਕਾਂ ਨੂੰ ਵੀ ਪਤਾ ਮੇਰੇ ਬਾਰੇ ਜੀ। ਸਭ ਨੂੰ ਪਤਾ, ਸਰਕਾਰ ਨੂੰ ਵੀ ਪਤਾ, ਇਹਨਾਂ ਨੂੰ ਵੀ ਇਹਦੇ ਨਾਲ ਕੀ ਹਾਲ ਹੋਇਆ। ਦੋਨੇ ਜੀ ਅਸੀਂ ਪਿਛਲੇ ਸਾਲ 2 ਸਾਲ ਹੋ ਗਏ ਸੀ ਮੱਚ ਗਏ ਜੀ। ਸਿਲੰਡਰ ਫਟ ਗਿਆ ਜੀ ਸਾਡੇ ਤੇ ਜੀ। ਉਦੋਂ ਬਾਅਦ ਦੇ ਵਿੱਚ ਬੱਚੇ ਕੋਈ ਰੁਪਈਏ ਹੋ ਗਿਆ ਸਾਡੇ ਸਿਰ। ਸਰਕਾਰ ਕਹਿੰਦਾ ਤੁਹਾਨੂੰ ਮਾਫ ਕਰਾਂਗੇ।
ਉਹ ਵੀ ਨਹੀਂ ਸਾਨੂੰ ਰੁਪਈਆ ਮਿਲਿਆ। ਫਿਰ ਬੱਚਾ ਮਰ ਗਿਆ ਮੇਰਾ, ਸਾਲ ਹੋ ਗਿਆ, ਮੁੰਡਾ ਸੀ ਗੱਭਰੂ ਨੌਜਵਾਨ, ਉਹ ਵੀ ਗੁਜ਼ਰ ਗਿਆ। ਕੋਈ ਮੇਰਾ ਕੋਈ ਸੁਣਾਈ ਨਹੀਂ ਕਰਦਾ, ਕੋਈ ਮੇਰੀ ਸੁਣਦਾ ਨਹੀਂ ਵੀ ਆ ਗਰੀਬ ਬੰਦਾ ਜੀ ਫਿਰਦਾ। ਛੋਟੇ ਛੋਟੇ ਪੋਤੇ ਜੀ ਪੋਤੇ ਸੀ, ਉਹ ਵੀ ਭੱਜ ਗਏ ਘਰੋਂ ਜੀ ਬਾਗ ਕੇ, ਜਦੋਂ ਕੋਈ ਭੁੱਖ ਤੇ ਜਦੋਂ ਕੋਈ ਕੰਮ ਹੀ ਨਹੀਂ ਕਰਨ ਵਾਲਾ ਕੋਈ ਮੇਰੇ। ਭੁੱਖੇ ਮਰਦੇ ਆ ਜੀ। ਕੋਈ ਪਿੰਡ ਨੂੰ ਸਾਰਿਆਂ ਨੂੰ ਪਤਾ ਵੀ ਇਹਦੇ ਕੋਲੇ ਕੀ ਆ ਕੀ ਨਹੀਂ। ਮੈਨੂੰ ਤਾਂ ਲੋਕ ਸਮਾਂ ਆਪ ਕੋਈ 10 20 ਕੋਈ ਕਣਕ ਮੈਨੂੰ ਮੰਗਵੀਂ ਦੇ ਕੇ ਜਾਂਦੇ ਆ ਲੋਕ। ਮੇਰੇ ਕੋਲੇ ਕੁਛ ਨਹੀਂ, ਨਾਲੇ ਮੈਨੂੰ ਬਿੱਲ 20,000 ਆਉਂਦਾ। ਮੇਰਾ ਜਾ ਕੇ ਇਨਸਾਫ ਵੀ ਕਰ ਸਕਦੇ ਵੀ ਇਹਦੇ ਕੀ ਘਰੇ ਲੱਗਿਆ ਪਿਆ ਇਹਦੇ। ਤੇ ਫਿਰ ਹੁਣ ਜਿਹੜਾ ਬਿੱਲ ਆਏ ਭਰੋਗੇ ਕਿਵੇਂ? ਇੰਨਾ ਬਿੱਲ ਆ ਗਿਆ, ਕਮਾਈ ਇਹ ਨਹੀਂ, ਮੈਂ ਭਰੂੰ ਵੀ ਕਿੱਥੋਂ ਜੀ? ਮੇਰਾ ਕੰਮ ਵਾਲਾ ਵੀ ਨਹੀਂ ਤਾਂ ਦੋਨੇ ਜੀ ਮਰਿਆ ਬੈਠੇ ਆ। ਸਭ ਨੂੰ ਪਤਾ ਪਿੰਡ ਦੇ ਵਿੱਚ ਵੀ ਬੰਦੇ ਤੋਂ ਕਮਾਈ ਨਹੀਂ ਹੁੰਦੀ। ਮੁੰਡਾ ਨੌਜਵਾਨ ਸੀ ਕਰਨ ਵਾਲਾ, ਉਹ ਮਰ ਗਿਆ। ਬਹੂ ਵੀ ਭੱਜ ਗਈ, ਪੋਤੇ ਜੀ ਛੋਟੇ ਛੋਟੇ 2 3 ਸਾਲਾਂ ਦੇ, ਉਹ ਵੀ ਵਾਗੇ। ਜਦੋਂ ਕੋਈ ਕੰਮ ਵਾਲਾ ਹੀ ਹੈ ਨਹੀਂ, ਮੈਂ ਕਿੱਥੋਂ ਭਰੂੰ? ਕੀ ਕੁਛ ਕਰੂੰ? ਟਾਈਮ ਦਾ ਮੇਰਾ ਆਪਦਾ ਪਾਸ ਨਹੀਂ ਹੋ ਰਿਹਾ ਜੀ। ਲੋਕ ਮੈਨੂੰ ਢਿੱਲੇ ਮੱਠੇ ਰਹਿੰਦੇ ਆ, ਜਿਹਦਾ ਮੱਚੇ ਮੈਂ ਸਾਰਾ, ਮੇਰਾ ਸਰੀਰ ਸਾਰਾ ਜਲਿਆ ਪਿਆ ਦੇਖੋ ਜੀ। ਬਿਲਕੁਲ। ਤਾਂ ਇਹ ਤਸਵੀਰ ਇੱਕ ਬੜੀ ਭਾਵਕ ਕਰਦੀ ਆ। ਤੁਸੀਂ ਦੇਖ, ਜੇ ਘਰ ਦੇ ਵੀ ਦੇਖਣੇ ਨੂੰ ਵੀ ਬੁਰਾ ਹਾਲ ਆ, ਸਾਡਾ ਘਰ ਦਾ ਵੀ ਬੁਰਾ ਹਾਲ ਆ ਜੀ, ਬਹੁਤ ਜ਼ਿਆਦਾ ਬੁਰਾ ਹਾਲ ਆ। ਸਰਪੰਚਾਂ ਮੈਂਬਰਾਂ ਨੂੰ ਵੀ ਪਤਾ ਵੀ ਇਹਦਾ ਕੀ ਹਾਲ ਆ ਕੀ ਨਹੀਂ, ਸਭ ਨੂੰ ਪਤਾ ਪਿੰਡ ਦੇ ਵਿੱਚ। ਕੱਲੇ ਬੱਚੇ ਨੂੰ ਵੀ ਪੁੱਛ ਸਕਦੇ ਵੀ ਇਹ ਬੰਦੇ ਦਾ ਕੀ ਹਾਲ ਹੈਗਾ। ਬਹੁਤ ਬੁਰਾ ਹਾਲ ਆ। ਮੇਰੇ ਕੋਲ ਤਾਂ 1 ਰੁਪਈਆ ਵੀ ਨਹੀਂ ਹੁੰਦਾ ਖਾਣ ਨੂੰ, ਜ਼ਹਿਰ ਖਾਣ ਨੂੰ ਵੀ। ਜੇ 50 ਮਿਲ ਜਾਣ ਵੀ, ਜੇ ਤੂੰ ਦਵਾਈ ਪੀ ਕੇ ਮਰਜੀ, ਉਹ ਚੰਗਾ ਜੀ। ਆ ਕਿੱਥੋਂ ਭਰੂੰਗਾ ਜੀ? ਬਿਲਕੁਲ। ਤਾਂ ਇਹ ਬੋਲ ਨੇ ਜਿਹੜੇ, ਜਿਵੇਂ ਮੈਂ ਪਹਿਲਾਂ ਹੀ ਕਿਹਾ ਕਿ ਕੱਲੇ ਬੰਦੇ ਨੂੰ ਪੁੱਛਾਂਗੇ। ਅੱਜ ਇਹ ਕੋਸ਼ਿਸ਼ ਆ ਕਿ ਅਸੀਂ ਉਹਨਾਂ ਪਿੰਡਾਂ ਦੇ ਵਿੱਚ ਪਹੁੰਚੀਏ ਜਦੋਂ ਕਿ 2024 ਆਵੇ ਤਾਂ ਇਹ ਲੋਕ ਅੱਗੇ ਖੜੇ ਉਹਨਾਂ ਨੂੰ ਦਿਖਾਈ ਦੇਣ। 2024 ਦੀ ਇਲੈਕਸ਼ਨ ਆ ਨੇੜੇ ਆ, ਪਰ ਇਹ ਲੋਕਾਂ ਦੀ ਸਾਰ ਆਖਰ ਕਿਉਂ ਨਹੀਂ ਲਈ ਗਈ? ਇਹ ਪੰਜਾਬ ਦੀ ਇੱਕ ਜਿਹੜੀ ਤਸਵੀਰ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਆ। ਤੁਹਾਨੂੰ ਵੀ ਬਿੱਲ ਆਇਆ ਜੀ? ਕਿੰਨਾ ਕੁ ਆ ਗਿਆ ਤੁਹਾਨੂੰ ਬਿੱਲ? 18,000। ਭਰੋਗੇ ਕਿਵੇਂ ਇਹ? ਬਾ ਮਾਫੀ ਵਾਲਾ ਬਿੱਲ ਆ ਮੇਰੇ। ਆ ਸਾਰੇ ਬਿੱਲ ਇੰਨੇ ਨਹੀਂ ਆਏ ਹੋਏ ਨੇ। ਮਾਫੀ ਵਾਲੇ ਆ ਜੀ। ਮਾਫੀ ਵਾਲੇ ਆ। ਪਹਿਲਾਂ ਆਇਆ ਨਹੀਂ। ਆ ਹੁਣ 2-3 ਵਾਰੀ ਇਹ ਆ ਗਿਆ। ਅੱਛਾ, ਇਹ ਵੀ ਦਿਖਾ ਦੇ ਯਾਰ ਬਿੱਲ, ਮੈਂ ਦੇਖਣਾ 1 ਮਿੰਟ। 18,710 ਰੁਪਏ ਆ ਇਹ ਬਿੱਲ ਦਾ। ਇਹ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਗਾ। 2-3 ਦਿਨਾਂ ਤੋਂ ਫੋਨ ਜਾ ਰਹੇ ਸੀ ਕਿ ਇਹਨਾਂ ਨੂੰ ਆ ਕੇ ਸਾਡੇ ਪਿੰਡ ਦੀ ਇੱਕ ਖਬਰ ਆ ਜਿਹੜੀ ਉਹ ਲੈਤੀ ਜਾਵੇ। ਪੱਤਰਕਾਰ ਦਾ ਕੰਮ ਹੁੰਦਾ ਵੀ ਇਹਨਾਂ ਲੋਕਾਂ ਦੇ ਨਾਲ ਖੜਿਆ ਜਾਵੇ, ਜਿਹੜੇ ਆਮ ਲੋਕ ਹੁੰਦੇ ਨੇ, ਰੱਬ ਦਾ ਰੂਪ ਹੁੰਦੇ ਨੇ। ਹੁਣ ਫਿਰ ਭਰੋਗੇ ਕਿਵੇਂ? ਭਰਿਆ ਜਾਂਦਾ ਨੇ, ਮਾਤਾ ਢਿੱਲਾ ਰਹਿਣਾ। 1.5 ਸਾਲ ਹੋ ਗਿਆ ਜੀ ਬਲੱਡ ਨਾਲ। ਜੇ ਲਾਈਟ ਕੱਟ ਗਏ ਫਿਰ? ਲਾਈਟ ਕੱਟ ਦੇਣ ਦੇ, ਮੀਟਰ ਲਾ ਜਾਣਗੇ ਪੱਟ ਕੇ। ਬਿਲਕੁਲ। ਪਟਾ ਕੇ ਵਧੀਆ ਭਰਾਂਗੇ ਕਿੱਥੋਂ ਅਸੀਂ? ਕਰੇ ਆ ਸਾਰਿਆਂ ਨੂੰ ਪੁੱਛ ਲਾ। ਮੈਂ ਤਾਂ 1.5 ਸਾਲ ਹੋ ਗਿਆ ਵਿਹਲੇ ਨੂੰ। ਕਿਹੜੀ ਪੈਨਸ਼ਨ ਆ ਗਈ? ਉਹ ਬਸ ਦਵਾਈ ਤੇ ਲੱਗ ਜਾਂਦੀ। ਕਿੰਨੀ ਮਿਲਦੀ ਆ ਪੈਨਸ਼ਨ? 1500। ਠੀਕ ਹੈ। ਇਹ ਤੁਸੀਂ ਦੇਖ ਸਕਦੇ ਹੋ ਕਿ ਪੈਨਸ਼ਨ ਆ ਜਿਹੜੀ ਉਹ 1500 ਆ ਤੇ ਬਿੱਲ ਆ ਜਿਹੜਾ ਉਹ 18,000 ਆਇਆ ਹੋਇਆ। ਘਰ ਦੇ ਵਿੱਚ ਕੀ ਚੱਲਦਾ? ਪੱਖਾ ਹੀ ਚੱਲਦੇ ਆ ਜੀ। 2 ਪੱਖੇ। ਅਸੀਂ ਅੱਡਾ ਕੱਲੇ ਬੁੜਾ ਬੁੜੀ ਅੱਡਾਂਗੇ, ਮੁੰਡੇ ਅੱਡਾ। ਬਿਲਕੁਲ। ਕਿੰਨੇ ਮੁੰਡੇ ਆ ਤੁਹਾਡੇ? 2 ਆ ਜੀ। ਹੁੰਦੀ ਨਹੀਂ ਗੱਲਬਾਤ ਮਾੜੀ ਮੋਟੀ ਵੀ ਉਹਨਾਂ ਨਾਲ? ਹਾਂ, ਇਹ ਤਾਂ ਹੁੰਦੀ ਅੱਡੋ ਅੱਡੀ ਨੇ। ਅੱਡੋ ਅੱਡੀ ਆ। ਤਾਂ ਇਹ ਵੀ ਇੱਕ ਬੜੀ ਵੱਡੀ ਤਰਾਸਦੀ ਆ ਕਿ ਜਿਹੜਾ ਮਾਂ ਪਿਓ ਜੰਮਦਾ ਪਾਲਦਾ, ਬੁੱਢੇ ਵੇਲੇ ਉਹਨਾਂ ਨੂੰ ਰੋਲਣ ਦੇ ਲਈ ਛੱਡ ਦਿੱਤਾ ਜਾਂਦਾ। ਇਹ ਵੀ ਇੱਕ ਬੜੀ ਵੱਡੀ ਤਰਾਸਦੀ ਆ। ਤੁਹਾਨੂੰ ਬਜ਼ੁਰਗੋ ਕਿੰਨਾ ਬਿੱਲ ਆ ਗਿਆ? ਸਾਨੂੰ ਜੀ 5,000। 5,000। 8 ਕਹੇ ਤੂੰ 8 ਦਾ ਲਿਖਿਆ। ਸਰਕਾਰ ਕਹਿੰਦੀ ਸੀਗੀ 600 ਯੂਨਿਟ ਮਾਫ ਆ ਗਈ। ਮਾਫ ਤਾਂ ਕਿਹੜੀ ਹੈ ਜੀ? 8100 ਰੁਪਇਆ ਬੋਲ। 8100 ਆ। ਦੇਖੀਏ ਉਹਦਾ ਜੀ ਪਿਛਲਾ 3,000 ਪਿਛਲਾ ਸੀ। 3,000 ਪਿਛਲਾ। ਹਾਂਜੀ। ਤੇ 5,000 ਹੁਣ ਆਇਆ, ਜੁੜ ਕੇ ਆ ਗਿਆ, ਮਤਲਬ 8100 ਹੋ ਗਿਆ। 8100 ਹੀ ਬੋਲ। 8100 ਹੋ ਗਿਆ। ਬਿਲਕੁਲ ਠੀਕ ਹੈ ਜੀ। ਤੇ ਭਰੋਗੇ ਕਿਵੇਂ? ਤੁਸੀਂ ਸਾਰੇ ਹੀ ਪਿੰਡ ਆਇਆ ਪਿਆ ਇੱਥੇ ਨਾ, ਸਾਰਾ ਪਿੰਡ ਵਾਂਗੂ ਹੀ ਖੜੇ ਆ। ਭਰੋਗੇ ਕਿਵੇਂ? ਭਰਨਾ ਤਾਂ ਕਾਹਦਾ ਜੀ, ਹੌਲੀ ਹੌਲੀ ਦੇਖਾਂਗੇ, ਥੋੜਾ ਕਰਕੇ ਭਰਾਂਗੇ। ਕੰਮ ਕੀ ਕਰਦੇ ਹੋ? ਕੰਮ ਤਾਂ ਬਸ ਆਹੀ ਆਪਣਾ ਹੀ, ਦਿਹਾੜੀ ਦੱਪੇ ਵਾਲੇ ਹੀ ਆ। ਦਿਹਾੜੀ ਦੱਪੇ ਵਾਲੇ ਸਾਰੇ ਦਿਹਾੜੀ ਦੱਪੇ ਵਾਲੇ ਜੀ। ਇਹਨਾਂ ਨੇ ਬਿੱਲ ਕਿਵੇਂ ਭਰਾਂਗੇ? ਆ ਦੇਖੋ 26,800 ਆਇਆ ਪਿਆ ਸਾਨੂੰ। 26,800। ਇਹ ਹੁਣ ਦੱਸੋ ਕਿੱਥੋਂ ਭਰਾਂਗੇ ਅਸੀਂ ਜੀ? ਦਿਹਾੜੀ ਮਿਹਨਤ ਕਰਨ ਵਾਲੇ ਬੰਦੇ ਆ ਅਸੀਂ ਜੀ। ਠੀਕ ਹੈ ਕਿ ਨਹੀਂ? ਤੇ ਸਰਕਾਰ ਇੱਕ ਪਾਸੇ ਤਾਂ ਕਹਿੰਦੀ ਅਸੀਂ ਮਾਫ ਕਰਦੇ ਆ। ਕੀ ਮਾਫ ਕਰਿਆ ਸਾਨੂੰ ਸਰਕਾਰਾਂ ਨੇ? ਕੇਜਰੀਵਾਲ ਸਾਹਿਬ ਆਏ ਸੀ, ਉਹ ਕਹਿੰਦੇ ਅਸੀਂ 1,000 ਰੁਪਏ ਵਾਲੀ ਗਾਰੰਟੀ ਵੀ ਪੂਰੀ ਕਰਨ ਚੱਲਿਆ ਹੁਣ ਬੁੜੀਆਂ ਦੀ। ਬਿਜਲੀ ਦੇ ਬਿੱਲ ਤਾਂ ਮਾਫ ਨਹੀਂ ਕਰ ਸਕਦੇ ਜੀ। ਹੁਣ ਇਹਨਾਂ ਨੇ 300 ਯੂਨਿਟ ਮਾਫ ਕਰੀ ਵੀ ਹੈ। ਹਾਂ ਦੇਖ ਲਓ, ਹੁਣ 26,000 ਰੁਪਇਆ ਆਇਆ ਵਾ 2 ਮਹੀਨੇ 4 ਮਹੀਨਿਆਂ ਦਾ। ਹੁਣ ਕਿੱਥੋਂ ਭਰਾਂਗੇ ਅਸੀਂ? ਨਹੀਂ ਭਰਿਆ ਜਾਂਦਾ ਸਾਥੋਂ ਕਿ ਨਹੀਂ? ਇਦੋਂ ਤਾਂ ਪਿਛਲੀਆਂ ਸਰਕਾਰਾਂ ਚੰਗੀਆਂ ਸੀਗੀਆਂ।
ਜਦੋਂ ਬਿੱਲ ਹੀ ਨਹੀਂ ਆਉਂਦੇ ਸੀ ਆ ਸਰਕਾਰ ਆਈ ਹੈ ਤੇ ਬਿੱਲ ਆਉਣ ਲੱਗ ਗਏ ਸਾਨੂੰ ਨਾਲੇ 300 ਰੁਪਇਆ ਯੂਨਿਟ ਮਾਫ ਕਰ ਦਿਆ 300 ਪਿਛਲੀ ਸਰਕਾਰ ਵੇਲੇ ਆਇਆ ਨਹੀਂ ਬਿੱਲ ਨਾ ਜਮੇ ਨਹੀਂ ਆਉਂਦਾ ਰਿਹਾ ਬਿੱਲ ਜ਼ੀਰੋ ਬਿੱਲ ਆਉਂਦੇ ਰਹੇ ਆ ਜੀ ਕਿਹੜੀ ਸਰਕਾਰ ਚੰਗੀ ਮੰਨਦੇ ਸੀਗੇ ਹੁਣ ਅਸੀਂ ਤਾਂ ਤੱਕ ਜੀ ਕਾਲੀ ਤੇ ਕਾਂਗਰਸ ਚੰਗੀ ਮੰਨਦੇ ਆ ਹਾਂ ਇਹਨਾਂ ਨੇ ਸਾਡੇ ਪੱਠਾ ਬਹਾਤਾ ਇਹਨਾਂ ਨੇ ਤਾਂ ਸਾਡਾ ਹਰ ਇੱਕ ਚੀਜ਼ ਮਹਿੰਗਾਈ ਕਰਤੀ ਦੱਸੋ ਕਿ ਗਰੀਬ ਕੀ ਕਰੂਗਾ ਦਿਹਾੜੀ 300 ਰੁਪਏ ਹੈਗੀ ਪੈਨਸ਼ਨ ਹੁਣ 1500 ਦਿੰਦੇ ਆ ਦੱਸੋ 1500 ਨੂੰ ਅਸੀਂ ਕਿੱਥੋਂ ਇਹ 28000 ਰੁਪਏ ਭਰ ਦਿਆਂਗੇ ਭਰਿਆ ਜਾਊ ਸਾਥੋਂ ਨਹੀਂ ਭਰਿਆ ਜਾਂਦਾ ਸਿਲੰਡਰ ਵੀ ਮਹਿੰਗਾ ਕਰਤਾ ਕਹਿੰਦੇ ਸਿਲੰਡਰ ਪਹਿਲਾਂ ਮਹਿੰਗਾ ਕਰਤਾ ਸੀ ਹੁਣ 900 ਤੇ ਕੁਛ ਰੁਪਏ 33 ਰੁਪਏ ਕਰਤਾ 200 ਰੁਪਏ ਤੋੜਤਾ ਪਹਿਲਾਂ 1100 ਨੂੰ ਦਿੰਦੇ ਰਹੇ ਦੱਸੋ ਗਰੀਬ ਜਾਵੇ ਕਿੱਥੇ ਮਿਹਨਤ ਕੋਈ ਹੈ ਨਹੀਂ ਗਰੀਬ ਨੂੰ ਸਭ ਮਸ਼ੀਨਰੀ ਦਾ ਯੁੱਗ ਹੋ ਗਿਆ ਜੀ ਹੁਣ ਅਸੀਂ ਦੱਸੋ ਭਰੀ ਵੀ ਕਿੱਥੋਂ ਬਾਹਲਾ ਕਰਨਗੇ ਆਪਦਾ ਮੀਟਰ ਲੈ ਜਾਣਗੇ ਲਾ ਕੇ ਹੋਰ ਕੀ ਹੈ ਕੁੰਡੀਆਂ ਲਾਵਾਂਗੇ ਫਿਰ ਹੋਰ ਕੀ ਹੈ ਫਿਰ ਕੁੰਡੀਆਂ ਫੜ ਕੇ ਲੈ ਜਾਣਗੇ ਤਾਰਾਂ ਲੈ ਜਾਣਗੇ ਕੁੱਟਾਂਗੇ ਜਿਹੜੇ ਆਉਣਗੇ ਫਿਰ ਕੁੱਟ ਖਾਣਗੇ ਹੋਰ ਕੀ ਕਰੀਏ ਜਦੋਂ ਪਿਛਲੀ ਸਰਕਾਰ ਨੇ ਤਾਂ ਸਾਡੇ ਕੋਈ ਬਿੱਲ ਨਹੀਂ ਭੇਜਿਆ ਐਤੀ ਵਾਲੇ ਨੇ ਬਿੱਲ ਭੇਜੀ ਜਾਂਦੇ ਆ ਇਹ ਬਾਈ ਨੂੰ ਦਿਖਾਈ ਜਾਂਦੇ ਆ ਬਾਈ ਤੁਹਾਨੂੰ ਬਿੱਲ ਦਿਖਾਈ ਜਾਂਦੇ ਆ ਸਾਰੇ ਜਣੇ ਕਿੰਨਾ ਬਿੱਲ ਆਇਆਗਾ 20,000 ਰੁਪਇਆ ਬਿੱਲ ਆਇਆ ਪਿਆ ਜੀ ਇਹਨਾਂ ਨੂੰ 38,000 ਰੁਪਇਆ ਆਇਆ ਪਿਆ ਹੁਣ ਦੇਖ ਲਓ ਇੱਕ ਗਰੀਬ ਤਬਕਾ ਇਹ ਬਾਜੀਗਰ ਬਸਤੀ ਆ ਸਾਰੀ ਇਹ ਦੇਖੋ ਇਹਨਾਂ ਕੋਲੇ ਨਹੀਂ ਕਿੰਨੀ ਆਮਦਨ ਆ ਗਈ ਸਾਰੇ ਦਿਹਾੜੀਦਾਰ ਹੈਗੇ ਨੇ 40,000 ਰੁਪਏ ਦਾ ਬਿੱਲ ਤੁਹਾਡੇ ਸਾਹਮਣੇ ਦੇਖ ਲਓ ਇੱਧਰ ਇਹ ਕਿਵੇਂ ਭਰਨਗੇ ਸਾਰੇ ਆਹ ਸੀਗਾ 38,000 ਰੁਪਏ ਦਾ ਬਿੱਲ ਇਹਨਾਂ ਦੇ ਘਰੇ ਦੋ ਬਲਬ ਚੱਲਦੇ ਆ ਸਾਰੇ ਤੇ ਜਾਂ ਇੱਕ ਪੱਖਾ ਹੈ ਇਹਨਾਂ ਨੂੰ ਮਤਲਬ ਕੋਈ ਆਮਦਨੀ ਕੋਈ ਹੋਰ ਨਹੀਂ 38,000 ਰੁਪਏ ਬੰਦਾ ਕਿਵੇਂ ਭਰੂਗਾ ਆਮ ਬੰਦਾ ਕਦੇ ਮਿਲੇ ਨਹੀਂ ਹੈਗੇ ਲੀਡਰ ਨੂੰ ਜਾ ਕੇ ਲਾਭ ਸਿੰਘ ਉਗੋ ਕੇ ਤਾਂ ਇੱਥੋਂ ਉਗੋ ਪਿੰਡ ਆ ਥੋੜੀ ਦੂਰੀ ਆ ਉੱਥੇ ਬੈਠ ਮਿਲਦੇ ਨਹੀਂ ਜੀ ਹੁਣ ਨਹੀਂ ਮਿਲਦੇ ਪਹਿਲਾਂ ਮਿਲਦੇ ਸੀਗੇ ਹੁਣ ਜਦੋਂ ਐਮਐਲਏ ਬਣ ਗਏ ਹੁਣ ਸਾਡੇ ਕੋਈ ਸਾਰ ਨਹੀਂ ਲੈਂਦਾ ਇੱਥੇ ਨਾ ਹੀ ਕੋਈ ਅੰਦਰ ਵੜਨ ਦਿੰਦੇ ਆ ਉਹ ਕਿਸੇ ਨੂੰ ਨਹੀਂ ਵੜਨ ਦਿੰਦੇ ਬਸ ਕੋਈ ਆਪ ਦੇ ਜਿਹੜੇ ਬੰਦੇ ਮੂਹਰੇ ਹੈਗੇ ਉਹ ਮਾੜਾ ਮੋਟਾ ਕਰਾ ਜਾਂਦੇ ਆ ਸਾਡੇ ਵਰਗੇ ਨੂੰ ਕਿਹੜਾ ਪੁੱਛਦਾ ਉੱਥੇ ਮਾੜੇ ਬੰਦਿਆਂ ਨੂੰ ਬਿਲਕੁਲ ਹਾਂਜੀ ਤੁਹਾਨੂੰ ਕਿੰਨਾ ਕੁ ਬਿੱਲ ਆ ਗਿਆ ਬਜ਼ੁਰਗੋ ਸਾਡਾ ਜੀ ਐਟੋ ਜਿੱਦ ਅਸੀਂ ਕਿਤੇ ਬਿੱਲ ਨਹੀਂ ਖੋਜਿਆ ਹੁਣ ਪਹਿਲੇ ਦੇ ਯੂਨਿਟ 400 ਕੁਛ ਹੈ ਹੁਣ 332 ਆ ਯੂਨਿਟ ਮੇਰੀ ਮੱਛੀ ਤੇ ਬਿੱਲ ਆਉਂਦਾ ਜੀ 4200 ਰੁਪਇਆ 4200 ਹਾਂਜੀ ਯੂਨਿਟ 300 ਬੱਚੇ 2 ਮੈਂਬਰ ਆ ਘਰ ਦੇ ਬੱਚਿਆਂ ਦੀ ਡੈਥ ਹੋਈ ਹੈ ਦੋਨਾਂ ਦੀ ਠੀਕ ਹੈ ਜੀ ਇੱਕ ਪੱਖਾ ਚੱਲਦਾ ਛੱਤ ਵਾਲਾ ਬਿਲਕੁਲ ਜ਼ਿੰਦਗੀ 'ਚ ਬਿੱਲ ਤੇ ਆਹ ਦੇਖੋ ਜੀ ਇਸ ਸਰਕਾਰ ਦੇ ਬਣਨ ਤੋਂ ਬਾਅਦ ਬਿੱਲ ਆਉਣਾ ਸ਼ੁਰੂ ਹੋਇਆ ਕਿ ਪਹਿਲਾਂ ਵਾਲੀਆਂ ਸਰਕਾਰਾਂ ਵੇਲੇ ਜੀ ਪਹਿਲਾਂ ਨਹੀਂ ਆਇਆ ਜੀ ਪਹਿਲਾਂ ਬਿਲਕੁਲ ਨਹੀਂ ਆਇਆ ਆਹ ਸਰਕਾਰ ਜਿਹੜੀ ਬਣੀ ਆ ਹੁਣ ਜਦ ਯੂਨਿਟ ਘੱਟ ਮਾਇਦੀ ਆ ਬਿੱਲ ਕਿਉਂ ਆ ਰਿਹਾ ਜੀ ਯੂਨਿਟ ਬਿਲਕੁਲ 332 ਹੈ ਜੀ 600 ਮਾਫੀ ਆ ਤੇ ਫਿਰ ਇਹ ਕਾਹਦਾ ਬਿੱਲ ਆ ਰਿਹਾ ਜੀ ਸਾਨੂੰ ਕਹਿੰਦੇ ਪਹਿਲਾਂ ਖੜਾ ਪਹਿਲਾਂ ਆ ਟੋਟਲ ਐਟੋ ਜਿੱਡ ਮੇਰੇ ਕੋਲ ਰਿਕਾਰਡ ਆ ਦੇਖੋ ਜਿੱਦਾਂ ਦਾ ਮੀਟਰ ਲੱਗਿਆ ਉਦੋਂ ਦਾ ਰਿਕਾਰਡ ਕੋਈ ਬਿੱਲ ਕਹਦੇ ਵੀ ਖੁੰਝਿਆ ਮੇਰਾ ਬਿਲਕੁਲ ਤਰੀਕ ਨਗਾਈ ਨਹੀਂ ਮੈਂ ਤੇ ਆਹ ਦੇਖੋ ਜੀ ਦੁਬਾਰੇ ਫੇਰ ਕਹਿੰਦੇ ਤੇਰਾ ਪਹਿਲਾ ਬਿੱਲ ਮਾਹੀ ਪਹਿਲਾ ਖੜਾ ਕਾਹਦਾ ਆਹ ਦੇਖੋ ਚੈੱਕ ਕਰੋ ਤੁਸੀਂ ਕੋਈ ਇਹੋ ਜਿਹੇ ਬਿੱਲ ਹਾਂਜੀ ਤੁਹਾਨੂੰ ਵੀ ਆਇਆ ਬਿੱਲ ਕੋਈ ਪਿੰਡ ਦੇ ਵਿੱਚੋਂ ਨਹੀਂ ਹਜੇ ਤੱਕ ਜਿਵੇਂ ਇਹਨਾਂ ਦਾ ਕੋਈ ਹਾਲਾਤ ਬਣੇ ਹੋਏ ਨੇ ਪਿੰਡ ਦੇ ਵਿੱਚ ਪਿੰਡ 'ਚ ਬਿੱਲ ਆਏ ਆ ਜਿਹੜੇ ਬਿੱਲਾਂ ਦੇ ਮਤਲਬ ਯੂਨਿਟ 500 ਕੁਛ ਯੂਨਿਟ ਸੀਗੀ ਉਹਨਾਂ ਦਾ 5 ਦਿਨ ਪਹਿਲਾਂ ਮਤਲਬ ਰੀਡਿੰਗ ਹੋ ਗਈ ਉਹਨਾਂ ਦਾ ਕਹਿੰਦੇ ਵੀ ਅਸੀਂ ਐਵਰੇਜ ਪਾ ਕੇ ਉਹ 600 ਤੋਂ ਯੂਨਿਟ ਟਪਾਤੀ ਉਹਨਾਂ ਨੇ ਪਰ ਬਿੱਲ ਦੇ ਉੱਤੇ ਯੂਨਿਟ 575 ਹੈ ਤੇ ਜਿਹੜਾ ਬਿੱਲ ਆਇਆ ਉਹ 600 ਯੂਨਿਟ ਤੋਂ ਉੱਪਰ ਪਾ ਕੇ ਇੱਕ ਯੂਨਿਟ ਵੀ ਉੱਪਰ ਟਪਾ ਕੇ ਤਾਂ ਉਹ ਸਾਰੀ ਯੂਨਿਟ ਦਾ ਬਿੱਲ ਆਇਆ ਜਦੋਂ ਕਿ ਸਰਕਾਰ ਕਹਿੰਦੀ ਸੀ ਵੀ ਅਸੀਂ 600 ਯੂਨਿਟ ਨੂੰ ਕੱਟ ਕੇ ਤਾਂ ਬਾਕੀ ਪੈਸੇ ਅਸੀਂ ਮਤਲਬ ਲਿਆ ਕਰਾਂਗੇ ਉੱਪਰਲੀ ਜਿੰਨੀ ਬਿਜਲੀ ਮੱਚੂਗੀ ਪਰ ਆ ਰਹੇ ਆ ਲੋਕਾਂ ਨੂੰ ਜੇ 600 ਤੋਂ ਇੱਕ ਯੂਨਿਟ ਟੱਪ ਜਾਂਦੀ ਹੈ ਮੰਨ ਕੇ ਚੱਲੋ ਤਾਂ ਬਿੱਲ ਸਾਰਾ ਪਾਉਂਦੇ ਆ ਪਤਾ ਨਹੀਂ ਤਾਂ ਇਹ ਇਕੱਲਾ ਸ਼ਹਿਣਾ ਦਫ਼ਤਰ ਪਾ ਰਿਹਾ ਹੈ ਜਾਂ ਕੀ ਇਹ ਗੱਲ ਹੈ ਕਿਉਂ ਪਾ ਰਹੇ ਹੈ ਨਹੀਂ ਹੁਣ ਇਹਨਾਂ ਦੀ ਯੂਨਿਟ ਹੀ 300 ਮੱਚੀ ਹੈ ਕਹਿੰਦੇ 300 ਤੋਂ ਇਹ ਕਰੀਬ ਮੱਚੀ ਹੈ ਯੂਨਿਟ ਹੀ ਕਹਿੰਦੇ ਉਹ ਵੀ ਜਿਹੜੀਆਂ 600 ਤੋਂ ਯੂਨਿਟਾਂ ਘੱਟ ਮੱਚੀਆਂ ਉਹਨਾਂ ਦੇ ਵੀ ਬਿੱਲ ਆਏ ਆ 332 ਕੁਝ ਲੋਕਾਂ ਨੂੰ 20000 ਬਿੱਲ ਦਾ ਆ ਜਾਣਾ ਇਹ ਜਾਇਜ਼ ਹੈਗਾ ਐਦੋਂ ਪਿਛਲੇ ਬਿੱਲ ਜਾਇਜ਼ ਤਾਂ ਜੀ ਕੁਝ ਵੀ ਨਹੀਂ ਹੈ ਜਦੋਂ ਸਰਕਾਰ ਨੇ ਜਾਂ ਤਾਂ ਮਾਫ ਹੀ ਨਾ ਕਰਦੀ ਮੈਂ ਤਾਂ ਕਹਿੰਦਾ ਵੀ ਸਰਕਾਰ ਨੂੰ ਬਿੱਲ ਮਾਫ ਹੀ ਨਹੀਂ ਕਰਨੇ ਚਾਹੀਦੇ ਯੂਨਿਟ ਦਾ ਰੇਟ ਘੱਟ ਕਰਕੇ 2-2.5 ਰੁਪਏ ਯੂਨਿਟ ਜਾਂ 3 ਰੁਪਏ ਯੂਨਿਟ ਸਾਨੂੰ ਬਿਜਲੀ ਦੇਵੇ ਹਰ ਇੱਕ ਤੋਂ ਬਿੱਲ ਲਵੇ ਕੋਈ ਮੈਂ ਤਾਂ ਕਹਿੰਦਾ ਮੀਟਰਾਂ ਦੀ ਵੀ ਲੋੜ ਨਹੀਂ ਜਾਂ ਸਿੱਧਾ ਹੀ ਪਾ ਦੇ ਉੱਕਾ ਪੁੱਕਾ ਹੀ ਪਾ ਦੇ ਬਿੱਲ 1000 ਰੁਪਇਆ ਇੱਕ ਘਰ ਨੂੰ ਕਹਿੰਦੇ ਵੀ ਕੋਈ ਮਿੱਟਰੀ ਲਾ ਕੇ ਲੈ ਜਾਣਾ ਆਪਦੇ ਸਾਰੇ ਧੱਕਾ ਕਰੀ ਜਾਂਦੇ ਆ ਇਹ ਮੈਂ ਕਹਿੰਦਾ ਵੀ ਕੋਈ ਚੀਜ਼ ਮੁਫਤ ਨਹੀਂ ਚਾਹੀਦੀ ਜੇ ਮਤਲਬ ਜਾਂ ਫਿਰ ਮੁਫਤ ਕਰਨ ਜਾਂ ਮੁਫਤ ਕਰਨ ਹੀ ਨਾ ਹੁਣ ਤਾਂ ਇਹ ਵੀ ਕਹਿਤਾ ਕਹਿੰਦੇ ਆਧਾਰ ਕਾਰਡ ਵਾਲੀਆਂ ਬੱਸਾਂ ਦੇ ਪਹਿਲਾਂ ਕਿੰਨੀਆਂ ਜਨਾਨੀਆਂ ਨੇ ਹੁਣ 50 ਸਾਲ ਤੋਂ ਜਿਹਦੀ ਉਮਰ ਜ਼ਿਆਦਾ ਆ ਉਹ ਵੀ ਜਾ ਸਕਦਾ ਫ੍ਰੀ 'ਚ ਕੋਈ ਨਹੀਂ ਲੈ ਜਾਂਦਾ ਜੀ ਉਹ ਤਾਂ ਜਨਾਨੀਆਂ ਨੂੰ ਜੀ ਲਿਜਾਣ ਨੂੰ ਤਿਆਰ ਨਹੀਂ ਜਨਾਨੀਆਂ ਨੂੰ ਵੀ ਲਿਜਾਣ ਨੂੰ ਤਿਆਰ ਨਹੀਂ ਬਈ ਤੁਸੀਂ ਕਨੈਕਟਰ ਰਹੇ ਲੱਗਦਾ ਹਨਾ ਹਾਂ ਤੇ ਬਟਾਲਾ ਡਿਪੂ ਬੰਦ ਹੋ ਗਿਆ ਭੈਣ ਦਾ ਬਲਾਡਾ ਡਿਪੂ ਬੰਦ ਹੋ ਗਿਆ ਬਠਿੰਡਾ ਡਿਪੂ 2 ਡਿਪੂ ਸੀ ਉਹ ਏ ਡਿਪੂ ਸੀ ਹੁਣ ਇੱਕ ਰਹਿ ਗਿਆ ਕੱਲਾ ਏ ਤੇ B 2 ਸੀ ਤੇਲ ਤਾਂ ਇਹਨਾਂ ਤੋਂ ਪੂਰਾ ਨਹੀਂ ਹੁੰਦਾ ਬਲਾਡਾ ਡਿਪੂ ਜਮਾ ਸਾਰਾ ਖੜਾ ਹੈਗਾ
ਤੇ ਜਦੋਂ ਆ ਜਾਂਦੀ ਹੈ ਗੱਡੀ, ਇਹ ਤਾਂ ਬੁੜੀਆਂ ਤਾਂ ਥੱਲੇ ਆਉਣ ਤੱਕ ਆ ਜਾਂਦੀਆਂ ਨੇ। ਇਹਨਾਂ ਨੂੰ ਮੌਤ ਦੀ ਕੋਈ ਪਰਵਾਹ ਨਹੀਂ, ਚਾਹੇ ਸਾਰਾ ਦਿਨ ਖੜਾ ਰਹਿਣ, ਪਰ ਇਹਨਾਂ ਨੇ ਜਾਣਾ ਫਰੀ ਵਾਲੀ ਤੇ ਆ। ਲੌਂਕ ਵੀ ਜਾਂਦੀਆਂ ਨੇ, ਪੁੱਛਣਾ ਇਹ ਤਾਂ ਬੁਰਾ ਹਾਲ ਕਰਦੇ ਵਿੱਚ ਲੜਦੀਆਂ ਵੀ ਆ। ਕਨੈਕਟਰਾਂ ਨਾਲ ਬਹੁਤ ਬੁਰੀ ਹੁੰਦੀ ਆ। ਚਲੋ ਬਿੱਲ ਵਾਲੀ ਗੱਲ ਆਪਾਂ ਬਾਅਦ ਚੋਂ ਕਰਦੇ ਹਾਂ, ਕਨੈਕਟਰਾਂ ਨਾਲ ਬਹੁਤ ਬੁਰੀ ਹੁੰਦੀ ਆ ਨਾ ਕੁਝ ਲੈਣ ਨੂੰ, ਨਾ ਕੁਝ ਦੇਣ ਨੂੰ, ਪੈਰ ਵੜਾਉਣ ਨੂੰ, ਬਸ ਗਲ ਪੈਣ ਨੂੰ ਹੈ ਬਸ ਇਹ ਗੱਲਾਂ। ਕੀ ਜਾਂਦੀਆਂ ਨੇ, ਜਿਵੇਂ ਇੱਥੋਂ ਚੜ੍ਹਦੀਆਂ ਬਰਨਾਲੇ ਤੋਂ ਫੇਰ ਵਾਪਸ ਆ ਜਾਂਦੀਆਂ ਨੇ। ਉਹ ਦੇਖੋ ਜੀ 195 ਰੁਪਏ ਕਿਰਾਇਆ ਲੱਗਦਾ ਆਪਣਾ ਬਠਿੰਡੇ ਤੋਂ ਲੁਧਿਆਣੇ ਦੇ। ਇਹ ਕੀ ਕਰਦੀਆਂ, ਇਹਨਾਂ ਦਾ ਕਿਹੜਾ ਕੋਈ ਕਿਰਾਇਆ ਲੱਗਣਾ, ਉਹ 'ਚ ਬਹਿ ਜਾਂਦੀਆਂ। ਪਟਿਆਲੇ ਦਾ 230-35 ਰੁਪਏ ਕਿਰਾਇਆ ਲੱਗਦਾ, ਉਹ 'ਚ ਬਹਿ ਕੇ ਦੁਖਨ ਮਾਰਨ ਵਗ ਜਾਂਦੀਆਂ। ਇੱਥੋਂ ਅੰਮ੍ਰਿਤਸਰ ਦਾ 185 ਰੁਪਏ ਕਿ ਲੱਗਦਾ ਹੈਗਾ ਕੈਂਚੀਆਂ ਤੋਂ, ਉਹ 'ਚ ਮੁਫਤ ਲੈ ਕੇ ਆਧਾਰ ਕਾਰਡ ਬਹਿ ਜਾਂਦੀਆਂ। ਕਿਹੜਾ ਕੋਈ ਪੈਸੇ ਲੱਗਦੇ। ਬਸ ਸਾਨੂੰ ਇਹ ਜਿਹੜੇ ਫਰੀ ਦੀਆਂ ਚੀਜ਼ਾਂ ਨੇ ਇਹਨਾਂ ਨੇ ਮਾਰਤਾ ਸਭ ਕੁਝ। ਸਹੀ ਗੱਲ ਆ ਬਾਈ ਦੀ। ਗੱਡੀ ਤਾਂ ਸਾਡੀ ਕੰਪਨੀ ਦੀ ਖੜੀ ਆ, ਜਿਹੜੇ ਬੇਰੁਜ਼ਗਾਰ ਹੋਏ ਫਿਰਦੇ ਬੰਦੇ ਅਸੀਂ। ਕਿਹੜੀ ਕੰਪਨੀ? ਔਰਬਿਟ। ਹਾਂ 400 ਨਵੀਂ ਗੱਡੀ ਖੜੀ ਆ 2022 ਮਾਡਲ। ਇਹ ਆਧਾਰ ਕਾਰਡ ਦੇ ਕਾਰਨ ਉਹ ਤੇਲ ਵੀ ਨਹੀਂ ਪੂਰਾ ਕਰ ਰਹੀਆਂ। ਕੀ ਲੱਗਦਾ ਸਰਕਾਰ ਦੇ ਆਉਣ ਦੇ ਨਾਲ ਕਿੰਨਾ ਕਿਹੜਾ ਪੰਜਾਬ ਨੂੰ ਘਾਟਾ ਪਿਆ? ਸਰਕਾਰ ਆਉਣ ਦੇ ਨਾਲ ਹੋਰ ਗਰੀਬੀ ਆਊਗੀ। ਇਹ ਨਹੀਂ ਹੈ ਵੀ ਕੋਈ ਜਾਣ ਕੇ ਕੋਈ ਰਾਹਤ ਮਿਲੂ, ਗਰੀਬੀ ਹੋਰ ਆਊਗੀ ਇਹਦੇ ਨਾਲ। ਹਾਂ ਇਹ ਕੱਲੀਆਂ ਆਉਂਦੀਆਂ ਵੋਟਾਂ ਦੀ ਖਾਤਰ ਐਵੇਂ ਸ਼ੋਸ਼ੇ ਛੱਡ ਜਾਂਦੇ ਆ ਲੋਕ, ਉਹਦੇ ਪੱਕੇ ਹੋ ਜਾਂਦੇ ਆ, ਪਰ ਇਹਨਾਂ ਤੋਂ ਹੋਣਾ ਕੁਛ ਨਹੀਂ। ਭਗਵੰਤ ਮਾਨ ਤਾਂ ਕਹਿੰਦਾ ਮੈਂ ਮਹਿੰਦਰ ਮਾਸਟਰ ਦਾ ਮੁੰਡਾ ਤੁਹਾਡੇ ਵਰਗਾ। ਉਹ ਤਾਂ ਜੀ ਹੁਣ ਪਹਿਲਾਂ ਕਹਿੰਦਾ ਸੀ, ਹੁਣ ਤਾਂ ਕੋਈ ਮਹਿੰਦਰ ਮਾਸਟਰ ਦਾ ਮੁੰਡਾ ਨਹੀਂ। ਹੁਣ ਤਾਂ ਕੁਰਸੀ ਤੇ ਬਹਿ ਗਿਆ, ਕੋਈ ਮਹਿੰਦਰ ਮਾਸਟਰ ਦਾ ਮੁੰਡਾ ਨਹੀਂ ਰਹਿੰਦਾ ਉੱਥੇ। ਉਹ ਤਾਂ ਪਹਿਲਾਂ ਦੀਆਂ ਗੱਲਾਂ ਸੀ ਜੀ, ਜਿਹੜਾ ਕੰਮ ਸੀ ਬਣ ਗਿਆ। ਹੁਣ ਤਾਂ ਕਿਸੇ ਨੂੰ ਨਹੀਂ ਪੁੱਛਦਾ ਕੋਈ ਉੱਥੇ। ਮਾਤਾ ਤੂੰ ਕਿਵੇਂ ਘੁੰਡ ਕੱਢੀ ਖੜੀ ਆ? 1 ਮਿੰਟ ਆਪਾਂ ਫੇਰ ਕਰਦੇ ਆਂ ਗੱਲ। ਅੱਛਾ ਘੁੰਡ ਕੱਢਣ ਵਾਲੀ ਹੈਗੀ। ਕਿੰਨਾ ਕੁ ਬਿੱਲ ਆ ਗਿਆ ਤੁਹਾਨੂੰ? ਇਹ ਬਿੱਲ ਨਾ ਆਇਆ, ਇਹ ਵੇਖ ਲਓ। ਅਸੀਂ ਤਾਂ ਅਨਪੜ੍ਹ ਹੈਗੇ, ਮਿਹਨਤ ਕਰਦੇ ਆ, ਕੱਖ ਪੱਠਾ ਕੋਈ ਮਾੜਾ ਮੋਟਾ ਰੱਖਦੇ ਆ। 1 ਮਿੰਟ ਇਹਨਾਂ ਦਾ ਬਿੱਲ ਦੇਖਦੇ ਆ ਕਿੰਨਾ ਕੁ ਆ ਗਿਆ। ਹਾਂ ਇਹਨਾਂ ਨੂੰ ਵੀ 4000 ਕੁਛ ਰੁਪਏ ਆਇਆ ਹੋਇਆ ਬਿੱਲ। ਹੁਣ ਪਹਿਲਾਂ ਵੀ ਆਏ ਸੀਗੇ ਕੁਛ, ਹੁਣ ਵੀ ਆਇਆ। ਤੇ 2 ਪੱਖੇ ਚੱਲਦੇ ਨੇ ਤੇ ਬਸ 1-2 ਬਲਬ ਚੱਲਦੇ ਨੇ, ਕੁਛ ਨਹੀਂ ਚੱਲਦਾ, ਜਾ ਕੇ ਵੇਖਿਆ ਜਾਵੇ। ਤੇ ਇਹਨਾਂ ਨਾਲ ਬਿੱਲ ਦੇਤਾ, ਅਸੀਂ ਵੀ ਕਿੱਥੋਂ ਦੇਈਏ? ਖੱਬਲ ਘਾਹ ਵੱਢ ਕੇ ਤੇ ਦਿਹਾੜੀ ਕਰਕੇ ਰੋਟੀ ਲੰਘਾਉਂਦੇ ਆ। ਬੱਚੇ ਛੋਟੇ ਛੋਟੇ ਹੈਗੇ। ਆਖਿਆ ਜਾਵੇ ਗੌਰਮੈਂਟ ਨੂੰ ਸਾਡਾ ਹੱਲ ਕਰਨਗੇ, ਵੋਟਾਂ ਪਾਵਾਂਗੇ, ਨਹੀਂ ਤਾਂ ਪਾਉਂਦੇ ਨਹੀਂ। ਸਾਡੇ ਕੋਲ ਤਾਂ ਇਹ ਬੇਨਤੀ ਹੈਗੀ। ਤੁਸੀਂ ਆਹ ਦੇਖੋ ਜੀ, ਜਿੱਦਾਂ ਦੇ ਮੀਟਰ ਲੱਗਿਆ ਮੇਰੇ ਕਿਤੇ ਬਿੱਲ ਨਹੀਂ ਆਇਆ। ਪਹਿਲਾਂ ਕਾਲੀ ਸਰਕਾਰ ਸੀ, ਉਦੋਂ ਬਾਅਦ ਕਾਂਗਰਸ ਸੀ, ਪੂਰਾ ਬਿੱਲ ਨਹੀਂ ਆਇਆ ਕਿਤੇ ਵੀ। 200-150 ਰੁਪਇਆ ਮਿਹਨਤ 'ਚ ਹੀ ਰਹਿੰਦਾ ਸੀ। ਆ ਪਹਿਲੀ ਵਾਰ 3000 ਰੁਪਇਆ ਆਇਆ। ਕਿੰਨਾ ਬਿੱਲ ਆ ਗਿਆ? 3000। ਹਾਂ ਕਿਤੇ ਅੱਗੇ ਜਮੀ ਨਹੀਂ ਆਇਆ ਸੀ। ਇੱਕ ਬਾਹਾਂ ਟੁੱਟੀਆਂ ਦੋਵੇਂ, ਨਿਗਾਹ ਬਣਵਾਈ ਵੀ ਕੰਮ ਧੰਦਾ ਹੁੰਦਾ ਨਹੀਂ ਕੋਈ ਵੀ। ਆਹ ਬਾਹਾਂ ਦਾ ਦੋਵਾਂ ਦਾ ਬੁਰਾ ਹਾਲ, ਦਿਹਾੜੀ ਦੂੜੀ ਨਹੀਂ। ਤੁਹਾਨੂੰ ਵੀ ਆਇਆ ਬਿੱਲ? ਹਾਂਜੀ 15000। 15000? ਹਾਂਜੀ। ਕੰਮ ਕੀ ਕਰਦੇ ਹੋ? ਦਿਹਾੜੀ ਮਿਹਨਤੀ ਬਸ। ਹੁਣ ਤਾਂ ਦਿਹਾੜੀ ਮਿਹਨਤ ਵੀ ਨਹੀਂ, ਜਿਹੜਾ ਗੋਡੇ ਆਪਰੇਸ਼ਨ ਕਰਾਇਆ ਘਰੇ ਬੈਠੇ ਆ। ਹੋਰ ਐਂ ਕਰਦਾ ਵੀ ਸਾਡਾ ਕੋਈ ਹੱਲ ਹੋ ਰਿਹਾ ਜਾਵੇ। 15000 ਕਿੱਥੋਂ ਭਰੀਏ ਹੁਣ? ਗਰੀਬ ਬੰਦੇ ਆ, ਟਾਈਮ ਪਾਸ ਕਰਦੇ ਆ। ਕਿੰਨੀ ਉਮਰ ਆ ਬੇਬੇ? ਉਮਰ ਤੇ ਮੇਰੀ 60 ਤੋਂ ਟੱਪੀ ਹੋਈ ਹੈ। ਦੇਖਾਂ ਤੈਨੂੰ ਕਿੰਨਾ ਬਿੱਲ ਆ ਗਿਆ? ਲਓ ਜੀ 40,722 ਰੁਪਏ। ਆ ਦਿਖਾ ਦੇ। ਇਸ ਤੋਂ ਵੀ ਜ਼ਿਆਦਾ ਪੈ ਗਿਆ। ਹੋਰ ਪਾ ਦਿਓ। ਲਓ ਜੀ ਹੋਰ ਪਾ ਦਿਓ। ਕਿੰਨਾ ਕੁ ਖੜਾ ਜੀ ਬਿੱਲ? ਪੁਰਾਣਾ ਤਾਂ ਨਹੀਂ ਕਿਤੇ ਹੁਣੀ ਆਇਆ ਇਹ? ਹਾਂ ਹੁਣ ਆਇਆ। ਹੁਣ ਆਇਆ ਹੁਣ। ਹਾਂ ਕੱਲ ਪਰਸੋਂ ਪੜਾ ਕੇ ਗਿਆ ਹੈਗਾ ਉਹ। ਇਹ ਸਰਕਾਰ ਨੂੰ ਮਿਲੇ ਨਹੀਂ ਕਦੇ? ਇੱਥੇ ਤੁਹਾਡੇ ਪਿੰਡ ਦਾ ਮੁੰਡਾ ਜਾਂਦਾ ਸਰਕਾਰ ਦੇ ਨਾਲ? ਨਹੀਂ ਪੁੱਤ ਮਿਲਦੇ, ਠੀਕ ਹੈ ਨਾ। ਆਪਦਾ ਟਾਈਮ ਪਾਸ ਕਰਦੇ ਆ, ਸੂਈਆਂ ਸੱਪਾਂ ਵੇਚ ਕੇ ਆਪਦਾ ਦਿਨ ਲੰਘਾਉਂਦੇ ਆ ਅਸੀਂ। ਤੇ ਹੁਣ ਹੋਰ ਟੋਕਰੀ ਬੁੜੀਆਂ ਵਾਲਾ ਮੇਕਅਪ ਦਾ ਸਮਾਨ ਵੇਚਦੀਆਂ, ਟਾਈਮ ਲੰਘਾਉਂਦੇ ਆ। ਕਿੱਥੋਂ ਭਰੀਏ ਦੱਸੋ ਹੁਣ? ਤੁਹਾਨੂੰ ਵੀ ਆਇਆ ਬਈ ਬਿੱਲ? 15000 ਆਇਆ ਬਈ। 14700 ਕੁਛ ਰੁਪਏ ਹੈ ਜੀ। ਇਹ ਮੇਰਾ 600 ਯੂਨਿਟ ਮੱਛੀ ਸੀ ਪਹਿਲਾਂ। 600 ਕਹਿੰਦੇ ਮਾਫ ਆਊਗੀ, ਮਾਫ ਕਰੀ ਨਹੀਂ ਉਹਨਾਂ ਨੇ। ਦੁਬਾਰੇ ਉਹ 600 ਯੂਨਿਟ ਦਾ ਬਿੱਲ ਆਤਾ। ਪਿਛਲਾ ਬਿੱਲ ਵੀ ਆਇਆ ਪਿਆ, ਹੁਣ ਵਾਲਾ ਵੀ ਆਇਆ ਵਿੱਚ 14600 ਕੁਛ ਰੁਪਏ ਹੈ ਜੀ। ਤੁਹਾਨੂੰ ਬਜ਼ੁਰਗੋ ਆਇਆ ਕੋਈ ਬਿੱਲ? ਕਿੰਨਾ ਆ ਗਿਆ? ਆ ਦੇਖਿਓ ਕਿੰਨਾ ਇਹਨਾਂ ਨੂੰ ਜੀ 10000 ਦੇ ਨੇੜੇ ਬਿੱਲ ਆਇਆ ਹੈਗਾ। ਇਹ 9622 ਰੁਪਏ ਬਿੱਲ ਆ ਇਹਨਾਂ ਨੂੰ। ਮੈਂ ਅੱਜ ਇਸੇ ਕਰਕੇ ਇੱਥੇ ਖੜਾ ਪਿੰਡ ਦੇ ਵਿੱਚ। ਕੰਮ ਹੋਰ ਬਥੇਰੇ ਹੁੰਦੇ ਨੇ, ਪਰ ਇਹਨਾਂ ਲੋਕਾਂ ਦੇ ਨਾਲ ਜਿਹੜੀ ਗੱਲਬਾਤ ਕਰਨੀ ਆ, ਉਹ ਗੱਲਬਾਤ ਜ਼ਰੂਰੀ ਆ ਕਿ ਸਰਕਾਰ ਦੇ ਕੰਨਾਂ ਤੱਕ ਜਿਹੜੀ ਇਹ ਆਵਾਜ਼ ਆ ਉਹ ਪਹੁੰਚ ਸਕੇ। ਜਦੋਂ ਕਿਸੇ ਵੀ ਅਦਾਰੇ, ਕਿਸੇ ਵੀ ਕੰਪਨੀ ਦੇ ਨਾਲ ਗੱਲ ਕਰਦੇ ਆ ਤਾਂ ਉਹ ਕਹਿੰਦੇ ਸਾਨੂੰ ਮੁਫਤ ਵਾਲੀਆਂ ਚੀਜ਼ਾਂ ਨੇ ਮਾਰਤਾ। ਜਿਵੇਂ ਬਾਈ ਨੇ ਦੱਸਿਆ ਕਿ ਅਸੀਂ ਔਰਬਿਟ ਦੇ ਵਿੱਚ ਕੰਮ ਕਰਦੇ ਸੀ ਤਾਂ ਸਾਡੀ ਜਿਹੜੀ ਕੰਪਨੀ ਆ ਉਹ ਖੂੰਜੇ ਲੱਗ ਗਈ ਤੇ ਅਸੀਂ ਸਾਰੇ ਦੇ ਸਾਰੇ ਜਿਹੜੇ ਬੇਰੁਜ਼ਗਾਰ ਹੋ ਗਏ। ਆਧਾਰ ਕਾਰਡ ਵਾਲੀਆਂ ਬੱਸਾਂ ਚੱਲੀਆਂ, ਆਧਾਰ ਕਾਰਡ ਤੇ ਸਫ਼ਰ ਫ੍ਰੀ ਹੋਇਆ, ਪਰ ਉਸ ਤੋਂ ਬਾਅਦ ਸਰਕਾਰ ਨੇ ਕਿਹਾ ਕਿ ਅਸੀਂ 600 ਜਿਹੜੀ ਯੂਨਿਟ ਆ ਉਹ ਮਾਫ ਕਰਾਂਗੇ। 600 ਯੂਨਿਟ ਤੱਕ ਦਾ ਕੋਈ ਬਿੱਲ ਨਹੀਂ ਆਊਗਾ
ਤੇ ਇੱਥੇ ਕਈਆਂ ਦੀ 300 ਯੂਨਿਟ ਮੱਚੀ ਆ, ਕਈਆਂ ਦੀ 400 ਯੂਨਿਟ ਮੱਚੀ ਆ। ਹਲਕਾ ਭਦੌੜ ਦਾ ਪਿੰਡ ਭਗਤਪੁਰਾ ਮੋੜ ਆ। ਅਜਿਹੇ ਪਤਾ ਨਹੀਂ ਕਿੰਨੇ ਕੁ ਪਿੰਡ ਹੋਣੇ ਆ ਜਿਹੜੇ ਪਿੰਡਾਂ ਦੇ ਵਿੱਚ ਇਹ ਬਿੱਲ ਆ ਜਿਹੜਾ ਧੜੱਲੇਦਾਰ ਆ ਰਿਹਾ ਗਾ, ਜਿਹੜਾ ਕਿ ਬਿੱਲ ਦੀਆਂ ਜਿਹੜੀਆਂ ਰਕਮਾਂ ਨੇ, ਕੀਮਤਾਂ ਨੇ, ਜਿਹੜੀਆਂ ਵੱਧ ਚੜ੍ਹ ਕੇ ਆ ਰਹੀਆਂ ਨੇ। ਕਿਸੇ ਨੂੰ ਮਰਜ਼ੀ ਪੁੱਛ ਲਈਏ ਇਸ ਪਿੰਡ ਦੇ ਵਿੱਚ ਵੀ ਕਿੰਨਾ ਬਿੱਲ ਆਇਆ, ਕਿਸੇ ਨੂੰ 10,000, ਕਿਸੇ ਨੂੰ 5,000, ਕਿਸੇ ਨੂੰ 40,000 ਤੇ ਕਿਸੇ ਨੂੰ 20,000। ਇਹ ਤਸਵੀਰ ਇਸ ਪਿੰਡ ਦੀ ਆ, ਭਗਤਪੁਰਾ ਮੋੜ ਦੀ ਤਸਵੀਰ ਆ। ਅਸੀਂ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਖੜੇ ਆ। ਗੁਰਦੁਆਰਾ ਸਾਹਿਬ ਦੇ ਵਿੱਚ ਖੜ ਕੇ ਮੈਨੂੰ ਨਹੀਂ ਲੱਗਦਾ ਕਿ ਕੋਈ ਬੰਦਾ ਝੂਠ ਬੋਲਦਾ ਹੋਊਗਾ, ਕਿਉਂਕਿ ਸਾਹਮਣੇ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਕਿ ਭੀੜ ਪਈ ਆ ਇਸ ਦਰਬਾਰ ਸਾਹਿਬ ਦੇ ਅੰਦਰ। ਤੇ ਜਿਹੜੇ ਇੱਥੇ ਲੋਕ ਪਹੁੰਚੇ ਨੇ, ਉਹ ਲੋਕ ਇਹ ਕਹਿ ਰਹੇ ਨੇ ਕਿ ਸਾਡੇ ਨਾਲ ਧੋਖਾ ਹੋਇਆ, ਸਾਡੇ ਨਾਲ ਫਰੇਬ ਹੋਇਆ। ਬਾਈ ਤੁਸੀਂ ਕਾਫੀ ਰਸੀਤਾਂ ਚੱਕੀ ਫਿਰਦੇ ਹੋ, ਕੀ ਆ ਇਹਦਾ? ਆ ਦੇਖੋ ਜੀ 48,640 ਰੁਪਏ ਜੀ। ਤੁਹਾਨੂੰ 48,000 ਪੂਰਾ ਅੱਧਾ ਲੱਖ ਆ ਗਿਆ। ਅੱਧਾ ਲੱਖ ਰੁਪਇਆ ਆ ਗਿਆ ਜੀ। ਦੱਸੋ ਉਹਨੇ ਕੀ ਇਹਦਾ ਕੋਈ ਮਸਲਾ ਹੱਲ ਕਰੀ? ਦਿਹਾੜੀ ਮਜ਼ਦੂਰ ਮਿਹਨਤ ਕਰਦੇ ਆ ਜੀ। ਮੰਨ ਕੇ ਚੱਲੋ ਵੀ ਇੱਕ ਮਹੀਂ ਸਾਡੀ ਮਰ ਗਈ, ਐ ਮੰਨ ਲਓ ਤੁਸੀਂ। ਦੱਸੋ ਉਹਨੇ ਮਸਲਾ ਇਹਦਾ ਕੀ ਹੱਲ ਹੋਣਾ ਚਾਹੀਦਾ ਜੀ? ਮੁੱਖ ਮੰਤਰੀ ਨੂੰ ਕਹਿ ਦਿਓ ਵੀ ਇੱਕ ਮੱਝ ਲੈ ਦੇ ਸਾਨੂੰ। ਉਹ ਤਾਂ ਸਾਡੇ ਕੋਲੋਂ ਖੋਈ ਜਾਂਦਾ ਜੀ, ਉਹਨਾਂ ਨੇ ਸਾਨੂੰ ਕੀ ਦੇਣੀ ਆ? ਵੀ ਰੁਜ਼ਗਾਰ ਬੰਦਿਆਂ ਦਿਹਾੜੀ ਮਿਹਨਤ ਕਰ ਰਹੇ। ਦੱਸੋ ਇਹਦਾ ਮਸਲਾ ਹੁਣ ਕੀ ਹੱਲ ਹੋਣਾ ਚਾਹੀਦਾ? ਕਿਆ ਇਹਨੂੰ ਕਰਾਂ, ਕਿੱਥੋਂ ਭਰਾਂਗੇ ਜੀ? ਇਹ ਤਾਂ ਹੁਣ ਹੱਲ ਭਗਵੰਤ ਮਾਨ ਜੀ ਦੱਸਣਗੇ, ਪੰਜਾਬ ਦੇ ਮੁੱਖ ਮੰਤਰੀ ਨੇ, ਜਾਂ ਕੇਜਰੀਵਾਲ ਜੀ ਦੱਸਣਗੇ, ਜਿਹੜੇ ਪੰਜਾਬ 'ਚ ਆ ਕੇ ਕਹਿੰਦੇ ਬੁੜੀਆਂ ਨੂੰ 1000 ਰੁਪਇਆ ਮਿਲੂਗਾ। ਕਾਹਨੂੰ ਕੁਛ ਨਹੀਂ, ਕੋਈ ਕਿਸੇ ਨੂੰ ਦਿੰਦੇ ਨਹੀਂ ਜੀ, ਬਿਲਕੁਲ ਨਹੀਂ ਦੇ ਰਹੇ ਜੀ। ਝੂਠੇ ਵਾਅਦੇ ਇਹਨਾਂ ਦੇ ਸਰਕਾਰਾਂ ਦੇ। ਅਜੇ ਇਸ ਵੇਲੇ ਕਾਲੀ ਸਰਕਾਰ ਸਾਨੂੰ ਬਹੁਤ ਵਧੀਆ ਰਹੀ ਹੈ ਜੀ। ਕਾਲੀ ਸਰਕਾਰ ਦਾ ਰਾਜ ਨਹੀਂ ਹੈਗਾ। ਕਾਲੀ ਸਰਕਾਰ ਤਾਂ ਰਾਜ ਬਹੁਤ ਵਧੀਆ ਸੀ, ਤੂੰ 100 ਗੁਣੇ ਚੰਗਾ ਸੀਗਾ। ਉਹ ਗੱਲ ਵੀ ਸੁਣਦੇ ਸੀ, ਚਾਹੇ ਕਿਵੇਂ ਸੀ। ਆਮ ਜੱਟਾਂ ਵਾਸਤੇ, ਛੋਟੇ ਲੋਕਾਂ ਵਾਸਤੇ ਬਹੁਤ ਵਧੀਆ ਚੀਜ਼ ਸੀ। ਇਹਨਾਂ ਨੇ ਤਾਂ ਜਮਾ ਬੇੜਾ ਵਾਹ ਕੇ ਰੱਖਿਆ। ਬਦਲਾਅ ਦੇ ਨਾਂ ਤੇ ਵੋਟਾਂ ਤੁਸੀਂ ਪਾਈਆਂ ਹੋਣੀਆਂ ਸਾਰਿਆਂ ਨੇ। ਠੱਗੀ ਮਾਰ ਕੇ ਲੈ ਗਏ ਲੋਕਾਂ ਨਾਲ, ਬਸ ਠੱਗੀ ਵੱਜ ਗਈ। ਲੋਕ ਲੁੱਟੇ ਮਹਿਸੂਸ ਕਰ ਰਹੇ ਆਪ ਨੂੰ। ਕਣਕ ਵੀ ਨਹੀਂ ਮਿਲਦੀ। ਕਣਕ ਵੀ ਮਿਲਦੀ ਨਹੀਂ, ਮੁਫਤ ਵਾਲੀ ਮਿਲਦੀ ਹੈ, ਦੂਜੀ ਮਿਲਣੀ ਬੰਦ ਕਰਤੀ। ਜਿਹੜੀ 2 ਰੁਪਏ ਕਿਲੋ ਵਾਲੀ ਆਉਂਦੀ ਸੀ ਉਹ ਆਈ ਨਹੀਂ ਹੈਗੀ। ਹਾਂਜੀ, ਪਹਿਲਾਂ ਫਰੀ ਮਿਲਦੀ ਰਹੀ ਹੈ। 30 ਕਿਲੋ ਵਾਲੀ 30 ਕਿਲੋ ਮਿਲਦੀ ਸੀ ਮੈਂਬਰ ਨੂੰ। ਹਾਂਜੀ, ਉਹ ਵੀ ਬੰਦ ਕਰਤੀ ਜੀ। ਤਹਿਸੀਲਦਾਰ ਦੇ ਬਾਗ ਜੋ ਕੋਈ ਬੰਦਾ ਕੌਣ ਕਹੇ ਵੀ ਮੈਂ ਮੁਫਤ ਕੰਮ ਕਰਾ ਕੇ ਲਿਆ, ਕੋਈ ਨਹੀਂ। ਅਸੀਂ ਵਸੀਅਤ ਕਰਾਉਣੀ ਸੀਗੀ। ਇਹੋ ਜਿਹੇ ਚਮਚੇ ਰੱਖੇ ਆ ਮੂਹਰੇ। ਮੇਰੀ ਭੂਆ ਦੇ ਮਾੜੀ 'ਚ 6 ਵੱਜ ਗਈ ਸੀਗੀ, ਉਹਦੇ ਨਾਲ ਥੋੜਾ ਜ਼ਮੀਨ ਸੀਗੀ 11-12 ਕਨਾਲਾਂ। ਅਸੀਂ ਮੈਂ ਕਿਹਾ ਚੱਲ ਰਜਿਸਟਰਡ ਵਸੀਅਤ ਕਰਾ ਲੈਂਦੇ ਹਾਂ। ਚਲੋ ਜੀ ਬਾਗੇ, ਉਹਦੇ ਮਾੜੀ 6 ਵਜੇ ਥੋੜੀ ਬੋਲਦੀ ਘੱਟ ਸੀ। ਚਲੋ ਉਹ ਕਹਿੰਦੇ ਵੀ ਇਹਦੀ ਨਹੀਂ ਹੋਣੀ। ਮੈਂ ਕਿਹਾ ਯਾਰ ਇਹ ਤਾਂ ਕੰਮ ਖਰਾਬ ਹੋ ਜੂ। ਮੈਂ ਕਿਹਾ ਮੇਰੇ ਭੂਆ ਦੇ ਮੁੰਡਿਆਂ ਨੂੰ ਚੜ੍ਹ ਜੂ ਵੀ ਇਹ ਤਾਂ ਕੰਮ ਸਾਡਾ ਆਹੀ ਜ਼ਮੀਨ ਆ ਸਾਡੇ ਕੋਲ ਥੋੜੀ। ਮੁੜ ਕੇ 10,000 ਰੁਪਇਆ ਲੈ ਕੇ ਸਾਡੇ ਨਾਲ ਵਸੀਅਤ ਕਰ ਦਿੰਦੇ ਆ। 10,000 ਰੁਪਇਆ ਲੈ ਕੇ ਭੂਆ ਬੋਲਣ ਲੱਗ ਗਈ। ਹਾਂ, ਉਦੋਂ ਭੂਆ ਵੀ ਬੋਲਣ ਲੱਗ ਗਈ, ਤੁਰਨ ਵੀ ਲੱਗ ਗਈ, ਤੁਰ ਕੇ ਅੰਦਰ ਫੋਟੋ ਵੀ ਖਿੱਚ ਕੇ ਵਸੀਅਤ ਵੀ ਹੋ ਗਈ, ਸਾਰਾ ਕੁਝ। ਆਹ ਹਾਲ ਹੈ ਸਰਕਾਰਾਂ ਦਾ। ਬਿਲਕੁਲ ਵੱਧ ਗਿਆ ਕੰਮ। ਇਹ ਤਸਵੀਰ ਵਸੀਅਤ ਤੇ ਲੱਗਿਆਗਾ 10,000 ਰੁਪਇਆ ਉਹਨਾਂ ਨੇ ਉਹ ਲਿਆ। ਲੈ ਲਿਆ 20,000 ਰੁਪਇਆ ਲੱਗ ਗਿਆ। 6500 ਰੁਪਏ ਦਾ 5-4,000 ਰੁਪਇਆ ਖਾਣ ਪੀਣ ਵਾਲਿਆਂ ਨੂੰ ਵੀ ਦਿੱਤਾ ਹੋਊ ਵੀ ਚਲੋ ਯਾਰ ਤੁਸੀਂ ਚਾਹ ਪੀ ਲਓ, ਜਾਂ ਗੱਡੀ ਗੁੱਡੀ ਲੈ ਕੇ ਗਏ 15-25 ਤੇ 25-30,000 ਰੁਪਏ 'ਚ ਕੰਮ ਪੈ ਗਿਆ ਸਾਨੂੰ। ਇਹ ਨਿਕਾਇਆ ਨਾਲੇ ਸਾਡੀ ਸਗੀ ਭੂਆ ਸੀ, ਕੋਈ ਆਪਾਂ ਗਲਤ ਨਹੀਂ ਸੀ ਕਰਾ ਰਹੇ। ਪਿੰਡ ਦਾ ਨੰਬਰਦਾਰ ਨਾਲ ਸੀ, ਸਭ ਕੁਝ ਸੀ, ਪਰ ਨਹੀਂ ਕਹਿੰਦੇ ਹੋਣਾ ਹੀ ਨਹੀਂ ਤੁਹਾਡਾ, ਇਹ ਕਾਮਲੀ ਹੈ ਜੀ ਫਲਾਨਾ। ਤਾਂ ਜਦੋਂ ਪੈਸੇ ਦੇ ਤੇ ਫਿਰ ਕੋਈ ਕਾਮਲਾ ਨਹੀਂ, ਕੋਈ ਕੁਛ ਨਹੀਂ ਕਰਤੀ। ਤੁਹਾਨੂੰ ਬਿੱਲ ਆਇਆ ਹੈਗਾ ਇੱਕ ਵੀਡੀਓ, ਮੈਨੂੰ ਆ ਯਾਦ ਆ ਗਿਆ ਹੁਣ ਖੜੇ ਨੂੰ। ਇੱਕ ਵੀਡੀਓ ਦੇਖੀ ਹੋਣੀ ਆ ਕੱਲ, ਸਾਰਿਆਂ ਨੇ ਵਾਇਰਲ ਹੋਈ ਹੈਗੀ, ਦੇਖੀ ਆ ਸਾਰਿਆਂ ਨੇ ਵੀਡੀਓ ਉਹ ਇੱਕ। ਹਾਂਜੀ, ਸਾਨੂੰ ਵੀ ਆ ਗਿਆ ਜੀ। ਕਿੰਨਾ ਆ ਗਿਆ ਤੁਹਾਨੂੰ? ਆ ਗਿਆ ਸਾਨੂੰ ਮਾਫ ਸੀਗਾ BPL ਕਰਕੇ। ਹਾਂ, ਤੇ ਹੁਣ ਸਾਨੂੰ 3-4 ਮਹੀਨੇ ਆ ਗਏ, ਮੁੜ ਕੇ ਫਿਰ ਉਹ ਨਹੀਂ ਆਈ ਜਾਂਦਾ। ਮਾਫ ਕਰਕੇ ਮਗਰੋਂ ਫੇਰ ਲੈ ਜਾਂਦੇ ਨੇ। ਮੈਂ ਬਿਮਾਰ ਰਹਿਣਾ, ਡੱਬੀ ਜੀ ਪਾਈ ਆ ਮੇਰੇ ਪੇਟ ਜੀ, ਹੋ ਰਿਹਾ ਤਾਂ ਤੇ ਹੁਣ ਭਰ ਗਏ ਕਿੱਥੋਂ? ਮਾਫੀ ਦੇ ਕੇ ਲੋਕਾਂ ਨੂੰ ਤਾਂ ਲੁੱਟ ਲਾ ਕੇ ਨਾ। ਤੁਹਾਨੂੰ ਵੀ ਆਇਆ ਸੀ ਬਿੱਲ, ਤੁਸੀਂ ਕਹਿੰਦੇ ਸੀ? ਅੱਛਾ, ਇਹ ਜਦੋਂ ਆਉਂਦਾ ਨਾ ਬਿੱਲ, ਹਾਂਜੀ ਹਾਂ, ਜਦੋਂ ਬਿੱਲ ਆਉਂਦਾ ਅੱਧੇ ਬੰਦੇ ਤਾਂ ਉਹੀ ਦੌਰਾ ਪੈ ਕੇ ਮਰ ਜਾਂਦੇ ਨੇ। ਕਿਸੇ ਨੂੰ ਜਿਹਨੂੰ 200-300 ਰੁਪਈਆ ਦਿਹਾੜੀ ਹੈ, ਉਹਨੂੰ 40,000 ਤੋਂ ਘੱਟ ਬਿੱਲ ਆਉਂਦਾ ਨਹੀਂ। ਉਹ ਅੱਧਿਆਂ ਦਾ ਉਹੀ ਅਟੈਕ ਹੋ ਜਾਂਦਾ, ਕਈ ਉਹੀ ਮਰਨ ਵਾਲੀ ਹੋ ਜਾਂਦੇ ਆ ਵੀ ਹੁਣ ਕਿੱਥੋਂ ਭਰਾਂਗੇ। ਜੇ ਨਹੀਂ ਭਰਦੇ ਤਾਂ ਉਹ ਲਾ ਕੇ ਲੈ ਜਾਂਦੇ ਆ ਵੀ ਮੀਟਰ ਲਾਉਣੇ ਆ। ਅਗਲਾ ਫਿਰ ਕੀ ਕਰੇ ਜੀ? ਇਹਨਾਂ ਨੇ ਤਾਂ ਇਹ ਦੇਖੋ ਕੋਈ ਸਮਝ ਨਹੀਂ ਆਉਂਦੀ ਸਾਰੀ ਦੁਨੀਆ ਨੂੰ। ਜਿਹੜੇ ਆਗੂਕਾਰ ਹੈ ਜਹਾਜ਼ ਪਾਈ ਫਿਰਦੇ ਆ ਵੀ ਇਹ ਦੁਨੀਆ ਨਾਲ, ਪਬਲਿਕ ਨਾਲ ਕਿਉਂ ਠੱਗੀ ਮਾਰਦੇ ਆ। ਪਹਿਲਾਂ 1000 ਰੁਪਈਆ ਕਿਹਾ ਸੀ, ਕਹਿੰਦਾ ਲੱਗਾ ਮਹਿਲਾ, ਜਿਹੜੀ ਮਹਿਲਾ ਸਾਨੂੰ ਤਾਂ ਪਤਾ ਨਹੀਂ, ਬੁੜੀਆਂ ਨੂੰ
ਬਈ ਬੁੜੀਆਂ ਨੂੰ 1000 ਰੁਪਈਆ ਮਹੀਨੇ ਦਾ ਮਿਲਿਆ ਕਰੂਗਾ ਨਾ, ਤੇ ਉਹ ਮਿਲਿਆ ਇਹਨਾਂ ਨੇ ਪੰਜੀ ਨਹੀਂ ਦਿੱਤੀ। ਕਿਸੇ ਨੂੰ 50,000, ਕਿਸੇ ਨੂੰ 60,000, ਕਿਸੇ ਨੂੰ 40,000 ਰੁਪਏ ਤੋਂ ਬਿੱਲ ਘੱਟ ਨਹੀਂ। ਅੱਧੇ ਬੰਦੇ ਤਾਂ ਉਦੋਂ ਹੀ ਦਿਲ ਛੱਡ ਜਾਂਦੇ ਆ ਵੀ ਹੁਣ ਕਿਵੇਂ ਕੀ ਬਣੂ। ਜੇ ਨਹੀਂ ਬਿੱਲ ਭਰਦੇ ਤਾਂ ਉਹ ਮੀਟਰ ਪੱਟ ਕੇ ਲੈ ਜਾਂਦੇ ਆ, ਜੇ ਕੁੰਡੀ ਲਾਉਂਦੇ ਆ ਤਾਂ ਦੂਏ ਤੀਏ ਦਿਨ ਆਉਂਦੇ ਆ ਉਹ ਤਾਰਾਂ ਲਾ ਕੇ ਲੈ ਜਾਂਦੇ ਆ। ਵੀ ਲੋਕ ਇਹ ਇੰਨੇ ਪਰੇਸ਼ਾਨ, ਇਹਨਾਂ ਲੋਕਾਂ ਨੂੰ ਠੱਗੀ ਕਿਉਂ ਮਾਰਦੇ ਆ ਤੇ ਕਿਉਂ ਇੰਨੇ ਇਹ ਕਰਦੇ ਆ। 420 ਕੋਈ ਵੀ ਬਾਂਝੇ 420 ਤੋਂ ਬਿਨਾਂ ਇਹਨਾਂ ਤੋਂ ਰਿਹਾ ਹੀ ਨਹੀਂ ਜਾਂਦਾ। ਵੀ ਮਹਿਲ ਉਸਰੇ ਪਏ ਆ, ਤੂੰ ਗਰੀਬਾਂ ਕੰਨੀ ਤੇ ਨਿਗਾਹ ਮਾਰੋ ਮਾੜੀ ਮੋਟੀ ਵੀ ਇਹਨਾਂ ਤੋਂ ਕਿੱਥੋਂ ਭਰਨ ਵੀ ਬਿੱਲ। ਤੁਹਾਡਾ ਐਮਐਲਏ ਤਾਂ ਆਪ ਗਰੀਬ ਆ, ਉਹ ਕਹਿੰਦਾ ਮੈਂ ਤਾਂ ਆਪ ਆਮ ਘਰ ਚੋਂ ਉੱਠਿਆ ਮੋਬਾਈਲ ਵੇਚਦਾ ਰਿਹਾ, ਕਹਿੰਦਾ ਮੈਂ। ਸਾਨੂੰ ਜੀ ਅਸੀਂ ਕੋਈ ਪੜ੍ਹੇ ਲਿਖੇ ਤਾਂ ਬੰਦੇ ਹੈ ਨਹੀਂ, ਸਾਨੂੰ ਤਾਂ ਇੰਨਾ ਪਤਾ ਨਹੀਂ। ਜਦੋਂ ਅਸੀਂ ਤਾਂ ਆਏ ਆ ਵੀ ਜਦੋਂ ਦੁਨੀਆ ਕਹਿ ਦਿੰਦੀ ਆ ਵੀ ਐਕਟੀ ਇਹਨੂੰ ਝਾੜੂ ਵਾਲੇ ਨੂੰ ਦੇਖੀਏ ਵੀ ਕੀ ਕਰਦਾ ਹੈ। ਝਾੜੂ ਵਾਲੇ ਕੰਨੀ ਸਾਰਾ ਮੁਲਕ ਹੀ ਹੋ ਗਿਆ। ਉਹਨੂੰ ਹਾਂਜੀ ਉਹਨੂੰ ਜਿਤਾਤਾ ਉਹ ਪਤੰਦਰ 50,000 ਤੋਂ ਕਿਸੇ ਨੂੰ ਬਿੱਲ ਹੀ ਨਹੀਂ ਘੱਟ ਭੇਜਦਾ। ਆ ਗਿਆ ਨਜ਼ਾਰਾ ਦੇਖ ਕੇ, ਬਦਲਾਅ ਆ ਗਿਆ ਪੂਰਾ। ਨਜ਼ਾਰਾ ਤਾਂ ਹੁਣ ਆਪ ਹੀ ਆਈ ਜਾਂਦਾ। ਹੁਣ ਬਿੱਲ ਤਾਂ ਭਰੇ ਨਹੀਂ ਜਾਂਦੇ ਕਿ ਨਾ ਬਿੱਲ ਤਾਂ ਮਾਫ ਕਰਾਓ ਨਾ। ਹੁਣ ਗੱਲ ਕੀ ਕਰਦੇ ਹੋ ਜਦੋਂ ਖੁੰਡ ਤੇ ਬੈਠਦੇ ਹੋ? ਪਹਿਲਾਂ ਤਾਂ ਚਲੋ ਗੱਲ ਹੁੰਦੀ ਸੀ ਵੀ ਆਹ ਮੱਝ ਖਰੀਦ ਲਈ, ਆਹ ਕੱਟਾ ਖਰੀਦ ਲਿਆ, ਆਹ ਵੇਚਤਾ। ਹੁਣ ਕੀ ਗੱਲਾਂ ਕਰਦੇ ਹੋ? ਹੁਣ ਕਹਿੰਦੇ ਵੀ ਇਹਨੂੰ ਗਾਹਾਂ ਵਾਸਤੇ ਨੂੰ ਭਾਈ ਜਾਵਾਂ ਵੋਟ ਨਹੀਂ ਪਾਉਣੀ। ਯਾਰ ਸਿੱਧੀ ਗੱਲ ਹੈ, ਇਹਦੇ 'ਚ ਕੀ ਆ ਹੁਣ ਵੀ ਇਹਨੇ ਤਾਂ ਪੱਠਾ ਬਹਾਤਾ ਲੋਕਾਂ ਨੂੰ 50,000 ਬਿੱਲ ਆਈ ਜਾਂਦਾ। ਤੇ ਇੱਥੋਂ ਤੱਕ ਹੀ ਹੁੰਦਾ ਵੀ ਜਿਹੜਾ ਸਿਲੰਡਰ ਹੈ ਉਹ ਪਹਿਲਾਂ ਤਾਂ 5 ਸਾਲ ਪੂਰਾ ਤੇਜ਼ ਰੱਖਦੇ ਆ, ਜਦੋਂ ਵੋਟਾਂ ਦਾ ਟਾਈਮ ਆ ਜਾਂਦੇ ਆ ਉਦੋਂ 2-4-500 ਰੁਪਈਆ ਮੰਦਾ ਕਰ ਦਿੰਦੇ ਆ। 10-20 ਦਿਨ ਚ ਮਹੀਨਾ ਕਰ ਦੇਣ ਤੇ ਚਲੋ ਫਿਰ ਉਹੀ ਬਹਾਂ ਕੁਹਾੜੀ ਫੇਰ ਹੋ ਜਾਂਦਾ ਇਹਨਾਂ ਦਾ। 900 ਦਾ ਕਰੇ ਕੱਲ 200 ਫਿਰ ਵਧਾਤਾ ਸਿਲੰਡਰ ਦਾ। ਕਿਵੇਂ ਬਾਈ? ਪਹਿਲਾਂ 900 ਸਿਲੰਡਰ ਕਰਤਾ ਸੀ ਜੀ, ਕੱਲ 200 ਰੁਪਿਆ ਫਿਰ ਵਧਾਤਾ ਸਿਲੰਡਰ। 1100 ਦਾ ਫਿਰ ਕਰਤਾ ਦੁਬਾਰੇ। 1100 ਦਾ? ਹਾਂ 1135 ਰੁਪਏ ਦਾ। ਕਿੰਨੇ ਬੰਦੇ ਆ ਜਿਹੜੇ, ਇੱਕ ਮਿੰਟ ਪਿੱਛੇ ਨੂੰ ਕੈਮਰਾ ਕਰ ਲਾ ਮਾੜਾ ਜਿਹਾ, ਆਪਾਂ ਸਾਰਿਆਂ ਨੂੰ ਪੁੱਛਦੇ ਆ, ਹੱਥ ਖੜੇ ਕਰ ਦੇਣਗੇ ਇਹ। ਮੈਨੂੰ ਹੱਥ ਖੜਾ ਕਰਕੇ ਜਵਾਬ ਦੇ ਦਿਓ ਹਨਾ। ਹਾਂ 600 ਯੂਨਿਟ ਮਾਫ ਆ ਤੇ 300 ਜੀ ਦਾ 32 ਆਇਆ, ਉਹਨੂੰ ਬਿੱਲ ਕਾਹਦਾ ਭੇਜਦੇ ਆ? 300 250 300 250 ਯੂਨਿਟ ਆਈ ਹੈ, ਉਹ ਬਿੱਲ ਕਾਹਦਾ ਭੇਜ ਰਹੇ ਆ? ਇਹ ਸਰਕਾਰ ਨੂੰ ਸਾਨੂੰ ਜਵਾਬ ਤਾਂ ਦੇਣ ਵੀ ਉਹ ਬਿੱਲ ਕਾਹਦਾ ਆਉਂਦਾ। ਜੇ ਬਿੱਲ ਖੜਾ ਹੋਵੇ ਫਿਰ ਤਾਂ ਪਾ ਸਕਦੇ ਆ, ਜਦੋਂ ਖੜਾ ਹੀ ਨਹੀਂ ਕਲੀਅਰ ਬਿੱਲ, ਇਹ ਦੁਬਾਰੇ ਕਿਉਂ ਪਾਉਂਦੇ ਆ ਜੀ? ਕਾਹਦਾ ਪਾਉਂਦੇ ਆ? ਫਿਰ 600 ਕਾਹਦਾ ਮਾਫ? 250 ਦਾ 300 ਦਾ ਬਿੱਲ ਭੇਜੀ ਜਾਂਦੇ। 250 ਯੂਨਿਟ ਮੱਚੇ, 300 ਯੂਨਿਟ ਮੱਚੇ, ਬਿੱਲ ਆਉਂਦਾ 5-5 ਹਜ਼ਾਰ। ਇਹ ਕਾਹਦਾ ਭੇਜਦੇ ਆ ਜੀ? ਗੌਰਮੈਂਟ ਨੂੰ ਇਹੀ ਬੇਨਤੀ ਕਰਦੇ ਆ ਵੀ ਲੁੱਟ ਮਚਾ ਰਹੀ ਹੈ ਇਹ ਗੌਰਮੈਂਟ, ਸਰਕਾਰ ਜਿਹੜੀ ਆਈ ਆ ਬਿਲਕੁਲ ਲੁੱਟ ਮਚਾਉਂਦੀ ਆ। ਹਾਂਜੀ ਇੱਕ ਮਿੰਟ, ਕਿੰਨੇ ਬੰਦੇ ਆ ਜਿਹੜੇ ਲਾਭ ਸਿੰਘ ਉਗੋਕੇ ਨੂੰ ਵੋਟਾਂ ਤੋਂ ਬਾਅਦ ਮਿਲੇ ਆ? ਕੋਈ ਨਹੀਂ ਮਿਲਿਆ ਜੀ। ਆਇਆ ਨਹੀਂ ਨਾ ਜਮਾ ਹੀ ਨਹੀਂ ਆਇਆ ਲਾਭ ਸਿੰਘ। ਵੋਟਾਂ ਪਵਾ ਕੇ ਮੁੜ ਕੇ ਜਮਾ ਠੱਗੀ ਮਾਰ ਕੇ ਭੱਜ ਗਏ। ਕਿਸੇ ਨੇ ਬਖਾਲੀ ਵੀ ਨਹੀਂ ਦਿੱਤੀ ਸਾਨੂੰ। ਇੱਥੇ ਕੋਈ ਬਰੇ ਖੱਪੇ ਤੇ ਵੀ ਨਹੀਂ ਆਉਂਦੇ। ਵੋਟਾਂ ਪਾਈਆਂ ਨੇ, ਜਿਤਾਇਆ ਹੈਗਾ, ਸਪੋਰਟ ਕਰੀਏ ਉਹਦੀ। ਆ ਨਾਲ ਲੱਭੀ ਵੀ ਸੀ ਉਹਦੇ, ਤੇ ਮੁੜ ਕੇ ਸਾਡੇ ਨੂੰ ਯਾਦ ਨਹੀਂ ਪੁੱਛੀ। ਕੋਈ ਵੀ ਸਾਡੇ ਆਦੇ ਦੁੱਖ ਸੁੱਖ ਚ ਵਿੱਚ ਆਇਆ ਹੋਵੇ, ਚਾਹੇ ਕੋਈ ਸਾਡਾ ਵੀ ਕੀ ਇਹਨਾਂ ਦਾ ਵਿਚਾਰਾ ਗਰੀਬਾਂ ਦਾ ਉਹਨਾਂ ਨੇ ਰੱਖਿਆ ਨਹੀਂ ਪੈਰ? ਨਹੀਂ ਜੀ, ਪੈਰ ਹੀ ਨਹੀਂ ਰੱਖਿਆ। ਜਿੱਦੇ ਦੇ ਜੁੱਤੇ ਆ ਉਦੋਂ ਬਾਅਦ ਇਹਨਾਂ ਨੇ ਪੈਰ ਹੀ ਨਹੀਂ ਰੱਖਿਆ ਪਿੰਡ 'ਚ। ਉਹ ਤਾਂ ਕਹਿੰਦੇ ਜੀ ਸੱਥਾਂ ਜੋ ਸਰਕਾਰ ਚੱਲੂ ਇੰਨੇ ਕ ਬੰਦਿਆਂ ਨੂੰ ਅਸੀਂ ਮਿਲ ਲਿਆ ਕਰਾਂਗੇ। ਨਹੀਂ ਜੀ, ਕੋਈ ਨਹੀਂ ਆਉਂਦਾ ਜੀ, ਕੋਈ ਨਹੀਂ ਆਉਂਦਾ। ਗੱਲਾਂ ਨੇ ਉਹਨਾਂ ਦੀਆਂ। ਹੁਣ ਸਾਨੂੰ ਬਾਦਲ ਵਰਗੀ ਸਰਕਾਰ ਕਾਹਨੂੰ ਆਉਂਦੀ ਹੈ? ਦੇਖ ਲੈ 25 ਸਾਲ ਮੁੱਖ ਮੰਤਰੀ ਜਿਹੜਾ ਬਾਦਲ ਨਜ਼ਾਰੇ ਦੇ ਗਿਆ ਗਰੀਬਾਂ ਨੂੰ। ਕੁੜੀਆਂ ਨੂੰ ਜਿਹੜਾ ਵਿਆਹ ਵਾਲੇ ਸਕਣ ਸਕੀਮ ਦਿੱਤੀ, ਉਹ ਨਾਲ ਦੀ ਨਾਲ ਹੀ ਉਹਦੇ ਦੂਜੇ ਦਿਨ ਹੀ ਖਾਤੇ 'ਚ ਪੈ ਜਾਂਦਾ ਜੀ। ਕੋਈ ਕੰਮ ਕਰਨਾ ਦੂਜੇ ਹੱਥ ਕੋਈ ਰਸਮ ਨਹੀਂ, ਸਿੱਧਾ ਹੀ ਕੰਮ ਹੋ ਜਾਂਦਾ ਜੀ। ਇਹ ਤਾਂ ਲੁੱਟ ਮਚਾਈ ਬੈਠੇ ਸਾਰੇ ਠੱਗ ਨੇ। ਯਾਦ ਆਉਂਦੀ ਆ ਬਾਦਲ ਸਾਹਿਬ ਦੀ? ਆ ਗਈ ਪਿੰਡਾਂ ਦੇ ਵਿੱਚ ਰੋਈ ਜਾਂਦੇ ਹੁਣ ਜੀ, ਬਾਦਲ ਨੂੰ ਯਾਦ ਕਰਦੇ। ਜੇ ਬਿੱਲ ਆਏ ਹੁਣ ਗਰੀਬ ਬੰਦਾ ਉਹ 50,000 ਭਰਨਾ, ਬੁੜੀ ਵੇਚ ਕੇ ਲਿਆ ਕੇ ਭਰੂ। ਡੱਕਾ ਨਹੀਂ ਉਹਦੇ ਕੋਲ, ਟਾਈਮ ਪਾਸ ਕਰਨ ਵਾਲੇ ਬੰਦੇ ਗਰੀਬ। ਹੁਣ ਕਿੱਥੋਂ ਦੇ? ਸਾਡੇ ਕੋਲ ਕਿਸੇ ਕੋਲ ਜਾਇਦਾਦ ਹੈ ਨਹੀਂ ਵੀ ਭਰ ਦਿਆਂਗੇ। ਇਹ ਜਿਹੜੀ ਬਾਦਲ ਸਰਕਾਰ ਬਹੁਤ ਚੰਗੀ ਜੀ। ਆਹ ਜਿਹੜੇ ਲਟੇਰੇ ਨੇ ਸਾਰੇ ਖਾਣ ਵਾਲੇ ਠੱਗ ਸਾਰੇ ਰਲੇ ਹੋਏ। ਬਿਲਕੁਲ। ਤਾਂ ਇਹ ਤਸਵੀਰ ਮੈਂ ਤੁਹਾਡੇ ਨਾਲ ਇਸੇ ਕਰਕੇ ਸਾਂਝੀ ਕੀਤੀ ਅੱਜ ਕਿ ਬਿੱਲ ਆ ਜਿਹੜਾ 40 ਤੋਂ 50,000 ਆਇਆ। ਪਰ ਲੋਕ ਕਹਿ ਰਹੇ ਨੇ ਕਿ ਪਹਿਲਾਂ ਵਾਲੀਆਂ ਸਰਕਾਰਾਂ ਬਹੁਤ ਚੰਗੀਆਂ ਸੀ, ਪਹਿਲਾਂ ਵਾਲੀਆਂ ਸਰਕਾਰਾਂ ਦੇ ਹੁੰਦੇ ਹੋਏ ਸਾਨੂੰ 1 ਰੁਪਿਆ ਬਿੱਲ ਦਾ ਨਹੀਂ ਸੀ ਭਰਨਾ ਪੈਂਦਾ। ਬੇਸ਼ੱਕ ਉਹ ਕਹਿੰਦੇ ਅਕਾਲੀਆਂ ਦੀ ਸਰਕਾਰ ਸੀ, ਬੇਸ਼ੱਕ ਉਹ ਕਾਂਗਰਸੀਆਂ ਦੀ ਸਰਕਾਰ ਸੀ, ਪਰ ਸਰਕਾਰ ਸੀ ਜਿਹੜੀ ਉਹ ਪਹਿਲਾਂ ਵਾਲੀ ਚੰਗੀ ਸੀ। ਇਹਨਾਂ ਲੋਕਾਂ ਦਾ ਇਹ ਕਹਿਣਾ ਹੈਗਾ। ਤੇ ਤਸਵੀਰ ਮੈਂ ਸਾਂਝੀ ਕਰਨ ਦੀ ਕੋਸ਼ਿਸ਼ ਕੀਤੀ ਆ। ਕੋਸ਼ਿਸ਼ ਇਹ ਵੀ ਰਹੇਗੀ ਕਿ ਅਗਲੇ ਪਿੰਡਾਂ ਦੇ ਵਿੱਚ ਵੀ ਜਾਇਆ ਜਾਵੇ, ਉਹਨਾਂ ਪਿੰਡਾਂ ਦੇ ਵਿੱਚ ਵੀ ਜਿਹੜੀ ਕਿ ਗੱਲਬਾਤ ਕੀਤੀ ਜਾਵੇ। ਇੱਕ ਗੱਲ ਮੈਨੂੰ ਹੋਰ ਦੱਸੋ, ਤੁਹਾਡੇ ਪਿੰਡ ਦੇ ਵਿੱਚ ਡਿਸਪੈਂਸਰੀ ਹੈ, ਕੋਈ ਹਸਪੀਟਲ? ਕੋਈ ਨਹੀਂ ਹੈਗਾ ਜੀ, ਕੁਛ ਵੀ ਹੈ ਨਹੀਂ ਪਿੰਡ 'ਚ। ਸਾਡੇ ਨਹੀਂ ਹੈਗਾ ਜੀ, ਕੋਈ ਸਹੂਲਤ ਹੈ ਨਹੀਂ ਜੀ, ਕੋਈ ਸਹੂਲਤ ਹੈ ਨਹੀਂ ਸਾਡੇ ਪਿੰਡ 'ਚ। ਛੱਪੜ ਵੀ ਹੈ ਨਹੀਂ, ਪਾਣੀ ਦਾ ਵਿਕਾਸ ਹੈ ਨਹੀਂ। ਇੱਥੇ ਆ ਸਾਰਾ ਨਰਕ ਲੱਗਿਆ ਪਿਆ ਪਿੰਡ 'ਚ।
ਕੋਈ ਸਹੂਲਤ ਹੈ ਨਹੀਂ ਪਿੰਡ 'ਚ। ਕੋਈ ਸਹੂਲਤ ਨਹੀਂ ਆ। ਬੱਟੇ ਦਾ ਪਾਏ ਪਏ ਸੀ ਪਰਲੇ ਪਾਸੇ। ਹਾਂਜੀ ਉਹ ਮੰਡੀ ਦੀ ਸੜਕ ਬਣਦੀ ਹੈ ਜੀ, ਮੰਡੀ ਵਾਲੀ ਮੰਡੀ ਸੜਕ ਬਣਦੀ ਹੈ। ਵਾਟਰ ਬਾਕਸ ਦਾ ਨਹੀਂ ਕੋਈ ਸਾਂਭ ਰਿਹਾ ਉਹਨੂੰ, ਨਾ ਕੋਈ ਸਰਕਾਰ ਸਾਂਭਦੀ ਆ ਨਾ ਕੋਈ ਪੰਚਾਇਤ ਸਾਂਭ ਰਹੀ ਆ ਵਾਟਰ ਬਾਕਸ ਨੂੰ ਵੀ ਜੀ। ਬਸ ਉਹ ਤੇਰੇ ਮੇਰੇ ਵਰਗੇ ਲੋਕ ਜੋ ਵਿਗੜ ਤਿਗੜ ਹੋ ਜਾਂਦੇ, ਤੇਰੇ ਮੇਰੇ ਵਰਗੇ ਲੋਟ ਕਰਾ ਕੇ ਪਾਣੀ ਵਰਤਦੇ ਆ ਜੀ ਉਹਨੂੰ, ਉਹ ਵੀ ਸਹੀ ਨਹੀਂ ਪਾਣੀ ਸਾਨੂੰ ਆ ਰਿਹਾ ਜੀ। 5 ਸਾਲਾਂ ਬਾਅਦ ਉਹ ਸੜਕ ਹੁਣ ਬਣ ਰਹੀ ਆ, ਉਹ ਵੀ ਹਜੇ ਬੱਟੇ ਹੀ ਪਾਏ ਹੋਏ ਆ, ਸਿਰੇ ਨਹੀਂ ਚੜੀ ਹੋਈ। ਹਾਂਜੀ ਸਾਡੀ ਇਹੀ ਬੇਨਤੀ ਹੈ ਜੀ ਸਰਕਾਰ ਮੂਹਰੇ ਵੀ ਅਸੀਂ ਜਿਤਾਇਆ ਵੀ ਜਿੱਤਿਆ ਵੀ ਹੈ, ਪਿੰਡਾਂ ਦੇ ਭੈਣ ਭਾਈ ਦੇ ਸਹਾਰੇ ਨਾਲ ਜਿੱਤਿਆ, ਸਾਨੂੰ ਇੰਨੀ ਪਰੇਸ਼ਾਨੀ ਆਉਣੀ ਨਹੀਂ ਚਾਹੀਦੀ। ਅੱਗੇ ਨਾਲ ਵੀ ਤੰਗ ਕਰਤਾ ਜੀ ਸਾਨੂੰ ਬਹੁਤ ਜ਼ਿਆਦਾ। ਹਾਂਜੀ ਹਾਂਜੀ 3 ਵਾਰੀ ਜਿੱਤਿਆ ਜੀ ਇੱਥੋਂ ਅਸੀਂ, ਇਹ ਆਮ ਪਾਰਟੀ ਹਾਂ 3 ਵਾਰੀ ਜਿਤਾਏ ਨੇ ਇੱਥੋਂ, ਇੱਕ ਵਾਰੀ ਨਹੀਂ ਜਿਤਾਏ, ਹੁਣ ਵੀ ਹੁਣ ਜਿਤਾਏ ਨੇ ਇਹ। ਆ ਸਾਡੀ ਫੱਟੀ ਸਮਾਰ ਕੇ ਪਹੁੰਚਦਾ ਇਹ। ਜੋ ਭਗਵੰਤ ਮਾਨ ਕਹਿੰਦੇ ਹੁੰਦੇ ਸੀ ਆ ਕੇ ਇੱਥੇ ਵੀ 4 ਵਜੇ ਨੂੰ ਕੰਮ ਹੋ ਜਾਏ, ਫਿਰ ਕਹਿੰਦੇ ਹਾਂ ਇਹ ਗੱਲ ਸੁਣੀ ਹੋਣੀ ਆ। ਬਥੇਰੀ ਸੁਣਿਆ ਜੀ ਗੱਲਾਂ, ਕਹਿੰਦੇ 4 ਵਜੇ ਤੁਹਾਡਾ ਕੰਮ ਹੋਊਗਾ, ਫਿਰ ਕਹਿੰਦਾ ਕਰੋ ਤੁਸੀਂ ਸਭ ਕਾ ਇੱਥੇ ਕਹਿ ਕਰੇ ਮੈਂ ਮਾਨ ਕੋ ਤਾਂ ਸਾਡੀਆਂ ਬੁੜੀਆਂ ਨੂੰ ਭਰਜਾਈਆਂ ਬਣਾ ਲਿਆ ਕਰੇ। ਹਾਂ ਲਾ ਕੌਣ ਬਣਾ ਲਿਆ ਕਰੇ? ਮਾਨ ਭਗਵੰਤ ਮਾਨ। ਹਾਂ ਮੈਂ ਜੀ ਆਪਣਾ ਮਾਨ ਕੋ ਤਾਂ ਸਾਰੀਆਂ ਮੇਰੀਆਂ ਭਰਜਾਈਆਂ ਹੀ ਲੱਗਦੀਆਂ। ਹੁਣ ਭਰਜਾਈਆਂ ਨੂੰ ਘਾਲਤਾ 20-40 ਹਜ਼ਾਰ ਬਿੱਲ, ਆਪਾਂ ਬੰਨਤੀ ਪੱਗ। ਹਾਂ ਇੱਥੇ ਕਿਹੜਾ ਹੋਰ ਗੁਰਦੁਆਰੇ ਉਹਨਾਂ ਨੂੰ ਕਹਿੰਦਾ ਸਾਡਾ ਮਾਨ ਕੋ ਤਾਂ ਉਹਨੂੰ ਜਿੰਨੀਆਂ ਬੁੜੀਆਂ ਸਾਰਿਆਂ ਨੂੰ ਭਰਜਾਈ ਬਣਾ ਦਿਆ, ਜਾ ਕੇ ਉੱਥੇ ਵਿਆਹ ਕਰਾ ਲਿਆ, ਆਪਾਂ ਨੂੰ ਦੇਖ ਲੈ ਦੁਬਾਰੇ। ਹਾਂ ਆਪਾਂ ਇਹਨੇ ਕਿਹਾ ਹੋਇਆ ਤੁਹਾਡੀ ਭਰਜਾਈ ਆ ਗਈ, ਵਿਆਹ ਨਵਾਂ ਵਿਆਹ ਕਰਵਾਇਆ ਮੈਂ ਵੀ ਇਹਦੇ ਨਾਲ ਵੀ ਉਹ ਹੋਣੀ ਚਾਹੀਦੀ ਆ। ਤੁਹਾਨੂੰ ਆ ਕੇ ਨਹੀਂ ਗਏ ਸੀ? ਨਾ ਸਾਨੂੰ ਬਰਾਤ ਲਗਿਆ, ਨਾ ਸਾਨੂੰ ਖਵਾਇਆ ਪਿਆ, ਕੁਝ ਨਹੀਂ ਕਰਿਆ, ਇੱਥੇ ਹੀ ਲਾ ਗਿਆ ਰੱਥੇ। ਇੱਥੇ ਕਰ ਗਿਆ ਕੰਮ ਯਾਰ, ਸਾਡੀ ਜਾਤ ਵੀ ਨਹੀਂ ਪੁੱਛੀ ਕਦੇ। ਮਿੱਠੀਆਂ ਝੇਟਾ ਕਰਕੇ ਸਭ ਤੋਂ ਜੀ ਮਿੱਠੀਆਂ ਝੇਟਾ ਕਰਕੇ ਨਾ ਇਹ ਕੰਮ ਕੀਤਾ ਬਈ, ਹੋਰ ਕੱਖ ਨਹੀਂ। ਬਸ ਤਾਂ ਦੇਲਾ ਤੇਰੇ ਸਾਹਮਣੇ ਬਿੱਲ ਤੈਨੂੰ ਦਿਖਾਤੇ 20,000 ਹਰੇਕ ਨੂੰ ਆ ਗਿਆ। ਹਾਂ ਬਣਾ ਕੇ ਜੀ ਵਿਆਹ ਕਰਾਉਣਾ ਸੀ, ਉਹ ਵਿਆਹ ਕਰਾ ਗਿਆ, ਭਰਜਾਈਆਂ ਬਣਾ ਕੇ ਵੀ ਨਾਲ ਵਿਚੋਲੇ ਵਿਚਾਲੇ ਬਣ ਜਾਣਗੇ, ਕੋਈ ਖੜਾ ਤਾਂ ਹੀ ਨਹੀਂ ਬਰਾਬਰ ਉਹਦੇ ਕੋਈ। ਕਿਉਂ ਵਿਚੋਲੇ ਬਣਾ ਗਿਆ, ਸਾਰੀਆਂ ਬੁੜੀਆਂ ਨੂੰ ਨਾਲ ਰੱਖ ਲਿਆ, ਕੋਈ ਭੈਣ ਸੀ ਉਹਨੂੰ ਵੀ ਭਰਜਾਈ ਬਣਾ ਗਿਆ, ਜੇ ਬੁੜੀ ਸੀ ਉਹਨੂੰ ਵੀ ਭਰਜਾਈ ਬਣਾ ਗਿਆ। ਬਸ ਵਿਆਹ ਕਰਾਉਣਾ ਸੀ, ਵਿਆਹ ਕਰਾ ਗਿਆ ਉਹ ਬਹਾਨੇ ਨਾਲ, ਇੰਨੇ ਨਾਲ ਹੈ ਹੁਣ ਵਿਆਹ ਹੁੰਦਾ ਨਹੀਂ ਸੀਗਾ। ਇਹ ਸਾਰੀ ਸਰਕਾਰਾਂ ਹੀ 25-2500 ਰੁਪਇਆ ਕਰੂੰ, ਹਾਲੇ ਉੱਥੇ ਹੀ ਖੜਾਗਾ। ਦੂਜੀ ਵੀ ਰੁਕੀ ਪਈ ਆ, ਆਉਂਦੀ ਨਹੀਂ ਉਹ ਟਾਈਮ ਨਾਲ। ਸਾਨੂੰ 5 ਘੱਟ ਤੱਕ ਇੱਥੋਂ ਲੈ ਲੈਂਦੇ ਸੀ, ਸਾਨੂੰ ਕਹਿੰਦਾ ਕਿ ਉੱਥੋਂ ਬੈਂਕ ਚ ਲਿਆ ਕਰੋ। ਉੱਥੇ 2 ਦਿਨ ਦੇ ਤੇ ਲਾਤੜੀ ਦੀ ਮਰਦੀ ਦੁਨੀਆ, 1-2 ਤਾਂ ਮੈਂ ਕਹਿੰਦਾ ਦੌਰੇ ਪੈ ਗਏ ਹੋਣਗੇ, 1-2 ਦੇ ਪੈਨਸ਼ਨ ਲੈਣ ਗਏ। ਪੈਨਸ਼ਨ ਲੈਣ ਇਹ ਤੋਂ ਬਾਅਦ ਉੱਤੇ ਲੱਗ ਗਏ ਹੋਣੇ ਨਾ। ਉੱਤੇ ਤਾਂ ਲੱਗਣੀ ਆ ਫਿਰ ਉਹ ਤਾਂ ਸਾਰਾ। ਹੁਣ ਤਾਂ ਸਾਨੂੰ ਇੱਥੇ ਪਿੰਡ ਚੋਂ ਲੈਂਦੇ ਸੀਗੇ ਚੰਗੇ, ਕਿ ਉੱਥੇ ਅਸੀਂ ਬੈਂਕ ਜਾਇਆ ਕਰਕੇ ਹੁਣ ਕਿੱਥੋਂ ਜਾ ਤੁਰਿਆ ਮੇਤੋਂ ਨਹੀਂ ਜਾਂਦਾ। ਜਦੋਂ ਹੁਣ ਭਗਵੰਤ ਮਾਨ ਆਉਣਗੇ, ਰੱਬ ਸੁੱਖ ਰੱਖੇ ਵੀ ਇੱਥੇ ਆਉਣ ਤੁਹਾਡੇ ਪਿੰਡ ਦੇ ਵਿੱਚ, ਉਹਨਾਂ ਨੂੰ ਪੁੱਛੋਗੇ ਵੀ ਤੂੰ ਤਾਂ ਸਾਨੂੰ ਬਰਾਤ ਵੀ ਨਹੀਂ ਲੈ ਕੇ ਗਿਆ। ਹਾਂ ਵੀ ਸਾਨੂੰ ਕੀ ਨਹੀਂ ਗਾ, ਸਾਰਾ ਕੁਝ ਪੁੱਛਾਂਗੇ ਵੀ ਸਾਨੂੰ ਉੱਥੇ ਤੋੜ ਦਿੰਦਾ। 25-2500 ਰੁਪਇਆ ਕਰਿਆ, ਕਿੱਧਰ ਗਿਆ ਸਾਡਾ ਉਹ? ਉਹੀ ਸਾਡਾ 1500 ਰੁਪਇਆ ਖੜਾ ਜਿਹੜਾ ਪਿੱਛੇ ਕਰਿਆ ਵਾ ਸੀਗਾ ਉਹਨਾਂ ਦਾ। ਅਫਸੋਸ ਹੁੰਦਾ ਵੀ ਅਸੀਂ ਭਗਵੰਤ ਮਾਨ ਨੂੰ ਵੋਟਾਂ ਪਾਈਆਂ, ਉਹਨੇ ਸਾਨੂੰ ਮਾਨ ਦੇ ਗੋਦ ਤੇ ਅਸੀਂ ਵੋਟਾਂ ਪਾਤੀਆਂ। ਮਾਨ ਦੇ ਗੋਦ ਤੇ ਵੋਟਾਂ ਪਾਤੀਆਂ, ਸਾਡਾ ਬੰਦਾ ਇਹ ਜਿੱਤੇ ਆ ਕੇ ਦੇਖ ਲਿਆ, ਇਹਨੂੰ ਦੂਜਿਆਂ ਨੂੰ ਤਾਂ ਦੇਖ ਲਿਆ ਵੀ ਇਹ ਵੀ ਦੇਖ ਲਈਏ, ਹੁਣ ਇਹ ਵੀ ਦੇਖ ਲਿਆ। ਇਹ ਸੀਟ ਤੋਂ ਬਈ 3 ਵਾਰੀ ਜਿੱਤਿਆ, ਤਾਂ ਇਹ ਸੀਟ ਤੋਂ ਭਦੌੜ ਸੀਟ ਤੋਂ 3 ਵਾਰੀ ਜਿੱਤਿਆ, ਇੱਕ ਵਾਰੀ ਜਿੱਤਿਆ ਵੀ ਇੱਕ ਵਾਰੀ ਜਿੱਤਿਆ ਆਪਾਂ। ਇਸ ਵਾਰ ਤਾਂ ਸਿਮਰਜੀਤ ਮਾਨ ਨੂੰ ਜਿਤਾਦਾ, ਫਿਰ ਕਿਤੇ ਇਸ ਭਦੌੜ ਹਲਕੇ ਚੋਂ ਸਿਮਰਜੀਤ ਮਾਨ ਵੀ ਜਿੱਤਿਆ, ਸੰਗਰੂਰ ਹਲਕੇ ਚੋਂ ਜਿੱਤੇ ਨੇ ਸਿਮਰਜੀਤ। ਹੁਣ ਤਾਂ ਉਹਦਾ ਹੋਣਾ ਹੀ ਹੈ ਭਾਈ, ਬਸ ਦੇਖ ਲੈਂਦਾ ਵੀ ਕੱਢਣ ਪਾਉਣ। ਹਾਂ ਮਾਨ ਵੀ ਪੂਰਾ ਚੋਟੀ ਦਾ ਲੀਡਰ ਹੈ, ਪੂਰਾ ਵਧੀਆ ਸਹੀ ਬੰਦਾ ਜੀ। ਉਹ ਜਿਹੜੀ ਗੱਲ ਕਹਿ ਦਿੰਦਾ ਜੀ ਉਹ ਲਿਖ ਦਿੰਦਾ ਵੀ ਆਹ ਕੰਮ ਹੋ ਗਿਆ। ਜਿਹੜੀ ਗੱਲ ਕਹਿ ਦਿੰਦੇ ਮਾਨ ਸਾਹਿਬ ਉਹ ਬਹੁਤ ਸਹੀ ਕਰਦਾ ਜੀ ਗੱਲਾਂ ਮਾਨ ਸਾਹਿਬ। ਆਹ ਜਿਹੜੇ ਦੂਜੇ ਲੰਗਾੜੇ ਵੜ ਗਏ ਤੇ ਆ ਕੇ ਮੁੜ ਕੇ ਕਿਸੇ ਦੇ ਮਰੇ ਤੇ ਨਹੀਂ ਆਉਂਦੇ, ਕਿਸੇ ਵਿਆਹ ਸ਼ਾਦੀ ਵਿੱਚ ਕੋਈ ਬੰਦਾ ਨਹੀਂ ਆ ਰਿਹਾ। ਇਹੋ ਜਿਹੇ ਬੰਦੇ ਨੇ ਤੰਗ ਕਰੀ ਬੈਠੇ ਗਰੀਬਾਂ ਨੂੰ, ਸਭ ਨੂੰ ਹੁਣ ਦੁਖੀ ਹੈ ਇਸ ਟਾਈਮ। ਸ਼ੁਕਰੀਆ ਜੀ। ਤਾਂ ਅਸੀਂ ਇਸ ਵਕਤ ਇਸ ਪਿੰਡ ਦੇ ਵਿੱਚ ਖੜੇ ਸੀ, ਤਾਂ ਇਸ ਪਿੰਡ ਦੇ ਨਾਲ ਜਿੰਨੇ ਕੁ ਲੋਕ ਆਏ ਨੇ ਉਹਨਾਂ ਨਾਲ ਗੱਲ ਕੀਤੀ ਆ, ਕਿਉਂਕਿ ਇਹ ਲੋਕ ਉਹ ਆਏ ਨੇ ਜਿਨ੍ਹਾਂ ਨੂੰ 40,000 50,000 20,000 26,000 22,000 4,000 5,000 ਕਿਸੇ ਨੂੰ 5,000 ਤੋਂ ਘੱਟ ਜਿਹੜਾ ਇਸ ਪਿੰਡ ਦੇ ਵਿੱਚ ਬਿੱਲ ਨਹੀਂ ਆਇਆ ਹੋਣਾ, ਕਿਉਂਕਿ ਇਹ ਲੋਕਾਂ ਨੇ ਬਿੱਲ ਵੀ ਆਪਣੇ ਨਾਲ ਚੱਕੀ ਫਿਰਦੇ ਨੇ। ਇੱਕ ਬਾਪੂ ਦਾ ਪੂਰਾ ਲਿਫਾਫਾ ਭਰੀ ਫਿਰਦਾ, ਕਹਿੰਦਾ ਅਕਾਲੀ ਦਲ ਦੇ ਵੇਲੇ ਨਹੀਂ ਬਿੱਲ ਆਇਆ, ਕਾਂਗਰਸ ਦੇ ਵੇਲੇ ਨਹੀਂ ਬਿੱਲ ਆਇਆ, ਤੇ ਹੁਣ ਆ ਜਿਹੜਾ ਉਹ ਬਿੱਲ ਆਉਣਾ ਸ਼ੁਰੂ ਹੋ ਗਿਆ। ਉਹ ਲਿਫਾਫਾ ਦਿਖਾ ਦਿਓ, ਉਹ ਲਿਫਾਫਾ ਭਰਿਆ ਹੋਇਆ ਹੈਗਾ ਬਾਪੂ ਦੇ ਕੋਲੇ, ਪੂਰਾ ਲਿਫਾਫਾ। ਇੱਕ ਇਹ ਸੀ, ਇਹ ਦੇਖੋ ਇਹ ਲਿਫਾਫੇ ਆ ਜਿਹੜੇ ਭਰੇ ਹੋਏ ਨੇ। ਜਿੱਦੇ ਦੇ ਮੇਰੇ ਮੀਟਰ ਲੱਗਿਆ ਆ ਗੁਰੂ ਘਰ ਦੇ ਵਿੱਚ ਖੜਿਆ ਸੀ, ਨਾ ਝੂਠ ਮਾਰੀਏ ਨਾ ਮਾਰਨ ਦੀ ਲੋੜ ਆ, ਪਰ ਹੁਣ ਬੋਰਡ ਦਾ ਐਂ ਦੁੱਖ ਆਉਂਦਾ ਜਿਵੇਂ ਭਖਰਾ ਵੱਜ ਕੇ ਜ਼ਹਿਰ ਕੰਡਾ ਵੱਜਦਾ ਨੇ, ਐਂ ਵੱਜਦਾ ਹੁਣ ਸਾਨੂੰ ਦੁੱਖ ਆਉਂਦਾ ਬੋਰਡ ਦਾ, ਵੀ ਸਾਡੀ ਕੋਈ ਕਦਰ ਨਹੀਂ ਪਾਈ ਬੋਰਡ ਦੀ। ਬਿਲਕੁਲ ਵੋਟਾਂ ਅਸੀਂ ਪਾਈਆਂ ਤੇ ਸਾਨੂੰ ਉਦੋਂ ਵੀ ਤੰਗ ਕਰਤਾ, ਨਜਾਇਜ਼ ਬਿੱਲ ਆਉਣ ਲੱਗ ਗਏ, ਨਜਾਇਜ਼ ਖਰਚੇ ਪੈਣ ਲੱਗ ਗਏ। ਸਾਡੀ ਇਹੀ ਬੇਨਤੀ ਹੈ, ਸਾਡਾ ਇਨਸਾਫ ਹੋਣਾ ਚਾਹੀਦਾ ਜੇ ਗੌਰਮੈਂਟ ਜਿੱਤੀ ਹੈ ਤੇ ਭਗਵੰਤ ਮਾਨ ਮੂਹਰੇ ਇਹੀ ਬੇਨਤੀ ਹੈ
ਤੇ ਨਹੀਂ ਗਾਹਾਂ ਨੂੰ ਤੇ ਅਸੀਂ ਫਿਰ ਜਿਹੋ ਜਿਹਾ ਕੁਝ ਹੋਊ ਉਹ ਜਿਹਾ ਕਰਾਂਗੇ ਜੀ। ਹਾਂਜੀ ਹਾਂਜੀ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਖਬਰ ਬਹੁਤ ਲੰਬੀ ਹੋ ਗਈ ਆ ਕਿਉਂਕਿ ਲੋਕਾਂ ਦੇ ਨਾਲ ਥੋੜਾ ਬਹੁਤਾ ਹਾਸਾ ਮਜ਼ਾਕ ਵੀ ਹੋਇਆ ਤੇ ਹਾਸੇ ਮਜ਼ਾਕ ਦੇ ਵਿੱਚ ਜਿਹੜਾ ਗੱਲਾਂ ਨੇ ਉਹ ਸੱਚੀਆਂ ਨੇ। ਤੁਸੀਂ ਇੰਡੋਜ਼ ਟੀਵੀ ਦੇ ਨਾਲ ਜੁੜੇ ਰਹਿਣਾ। ਅਸੀਂ ਕੋਸ਼ਿਸ਼ ਕਰਦੇ ਰਵਾਂਗੇ ਕਿ ਅਸੀਂ ਹਰ ਇੱਕ ਪਿੰਡ ਦੇ ਵਿੱਚ ਪਹੁੰਚ ਸਕੀਏ ਜਿਹੜੇ ਪਿੰਡ ਦੇ ਲੋਕਾਂ ਨੂੰ ਕੋਈ ਵੀ ਦੁੱਖ ਤਕਲੀਫ ਆਉਂਦੀ ਆ। ਤੇ ਮੇਰੇ ਸਹਿਯੋਗੀ ਸਾਥੀ ਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਇਹ ਬਿੱਲ ਹੱਥਾਂ 'ਚ ਫੜਿਆ, ਕਿੰਨਾ ਬਿੱਲ ਆਇਆ, ਕਿੰਨਾ ਭਰ ਕੇ ਆਏ? 2100 ਰੁਪਏ ਦਾ ਭਰਿਆ ਮੈਂ, 2110 ਵੀ ਪਿਛਲੇ ਮਹੀਨੇ। ਆ ਹੁਣ ਮੈਨੂੰ 5.5 ਭੇਜਤਾ ਜੀ। ਨਾ ਕੋਈ ਸਾਡੇ ਮੋਟਰ ਹੈ, ਨਾ ਕੋਈ ਸਾਡੇ ਏਸੀ ਲੱਗਿਆ ਹੋਇਆ। ਜਿਆਦਾ ਕੋਈ ਹੋਵੇ ਨਾ ਤਾਂ ਨਾ ਕੋਈ ਮੋਟਰ ਹੈ ਸਾਡੇ। ਆ ਬਲਬ ਚੱਲਦੇ ਜਾਂ ਪੱਖੇ ਜੀ ਸਾਡੇ। ਇਹਨਾਂ ਨੂੰ ਬਿੱਲ ਆਇਆਗਾ 19,820 ਰੁਪਏ। ਮੁੰਡਾ ਜੀ ਗੱਭਰੂ ਨੌਜਵਾਨ ਉਹ ਵੀ ਗੁਜ਼ਰ ਗਿਆ। ਛੋਟੇ ਛੋਟੇ ਪੋਤੇ ਜੀ ਪੋਤੇ ਜੀ ਉਹ ਵੀ ਭੱਜ ਗਏ ਘਰੋਂ ਜੀ ਬਾਗ ਕੇ। ਜਦੋਂ ਕੋਈ ਭੁੱਖ ਤੇ ਜਦੋਂ ਕੋਈ ਕੰਮ ਹੀ ਨਹੀਂ ਕਰਨ ਵਾਲਾ ਕੋਈ ਕਰੇ। ਜਿਹੜਾ ਬਿੱਲ ਆਏ ਭਰੋਂਗੇ ਕਿਵੇਂ? ਇੰਨਾ ਬਿੱਲ ਆ ਗਿਆ। ਕਮਾਈ ਇਹ ਨਹੀਂ ਮੈਂ ਭਰੂੰ ਵੀ ਕਿੱਥੋਂ ਜੀ? ਵੀ ਬੰਦੇ ਤੋਂ ਕਮਾਈ ਨਹੀਂ ਹੁੰਦੀ। ਮੁੰਡਾ ਨੌਜਵਾਨ ਸੀ ਕਰਨ ਵਾਲਾ ਉਹ ਮਰ ਗਿਆ। ਬਹੂ ਵੀ ਭੱਜ ਗਈ। ਪੋਤੇ ਜੀ ਛੋਟੇ ਛੋਟੇ 2-3 ਸਾਲਾਂ ਦੇ ਉਹ ਵੀ ਬਾਗ ਕੇ। ਜਦੋਂ ਕੰਮ ਵਾਲਾ ਹੀ ਹੈ ਨਹੀਂ ਮੈਂ ਕਿੱਥੋਂ ਭਰੂੰ? ਤੁਹਾਨੂੰ ਵੀ ਬਿੱਲ ਆਇਆ ਜੀ? ਕਿੰਨਾ ਕੁ ਆ ਗਿਆ ਤੁਹਾਨੂੰ ਬਿੱਲ? 18,000। ਹੁਣ ਫਿਰ ਭਰੋਂਗੇ ਕਿਵੇਂ? ਪਰ ਜਾਂਦਾ ਮਾਤਾ ਢਿੱਲਾ ਰਹਿਣਾ 2 ਸਾਲ ਹੋ ਗਏ। ਪੰਜਾਬ ਦੇ ਵਿੱਚ ਪੰਜਾਬ ਸਰਕਾਰ ਬਣੀ ਤਾਂ ਬਦਲਾਅ ਦਾ ਨਾਅਰਾ ਦਿੱਤਾ। ਪੰਜਾਬ ਦੇ ਵਿੱਚ ਕਿਹਾ ਗਿਆ ਕਿ ਇਹ ਸਰਕਾਰ ਸੱਥਾਂ ਤੋਂ ਚੱਲੇਗੀ। ਇਸ ਸਰਕਾਰ ਨੂੰ ਵੋਟਾਂ ਪਾਓ, ਅਸੀਂ ਤੁਹਾਡੇ ਆ, ਤੁਹਾਡੇ ਵਿੱਚੋਂ ਆ ਤੇ ਤੁਹਾਡੇ ਵਰਗੇ ਆ। ਪਰ ਪਿਛਲੇ ਦਿਨਾਂ ਤੋਂ ਇੱਕ ਚਰਚਾ ਕੀ ਜਿਹੜੀ ਕਿ ਉਹ ਬਣੀ ਹੋਈ ਆ, ਉਹ ਚਰਚਾ ਕੀ ਆ ਕਿ ਪੰਜਾਬ ਸਰਕਾਰ ਨੇ 600 ਯੂਨਿਟ ਸੀ ਜਿਹੜੀ ਉਹ ਮਾਫ ਕੀਤੀ ਸੀ। ਪਰ ਮਾਫ ਕਿੰਨਾਂ ਨੂੰ ਕੀਤੀ ਆ ਇਹ ਤਾਂ ਹੁਣ ਲੋਕ ਦੱਸਣਗੇ। ਹੱਥਾਂ ਦੇ ਵਿੱਚ ਬਿੱਲ ਫੜੀ ਖੜੇ ਨੇ। ਕਿਸੇ ਨੂੰ 5000 ਆਇਆ, ਕਿਸੇ ਨੂੰ 4000 ਬਿੱਲ ਦਾ ਆਇਆ ਤੇ ਕਿਸੇ ਨੂੰ 18000 ਆਇਆ ਤੇ ਕਿਸੇ ਨੂੰ 22000 ਆਇਆ। ਇਹ ਪਿੰਡ ਭਗਤਪੁਰਾ ਮੋੜ ਆ, ਭਦੌੜ ਹਲਕੇ ਦਾ ਪਿੰਡ ਆ, ਜ਼ਿਲ੍ਹਾ ਬਰਨਾਲਾ ਪੈ ਜਾਂਦਾ। ਤਾਂ ਇੱਥੇ ਅੱਜ ਅਸੀਂ ਖਬਰ ਕਰਨ ਦੇ ਲਈ ਪਹੁੰਚੇ ਹਾਂ। ਕੋਸ਼ਿਸ਼ ਰਹਿੰਦੀ ਹੈ ਕਿ ਆਮ ਲੋਕਾਂ ਦੇ ਜਿਹੜੇ ਦੁੱਖ ਨੇ ਉਹ ਸੁਣੇ ਜਾਣ। ਆਮ ਲੋਕਾਂ ਨੂੰ ਜੋ ਸਹੂਲਤਾਂ ਮਿਲਦੀਆਂ ਨੇ ਉਹਨਾਂ ਦੇ ਉੱਪਰ ਸਰਕਾਰ ਕਿੰਨਾ ਕੁ ਪਹਿਰੇ ਦਿੰਦੀ ਆ, ਕਿੰਨਾ ਕੁ ਠੋਸ ਕਦਮ ਚੁੱਕਦੀ ਆ, ਉਹਨਾਂ ਦੇ ਉੱਪਰ ਵਿਚਾਰ ਚਰਚਾ ਕੀਤੀ ਜਾਵੇ। ਜਿਵੇਂ ਪਿਛਲੇ ਦਿਨਾਂ ਦੇ ਦੌਰਾਨ ਇੱਕ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਆ ਕਿ ਹੰਡਿਆਏ ਦੇ ਵਿੱਚ ਇੱਕ ਸਪੈਸ਼ਲਿਸਟ ਹਸਪੀਟਲ ਬਣਨਾ ਸੀ ਪਰ ਉਹਦਾ ਨੀਂਹ ਪੱਥਰ ਧਰਿਆ ਹੋਇਆ ਤੇ ਹਸਪੀਟਲ ਹਵਾ ਦੇ ਵਿੱਚ ਗਾਇਬ ਆ। ਤਾਂ ਅਜਿਹੀ ਇੱਕ ਖਬਰ ਅੱਜ ਮੈਂ ਤੁਹਾਡੇ ਨਾਲ ਹੋਰ ਸਾਂਝੀ ਕਰਨ ਲੱਗਿਆ ਇੰਡੋਜ਼ ਟੀਵੀ ਤੇ ਜੀ। ਬਹੁਤ ਬਹੁਤ ਸਵਾਗਤ ਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਬਿੱਲ ਹੱਥਾਂ 'ਚ ਫੜਿਆ, ਕਿੰਨਾ ਬਿੱਲ ਆਇਆ, ਕਿੰਨਾ ਭਰ ਕੇ ਆਏ ਹੋ? ਅੱਜ 2100 ਰੁਪਏ ਦਾ ਭਰਿਆ ਮੈਂ, 2110 ਵੀ ਪਿਛਲੇ ਮਹੀਨੇ ਜੀ। ਆ ਹੁਣ ਮੈਨੂੰ 5.5 ਭੇਜਤਾ ਜੀ। ਅੱਗੇ ਇੰਨਾ ਬਿੱਲ ਆਇਆ ਨਹੀਂ ਕਦੇ। ਆ ਦੇਖ ਲਓ ਜੀ 2110 ਰੁਪਏ ਪਿਛਲੇ ਮਹੀਨੇ 'ਚ ਭਰ ਕੇ ਆਇਆ ਮੈਂ। ਉਸ ਤੋਂ ਬਾਅਦ ਮੈਨੂੰ ਕਹਿੰਦੇ ਮੈਡਮ ਕਹਿੰਦਾ ਵੀ ਇਸ ਤੋਂ ਬਾਅਦ ਤੈਨੂੰ ਬਿੱਲ ਨਹੀਂ ਆਉਂਦਾ ਜਿੱਦੇ ਮੈਂ ਭਰ ਕੇ ਆਇਆ। ਆ ਹੁਣ 2110 ਭਰੇ ਜੀ। ਆ ਹੁਣ 5000 ਭੇਜਤਾ। ਇੰਨਾ ਬਿੱਲ ਮੈਨੂੰ ਕਦੇ ਆਇਆ ਨਹੀਂ। ਨਾ ਕੋਈ ਸਾਡੇ ਮੋਟਰ ਹੈ, ਨਾ ਕੋਈ ਸਾਡੇ ਏਸੀ ਲੱਗਿਆ ਹੋਇਆ। ਜਿਆਦਾ ਕੋਈ ਹੋਵੇ ਨਾ ਤਾਂ ਨਾ ਕੋਈ ਮੋਟਰ ਹੈ ਸਾਡੇ। ਆ ਬਲਬ ਚੱਲਦੇ ਜਾਂ ਪੱਖੇ ਹੈ ਜੀ ਸਾਡੇ। ਸੰਗ ਚੈੱਕ ਕਰ ਲੈਣ ਆ ਕੇ, ਕੋਈ ਇਹੋ ਜਿਹੀ ਗੱਲ ਨਹੀਂ। ਜਦੋਂ ਬਿੱਲ ਲੈ ਕੇ ਆਉਂਦੇ ਆ, ਜਦੋਂ ਤੁਹਾਡਾ ਬਿੱਲ ਕੱਢ ਕੇ ਜਾਂਦੇ ਆ, ਤੁਸੀਂ ਕਹਿ ਕੇ ਕੱਲ ਹੀ ਆਏ ਨੇ ਇਹ ਜੇ ਬਿੱਲ? ਇਹ ਮੈਂ ਹੈ ਨਹੀਂ ਜੀ ਘਰੇ ਜੀ। ਘਰੇ ਹੈ ਨਹੀਂ ਜੀ। ਮੈਂ ਘਰੇ ਉਹ ਦੁਆਕਾਂ ਨੂੰ ਫੜਾ ਕੇ ਉਹ ਕੱਢ ਕੇ ਬਿੱਲ। ਕੰਮ ਕੀ ਕਰਦੇ ਹੋ ਤੁਸੀਂ? ਕੰਮ ਜੀ ਮੈਥੋਂ ਤਾਂ ਕੁਛ ਵੀ ਨਹੀਂ ਹੁੰਦਾ। ਮੈਂ ਤਾਂ ਜੀ ਨਾ ਮੇਰੀ ਨਿਗਾਹ ਕੰਮ ਕਰਦੀ ਹੈ, ਨਾ ਮੈਥੋਂ ਕੋਈ ਦਿਹਾੜੀ ਮਿਹਨਤ ਹੁੰਦੀ ਹੈ। ਮੈਂ ਤਾਂ ਜੀ ਹੁਣ ਢਿੱਲਾ ਮੱਠਾ ਰਹਿਣਾ। ਦਵਾਈ ਬੂਟੀ ਚੱਲਦੀ ਹੈ ਹਸਪਤਾਲ ਤੋਂ ਸਰਕਾਰੀ ਚੋਂ। ਬਿਲਕੁਲ ਹਾਂ। ਤਾਂ ਇਸੇ ਤਰ੍ਹਾਂ ਅਸੀਂ ਇਕੱਲੇ ਇਨਸਾਨ ਨੂੰ ਪੁੱਛਾਂਗੇ ਕਿ ਤੁਹਾਡਾ ਕਿੱਤਾ ਕੀ ਆ, ਕਿਹੜੇ ਕਿੱਤੇ ਦੇ ਨਾਲ ਜੁੜੇ ਹੋ ਤੇ ਬਿੱਲ ਇੰਨਾ ਆਖਰ ਆਇਆ ਕਿਉਂ ਆ? ਕਿੰਨਾ ਬਿੱਲ ਆ ਗਿਆ ਜੀ ਤੁਹਾਨੂੰ? ਇਹ ਜੀ ਆਪਣਾ 1900 ਪਤਾ ਨਹੀਂ। ਇੱਕ ਮਿੰਟ ਮੈਂ ਦੇਖ ਲੈਂਦਾ ਜੀ। ਇਹਨਾਂ ਨੂੰ ਬਿੱਲ ਆਇਆਗਾ 19,820 ਰੁਪਏ। ਇਹ ਅਮਾਊਂਟ ਆ 19,820 ਰੁਪਏ ਦੀ ਅਮਾਊਂਟ ਆ। ਇਹ ਬਿੱਲ ਆ ਜਿਹੜਾ ਇਹਨਾਂ ਨੂੰ ਆਇਆ ਹੋਇਆ। ਜਦੋਂ ਘਰੇ ਸੀ, ਜਦੋਂ ਤੁਹਾਨੂੰ ਪਤਾ ਲੱਗਿਆ ਵੀ 19,000 ਰੁਪਇਆ ਬਿੱਲ ਦਾ ਆ ਗਿਆ ਤਾਂ ਫਿਰ ਸਾਨੂੰ ਤਾਂ ਪਤਾ ਹੀ ਨਹੀਂ। ਅਸੀਂ ਤਾਂ ਘਰੇ ਇਹ ਨਹੀਂ ਸੀ ਜੀ। ਅਸੀਂ ਤਾਂ ਬਾਹਰ ਕੰਮ ਤੇ ਗਏ ਹੋਏ ਸੀਗੇ ਜੀ ਕਿਸੇ ਪਾਸੇ। ਕਿਹਨੇ ਫੜਿਆ? ਇਹ ਪਤਾ ਨਹੀਂ ਕਿਸੇ ਨੂੰ ਫੜਾ ਕੇ ਗਿਆ ਸਾਡੇ ਆਂਢ ਗੁਆਂਢ 'ਚ। ਹਾਂਜੀ। ਬਾਕੀ ਹੋਰ ਗੱਲ ਆ ਜੀ। ਸਾਰੇ ਲੋਕਾਂ ਨੂੰ ਵੀ ਪਤਾ ਮੇਰੇ ਬਾਰੇ ਜੀ। ਸਭ ਨੂੰ ਪਤਾ, ਸਰਕਾਰ ਨੂੰ ਵੀ ਪਤਾ, ਇਹਨਾਂ ਨੂੰ ਵੀ ਇਹਦੇ ਨਾਲ ਕੀ ਹਾਲ ਹੋਇਆ। ਦੋਨੇ ਜੀ ਅਸੀਂ ਪਿਛਲੇ ਸਾਲ 2 ਸਾਲ ਹੋ ਗਏ ਸੀ ਮੱਚ ਗਏ ਜੀ। ਸਿਲੰਡਰ ਫਟ ਗਿਆ ਜੀ ਸਾਡੇ ਤੇ ਜੀ। ਉਦੋਂ ਬਾਅਦ ਦੇ ਵਿੱਚ ਬੱਚੇ ਕੋਈ ਰੁਪਈਏ ਹੋ ਗਿਆ ਸਾਡੇ ਸਿਰ। ਸਰਕਾਰ ਕਹਿੰਦਾ ਤੁਹਾਨੂੰ ਮਾਫ ਕਰਾਂਗੇ।
ਉਹ ਵੀ ਨਹੀਂ ਸਾਨੂੰ ਰੁਪਈਆ ਮਿਲਿਆ। ਫਿਰ ਬੱਚਾ ਮਰ ਗਿਆ ਮੇਰਾ, ਸਾਲ ਹੋ ਗਿਆ, ਮੁੰਡਾ ਸੀ ਗੱਭਰੂ ਨੌਜਵਾਨ, ਉਹ ਵੀ ਗੁਜ਼ਰ ਗਿਆ। ਕੋਈ ਮੇਰਾ ਕੋਈ ਸੁਣਾਈ ਨਹੀਂ ਕਰਦਾ, ਕੋਈ ਮੇਰੀ ਸੁਣਦਾ ਨਹੀਂ ਵੀ ਆ ਗਰੀਬ ਬੰਦਾ ਜੀ ਫਿਰਦਾ। ਛੋਟੇ ਛੋਟੇ ਪੋਤੇ ਜੀ, ਪੋਤੇ ਸੀ, ਉਹ ਵੀ ਭੱਜ ਗਏ ਘਰੋਂ ਜੀ ਬਾਗ ਕੇ, ਜਦੋਂ ਕੋਈ ਭੁੱਖ ਤੇ ਜਦੋਂ ਕੋਈ ਕੰਮ ਹੀ ਨਹੀਂ ਕਰਨ ਵਾਲਾ ਕੋਈ ਮੇਰੇ। ਭੁੱਖੇ ਮਰਦੇ ਆ ਜੀ, ਕੋਈ ਪਿੰਡ ਨੂੰ ਸਾਰਿਆਂ ਨੂੰ ਪਤਾ ਵੀ ਇਹਦੇ ਕੋਲੇ ਕੀ ਆ ਕੀ ਨਹੀਂ। ਮੈਨੂੰ ਤਾਂ ਲੋਕ ਸਮਾਂ ਆਪ ਕੋਈ 10 20 ਕੋਈ ਕਣਕ ਮੈਨੂੰ ਮੰਗਵੀਂ ਦੇ ਕੇ ਜਾਂਦੇ ਆ ਲੋਕ। ਮੇਰੇ ਕੋਲੇ ਕੁਝ ਨਹੀਂ, ਨਾਲੇ ਮੈਨੂੰ ਬਿੱਲ ਵੀ 20,000 ਆਉਂਦਾ, ਮੇਰਾ ਜਾ ਕੇ ਨਸ਼ਾ ਵੀ ਕਰ ਸਕਦੇ ਵੀ ਇਹਦੇ ਕੀ ਘਰੇ ਲੱਗਿਆ ਪਿਆ ਇਹਦੇ। ਤੇ ਫਿਰ ਹੁਣ ਜਿਹੜਾ ਇਹ ਬਿੱਲ ਆਏ ਭਰੋਂਗੇ ਕਿਵੇਂ? ਇੰਨਾ ਬਿੱਲ ਆ ਗਿਆ, ਕਮਾਈ ਇਹ ਨਹੀਂ, ਮੈਂ ਭਰੂੰ ਵੀ ਕਿੱਥੋਂ ਜੀ? ਮੇਰਾ ਕੰਮ ਵਾਲਾ ਵੀ ਨਹੀਂ ਤਾਂ ਤੁੰਨੇ ਜੀ ਮਰਿਆ ਬੈਠੇ ਆ, ਸਭ ਨੂੰ ਪਤਾ ਪਿੰਡ ਦੇ ਵਿੱਚ ਵੀ ਬੰਦਿਆਂ ਤੋਂ ਕਮਾਈ ਨਹੀਂ ਹੁੰਦੀ। ਮੁੰਡਾ ਨੌਜਵਾਨ ਸੀ ਕਰਨ ਵਾਲਾ, ਉਹ ਮਰ ਗਿਆ। ਬਹੂ ਵੀ ਭੱਜ ਗਈ, ਪੋਤੇ ਜੀ ਛੋਟੇ ਛੋਟੇ 2 3 ਸਾਲਾਂ ਦੇ, ਉਹ ਵੀ ਵਗ ਗਏ। ਜਦੋਂ ਕੋਈ ਕੰਮ ਵਾਲਾ ਹੀ ਹੈ ਨਹੀਂ, ਮੈਂ ਕਿੱਥੋਂ ਭਰੂੰ? ਕੀ ਕੁਛ ਕਰੂੰ? ਟਾਈਮ ਦਾ ਮੇਰਾ ਆਪਦਾ ਪਾਸ ਨਹੀਂ ਹੋ ਰਿਹਾ ਜੀ। ਲੋਕ ਮੈਨੂੰ ਢਿੱਲੇ ਮੱਠੇ ਰਹਿੰਦੇ ਆ, ਜਿਹਦਾ ਮੱਚੇ ਪਿਆ ਸਾਰਾ, ਮੇਰਾ ਸਰੀਰ ਸਾਰਾ ਜਲਿਆ ਪਿਆ ਦੇਖੋ ਜੀ। ਬਿਲਕੁਲ। ਤਾਂ ਇਹ ਤਸਵੀਰ ਇੱਕ ਬੜੀ ਭਾਵੁਕ ਕਰਦੀ ਆ। ਤੁਸੀਂ ਦੇਖ ਜੇ ਘਰ ਦੇ ਵੀ ਦੇਖਣੇ ਨੂੰ ਵੀ ਬੁਰਾ ਹਾਲ ਆ, ਸਾਡਾ ਘਰ ਦਾ ਵੀ ਬੁਰਾ ਹਾਲ ਆ ਜੀ, ਬਹੁਤ ਜ਼ਿਆਦਾ ਬੁਰਾ ਹਾਲ ਆ। ਸਰਪੰਚਾਂ ਮੈਂਬਰਾਂ ਨੂੰ ਵੀ ਪਤਾ ਵੀ ਇਹਦਾ ਕੀ ਹਾਲ ਆ ਕੀ ਨਹੀਂ, ਸਭ ਨੂੰ ਪਤਾ ਪਿੰਡ ਦੇ ਵਿੱਚ। ਕੱਲੇ ਬੱਚੇ ਨੂੰ ਵੀ ਪੁੱਛ ਸਕਦੇ ਵੀ ਇਹ ਬੰਦੇ ਦਾ ਕੀ ਹਾਲ ਹੈਗਾ। ਬਹੁਤ ਬੁਰਾ ਹਾਲ ਆ। ਮੇਰੇ ਕੋਲ ਤਾਂ 1 ਰੁਪਈਆ ਵੀ ਨਹੀਂ ਹੁੰਦਾ ਖਾਣ ਨੂੰ, ਜ਼ਹਿਰ ਖਾਣ ਨੂੰ ਵੀ। ਜੇ 50 ਮਿਲ ਜਾਣ ਵੀ, ਜੇ ਤੂੰ ਦਵਾਈ ਪੀ ਕੇ ਮਰਜੀ, ਉਹ ਚੰਗਾ ਜੀ। ਆ ਕਿੱਥੋਂ ਭਰੂ ਮੈਂ ਜੀ? ਬਿਲਕੁਲ। ਤਾਂ ਇਹ ਬੋਲ ਨੇ ਜਿਹੜੇ, ਜਿਵੇਂ ਮੈਂ ਪਹਿਲਾਂ ਹੀ ਕਿਹਾ ਕਿ ਕੱਲੇ ਬੰਦੇ ਨੂੰ ਪੁੱਛਾਂਗੇ। ਅੱਜ ਇਹ ਕੋਸ਼ਿਸ਼ ਆ ਕਿ ਅਸੀਂ ਉਹਨਾਂ ਪਿੰਡਾਂ ਦੇ ਵਿੱਚ ਪਹੁੰਚੀਏ ਜਦੋਂ ਕਿ 2024 ਆਵੇ ਤਾਂ ਇਹ ਲੋਕ ਅੱਗੇ ਖੜੇ ਉਹਨਾਂ ਨੂੰ ਦਿਖਾਈ ਦੇਣ। 2024 ਦੀ ਇਲੈਕਸ਼ਨ ਆ ਨੇੜੇ ਆ, ਪਰ ਇਹ ਲੋਕਾਂ ਦੀ ਸਾਰ ਆਖਰ ਕਿਉਂ ਨਹੀਂ ਲਈ ਗਈ? ਇਹ ਪੰਜਾਬ ਦੀ ਇੱਕ ਜਿਹੜੀ ਤਸਵੀਰ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਆ। ਤੁਹਾਨੂੰ ਵੀ ਬਿੱਲ ਆਇਆ ਜੀ? ਕਿੰਨਾ ਕੁ ਆ ਗਿਆ ਤੁਹਾਨੂੰ ਬਿੱਲ? 18,000। ਭਰੋਂਗੇ ਕਿਵੇਂ ਇਹ? ਬਾ ਮਾਫੀ ਵਾਲਾ ਬਿੱਲ ਆ ਮੇਰੇ, ਆ ਸਾਰੇ ਆ ਸਾਰੇ ਬਿੱਲ ਇੰਨੇ ਨਹੀਂ ਆਏ ਹੋਏ ਨੇ। ਮਾਫੀ ਵਾਲੇ ਆ ਜੀ, ਮਾਫੀ ਵਾਲੇ ਆ। ਪਹਿਲਾਂ ਆਇਆ ਨਹੀਂ ਆ ਹੁਣ 2-3 ਵਾਰੀ ਇਹ ਆ ਗਿਆ। ਅੱਛਾ, ਇਹ ਵੀ ਦਿਖਾ ਦੇ ਯਾਰ ਬਿੱਲ, ਮੈਂ ਦੇਖਣਾ 1 ਮਿੰਟ। 18,710 ਰੁਪਏ ਆ ਇਹ ਬਿੱਲ ਦਾ। ਇਹ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਗਾ। 2-3 ਦਿਨਾਂ ਤੋਂ ਫੋਨ ਜਾ ਰਹੇ ਸੀ ਕਿ ਇਹਨਾਂ ਨੂੰ ਆ ਕੇ ਸਾਡੇ ਪਿੰਡ ਦੀ ਇੱਕ ਖਬਰ ਆ ਜਿਹੜੀ ਉਹ ਲੈਤੀ ਜਾਵੇ। ਪੱਤਰਕਾਰ ਦਾ ਕੰਮ ਹੁੰਦਾ ਵੀ ਇਹਨਾਂ ਲੋਕਾਂ ਦੇ ਨਾਲ ਖੜਿਆ ਜਾਵੇ, ਜਿਹੜੇ ਆਮ ਲੋਕ ਹੁੰਦੇ ਨੇ, ਰੱਬ ਦਾ ਰੂਪ ਹੁੰਦੇ ਨੇ। ਹੁਣ ਫਿਰ ਭਰੋਂਗੇ ਕਿਵੇਂ? ਭਰਿਆ ਜਾਂਦਾ ਨਹੀਂ, ਮਾਤਾ ਢਿੱਲਾ ਰਹਿਣਾ, 1.5 ਸਾਲ ਹੋ ਗਿਆ ਜੀ ਬਲੱਡ ਨਾਲ। ਜੇ ਲਾਈਟ ਕੱਟ ਗਏ ਫਿਰ? ਲਾਈਟ ਕੱਟ ਦੇਣ ਦੇ, ਮੀਟਰ ਲਾ ਜਾਣਗੇ ਪੱਟ ਕੇ। ਬਿਲਕੁਲ। ਪਟਾ ਕੇ ਵਧੀਆ ਭਰਾਂ ਕਿੱਥੋਂ ਅਸੀਂ ਕਰੇ। ਆ ਸਾਰਿਆਂ ਨੂੰ ਪੁੱਛ ਲਾ, ਮੈਨੂੰ ਤਾਂ 1.5 ਸਾਲ ਹੋ ਗਿਆ ਵਿਹਲੇ ਨੂੰ। ਕਿਹੜੀ ਪੈਨਸ਼ਨ ਆ ਗਈ, ਉਹ ਬਸ ਦਵਾਈ ਤੇ ਲੱਗ ਜਾਂਦੀ। ਕਿੰਨੀ ਮਿਲਦੀ ਆ ਪੈਨਸ਼ਨ? 1500। ਠੀਕ ਹੈ। ਇਹ ਤੁਸੀਂ ਦੇਖ ਸਕਦੇ ਹੋ ਕਿ ਪੈਨਸ਼ਨ ਆ ਜਿਹੜੀ ਉਹ 1500 ਆ ਤੇ ਬਿੱਲ ਆ ਜਿਹੜਾ ਉਹ 18,000 ਆਇਆ ਹੋਇਆ। ਘਰ ਦੇ ਵਿੱਚ ਕੀ ਕੀ ਚੱਲਦਾ? ਪੱਖਾ ਹੀ ਚੱਲਦੇ ਆ ਜੀ, 2 ਪੱਖੇ। ਅਸੀਂ ਅੱਡਾ ਇਕੱਲੇ, ਬੁੜਾ ਬੁੜੀ ਅੱਡਾ, ਮੁੰਡੇ ਅੱਡਾ। ਬਿਲਕੁਲ। ਕਿੰਨੇ ਮੁੰਡੇ ਆ ਤੁਹਾਡੇ? 2 ਆ ਜੀ। ਹੁੰਦੀ ਨਹੀਂ ਗੱਲਬਾਤ ਮਾੜੀ ਮੋਟੀ ਵੀ ਉਹਨਾਂ ਨਾਲ? ਐ ਤਾਂ ਹੁੰਦੀ, ਅੱਡੋ ਅੱਡੀ ਨੇ। ਅੱਡੋ ਅੱਡੀ ਆ। ਤਾਂ ਇਹ ਵੀ ਇੱਕ ਬੜੀ ਵੱਡੀ ਤਰਾਸਦੀ ਆ ਕਿ ਜਿਹੜਾ ਮਾਂ ਪਿਓ ਜੰਮਦਾ ਪਾਲਦਾ, ਬੁੱਢੇ ਵੇਲੇ ਉਹਨਾਂ ਨੂੰ ਰੋਲਣ ਦੇ ਲਈ ਛੱਡ ਦਿੱਤਾ ਜਾਂਦਾ। ਇਹ ਵੀ ਇੱਕ ਬੜੀ ਵੱਡੀ ਤਰਾਸਦੀ ਆ। ਤੁਹਾਨੂੰ ਬਜ਼ੁਰਗੋ ਕਿੰਨਾ ਬਿੱਲ ਆ ਗਿਆ? ਸਾਨੂੰ ਜੀ 5000। 5000? 8 ਕਹੇ ਤੂੰ 8 ਦਾ ਲਿਖਿਆ। ਸਰਕਾਰ ਕਹਿੰਦੀ ਸੀਗੀ 600 ਯੂਨਿਟ ਮਾਫ ਆ ਗਈ। ਮਾਫ ਤਾਂ ਕਿਹੜੀ ਹੈ ਜੀ? 8100 ਰੁਪਇਆ ਬੋਰ। 8100 ਆ। ਦੇਖੀਏ ਉਹਦਾ ਜੀ ਪਿਛਲਾ 3000 ਪਿਛਲਾ ਸੀ। 3000 ਪਿਛਲਾ ਹਾਂਜੀ। ਤੇ 5000 ਹੋਣਾ ਆ, ਜੁੜ ਕੇ ਆ ਗਿਆ, ਮਤਲਬ 8100 ਹੋ ਗਿਆ। ਹਾਂ 8100। 8100 ਹੀ ਬੋਰ। 8100 ਹੋ ਗਿਆ। ਬਿਲਕੁਲ ਠੀਕ ਹੈ ਜੀ। ਤੇ ਭਰੋਂਗੇ ਕਿਵੇਂ? ਤੁਸੀਂ ਸਾਰੇ ਹੀ ਪਿੰਡ ਆਇਆ ਪਿਆ ਇੱਥੇ ਨਾ, ਸਾਰਾ ਪਿੰਡ ਵਾਂਗੂ ਹੀ ਖੜੇ ਆ। ਭਰੋਂਗੇ ਕਿਵੇਂ? ਭਰਨਾ ਤਾਂ ਕਾਹਦਾ ਜੀ, ਹੌਲੀ ਹੌਲੀ ਦੇਖਾਂਗੇ, ਥੋੜਾ ਕਰਕੇ ਭਰਾਂਗੇ। ਹਾਂ। ਕੰਮ ਕੀ ਕਰਦੇ ਹੋ? ਕੰਮ ਤਾਂ ਬਸ ਆਹੀ ਆਪਣਾ ਹੀ, ਦਿਹਾੜੀ ਦੱਪੇ ਵਾਲੇ ਹੀ ਆ। ਦਿਹਾੜੀ ਦੱਪੇ ਵਾਲੇ। ਸਾਰੇ ਦਿਹਾੜੀ ਦੱਪੇ ਵਾਲੇ ਜੀ। ਇਹਨਾਂ ਨੇ ਬਿੱਲ ਕਿਵੇਂ ਭਰਾਂਗੇ? ਆ ਦੇਖੋ 26,800 ਆਇਆ ਪਿਆ ਸਾਨੂੰ। 26,800। ਇਹ ਹੁਣ ਦੱਸੋ ਕਿੱਥੋਂ ਭਰਾਂਗੇ ਅਸੀਂ ਜੀ? ਦਿਹਾੜੀ ਮਿਹਨਤ ਕਰਨ ਵਾਲੇ ਬੰਦੇ ਆ ਅਸੀਂ ਜੀ, ਠੀਕ ਹੈ ਕਿ ਨਹੀਂ? ਤੇ ਸਰਕਾਰ ਇੱਕ ਪਾਸੇ ਤਾਂ ਕਹਿੰਦੀ ਅਸੀਂ ਮਾਫ ਕਰਦੇ ਆ, ਮਾਫ ਕਰਦੇ ਆ। ਕੀ ਮਾਫ ਕਰਿਆ ਸਾਨੂੰ ਸਰਕਾਰਾਂ ਨੇ? ਕੇਜਰੀਵਾਲ ਸਾਹਿਬ ਆਏ ਸੀ, ਉਹ ਕਹਿੰਦੇ ਅਸੀਂ 1000 ਰੁਪਏ ਵਾਲੀ ਗਾਰੰਟੀ ਵੀ ਪੂਰੀ ਕਰਨ ਚੱਲਿਆ ਹੁਣ ਬੁੜੀਆਂ ਦੀ। ਬਿਜਲੀ ਦੇ ਬਿੱਲ ਤਾਂ ਮਾਫ ਨਹੀਂ ਕਰ ਸਕਦੇ ਜੀ। ਹੁਣ ਇਹਨਾਂ ਨੇ 300 ਯੂਨਿਟ ਮਾਫ ਕਰੀ ਵੀ ਹੈ। ਹਾਂ ਦੇਖ ਲਓ, ਹੁਣ 26,000 ਰੁਪਇਆ ਆਇਆ ਵਾ 2 ਮਹੀਨੇ 4 ਮਹੀਨਿਆਂ ਦਾ। ਹੁਣ ਕਿੱਥੋਂ ਭਰਾਂਗੇ ਅਸੀਂ? ਨਹੀਂ ਭਰਿਆ ਜਾਂਦਾ ਸਾਥੋਂ ਕਿ ਨਹੀਂ? ਇਦੋਂ ਤਾਂ ਪਿਛਲੀਆਂ ਸਰਕਾਰਾਂ ਚੰਗੀਆਂ ਸੀਗੀਆਂ,
ਜਦੋਂ ਬਿੱਲ ਹੀ ਨਹੀਂ ਆਉਂਦੇ ਸੀ ਆ ਸਰਕਾਰ ਆਈ ਆ ਤੇ ਬਿੱਲ ਆਉਣ ਲੱਗ ਗਏ ਸਾਨੂੰ। ਨਾਲੇ 300 ਰੁਪਇਆ ਯੂਨਿਟ ਮਾਫ ਕਰ ਦਿਆ 300। ਪਿਛਲੀ ਸਰਕਾਰ ਵੇਲੇ ਆਇਆ ਨਹੀਂ ਬਿੱਲ? ਨਾ ਜਮੇ ਨਹੀਂ ਆਉਂਦਾ ਰਿਹਾ ਬਿੱਲ, ਜ਼ੀਰੋ ਬਿੱਲ ਆਉਂਦੇ ਰਹੇ ਜੀ। ਕਿਹੜੀ ਸਰਕਾਰ ਚੰਗੀ ਮੰਨਦੇ ਸੀਗੇ ਹੁਣ ਅਸੀਂ ਤਾਂ ਤੱਕ? ਜੀ ਅਕਾਲੀ ਤੇ ਕਾਂਗਰਸ ਚੰਗੀ ਮੰਨਦੇ ਆ। ਇਹਨਾਂ ਨੇ ਸਾਡੇ ਪੱਠਾ ਬਹਾਤਾ ਇਹਨਾਂ ਨੇ ਤਾਂ ਸਾਡਾ। ਹਰ ਇੱਕ ਚੀਜ਼ ਮਹਿੰਗਾਈ ਕਰਤੀ, ਦੱਸੋ ਕਿ ਗਰੀਬ ਕੀ ਕਰੂਗਾ? ਦਿਹਾੜੀ 300 ਰੁਪਏ ਹੈਗੀ, ਪੈਨਸ਼ਨ ਹੁਣ 1500 ਦਿੰਦੇ ਆ। ਦੱਸੋ 1500 ਨੂੰ ਅਸੀਂ ਕਿੱਥੋਂ ਇਹ 28000 ਰੁਪਏ ਭਰ ਦਿਆਂਗੇ? ਭਰਿਆ ਜਾਊ ਸਾਥੋਂ? ਨਹੀਂ ਭਰਿਆ ਜਾਂਦਾ। ਸਿਲੰਡਰ ਵੀ ਮਹਿੰਗਾ ਕਰਤਾ ਕਹਿੰਦੇ। ਸਿਲੰਡਰ ਪਹਿਲਾਂ ਮਹਿੰਗਾ ਕਰਤਾ ਸੀ, ਹੁਣ 900 ਤੇ ਕੁਛ ਰੁਪਏ 33 ਰੁਪਏ ਕਰਤਾ, 200 ਰੁਪਏ ਤੋੜਤਾ। ਪਹਿਲਾਂ 1100 ਨੂੰ ਦਿੰਦੇ ਰਹੇ। ਦੱਸੋ ਗਰੀਬ ਜਾਵੇ ਕਿੱਥੇ? ਮਿਹਨਤ ਕੋਈ ਹੈ ਨਹੀਂ ਗਰੀਬ ਨੂੰ, ਸਭ ਮਸ਼ੀਨਰੀ ਦਾ ਯੁੱਗ ਹੋ ਗਿਆ ਜੀ। ਹੁਣ ਅਸੀਂ ਦੱਸੋ ਭਰੀ ਵੀ ਕਿੱਥੋਂ? ਬਾਹਲਾ ਕਰਨਗੇ, ਆਪਦਾ ਮੀਟਰ ਲੈ ਜਾਣਗੇ ਲਾ ਕੇ, ਹੋਰ ਕੀ ਹੈ? ਕੁੰਡੀਆਂ ਲਾਵਾਂਗੇ, ਫਿਰ ਹੋਰ ਕੀ ਹੈ? ਫਿਰ ਕੁੰਡੀਆਂ ਫੜ ਕੇ ਲੈ ਜਾਣਗੇ, ਤਾਰਾਂ ਲੈ ਜਾਣਗੇ, ਕੁੱਟਾਂਗੇ ਜਿਹੜੇ ਆਉਣਗੇ, ਫਿਰ ਕੁੱਟ ਖਾਣਗੇ। ਹੋਰ ਕੀ ਕਰੀਏ? ਜਦੋਂ ਪਿਛਲੀ ਸਰਕਾਰ ਨੇ ਤਾਂ ਸਾਡੇ ਕੋਈ ਬਿੱਲ ਨਹੀਂ ਭੇਜਿਆ, ਐਤੀ ਵਾਲਿਆਂ ਨੇ ਬਿੱਲ ਭੇਜੀ ਜਾਂਦੇ ਆ। ਇਹ ਬਾਈ ਨੂੰ ਦਿਖਾਈ ਜਾਂਦੇ ਆ। ਬਾਈ ਤੁਹਾਨੂੰ ਬਿੱਲ ਦਿਖਾਈ ਜਾਂਦੇ ਆ ਸਾਰੇ ਜਣੇ? ਕਿੰਨਾ ਬਿੱਲ ਆਇਆਗਾ? 20,000 ਰੁਪਇਆ ਬਿੱਲ ਆਇਆ ਪਿਆ ਜੀ ਇਹਨਾਂ ਨੂੰ, 38,000 ਰੁਪਇਆ ਆਇਆ ਪਿਆ। ਹੁਣ ਦੇਖ ਲਓ ਇੱਕ ਗਰੀਬ ਤਬਕਾ, ਇਹ ਬਾਜੀਗਰ ਬਸਤੀ ਆ ਸਾਰੀ। ਇਹ ਦੇਖੋ ਇਹਨਾਂ ਕੋਲੇ ਨਹੀਂ ਕਿੰਨੀ ਆਮਦਨ ਆ ਗਈ, ਸਾਰੇ ਦਿਹਾੜੀਦਾਰ ਹੈਗੇ ਨੇ। 40,000 ਰੁਪਏ ਦਾ ਬਿੱਲ ਤੁਹਾਡੇ ਸਾਹਮਣੇ ਦੇਖ ਲਓ ਇੱਧਰ। ਇਹ ਕਿਵੇਂ ਭਰਨਗੇ ਸਾਰੇ? ਆਹ ਸੀਗਾ 38,000 ਰੁਪਏ ਦਾ ਬਿੱਲ। ਇਹਨਾਂ ਦੇ ਘਰੇ 2-2 ਬਲਬ ਚੱਲਦੇ ਆ ਸਾਰੇ, ਤੇ ਜਾਂ ਇੱਕ ਪੱਖਾ ਹੈ। ਇਹਨਾਂ ਨੂੰ ਮਤਲਬ ਕੋਈ ਆਮਦਨ ਨਹੀਂ, ਕੋਈ ਹੋਰ ਨਹੀਂ। 38,000 ਰੁਪਇਆ ਬੰਦਾ ਕਿਵੇਂ ਭਰੂਗਾ ਆਮ ਬੰਦਾ? ਕਦੇ ਮਿਲੇ ਨਹੀਂ ਹੈਗੇ ਲੀਡਰ ਨੂੰ ਜਾ ਕੇ? ਲਾਭ ਸਿੰਘ ਉੱਗੋ ਕੇ ਤਾਂ ਇੱਥੋਂ ਉੱਗੋ ਪਿੰਡ ਆ, ਥੋੜੀ ਦੂਰੀ ਆ, ਉੱਥੇ ਬੈਠੇ ਮਿਲਦੇ ਜੀ। ਹੁਣ ਨਹੀਂ ਮਿਲਦੇ, ਪਹਿਲਾਂ ਮਿਲਦੇ ਸੀਗੇ। ਹੁਣ ਜਦੋਂ ਐਮਐਲਏ ਬਣ ਗਏ, ਹੁਣ ਸਾਡੇ ਕੋਈ ਸਾਰ ਨਹੀਂ ਲੈਂਦਾ ਇੱਥੇ, ਨਾ ਹੀ ਕੋਈ ਅੰਦਰ ਵੜਨ ਦਿੰਦੇ ਆ। ਉਹ ਕਿਸੇ ਨੂੰ ਨਹੀਂ ਵੜਨ ਦਿੰਦੇ। ਬਸ ਕੋਈ ਆਪ ਦੇ ਜਿਹੜੇ ਬੰਦੇ ਮੂਹਰੇ ਹੈਗੇ ਉਹ ਮਾੜਾ ਮੋਟਾ ਕਰਾ ਜਾਂਦੇ ਆ। ਸਾਡੇ ਵਰਗੇ ਨੂੰ ਕਿਹੜਾ ਪੁੱਛਦਾ ਉੱਥੇ ਮਾੜੇ ਬੰਦਿਆਂ ਨੂੰ? ਬਿਲਕੁਲ। ਹਾਂਜੀ। ਤੁਹਾਨੂੰ ਕਿੰਨਾ ਕੁ ਬਿੱਲ ਆ ਗਿਆ ਬਜ਼ੁਰਗੋ? ਸਾਡਾ ਜੀ ਐਟੋ ਜਿੱਦ ਅਸੀਂ ਕਿਤੇ ਬਿੱਲ ਨਹੀਂ ਖੋਜਿਆ। ਹੁਣ ਪਹਿਲੇ ਦੇ ਯੂਨਿਟ 400 ਕੁਛ ਹੈ, ਹੁਣ 332 ਹੈ ਯੂਨਿਟ ਮੇਰੀ ਮੱਛੀ, ਤੇ ਬਿੱਲ ਆਉਂਦਾ ਜੀ 4200 ਰੁਪਇਆ। 4200? ਹਾਂਜੀ। ਯੂਨਿਟ 300 ਬੱਚੇ 2 ਮੈਂਬਰ ਆ ਘਰ ਦੇ, ਬੱਚਿਆਂ ਦੀ ਡੈਥ ਹੋਈ ਹੈ ਦੋਨਾਂ ਦੀ। ਠੀਕ ਹੈ ਜੀ। ਇੱਕ ਪੱਖਾ ਚੱਲਦਾ ਛੱਤ ਵਾਲਾ, ਬਿਲਕੁਲ ਜ਼ਿੰਦਗੀ 'ਚ ਬਿੱਲ। ਆਹ ਦੇਖੋ ਜੀ, ਇਸ ਸਰਕਾਰ ਦੇ ਬਣਨ ਤੋਂ ਬਾਅਦ ਬਿੱਲ ਆਉਣਾ ਸ਼ੁਰੂ ਹੋਇਆ ਕਿ ਪਹਿਲਾਂ ਵਾਲੀਆਂ ਸਰਕਾਰਾਂ ਵੇਲੇ ਵੀ? ਜੀ ਪਹਿਲਾਂ ਨਹੀਂ ਆਇਆ ਜੀ, ਪਹਿਲਾਂ ਬਿਲਕੁਲ ਨਹੀਂ ਆਇਆ। ਆਹ ਸਰਕਾਰ ਜਿਹੜੀ ਬਣੀ ਆ ਹੁਣ, ਜਦ ਯੂਨਿਟ ਘੱਟ ਮਾਜਦੀ ਆ, ਬਿੱਲ ਕਿਉਂ ਆ ਰਿਹਾ ਜੀ? ਯੂਨਿਟ ਬਿਲਕੁਲ 332 ਹੈ ਜੀ, 600 ਮਾਫੀ ਆ, ਤੇ ਫਿਰ ਇਹ ਕਾਹਦਾ ਬਿੱਲ ਆ ਰਿਹਾ ਜੀ ਸਾਨੂੰ? ਕਹਿੰਦੇ ਪਹਿਲਾਂ ਖੜਾ, ਪਹਿਲਾਂ ਆਹ ਟੋਟਲ ਐਟੋ ਜੈਟ ਮੇਰੇ ਕੋਲ ਰਿਕਾਰਡ ਆ। ਆਹ ਦੇਖੋ, ਜਿੱਦਾਂ ਦਾ ਮੀਟਰ ਲੱਗਿਆ ਉਦੋਂ ਦਾ ਰਿਕਾਰਡ ਆ। ਕੋਈ ਬਿੱਲ ਕਹਦੇ ਵੀ ਖੁੰਝਾ ਮੇਰਾ, ਬਿਲਕੁਲ ਤਰੀਕ ਨਗਾਈ ਨਹੀਂ ਮੈਂ। ਤੇ ਆਹ ਦੇਖੋ ਜੀ, ਦੁਬਾਰੇ ਫੇਰ ਕਹਿੰਦੇ ਤੇਰਾ ਪਹਿਲਾ ਬਿੱਲ। ਮਾਹੀ ਪਹਿਲਾਂ ਖੜਾ ਕਾਹਦਾ? ਆਹ ਦੇਖੋ, ਚੈੱਕ ਕਰੋ ਤੁਸੀਂ। ਕੋਈ ਇਹੋ ਜਿਹੇ ਬਿੱਲ? ਹਾਂਜੀ। ਤੁਹਾਨੂੰ ਵੀ ਆਇਆ ਬਿੱਲ ਕੋਈ ਪਿੰਡ ਦੇ ਵਿੱਚੋਂ? ਨਹੀਂ ਹਜੇ ਤੱਕ। ਜਿਵੇਂ ਇਹਨਾਂ ਦਾ ਕੋਈ ਹਾਲਾਤ ਬਣੇ ਹੋਏ ਨੇ ਪਿੰਡ ਦੇ ਵਿੱਚ? ਪਿੰਡ 'ਚ ਬਿੱਲ ਆਏ ਐ, ਜਿਹੜੇ ਬਿੱਲਾਂ ਦੇ ਮਤਲਬ ਯੂਨਿਟ 500 ਕੁਛ ਯੂਨਿਟ ਸੀਗੀ, ਉਹਨਾਂ ਦਾ 5 ਦਿਨ ਪਹਿਲਾਂ ਮਤਲਬ ਰੀਡਿੰਗ ਹੋ ਗਈ। ਉਹਨਾਂ ਦਾ ਕਹਿੰਦੇ ਵੀ ਅਸੀਂ ਐਵਰੇਜ ਪਾ ਕੇ ਉਹ 600 ਤੋਂ ਯੂਨਿਟ ਟਪਾਤੀ ਉਹਨਾਂ ਨੇ, ਪਰ ਬਿੱਲ ਦੇ ਉੱਤੇ ਯੂਨਿਟ 575 ਹੈ। ਤੇ ਜਿਹੜਾ ਬਿੱਲ ਆਇਆ ਉਹ 600 ਯੂਨਿਟ ਤੋਂ ਉੱਪਰ ਪਾ ਕੇ, 1 ਯੂਨਿਟ ਵੀ ਉੱਪਰ ਟਪਾ ਕੇ ਤਾਂ ਉਹ ਸਾਰੀ ਯੂਨਿਟ ਦਾ ਬਿੱਲ ਆਇਆ। ਜਦੋਂ ਕਿ ਸਰਕਾਰ ਕਹਿੰਦੀ ਸੀ ਵੀ ਅਸੀਂ 600 ਯੂਨਿਟ ਨੂੰ ਕੱਟ ਕੇ ਤਾਂ ਬਾਕੀ ਪੈਸੇ ਅਸੀਂ ਮਤਲਬ ਲਿਆ ਕਰਾਂਗੇ ਉੱਪਰਲੀ ਜਿੰਨੀ ਬਿਜਲੀ ਮੱਚੂਗੀ। ਪਰ ਆ ਰਹੇ ਆ ਲੋਕਾਂ ਨੂੰ, ਜੇ 600 ਤੋਂ 1 ਯੂਨਿਟ ਟੱਪ ਜਾਂਦੀ ਹੈ ਮੰਨ ਕੇ ਚੱਲੋ, ਤਾਂ ਬਿੱਲ ਸਾਰਾ ਪਾਉਂਦੇ ਆ। ਪਤਾ ਨਹੀਂ ਤਾਂ ਇਹ ਇਕੱਲਾ ਸ਼ਹਿਣਾ ਦਫ਼ਤਰ ਪਾ ਰਿਹਾ ਹੈ ਜਾਂ ਕੀ ਇਹ ਗੱਲ ਹੈ, ਕਿਉਂ ਪਾ ਰਹੇ ਹੈ? ਨਹੀਂ ਹੁਣ ਇਹਨਾਂ ਦੀ ਯੂਨਿਟ ਹੀ 300 ਮੱਚੀ ਹੈ, ਕਹਿੰਦੇ 300 ਤੋਂ ਇਹ ਕਰੀਬ ਮੱਚੀ ਹੈ ਯੂਨਿਟ ਹੀ। ਕਹਿੰਦੇ ਉਹ ਵੀ ਜਿਹੜੀਆਂ 600 ਤੋਂ ਯੂਨਿਟਾਂ ਘੱਟ ਮੱਚੀਆਂ ਉਹਨਾਂ ਦੇ ਵੀ ਬਿੱਲ ਆਏ ਆ। 332 ਕੁਝ ਲੋਕਾਂ ਨੂੰ 20,000 ਬਿੱਲ ਦਾ ਆ ਜਾਣਾ, ਇਹ ਜਾਇਜ਼ ਹੈਗਾ? ਐਦੋਂ ਪਿਛਲੇ ਬਿੱਲ ਜਾਇਜ਼ ਤਾਂ ਜੀ ਕੁਝ ਵੀ ਨਹੀਂ ਹੈ। ਜਦੋਂ ਸਰਕਾਰ ਨੇ ਜਾਂ ਤਾਂ ਮਾਫ ਹੀ ਨਾ ਕਰਦੀ। ਮੈਂ ਤਾਂ ਕਹਿੰਦਾ ਵੀ ਸਰਕਾਰ ਨੂੰ ਬਿੱਲ ਮਾਫ ਹੀ ਨਹੀਂ ਕਰਨੇ ਚਾਹੀਦੇ। ਯੂਨਿਟ ਦਾ ਰੇਟ ਘੱਟ ਕਰਕੇ 2-2.5 ਰੁਪਏ ਯੂਨਿਟ ਜਾਂ 3 ਰੁਪਏ ਯੂਨਿਟ ਸਾਨੂੰ ਬਿਜਲੀ ਦੇਵੇ। ਹਰ ਇੱਕ ਤੋਂ ਬਿੱਲ ਲਵੇ ਕੋਈ। ਮੈਂ ਤਾਂ ਕਹਿੰਦਾ ਮੀਟਰਾਂ ਦੀ ਵੀ ਲੋੜ ਨਹੀਂ, ਜਾਂ ਸਿੱਧਾ ਹੀ ਪਾ ਦਿਓ, ਉੱਕਾ ਪੁੱਕਾ ਹੀ ਪਾ ਦੇ ਬਿੱਲ। 1000 ਰੁਪਇਆ ਇੱਕ ਘਰ ਨੂੰ ਕਹਦੇ ਵੀ ਕੋਈ ਮਿੱਟਰੀ ਲਾ ਕੇ ਲੈ ਜਾਣਾ ਆਪਦੇ ਸਾਰੇ। ਧੱਕਾ ਕਰੀ ਜਾਂਦੇ ਆ ਜੀ। ਮੈਂ ਕਹਿੰਦਾ ਵੀ ਕੋਈ ਚੀਜ਼ ਮੁਫਤ ਨਹੀਂ ਚਾਹੀਦੀ। ਜੇ ਮਤਲਬ ਜਾਂ ਫਿਰ ਮੁਫਤ ਕਰਨ ਜਾਂ ਮੁਫਤ ਕਰਨ ਹੀ ਨਾ। ਹੁਣ ਤਾਂ ਇਹ ਵੀ ਕਹਿਤਾ ਕਹਿੰਦੇ ਆਧਾਰ ਕਾਰਡ ਵਾਲੀਆਂ ਬੱਸਾਂ ਦੇ ਪਹਿਲਾਂ ਕਿੰਨੀਆਂ ਜਨਾਨੀਆਂ ਨੇ, ਹੁਣ 50 ਸਾਲ ਤੋਂ ਜਿਹਦੀ ਉਮਰ ਜ਼ਿਆਦਾ ਆ ਉਹ ਵੀ ਜਾ ਸਕਦਾ ਫ੍ਰੀ 'ਚ। ਕੋਈ ਨਹੀਂ ਲਿਜਾਂਦਾ ਜੀ। ਉਹ ਤਾਂ ਜਨਾਨੀਆਂ ਨੂੰ ਜੀ ਲਿਜਾਣ ਨੂੰ ਤਿਆਰ ਨਹੀਂ, ਜਨਾਨੀਆਂ ਨੂੰ ਵੀ ਲਿਜਾਣ ਨੂੰ ਤਿਆਰ ਨਹੀਂ। ਬਈ ਤੁਸੀਂ ਕਨੈਕਟਰ ਰਹੇ ਲੱਗਦਾ ਹਨਾ। ਹਾਂ। ਤੇ ਬਟਾਲਾ ਡਿਪੂ ਬੰਦ ਹੋ ਗਿਆ, ਭੈਣ ਦਾ ਬਲਾਡਾ ਡਿਪੂ ਬੰਦ ਹੋ ਗਿਆ, ਬਠਿੰਡਾ ਡਿਪੂ 2 ਡਿਪੂ ਸੀ, ਉਹ ਏ ਡਿਪੂ ਸੀ, ਹੁਣ ਇੱਕ ਰਹਿ ਗਿਆ ਇਕੱਲਾ। ਏ ਤੇ B 2 ਸੀ। ਤੇਲ ਤਾਂ ਇਹਨਾਂ ਤੋਂ ਪੂਰਾ ਨਹੀਂ ਹੁੰਦਾ। ਬਲਾਡਾ ਡਿਪੂ ਜਮਾ ਸਾਰਾ ਖੜਾ ਹੈਗਾ।